ਪਤ ਮਨੋ ਅੰਧਨ ਮੋਏ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਰਕ ਹੋਏ ਜਾਤੇ ਤੇਰੇ ਨਾਮ ਵਾਸਾ। ਧਨਾਸਰੀ ਮਹਲਾ ਤੀਜਾ ਘਰ ਦੂਜਾ ਚੌਪਦਈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਤਨ ਖੁੱਟ ਨਾਨਕ ਕੁੱਟੈ ਨਾ ਜਾਏ। ਪੂਰੇ ਸਤਿਗੁਰ ਦੀਆ ਦਿਖਾਏ ਆਪਣੇ ਸਤਿਗੁਰ ਕੋ ਜਦ ਬਲ ਜਾਈ। ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਤਨ ਮੰਤਰ ਨਾਮ ਲਿਵ ਲਾਏ। ਗੁਰ ਪੂਰੇ ਹਰ ਧਨ ਪ੍ਰਗਾਸਿਆ। ਹਰ ਕਿਰਪਾ ਤੇ ਵਸੇ ਮਨ ਆਏ ਰੋ। ਆਪ ਗੁਣ ਕਾਟ ਗੁਣ ਹਿਰਦੈ ਸਮਾਏ। ਪੂਰੇ ਗੁਰ ਕੇ ਸਹਿ ਸਮਾਏ। ਪੂਰੇ ਗੁਰ ਕੀ ਸਾਚੀ ਬਾਣੀ। ਸੁਖ ਮਨ ਅੰਤਰ ਸਹਿ ਸਮਾਣੀ। ਏਕ ਚਰਜਨ ਦੇਖੋ ਭਾਈ ਵਿਦਾ ਮਾਰ ਹਰ ਮਨ ਵਸਾਈ। ਨਾਮ ਮੂਲਕ ਨਾ ਪਾਇਆ ਜਾਏ। ਗੁਰ ਪ੍ਰਸਾਦ ਵਸੈ ਮਨ ਆਏ। ਸਭ ਮੈਂ ਵਸੇ ਪ੍ਰਭ ਏਕੋ ਸੋਏ। ਗੁਰਮਤਿ ਘਟ ਪ੍ਰਗਟ ਹੋਏ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ। ਨਾਨਕ ਨਾਮ ਮਿਲੇ ਮਨ ਮਾਨਿਆ। ਧਨਾਸਰੀ ਮਹਲਾ ਤੀਜਾ। ਹਰ ਨਾਮ ਧਨ ਨਿਰਮਲ ਦੋ ਪਾਰਾ। ਗੁਰ ਕੇ ਜਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਜਾਣ। ਮਾਇਆ ਮੋਹ ਜਲੇ ਵਿਮਾਨ। ਗੁਰਮੁਖ ਹਰ ਜਾਗੈ ਕੋਏ। ਤੇ ਸਦਾ ਆਨੰਦ ਹੋਵੇ ਦਿਨ ਰਾਤੀ। ਪੂਰੇ ਭਾਗ ਪ੍ਰਾਪਤ ਹੋਏ। ਰਹਾਉ ਸ਼ਬਦ ਦੀਪ ਵਰਤੇ ਤੋ ਲੋਏ। ਜੋ ਜਾਗੇ ਸੋ ਨਿਰਮਲ ਹੋਏ। ਨਿਰਮਲ ਨਾਮ ਮੈਂ ਮਲ ਧੋਏ। ਸਾਚੀ ਭਗਤ ਸਦਾ ਸੁਖ ਹੋਏ। ਜਿਨਾ ਜਾਗਿਆ ਸੋ ਅਰਜਨ ਲੋਗ। ਤੈ ਸਦਾ ਹਰਖ ਨਹੀਂ ਕਦੇ ਸੋਗ। ਆ ਮੁਕਤ ਵਰਾ ਮੁਕਤ ਕਰਾਵੈ। ਹਰ ਨਾਮ ਜਪੇ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੋਹਿ ਬਲਾਏ। ਅੰਤ ਅੰਦਾਜ਼ੈ ਸਾਧ ਨਾ ਪਾਏ। ਸਤਿਗੁਰ ਮਿਲੇ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਧ ਸੁਖ ਪਾਏ। ਧਨਾਸਰੀ ਮਹਲਾ ਤੀਜਾ। ਸਦਾ ਧਨ ਅੰਤਰ ਨਾਮ ਸੰਭਾਲੇ। ਜੀ ਜੰਤ ਜਨੈ ਪ੍ਰਤਪਾਲੇ। ਮੁਕਤ ਪ੍ਰਦਾਨ ਤਿਨ ਕੋ ਪਾਇ। ਅਰਗ ਨਾਮ ਰਤੈ ਲਵ ਲਾਏ। ਗੁਰ ਸੇਵਾ ਤੇ ਹਰ ਨਾਮ ਧਨ ਪਾਵੈ। ਅੰਤਰ ਪ੍ਰਕਾਸ਼ ਹਰ ਨਾਮ ਤੇ ਆਵੈ ਰੋ। ਇਹੋ ਹਰ ਰੰਗ ਗੂੜਾ ਧਨ ਪਰ ਹੋਏ। ਸਾਧ ਸਿਗਾਰ ਰਾਵੈ ਪ੍ਰਭ ਸੋਏ। ਓ ਮੈਂ ਵਿੱਚ ਪ੍ਰਭ ਕੋਇ ਨ ਮਾਏ। ਮੂਲੋਂ ਭੁੱਲਾ ਜਨਮ ਗਵਾਏ। ਗੁਰ ਤੇ ਸਾਧ ਸਹਿ ਸੁਖ ਬਾਣੀ। ਸੇਵਾ ਸਾਚੀ ਨਾਮ ਸਮਾਣੀ। ਸ਼ਬਦ ਮਿਲੇ ਪ੍ਰੀਤਮ ਸਦਾ ਧਿਆਏ। ਸੱਚ ਨਾਮ ਵਡਿਆਈ ਪਾਏ। ਆਪੇ ਕਰਦਾ ਜੁਗ ਜੁਗ ਸੋਏ। ਨਦਰ ਕਰੇ ਮਿਲਾਵਾ ਹੋਏ। ਗੁਰਬਾਣੀ ਤੇ ਹਰ ਮਨ ਵਸਾਏ। ਨਾਨਕ ਸਾਜਰ ਤੇ ਪ੍ਰਭ ਆ ਮਿਲਾਏ। ਧਨਾਸਰੀ ਮਹਲਾ ਤੀਜਾ। ਤੀਜਾ ਜਗ ਮੈਲਾ ਮੈਲੋ ਹੋ ਜਾਏ। ਆਵੇ ਜਾਏ ਦੂਜੇ ਲਭਾਏ। ਦੂਜੇ ਪਾਏ ਸਭ ਵਰਜ ਭਗੋਈ। ਮਨ ਮੋ ਝੋਟਾ ਖਾਏ ਆਪਣੀ ਬਦ ਕੋਈ। ਗੁਰ ਸੇਵਾ ਤੇ ਜਨ ਨਿਰਮਲ ਹੋਏ। ਅੰਤਰ ਨਾਮ ਵਸੈ ਪਤੂ ਤਮ ਹੋਏ ਰਹਾਓ। ਗੁਰਮੁਖ ਉਪਰੈ ਹਰ ਸ਼ਰਣਾਈ। ਰਾਮ ਨਾਮ ਰਾਤੇ ਭਗਤ ਰੜਾਈ। ਭਗਤ ਕਰੇ ਜਨ ਵਡਿਆਈ ਪਾਏ। ਸਾਚਰ ਦੇ ਸੁਖ ਸਹਿ ਸਮਾਏ। ਸਾਚੇ ਕਾ ਗਾਖ ਬਿਰਲਾ ਕੋ ਜਾਣ। ਗੁਰ ਕੈ ਸ਼ਬਦ ਆਪ ਪਛਾਣ। ਸਾਚੀ ਰਾਜ ਸੱਚਾ ਵਪਾਰ। ਸੋ ਧਨ ਪੁਰਖ ਜਨ ਨਾਮ ਪਿਆਰ। ਤਿਨ ਸਾਚੇ ਇੱਕ ਸਾਚੇ ਲਾਏ। ਊ ਤੋਂ ਬਾਣੀ ਸਬਦ ਸੁਣਾਏ। ਪ੍ਰਭ ਸਾਚੇ ਕੀ ਸਾਚੀ ਕਾ। ਨਾਨਕ ਨਾਮ ਸਵਾਰਨ ਹਾਰ। ਧਨਾਸਰੀ ਮਹਲਾ ਤੀਜਾ। ਜੋ ਹਰ ਸੇਵੇ ਤਨ ਬਲ ਜਾਓ। ਤਨ ਹਿਰਦੇ ਸੱਚ ਸੱਚਾ ਮੁਖ ਨਾਓ। ਸਾਚੋ ਸਾਚ ਸੰਭਾਲਿਓ ਦੁਖ ਜਾਏ। ਸਾਚੇ ਸ਼ਬਦ ਵਸੈ ਮਨ ਆਏ। ਗੁਰਬਾਣੀ ਸੁਣ ਮਹਿਲ ਗਵਾਏ। ਸਹਿਜੇ ਹਰ ਨਾਮ ਵਸਾਏ ਰਾਓ। ਕੂੜ ਕੁਤਰ ਨਾਗਨ ਬਜਾਏ। ਅੰਤਰ ਛਾਸੈ ਸੁਖ ਪਾਏ। ਗੁਰ ਕੇ ਭਾਣੇ ਚੱਲੇ ਤਾਪ ਜਾਏ। ਸੱਚ ਮਹਿਲ ਪਾਏ ਹਰ ਗੁਣ ਗਾਏ। ਨਾ ਸ਼ਬਦ ਬੂਝੈ ਨਾ ਜਾਣੇ ਬਾਣੀ। ਮਨ ਗੁਵੰਦੇ ਦੁਖ ਵਿਹਾਣੀ। ਸਤਿਗੁਰ ਭੇਟੇ ਤਾਂ ਸੁਖ ਪਾਏ। ਹਉ ਮੈਂ ਵਿੱਚੋਂ ਡਾਕ ਰਾਏ। ਕਿਸੇ ਨੂੰ ਕਹੀਏ ਦਾਤਾ ਕਿ ਸੋਏ। ਕਿਰਪਾ ਕਰੇ ਸ਼ਬਦ ਮਿਲਾਵਾ ਹੋਏ। ਮਹਿਲ ਪ੍ਰੀਤਮ ਸਾਚੇ ਗੁਣ ਗਾਵਾ। ਨਾਨਕ ਸੱਚੇ ਸੱਚਾ ਪਾਵਾ। ਧਨਾਸਰੀ ਮਹਲਾ ਤੀਜਾ। ਮਨ ਮਰੈ ਧਾਤ ਮਰ ਜਾਏ। ਬਿਨ ਮਨ ਬੂਏ ਕੈਸੇ ਅਰ ਪਾਏ। ਇਹ ਮਨ ਮਰੈ ਦਾਰੂ ਜਾਣੈ ਕੋਏ। ਮਨ ਸ਼ਬਦ ਮਰੈ ਬੂਝਾ ਜਨ ਸੋਏ। ਜੈਨੂੰ ਬਖਸ਼ੇ ਅਰਦੇ ਵਡਿਆਈ। ਗੁਰ ਪ੍ਰਸਾਦ ਵਸੈ ਮਨ ਆਈ ਰਾਓ। ਗੁਰਮੁਖਾਨੀ ਕਾਰ ਕਮਾਵੈ। ਤਾਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੰਗਲ ਮਗਦਾਰਾ। ਗੁਰ ਅੰਕ ਸਮਾਰ ਜਿਵਾਲਣ ਹਾਰਾ। ਮਨ ਸਾਧ ਸਾਧਾ ਜਨ ਕੋਈ। ਅਚਰ ਚਰੇ ਤਾ ਨਿਰਮਲ ਹੋਈ। ਗੁਰਮੁਖਿ ਹੋ ਮਲਿਆ ਸਵਾਰ। ਹਉ ਮੈਂ ਵਿੱਚੋਂ ਤਜ ਵਿਕਾਰ।
ਜੋ ਤਰ ਰੱਖਿਆ ਨ ਮੇਲ ਮਿਲਾਏ, ਕਦੇ ਨ ਵਿਛੜਾ ਸ਼ਬਦ ਸਮਾਏ। ਆਪਣੀ ਕਲਾ ਆਪੇ ਪ੍ਰਭ ਜਾਣੈ, ਨਾਨਕ ਗੁਰਮੁਖ ਨਾਮ ਪਛਾਣੈ। ਧਨਾਸਰੀ ਮਹਲਾ ਤੀਜਾ। ਕਾਚਾ ਧਨ ਸਾਚਾ ਮੂਰਖ ਗਵਾਰ, ਮਨੁ ਭੂਲੇ ਅੰਧ ਗਵਾਰ। ਵਿਖਿਆ ਕਾ ਤਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸੱਚਾ ਧਨ ਗੁਰਮਤੀ ਪਾਏ, ਕਾਚਾ ਧਨ ਮਨ ਆਵੈ ਜਾਏ ਰਹਾਉ। ਮਨੁ ਭੂਲੇ ਸਮਰੈ ਗਵਾਰ, ਅਬ ਜਲ ਡੂਬੇ ਨਾ ਉਰ ਬਾਰ ਨਾ ਪਾਰ। ਸਤਿਗੁਰ ਭੇਟੇ ਪੂਰੇ ਭਾਗ, ਸਚ ਰਤੇ ਐਨਸ ਬੈਰਾਗ। ਚੌ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗਰ ਨਾਮ ਸਮਾਣੀ। ਸਦ ਸਾਧਕ ਤਰਸੈ ਸਭ ਲੋਏ, ਪੂਰੇ ਭਾਗ ਪ੍ਰਾਪਤ ਹੋਏ। ਸਭ ਕੁ ਸੱਚਾ ਸੱਚਾ ਹੈ ਸੋਏ, ਊਤਮ ਬ੍ਰਹਮ ਪਛਾਣੈ ਕੋਏ। ਸੱਚ ਸੱਚਾ ਸੱਚ ਆਪ ਦਰੜਾਏ, ਨਾਨਕ ਆਪੇ ਵੇਖੇ ਆਪੇ ਸੱਚ ਲਾਏ। ਧਨਾਸਰੀ ਮਹਲਾ ਤੀਜਾ। ਨਾਵਾ ਕੀ ਕੀਮਤ ਮਿਤ ਕਹੀ ਨਾ ਜਾਏ, ਸੇ ਜਨ ਧਨ ਜਨ ਇੱਕ ਨਾਮ ਲਵਲਾਏ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਹਰ ਨਾਮ ਅਚਰਜ ਪ੍ਰਭਾਵ ਸੁਣਾਏ, ਕਲੀ ਕਾਲ ਵਿੱਚ ਗੁਰੂ ਪਾਏ ਰਹਾਉ। ਹਾਂ ਮੂਰਖ ਮੂਰਖ ਮਨ ਮਾਹੇ, ਹਉ ਮੈਂ ਵੇ ਸਭ ਕਾਰ ਕਮਾਹੇ। ਗੁਰਪ੍ਰਸਾਦੀ ਹਉ ਮੈਂ ਜਾਏ, ਆਪੇ ਬਖਸ਼ੇ ਲਏ ਮਲਾਏ। ਵਿਖਿਆ ਕਦਨ ਬਹੁਤ ਵਿਮਾਨ, ਹੰਕਾਰ ਡੂਬੇ ਨਾ ਪਾਵੈ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਹੀ ਸਸੋਈ। ਆਪੇ ਸਾਜੇ ਕਰਦਾ ਸੋਏ, ਤਜਮਨ ਦੂਜਾ ਅਵਰ ਨ ਕੋਏ। ਜਚ ਸੱਚ ਲਾਗੈ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਰਾਗ ਧਨਾਸਰੀ ਮਹਲਾ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਇਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੋ ਰੰਗ ਰਾਤਾ। ਹਉ ਬਲਿਹਾਰੈ ਜਾਓ, ਸਾਚੇ ਤੇਰੇ ਨਾਮ ਵਿਟੋ। ਕਰਨ ਕਾਰਨ ਸਭਨਾ ਕਾਹੇ ਕੋ, ਅਵਰ ਨ ਦੂਜਾ ਕੋਈ ਰਾਉ। ਬਹੁਤੇ ਪੇਰ ਪੈ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ। ਹੋ ਦਇਆਲ ਦਰਸ਼ਨ ਦਿਓ ਆਪਣਾ, ਐਸੇ ਬਖਸ਼ ਕਰੀਜੈ। ਭਨਤ ਨਾਨਕ ਪਰਮ ਪੜ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਨਾਸਰੀ ਮਹਲਾ ਚੌਥਾ। ਕਰ ਪਹਿਲਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ, ਜੋ ਆ ਸੇਵੈ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਹਮ ਪਰ ਕਿਰਪਾ ਕਰ ਸੁਆਮੀ, ਰਗ ਸੰਗਤ ਤੁਮ ਜੋ ਪਿਆਰੀ। ਹਰ ਗੁਣ ਕਹਿ ਨ ਸਕੋ ਬਨਵਾਰੀ, ਹਮ ਪਾਪੀ ਪਾਤਰ ਨੀਡੁਤ, ਕਰ ਕਿਰਪਾ ਪਾਖਣ ਹਮ ਤਾਰੀ ਰਾਉ। ਜਨਮ ਜਨਮ ਕੇ ਲਾਗੇ ਬਿਕ ਮੋਰਚਾ, ਲਗ ਸੰਗਤ ਸਾਧ ਸਵਾਰੀ। ਜੋ ਕੰਚਨ ਬੈ ਸੰਤਰ ਤਾਇਓ, ਮਲ ਕਾਟੀ ਕਟਤੀ ਉਤਾਰੀ। ਹਰ ਹਰ ਜਪਨ ਜਪੋ ਦਿਨ ਰਾਤੀ, ਜਪ ਹਰ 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 ਉਰਤ ਹਾਰੀ। ਹਰ ਹਰ ਹਰਿ ਔਖਦ ਜਗ ਪੂਰਾ, ਜਪ ਹਰ ਹਰ ਹਉ ਮਹਿ ਮਾਰੀ। ਹਰ ਹਰ ਅਗਮ ਅਗਾਧ ਬੋਧ, ਅਪਰੰਪਰ ਪੁਰਖ ਅਪਾਰੀ। ਜਨ ਕੋ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ। ਨਾਸਰੀ ਮਹਲਾ ਚੌਥਾ। ਹਰ ਕੇ ਸੰਤ ਨਾਲ ਜਪਿਓ, ਤਿਨ ਕਾ ਦੂਖ ਭਰਮ ਪਉ ਭਾਗੀ। ਆਪਣੀ ਸੇਵਾ ਆਪ ਕਰਾਈ, ਗੁਰਮਤਿ ਅੰਤਰ ਜਾਗੀ। ਹਰ ਕੈ ਨਾਮ ਰਤਾ ਬੈਰਾਗੀ, ਹਰ ਹਰ ਕਥਾ ਸੁਣੀ ਮਨ ਭਾਈ। ਗੁਰਮਤਿ ਲਿਵ ਲਾਗੀ ਰਾਉ, ਸੰਤ ਨਾ ਕੀਜਾ ਤਾ ਸੁਆਮੀ। ਤੁਮ ਠਾਕੁਰ ਹਮ ਸਾਂਗੀ, ਜੈਸੇ ਮਾਦੇ ਵੋ ਹਰ ਸੁਆਮੀ। ਹਮ ਤੈਸੇ ਬੁਲਗ ਬੁਲਾਗੀ, ਕਿਆਮ ਕਿਰਮ ਨਾਨਕ ਕੀ ਰਹੇ। ਤੁਮ ਬੜ ਪੁਰਖ ਬਡਾਗੀ, ਤੁਮਰੀ ਗਤ ਮਿਤ ਕਹਿ ਨਾ ਸਕੈ ਪ੍ਰਭ। ਹਮ ਕਿਉ ਕਰ ਮਿਲੈ ਅਭਾਗੀ, ਹਰ ਬਉ ਸੁਆਮੀ ਕਿਰਪਾ ਧਾਰੋ। ਹਮ ਹਰ ਹਰ ਸੇਵਾ ਲਾਗੀ, ਨਾਨਕ ਦਾਸਨ ਦਾਸ ਕਰੋ ਪ੍ਰਭ। ਹਮ ਹਰ ਕਥਾ ਕਥਾਗੀ। ਨਾਸਰੀ ਮਹਲਾ ਚੌਥਾ। ਹਰ ਕਾ ਸੰਸਦ ਗੁਰ ਸਤਿਪੁਰਖਾ, ਜੋ ਬੋਲੇ ਹਰ ਹਰ ਬਾਣੀ। ਜੋ ਜੋ ਕਹਿ ਸੁਣੈ ਸੋ ਮੁਕਤਾ, ਹਮ ਤਿਸ ਕਹਿ ਸਦ ਕੁਰਬਾਨੀ। ਹਰ ਕੇ ਸੰਤ ਸੁਨੋ ਜਸ ਕਾਨੀ, ਹਰ ਹਰ ਕਥਾ ਸੁਨੋ ਇਕ ਨਿਮਕ ਪਲ।
ਸਭ ਕਿਲ ਬਿਗ ਪਾਪ ਲੈ ਜਾਨੀ ਰਹਾਓ। ਐਸਾ ਸੰਤ ਸਾਜਨ ਪਾਇਆ ਤੇ ਬੜ ਪੁਰਖ ਵਿਡਾਨੀ। ਤਿਨ ਕੀ ਸਤੂਰ ਮੰਗੈ ਪ੍ਰਭ ਸੁਆਮੀ ਅਮਰ ਲੋਚਨ ਚਾਨੀ। ਹਰਾ ਸਭ ਲਿਓ ਬਿਰਖ ਪ੍ਰਭ ਸੁਆਮੀ ਜਿਨ ਜਪਿਓ ਸੇ ਤ੍ਰਿਪਤਾਨੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ ਸਭ ਲਾਤੀ ਭੋਗ ਪੁਖਾਨੀ। ਜਿਨ ਕੈ ਵੱਡੇ ਭਾਗ ਵੜ ਉੱਚੇ ਤਿਨ ਹਰ ਜਪਿਓ ਜਪਾਨੀ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ ਜਨ ਨਾਨਕ ਦਾਸ ਦਸਾਨੀ। ਨਾ ਸ੍ਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਹਰ ਚਾਲੀ ਗੁਰ ਚਾਲੀ। ਜੋ ਗੁਰ ਕੈ ਸੋਈ ਪਲ ਮਾਨੋ ਹਰ ਹਰ ਕਥਾ ਨਿਰਾਲੀ ਰਹਾਓ। ਹਰ ਕੇ ਸੰਤ ਸੁਣੋ ਜਨ ਭਾਈ ਗੁਰ ਸੇਵਿਓ ਬੇਗ ਬਿਗਾਲੀ। ਸਤਿਗੁਰ ਸੇਵ ਕਰ ਚਰ ਬੱਧ ਹੋ ਮਤ ਜਾਣੋ ਅੱਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ ਹਰ ਸੰਤ ਚੱਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ ਹਰ ਮਿਲਿਆ ਕੇਲ ਕੇ ਲਾਲੀ। ਹਰ ਹਰ ਜਪਨ ਜਪ ਲੋ ਲਚਾਨੀ ਹਰ ਕਿਰਪਾ ਕਰ ਮਨ ਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲਹੁ ਹਮ ਸਾਜਨਾ ਪਗਰਾਲੀ। ਨਾ ਸ੍ਰੀ ਮਹੱਲਾ ਚੌਥਾ। ਹਰ ਹਰ ਬੂੰਦ ਪਏ ਹਰ ਸੁਆਮੀ ਹਮ ਚਾਤਰਿਕ ਬਿਲਲ ਬਿਲ ਰਾਤੀ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਮੁਖ ਦੇਵੋ ਹਰ ਨਿਮਖਾਤੀ। ਹਰ ਬਿਨ ਰਹਿ ਨ ਸਕੋ ਇਕ ਰਾਤੀ ਜੋ ਬਿਨ ਅਮਲੈ ਅਮਲੀ ਮਰ ਜਾਈ ਹੈ। ਤਿਉ ਹਰ ਬਿਨ ਹਮ ਮਰ ਜਾਤੀ ਰਹਾਓ। ਤੁਮ ਹਾ ਸਰਵਰ ਅਤਿ ਅਗਾਧ ਹਮ ਲਹਿ ਨ ਸਕੈ ਅੰਤ ਮਾਤੀ। ਤੂੰ ਪਰੈ ਪਰੈ ਪਰੰਪਰ ਸੁਆਮੀ ਮਿਤ ਜਾਨੋ ਆਪਨ ਗਾਤੀ। ਹਰ ਕੇ ਸੰਤ ਜਨਾ ਹਰ ਜਪਿਓ ਗੁਰ ਰੰਗ ਚਲੂ ਲੈ ਰਾਤੀ। ਹਰ ਹਰ ਭਗਤ ਬਣੀਆ ਸੋਭਾ ਹਰ ਜਪਿਓ ਉਤਮ ਪਾਤੀ। ਆਪੇ ਠਾਕੁਰ ਆਪੇ ਸੇਵਕ ਆ ਬਨਾਵੈ ਭਾਤੀ। ਨਾਨਕ ਜਨ ਤੁਮਰੀ ਸ਼ਰਨਾਈ ਹਰ ਰਾਖੋ ਲਾਜ ਭਗਾਤੀ। ਨਾ ਸ੍ਰੀ ਮਹੱਲਾ ਚੌਥਾ। ਕਲ ਜੁਗ ਕਾ ਧਰਮ ਕਹੋ ਤੁਮ ਪਾਈ ਕਿਵ ਛੂਟੈ ਹਮ ਛੁਟ ਕਾਕੀ। ਹਰ ਹਰ ਜਪ ਬੇੜੀ ਹਰ ਤੁਲਹਾ ਹਰ ਜਪਿਓ ਤਰੈ ਤਰਾਕੀ। ਹਰ ਜੀ ਲਾਜ ਰਖੋ ਹਰ ਜਨ ਕੀ। ਹਰ ਹਰ ਜਪਨ ਜਪਾਵੋ ਆਪਣਾ ਹਮ ਮੰਗੀ ਭਗਤ ਇਕਾਕੀ ਰਹਾਓ। ਹਰ ਕੇ ਸੇਵਕ ਸੇ ਹਰ ਪਿਆਰੇ ਜਿਨ ਜਪਿਓ ਹਰ ਬਚਨਾ ਕੀ। ਲੇਖਾ ਚਿਤਰ ਗੁਪਤ ਜੋ ਲਿਖਿਆ ਸਭ ਛੋਟੀ ਜਮ ਕੀ ਬਾਕੀ। ਹਰ ਕੇ ਸੰਤ ਜਪਿਓ ਮਨ ਹਰ ਹਰ ਲਗ ਸੰਗ ਸਾਜਨਾ ਕੀ। ਦਿਨ ਅਰ ਸੂਰ ਤ੍ਰਿਸ਼ਨਾ ਅਗਨ ਬੁਝਾਨੀ ਸਿਵ ਚਰਿਓ ਚੰਦ ਚੰਦਾਕੀ। ਤੁਮ ਵੱਡ ਪੁਰਖ ਵੱਡ ਆਗਮ ਆਗੋਚਰ ਤੁਮ ਆਪੇ ਆਪ ਆਪਾਕੀ। ਜਨ ਨਾਨਕ ਕਉ ਪ੍ਰਭ ਕਿਰਪਾ ਕੀਜੈ ਕਰ ਦਾਸਨ ਦਾਸ ਦਸਾ ਕੀ। ਨਾ ਸ੍ਰੀ ਮਹੱਲਾ ਚੌਥਾ। ਕਰ ਪੰਜਵਾਂ ਦੋ ਪਦੇ ਇਕ ਓੰਕਾਰ ਸਤਿਗੁਰ ਪ੍ਰਸਾਦ। ਉਰ ਧਾਰ ਵਿਚਾਰ ਮੁਰਾਰ ਰਮੋਰਮ ਮਨ ਮੋਹਨ ਨਾਮ ਜਪੀਨੇ। ਆਦਿਸ਼ਟ ਅਗੋਚਰ ਪ੍ਰੰਪ ਸੁਆਮੀ ਗੁਰ ਪੂਰੈ ਪ੍ਰਗਟ ਕਰ ਦੀਨੇ। ਰਾਮ ਪਾਰਸ ਚੰਦਨ ਹਮ ਕਾਸ਼ਟ ਲੋਸਟ ਅਜ ਸੰਗ ਹਰੀ ਸਤਸੰਗ ਭਏ। ਹਰ ਕੰਚਨ ਚੰਦਨ ਕੀ ਨਿਰਾਓ ਨਵ ਸ਼ੇਖਰ ਬੋਲੇ ਮੁਖ ਆਗਰ। ਮੇਰਾ ਹਰ ਪਵ ਇਵਨ ਪਤੀਨੇ ਜਨ ਨਾਨਕ ਹਿਰਦੈ ਸਤਿਆਵ ਹਰ ਪ੍ਰਭ ਮੇਰਾ ਪੀਨੇ। ਨਾ ਸ੍ਰੀ ਮਹੱਲਾ ਚੌਥਾ। ਗੁਣ ਕਹੋ ਹਰ ਲੋ ਕਾ ਸੇਵਾ ਸਤਿਗੁਰ ਇਵ ਹਰ ਹਰ ਨਾਮ ਤੇ ਆਈ। ਹਰ ਦਰਗਹਿ ਭਾਵੈ ਫਿਰ ਜਮ ਨ ਆਵੈ ਹਰ ਜੋ ਸਮਾਈ। ਜਪ ਮਨ ਨਾਮ ਹਰੀ ਹੋਏ ਸਰਬ ਸੁਖੀ। ਹਰ ਜਸ ਓ ਸਭਨਾ ਤੇ ਉਪਰ ਹਰ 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 ਸੇਵ ਛੜਾਈ ਰਹਾਓ। ਹਰ ਕਿਰਪਾ ਨਿਤ ਕੀਨੀ ਗੁਰ ਭਗਤਾਲ ਦੀਨੀ ਤਵਾ ਸੋ ਪ੍ਰੀਤ ਬਣਿਆਈ। ਬਹੁ ਚਿੰਤ ਵਿਸਾਰੀ ਹਰ ਨਾਮ ਮੁਲ ਧਾਰੀ ਨਾਨਕ ਕਰ ਭੈ ਸਖਾਈ। ਨਾ ਸ੍ਰੀ ਮਹੱਲਾ ਚੌਥਾ। ਹਰ ਪੜ੍ਹ ਹਰ ਲਿਖ ਹਰ ਜਪ ਹਰ ਗਾਓ ਹਰ ਪੌਜਲ ਪਾਰ ਉਤਾਰੀ।
ਮਨ ਬਚਨ ਲੈ ਧਾਇ ਹਰ ਹੋਏ ਸੰਤੁਸ਼ਟ। ਇਵ ਭਣ ਹਰ ਨਾਮ ਮੁਰਾਰੇ ਮਨ ਜਪੀਐ ਹਰ ਜਗਦੀਸ਼। ਮਿਲ ਸੰਗਾ ਸਾਧੂ ਮੀਤ ਸਦਾ ਆਨੰਦ ਹੋਵੇ ਦਿਨ ਰਾਤੀ। ਹਰ ਕਿਰਪਾ ਹਰ ਕੀਰਤ ਕਰ ਬਨਵਾਰੀ ਰਹਾਉ। ਹਰ ਹਰ ਕਰੀ ਦ੍ਰਿਸ਼ਟ ਤਪ ਭਇਓ ਮਨ ਉਦਮ। ਹਰ ਨਾਮ ਜਪਿਓ ਗਤ ਪਈ ਹਮਾਰੀ। ਜਨ ਨਾਨਕੀ ਪਦਰਾਖ ਮੇਰੇ ਸੁਆਮੀ ਹਰ ਆਏ ਪਰਿਓ ਹੈ ਸ਼ਰਨ ਤੁਮਾਰੀ। ਨਾਸਰੀ ਮਹੱਲਾ ਚੌਥਾ। 84 ਸਿੱਧ ਬੁੱਧ 33 ਕੋਟ ਮੁੰਜਨ। ਸਭ ਚਾਹੈ ਹਰ ਜੋ ਤੇਰੋ ਨਾਹੋ। ਗੁਰ ਪ੍ਰਸਾਦ ਕੋ ਵਿਰਲਾ ਪਾਵੈ ਜਿਨ ਕਉ ਲਾਡ ਲਿਖਿਆ ਤੁਰ ਪਾਉ। ਜਪ ਮਨ ਰਾਮੈ ਨਾਮ ਹਰਿ ਉਸਤਮ ਗਾਮ। ਜੋ ਗਾਵੈ ਸੁਣੈ ਤੇਰਾ ਜਾ ਸੁਆਮੀ। ਔ ਤਨ ਕੈ ਸਦ ਬਲਿਹਾਰੈ ਜਾਉ ਰਹਾਉ। ਸ਼ਰਨਾਗਤ ਕਿਰਪਾਲ ਕਾ ਸੁਆਮੀ ਹੀ ਜੋ ਤੁਮ ਦੇ ਸੋਈਓ ਪਾਉ। ਦੀਨ ਦਿਆਲ ਕਿਰਪਾ ਕਰ ਦੀਜੈ ਨਾਨਕ ਹਰ ਸਿਮਰਨ ਕਾਹੈ ਚਾਉ। ਸ੍ਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਨ ਸਭ ਆਵਹਿ। ਸਭ ਗਾਵੇ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਂ ਪਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਣੀ। ਬੋਲੋ ਭਾਈ ਹਰ ਕੀਰਤ ਹਰ ਭਵਜਲ ਤੀਰਥ। ਹਰ ਰਤਨ ਕੀ ਉਤਮ ਬਾਤ ਹੈ ਸੰਤੋ। ਹਰ ਕਥਾ ਜਿਨ ਜਨ ਹੋ ਜਾਣੀ ਰਹਾਉ। ਆਪੇ ਗੁਰ ਚੇਲਾ ਹੈ ਆਪੇ ਆਪੇ ਪ੍ਰਚੋਇ ਵਡਾਣੀ। ਜਨ ਨਾਨਕਾ ਮਿਲਾਏ ਸੋਈ ਹਰ ਮਿਲਸੀ। ਅਵਰ ਸਭ ਤਿਆਗ ਓਹਾ ਹਰ ਭਾਣੀ। ਤ੍ਰਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੋ ਦਾਤਾ ਹਰ। ਜਾ ਕੈ ਵਾਸੈ ਕਾਮ ਤੀਨਾ। ਸੁਵੈ ਸਰ ਧਿਆਈਐ ਮੇਰੇ ਜੀਅੜੇ। ਤਾ ਸਰਬ ਸੋ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਾਲ ਪਦ ਮੁਖ ਉਜਲੋਈ ਹੈ। ਨਿ ਧਿਆਈਐ ਪੁਰਖ ਨਿਰੰਜਨਾ ਰਹਾਉ। ਜੈ ਹਰਿ ਸਿਮਰਨ ਭਇਆ ਤੈ ਭਾਲ ਕਰ ਕੀਨੀ। ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੋਰੇ ਮਦੀਨੀ। ਜਪਰ ਭਵਜਲ ਤਰਨਾ। ਤ੍ਰਾਸਰੀ ਮਹੱਲਾ ਚੌਥਾ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ। ਹਮਰੀ ਬੇਦਨ ਤੂੰ ਜਾਣਦਾ ਸਾਹਾ। ਅਵਰ ਕੇ ਜਾਣੈ ਕੋਈ ਰਹਾਉ। ਸਾਜਾ ਸਹਿ ਤੂੰ ਮੇਰੇ ਸਾਹ ਤੇਰਾ ਕੀਆ ਸਾ ਹੋਏ। ਕਿ ਝੂਠਾ ਕਿਸ ਕੋ ਆਖੀਏ ਸਾ ਦੂਜਾ ਨਾਹੀ ਕੋਏ। ਸਭ ਨਵੇ ਤੂੰ ਵਰਦਾ ਸਾਹ। ਸਭ ਤੁਝੇ ਧਿਆਵੇ ਤੇਰਾ ਸਭ ਤੁਝੀ ਥਾਉ। ਮੰਗਦੇ ਮੇਰੇ ਸਾਹ ਸਾਹ ਤੂੰ ਸਭ ਕਰੇ ਇਕ ਦਾਤ। ਸਭ ਕੋ ਤੁਝੀ ਵਿੱਚ ਮੇਰੇ ਸਾਹ ਤੁਝ ਤੇ ਬਾਹਰ ਕੋਈ ਨਾਹੇ। ਸਭ ਜੀ ਤੇਰੇ ਤੂੰ ਸਜਦਾ ਮੇਰੇ ਸ਼ਾਹ। ਸਭ ਤੁਝੀ ਮਾਏ ਸਮਾਏ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ। ਸਭ ਤੁਝੇ ਧਿਆਵੇ ਮੇਰੇ ਸਾਹ। ਜੋ ਭਾਵੇ ਤੋਰਾ ਤੂੰ ਮੇਰੇ ਪਿਆਰੇ। ਸਚ ਨਾਨਕ ਕੇ ਪਾਤਸ਼ਾਹ। ਤ੍ਰਾਸੀ ਮਹੱਲਾ ਪੰਜਵਾਂ। ਘਰ ਪਹਿਲਾ ਚੌਪਦੇ ਕੋ ਓੰਕਾਰ ਸਤਿਗੁਰ ਪ੍ਰਸਾਦ। ਭਾਵ ਖੰਡਨ ਦੋ ਪੰਜਨ ਸੁਆਮੀ। ਭਗਤ ਵਚਨ ਨਿਰੰਕਾਰੇ। ਕੋਟ ਪ੍ਰਾਤ ਮਿਟੇ ਖਨ ਭੀਤਰ। ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ ਰਾਮ ਪਿਆਰੇ। ਦੀਨ ਦਿਆਲ ਕਰੀ ਪ੍ਰਭ ਕਿਰਪਾ। ਵਸ ਕੀਨੇ ਪੰਦੂ ਤਾਰੇ ਰਾਉ। ਤੇਰਾ ਧਾਨ ਸੁਹਾਵਾ ਰੂਪ ਸੁਹਾਵਾ। ਤੇਰੇ ਭਗਤ ਸੋਹੇ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ। ਕਰ ਕਿਰਪਾ ਲਿਓ ਬਾਰੇ। ਤੇਰਾ ਵਰਨ ਜਪੈ ਰੂਪ ਨ ਰਖਿਆ। ਤੇਰੇ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਲ ਰਵਿਆ ਸਭ ਠਾਈ। ਅਕਮ ਰੂਪ ਕਿਰਦਾਰੇ। ਕੀਰਤ ਕਰੇ ਸਗਲ ਜਨ ਤੇਰੀ। ਤੂੰ ਅਵਨਾਸ਼ੀ ਪੁਰਖ ਮਹਾਰਾਜ। ਜੋ ਭਾਵੇ ਤੂੰ ਰਾਖੋ ਸੁਆਮੀ। ਜਨ ਨਾਨਕ ਸ਼ਰਨ ਦੁਆਰੇ। ਤ੍ਰਾਸੀ ਮਹੱਲਾ ਪੰਜਵਾ। ਬਿਨ ਜਲ ਪ੍ਰਾਂਤ ਜੇ ਹੈ ਮੀਨਾ। ਜਿਨ ਜਲ ਸੋਹਿਤ ਵਢਾਇਓ। ਕਮਲ ਹੈ ਬਿਨ ਸੋ ਹੈ ਭਵਰਾ। ਉਨ ਮਾਰੇ ਨਿਕਸ ਨ ਪਾਇਓ। ਅਮਾਨਿਕ ਸਮ ਕੀਨਾ। ਮਰਨ ਜਾਵੇ ਸਦੀ ਸੰਗੇ। ਸਤਿਗੁਰ ਸ਼ਬਦੇ ਚੀਨਾ ਰਹਾਉ। ਕਾਮ ਹਿਤ ਕੁੰਚਲ ਲੈ ਭਾਗਿਓ। ਪਰਵਸ ਭਇਓ ਬੇਚਾਰਾ। ਨਾਦ ਹੇਕ ਸਿਰ ਡਾਰਿਓ। ਕਰੰਕਾਉ ਸੀ ਹਿਤ ਮਿਦਾਰਾ। ਦੇਖ ਟਾਮ ਲੋਭ ਮੋਹਿਓ। ਪ੍ਰਾਨੀ ਮਾਇਆ ਕੋ ਲਪਟਾਨਾ। ਦਰਜੋ ਕਰ ਲੀਨੋ ਆਪਣਾ ਛੋੜ ਸਰਾ ਪਰ ਜਾਣਾ। ਬਿਨ ਗੋਬਿੰਦ ਅਵਰ ਸੰਗ ਨ ਆਓ। ਜਾਣੋ ਸਦਾ ਦੁਏਲਾ। ਕਉ ਨਾਨਕ ਰਹਿ ਬਜਾਇਓ। ਪ੍ਰਿਯ ਪ੍ਰਭੂ ਸਕੇਲਾ। ਤ੍ਰਾਸਰੀ ਮਹੱਲਾ ਪੰਜਵਾ। ਕਰ ਕਿਰਪਾ ਦਿਓ ਮੋਹਿ ਨਾਮਾ। ਬੰਧਨ ਤੇ ਛੁਟਕਾਏ। ਮਨ ਦੇ ਵਿਸਰਿਓ ਸਗਲੋ ਧੰਦਾ। ਗੁਰ ਕੀ ਚਰਨੀ ਲਾਏ। ਸਾਧ ਸੰਜਤ ਬਰਾਨੀ ਛਾਡੀ। ਅਹਿਮ ਬੁੱਧ ਮੋਹ ਮਨ ਵਸਨ ਦੇ ਕਰ ਕਢਾ ਗਾਡੀ ਰਹਾਉ।
ना को मेरा दुश्मन रहा, ना हम किसके बैराई। ब्रह्म पसार पसार्यो भीतर सतगुर ते सो जी पाए। सब को मीतम अपन की नाम सबना के साजन, दूर प्राय मन का बिरहाव तमिल क्यों मेरा राजन। बिसो ढीठा अमृत उठा शबल गुर मीठा, जल तल मैया सनवासी नानक मैया जीठा। 83 महला पंजवा, जपते दर्शन पेटे साधु भले दिन सियो आए। महानाम सदा कर कीर्तन पुरख विदाता पाए। अमोय राम जसो मन गायो, पयो प्रकाश सो मन में सतगुर पूरा पायो। रहाओ गुण दारे भीतर वस्या, ता दुख परम पव भागा। वही प्राप्त वस्तु गोचर राम नाम रंग लागा। चिंत चिंता सोच सोचा, सोग लो मोथाका। हम मेरो मिटी कृपा दे जमते पे बवा, गुर की टहल गुरु की सेवा, गुरु की आज्ञा पाणी। कौना जी जमते काटे तेस गोर कह कुर्बानी। 83 महला पंजवा, जिसका तान मान धन सब तिसका, सोई सुगल सियानी तने सुनिया तो सो मेरा। तो वे नीकी खटानी जिया किए कही पैमानी। आवर जतन करे वो तेरे तिन तिलने की वह जानी। रहा अमृता निर्मोल खीरा, गुण दीनो मनतानी। डिगै ना डोले दृढ़ करे पूर्ण होए तृप्तानी। होए जो बीज हम तुम कछ होते, तिन की बात बिलानी। अलंकार मिल थैली यथा देखन को कहानी। प्रगट जोत सहस शोभा जी अनस बाणी। कहो नानक ने चिलकर बांध्यो, गुर की ओ बंदाणी। 83 महला पंजवा, वडे वडे राजन हर भूमण, तांकी तृष्ण न बूझी। लबड़ रहे माया रंग माते, लोचन कवि न सोजी। विख्या वह किन्हीं तृप्त न पाई, जो पावगी तानी द्राप बिना काई। रहा दिन दिन कर भोजन वो व्यंजन, ताकि मिटे न भूखा। उद्यम करे स्वान की न्याय, चारे कुंटा कोखा। काम कामी बनारी पर ग्रह जो न चुकै। दिन प्रत करै करै पछतापै, सो लो मैं सूकै। हर हर नाम पर मूला अमृत एक निदाना। सो सैना संतन कह नानक गुर ते जाना। 83 महला पंजवा, लवन लागन को है कछु है, जागो फेरे होतावै। जग गुर दीनो है अमृत ही को बन आवे। जग आयो एक रसा, खान पान आन नहीं खुदिया, ताके जितना बसरहाओ। मौल्यो मंथन होयो हर एक मुंजिन पाई, पर न सको तथा की कीमत कह न जाई। काल ना मिलियो सेव ना मिलियो, मिलियो आय चिंता। जा गुदय करी बैठा कर तना गुरह कमानो का मनता। दीन दयास्ता कृपाला, सर्व जिया बलपाल। उत्पन्न नानक संग रवि अजमाता, बाल गोपाला। 83 महला पंजवा, बार जाऊं गुर अपने ऊपर, जिन हर हर नाम दिड़ाया। महोदय आनंद कर मैं जिन सीधा मार्ग दिखाया। हमरे प्राण गोपाल गवैया हुआ सर तुझे हमारी चंद्र जहाँ कैसे सर्व निधाना। मान में हत पद भोरी, नाम रह कोट अग्ना से पग पाशे सब तोरी। सब मनोजी को जाय सेवा एक निधाना, परम प्रस्वामी सिमर पाय पराना। शीतल शांत माँ सो पाया संग संग रहो, लाहरता संचरा ना भोजन रहो। नानक की नो चोला। 83 महला पंजवा, जय करनी होवै शर्मिंदा, यह कमाने रीत। संत की निंदा साध की पूजा, ऐसी दृढ़ी बेप्रीत। माया मोह भूलो अवर यह चंदौरी बनर पाथे। है तुहारो पी रहाओ, चंदन संग होत देहि को। सो गर्द पसम संगीत, अमृत संग नाहि रुचि आवत। बिखट गौरी प्रीत, उत्तम संत भले संजोगे। जोग में पनीत, जात अकारथ जन्म पदा काज बात है जीत। जन्म जन किलवे दुख भागे, गुर ज्ञान अंजन नेत्र दीत। साध संग दो तेनिक सो नानक के प्रीत। 83 महला पंजवा, पानी पखा पीसो संत आगै। गुण गोविंद जस गाई, साध समान ना सुमारे। हो विश्राम निध पाई, तुम करो दया मेरे साईं। ऐसी मत दीजै मेरे ठाकर, सदा सदा तुझ ध्याई रहाओ। तुमरी कृपा ते मोहन छूटे पीन जाय पुरवाई। अंदरूर समाधे जग पेखो जाय। तुम दयाल कृपाल कृपा निध, पद पावन गोसाई। को सो न रसो मुक्ति निमक बलाई। जापता भगत सब पूरी, जो प्रभु कह मन पाई। नाम जतनिया सब पूजिया, नानक तृप्त गाय। 83 महला पंजवा,
ਜਿਨ ਕੀਨੇ ਵਸ ਆਪਣੇ ਤ੍ਰੈ ਗੁਣ ਪਹੁੰਚ ਸੰਸਾਰਾ ਜਗ ਜਿਨਾ ਤਾਪ ਥਾਨ ਕੰਡੇ ਕਿਆ ਹੋ ਜੰਤ ਵਿਚਾਰਾ ਪ੍ਰਭ ਕੀ ਓਟ ਗਈ ਤਉ ਛੂਟੋ ਸਾਧ ਪ੍ਰਸਾਦ ਹਰ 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 ਗਾਇ ਬਿਖਾਵਿਆ ਤਬ ਉਟੋ ਰਾਓ ਨਹਿ ਸੁਣੀਐ ਨ ਮੁਖ ਤੇ ਮਗੀਐ ਨ ਮੋਹੈ ਓਡੀਟੀ ਐਸੀ ਡਗੌਰੀ ਪਾਈ ਬੁਲਾਵੈ ਮਨ ਸਭ ਕੇ ਲਾਗੈ ਮੀਠੀ ਮਾਏ ਬਾਪ ਪੂਤ ਹਿਤ ਭਰਾਤਾ ਉਨ ਘਰ ਘਰ ਮੇਲਿਓ ਦੂਆ ਕਸੀਵਾ ਘਾੜ ਕੇ ਹੀ ਪੈ ਸਗਲੇ ਲਲਰ ਮੂਆ ਹਾਂ ਬਲਿਆਰੇ ਸਤਿਗੁਰ ਆਪਣੇ ਜਿਨੇ ਚਲ ਦਿਖਾਇਆ ਗੂਜੀ ਭਾਈ ਜਲੇ ਸੰਸਾਰ ਭਗਤਨ ਵਿਆਪੀ ਮਾਇਆ ਸੰਤ ਪ੍ਰਸਾਦ ਮਾ ਸੋ ਪਾਇਆ ਸਗਲੇ ਬੰਧਨ ਕਾਟੇ ਹਰ ਹਰ ਨਾਮ ਨਾਨਕ ਤਾਨੇ ਪਾਇਆ ਆਪਣੇ ਘਰ ਲੈ ਆਇਆ ਖਾਟੇ 83 ਮਹਲਾ ਪੰਜਵਾ ਤੁਮ ਦਾਤੇ ਠਾਕਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ ਹੰਬਾਰਕ ਤੁਮਰੇ ਤਾਰੇ ਜਿਹਵਾ ਏਕ ਕਵਨ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿन्हीं ਲਈ ਰਹਾਓ कोट अपराध हमारे खंडो अंकमदी समझावो हम अज्ञान मथोरे तुम अपन विरद रखावो तुमरी शरण तुम्हारी आशा तुम ही सज्जन सोहेले राखो राखण हार दयाला नानक करके गोले 83 महला पंजवा पूजा वर्त तिलक इशनाना पुण्य दान बहुदैन कहो न भीजै संजोदन बोले मीठे बैन प्रभु जी को नाम जब मचैन बहु प्रकार खोजै सबता को बिखो न जाई लै रहाओ जाप ताप भरमन बसदा कर और ताप ले गैन ए बिदन पतियां उठाकर जो कर जैन अमृत नाम निर्मोल खार जाय तिन पायो जिस कर पैन साध संग रंग प्रवेटे नानक सुजन 83 महला पंजवा बंधन ते छुटकावै प्रभु मिलावै हार हर नाम सुनावै असर करने चले मणुआ भव नगर तू तावै है कहू ऐसो हमरा मीत सगल समग्री जियो हियो देहो अर्पो अपनो जीत रहाओ पार तन पर की निंदा ऐसो प्रीत न लागै संत संग संसम भाखणा कीर्तन मन जाग गए गुण दान दयाल पुरख प्रभु सर्व सो दयाला मांगै दान नाम तिरु नानक ज्यो माता बाल गोपाला 83 महला पंजवा हर हली ने संतो बाहर के दाय चित्वै पर्याय तिसी को फिर मारहाओ जन का आप सहाई हुआ निंदक भागे हार भ्रमत परमत उही मुए बाहर ग्रहे ना मंचार नानक सर पर पुण्य गुण गावे सदा पार निंदक का मुख काला हुआ दीन दुनिया के दरबार 83 महला पंजवा आभा रखना चितारिया पतित पनीत के घन भीतर सगला रोग बिहार गोष्ठ पैसा कसम काम क्रोध लोभ मारिया सिमर सिमर पूरण नारायण संगी सगले तारिया औखद मंत्र मूल मन एक मन विश्वास प्रवधारिया चरण निर्माण शाय नित नानक पुनः पुनः बलिहारिया 83 महला पंजवा मेरा लागो राम सोहे सदगुरु मेरा सदा सहाई जिन दो का काट्या के दराव हाथ दे राख्यो अपना कर बिरथा संग मिटाई निंदक के मुकाले कीने जन का आप सहाई साचा सह रखवाला राख लिए कंठ लाए निरपो पैस दासो माड़े नान घर गुण गाय 83 महला पंजवा औखद तेरो नाम दयाल मोहे आतर तेरी गात नहीं जानी तू आप करे प्रतिपाल रहाओ तारुण ग्रह स्वामी मेरे दुधिया भाव निवार बंधन काट लियो अपनो कार्य कबू न आवे हार तेरी शरण पया हों जीवा तू समराज पुरख मेहरबान और प्रभु कुआरा दीनान सतकुर्बान रात 83 महला पंजवा एक ओंकार सतगुरु प्रसाद हा हा प्रभु राख लियो हम ते बिना हुए मेरे स्वामी कर कृपा अपना नाम दियो रहाओ अगन कुटम सागर संसार परम हो ज्ञान अंधार ऊच नीच सुख दुख त्राव सुनाई दीना पोख मान वासना रच बिकै बियाद पांच दो संगमा साध जिया जहान प्रांतन तेरा नानक ज्ञान सदा नेरा 83 महला पंजवा दीन दर्द निवा ठाकर राख जन की आप तरन तारन हर नित दुख न सकें ब्यास साधु संग भजो गोपाल स्वयं के ना सो जाए ए जन काल कल का रहो आद अंत दयाल पूरण
ਤਿਸ ਬਿਨਾ ਨਹੀਂ ਕੋਇ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਇ। ਬੇ ਸਿਮਰ ਕਰੈ ਸਾਧ ਭਗਤ ਕਰੇ ਵਿਚਾਰ, ਮੁਕਤ ਪਾਈਐ ਸਾਧ ਸੰਗਤ ਬਿਨ ਜਾਇ। ਅੰਧਾਰ ਚਰਨ ਕਮਲ ਆਧਾਰ ਜਨ ਕਾ, ਰਾਜ ਮੋਜੀ ਏਕ ਤਾਣ ਮਨ ਦੀਵਾਨ। ਸਾਚਾ ਨਾਨਕ ਕੀ ਪ੍ਰਗਟੇ 83 ਮਹਲਾ ਪੰਜਵਾ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰਿ ਨਾਮ ਧਿਆਇਆ। ਤਾ ਤੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰਿ ਪੂਰਨ ਪਰਮੇਸ਼ਰ ਬਿਸੇ ਸਗਲ ਜੰਜਾ ਰਹਾਉ। ਸੁਰਗ ਮਿਰਤ ਪयाल ਭੂਮੰਡਲ, ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਹ ਦਇ ਸੁਆਮੀ, ਬਿਰਲੇ ਕਾਹੂ ਜਾਨਾ। ਛੋੜ ਜਾਹੇ ਸੇ ਕਰੇ ਪਰਾਲ, ਕਾਮ ਨ ਆਵੇ ਸੇ ਜੰਜਾਲ। ਸੰਗ ਨ ਚਾਲੇ ਤਿਨ ਸੋਹੀਤ, ਜੋ ਬਹਿਰਾਈ ਸਈ ਮੀਤ। ਐਸੇ ਭਰਮ ਭੁੱਲੇ ਸੰਸਾਰਾ, ਜਨ ਪਦਾਰਥ ਖੋਏ ਗਵਾਰਾ ਰਹਾਉ। ਸਾਜ ਧਰਮ ਨਹੀਂ ਭਾਵੈ ਡੀਠਾ, ਝੂਠ ਤੋ ਸੁਰ ਚੋ ਮਿੱਠਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੇ ਨਾਹੀ ਮਰਨ ਵਿਚਾਰਾ। ਵਸਤ ਪਰਾਈ ਕੋਟ ਰੋਵੈ, ਕਰਮ ਧਰਮ ਸਗਲਾਈ ਖੋਵੈ। ਹੁਕਮ ਨ ਬੂਝੇ ਆਵਣ ਜਾਣੈ, ਪਾਪ ਕਰੇ ਤਾ ਪਛੋਤਾਣੈ। ਜੋ ਤੁਧ ਪਾਵੈ ਸੋ ਪ੍ਰਵਾਣ, ਤੇਰੇ ਪਾਣੇ ਨੋ ਕੁਰਬਾਨ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਧਨਾਸਰੀ ਮਹਲਾ ਪੰਜਵਾ। ਮੋਹਿ ਮਸਕੀਨ ਪ੍ਰਭ ਨਾਮ ਆਧਾਰ, ਖਾਟਣ ਕੋ ਹਰ ਹਰ ਰੋਜ਼ਗਾਰ। ਸੰਤਨ ਕੋ ਹਰੇ ਕੋ ਨਾਮ, ਹਲਤ ਪਲਤਾ ਕੇ ਆਵੈ ਕਾਮ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਕਾਵੇਂ ਗੁਣ ਏਕ ਨਿਰੰਕਾਰ ਰਹਾਉ। ਸਾਧ ਕੀ ਸੋਬਾਤ ਮਸਕੀਨੀ, ਸੰਤ ਉਡਾਈ ਹਰ ਜਸ ਕੀਨੀ। ਆਨੰਦ ਸੰਤਨ ਕੇ ਭਗਤ ਗੋਵਿੰਦ, ਸੂਖ ਸੰਤਨ ਕੇ ਬਿਨਸੀ ਚਿੰਦ। ਜੈਸਾ ਸੰਤਨ ਹੋਵੇ ਇਕਤਰ, ਤੈ ਹਰ ਜਸ ਗਾਵੇ ਨਾਦ ਕਵਿਤ। ਸਾਧ ਸਭਾ ਮੈਂ ਆਨੰਦ ਬਿਸਰਾਮ, ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ। ਦੋਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣਤਾਸ। ਪ੍ਰਭ ਦਇਆਲ ਕਿਰਪਾਲ ਹਜ਼ੂਰ, ਨਾਨਕ ਜੀਵੈ ਸੰਤਾ ਧੂਰ। ਧਨਾਸਰੀ ਮਹਲਾ ਪੰਜਵਾ। ਸੋ ਕਤ ਡਰੇ ਜੇ ਖਸਮ ਸਮਾਰੈ, ਡਰ ਡਰ ਪਚੇ ਮਨ ਮੁਖ ਵਿਚਾਰੇ ਰਹਾਉ। ਸ੍ਰੀ ਉਪਰ ਮਾਰ ਪਿਤਾ ਗੁਰਦੇਵ, ਸਫਲ ਮੂਰਤ ਜਾਂ ਕੀ ਨਿਰਮਲ ਸੇਵ। ਇਕ ਨਿਰੰਜਨ ਜਾਂ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪ੍ਰਗਾਸ। ਜੀਵਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟੇ ਹਰਿ ਨਾਏ। ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖ ਜਾਂ ਕੈ ਮਨ ਤਨ ਬਾਸੈ। ਜਿਸਨੂੰ ਆਪ ਲਏ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ। ਸਈ ਭਗਤ ਜੇ ਸਾਚੇ ਭਾਣੈ, ਜਮ ਕਾਲ ਤੇ ਭੈ ਨਿਕਾਣੈ। ਸਾਚਾ ਸਾਹਿਬ ਸਚ ਦਰਬਾਰ, ਕੀਮਤ ਕੌਣ ਕਹੈ ਵਿਚਾਰ। ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੇ ਸੰਤ ਰਹਿਣਾਰ। ਧਨਾਸਰੀ ਮਹਲਾ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ, ਘਰ ਬਾਹਰ ਤੇਰਾ ਪ੍ਰਵਾਸਾ। ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ। ਨਾਮ ਜਪੋ ਹਰ ਰੰਗ, ਜਨ ਕੋ ਪ੍ਰਭ ਆਪਣੇ ਕਾ ਤਾਣ। ਜੋ ਤੂੰ ਕਰੇ ਕਰਾਵੈ ਸੁਆਮੀ, ਸਾ ਮਸਲਤ ਪਰਵਾਣ ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧਨ ਗੋਪਾਲ ਗੁਣ ਸਾਖੀ। ਚਰਨ ਸਰਨ ਨਾਨਕ ਦਾਸ, ਹਰ ਹਰ ਸੰਤੀ ਏ ਬਿਦ ਜਾਤੀ।
ਤਨਾਸਰੀ ਮਹਿਲਾ ਪੰਜਵਾਂ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੋ ਰਾਖੇ। ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਰਨ ਦੁਤਰ ਭਾਖੇ। ਜਨ ਕੇ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸ਼ੋਭਾ। ਆਨੰਦ ਸਦਾ ਉਲਾਸ ਰਾਉ, ਚਰਨ ਸਰਨ ਪੂਰਨ ਪਰਮੇਸ਼ਰ। ਅੰਤਰਜਾਮੀ ਸਾਖਿਓ, ਜਾਨ ਬੂਝੀ ਆਪਣਾ ਕੀਓ। ਨਾਨਕ ਭਗਤਨ ਕਾਇਆ ਕੋ ਰਾਖਿਓ। ਤਨਾਸਰੀ ਮਹਿਲਾ ਪੰਜਵਾਂ। ਜੈ ਜੈ ਪੇਖੋ ਤੈ ਹਜ਼ੂਰ, ਦੂਰ ਕਤ ਹੋ ਨਾ ਜਾਈ। ਰਵ ਰਿਆ ਸਰਬਤਰ ਮੈਂ ਮਨ ਸਦਾ ਧਿਆਈ। ਈ ਤੂਤ ਨਹੀਂ ਵਿਛੜੈ ਸੋ ਸੰਗੀ ਗਨੀਐ। ਬਿਨ ਸਜਾਏ ਜੋ ਨਿਮਖ ਮੈਂ, ਸੋ ਅਲਪ ਸੁਖ ਭਨੀਐ ਰਾਉ। ਤਤ ਪਾਲੇ ਅਪਿਆਉ ਦੇ ਕਛੂ ਨ ਹੋਈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਅਸ਼ਲ ਅਸ਼ੇਦਾ ਪਾਰ ਪ੍ਰਭੂ ਚਾਜਾ ਕਾ ਰੂਪ। ਜਪ ਜਪ ਕਰੇ ਆਨੰਦ ਜਾਣੇ ਆਚਰਜ ਅਨੂਪ। ਸਾਮਤ ਦੇਹੋ ਦਇਆਲ ਪ੍ਰਭ, ਜੇ ਤੁਮੇ ਆਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਣ ਪਗ ਸਾਧਾ। ਤਨਾਸਰੀ ਮਹਿਲਾ ਪੰਜਵਾਂ। ਜਿਨ ਤੁਮ ਭੇਜੇ ਤਨੇ ਬੁਲਾਏ, ਸੁਖ ਸਹਿ ਸੇਤੀ ਘਰ ਆਓ। ਆਨੰਦ ਮੰਗਲ ਗੁਣ ਸਾਇਆ ਗਾਓ, ਸਹਿ ਤੁਨੇ ਤਿਲ ਰਾਜ ਕਮਾਓ। ਤੁਮ ਕਰ ਆਓ ਮੇਰੇ ਮੀਤ, ਤੁਮਰੇ ਦੁਖੀ ਹਰਿ ਆਪ ਨਿਵਾਰੇ। ਅਬਦਾ ਭਈ ਬਤੀਤ ਰਹਾਓ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਣ ਭਾਜਣ ਥਾਕੇ। ਘਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਅਵਸਰੋ ਡੋਲੋ ਮਤ ਕਹੂੰ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਉਜਲ ਦਰਬਾਰ। ਜਿਨ ਕੈ ਜੀਤ ਨੇ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੈ ਹਾਰੈ, ਨਾਨਕ ਸਚ ਵਡਿਆਈ। ਤਨਾਸਰੀ ਮਹਿਲਾ ਪੰਜਵਾਂ। ਕਰਸ਼ੀ ਮਾਇ ਕੋ ਓੰਕਾਰ, ਸਤ ਗੁਰ ਪ੍ਰਸਾਦ। ਸੁਨੋ ਸੰਤ ਪਿਆਰੇ, ਬਿਨੋ ਹਮਾਰੇ ਜੀਓ। ਹਰਿ ਬਿਨ ਮੁਕਤ ਨਾ ਕਾਹੂ ਜੀਓ ਰਹਾਓ। ਮਨ ਨਿਰਮਲ ਕਰਮ ਕਾਰ, ਤਾਰਨ ਤਰਨ ਹਰ। ਅਵਰ ਜੰਜਾਲ ਤੇਰੇ ਕਾਹੂ ਨਾ ਕਾਮ ਜੀਓ। ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਉਪਦੇਸ ਮੋਕੋ ਗੁਰੂ ਦੀਨਾ ਜੀਓ। ਤੇ ਸੋ ਨਾ ਲਾਏ ਹੀਤ, ਜਾਂ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨ ਚਾਲੇ, ਮਨ ਤਨ ਤੂੰ ਅਰਾਧ। ਹਰ ਕੇ ਪ੍ਰੀਤਮ ਸਾਧ, ਜਾ ਕੇ ਸੰਗ ਤੇਰੇ ਬੰਧਨ ਛੂਟੇ। ਗੋਪਾਲ ਬ੍ਰਹਮ ਸਰਣ, ਹਿਰਦੇ ਕਮਲ ਚਰਨ। ਅਵਰ ਆਸ ਕਛ ਪਟਲ ਨ ਕੀਜੇ ਸੋਈ। ਭਗਤ ਗਿਆਨੀ ਧਿਆਨੀ ਤਪਾ ਸੋਈ। ਨਾਨਕ ਜਾ ਕੋ ਕਿਰਪਾ ਕੀਜੈ। ਤਨਾਸਰੀ ਮਹਿਲਾ ਪੰਜਵਾਂ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਦੇਖੋ ਪਸਾਰ ਨੈਣ, ਸੁਣੋ ਸਾਧੂ ਕੇ ਬੈਨ। ਪ੍ਰਾਣ ਪਤ ਚਿਤ ਰਾਖ, ਸਗਲ ਹੈ ਮਰਨਾ ਰਹਾਓ। ਚੰਦਨ ਚੋਆ ਰਸ ਪੋ ਕਰਤ ਅਨੇਕੈ। ਬਿਖਿਆ ਬੇਕਾਰ ਦੇਖ, ਸਗਲ ਹੈ ਫੀਕੈ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ ਤਨ ਤਨ। ਆਪਣ ਥਾਪਿਓ, ਹਰ ਜਪ ਨਾ ਨਿਮਖ ਜਾਪਿਓ। ਅਰਥ ਦਰਬ ਦੇਖ, ਕਛ ਸੰਗ ਨਾਹੀ ਚੱਲਣਾ। ਜਾਂ ਕੋਰੇ ਕਰਮ ਭਲਾ, ਤਨੇ ਉਟ ਗਏ ਸੰਤ ਭਲਾ। ਤਨ ਨਾਹੀ ਰੇ ਜਬ ਸੁਨਤਾਵੈ, ਸਾਧੂ ਕੀ ਸੰਗਣਾ ਪਾਇਓ ਰੇ ਪਰਮ ਨਿਧਾਨ। ਮਿਟੋ ਹੈ ਅਭਿਮਾਨ, ਏਕੈ ਨਿਰੰਕਾਰ ਨਾਨਕ ਮਨ ਲਗਣਾ। ਤਨਾਸਰੀ ਮਹਿਲਾ ਪੰਜਵਾਂ। ਘਰ ਸਤਵਾਂ ਏਕੋ ਓੰਕਾਰ, ਸਤਿਗੁਰ ਪ੍ਰਸਾਦ। ਹਰ ਏਕ ਸਿਮਰ ਏਕ ਸਿਮਰ, ਏਕ ਸਿਮਰ ਪਿਆਰੇ। ਕਲ ਕਲੇਸ਼ ਲੋਭ ਮੋਹ ਮਹਾ ਭਉ ਜਲ ਤਾਰੇ ਰਾਉ। ਸਾਸ ਸਾਸ ਨਿਮਖ ਨਿਮਖ, ਦਿਨ ਸਰੈਣ ਚਿਤਾਰੇ। ਸਾਧ ਸੰਗ ਜਪ ਨਿਸੰਗ, ਮਨ ਨਿਧਾਨ ਧਾਰੇ।
ਚਰਨ ਕਮਲ ਨਮਸਕਾਰ, ਗੁਣ ਗੋਬਿੰਦ ਵਿਚਾਰੇ, ਸਾਧ ਜਨਾ ਕੀ ਰੇਣ ਨਾਨਕ। ਮੰਗਲ ਸੂਖ ਸਧਾਰੇ, ਤਨਾਸੀ ਮਹਿਲਾ ਪੰਜਵਾ, ਘਰ ਅਠਵਾਂ ਧੂਪ ਦੇ। ਇਕ ਓੰਕਾਰ ਸਤਿਗੁਰ ਪ੍ਰਸਾਦ, ਸਿਮਰੋ ਸਿਮਰ ਸਿਮਰ ਸੁਖ ਪਾਓ। ਸਾਸ ਸਾਸ ਸੁਮਾਲੇ, ਇਹ ਲੋਕ ਪਰਲੋਕ ਸੰਗ ਸਹਾਈ। ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਬਸੇ ਜੀ ਨਾਲੇ। ਜਲ ਨਹੀਂ ਡੂਬੇ ਕਸ ਕਰ ਨਹੀਂ ਲੇਵੈ, ਪਾਏ ਨ ਸਾਕੇ ਜਾਲੇ ਰਾਓ। ਨਿਰਤਨ ਕੋ ਧਾਨ ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਸਾਗਰ ਮੈਂ ਬੋਹਿਥ ਪਾਇਓ ਹਰ ਨਾਨਕ। ਕਰੀ ਕਿਰਪਾ ਕਿਰਪਾਲੇ, ਤਨਾਸਰੀ ਮਹਿਲਾ ਪੰਜਵਾ, ਭਈ ਕਿਰਪਾਲ ਦਿਆਲ ਗੋਬਿੰਦਾ। ਅੰਮ੍ਰਿਤ ਹਿਰਦੇ ਸੰਚਾਈ, ਨਾਵ ਨਿਧ ਰਿਧ ਸਿਧਾਰ। ਲਾਗ ਰਹੀ ਜਨ ਪਾਈ, ਸੰਤਨ ਕੋ ਆਨੰਦ ਸਗਲ ਹੀ ਜਾਏ। ਗ੍ਰਹਿ ਬਾਹਰ ਠਾਕੁਰ ਭਗਤਨ ਕਾ, ਰਵਰਿਆ ਸਰਬ ਠਾਈ ਰਹਾਓ। ਤਾਂ ਕੋ ਕੋਈ ਨ ਪਹੁੰਚਨ ਹਾਰਾ, ਜਾਂ ਕੀ ਅੰਗ ਗੁਸਾਈ। ਜਮ ਕੀ ਤਰਾਸ ਮਿਟੇ ਜੇ ਸਿਮਰਤ, ਨਾਨਕ ਨਾਮ ਤੇ ਆਈ। ਤਨਾਸਰੀ ਮਹਿਲਾ ਪੰਜਵਾ, ਦਰਬਵੰਤ ਦਰਬ ਦੇਖ ਗਰਬੈ। ਭੂਮਵੰਤ ਅਭਿਮਾਨੀ, ਰਾਜਾ ਜਾਣੇ ਸਗਲ ਰਾਜ ਹਮਰਾ। ਤੂੰ ਹਰ ਜਨ ਟੇਕ ਸੁਆਮੀ। ਜੇ ਕੋਈ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਏ ਵਰਤੇ। ਆਪਣਾ ਬਲ ਨਹੀਂ ਹਾਰੈ ਰਹਾਓ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਏ। ਸੰਤ ਅਨਗ੍ਰਹ ਭਇਓ, ਮਨ ਨਿਰਮਲ ਨਾਨਕ ਹਰ ਗੁਣ ਗਾਏ। ਤਨਾਸੀ ਮਹਿਲਾ ਪੰਜਵਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਤੇ ਆਵਣ। ਸਹਿਜ ਸਮਾਵਣ ਸੰਗ ਰਹਾਓ, ਜਨ ਕੇ ਚਰਨ ਵਸੈ ਮੇਰੇ ਹੀ ਅਰੈ। ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧੂ। ਨਾਨਕ ਕੇ ਸੁਖ ਏਹੀ, ਤਨਾਸਰੀ ਮਹਿਲਾ ਪੰਜਵਾ। ਜਤਨ ਕਰੇ ਮਾਨੁਖ ਡਹਿਕਾਵੇ, ਅੰਤਰ ਜਾਮੀ ਜਾਣੇ। ਪਾਪ ਕਰੇ ਕਰਮੁ ਕਿਰਪਾਵੈ, ਭੈ ਕਰੇ ਨਿਰਬਾਨੇ ਜਾਣਤ ਦੂਰ। ਤੁਮੈ ਪ੍ਰਭ ਨੇਰ, ਤੁ ਤਾਕੇ ਉਤ ਤੇ ਉਤ ਵੇਖੀ। ਆਵੈ ਲੋਭੀ ਫੇਰ ਆਓ, ਤਬ ਲਗ ਟੂਟੇ ਨਾਹੀ ਮਨ ਭਰਮਾ। ਤਬ ਲਗ ਮੁਕਤ ਨ ਕੋਈ, ਕਹੋ ਨਾਨਕ ਦਇਆਲ ਸੁਆਮੀ। ਸੰਤ ਭਗਤ ਜਨ ਸੋਈ, ਤਨਾਸਰੀ ਮਹਿਲਾ ਪੰਜਵਾ। ਨਾਮ ਗੁਰ ਦੀਉ ਹੈ ਆਪਣਾ, ਜਾ ਕੇ ਮਸਤ ਕਰਮਾ। ਨਾਮ ਦ੍ਰਿੜਾਵੈ ਨਾਮ ਜਪਾਵੈ, ਤਾਕਾ ਜੁਗ ਮੈਂ ਧਰਮਾ। ਜਨ ਕੋ ਨਾਮ ਵਡਾਈ ਸੋਭ, ਨਾਮੋ ਗਤ ਨਾਮੋ ਪਤ। ਜਨ ਕੀ ਮਨ ਜੋ ਜੋ ਹੋਗ ਰਹਾਓ। ਨਾਮ ਧਨ ਜਿਸ ਜਨ ਕੇ ਪਾਲੈ, ਸੋਈ ਪੂਰਾ ਸ਼ਾਹ। ਨਾਮ ਬਿਵਹਾਰਾ ਨਾਨਕ ਆਧਾਰਾ, ਨਾ ਪ੍ਰਾਪਤ ਲਾਹਾ। ਤਨਾਸਰੀ ਮਹਿਲਾ ਪੰਜਵਾ, ਨੇਤਰ ਪੁਨੀਤ ਭੈ ਦਰਸ ਪੇਖੈ। ਮਾਥੇ ਪਰੋ ਰਵਾਲ, ਰਸ ਰਸ ਗੁਣ ਗਾਵੋ ਠਾਕੁਰ ਕੇ। ਮੋਰੇ ਹਿਰਦੇ ਬਸੈ ਗੋਪਾਲ, ਤੁਮ ਤੋ ਰਾਖਣ ਹਰ ਦਇਆਲ। ਸੁੰਦਰ ਸੁਗੜ ਬੇਅੰਤ ਪਿਤਾ ਪ੍ਰਭੂ, ਪ੍ਰਭੂ ਕਿਰਪਾਲ ਰਾਓ। ਮਹਾ ਆਨੰਦ ਮੰਗਲ ਰੂਪ ਤੁਮਰੇ, ਬਚਨਿਆਂ ਨੂੰ ਪਰਸਾਲ। ਹਿਰਦੇ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬੰਦਿਓ ਪਾਲ। ਤਨਾਸੀ ਮਹਿਲਾ ਪੰਜਵਾ। ਆਪਣੀ ਉਕਤ ਖਿਲਾਵੈ ਭੋਜਨ, ਆਪਣੀ ਉਕਤ ਖੇਲਾਵੈ। ਸਰਬ ਸੁਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਹਮਰੇ ਪਿਤਾ ਗੋਪਾਲ ਦਿਆਲ, ਜੋ ਰਾਖੇ ਮੈਂ ਤਾਰੀ ਬਾਰਕ। ਤੈਸੇ ਹੀ ਪ੍ਰਪਾਲ ਰਹਾਉ। ਮੀਤ ਸਾਜਨ ਸਰਬ ਗੁਣ ਨਾਇਕ, ਸਦਾ ਸਲਾਮਤ ਦੇਵਾਈ ਤੂਤ।
ਤਤ ਕਤ ਤਤ ਤੁਮ ਹੀ ਮਿਲੈ ਨਾਨਕ ਸੰਤਤ ਸੇਵਾ। ਤਨਾਸਰੀ ਮਹਿਲਾ ਪੰਜਵਾ। ਸੰਤ ਕਿਰਪਾਲ ਦਇਆਲ ਦਮੋਦਰ ਕਾਮ ਕ੍ਰੋਧ ਵਿਖਜਾਰੇ। ਰਾਜ ਮਾਲ ਜੋਬਨ ਤਨ ਜੀਅਰਾ ਇਨ ਉਪਰ ਲੈ ਬਾਰੇ। ਮੰਤਰ ਨਾਮ ਨਾਮ ਹਿਤਕਾਰੇ ਸੂਖ ਸਹਿਜ ਆਨੰਦ ਮੰਗਲ। ਸਾਹਿਤ ਭਵਨ ਪਾਰ ਉਤਾਰੇ ਰਹਾਓ। ਤਨ ਸੁਥਾਨ ਤਨ ਉਹ ਭਵਨਾ ਜਾਮੈ ਸੰਤ ਵਿਸਾਰੇ। ਜਾ ਨਾਨਕ ਕੀ ਸਰਦਾ ਪੂਰੋ ਠਾਕਰ ਭਗਤ ਤੇਰੇ ਨਮਸਕਾਰੇ। ਤਨਾਸੀ ਮਹਿਲਾ ਪੰਜਵਾ। ਛਡਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਏਕ ਨਾਮ ਦਿਓ ਮਨ ਸੰਤਾ ਏਕ ਨਾਮ ਦਿਓ ਮਨ ਮੰਤਾ। ਬਿਨਸ ਨ ਕਤ ਹੂੰ ਜਾਤ ਸਤਿਗੁਰ ਪੂਰੇ ਕੀਨੀ ਦਾਤ। ਹਰ ਹਰ ਨਾਮ ਦਿਓ ਭਗਤਨ ਕੋ ਭਈ ਹਮਾਰੀ ਗਾਤ ਰਹਾਓ। ਅੰਗੀਕਾਰ ਕਿਓ ਪ੍ਰਭ ਆਪਣੇ ਭਗਤਨ ਕੀ ਰਾਖੀ ਪਾਤ। ਨਾਨਕ ਚਰਨ ਗਏ ਪ੍ਰਭ ਆਪਣੇ ਸੁਖ ਪਾਇਓ ਦਿਨ ਰਾਤ। ਤਨਾਸੀ ਮਹਿਲਾ ਪੰਜਵਾ। ਪਰ ਹਰਨਾ ਲੋਭ ਝੂਠ ਨਿੰਦਾ ਵੀ ਕਰਤ ਗੁਜ਼ਾਰੀ। ਮਿਰਗ ਤ੍ਰਿਸ਼ਨਾ ਆਸਨ ਮਿਥਿਆ ਮਿੱਟੀ ਏ। ਟੇਕ ਮਨੇ ਸੁਧਾਰੀ ਸਾਖਤ ਕੀ ਅਵਰਦਾ ਜਾਇ ਬਿਰਥਾਰੀ। ਜੈਸੇ ਕਾਗਦ ਕੇ ਪਾਰ ਮੂਸਾ ਟੂਕ ਗਵਾਵਤ ਕਮ ਨਹੀਂ ਗਵਾਰੀ ਰਾਵ। ਕਰ ਕਿਰਪਾ ਪਰ ਬ੍ਰਹਮ ਸੁਆਮੀ ਇਹ ਬੰਧਨ ਛੁਟਕਾਰੀ। ਬੂੜ ਅੰਧ ਨਾਨਕ ਪ੍ਰਭ ਕਾਢਤ ਸਾਧ ਜਨਾ ਸੰਗਾਰੀ। ਤਨਾਸੀ ਮਹਿਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ। ਸੀਤਲ ਤਨ ਮਨ ਸ਼ਾਤੀ ਰੂਪ ਰਾਗ ਸੁਖ ਤਨ ਜੀ ਕਾ। ਪਾਰ ਬ੍ਰਹਮੋ ਰਹਿ ਜਾਤੀ ਰਸਨਾ ਰਾਮ ਰਸਾਇਣ ਮਾਤੀ। ਰੰਗ ਰੰਗੀ ਰਾਮ ਆਪਣੇ ਕੈ ਚਰਨ ਕਵਲ ਨਿਥਾਤੀ ਰਹਾਓ। ਜਿਸ ਕਾ ਸਾ ਤਿਨ ਹੀ ਰਖ ਲਿਆ ਪੂਰਨ ਪ੍ਰਭ ਕੀ ਭਾਤੀ। ਮੇਰ ਲਿਓ ਆਪੇ ਸੁਖਦਾਤੇ ਨਾਨਕ ਰਾਖੀ ਪਾਤੀ। ਤਨਾਸੀ ਮਹਿਲਾ ਪੰਜਵਾ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰੈ ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਇਓ ਤਤਕਾਲ ਤੁਮਾਰਾ। ਨਿਰਖੋ ਤੁਮਰੀ ਔਰ ਹਰ ਨੀਤ ਮੁਰਾਰ ਸਾਏ ਹੋ ਦਾਸ ਕੋ ਕਰਕੇ ਉਧਰੋ ਵੀ ਤੁਰਾਓ। ਸੁਣੀ ਬੇਨਤੀ ਠਾਕੁਰ ਮੇਰੇ ਖਸਮ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੈ ਸਦਾ ਸਦਾ ਹਰਿ ਜਾਪ। ਤਨਾਸੀ ਮਹਿਲਾ ਪੰਜਵਾ। ਚਤੁਰ ਦਿਸ਼ਾ ਕਿਨੋ ਬਰੇ ਆਪਣਾ। ਸਿਰ ਉਪਰ ਕਰ ਧਾਰਿਓ ਕਿਰਪਾ ਕਟਾਕ ਅਵਰੂਖਨ ਕੀਨੋ। ਦਾਸ ਕਾ ਦੁਖ ਵਿਧਾਰਿਓ ਅਰਜਨ ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਮੇਟੇ ਦਇਆਲ ਪੁਰਖ ਬਖਸ਼ਾਂਦੁ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸਚ ਹੋਵੈ। ਤਨਾਸਰੀ ਮਹਿਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਸ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ ਸਾਥ ਸਾਥ ਤਕ ਪਾਲੇ। ਪ੍ਰਭ ਸੋ ਲਾਗ ਰਹਿਓ ਮੇਰਾ ਚੀਤ ਆਦਿ ਅੰਤ ਪ੍ਰਭ ਸਦਾ ਸਹਾਈ। ਤਨ ਹਮਾਰਾ ਮੀਤ ਰਹਾਓ ਮਨ ਬਿਲਾਸ ਪਾਏ ਸਾਹਿਬ ਕੀਆ। ਚਰਜ ਦੇਖ ਵਡਾਈ ਹਰ ਸਿਮਰ ਸਿਮਰ ਆਨੰਦ ਕਰ। ਨਾਨਕ ਪ੍ਰਭ ਪੂਰਨ ਪੈਜ ਰਖਾਈ। ਤਨਾਸੀ ਮਹਿਲਾ ਪੰਜਵਾ। ਜਿਸ ਕੋ ਬਿਸਰੇ ਪ੍ਰਾਣ ਪਾ ਦਾਤਾ ਸੋਈ ਗਨੁ ਅਭਾਗਾ। ਚਰਨ ਕਮਲ ਜਾ ਕਾ ਮਾਰ ਰਾਗਿਓ ਅਮੈ ਸਰੋਵਰ ਪਾਗਾ। ਤੇਰਾ ਜਾਂ ਰਾਮ ਨਾਮ ਰੰਗ ਜਾਗਾ। ਆਲ ਸੀਜ ਗਿਆ ਸਭ ਤਨ ਤੇ ਪ੍ਰੀਤ ਸੋ ਮਨ ਲਾਗਾ ਰਹਾਉ। ਜੈ ਜੈ ਭੇਖੋ ਤੈ ਨਾਰਾਇਣ ਸਗਲ ਕਟਾ ਮੈਂ ਤਾਗਾ। ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ। ਤਨਾਸੀ ਮਹਿਲਾ ਪੰਜਵਾ। ਜਨ ਕੇ ਪੂਰਨ ਹੋਏ ਕਾਮ ਕਲੀ ਕਾਲ ਮਹਾ ਵਿਖਿਆ। ਮੈਂ ਲੱਜਾ ਰਾਖੀ ਰਾਮ ਰਹਾਉ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ ਜਨ ਪਾਇਓ ਹਰ ਕਾ ਧਾਮ। ਚਰਨ ਕਮਲ ਹਰ ਜਨ ਕੀ ਥਾਤੀ ਕੋਟ ਸੂਖ ਬਿਸਰਾਮ। ਗੋਬਿੰਦ ਮੋਦਰ ਸਿਮਰੋ ਦਿਨ ਰੈਣ ਨਾਨਕ
ਪ੍ਰਭ ਸਤ ਕੁਰਬਾਨ। ਤਨਾਸੀ ਮਹਿਲਾ ਪੰਜਵਾ ਮੰਗੋ ਰਾਮ ਤੇ ਇਕ ਦਾਨ। ਸਗਲ ਮਨੋਰਥ ਪੂਰਨ ਹੋਵੈ ਸਿਮਰੋ ਤੁਮਰਾ ਨਾਮ ਰਾਵ। ਚਰਨ ਤੁਮਾਰੇ ਹਿਰਦੇ ਵਸੈ ਸੰਤਨ ਕਾ ਸੰਗ ਪਾਵੋ। ਸੋਗ ਅਗਨ ਮੈਂ ਮਨ ਨਾ ਵਿਆਪੈ ਆਠ ਪਹਿਰ ਗੁਣ ਗਾਵੋ। ਸਵਸਤ ਬਿਵਸਥਾ ਹਰ ਕੀ ਸੇਵਾ ਮਧ ਅੰਤ ਪ੍ਰਭ ਜਪਣ। ਨਾਨਕ ਰੰਗ ਲਗਾ ਪਰਮੇਸ਼ਰ ਬੋੜ ਜਨਮ ਨਾ ਛਾਪਣ। ਤਨਾਸੀ ਮਹਿਲਾ ਪੰਜਵਾ ਮੰਗੋ ਰਾਮ ਤੇ ਸਭ ਥੋਕ। ਮਨ ਕੋ ਜਾਚਤ ਸ਼ਰਮ ਪਾਈਏ ਪ੍ਰਭ ਕੈ ਸਿਮਰਨ ਮੋਖ ਰਾਵ। ਕੋਖੇ ਮੁੰਜਨ ਸਿਮਤ ਪ੍ਰਾਣਾ ਬੇਦ ਪੁਕਾਰੈ ਕੋਕ। ਕਿਰਪਾ ਸਿੰਧ ਸੇਵ ਸਚ ਪਾਈਐ ਦੋਵੇਂ ਸੁਹੇਲੇ ਲੋਕ। ਆਨ ਚਾਰ ਬਿਹਾਰ ਹੈ ਜੇਤੇ ਬਿਨ ਹਰਿ ਸਿਮਰਨ ਫੋਕ। ਨਾਨਕ ਜਨਮ ਮਰਨ ਪੈ ਕਾਟੇ ਮਿਲ ਸਾਧੂ ਬਿਨ ਸਹਿ ਸੋਕ। ਤਨਾਸੀ ਮਹਿਲਾ ਪੰਜਵਾ ਤ੍ਰਿਸ਼ਨਾ ਬੂਝੇ ਹਰ ਕੇ ਨਾਮ। ਮਾ ਸੰਤੋਖ ਹੋਵੇ ਗੁਰ ਬਚਨੀ ਪ੍ਰਭ ਸੋ ਲਾਗੇ ਪੂਰਨ ਧਿਆਨ ਰਹਾਉ। ਮਹਾ ਕ੍ਰੋਧ ਬੁਝੇ ਮਾਇਆ ਕੀ ਕਰ ਕਿਰਪਾ ਮੇਰੇ ਦੀਨ ਦਿਆਲ। ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਰ। ਸਰ ਮਨੋਰਥ ਰਾਜ ਸੁਖ ਰਸ ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਤੁਰ ਕਰਤੇ ਨਾਨਕ ਜਨ ਕੇ ਪੂਰਨ ਕਾਮ। ਤਨਾਸੀ ਮਹਿਲਾ ਪੰਜਵਾ ਜਨ ਕੀ ਕੀਨੀ ਪਾਰ ਬ੍ਰਹਮਸਾਰ। ਨਿੰਦਕ ਟਿਕਨ ਨ ਪਾਵਨ ਮੂਲੇ ਉੜ ਗਏ ਬੇਕਾਰ ਰਹਾਉ। ਜੈ ਜੈ ਦੇਖੋ ਤੈ ਤੈ ਸੁਆਮੀ ਕੋਇ ਨ ਪਹੁੰਚਨ ਹਾਰ। ਜੋ ਜੋ ਕਰੇ ਅਵਗਿਆ ਜਨ ਕੀ ਹੋਏ ਗਿਆ ਤਤ ਸਾਰ। ਕਰਨ ਹਾਰ ਰਖਵਾਲਾ ਹੋਆ ਜਾਂ ਕਾਂਤ ਨ ਪਾਰਾ ਵਾਰ। ਨਾਨਕ ਦਾਸ ਰਖੇ ਪ੍ਰਭ ਆਪਣੇ ਨਿੰਦਕ ਕਾਢੇ ਮਾਰ। ਤਨਾਸੀ ਮਹਿਲਾ ਪੰਜਵਾ ਕਰਨਾਵਾ ਪੜਤਾਲ ਏਕੋ ਓੰਕਾਰ। ਸਤਿਗੁਰ ਪ੍ਰਸਾਦ ਹਰ ਚਰਨ ਸਰਣ ਗੋਬਿੰਦ ਦੁਖ ਭੰਜਨਾ। ਦਾਸ ਆਪਣੇ ਕੋ ਨਾਮ ਦੇਵ ਦਿਸ ਪ੍ਰਭ ਤਾਰੋ। ਕਿਰਪਾ ਕਰ ਤਾਰੋ ਪੁਜਾਗੈ ਕੂਪ ਤੇ ਕਾਢ ਲੇਵੂ ਰਹਾਉ। ਕਾਮ ਕ੍ਰੋਧ ਕਰ ਅੰਧ ਮਾਇਆ ਕੇ ਬੰਧ। ਅਨਕ ਦੋਖਾ ਤਨ ਸਾਧ ਪੂਰੇ ਪ੍ਰਭ ਬਿਨਾ ਆਣ ਨਾ ਰਾਖਣ ਹਾਰਾ। ਨਾਮ ਸਿਮਰਾਵੋ ਸਰਨ ਸੂਰੇ ਪਤਿਤ ਉਧਾਰਣਾ। ਜੀ ਜੰਤ ਤਾਰਣਾ ਬੇਦ ਉਚਾਰ ਨਹੀਂ ਅੰਤ ਪਾਇਓ। ਗੁਣੈ ਸੁਖ ਸਾਗਰਾ ਬ੍ਰਹਮ ਰਤਨਾਗਰਾ। ਭਗਤ ਵਤਸਲ ਨਾਨਕ ਗਾਇਓ। ਤਨਾਸੀ ਮਹਿਲਾ ਪੰਜਵਾ ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਣੋ। ਨਾਮ ਗੋਬਿੰਦ ਕਾ ਸਦਾ ਲੀਜੈ। ਮਿਟੇ ਕਮਾਣੇ ਪਾਪ ਚਰਾਣੇ। ਸਾਧ ਸੰਗਤ ਮਿਲ ਮੁਆ ਜੀਜੈ ਰਾਉ। ਰਾਜੋਬਨ ਬਿਸਰਤ ਧਰ ਮਾਇਆ ਮਹਾ ਦੁਖ ਏ ਮਹਾਤ ਕਹੈ। ਆਸ ਪਿਆਸ ਰਮਣ ਹਰ ਕੀਰਤਨ ਇਹ ਪਦਾਰਥ ਭਾਗਵੰਤ ਲੈ। ਸਰਨ ਸਮਰਾਤਿਆ ਕਥਿ ਗੋਚਰਾ। ਸਰਨ ਸਮਰਾਤਿਆ ਕਥਿ ਗੋਚਰਾ। ਪਤ ਉਦਾਹਰਨ ਨਾਮ ਤੇਰਾ। ਅੰਤਰ ਜਾਮੀ ਨਾਨਕ ਕੇ ਸੁਆਮੀ। ਸਰਬਤ ਪੂਰਨ ਠਾਕੁਰ ਮੇਰਾ। ਤਨਾਸੀ ਘਰ 12ਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰ ਬੰਦਨਾ ਗੁਣ ਗਾਵਹੁ ਗੋਪਾਲ ਰਾਈ ਰਹਾਉ। ਵੱਡਾ ਭਾਗ ਭੇਟੇ ਗੁਰ ਦੇਵਾ। ਕੂਟ ਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ। ਸੂਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ। ਨਿਰਭਉ ਨਾਮ ਜਪਹੁ ਹਰ ਰੰਗੇ। ਪਰ ਧਨ ਦੁਖ ਕਿਛ ਪਾਪ ਨਾ ਫੇੜੇ। ਜਮ ਜੰਦਾਰ ਨਾ ਆਵੈ ਨੇੜੇ।
ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਤਨਾਸਰੀ ਮਹੱਲਾ ਪੰਜਵਾ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨਾ ਹਰ ਜੀਵਨਾ ਜੀਵਨ ਹਰ ਜਪ, ਸਾਧ ਸੰਗ ਰਹਾਉ। ਅਨਕ ਪ੍ਰਕਾਰੀ ਬਸਤਰ ਉਡਾਏ, ਅਨਦਨ ਕੀਰਤਨ ਹਰ ਗੁਣ ਗਾਏ। ਹਸਤੀ ਰਥ ਅਸ ਅਸਵਾਰੀ, ਹਰ ਕਾ ਮਾਰਗ ਹਿਰਦੈ ਨਿਹਾਰੀ। ਮਨ ਤਨ ਅੰਤਰ ਚਰਨ ਧਿਆਇਆ, ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਧਨਾਸਰੀ ਮਹੱਲਾ ਪੰਜਵਾ। ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ ਰਹਾਉ। ਕੋਈ ਹੋਆ ਕਰਮ ਰਤ ਕੋਈ ਤੀਰਥ ਨਾਇਆ, ਦਾਸੀ ਹਰ ਕਾ ਨਾਮ ਧਿਆਇਆ। ਬੰਧਨ ਕਾਟਨ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ। ਧਨਾਸਰੀ ਮਹੱਲਾ ਪੰਜਵਾ। ਕਿਤੈ ਪ੍ਰਕਾਰ ਨਾ ਟੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ ਰਹਾਉ। ਜੀ ਪ੍ਰਾਨ ਮਨ ਧਨ ਤੇ ਪਿਆਰਾ, ਹਉਮੈ ਬੰਧ ਹਰ ਦੇਵਨ ਹਾਰਾ। ਚਰਨ ਕਮਲ ਸਿਓ ਲਾਗੋ ਨੇਹ, ਨਾਨਕ ਕੀ ਬੇਨੰਤੀ ਏਹ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹੱਲਾ ਨਾਵਾਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪੈ। ਤੋਹੀ ਸੰਗ ਸਮਾਈ ਰਹਾਉ। ਪੋਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਇਹ ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਬਾਹਰ ਭੀਤਰ ਏਕੋ ਜਾਨਹਾ, ਇਹੋ ਗੁਣ ਗਿਆਨ ਬਤਾਈ। ਬਾਹਰ ਭੀਤਰ ਏਕੋ ਜਾਨਹਾ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭ੍ਰਮ ਕੀ ਕਾਈ। ਧਨਾਸਰੀ ਮਹੱਲਾ ਨਾਵਾਂ। ਸਾਧੋ ਇਹੋ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ। ਮਾਇਆ ਹਾਥ ਬਿਕਾਨਾ ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋ ਬਨ ਧਨ ਪ੍ਰਭ ਤਾ ਕੈ, ਮਦ ਮੈਂ ਅਹਨਸ ਰਹੇ ਦੀਵਾਨਾ। ਦੀਨ ਦਇਆਲ ਸਦਾ ਦੁਖ ਭੰਜਨ, ਤਾਸੁ ਮਨ ਨਾਲ ਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਧਨਾਸਰੀ ਮਹੱਲਾ ਨਾਵਾਂ। ਤਿਹ ਜੋਗੀ ਕੋ ਜੁਗਤ ਨ ਜਾਨਾ, ਲੋਭ ਮੋਹ ਮਾਇਆ ਮਮਤਾ ਫੁਨ। ਜਿਹ ਘਟ ਮਹੇ ਪਛਾਨੋ ਰਹਾਉ। ਪਰ ਨਿੰਦਾ ਉਸਤਤ ਨਹਿ ਜਾਕੈ, ਕੰਚਨ ਲੋਹ ਸਮਾਨੋ। ਹਰਖ ਸੋਗ ਦੇ ਰਹਿ ਅਤੀਤਾ, ਜੋਗੀ ਤਾਹੇ ਬਖਾਨੋ। ਚੰਚਲ ਮਨ ਦਹਿ ਦਿਸ ਕੋ ਧਾਵਤ, ਅਚਲ ਜਾਹੇ ਠਹਿਰਾਨੋ। ਕਹੋ ਨਾਨਕ ਇਹ ਬਿਦ ਕੋ ਜੋ ਨਰ, ਮੁਕਤ ਤਾਹੇ ਤੁਮ ਮਾਨੋ। ਧਨਾਸਰੀ ਮਹੱਲਾ ਨਾਵਾਂ। ਅਬ ਮੈਂ ਕੌਣ ਉਪਾਉ ਕਰਾਉ, ਜਿਹ ਬਿਦ ਮਨ ਕੋ ਸੰਸਾ ਚੂਕੈ। ਭਉ ਨਿਦ ਪਾਰ ਪਰਾਉ ਰਹਾਉ। ਜਨਮ ਪਾਏ ਕਛ ਭਲੋ ਨ ਕੀਨੋ, ਤਾਂ ਤੇ ਅਧਿਕ ਡਰਾਉ। ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਜਹ ਜੀ ਸੋਚ ਧਰਾਉ। ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਪਸ ਜਿਉ ਉਦਰ ਭਰਾਉ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿ ਤੇ ਤਰਾਉ। ਧਨਾਸਰੀ ਮਹੱਲਾ ਪਹਿਲਾ। ਘਰ ਦੂਜਾ ਅਸ਼ਟਪਦੀਆ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ। ਹਰ ਰਸ ਚੋਗ ਚੁਗਹਿ ਪ੍ਰਭ ਭਾਵੈ, ਸਰਵਰ ਮਹਿ ਹੰਸ ਪ੍ਰਾਨ ਪਦ ਪਾਵੈ।
ਕਿਆ ਬਗ ਬਪੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨਾ ਜਾਏ। ਰਹਾਉ ਰਖ ਰਖ ਚਰਨ ਧਰੇ ਵਿਚਾਰੀ, ਦੁਬਦਾ ਛੋੜ ਭੈ ਨਿਰੰਕਾਰੀ। ਮੁਕਤ ਪਦਾਰਥ ਹਰ ਰਸ ਚਾਖੀ, ਆਵਣ ਜਾਣ ਰਹੇ ਗੁਰ ਰਾਖੀ। ਸਰਵਰ ਹੰਸਾਂ ਛੋੜ ਨ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਸਰਵਰ ਮਹਿ ਹੰਸ ਹੰਸ ਮਹਿ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਸੁਨ ਮੰਡਲ ਇਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋਊ ਕੈਸੇ। ਤ੍ਰੇ ਭਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੇ ਸਰਣਾਈ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਜ ਵਿਚਾਰੀ। ਭਗਤ ਵਛਲ ਪੈ ਕਾਟਨ ਹਾਰੇ, ਹਉਮੈ ਮਾਰ ਮਿਲੇ ਪਗ ਧਾਰੇ। ਅਨੇਕ ਜਤਨ ਕਰ ਕਾਲ ਸੰਤਾਏ, ਮਰਨ ਲਖਾਏ ਮੰਡਲ ਮਹਿ ਆਏ। ਜਨਮ ਪਦਾਰਥ ਦੁਬਦਾ ਖੋਵੈ, ਆਪ ਨਾ ਚੀਨਸ ਭ੍ਰਮ ਭ੍ਰਮ ਰੋਵੈ। ਕਹਿਤੋ ਪੜਤੋ ਸੁਣਤੋ ਏਕ, ਧੀਰਜ ਧਰਮ ਧਰਣੀ ਧਰ ਟੇਕ। ਜਤ ਸਤ ਸੰਜਮ ਹਿਰਦੈ ਸਮਾਏ, ਚੌਥੇ ਪਦ ਕੋ ਜੇ ਮਨ ਪਤੀ ਆਏ। ਸਾਚੇ ਨਿਰਮਲ ਮੈਲ ਨ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਸੂਰਤ ਮੂਰਤ ਆਦ ਅਨੂਪ, ਨਾਨਕ ਜਾਚੈ ਸਾਚ ਸਰੂਪ। ਧਨਾਸਰੀ ਮਹੱਲਾ ਪਹਿਲਾ। ਸਹਜ ਮਿਲੈ ਮਿਲਿਆ ਪ੍ਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਠਾਕੁਰ ਮਹਿ ਦਾਸੂ ਦਾਸ ਮਹਿ ਸੋਏ, ਜਹ ਦੇਖਾ ਤਹ ਅਵਰ ਨਾ ਕੋਏ। ਗੁਰਮੁਖ ਭਗਤ ਸਹਿਜ ਘਰ ਪਾਈਐ, ਬਿਨ ਗੁਰ ਭੇਟੇ ਮਰ ਆਈਐ ਜਾਈਐ। ਰਹਾਉ ਸੋ ਗੁਰ ਕਰੋ ਜੇ ਸਾਚ ਦਰੜਾਵੈ, ਅਕਥ ਕਥਾਵੈ ਸ਼ਬਦ ਮਿਲਾਵੈ। ਹਰ ਕੇ ਲੋਗ ਅਵਰ ਨਹੀਂ ਕਰੈ, ਸਾਚੋ ਠਾਕੁਰੂ ਸਾਚ ਪਿਆਰਾ। ਤਨ ਮਹਿ ਮਨੁਆ ਮਨ ਮਹਿ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਸੇਵਕ ਪ੍ਰਭ ਕੈ ਲਾਗੈ ਪਾਈ, ਸਤਿਗੁਰ ਪੂਰਾ ਮਿਲੈ ਮਿਲਾਈ। ਆਪ ਦਿਖਾਵੈ ਆਪੇ ਦੇਖੈ, ਹਠ ਨਾ ਭਤੀਜੈ ਨਾ ਬਹੁ ਭੇਖੈ। ਘੜ ਭਾਂਡੇ ਜਨ ਅੰਮ੍ਰਿਤ ਪਾਇਆ, ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ। ਪੜ ਪੜ ਭੂਲਹਿ ਜੋਟਾ ਖਾਹੀ, ਬਹੁਤ ਸਿਆਣ ਪਿਆਵਹਿ ਜਾਹੀ। ਨਾਮ ਜਪੈ ਭਉ ਭੋਜਨ ਖਾਈ, ਗੁਰਮੁਖ ਸੇਵਕ ਰਹੇ ਸਮਾਏ। ਪੂਜ ਸਿਲਾ ਤੀਰਥ ਬਨਵਾਸਾ, ਭਰਮਤ ਡੋਲਤ ਭੈ ਉਦਾਸਾ। ਮਨ ਮੈਲੈ ਸੂਚਾ ਕਿਉ ਹੋਏ, ਸਾਚ ਮਿਲੈ ਪਾਵੈ ਪਦ ਸੋਏ। ਆਚਾਰਾ ਵਿਚਾਰ ਸਰੀਰ, ਆਦ ਜੁਗਾਦ ਸਹਿਜ ਮਨ ਧੀਰ। ਪਲ ਪੰਕਜ ਮਹਿ ਕੋਟ ਉਧਾਰੀ, ਕਰ ਕਿਰਪਾ ਗੁਰ ਮੇਲ ਪਿਆਰੀ। ਕਿਸ ਆਗੈ ਪ੍ਰਭ ਤੁਧ ਸਾਲਾਹੀ, ਤੁਧ ਬਿਨ ਦੂਜਾ ਮੈਂ ਕੋ ਨਾਹੀ। ਜੋ ਤੁਧ ਭਾਵੈ ਤਿਉ ਰਾਖ ਰਜਾਈ, ਨਾਨਕ ਸਹਿਜ ਭਏ ਗੁਣ ਗਾਈ। ਧਨਾਸਰੀ ਮਹੱਲਾ ਪੰਜਵਾ। ਘਰ ਛੇਵਾਂ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੋ ਜੋ ਜੂਨੀ ਆਇਓ ਤਿਹ ਤਿਹ ਉਰਝਾਇਓ, ਮਾਨਸ ਜਨਮ ਸੰਜੋਗ ਪਾਇਆ। ਤਾਕੀ ਹੈ ਓਟ ਸਾਧ ਰਾਖੋ ਦੇ ਕਰ ਹਾਥ, ਕਰ ਕਿਰਪਾ ਮਿਲਹੁ ਹਰ ਰਾਇਆ। ਅਨਕ ਜਤਨ ਭ੍ਰਮ ਥਿਤ ਨਹੀਂ ਪਾਈ, ਕਰੋ ਸੇਵਾ ਗੁਰ ਲਾਗੋ ਚਰਨ। ਗੋਬਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ। ਰਹਾਉ ਅਨਕ ਉਪਾਵ ਕਰੋ, ਮਾਇਆ ਕੋ ਬਚਤ ਧਰੋ। ਮੇਰੀ ਮੇਰੀ ਕਰਤ ਸਦ ਹੀ ਵਹਾਵੈ, ਕੋਈ ਐਸੋ ਰੇ ਭੇਟੈ ਸੰਤ। ਮੇਰੀ ਲਾਹੈ ਸਗਲ ਚਿੰਤ, ਠਾਕੁਰ ਸਿਉ ਮੇਰਾ ਰੰਗ ਲਾਵੈ। ਪੜੇ ਰੇ ਸਗਲ ਬੇਦ, ਨਹਿ ਚੁਕੈ ਮਨ ਭੇਦ। ਇਕ ਖਿਨ ਨਾ ਧੀਰਹਿ ਮੇਰੇ ਘਰ ਕੇ ਪੰਚਾ। ਕੋਈ ਐਸੋ ਰੇ ਭਗਤ, ਜੋ ਮਾਇਆ ਤੇ ਰਹਿਤ। ਇਕ ਅੰਮ੍ਰਿਤ ਨਾਮ ਮੇਰਾ ਹਿਰਦੈ ਸਿੰਚਾ। ਜੇ ਤੇਰੇ ਤੀਰਥ ਨਾਏ, ਅਹੰ ਬੁੱਧ ਮੈਲ ਲਾਏ। ਘਰ ਕੋ ਠਾਕੁਰ ਇਕ ਤਿਲ ਨਾ ਮਾਨੈ। ਕਦ ਪਾਵੋ ਸਾਧ ਸੰਗ, ਹਰ ਹਰ ਸਦਾ ਆਨੰਦ। ਗਿਆਨ ਅੰਜਨ ਮੇਰਾ ਮਨ ਅਸਨਾਨੈ। ਸਗਲ ਅਸਰਮ ਕੀਨੇ, ਮਨੁਆ ਨਹਿ ਪਤੀਨੇ। ਵਿਵੇਕਹੀਨ ਦੇਹੀ ਧੋਏ,
ਕੋਈ ਪਾਈਐ ਰੇ ਪੁਰਖ ਵਿਦਾਤਾ, ਪਾਰ ਬ੍ਰਹਮ ਕੈ ਰੰਗ ਰਾਤਾ। ਮੇਰੇ ਮਨ ਕੀ ਦੁਰਮਤ ਮਲ ਖੋਏ, ਕਰਮ ਧਰਮ ਜੁਗਤਾ, ਨਿਮਖ ਨਾ ਹੇਤ ਕਰਤਾ। ਗਰਭ ਗਰਭ ਪੜੈ ਕਹੀ ਨਾ ਲੇਖੈ, ਜਿਸ ਭੇਟੀਐ ਸਫਲ ਮੂਰਤ, ਕਰੈ ਸਦਾ ਕੀਰਤ। ਗੁਰ ਪ੍ਰਸਾਦ ਕੋ ਨੇਤਰੋਂ ਪੇਖੈ, ਮਨ ਹਠ ਜੋ ਕਮਾਵੈ, ਤਿਲ ਨਾ ਲੇਖੈ ਪਾਵੈ। ਬਗਲ ਜਿਉ ਧਿਆਨ ਲਾਵੈ, ਮਾਇਆ ਰੇ ਧਾਰੀ। ਕੋਈ ਐਸੋ ਰੇ ਸੁਖ ਹੈ ਦਾਈ, ਪ੍ਰਭ ਕੀ ਕਥਾ ਸੁਨਾਈ। ਤਿਸ ਭੇਟੇ ਗਤ ਹੋਏ ਹਮਾਰੀ, ਸੋ ਪ੍ਰਸੰਨ ਗੋਪਾਲ ਰਾਏ। ਕਾਟੈ ਰੇ ਬੰਧਨ ਮਾਏ, ਗੁਰ ਕੈ ਸ਼ਬਦ ਮੇਰਾ ਮਨ ਰਾਤਾ। ਸਦਾ ਸਦਾ ਆਨੰਦ ਭੇਟਿਓ ਨਿਰਭੈ ਗੋਬਿੰਦ। ਸੁਖ ਨਾਨਕ ਲਾਦੇ ਹਰ ਚਰਨ ਪਰਾਤਾ। ਸਫਲ ਸਫਲ ਭਈ ਸਫਲ ਜਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਰਹਾਉ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ। ਹੋ ਨਾਮ ਹਰ ਕਾ ਸਦਾ ਜਾਚੋ, ਦੇਹੋ ਪ੍ਰਭ ਤਰਣੀ ਤਰਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸਚ ਬਿਨਾ। ਗੁਰਬਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਸਾਚ ਨਾ ਲਾਗੇ ਮੈਲ ਕਿਆ ਮਲ ਧੋਈਐ, ਗੁਣ ਹੈ ਹਾਰ ਪਰੋਏ ਕਿਸ ਕੋ ਰੋਈਐ। ਵਿਚਾਰ ਮਾਰੈ ਤਰੇ ਤਾਰੈ, ਉਲਟ ਜੂਨ ਨਾ ਆਵੇ। ਆਪ ਪਾਰਸ ਪਰਮ ਧਿਆਨੀ, ਸਾਚ ਸਾਚੇ ਭਾਵੇ। ਆਨੰਦ ਆਨੰਦਨ ਹਰਿ ਸਾਚਾ, ਦੁਖ ਕਿਲ ਬਿਖ ਪਰ ਹਰੇ। ਸਚ ਨਾਮ ਪਾਇਆ ਗੁਰ ਦਿਖਾਇਆ, ਮੈਲ ਨਾਹੀ ਸਚ ਮਨੈ। ਸੰਗਤ ਮੀਤ ਮਿਲਾਪ ਪੂਰਾ ਨਾਵਣੋ, ਗਾਵੇ ਗਾਵਨਹਾਰ ਸ਼ਬਦ ਸੁਹਾਵਣੋ। ਸਲਾਹੇ ਸਾਚੇ ਮਨ ਸਤਿਗੁਰ, ਪੁੰਨ ਦਾਨ ਦਇਆ ਮਤੇ। ਫਿਰ ਸੰਗ ਭਾਵੈ ਸਹਿਜ ਨਾਵੈ, ਬੇਣੀ ਤਾ ਸੰਗਮ ਸਤ ਸਤੇ। ਅਰਾਧ ਏਕ ਓੰਕਾਰ ਸਾਚਾ, ਨਿਤ ਦੇ ਚੜੇ ਸਵਾਇਆ। ਗਤ ਸੰਗ ਮੀਤਾ ਸਤ ਸੰਤ ਸੰਗਤ, ਕਰ ਨਦਰ ਮੇਲ ਮਿਲਾਇਆ। ਕਹਿਣ ਕਹੇ ਸਭ ਕੋਏ ਕੇਵੜ ਆਖੀਐ, ਹਾਂ ਮੂਰਖ ਨੀਚ ਅਜਾਣ ਸਮਝਾ ਸਾਖੀਐ। ਸਚ ਗੁਰ ਕੀ ਸਾਖੀ ਅੰਮ੍ਰਿਤ ਪਾਖੀ, ਤਿਤ ਮਨ ਮਾਨਿਆ ਮੇਰਾ। ਕੂਚ ਕਰੈ ਆਵੈ ਬਿਖਲਾ ਦੇ, ਸ਼ਬਦ ਸਚੈ ਗੁਰ ਮੇਰਾ। ਆਖਣ ਤੋਟ ਨਾ ਭਗਤ ਭੰਡਾਰੀ, ਭਰਪੁਰ ਰਹਿਆ ਸੋਈ। ਨਾਨਕ ਸਾਚ ਕਹੇ ਬੇਨੰਤੀ, ਮਨ ਮਾਂਜੈ ਸਚ ਸੋਈ। ਤਨਾ ਸ੍ਰੀ ਮਹੱਲਾ ਪਹਿਲਾ। ਜੀਵਾ ਤੇਰੇ ਨਾਏ ਮਨ ਆਨੰਦ ਹੈ ਜੀਓ, ਸਾਚੋ ਸਾਚਾ ਨਾਉ ਗੁਣ ਗੋਬਿੰਦ ਹੈ ਜੀਓ। ਗੁਰ ਗਿਆਨ ਅਪਾਰਾ ਸਿਰਜਣਹਾਰਾ, ਜਿਨ ਸਿਰਜੀ ਤਿਨ ਗੋਈ। ਪਰਵਾਣਾ ਆਇਆ ਹੁਕਮ ਪਠਾਇਆ, ਫੇਰ ਨ ਸਕੇ ਕੋਈ। ਆਪੇ ਕਰ ਵੇਖੈ ਸਿਰ ਸਿਰ ਲੇਖੈ, ਆਪੇ ਸੁਰਤ ਬੁਝਾਈ। ਨਾਨਕ ਸਾਹਿਬ ਅਗਮ ਗੋਚਰ, ਜੀਵਾ ਸੱਚੀ ਨਾਈ। ਤੁਮ ਸਰਵਰ ਨ ਕੋਏ, ਆਇਆ ਜਾਇ ਸੀ ਜੀਓ। ਹੁਕਮੀ ਹੋਏ ਨਿਬੇੜ, ਪਰਮ ਚੁਕਾਏ ਸੀ ਜੀਓ। ਗੁਰ ਪਰਮ ਚੁਕਾਏ ਕਤ ਕਹਾਏ, ਸਚ ਮੈਂ ਸਾਚ ਸਮਾਣਾ। ਆਪ ਪਾਏ ਆਪ ਸਮਾਏ, ਹੁਕਮੀ ਹੁਕਮ ਪਛਾਣਾ। ਸੱਚੀ ਵਡਿਆਈ ਗੁਰ ਤੇ ਪਾਈ, ਤੂੰ ਮਨ ਅੰਤ ਸਖਾਈ। ਨਾਨਕ ਸਾਹਿਬ ਅਵਰ ਨਾ ਦੂਜਾ, ਨਾਮ ਤੇਰਾ ਵਡਿਆਈ। ਤੂੰ ਸੱਚਾ ਸਿਰਜਣਹਾਰ, ਅਲਕ ਸਿਰੰਦਿਆ ਜੀਓ।
ਇਕ ਸਾਹਿਬ ਦੋਏ ਰਾਹਾ ਬਾਦ ਬੰਧਿਆ ਜੀਓ। ਦੋਏ ਰਾਹ ਚਲਾਏ ਹੁਕਮ ਸਵਾਏ ਜਨਮ ਮੁਆ ਸੰਸਾਰਾ। ਨਾ ਬਿਨਾ ਨਾਹੀ ਕੋ ਬੇਲੀ ਬਿਖ ਲਾਦੀ ਸਿਰ ਭਾਰਾ। ਹੁਕਮੀ ਆਇਆ ਹੁਕਮ ਨ ਬੂਝੈ ਹੁਕਮ ਸਵਾਰਨ ਹਾਰਾ। ਨਾਨਕ ਸਾਹਿਬ ਸ਼ਬਦ ਸੰਜਾਪੈ ਸਾਚਾ ਸਿਰਜਣਹਾਰਾ। ਭਗਤ ਸੋਹੇ ਦਰਬਾਰ ਸ਼ਬਦ ਸੁਹਾਇਆ ਜੀਓ। ਬੋਲ ਹੈ ਅੰਮ੍ਰਿਤ ਬਾਣ ਰਸਨ ਰਸਾਇਆ ਜੀਓ। ਰਸਨ ਰਸਾਏ ਨਾਮ ਤਿਸਾਏ ਗੁਰ ਕੇ ਸ਼ਬਦ ਵਿਕਾਣੇ। ਪਾਰਸ ਪਰਸੀਐ ਪਾਰਸ ਹੋਏ ਜਾ ਤੇਰੇ ਮਨ ਭਾਣੇ। ਅਮਰਾ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ। ਨਾਨਕ ਭਗਤ ਸੋਹਨ ਦਰ ਸਾਚੇ ਸਾਚੇ ਕੇ ਵਾਪਾਰੀ। ਭੂਖ ਪਿਆਸੋ ਆਥ ਕਿਉ ਦਰ ਜਾਏ ਸਾਜੀਓ। ਸਤਿਗੁਰ ਪੁੱਛੋ ਜਾਏ ਨਾਮ ਤੇ ਆਏ ਸਾਜੀਓ। ਸਚ ਨਾਮ ਤੇ ਆਈ ਸਾਚ ਚਵਾਈ ਗੁਰਮੁਖ ਸਾਚ ਪਛਾਣਾ। ਦੀਨਾਨਾਥ ਦਿਆਲ ਨਿਰੰਜਨ ਅੰਦਰ ਨਾਮ ਬਖਾਣਾ। ਕਰਨੀ ਕਾਰ ਤੁਰੋ ਫਰਮਾਈ ਆਪ ਮੂਆ ਮਨ ਮਾਰੀ। ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨਾ ਨਾਮ ਨਿਵਾਰੀ। ਤਨਾਸਰੀ ਛੰਤ ਮਹੱਲਾ ਪਹਿਲਾ। ਫਿਰ ਸੰਗ ਮੁਠੜੀਏ ਖਬਰ ਨਾ ਪਾਈਆ ਜੀਓ। ਮਸਤਕ ਲਿਖਿਆ ਲੇਖ ਪੁਰਬ ਕਮਾਇਆ ਜੀਓ। ਲੇਖ ਨਾ ਮਿਟਈ ਪੁਰਬ ਕਮਾਇਆ। ਕਿਆ ਜਾਣਾ ਕਿਆ ਹੋਸੀ ਗੁਣੀ ਅਚਾਰ ਨਹੀਂ ਰੰਗ ਰਾਤੀ। ਅਵਗਣ ਬਹਿ ਬਹਿ ਰੋਸੀ। ਤਨ ਜੋਬਨ ਆਖ ਕੀ ਛਾਇਆ ਬਿਰਧ ਪਏ ਦਿਨ ਪੁੰਨਿਆ। ਨਾਨਕ ਨਾ ਬਿਨਾ ਦੋਹਾ ਗਣ ਛੂਟੀ ਝੂਠ ਵਿਛੁੰਨਿਆ। ਬੁੱਢੀ ਕਰ ਕਾਲਿਓ ਗੁਰ ਕੇ ਪਾਏ ਚੱਲੋ। ਸਾਚਾ ਨਾਮ ਤੇ ਆਏ ਪਾਵੈ ਸੁਖ ਮਹਲੋ। ਹਰ ਨਾਮ ਤੇ ਆਏ ਤਾਂ ਸੁਖਾ ਪਾਏ ਪੀੜੇ ਦਿਨ ਚਾਰੇ। ਨਿਜ ਘਰ ਜਾਏ ਬਹਿ ਸਚ ਪਾਏ ਅਨ ਦਿਨ ਨਾਲ ਪਿਆਰੇ। ਬਿਨ ਭਗਤੀ ਕਰ ਵਾਸ ਨਾ ਹੋਵੀ ਸੁਣਿਓ ਲੋਕ ਸਮਾਏ। ਨਾਨਕ ਸਰਸੀ ਤਾਂ ਪਿਰ ਪਾਏ ਰਾਤੀ ਸਾਚੇ ਨਾਏ। ਫਿਰ ਤਨ ਭਾਵੈ ਤਾਂ ਪਿਰ ਭਾਵੈ ਨਾਰੀ ਜੀਓ। ਰੰਗ ਪ੍ਰੀਤਮ ਰਾਤੀ ਗੁਰ ਕੈ ਸ਼ਬਦ ਵਿਚਾਰੀ ਜੀਓ। ਗੁਰ ਸ਼ਬਦ ਵਿਚਾਰੀ ਨਾ ਪਿਆਰੀ ਨਿਵ ਨਿਵ ਭਗਤ ਕਰੇਈ। ਮਾਇਆ ਮੋਹ ਜਲਾਏ ਪ੍ਰੀਤਮ ਰਸ ਮੈਂ ਰੰਗ ਕਰੇਈ। ਪ੍ਰਭ ਸਾਚੇ ਛੇਤੀ ਰੰਗ ਰੰਗੇਤੀ ਲਾਲ ਪਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਣ ਫਿਰ ਸਿਉ ਪ੍ਰੀਤ ਪਿਆਰੀ। ਫਿਰ ਕਰ ਸੋਹੈ ਨਾਰ ਜੇ ਫਿਰ ਪਾਵੇ ਜੀਓ। ਝੂਠੇ ਵਹਿਣ ਚਵੇ ਕਾਮ ਨ ਆਵੇ ਜੀਓ। ਝੂਠ ਅਲਾਵੇ ਕਾਮ ਨ ਆਵੈ ਨਾ ਫਿਰ ਦੇਖੈ ਨੈਣੀ। ਅਵਗੁਣਿਆਰੀ ਕੰਤ ਵਿਸਾਰੀ ਛੋਟੀ ਵਿਦਣ ਰਹਿਣੀ। ਗੁਰ ਸ਼ਬਦ ਨ ਮਾਨੈ ਫਾਹੀ ਫਾਥੀ ਸਾ ਧਨ ਮਹਿਲ ਨ ਪਾਏ। ਨਾਨਕ ਆਪੇ ਆਪ ਪਛਾਣੈ ਗੁਰਮੁਖ ਸਹਿ ਸਮਾਏ। ਧਨ ਸੁਹਾਗਣ ਨਾਰ ਜਿਨ ਪਿਰ ਜਾਣਿਆ ਜੀਓ। ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਓ। ਹਰ ਭਗਤ ਸੁਹਾਵੀ ਸਾਚੇ ਭਾਵੀ ਪਾਏ ਭਗਤ ਪ੍ਰਭ ਰਾਤੀ। ਫਿਰ ਰਲਿਆਲਾ ਜੋਬਨ ਬਾਲਾ ਤਿਸ ਰਾਵੇ ਰੰਗ ਰਾਤੀ। ਗੁਰ ਸ਼ਬਦ ਵਿਗਾਸੀ ਸਹੁਰਾ ਵਾਸੀ ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ ਫਿਰ ਕਰ ਸੋ ਹੈ ਨਾਰੀ। ਸ੍ਰੀ ਸੰਤ ਮਹੱਲਾ ਚੌਥਾ। ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਜੀਉ ਕਿਰਪਾ ਕਰੀ ਤਾਂ ਨਾਮ ਧਿਆਈਐ ਜੀਉ। ਸਤਿਗੁਰ ਮਿਲੀ ਸੁਭਾਈ ਸਹਿਜ ਗੁਣ ਗਾਈਐ ਜੀਉ।
ਗੁਣ ਗਾਏ ਬਿਕਸੇ ਸਦਾ ਆਂਦਿਨ, ਜਾਂ ਆਪ ਸਾਚੀ ਭਾਵੀ। ਅਹੰਕਾਰ ਹਉ ਮੈਂ ਤਜੀ ਮਾਇਆ, ਸਹਿਜ ਨਾਮ ਸਮਾਵੀ। ਆਪ ਕਰਤਾ ਕਰੇ ਸੋਈ, ਆਪ ਦੇ ਨਾ ਦੇ ਤਾਂ ਪਾਈਐ। ਹਰ ਜੀਉ ਕਿਰਪਾ ਕਰੀ ਤਾਂ ਨਾਮ ਧਿਆਈਐ ਜੀਉ। ਅੰਦਰ ਸਾਚਾ ਨੇਹੋ ਪੂਰੀ, ਸਤਿਗੁਰੈ ਜੀਉ। ਹਉ ਤਿਸ ਸੇਵੀ ਦਿਨ ਰਾਤ, ਮੈਂ ਕਦੇ ਨਾ ਵਿਸਰੈ ਜੀਉ। ਕਦੇ ਨਾ ਬਿਸਾਰੀ ਅੰਦਰ ਸਮਾਰੀ, ਜਾਂ ਨਾਮ ਲਈ ਤਾਂ ਜੀਵਾ। ਸਰਬੇ ਸੁਣੀ ਤਾਂ ਇਹ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾ। ਨਦਰ ਕਰੀ ਤਾਂ ਸਦ ਮੇਲੀ, ਆਂਦਨ ਵਿਵੇਕ ਬੁੱਧ ਵਿਚਰੈ। ਅੰਦਰ ਸਾਚਾ ਨੇਹੋ ਪੂਰੈ, ਸਤਿਗੁਰੈ ਸਤ ਸੰਗਤ ਮਿਲੀ ਬੜ ਭਾਗ, ਤਾਂ ਹਰਿ ਆਵੈ ਜੀਉ। ਆਂਦਨ ਰਹਿ ਲਿਵ ਲਾਈ, ਤਾਂ ਸਹਿਜ ਸਮਾਵੈ ਜੀਉ। ਸਹਿਜ ਸਮਾਵੈ ਤਾਂ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਹਾਲਤ ਪਲਤ ਸੋਭਾ ਜਗ ਅੰਤਰ, RAM ਨਾਮ ਲਿਵ ਲਾਗੀ। ਹਰ ਇੱਕ ਸੋਗ ਦੋਹਾਂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਭਾਵੀ। ਸਤ ਸੰਗਤ ਮਿਲੈ ਬੜ ਭਾਗ, ਤਾਂ ਹਰਸ ਆਵੈ ਜੀਉ। ਦੂਜੀ ਭਾਈ ਦੁਖ ਹੋਈ, ਮਨਮੁਖ ਜਮ ਜੋਹਿਆ ਜੀਉ। ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁਖ ਮੋਹਿਆ ਜੀਉ। ਮਾਇਆ ਦੁਖ ਮੋਹਿਆ ਹਉ ਮੈਂ ਰੋਇਆ, ਮੇਰੀ ਮੇਰੀ ਕਰਤ ਬਿਹਾਵੈ। ਜੋ ਪ੍ਰਭ ਦੇ ਤਿਸ ਚੇਤੇ ਨਾਹੀ, ਅੰਤ ਗਿਆ ਪਛਤਾਵੀ। ਬਿਨ ਆਵੈ ਕੋ ਸਾਥ ਨ ਚਾਲੈ, ਪੁੱਤਰ ਕਲਤਰ ਮਾਇਆ ਧੋਇਆ। ਦੂਜੀ ਭਾਈ ਦੁਖ ਹੋਈ, ਮਨੁਖ ਜਮ ਜੋਹਿਆ ਜੀਉ। ਕਰ ਕਿਰਪਾ ਲਿਹੋ ਮਿਲਾਏ, ਮਹਿਲ ਹਰ ਪਾਇਆ ਜੀਉ। ਸਦਾ ਰਹੇ ਕਰ ਜੋੜ, ਪ੍ਰਭ ਮਨ ਭਾਇਆ ਜੀਉ। ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਆਂਦਨ ਜਪਤ ਰਹੇ ਦਿਨ ਰਾਤੀ, ਸਹਿਜੀ ਨਾਮ ਧਿਆਇਆ। ਨਾਮੋ ਨਾਮ ਮਿਲੀ ਬੜਿਆਈ, ਨਾਨਕ ਨਾਮ ਮਨ ਭਾਵੇ। ਕਰ ਕਿਰਪਾ ਲਿਹੋ ਮਿਲਾਈ, ਮਹਿਲ ਹਰ ਪਾਵੇ ਜੀਉ। ਧੰਨਾ ਸ੍ਰੀ ਮਹੱਲਾ ਪੰਜਵਾਂ। ਸ਼ੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ, ਜੇ ਸੰਗ ਹਰਿ ਰਾਗ ਗਾਵੀਐ ਜੀਉ। ਅੰਮ੍ਰਿਤ ਹਰਿ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਾਜ ਸੰਗ ਸਾਧੂ ਇਕ ਅਰਾਧੂ, ਜਨ ਮਨ ਦੁਖ ਨਾਸੀ। ਧੁਰ ਕਰਮ ਬਿਨਵੰਤ, ਧੁਰ ਕਰਮ ਲਿਖਿਆ। ਧੁਰ ਕਰਮ ਲਿਖਿਆ, ਸਾਚ ਸਿੱਖਿਆ। ਕਾਟੀ ਜਮ ਕੀ ਫਾਸੀ, ਭੈ ਪਰਮ ਨਾਠੀ ਛੂਟੀ ਗਾਂਠੈ। ਜਾਂ ਪੰਥ ਮੂਲ ਨ ਆਵੀਐ, ਤੂੰ ਦਾਤਾ ਦਤਾਰ, ਤੂੰ ਦਾਤਾ ਦਸਾਂ ਪਾਵੀਏ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਏ। ਨਿਤਰਿਆ ਧਰ ਏਕ ਨਾਮ, ਨਿਰੰਜਨੋ ਜੀਉ। ਤੂੰ ਦਾਤਾ ਦਤਾਰ, ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਮੁਖ ਸੁਖ ਸੁਆਮੀ, ਸਨ ਸਾਧੂ ਆਇਆ। ਸੰਸਾਰ ਸਾਗਰ ਮਹਾ ਬਿਖੜਾ, ਪਲ ਏਕ ਮਾਹੀ ਤਰਾਇਆ। ਪੂਰ ਰਿਹਾ ਸਰਬ ਥਾਈ, ਗੁਰ ਗਿਆਨ ਨੇਤਰੀ ਅੰਜਨੋ। ਬਿਨਵੰਤ ਨਾਨਕ ਸਦਾ ਸਿਮਰੀ, ਸਰਬ ਦੁਖ ਭੈ ਭੰਜਨੋ। ਆਪ ਲੀਏ ਲੜ ਲਾਈ, ਕਿਰਪਾ ਧਾਰਿਆ ਜੀਉ। ਮੋਹਿ ਨਿਰਗੁਣ ਨੀਚ ਅਨਾਥ, ਪ੍ਰਭ ਅਗੰਮ ਉਪਾਰਿਆ ਜੀਉ। ਦਿਆਲ ਸਦਾ ਕਿਰਪਾਲ ਸੁਆਮੀ, ਨਿਜ ਥਾਪਣ ਹਾਰਿਆ। ਜੀ ਜੰਦ ਸਭ ਬਸ ਤੇਰੀ, ਸਗਲ ਤੇਰੀ ਸਾਰਿਆ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਈ ਜੀਵਾ, ਹਰ ਜਪ ਜਪੋ ਬਨਵਾਰੀਆ। ਤੇਰਾ ਦਰਸ ਅਪਾਰ, ਨਾਮ ਅਮੋਲੀ ਜੀਉ। ਨਿਤ ਜਪ ਹੈ ਤੇਰੀ ਦਾਸ, ਪੁਰਖ ਅਤੋਲੀ ਜੀਉ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸੀ ਸੀ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਆਨਦਿਨ ਜਾਗਿਆ। ਸਦਾ ਸਿਮਰਤਬਿਆ ਸੁਆਮੀ, ਸਾਧ ਸਾਧ ਗੁਣ ਬੋਲੀ। ਬਿਨਵੰਤ ਨਾਨਕ ਧੂਰ ਸਾਧੂ, ਨਾ ਪ੍ਰਭੂ ਅਮੋਲੀ। ਰਾਗ ਧੰਨਾ ਸ੍ਰੀ ਬਾਣੀ। ਭਾਗਤ ਕਬੀਰ ਜੀ ਕੀ ਇਕ ਓੰਕਾਰ। ਸਤਿਗੁਰ ਪ੍ਰਸਾਦ। ਸਨਕ ਸਨੰਦ ਮੀਸ ਸਮਾਨਾ, ਸੀਖ ਨਾਗ ਤਿਰ ਮਰਮ ਨ ਜਾਨਾ। ਸੰਤ ਸੰਗਤ ਰਾਮ ਹਿਰਦਿ ਬਸਾਈ ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਨਾ। ਚਾਰ ਵੇਦ ਅਰ ਸਿਮਰਤ ਪ੍ਰਾਨਾ, ਕਮਲਾ ਪਤ ਕਮਲਾ ਨਹੀਂ ਜਾਨਾ। ਕਹਿ ਕਬੀਰ ਸੋ ਭਰਮੇ ਨਾਹੀ,
ਪਗ ਲਗ ਰਾਮ ਰਹੀ ਸਰਨਾਹੀ। ਦਿਨ ਤੀ ਪਹਿਰ ਪਹਿਰ ਤੀ ਘਰੀਆਂ, ਆਪ ਕਟੇ ਤਨ ਸੀਜੈ। ਕਾਲ ਇਹੇਰੀ ਫਿਰੀ ਬਦਕ ਜਿਉ, ਕਹੋ ਕਵਨ ਬਿਦ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ। ਕਹੋਂ ਕਹੂੰ ਹੈ ਕਾ ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾਂ ਪਸ਼ੂ ਨਾ ਬੂਝੈ। ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਕਹਿਤ ਕਬੀਰ ਸਨੋਰੀ ਪ੍ਰਾਨੀ, ਛੋਡੋ ਮਨ ਕੀ ਭਰਮਾ। ਕੇਵਲ ਨਾਮ ਜਪੋਰੀ ਪ੍ਰਾਨੀ, ਪਰੋ ਏਕ ਕੀ ਸਰਨਾ। ਜੋ ਜਨ ਭਾਉ ਭਗਤ ਕਛ ਜਾਣੈ, ਤਾਂ ਕੋ ਆਚਰਜ ਕਾਹੋ। ਜਿਉ ਜਲ ਥਲ ਮੈਂ ਪੇਸ ਨਾ ਨਿਕਸੈ, ਤਿਉ ਢੁਰ ਮਿਲਿਓ ਜਲਾਹੋ। ਹਰਿ ਕੀ ਲੋਗਾ ਮੈਂ ਤੂੰ ਮਤ ਕਾ ਪੂਰਾ, ਜੋ ਤਨ ਕਾਸੀ ਤਜੇ ਕਬੀਰਾ। ਰਮਈਏ ਕਹਾਣੀ ਹੋਰਾ ਰਹਾਉ। ਕਹਿਤ ਕਬੀਰ ਸੁਨੋ ਰੇ ਲੋਈ, ਪਰਮ ਨ ਭੂਲੋ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੇ ਜਿਉ ਹੋਈ। ਇੰਦਰ ਲੋਕ ਸ਼ਿਵ ਲੋਕਾ ਜੈਬੂ, ਓਛੀ ਤਪ ਕਰ ਬਾਹਰ ਐਬੂ। ਕਿਆ ਮੰਗੂ ਕਿਛ ਥਰ ਨਾਹੀ, ਰਾਮ ਨਾਮ ਰਖ ਮਨ ਮਾਹੀ ਰਹਾਉ। ਸੋਭਾ ਰਾਜ ਵਿਪੇ ਬਿੜਿਆਈ, ਅੰਤ ਨ ਕਾਹੂ ਸੰਗ ਸਹਾਈ। ਪੁੱਤਰ ਕਲਤ ਲਛਮੀ ਮਾਇਆ, ਇੰਤੇ ਕਹੋਂ ਕਬਨੇ ਸੁਖ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੈ ਮਨ ਤਨ ਰਾਮ ਕੋ ਨਾਮਾ। ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ ਰਹਾਉ। ਬਨਤਾ ਸੁਧ ਦੇਹ ਗ੍ਰਹਿ, ਸੰਪਦ ਸੁਖਦਾਈ। ਇਨ ਮੈਂ ਕੁਛ ਨਾਹੀ ਤੇਰੂ, ਕਾਲ ਅਬਦ ਆਈ। ਅਜਾ ਮਲ ਗਜ ਗਨਕਾ ਪਤਤ ਕਰਮ ਕੀਨੇ, ਤੇਉ ਉਤਰ ਪਾਰ ਪਰੀ ਰਾਮ ਨਾਮ ਲੀਨੇ। ਸੂਕਰ ਕੁਕਰ ਜੋਨ ਪਰਮੈ, ਤੋ ਇਲਾਜ ਨ ਆਈ। ਰਾਮ ਨਾਮ ਛਾੜ ਅੰਮ੍ਰਿਤ ਕਾਹੀ ਬਿਖ ਖਾਈ। ਤਜ ਭਰਮ ਕਰਮ ਵਿਦ ਨਖੇਦ, ਰਾਮ ਨਾਮ ਲੇਹੀ। ਗੁਰ ਪ੍ਰਸਾਜਨ ਕਬੀਰ, ਰਾਮ ਕਰ ਸਨੇਹੀ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ, ਇਕ ਓੰਕਾਰ ਸਤਿਗੁਰ ਪ੍ਰਸਾਦੁ। ਗਹਿਰੀ ਕਰ ਕੇ ਨੀਮ ਖੁਦਾਈ, ਉਪਰ ਮੰਡਪ ਛਾਈ। ਮਾਰ ਕੰਡੀ ਤੀ ਕੋ ਅਧਿਕਾਈ, ਜਿਨ ਤ੍ਰਿਣ ਧੁਰ ਧਰ ਮੂੰਡ ਬੁਲਾਈ। ਹਮਰੋ ਕਰਤਾ ਰਾਮ ਸਨੇਹੀ, ਕਾਹੀ ਰੀ ਨਰ ਗਰਭ ਕਰਤ ਹੋ। ਬਿਨਸ ਜਾਏ ਝੂਠੀ ਦੇਹੀ ਰਹਾਉ। ਮੇਰੀ ਮੇਰੀ ਕੈਰੋਂ ਕਰਤੀ, ਦੁਰਜੋਧਨ ਸੇ ਭਾਈ। 12 ਜੋਜਨ ਛਤਰ ਚਲੇ, ਤਾਂ ਦੇਹੀ ਗਿਰਚਨ ਖਾਈ। ਸਰਬ ਸੋਨੇ ਕੀ ਲੰਕਾ ਹੋਤੀ, ਰਾਵਣ ਸੇ ਅਧਕਾਈ। ਕਹਾਂ ਭਇਓ ਦਰ ਬਾਂਧੇ ਹਾਥੀ, ਕਿਨ ਮੈਂ ਭਈ ਪਰਾਈ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਈ ਫਲ ਪਾਈ। ਕਿਰਪਾ ਕਰੀ ਜਨ ਆਪਣੇ ਉਪਰ, ਨਾਮ ਦਿਉ ਹਰ ਗੁਣ ਗਾਈ। ਦਾਸ ਬੈਰਾਗਨ ਮੋਹਿ ਬਸ ਕੀਨੀ, ਪੰਚੂ ਕਾ ਮਿਟ ਡਾਵੂ। 70 ਦੋਇ ਭਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਟਾਵੂ। ਪਾਛੀ ਬਹੁ ਨ ਆਵਣ ਪਾਵੂ, ਅੰਮ੍ਰਿਤ ਬਾਣੀ ਕਢਤੇ ਉਚਰੂ। ਆਤਮ ਕੋ ਸਮਝਾਵੂ ਰਹਾਉ। ਬੱਜਰ ਕੁਠਾਰ ਮੋਹ ਹੈ ਸ਼ੀਨਾ, ਕਰ ਮਿਨਤ ਲਗ ਪਾਵੂ। ਸੰਤਨ ਕੀ ਹਮ ਉਲਟੀ ਸੇਵਕ, ਭਗਤਨ ਤੇ ਡਰ ਪਾਵੂ। ਇਹ ਸੰਸਾਰ ਤੇ ਤਬ ਹੀ ਛੂਟੋ, ਜੋ ਮਾਇਆ ਨਾ ਲਿਪਟਾਵੋ। ਮਾਇਆ ਨਾਮ ਗਰਭ ਜੋਨ ਕਾ, ਤਹਿਤ ਦਰਸ਼ਨ ਪਾਵੋ। ਇਤ ਕਰ ਭਗਤ ਕਰੀ, ਜੋ ਜਨ ਤਿਨ ਪਾਓ। ਸਗਲ ਚੁਕਾਈਐ ਕਹਿਤ ਨਾਮ ਦਿਉ ਬਾਹਰ, ਕਿਆ ਭਰਮੋ ਇਹ ਸੰਜਮ ਹਰ ਪਾਈਐ। ਮਾਰ ਬਾੜ ਜੈਸੀ ਨੀਰ ਬਾਹਲਾ, ਬੇਲ ਬਾਹਲਾ ਕਰਹਲਾ। ਜਿਉ ਪੁਰੰਕ ਨਿਸਦਾਸ, ਨਿਸਦਾਨਾਦ ਬਾਹਲਾ। ਤੂੰ ਮੇਰੀ ਮਨ ਰਮਈਆ, ਤੇਰਾ ਨਾਮ ਰੂੜੋ ਰੂਪ ਰੂੜੋ। ਅਤ ਰੰਗ ਰੂੜੋ ਮੇਰੂ ਰਾਮਈਆ ਰਹਾਉ। ਜਿਉ ਧਰਨੀ ਕੋ ਇੰਦਰ ਬਾਹਲਾ, ਕੁਸੁਮ ਬਾਸ ਜੈਸੀ ਪਵਰਲਾ। ਜਿਉ ਕੋਕਲ ਕੋ ਅੰਬ ਬਾਹਲਾ, ਤੂੰ ਮੇਰੀ ਮਨ ਰਾਮਈਆ। ਚੱਕਮੀ ਕੋ ਜੈਸੀ ਸੂਰ ਬਾਹਲਾ, ਮਾਨ ਸਰੋਵਰ ਹੰਸਲਾ। ਜਿਉ ਤਰਨੀ ਕੋ ਕੰਤ ਬਾਹਲਾ, ਤਿਉ ਮੇਰੀ ਮਨ ਰਾਮਈਆ। ਬਾਰ ਕੋ ਜੈਸੀ ਖੀਰ ਬਾਹਲਾ,
ਚਾਤਰਕ ਮੁਖ ਜੈਸੀ ਜਲ ਤਰਾ, ਮਛਲੀ ਕੋ ਜੈਸੀ ਨੀਰ ਬਹਲਾ, ਤੋ ਮੇਰੀ ਮਨ ਰਾਮਈਆ। ਸਾਧਕ ਸਿਧ ਸਗਲ ਮੁਨ ਚਾਹੀ, ਬਿਰਲੇ ਕਾਹੂ ਡੀਠਲਾ, ਸਗਲ ਭਵਨ ਤੇਰੂ ਨਾਮ ਬਾਹਲਾ, ਤਿਉ ਨਾਮੇ ਮਨ ਬੀਠਲਾ। ਪਹਿਲਪੁਰੀ ਪੁੰਡਰਕ ਬਨਾ, ਤਾਂ ਚੀ ਹੰਸਾ ਸਗਲੀ ਜਨਾ, ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰਸਾਵਰਾ ਅਥੋਨ ਪ੍ਰਸਾਦ ਮਰਾ, ਅਸਗਾ ਅਸ ਉਸਗਾ, ਹਰ ਕਾ ਬਾਗਰਾ ਨਾਚੀ ਪਿੰਦੀ ਮੈਂ ਸਾਗਰਾ ਰਹਾਉ। ਨਾਚੰਤੀ ਗੋਪੀ ਜਨਾ, ਨਈਆਂ ਤੀ ਬੈਰੀ ਕਨਾ, ਤਰਪਨਾ ਚਾ ਭਰਮੀਆਂ ਚਾ, ਕੇਸ ਬਾ ਬਚਾਉਣੀ ਅਈਏ ਮਈਏ ਏਕ ਆਨ ਜੀਉ। ਪਿੰਦੀ ਉੰਬਕਲੀ ਸੰਸਾਰਾ, ਭ੍ਰਮ ਭ੍ਰਮ ਆਏ ਤੁਮ ਚੀ ਦੁਆਰਾ। ਤੂੰ ਕੁਨਰੀ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਨਾ ਜਮ ਕਾਰਨਾ। ਪਤਤ ਪਾਵਨ ਮਾਧੂ ਬਿਦ ਤੇਰਾ, ਧਨ ਤੇ ਵੈ ਮੁਨ ਜਨ ਜਿਨ ਧਿਆਇਓ। ਹਰ ਪ੍ਰਭ ਮੇਰਾ, ਮੇਰੀ ਮਾਥੈ ਲਾਗੀ ਲੈ ਧੂਰ। ਗੋਬਿੰਦ ਚਰਨ ਕੀ, ਸੁਰ ਨਾਰ ਮੁਨ ਜਨ ਤੈਨੂੰ ਤੇ ਦੂਰ ਰਹਾਉ। ਦੀਨ ਕਾ ਦਿਆਲ ਮਾਧੋ ਗਰਭ ਪਰਹਾਰੀ, ਚਰਨ ਸਰਨ ਨਾਮਾ ਬਲ ਤਿਹਾਰੀ। ਧਨਾਸਰੀ ਭਗਤ ਰਵਿਦਾਸ ਜੀ ਕੀ, ਇਕ ਓੰਕਾਰ ਸਤਿਗੁਰ ਪ੍ਰਸਾਦੁ। ਹਮ ਸਾਰੂ ਦੀਨ ਦਿਆਲ ਨ ਤੁਮ ਸਾਰੂ, ਆਪ ਤਿਆਰ ਕਿਆ ਕੀਜੈ। ਬਚਨੀ ਤੂਰ ਮੂਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਉ ਰਮਈਆ ਕਾਰਣੇ, ਕਾਨ ਕਵਨ ਅਮੂਲ ਰਹਾਉ। ਬਹੁਤ ਜਨ ਬਿਸਰੇ ਥੀ ਮਾਧੂ, ਇਹ ਜਨਮ ਤੁਮਾਰੀ ਲੇਖੀ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਪਇਓ ਦਰਸ਼ਨ ਦੇਖੈ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਣ ਬਾਣੀ ਸੋ ਜਸ ਪੂਰ ਰਾਖੋ। ਮਨ ਸੋ ਮਦ ਕਰੋ ਕਰੋ ਚਰਨ ਹਿਰਦੈ, ਤਰੋ ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੂਲ ਮਹਿੰਗੀ ਲਈ ਜੀ ਹਟ ਸਟੈ ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ, ਉਪਜੈ ਭਾਵ ਬਿਨ ਸੰਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ, ਹਰਿ ਸਿਉ ਪੈਜ ਰਾਖੋ। ਰਾਜਾ ਰਾਮ ਮੇਰੀ, ਨਾਮ ਤੀਰੋ ਆਰਤੀ ਮਜਨ ਮੁਰਾਰੀ। ਹਰਿ ਕੀ ਨਾਮ ਬਿਨ ਝੂਠੀ ਸਗਲ ਪਸਾਰੀ ਰਹਾਉ। ਨਾਮ ਤੀਰੋ ਆਸਨੋ, ਨਾਮ ਤੀਰੋ ਰਸਾ। ਨਾਮ ਤੀਰਾ ਕੇਸਰੂ ਲੇ ਛਟਕਾਰੀ। ਨਾਮ ਤੀਰਾ ਅੰਬਲਾ, ਨਾਮ ਤੀਰੋ ਚੰਦਨੋ। ਕਸ ਜਪੀ ਨਾਮ ਲੈ ਤੁਝੀ ਕਉ ਚਾਰੀ। ਨਾਮ ਤੀਰਾ ਦੀਵਾ, ਨਾਮ ਤੀਰੋ ਬਾਤੀ। ਨਾਮ ਤੀਰੋ ਤੀਰ ਲੈ ਮਾਹੀ ਪਸਾਰੀ। ਨਾਮ ਤੇਰੇ ਕੀ ਜੋਤ ਲਗਾਈ, ਭਇ ਉਜਿਆਰਿਓ ਭਵਨ ਸਗਲਾਰੀ। ਨਾਮ ਤੀਰੋ ਤਾਗਾ ਨਾ ਫੂਲ ਮਾਲਾ, ਭਾਰ 18 ਸਗਲ ਜੁਠਾਰੀ। ਤੇਰੋ ਕੀਆ ਤੁਝੇ ਕੀਆ, ਤੇਰੋ ਕੀਆ ਤੁਝੇ ਕਿਆ ਅਰਪੂ। ਨਾਮ ਤੇਰਾ ਤੂੰ ਹੀ ਚਬਰ ਟੁਲਾਰੀ। 10 8 68 ਚਾਰੀ ਖਾਣੀ, ਇਹ ਬਰਤਨ ਹੈ ਸਗਲ ਸੰਸਾਰੀ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੀ। ਧਨਾਸਰੀ ਬਾਣੀ ਭਗਤਾਂ ਕੀ ਤਰਲੋਚਨ, ਇਕ ਓੰਕਾਰ ਸਤਿਗੁਰ ਪ੍ਰਸਾਦਿ। ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ, ਦੁਕਿਰਤ ਸੁਕਿਰਤ ਥਾਰੂ ਕਰਮਰੀ ਰਹਾਉ। ਸ਼ੰਕਰਾ ਮਸਤਕ ਬਸਤਾ ਸੋ ਸ੍ਰੀ ਇਸ਼ਨਾਨਰੀ, ਕੁਲ ਜਨ ਮਦੇ ਮਿਲਿਹੁ ਸਾਰਗ ਪਾਨਰੀ। ਕਰਮ ਕਰ ਕਲੰਕ ਮਪੀਟ ਸ੍ਰੀ, ਵਿਸ਼ਵ ਕਾ ਦੀਪਕ ਸੁਆਮੀ ਤਾਂ ਚੇਰੀ ਸੁਆਰਥੀ। ਪੰਖੀ ਰਾਏ ਗੁਰ ਤਾਂ ਚੀ ਬਾਦਵਾ, ਕਰਮ ਕਰ ਅਰੁਣ ਪਿੰਗਲਾਰੀ। ਅਨੇਕ ਪਾਤਿਕ ਹਰਤਾ ਤ੍ਰੇ ਭਵਨ, ਨਾਥਰੀ ਤੀਰਥ ਤੀਰਥ ਭਰਮਤਾ ਲਹੀ ਨਾ ਪਾਰੀ। ਕਰਮ ਕਰ ਕਪਾਲ ਮਫੀਟ ਸ੍ਰੀ, ਅੰਮ੍ਰਿਤ ਸਸਈਆ ਧੇਨ ਲక్ష్ਮੀ। ਕਲ ਪਤਾਰ ਸਿਖਰ ਸੁਨਾਗ ਨਦੀ ਚੇ ਨਾਥੰ। ਕਰਮ ਕਾਰ ਖਾਰਮ ਪੀੜ ਸ੍ਰੀ, ਦਾਤੀ ਲੀ ਲੰਕਾ ਗੜ ਉਪਾੜੀ ਲੀ। ਰਾਵਣ ਬਣ ਸਲ ਬਿਸਲ ਆਣ ਤੋ ਕੀਲੇ ਹਰੀ। ਕਰਮ ਕਾਰ ਕਛੋਟੀ ਮਫੀਟ ਸ੍ਰੀ,
ਪੂਰਬ ਲੋ ਕਿਰਤ ਕਰਮ ਨਾ ਮਿਟੇਰੀ ਘਰ, ਗਿਹਨ ਤਾਂ ਚੀ ਮੋਹੀ ਜਪੀਏ ਲੇ ਰਾਮ ਚੀ ਨਾਮੰ, ਬਦਤ ਲੋਚਨ ਰਾਮ ਜੀ ਸ੍ਰੀ ਸੈੜ, ਧੂਪ ਦੀਪ ਕਿਰਤ ਸਾਜ ਆਰਤੀ, ਬਾਨੇ ਜੋ ਕਮਲਾਪਤੀ, ਮੰਗਲਾ ਹਰ ਮੰਗਲ, ਨਿਤ ਮੰਗਲ ਰਾਜਾ ਰਾਮ ਰਾਈ ਕੂ ਰਹਾਉ, ਊਤਮ ਦੀਰਾ ਨਿਰਮਲ ਬਾਤੀ, ਤੁਹੀ ਨਿਰੰਜਨ ਕਮਲਾ ਪਾਤੀ, ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ, ਮਦਨ ਮੂਰਤ ਪੈ ਤਾਰ ਗੋਬੰਦੀ, ਸੈਨ ਪਣੀ ਪਜ ਪਰਮਾਨੰਦੀ ਪੀਪਾ, ਕਾਯੂ ਦੇਵਾ ਕਾਯੂ ਦੇਵਲ, ਕਾਯੂ ਸੰਗਮ ਜਾਤੀ, ਕਾਯੂ ਧੂਪ ਦੀਪ ਨਹੀਂ ਭੇਦਾ, ਕਾਯੂ ਪੂਜੋ ਪਾਤੀ, ਕਾਇਆ ਬੋ ਖੰਡ ਖੋਜਤੀ ਨਵਨਦ ਪਾਈ, ਨਾ ਕਿਛ ਆਇਬੂ ਨਾ ਕਿਛ ਜਾਇਬੂ, ਰਾਮ ਕੀ ਦੁਹਾਈ ਰਹਾਉ, ਜੋ ਬ੍ਰਹਮੰਡੀ ਸੋਈ ਪਿੰਡੀ, ਜੋ ਖੋਜੈ ਸੋ ਪਾਵੈ, ਪੀਪਾ ਪਰਮ ਵੇ ਪਰਮ ਤਤ ਹੈ, ਸਤਿਗੁਰ ਹੋਈ ਲਖਾਵੈ ਧੰਨਾ, ਗੋਪਾਲ ਤੀਰਾ ਆਰਤ, ਜੋ ਜਨ ਤੁਮਰੀ ਭਗਤ ਕਰੰਤੀ, ਤਿਨ ਕੀ ਕਾਜ ਸਵਾਰਤਾ ਰਹਾਉ, ਦਾਲ ਸੀਦਾ ਮੰਗੂ ਕੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਨੀਆਂ ਸ਼ਾਦਨੀਕਾ, ਅਨਾਜ ਮੰਗੂ ਸਦ ਸੀਕਾ, ਗਊ ਬੈਸ ਮੰਗੂ ਲਾਵੀਰੀ, ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਤੰਨਾ ਲੀਵੈ ਮੰਗੀ। ਸਤਿਗੁਰ ਪ੍ਰਸਾਦ ਮੇਰੇ ਹੀ ਰਹਿ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਤਾ, ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ, ਗੁਰ ਨਾਮ ਦਿਓ ਰਿਣ ਲਾਤਾ, ਮੇਰੇ ਮਨ ਭਜ ਰਾਮ ਨਾਮ ਸਵਿਅਰਤਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਤਾ ਰਾਵ, ਬਿਨ ਗੁਰ ਮੂੜ ਭਇਆ ਮਨ ਮੁਖ, ਤੇ ਮੋਹ ਮਾਇਆ ਨਿਤ ਪਾਤਾ, ਤਿਨ ਸਾਧੂ ਚਰਨਾ ਸੇਵੇ ਕਬੂ, ਤਿਨ ਸਭ ਜਨਮਿਆ ਖਾਤਾ, ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਭ ਲਿਓ ਜਨਮ ਸਨਾਥਾ, ਮੋਖੋ ਕੀ ਜੈ ਦਾਸ ਦਾਸ ਦਾਸਨ ਕੋ, ਹਰਦਿਆ ਧਾਰ ਜਗਨਾਥਾ, ਮੰਗਲੇ ਗਿਆਨੀ ਅਗਿਆਨੀ, ਕਿਉ ਚਾਲੇ ਮਾਰਗ ਪੰਤਾ, ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਤਾ, ਜੈ ਸ੍ਰੀ ਮਹਲਾ ਚੌਥਾ, ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਕਾ, ਰਤਨ ਗਾਗੋ ਸਾਧੂ ਦੇਖਿਓ, ਤਬ ਰਤਨ ਬਿਕਾ ਨੋ ਲਾਖਾ, ਮੇਰਾ ਮਨ ਗੁਪਤ ਹੀਰਾ ਰਾਖਾ, ਦੀਨ ਦਿਆਲ ਮਿਲਾਇਓ ਗੁਰ ਸਾਧੂ, ਗੁਰ ਮਿਲਿਆ ਹੀਰ ਪਰਾ ਕਰਾਓ, ਮਨ ਮੋ ਕੋਠੀ ਗਿਆਨ ਅੰਧੇਰਾ, ਤਿੰਨ ਕਾਲ ਰਤਨਾ ਲਾਖਾ, ਤੇ ਉਜਲ ਪਰਮ ਹੋਏਗਾ ਵਾਰੀ, ਮਾਇਆ ਭੰਗ ਬਿਗ ਚਾਕਾ, ਹਰ ਸਾਧ ਮਿਲੋ ਜਾਨੀ ਕੇ, ਹਰ ਸਾਧੂ ਸ਼ਰਨ ਰਾਖਾ, ਹਰ ਅੰਗੀਕਾਰ ਕਰੋ ਪ੍ਰਭ ਸੁਆਮੀ, ਹਮ ਪਰੇ ਭਾਗ ਤੁਮ ਪਾਕਾ, ਜਿਹਵਾ ਕਿਆ ਗੁਣ ਆਖ ਵਖਾਣ, ਤੁਮ ਵੱਡ ਅਗਮ ਵੱਡ ਪੁਰਖਾ, ਜਨ ਨਾਨਕ ਹਰ ਕਿਰਪਾ ਤੁਹਾਰੀ, ਪਾਖਾਨ ਡੁਬਤਾ ਰਾਖਾ, ਜੈ ਸ੍ਰੀ ਮਹਲਾ ਚੌਥਾ, ਹਮ ਬਾਰਿਕ ਕਛੂ ਨ ਜਾਣੈ ਗਤ ਮਿਤ, ਤੇਰੇ ਮੂਰਖ ਮੁਗਧ ਆਨਾ, ਕਰ ਕਿਰਪਾ ਤਾਰ ਦੀਜੈ ਮਤਿ ਉਤਮ, ਕਰ ਦੀਜੈ ਮੁਗਧ ਸਿਆਨਾ, ਮੇਰਾ ਮਨ ਆਲਸੀਆ ਉਗਲਾਨਾ, ਹਰ ਹਰਿਆਣ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਵੜ ਖੁੱਲਾ ਨ ਰਹਾਉ, ਗੁਰ ਖਿਨ ਖਿਨ ਪੀਤ ਲਗਾਵੋ ਮੇਰਾ ਹੀਰੈ, ਵੇ ਪ੍ਰੀਤਮ ਨਾਮ ਬਰਾਨਾ, ਬਿਰਨਾਵੈ ਮਲ ਜਾਈਏ ਮੇਰੇ ਠਾਕੁਰ, ਜੋ ਅਮਲੀ ਅਮਲ ਲੁਬਾਨਾ, ਜਿਨ ਮਨ ਪ੍ਰੀਤ ਲਗੀ ਹਰ ਕੇਰੀ, ਤੈਨ ਤੁਰ ਭਾਗ ਪੁਰਾਨਾ, ਤੇ ਨਾਮ ਚਰਨ ਖਸਰੇ ਵੈ ਜਿਨ ਕਿਨ ਖਿਨਾ, ਜਿਨ ਹਰ ਮੀਠ ਲਗਾਨਾ, ਹਰ ਹਰ ਕਿਰਪਾ ਤਾਰੀ ਮੇਰੇ ਠਾਕੁਰ, ਜਨ ਵਿਚਰਿਆ ਚਰੀ ਮਿਲਾਨਾ,
ਧੰਨ ਧੰਨ ਸਤਿਗੁਰ ਨਾਮ ਦਿੜਾਇਆ, ਜਨ ਨਾਨਕ ਤੇ ਕੁਰਬਾਨਾ। ਜੈ ਸ੍ਰੀ ਮਹਲਾ ਚੌਥਾ। ਸਤਿਗੁਰ ਸਾਜਨ ਪੁਰਖ ਬੜ ਪਾਇਆ, ਹਰ ਰਸ ਰਸਕ ਬਲ ਲਾਗਬਾ। ਮਾਇਆ ਪੰਗ ਸਿਵੈ ਪ੍ਰਾਣੀ, ਗੁਰਬਚਨੀ ਵਿਸਾਰ ਖਾਡਬਾ। ਮੇਰਾ ਮਨ ਰਾਮ ਨਾਮ ਰਸ ਲਾਗਬਾ, ਹਰ ਕੀਏ ਪਤਤ ਪਵਿੱਤਰ ਮਿਲ ਸਾਧ ਗੁਰ। ਹਰ ਨਾਮੈ ਹਰ ਚਾਖ ਬਰਹਾਉ। ਧੰਨ ਧੰਨ ਵਡ ਪਹਾੜ, ਮਿਲਿਓ ਗੁਰ ਸਾਧੂ। ਮਿਲ ਸਾਧੂ ਲਿਓ ਉਨ ਮਨ ਲਾਗਬਾ, ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ। ਹਰ ਨਿਰਮਲ ਨਿਰਮਲ ਗੁਣ ਗਾਇਬਾ, ਤਿਨ ਕੇ ਭਾਖੀਨ ਤੁਰ ਪਾਏ। ਜਿਨ ਸਤਿਗੁਰ ਦਰਸ਼ਨ ਨ ਪਾਏ ਬਾ, ਤੇ ਦੂਜੈ ਪਾਏ ਪੋਇ ਗਰਭ ਜੋਨੀ। ਸਭ ਬਿਰਤਾ ਜਨਮ ਤਿਨ ਜਾਏ ਬਾ। ਹਰ ਦੇਹੋ ਬਿਮਲ ਮਤ ਗੁਰ ਸਾਧ ਪਗ ਸੇਵੈ। ਹਮਾਰ ਮੀਟ ਲਗਾਏ ਬਾ, ਜਨ ਨਾਨਕ ਰੇਣ ਸਾਧ ਪਗ ਮੰਗੈ। ਹਰ ਹੋਏ ਦਿਆਲ ਦਿਵਾਏ ਬਾ। ਜੈ ਸ੍ਰੀ ਮਹਲਾ ਚੌਥਾ। ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਜੀ ਦੇ ਫਿਰੈ ਬਿਨ ਨਾਵੈ, ਹੋਏ ਖਾਪ ਖਾਪ ਮੁਏ ਕਰਾਂਝਾ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਤਾਰੀ, ਗੁਰ ਗਿਆਨ ਦਿਓ ਮਨ ਸਮਝਾ ਰਹਾਉ। ਹਰ ਕੀਰਤ ਪਲ ਕਲ ਜੁਗ ਪਦ ਉਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪ੍ਰਗਾਝਾ। ਦਰਸ਼ਨ ਸਾਧ ਮਿਲਿਓ ਬੜ ਭਾਗੀ, ਸਭ ਕਿਲ ਵਿਖ ਗਏ ਗਵਾਜਾ। ਸਤਿਗੁਰ ਸ਼ਾਹ ਪਾਇਆ ਵਰਦਾਨਾ, ਹਰ ਕੀਏ ਬਹੁ ਗੁਣ ਸਾਝਾ। ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਤਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਪਾਰੀ, ਜਨ ਨਾਨਕ ਲੇਖਾ ਸਮਝਾ। ਜੈ ਸ੍ਰੀ ਮਹਲਾ ਚੌਥਾ। ਸਤ ਸੰਗ ਸਾਧ ਪਾਈ ਵਡ ਭਾਗੀ, ਮਨ ਚਲ ਤੋਂ ਭਇਓ ਅਰੂੜਾ। ਅਨਹਦ ਧੁਨ ਵਾਜੈ ਨਿਤ ਵਾਜੀ, ਹਰਿ ਅੰਮ੍ਰਿਤ ਰਸ ਲੀੜਾ। ਮੇਰੇ ਮਨ ਜਪ ਰਾਮ ਨਾਮ ਹਰੂੜਾ, ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ। ਹਰ ਮਿਲਿਓ ਲਾਇ ਚਪੀੜਾ ਰਾਉ। ਸਾਗਰ ਬੰਦ ਪਏ ਹੈ ਮਾਇਆ, ਬਿਗ ਸੰਚਾ ਲਾਇ ਜਕੀੜਾ। ਹਰ ਕੇ ਅਰਥ ਕਰ ਨ ਸਕੈ, ਜਮ ਕਾਲ ਸਹਿ ਸਿਰ ਪੀੜਾ। ਜਿਨ ਹਰ ਅਰਥ ਸਰੀਰ ਲਗਾਇਆ, ਗੁਰ ਸਾਧੂ ਬਹੁ ਸ਼ਰਧਾ ਲਾਇ ਮੁਗ ਤੂੜਾ। ਹਲਤ ਪਲਤਾ ਸੋਭਾ ਪਾਵੈ, ਹਰ ਰੰਗ ਲਗਾ ਮਨ ਗੂੜਾ। ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਜ ਨਾ ਕਾ ਕੀੜਾ। ਜਨ ਨਾਨਕ ਪ੍ਰੀਤ ਲਗੀ ਪਗ ਸਾਧ ਗੁਰ, ਮਿਲ ਸਾਧੂ ਪਖਾਣ ਹਰਿਓ ਮਨ ਮੂੜਾ। ਜੈ ਸ੍ਰੀ ਮਹਲਾ ਚੌਥਾ। ਘਰ ਦੂਜਾ ਏਕ ਓੰਕਾਰ, ਸਤ ਗੁਰ ਪ੍ਰਸਾਦ। ਹਰ ਹਰ ਸਿਮਰੋ ਅਗਮ ਅਪਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ। ਹਰ ਹਰ ਸਤਿਗੁਰ ਪੁਰਖ ਮਿਲਾਵੋ, ਗੁਰ ਮਿਲਿਐ ਸੁਖ ਹੋਈ ਰਾਮ। ਹਰ ਗੁਣ ਗਾਵੋ ਮਿਤ ਹਮਾਰੇ, ਹਰ ਹਰ ਨਾਮ ਰਖੋ ਔਰ ਧਾਰੇ। ਹਰ ਹਰ ਅੰਮ੍ਰਿਤ ਬਚਨ ਸੁਣਾਵੋ, ਗੁਰ ਮਿਲਿਆ ਪ੍ਰਗਟ ਹੋਈ ਰਾਮ। ਮਧੂਸੂਦਨ ਹਰ ਮਾਧੋ ਪ੍ਰਾਨਾ, ਮੇਰੇ ਮਨ ਤਨ ਅੰਮ੍ਰਿਤ ਮੀਠ ਲਗਾਨਾ। ਹਰ ਹਰ ਦਇਆ ਕਰੋ ਗੁਰ ਮੇਲੋ, ਪੁਰਖ ਨਿਰੰਜਨ ਸੋਈ ਰਾਮ। ਹਰ ਹਰ ਨਾਮ ਸਦਾ ਸੁਖ ਦਾਤਾ, ਹਰ ਕੇ ਰੰਗ ਮੇਰਾ ਮਨ ਰਾਤਾ। ਹਰ ਹਰ ਮਹਾਂਪੁਰਖ ਗੁਰ ਮੇਲੋ, ਗੁਰੂ ਨਾਨਕ ਨਾਮ ਸੁਖ ਹੋਈ ਰਾਮ। ਜੈ ਤਸਾਰੀ ਮਹਿਲਾ ਚੌਥਾ। ਹਰ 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 ਨਾਮ ਜਪਾਹਾ, ਗੁਰਮੁਖ ਨਾਮ ਸਦਾ ਲੈ ਲਾਹਾ। ਹਰ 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 ਭਗਤ ਦ੍ਰਿੜਾਵੋ, ਹਰ ਹਰ ਨਾਮ ਮਹਾਰਾਮ।
ਹਰ ਕੇ ਰੰਗ ਸਦਾ ਗੁਣ ਗਾਹਾ। ਹਰ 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 ਜਸ ਘੂਮਰ ਪਾਓ। ਮਿਲ ਸਤਸੰਗ ਮਹਾਰਾਮ। ਆਓ ਸਖੀ ਹਰ ਮੇਲ ਮਿਲਾਹਾ। ਸੁਣ ਹਰ ਕਥਾ ਨਾਮ ਲੈ ਲਾਹਾ। ਹਰ ਹਰ ਨਾਮ ਕਿਰਪਾ ਹਰ ਤਾਰੋ। ਹਰ ਗੁਰ ਮੇਲੋ ਹਰ ਹਰ ਨਾਮ ਕਿਰਪਾ ਹਰ ਹਰ ਕਿਰਪਾ ਧਾਰ। ਗੁਰ ਮੇਲੋ ਗੁਰ ਮਿਲਿਆ ਹਰ ਮਹਾਰਾਮ। ਕਰ ਕੀਰਤ ਜਸ ਜਗ ਮਿਆ ਥਾਹਾ। ਖਿਨ ਖੰਡ ਰਾਮ ਨਾਮ ਗਵਾਹਾ। ਮੋਕੋ ਧਾਰ ਕਿਰਪਾ ਮਿਲੀਏ ਗੁਰ ਦਾਤੇ। ਹਰ ਨਾਨਕ ਨਾਨਕ ਭਗਤੁ ਮਹਾਰਾਮ। ਜੈ ਤੁਸਰੀ ਵੇਲਾ ਚੌਥਾ। ਰਸ ਰਸ ਰਾਮ ਰਸਾਲ ਰਸਾਲਾਹਾ। ਮਨ ਰਾਮ ਨਾਮ ਭੀਨਾ ਲੈ ਲਾਹਾ। ਖਿਨ ਖਿਨ ਭਗਤ ਕਰੇ ਦਿਨ ਰਾਤੀ। ਗੁਰਮਤਿ ਭਗਤੁ ਮਹਾਰਾਮ। ਹਰ ਹਰ ਗੁਣ ਗੋਬਿੰਦ ਜਪਾਹਾ। ਮਨ ਤਨੁ ਜੀਤ ਸ਼ਬਦ ਲੈ ਲਾਹਾ। ਗੁਰਮਤਿ ਪੈ ਦੂਤ ਵਸ ਆਵੇ। ਮਨ ਤਨ ਹਰਿਓ ਮਹਾਰਾਮ। ਨਾਮ ਰਤਨ ਹਰ ਨਾਮ ਜਪਾਹਾ। ਹਰ ਗੁਣ ਗਾਏ ਸਦਾ ਲੈ ਲਾਹਾ। ਦੀਨ ਦਇਆਲ ਕਿਰਪਾ ਕਰ ਮਾਧੋ। ਹਰ ਹਰ ਨਾਮ ਮਹਾਰਾਮ। ਜਪ ਜਗਦੀਸ਼ ਜਪੋ ਮਨ ਮਾਹਾ। ਹਰ ਹਰ ਜਗਨਨਾਥ ਜਗ ਲਾਹਾ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ। ਜਪ ਨਾਨਕ ਭਗਤੋ ਮਹਾਰਾਮ। ਜੈ ਤੁਸਰੀ ਵੇਲਾ ਚੌਥਾ। ਆਪੇ ਜੋਗੀ ਜੁਗਤ ਜੁਗਾਹਾ। ਆਪੇ ਨਿਰਭਉ ਤਾੜੀ ਲਾਹਾ। ਆਪੇ ਹੀ ਆਪ ਆਪ ਵਰਤੇ। ਆਪੇ ਨਾਮ ਮਹਾਰਾਮ। ਆਪੇ ਦੀਪ ਲੋ ਦੀਪਾਹਾ। ਆਪੇ ਸਤਿਗੁਰ ਸਮੁੰਦ ਮਥਾਹਾ। ਆਪੇ ਨਾਮ ਜਪੋ। ਆਪੇ ਮਤ ਮਤ ਤਤ ਕਢੀ ਜੈ। ਜਪ ਨਾਮ ਰਤਨ ਮਹਾਰਾਮ। ਸਖੀ ਮਿਲੋ ਮਿਲ ਗੁਣ ਗਾਵਾਹਾ। ਗੁਰਮੁਖ ਨਾਮ ਜਪੋ ਹਰ ਲਾਹਾ। ਹਰ ਹਰ ਭਗਤੜੀ ਮਨ ਭਾਈ। ਹਰ ਹਰ ਨਾਮ ਮਹਾਰਾਮ। ਆਪੇ ਵਰਦਾਣਾ ਵਡਸ਼ਾਹਾ। ਗੁਰਮੁਖ ਪੂੰਜੀ ਨਾਮ ਵਿਸਾਹਾ। ਹਰ ਹਰ ਦਾਤ ਕਰੋ ਪ੍ਰਭਾਵੈ। ਗੁਣ ਨਾਨਕ ਨਾਮ ਮਹਾਰਾਮ। ਜੈ ਸਰੀ ਮਹਿਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ। ਪੂੰਜੀ ਨਾਮ ਗੁਰਮੁਖ ਵੇਸਾਹਾ। ਹਰ ਹਰ ਧਾ ਕਿਰਪਾ ਧਾਰ ਮਧੂਸੂਦਨ। ਮਿਲ ਸਤ ਸੰਗ ਮਹਾਰਾਮ। ਹਰ ਗੁਣ ਬਾਣੀ ਸ਼ਰਵਣ ਸੁਣਾਹਾ। ਕਰ ਕਿਰਪਾ ਸਤ ਗੁਰੂ ਮਿਲਾਹਾ। ਗੁਣ ਗਾਵੈ ਗੁਣ ਬੋਲੇ। ਬਾਣੀ ਹਰ ਗੁਣ ਜਪਿਓ ਮਹਾਰਾਮ। ਸਭ ਤੀਰਥ ਵਰਤ ਜਗ ਪੁਨ ਤੋਲਾਹਾ। ਹਰ ਹਰ ਨਾਮ ਨ ਪੂਜੈ ਪੁਜਾਹਾ। ਹਰ ਹਰ ਅਤੁਲ ਤੂਰ ਅਤ ਭਾਰੀ। ਗੁਰਮਤਿ ਜਪਿਓ ਮਹਾਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ। ਕਿਲ ਵਖ ਮੈਲ ਪਾਪ ਕੋ ਵਾਹਾ। ਦੀਨ ਦਇਆਲ ਹੋ ਜਨ ਉਪਰ। ਦੇਹੁ ਨਾਨਕ ਨਾਮ ਮਹਾਰਾਮ। ਜੈਤ ਸ੍ਰੀ ਮਹੱਲਾ ਪੰਜਵਾਂ। ਕਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਇਹਾ ਜਗਮੀਤ। ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ। ਤਾਂ ਕੀ ਨਿਰਮਲ ਰੀਤ ਰਹਾਉ। ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਹਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ। ਅੰਤ ਹੈ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ। ਮਨੋਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਵਧੈ। ਤਾਂ ਮੈਂ ਸੰਤੋਖ ਨਾ ਪਾਇਆ। ਰਥ ਅਸੋ ਹਸਤ ਰਥ ਅਸੋ ਪਵਨ ਤੇਜ। ਤਣੀ ਪੂਮਨ ਚਤਰਾਂਗਾ। ਸੰਗ ਨਾ ਚਾਲਿਓ ਇਨ ਮੈਂ ਕਛਵੇ। ਊੜ ਸਦਾਇਓ ਨਾਂਗਾ। ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ।
ਤਾਂ ਕੇ ਹਰ ਹਰ ਗਾਈਐ। ਨਾਨਕੀਆਂ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਜੈਤ ਸ੍ਰੀ ਮਹੱਲਾ ਪੰਜਵਾਂ। ਘਰ ਤੀਜਾ ਦੋਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹੋ ਸੰਦੇਸਰੋ ਕਹੀਓ ਪ੍ਰਿ ਕਹੀਓ, ਬਿਸਮ ਭਈ ਮੈਂ ਬਹੁ ਵਿਦ ਸੁਨਤੇ, ਕਹੋ ਸੁਆਗਨ ਸਹੀਓ ਰਹਾਉ। ਕੋ ਕਹਿਤੋ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀਓ। ਬਰ ਨਾ ਦਿਸੈ ਚਿਨ ਨਾ ਲਖੀਏ, ਸੁਹਾਗਨ ਸਾਥ ਬੁਝਈਓ। ਸਰਬ ਨਿਵਾਸੀ ਕਟ ਕਟ ਵਾਸੀ, ਲੇਪ ਨਹੀਂ ਅਲਪਹੀਓ। ਨਾਨਕ ਕਹਿਤ ਸਨੋਰੇ ਲੋਗਾ, ਸੰਤ ਰਸਨ ਕੋ ਬਸਈਓ। ਜੈਤ ਸ੍ਰੀ ਮਹੱਲਾ ਪੰਜਵਾਂ। ਧੀਰੋ ਸੁਨ ਧੀਰੋ ਪ੍ਰਭ ਕੋ, ਰਹਾਉ ਜੀ ਪ੍ਰਾਨ ਮਨ ਤਨ ਸਭ ਅਰਪੋ। ਨੀਰੋ ਪੇਖ ਪ੍ਰਭ ਕੋ ਨੀਰੋ, ਬੇਸੁਮਾਰ ਬੇਅੰਤ ਬੜ ਦਾਤਾ। ਮਨੈ ਗਹੀਰੋ ਪੇਖ ਪ੍ਰਭ ਕੋ, ਜੋ ਚਾਹੋ ਸੋਈ ਸੋਈ ਪਾਵੋ। ਆਸਾ ਮਨਸਾ ਪੂਰੋ ਜਪ ਪ੍ਰਭ ਕੋ। ਗੁਰ ਪ੍ਰਸਾਦ ਨਾਨਕ ਮਨ ਵਸਿਆ, ਦੁਖ ਨਾ ਕਹੂੰ ਚੂਰੋ। ਬੁਝ ਪ੍ਰਭ ਕੋ। ਜੈਤ ਸ੍ਰੀ ਮਹੱਲਾ ਪੰਜਵਾਂ। ਲੋੜੀ ਦੜਾ ਸਾਜਨ ਮੇਰਾ, ਕਰ ਕਰ ਮੰਗਲ ਗਾਵੋ ਨੀਕੇ। ਕੜ ਕੜ ਤਿਸੇ ਬਸੇਰਾ ਰਹਾਉ। ਸੂਖ ਆਰਾਧਨ ਦੁਖ ਆਰਾਧਨ, ਬਿਸਰੇ ਨਾ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨ ਸਹਿ ਪਰਮ ਅੰਧੇਰਾ। ਥਾਨ ਤਨੰਤਰ ਸਭਨੀ ਜਾਏ, ਜੋ ਦਿਸੇ ਸੋ ਤੇਰਾ। ਸੰਤ ਸੰਗ ਪਾਵੇ ਜੋ ਨਾਨਕ, ਤਿਸ ਬੋਹਰ ਨਾ ਹੋਈ ਹੈ ਫੇਰਾ। ਜੈਤ ਸ੍ਰੀ ਮਹੱਲਾ ਪੰਜਵਾਂ। ਘਰ ਚੌਥਾ ਦੋਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਬ ਮੈਂ ਸੁਖ ਪਾਇਓ ਗੁਰ ਆਗੇ, ਤਜੀ ਸਿਆਣਪ ਚਿੰਤ ਵਿਸਾਰੀ। ਅਮ ਛੋਡਿਓ ਹੈ ਤਿਆਗੇ ਰਹਾਉ। ਜੋ ਦੇਖੋ ਤੋ ਸਗਲ ਮੋਹਿ ਮੋਹਿਓ, ਤੋ ਸਰਣ ਪਰਿਓ ਗੁਰ ਭਾਗ। ਕਰ ਕਿਰਪਾ ਟਹਿਲ ਹਰ ਲਾਇਓ, ਤੋ ਜਮ ਛੋਡੀ ਮੋਰੀ ਲਾਗ। ਤਰਿਓ ਸਾਗਰ ਪਾਵ ਕੋ, ਜੋ ਸੰਤ ਭੇਟੇ ਵਡ ਭਾਗ। ਜਨ ਨਾਨਕ ਸਰਬ ਸੁਖ ਪਾਏ ਮੋਰੋ, ਹਰ ਚਰਣੀ ਚਿਤ ਲਾਗ। ਜੈਤ ਸ੍ਰੀ ਮਹੱਲਾ ਪੰਜਵਾਂ। ਮਨ ਮੈਂ ਸਤਿਗੁਰ ਧਿਆਨ ਤਰਾਂ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜਿਉ ਮਇਆ ਕਰਾ ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮਹਿ ਡਰਾ। ਆਇਓ ਦੁਖ ਹਰਨ ਸਰਨ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਪਇਓ ਸਾਧ ਸੰਗ, ਪਵਨਿਤ ਪਾਰ ਪਰਾ। ਅਪਿਓ ਪੀਓ ਗਤ ਥੀਓ ਭਰਮਾ, ਕੋ ਨਾਨਕ ਅਜਰ ਜਰਾ। ਜੈਤ ਸ੍ਰੀ ਮਹੱਲਾ ਪੰਜਵਾਂ। ਜਾ ਕੋ ਪਏ ਗੋਬਿੰਦ ਸਹਾਈ, ਸੂਖ ਸਹਿਜ ਆਨੰਦ ਸਗਲ ਸਿਉ। ਵਾਹ ਕੋ ਵਿਆਦ ਨਾ ਕਾਈ ਰਹਾਉ। ਦੀਸੈ ਸਭ ਸੰਗ ਰਹੇ ਲੇਪਾ, ਨਹਿ ਵਿਆਪੇ ਉਨਮਾਈ। ਏਕ ਰੰਗ ਤਤ ਕੇ ਬੇਤੇ, ਸਤਿਗੁਰ ਤੇ ਬੁੱਧ ਪਾਈ। ਦਇਆ ਮਇਆ ਕਿਰਪਾ ਠਾਕਰ ਕੀ, ਸੇ ਸੰਤ ਸੁਭਾਈ। ਤਿਨ ਕੈ ਸੰਗ ਨਾਨਕ ਨਿਸਤਰੀਐ, ਜਿਨ ਰਸ ਰਸ ਹਰ ਗੁਣ ਗਾਈ। ਜੈਤ ਸ੍ਰੀ ਮਹੱਲਾ ਪੰਜਵਾਂ। ਗੋਬਿੰਦ ਜੀਵਨ ਪ੍ਰਾਨ ਤਨ ਰੂਪ, ਅਗਿਆਨ ਮੋਹ ਮਗਨ ਮਾ ਪ੍ਰਾਨੀ। ਅੰਧਿਆਰੇ ਮੈਂ ਦੀਪ ਰਹਾਉ। ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ, ਚਰਨ ਕਮਲ ਆਨੂਪ। ਅਨਕ ਬਾਰ ਕਰੋ ਤੇ ਬੰਧਨ, ਮਨ ਹੈ ਚਰਾਵੋ ਧੂਪ। ਹਾਰ ਪਰਿਓ ਤੁਮਰੇ ਪ੍ਰਭ ਦੁਆਰੈ, ਦ੍ਰਿੜ ਕਰ ਗਈ ਤੁਮਾਰੀ ਲੂਕ। ਕਾਢ ਲਿਹੋ ਨਾਨਕ ਆਪਣੇ ਕੋ, ਸੰਸਾਰ ਪਾਵ ਕੇ ਕੂਪ। ਜੈਤ ਸ੍ਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ। ਦੀਜੈ ਪ੍ਰਾਨ ਕੋਰ ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਦਾ ਸੰਜੋਰ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆਤੇ ਤੋਰ। ਆਇਓ ਸਰਣ ਦੇਨ ਦੁਖ ਪੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਜੈਤ ਸ੍ਰੀ ਮਹੱਲਾ ਪੰਜਵਾਂ। ਚਾਤ੍ਰਿਕ ਚਿਤਵਤ ਬਰਸਤ ਮੇਹ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ। ਹਰ ਪ੍ਰੇਮ ਭਗਤ ਕੋ ਨਿਹ ਰਹਾਉ।
ਅਨਕ ਸੋਖ ਚਕਵੀ ਨਹੀਂ ਚਾਤ, ਆਨੰਦ ਪੂਰਨ ਪੇਖਦੇ ਹੈ। ਆਨ ਉਪਾਵ ਨ ਜੀਵਤ ਮੀਨਾ, ਬਿਨ ਜਲ ਮਰਨਾ ਤੇ। ਹਮ ਅਨਾਥ ਨਾਥ ਹਰ ਸਰਣੀ, ਆਪਣੀ ਕਿਰਪਾ ਕਰੇ ਹੈ। ਚਰਨ ਕਮਲ ਨਾਨਕ ਆਰਾਧੇ, ਤਿਸ ਬਿਨ ਆਨ ਨਾ ਕਹੇ। ਜੈਤ ਸ੍ਰੀ ਮਹੱਲਾ ਪੰਜਵਾਂ। ਮਨ ਤਨ ਬਸ ਰਹੇ ਮੇਰੇ ਪ੍ਰਾਨ, ਕਰ ਕਿਰਪਾ ਸਾਧੂ ਸੰਗ ਭੇਟੇ। ਪੂਰਨ ਪੁਰਖ ਸੁਜਾਨ ਰਹਾਉ, ਪ੍ਰੇਮ ਠਗੋਰੀ ਜਿਨ ਕੋ ਪਾਈ। ਤਿਨ ਰਸ ਪੀਓ ਪਾਰੀ, ਤਾਂ ਕੀ ਕੀਮਤ ਕਹਿਣ ਨਾ ਜਾਏ। ਕੁਦਰਤ ਕਵਨ ਹਮਾਰੀ, ਲਾਏ ਲਏ ਲੜ ਦਾਸ ਜਨ ਆਪਣੇ। ਉਦਰੇ ਉਦਰ ਨਹਾਰੇ, ਪ੍ਰਭ ਸਿਮਰ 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 ਸੁਖ ਪਾਇਓ। ਨਾਨਕ ਸਰਣ ਦੁਆਰੇ। ਜੈਤ ਸ੍ਰੀ ਮਹੱਲਾ ਪੰਜਵਾਂ। ਆਏ ਅਨਕ ਜਨਮ ਭ੍ਰਮ ਸਰਣੀ, ਉਦਰ ਦੇ ਅੰਧਕੂਪ ਤੇ। ਲਾਭ ਹੋ ਆਪਣੀ ਚਰਣੀ ਰਹਾਉ, ਗਿਆਨ ਧਿਆਨ ਕਿਛ ਕਰਮ ਨ ਜਾਣਾ। ਨਾਹਿਨ ਨਿਰਮਲ ਕਰਨੀ, ਸਾਧ ਸੰਗਤ ਕੇ ਅੰਚਲ ਲਾਭ ਹੋ। ਬਿਕਮ ਨ ਦੀਜੈ ਤਰਣੀ, ਸੁਖ ਸੰਪਤ ਮਾਇਆ ਰਸ ਮੀਠੇ। ਇਹ ਨਹੀਂ ਮਨ ਮੈਂ ਧਰਣੀ, ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ। ਹਰ ਨਾਮ ਰੰਗ ਆਭਰਣੀ। ਜੈਤ ਸ੍ਰੀ ਮਹੱਲਾ ਪੰਜਵਾਂ। ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਕੋ ਅਪਦਾ ਨਿਕਟ ਨ ਆਵੇ। ਪੂਰਨ ਦਾਸ ਕੇ ਕਾਮ ਰਹਾਉ, ਕੋਟ ਬਿਗਨ ਬਿਨਸੇ। ਹਰ ਸੇਵਾ ਨੇ ਚਲ ਗੋਬਿੰਦ ਧਾਮ। ਭਗਵੰਤ ਭਗਤ ਕੋ ਪਉ ਕਿਛ ਨਾਹੀ, ਆਦਰ ਦੇਵਤ ਜਾਮ। ਤਜ ਗੋਪਾਲ ਆਨ ਜੋ ਕਰਣੀ, ਸੋਈ ਸੋਈ ਬਿਨ ਸਤ ਖਾਮ। ਚਰਨ ਕਮਲ ਹਿਰਦੈ ਗੋ ਨਾਨਕ, ਸੁਖ ਸਮੂਹ ਵਿਸਰਾਮ। ਜੈਤ ਸ੍ਰੀ ਮਹੱਲਾ ਨੌਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਾਗੋ। ਤੈ ਤੈ ਆਪ ਬੰਧਾਇਓ ਰਹਾਉ, ਸਮਝ ਨਾ ਪਰੀ ਵਿਖੈ ਰਸ ਰਚਿਓ। ਜਸ ਹਰ ਕੋ ਬਿਸਰਾਇਓ, ਸੰਗ ਸਵਾਮੀ ਸੋ ਜਾਣਿਓ ਨਾਹਿਨ। ਬਨ ਖੋਜਨ ਕੋ ਧਾਇਓ, ਰਤਨ ਨਾ ਰਾਮ ਕਟਿ ਕੇ ਭੀਤਰ। ਤਾਂ ਕੋ ਗਿਆਨ ਨਾ ਪਾਇਓ, ਜਨ ਨਾਨਕ ਭਗਵੰਤ ਭਜਨ ਬਿਨ। ਬਿਰਥਾ ਜਨਮ ਗਵਾਇਓ। ਜੈਤ ਸ੍ਰੀ ਮਹੱਲਾ ਨੌਵਾਂ। ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਪਇਓ ਉਰ ਅੰਤਰ। ਸਰਣ ਗਈ ਕਿਰਪਾ ਨੇ ਤੇਰੀ ਰਹਾਉ, ਮਹਾਪਤਤ ਮੁਗਧ ਲੋਭੀ ਪੁਨ। ਕਰਤ ਪਾਪ ਅਵਹਾਰਾ, ਪੈ ਮਰਵੇ ਕੋ ਬਿਸਰਤ ਨਾਹਿਨ। ਤੈ ਚਿੰਤਾ ਤਨ ਜਾਰਾ, ਕੀਓ ਪਾ ਮੁਕਤ ਕੇ ਕਾਰਨ। ਦੈਦਸ ਕੋ ਉਠ ਧਾਇਆ, ਕਾਟੀ ਪੀਤਰ ਬਸੇ ਨਰੰਜਨ। ਤਾਂ ਕੋ ਮਰਮ ਨ ਪਾਇਆ, ਨਾਹਿਨ ਗੁਣ ਨਾਨਕ ਚ ਜਪ ਤਪ। ਕੌਣ ਕਰਮ ਕੀਜੈ, ਨਾਨਕ ਹਾਰ ਪਰਿਓ ਸਰਨਾਗਤ। ਅਭੈ ਦਾਨ ਪ੍ਰਭ ਦੀਜੈ। ਜੈਤ ਸ੍ਰੀ ਮਹੱਲਾ ਨੌਵਾਂ। ਮਨ ਰੇ ਸਾਚਾ ਗਹੁ ਵਿਚਾਰਾ, ਰਾਮ ਨਾਮ ਬਿਨ ਮਿਥਿਆ ਮਾਨੋ। ਸਗਰੋ ਇਹੋ ਸੰਸਾਰਾ ਰਹਾਉ, ਜਾ ਕੋ ਜੋਗੀ ਜੋ ਖੋਜ ਤਹਾਰੇ। ਪਾਇਓ ਨਾਹਿ ਤੈ ਪਾਰਾ, ਸੋ ਸੁਆਮੀ ਤੁਮ ਨਿਕਟ ਪਛਾਨੋ। ਰੂਪ ਰੇਖ ਤੇ ਨਿਆਰਾ, ਪਾਵਨ ਨਾਮ ਜਗਤ ਮੈਂ ਹਰ ਕੋ। ਕਬੂ ਨਾਹਿ ਸੰਭਾਰਾ, ਨਾਨਕ ਸਰਣ ਪਰਿਓ ਜਗ ਬੰਦਨ। ਰਾਖੋ ਬਿਰਦ ਤੁਹਾਰਾ।
ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਖ ਚਲਾਈ ਤੇਗ ਵਾਹੀ ਦੇਖ ਕੇ ਅੰਡਿਤ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ ਟੜਕੜੀਆਂ ਤੇ ਚੜੇ ਤਨ ਆਰਿਆਂ ਨਾਲ ਕਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ, ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਨ, ਨਤਾਣਿਆਂ ਦੇ ਤਾਨ, ਜਿਉਟਿਆਂ ਦੀ ਕੋਟ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਦੀ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ, ਆਪ ਜੀ ਦੀ ਬਖਸ਼ਿਸ਼ ਦਾ ਸਦਕਾ, ਰਹਿਮਤ ਦਾ ਸਦਕਾ, ਕੱਲ੍ਹ ਰੋਜ਼ ਤੋਂ ਲੈ ਕੇ 8 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਪਾਤਸ਼ਾਹ ਜੀਓ, ਕੱਲ੍ਹ ਰੋਜ਼ ਤੋਂ ਲੈ ਕੇ ਪਾਠੀ ਸਿੰਘਾਂ ਕੋਲੋਂ ਬਾਣੀ ਪੜ੍ਹਦਿਆਂ, ਸੇਵਾਦਾਰਾਂ ਕੋਲੋਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਬਾਣੀ ਮੱਧ ਤੱਕ ਪੜ੍ਹੀ ਗਈ ਹੈ। ਪਾਤਸ਼ਾਹ ਜੀਓ, ਰਹਿੰਦੀ ਬਾਣੀ ਪਾਠੀ ਸਿੰਘਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੁੱਧ ਸਪਸ਼ਟ ਬਾਣੀ ਪੜ੍ਹਨ ਤੇ ਬਲ ਤੇ ਬੁੱਧੀ ਬਖਸ਼ਣੀ, ਨਾਮ ਬਾਣੀ ਦੇ ਅਭਿਆਸ ਬਖਸ਼ਿਸ਼ ਕਰਨੇ ਜੀ। ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਸੇਵਕ ਪਰਿਵਾਰਾਂ ਵੱਲੋਂ ਕੱਲ੍ਹ ਰੋਜ਼ ਤੋਂ ਲੈ ਕੇ ਸੰਗਤਾਂ ਦੀ ਲੰਗਰ ਪਾਣੀ ਦੇ ਨਾਲ, ਚਾਹ ਪਾਣੀ ਦੇ ਨਾਲ ਸੇਵਾ ਕੀਤੀ ਜਾ ਰਹੀ। ਸੇਵਾ ਘਾਲ ਥਾਏ ਪਾਉਣੀ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ। ਸਰਬੱਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ। ਪਾਤਸ਼ਾਹ ਜੀਓ, ਕਰੋ ਕਿਰਪਾ, ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। 6 ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਆਪ ਜੀ ਦੇ ਹਜ਼ੂਰ ਕੀਤੇ ਗਏ। ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਪਾਤਸ਼ਾਹ ਜੀ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੀ। ਗੁਰਬਾਣੀ ਦੇ ਚੱਲਦੇ ਪ੍ਰਵਾਹ ਵਿੱਚੋਂ ਇਲਾਹੀ ਅਤੇ ਦਰਗਾਹੀ ਫਰਮਾਨ, ਹੁਕਮਨਾਮੇ ਸੁਣਾ ਕੇ ਨਿਹਾਲ ਕਰਨੇ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੋਡੀ ਮਹੱਲਾ ਪੰਜਵਾ। ਘਰ ਪਹਿਲਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੰਤਨ ਅਵਰ ਨ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੈ, ਜਾਕੂ ਪਾਖ ਸੁਆਮੀ ਰਹਾਉ। ਊਚ ਸਮਾਨਾ ਠਾਕੁਰ ਤੇਰੂ, ਅਵਰ ਨ ਕਾਹੂ ਤਾਨੀ, ਐਸੂ ਅਮਰ ਮਿਲਿਓ ਭਗਤਨ ਕਉ, ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ ਹਰ, ਜਨਹਿ ਨਹੀਂ ਨਿਗਟਾਨੀ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ। ਟੋਡੀ ਮਹੱਲਾ ਪੰਜਵਾ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਬਿਆਪੈ, ਜਾ ਕੋ ਊਟ ਤੁਹਾਰੀ ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕੁਮਾਵੈ, ਅੰਤ ਚਲੈ ਗੁਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਹਾਰੀ। ਟੋਡੀ ਮਹੱਲਾ ਪੰਜਵਾ। ਘਰ ਦੂਜਾ ਚੌਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧਾਇਓ ਰੇ ਮਨ ਦਹਿ ਦਿਸ ਧਾਇਓ, ਮਾਇਆ ਮਗਨ ਸਵਾਦ ਲੋਭ ਮੋਹਿਓ। ਤਿਨ ਪ੍ਰਭ ਆਪ ਭੁਲਾਇਓ ਰਹਾਉ। ਹਰ ਕਥਾ ਹਰ ਜਸ ਸਾਧ ਸੰਗਤ ਸਿਉ, ਇਕ ਮੋਹਤ ਨਾ ਇਹੋ ਮਨ ਲਾਇਓ। ਬਿਗਸਿਓ ਪੇਖ ਰੰਗ ਕਸੁੰਭ ਕੋ, ਪਰ ਗ੍ਰੇਹ ਜੋ ਹਨ ਜਾਇਓ। ਚਰਨ ਕਮਲ ਸਿਉ ਭਾਉ ਨਾ ਕੀਨੋ, ਨਹਿ ਸਤਿਪੁਰਖ ਮਨਾਇਓ। ਧਾਵਤ ਕੋ ਧਾਵਹਿ ਬਹੁ ਭਾਤੀ, ਜਿਉ ਤੇਲੀ ਬਲਦ ਪਰਮਾਇਓ। ਨਾਮ ਦਾਨ ਇਸਨਾਨ ਨ ਕੀਓ, ਇਕ ਨਿਮਖ ਨ ਕੀਰਤ ਗਾਇਓ। ਨਾਨਾ ਝੂਠ ਲਾਏ ਮਨ ਤੋਖਿਓ, ਨਹਿ ਬੂਝਿਓ ਅਪਨਾਇਓ। ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਪੰਚ ਦੂਤ ਰਚ ਸੰਗਤ ਗੋਸਟ, ਮਤਵਾਰੋ ਮਦ ਮਾਇਓ। ਕਰੋ ਬੇਨਤੀ ਸਾਧ ਸੰਗਤ ਹਰ, ਭਗਤ ਵਸ਼ਲ ਸੁਣ ਆਇਓ। ਨਾਨਕ ਭਾਗ ਪਰਿਓ ਹਰ ਪਾਤਸ਼ਾਹ, ਰਾਖ ਲਾਜ ਅਪਨਾਇਓ। ਟੋਡੀ ਮਹੱਲਾ ਪੰਜਵਾ। ਮਾਨਕ ਬਿਨ ਬੂਝੇ ਬਿਰਥਾ ਆਇਆ, ਅਨਕ ਸਾਜ ਸੀਗਾਰ ਬਹੁ ਕਰਤਾ, ਜੋ ਮਿਰਤਕ ਓਢਾਇਆ ਰਹਾਉ। ਧਾਏ ਧਾਏ ਕਿਰਪਨ ਸ਼ਰਮ ਕੀਨੋ, ਇਕੱਤਰ ਕਰੀ ਹੈ ਮਾਇਆ। ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤਹੀ ਕਾਜ ਨ ਆਇਆ। ਕਰ ਆਭਰਣ ਸਵਾਰੀ ਸੇਜਾ, ਕਾਮਨ ਥਾਟ ਬਨਾਇਆ। ਸੰਗ ਨ ਪਾਇਓ ਆਪਣੇ ਭਰਤੀ, ਪੇਖ ਪੇਖ ਦੁਖ ਪਾਇਆ। ਸਾਰੋ ਦਿਨ ਸ ਮਜੂਰੀ ਕਰਤਾ, ਤਹ ਮੂਸ ਲਹਿ ਸ਼ਰਾਇਆ। ਖੇਦ ਭਇਓ ਬੇਗਾਰੀ ਨਿਆਈ, ਕਰ ਕੈ ਕਾਮ ਨ ਆਇਆ। ਭਇਓ ਅਨਗ੍ਰਹ ਜਾਕੋ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ। ਸਾਧ ਸੰਗਤ ਕੈ ਪਾਸ਼ੈ ਪਰਿਆਓ, ਜਨ ਨਾਨਕ ਹਰ ਰਸ ਪਾਇਆ। ਟੋਡੀ ਮਹੱਲਾ ਪੰਜਵਾ। ਕਿਰਪਾ ਨਿਧ ਬਸਹੁ ਹਿਰਦੈ ਹਰ ਨੀਤ, ਤੈਸੀ ਬੁੱਧ ਕਰਹੁ ਪ੍ਰਗਾਸਾ। ਲਾਗੈ ਪ੍ਰਭ ਸੰਗ ਪ੍ਰੀਤ ਰਹਾਉ। ਦਾਸ ਤੁਮਾਰੇ ਕੀ ਪਾਵ ਤੂਰਾ, ਮਸਤਕ ਲੈ ਲੈ ਲਾਵੋ। ਮਹਾਪਤਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ। ਆਗਿਆ ਤੁਮਰੀ ਮੀਠੀ ਲਾਗੋ, ਕਿਉ ਤੁਹਾਰੋ ਭਾਵੋ। ਜੋ ਤੂ ਦੇਹ ਤਹੀ ਉਹ ਤ੍ਰਿਪਤੈ, ਆਨ ਨਾ ਕਤਹੂ ਧਾਵੋ। ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਣ ਹੋਏ ਰਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾ ਪ੍ਰਭ ਆਪਣਾ ਲਹੀਐ। ਸਦਾ ਸਦਾ ਹਮ ਸ਼ੋਹਰੇ ਤੁਮਰੇ, ਤੂ ਪ੍ਰਭ ਹਮਰੋ ਮੀਰਾ।
ਨਾਨਕ ਬਾਰਿਕ ਤੁਮ ਮਾਤ ਪਿਤਾ, ਮੁਖ ਨਾਮ ਤੁਮਾਰੋ ਖੀਰਾ। ਟੋਡੀ ਮਹੱਲਾ ਪੰਜਵਾ, ਘਰ ਦੂਜਾ, ਦੂਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੰਗੋ ਦਾਨ ਠਾਕੁਰ ਨਾਮ, ਅਵਰ ਕਛੂ ਮੇਰਾ ਸੰਗ ਨ ਚੱਲੈ, ਮਿਲੈ ਕਿਰਪਾ ਗੁਣ ਗਾਮ ਰਹਾਉ। ਰਾਜ ਮਾਲ ਅਨੇਕ ਭੋਗ ਰਸ, ਸਗਲ ਤਰਵਰ ਕੀ ਸ਼ਾਮ। ਧਾਏ ਧਾਏ ਬਹੁ ਬਿਦ ਕਉ ਧਾਵੈ, ਸਗਲ ਨਿਰਾਰਥ ਕਾਮ। ਬਿਨ ਗੋਵਿੰਦ ਅਵਰ ਜੀ ਚਾਹਉ, ਦੀਸੈ ਸਗਲ ਬਾਤ ਹੈ ਖਾਮ। ਕਹੋ ਨਾਨਕ ਸੰਤਰੇਨ ਮੰਗੋ, ਮੇਰੋ ਮਨ ਪਾਵੈ ਬਿਸਰਾਮ। ਟੋਡੀ ਮਹੱਲਾ ਪੰਜਵਾ, ਪ੍ਰਭ ਜੀ ਕੋ ਨਾਮ ਮਨ ਹੈ ਸਾਧਾਰੈ। ਜੀ ਪ੍ਰਾਨ ਸੂਖ ਇਸ ਮਨ ਕਾ, ਬਰਤਨ ਏਹ ਹਮਾਰੈ ਰਹਾਉ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰਾ ਪਰਵਾਰੈ। ਨਾਮ ਸਖਾਈ ਸਦਾ ਮੇਰਾ ਸੰਗ ਹਰ, ਨਾਮ ਮੋਹ ਕੋ ਨਿਸਤਾਰੈ। ਬਿਖੈ ਬਿਲਾਸ ਕਹੀਅਤ ਬਹੁ ਤੇਰੇ, ਚਲਤ ਨ ਕਛੂ ਸੰਗਾਰੈ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰਾ ਭੰਡਾਰੈ। ਟੋਡੀ ਮਹੱਲਾ ਪੰਜਵਾ, ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈ ਹੈ। ਤੇਰੋ ਰਹੈ ਈਹਾ ਊਹਾ ਲੋਕ ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ, ਮਨਹ ਚਰਾਵਾ ਭੋਗ। ਛੋੜ ਆਪਤ ਬਾਦ ਅਹੰਕਾਰਾ, ਮਾਨ ਸੋਈ ਜੋ ਹੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨ ਕਰਣੈ ਜੋਗ। ਟੋਡੀ ਮਹੱਲਾ ਪੰਜਵਾ, ਹਰ ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ ਰਹਾਉ, ਅਵਰ ਨ ਸੂਝੈ ਦੂਜੀ ਠਾਹਰ। ਹਾਰ ਪਰਿਓ ਤੋ ਦੁਆਰੀ, ਲੇਖਾ ਛੋੜ ਅਲੇਖਾ ਛੂਟਹਿ। ਹਮ ਨਿਰਗੁਣ ਲਿਹੋ ਉਬਾਰੀ, ਸਦ ਬਖਸ਼ਿੰਦ ਸਦਾ ਮਿਹਰਵਾਨਾ। ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਤਸ਼ਾਹ ਪਰਿਆਓ। ਰਾਖ ਲਿਹੋ ਇਹ ਬਾਰੀ। ਟੋਡੀ ਮਹੱਲਾ ਪੰਜਵਾ, ਰਸਨਾ ਗੁਣ ਗੋਪਾਲ ਨਿਤ ਗਾਇਨਾ। ਸ਼ਾਂਤ ਸਹਿਜ ਰਹਿ ਮਨ ਉਪਜਿਓ, ਸਗਲੇ ਲੋਕ ਪਲਾਇਨ। ਰਾਹ ਜੋ ਮੰਗੇ ਸੋਈ ਸੋਈ ਪਾਵੇ, ਸੇਵ ਹਰ ਕੇ ਚਰਨ ਰਸਾਇਨ। ਜਨਮ ਮਰਨ ਦੋਹਾਂ ਤੇ ਛੁਟੇ, ਭਵ ਜਲ ਜਗਤ ਤਰਾਇਨ। ਖੋਜ ਖੋਜ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਨ। ਅਮਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰਨ ਨਰਾਇਨ। ਟੋਡੀ ਮਹੱਲਾ ਪੰਜਵਾ, ਨਿੰਦਕ ਗੁਰ ਕਿਰਪਾ ਤੇ ਹਟਿਓ। ਪਾਰ ਬ੍ਰਹਮ ਭੈ ਦਿਆਲਾ, ਸੇਵਕੇ ਬਾਣ ਸਿਰ ਕਾਟਿਓ। ਰਾਵ ਕਾਲਜਾ ਜਮ ਜੋਹੇ ਨ ਸਾਕੇ, ਸੱਚ ਕਾ ਪੰਥਾ ਠਾਟਿਓ। ਖਾਲ ਖਰਚ ਕਿਸਨ ਕੋਟਤ ਨਾਹੀ, ਰਾਮ ਰਤਨ ਧਨ ਖਾਟਿਓ। ਪਸਮਾ ਪੂਦੋ ਆਖਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੇ ਜਨ ਨਾਨਕ, ਸਭ ਦੇਖੇ ਲੋਕ ਸਮਾਇਆ। ਟੋਡੀ ਮਹੱਲਾ ਪੰਜਵਾ, ਕਿਰਪਨ ਤਨ ਮਨ ਕਿਰਵਕ ਭਰੇ। ਸਾਧ ਸੰਗ ਭਜਨ ਕਰ ਸੁਆਮੀ, ਢਾਕਣ ਕੋ ਇੱਕੋ ਹਰੇ। ਰਹਾਉ ਆਨਕ ਸਿਦਰ ਮੋਹਿ ਦਿੱਤੇ ਛੁਟਕਤ, ਧਾਮ ਨ ਜਾਹੀ ਕਰੇ। ਜਿਸ ਕਾ ਬੋਇਲ ਤੇ ਸਰ ਰਾਧੇ, ਕੋਟੇ ਸੰਗ ਖਰੈ। ਗੱਲੀ ਸ਼ੈਲ ਠਾਵਤ ਚਾਹੇ, ਓਏ ਉਹਾਂ ਹੀ ਹੈ ਧਰੇ। ਜੋਰ ਸਕਤ ਨਾਨਕ ਕਿਛ ਨਾਹੀ, ਪ੍ਰਭ ਰਾਖੋ ਸਰਨ ਪਰੈ। ਟੋਡੀ ਮਹੱਲਾ ਪੰਜਵਾ,
ਹਰ ਕੇ ਚਰਨ ਕਮਲ ਮਨ ਧਿਆਵੋ। ਕਾੜ ਕੁਠਾਰ ਪਿਤ ਪਾਲ ਹੰਤਾਉ, ਖੁਦ ਹਰ ਕੋ ਨਾਉ। ਰਹਾਉ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਕੋ ਬਿਗਨ ਕੋ ਲਾਗੈ, ਜਾਂ ਕੀ ਪ੍ਰਭ ਅਗੇ ਅਰਦਾਸ। ਸੰਤ ਪ੍ਰਸਾਦ ਬੈਨ ਨਾਰਾਇਣ, ਕਰਨ ਕਾਰ ਪ੍ਰਵੇਕ। ਬਾਲ ਬੁੱਧ ਪੂਰਨ ਸੁਖ ਦਾਤਾ, ਨਾਨਕ ਹਰ ਹਰ ਟੇਕ। ਟੋਡੀ ਮਹੱਲਾ ਪੰਜਵਾ। ਹਰ ਹਰ ਨਾਮ ਸਦਾ ਸਚ ਜਾਪ, ਧਾਰਨ ਕਰੋ ਭਾਰ ਬ੍ਰਹਮ ਸੁਆਮੀ। ਵਸਦੀ ਕੀਨੀ ਆਪ, ਰਾਜ ਜਿਸ ਕੇ ਸੇ ਫਿਰ ਤਿਨ ਹੀ ਸੰਭਾਲੈ। ਬਿਨ ਸੇ ਸੋਗ ਸੰਤਾਪ, ਆਡੇ ਰੱਖੇ ਜਾਣੇ ਆਪਣੇ। ਹਰ ਹੋਏ ਮਾਈ ਬਾਪ, ਜੀ ਜੰਦ ਹੋਏ ਮਿਹਰਬਾਨਾ। ਦਇਆ ਧਾਰੀ ਹਰਨਾਥ, ਨਾਨਕ ਸਰਨ ਪਰੇ ਦੁਖ ਭੰਜਨ। ਤਾਂ ਕਾ ਬੜ ਪ੍ਰਤਾਪ, ਟੋਡੀ ਮਹੱਲਾ ਪੰਜਵਾ। ਸੁਆਮੀ ਸਰਨ ਪਰਿਓ ਦਰਬਾਰੈ, ਕੂੜ ਅਪਰਾਧ ਖੰਡਨ ਕੇ ਦਾਤੈ। ਤੁਝ ਬਿਨ ਕੌਣ ਉਤਾਰੈ, ਰਹਾਉ ਖੋਜਤ ਖੋਜਤ ਬਹੁ ਪ੍ਰਕਾਰੈ। ਸਰਬਤ ਵਿਚਾਰੈ, ਸਾਧ ਸੰਗ ਪਰਮ ਗਤ ਪਾਈਐ। ਮਾਇਆ ਰਚ ਬੰਧ ਹਾਰੈ, ਚਰਨ ਕਮਲ ਸੰਗ ਪ੍ਰੀਤ ਮਨ ਲਾਗੀ। ਸੁਰਜਨ ਮਿਲੇ ਪਿਆਰੈ, ਨਾਨਕ ਆਨੰਦ ਕਰੇ ਹਰ ਜਾਪੋ। ਜਬ ਸਗਲੇ ਰੋਗ ਨਿਵਾਰੈ। ਟੋਡੀ ਮਹੱਲਾ ਪੰਜਵਾਂ। ਕਰ ਤੀਜਾ ਚੌਪਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਾਂ ਲਵ ਟੋਰੇ ਮੂਲੇ ਕਛੂ ਨਾ ਤੋਰੀ, ਤੇਰੋ ਨੇ ਜੋ ਜਾਣੀ ਮੋਰੀ। ਰਾਉ ਆਪਣਾ ਰਾਮ ਨ ਚੀਨੇ ਕਿਨੂਆ, ਜੋ ਪਰਾਈ ਸੋ ਆਪਣੀ ਮਨੁਆ। ਨਾਮ ਸੰਗੀ ਸੋ ਮਨ ਨਾਮ ਵਸਾਇਓ, ਛੋੜ ਜਾਏ ਵਾਹੂ ਚਿਤ ਲਾਇਓ। ਸੋ ਸੰਜੋ ਜਿਤ ਭੂਤ ਸਾਇਓ, ਅੰਮ੍ਰਿਤ ਨਾਮ ਤੋ ਸਾ ਨਹੀਂ ਪਾਇਓ। ਕਾਮ ਕ੍ਰੋਧ ਮੋਹ ਕੂਪ ਭਰਿਆ, ਗੁਰ ਪ੍ਰਸਾਦ ਨਾਨਕ ਗੁਰ ਧਰਿਆ। ਟੋਡੀ ਮਹੱਲਾ ਪੰਜਵਾ। ਮਾਰੇ ਅੱਗੇ ਹਰੀ ਹਰੀ ਆਣ, ਅਵਰ ਸਿਆਣ ਨਾ ਕਰੀ। ਰਾਉ ਵੱਡੇ ਭਾਗ ਗੁਰੂ ਆਪਣਾ ਪਾਇਓ, ਗੁਰਮੁਖੋ ਹਰ ਨਾਮ ਧਿੜਾਇਓ। ਹਰ ਹਰ ਜਾਪ ਤਪ ਵਰਤ ਨਿਮਾ, ਹਰ ਹਰ ਧਿਆਏ ਕੁਸ਼ਲ ਸਭ ਖੇਮਾ। ਚਾਰ ਪਿਆਰ ਜਾਤ ਹਰ ਗੁਣੀਆਂ, ਮਾਂ ਨਾਨਕ ਕੀਰਤਨ ਹਰ ਸੁਣੀਆਂ। ਕਹੋ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤੇ ਕੇ ਗ੍ਰਹਿ ਮੇ ਆਇਆ। ਟੋਡੀ ਮਹੱਲਾ ਪੰਜਵਾਂ। ਕਰ ਚੌਥਾ। ਦੋ ਪਦੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੂੜੋ ਮਨ ਹਰ ਰੰਗੋ ਲੋੜੈ, ਗਾਲੀ ਹਰਨੀ ਹੋ ਨਾ ਹੋਏ। ਰਾਉ ਓਂਠ ਨੇਤੀ ਦਰਸ਼ਨ ਕਾਰਨ, ਬੀਤੀ ਬੀਤੀ ਪੇਖਾ। ਗੁਰ ਮਿਲ ਪਰਮ ਗਵਾਇਆ ਹੈ, ਇਹ ਬਦ ਭਾਈ ਮੈਂ ਸਾਧੂ ਕੰਨੋ। ਦੇਖ ਲਿਖਿਓ ਤੁਰ ਮਾਤੈ, ਇਹ ਬਿਦ ਨਾਨਕ ਹਰ ਨੈਣ ਅਲੋਏ। ਟੋਡੀ ਮਹੱਲਾ ਪੰਜਵਾਂ। ਗਰਭ ਗਹਿਰੜੋ ਮੂਰੜੋ ਹੀ ਹੋਰੀ, ਓ ਮੈਂ ਰਾਜਰੀ ਮਾਇਓ। ਡੀਹਰ ਨਿਆਏ ਮੋਏ ਭਾਗਿਓ ਰੇ। ਰਹਾਉ ਕਣੋ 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 ਸਤ ਲੋੜੇ, ਬਿਨ ਲੈਣੇ ਕੈਂਟੇ ਪਾਇਓ ਰੇ। ਮੈਂ ਰਾਜ ਰੁਕਾਤ ਵਾਹੂ ਸੋ, ਲੱਭੜਿਓ ਨ ਭਾਗੜੋ ਪਾਇ ਸੰਜੋਇਓ ਰੇ। ਸੁਰਬੰਸੀ ਸਾਧੂ ਜਨ ਸਗਲੋ, ਹਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ। ਜਾਂ ਕੋ ਲੈਣੋ ਮਹਾਰਾਜਰੀ ਗਾਟ ਲਿਓ, ਜਨ ਨਾਨਕ ਗਰਬਾਸ ਨਾ ਪੌੜਿਓ ਰੇ। ਟੋਡੀ ਮਹੱਲਾ ਪੰਜਵਾਂ। ਘਰ ਪੰਜਵਾਂ। ਦੋ ਪਦੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੂ ਪ੍ਰਭ ਜੀ ਕੀਨ, ਪੰਜ ਦੋਖ ਅਹੰਗ ਰੋਗ। ਏ ਤਨ ਤੇ ਸਗਲ ਦੂਰ ਕੀਨ। ਰਾਵ ਬੰਧਨ ਤੋਰ ਛੋੜ ਵੇਖਿਆ, ਤੇ ਗੁਰ ਕੋ ਸ਼ਬਦ ਮੇਰੇ ਹੀਰੇ ਦੀਨ। ਰੂਪ ਅਨਰੂਪ ਮੇਰੋ ਕਛ ਨ ਵਿਚਾਰਿਓ, ਪ੍ਰੇਮ ਗਿਓ ਮੋਹੇ ਹਰ ਰੰਗ ਪੀਨ। ਦੇਖੋ ਲਾਲਨ ਪਾੜ ਬੀਜ ਖੋਇਆ, ਆਨੰਦ ਚਿੰਤਾ ਹਰਖ ਪਤੀਨ।
ਤੈਸੀ ਘਿਓ ਕਰ ਸੋਈ ਪ੍ਰਭ ਨਾਨਕ ਸੋ ਠਾਕਰ ਤੈਸੀ ਕੋ ਧੀਨ। ਤੁਹਾਡੀ ਮੰਗਲਾ ਪੰਜਵਾਂ ਮਾਈ ਮੇਰੇ ਮਨ ਕੀ ਪ੍ਰੀਤ, ਇਹੀ ਕਰਮ ਧਰਮ ਜਾਪੇ ਹੀ ਰਾਮ ਨਾਮ ਨਿਰਮਲ ਹੈ ਰੀਤ। ਰਹਾਉ ਪ੍ਰਾਨ ਉਧਾਰ ਜੀਵਨ ਤਨ ਮੋਰੇ, ਦੇਖਣ ਕੋ ਦਰਸ਼ਨ ਪ੍ਰਭ ਨੀਤ। ਬਾੜ ਕਰ ਤੋ ਸਾਧੰਗ ਮੋਰੇ, ਮਨ ਆਪਣੋ ਕੋ ਮੈਂ ਹਰ ਸਖਾ ਕੀਤ। ਸੰਤ ਪ੍ਰਸਾਦ ਪਏ ਮਨ ਨਿਰਮਲ, ਕਰ ਕਿਰਪਾ ਆਪਣੇ ਕਰ ਰੀਤ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਜ ਗਾ ਭਗਤਨ ਕੇ ਮੀਤ। ਤੁਹਾਡੀ ਮਹਲਾ ਪੰਜਵਾ। ਪ੍ਰਭ ਜੀ ਮਿਲ ਮੇਰੋ ਪ੍ਰਾਨ, ਵਿਸਰ ਨਾਇ ਨਿਮਖੀਰੇ ਤੇ ਆਪਣੇ ਭਗਤ ਕੋ ਪੂਰਨ ਦਾਨ। ਰਾਖੋ ਵੋ ਪਰਮ ਰਾਖ ਮੋਰ ਪ੍ਰੀਤਮ ਮੰਤਰ ਜਾਮੀ ਸੁਗੜ ਸਜਾਨ। ਕੋਟ ਰਾਜ ਨਾਮ ਧਨ ਮੇਰੇ, ਅੰਮ੍ਰਿਤ ਦੇਵ ਧਾਰੋ ਪ੍ਰਭ ਮਾਨ। ਆਠ ਵੈ ਰਸਨਾ ਗੁਣ ਗਾਵੇ, ਜਸ ਪੂਰ ਗਾਵੇ ਸਮਰੱਥ ਕਾਣ। ਤੇਰੀ ਸੰਨ ਜੀਵਨ ਕੇ ਦਾਤੇ, ਸਦਾ ਸਦਾ ਨਾਨਕ ਕੁਰਬਾਨ। ਤੁਹਾਡੀ ਮਹਲਾ ਪੰਜਵਾਂ। ਪ੍ਰਭ ਤੇਰੇ ਪਾਕੀ ਧੂਰ, ਦੀਨਜਾ ਪ੍ਰੀਤ ਮਨਮੋਹਣ, ਕਰ ਕਿਰਪਾ ਮੇਰੀ ਲੋਚਾ ਪੂਰ। ਰਾਉ ਡੈ ਦਸਰਾ ਵਰਿਆ ਜਸ ਤੁਮਰਾ, ਅੰਤਰ ਜਾਮੀ ਸਦਾ ਹਜੂਰ। ਜੋ ਤੁਮਰਾ ਜਸ ਗਾਵੇ ਕਰਤੇ, ਸੇ ਜਨ ਕਬੁ ਨ ਮਰਤੇ ਝੂਰ। ਧਨ ਬਨ ਬਿਨ ਸੇ ਮਾਇਆ ਕੇ, ਸਾਧੂ ਸੰਗਤ ਮਿਟੇ ਬਸੂਰ। ਸੁਖ ਸੰਬਦ ਭੋਏ ਸਜੀ ਕੇ, ਬਿਨ ਹਰ ਨਾਨਕ ਜਾਣੇ ਕੋਰਾ। ਟੋਡੀ ਮਹੱਲਾ ਪੰਜਵਾਂ। ਮਾਈ ਚਰਨ ਗੁਰ ਮੀਠੇ, ਬੜੇ ਭਾਗ ਦੇਵੇ ਪਰਮੇਸ਼ਰ। ਕੋਟ ਫਲਾ ਦਰਸ਼ਨ ਗੁਰ ਦੀਠੇ, ਰਹਾਉ ਗੁਣ ਗਾਵਤ ਅਚੁਤ ਅਬਨਾਸੀ। ਕਾਮ ਕ੍ਰੋਧ ਬਿਨਸੇ ਮਦ ਢੀਠੇ, ਅਸਤਰ ਭੈ ਸਾਚ ਰੰਗ ਰਾਤੇ। ਜਨਮ ਮਨ ਬਹੁਰ ਨਹੀਂ ਪੀਠੇ, ਬਿਨ ਹਰ ਭਜਨ ਰੰਗ ਰਸ ਜੇਤੇ। ਸੰਤ ਦਿਆਲ ਜਾਣੇ ਸਭ ਝੂਠੇ, ਨਾਮ ਰਤਨ ਪਾਇਓ ਜਨ ਨਾਨਕ। ਨਾਮ ਵਿਹੂਣ ਚਲੇ ਸਭ ਮੂਠੇ। ਟੋਡੀ ਮਹੱਲਾ ਪੰਜਵਾਂ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੇ ਦਿਨ ਰਾਤੀ। ਅੰਕੁਰ ਭਲੋ ਹਮਾਰਾ, ਰਹਾਉ ਗੁਰਪੂਰਾ ਭੇਟਿਓ ਬੜਭਾਗੀ। ਜਾ ਕੋ ਅੰਤ ਨ ਪਾਰਾ ਵਾਰਾ, ਕਰ ਗਹਿ ਕਾਢ ਲਿਓ ਜਨ ਆਪਣਾ। ਬਿਖ ਸਾਗਰ ਸੰਸਾਰਾ, ਜਨਮ ਮਰਨ ਕਾਟੇ ਗੁਰ ਬਚਨੀ। ਬਹੁ ਨ ਸੰਕਟ ਦੁਆਰਾ, ਨਾਨਕ ਸੰਨ ਗਹੀ ਸੁਆਮੀ ਕੀ। ਪੁਨਾ ਪੁਨਾ ਨਮਸਕਾਰਾ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗਵੈ। ਹਰ ਸਿਮਰਤ ਬਿਨਸੇ ਸਭ ਦੁਖ, ਰਹਾਉ ਕੋਟ ਜਨਮ ਕੇ ਕਿਲ ਵਿਖ ਨਾਸੇ। ਸਿਮਰਤ ਪਾਵਨ ਤਨ ਮਨ ਸੁਖ, ਦੇਖ ਸਰੂਪ ਪੂਰਨ ਪਈ ਆਸਾ। ਦਰਸ਼ਨ ਭੇਟਤ ਉਤਰੀ ਭੁਖ, ਚਾਰ ਪਦਾਰਥ ਅਸ਼ਟ ਮਹਾਸਿੱਧ। ਕਾਮ ਤੇਨ ਪਾਰ ਜਾਤ ਹਰ ਹਰ ਰੁਖ, ਨਾਨਕ ਸਰਨ ਗਈ ਸੁਖ ਸਾਗਰ। ਜਨਮ ਮਰਨ ਫਿਰ ਗਰਭ ਨ ਧੁਖ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੇ ਉਰ ਧਾਰੈ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੇ, ਰਹਾਉ ਪੁੰਨ ਦਾਨ ਪੂਜਾ ਪਰਮੇਸ਼ਰ। ਹਰ ਕੀਰਤ ਤਤ ਵਿਚਾਰੇ, ਗੁਣ ਗਾਵਤ ਅਤੁਲ ਸੁਖ ਪਾਇਆ। ਠਾਕਰ ਅਗਮ ਅਪਾਰੇ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ। ਤਿਨਕਾ ਵਾਹੁਰ ਕੁਛ ਬਿਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਜਾਰੇ। ਟੋਡੀ ਮਹੱਲਾ ਨੌਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ, ਕਹੋਂ ਕਹਾਂ ਆਪਣੀ ਅਦਮਾਈ। ਔਰ ਜੋ ਕਨ ਕਾਮਨੀ ਕੇ ਰਸ, ਨੈ ਕੀਰਤ ਪ੍ਰਭ ਗਾਈ। ਰਹਾਉ ਜਗ ਝੂਠੇ ਕੋ ਸਾਚ ਜਾਨ ਕੈ, ਤਾਂ ਸਿਉ ਰੁਚ ਉਪਨਾਈ ਤਾਂ ਸਿਉ ਰੁਚ ਉਪਜਾਈ। ਦੀਨ ਬੰਧ ਸਿਮਰਿਓ ਨਹੀਂ ਕਬਹੂੰ, ਹੋਤ ਜੋ ਸੰਗ ਸਹਾਈ। ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੂਟੀ ਨ ਮਨ ਕੀ ਕਾਈ। ਕਹਿ ਨਾਨਕ ਅਬ ਨਾਹੀਂ ਅਨਤਗਤ, ਬਿਨ ਹਰ ਕੀ ਸਰਣਾਈ। ਟੋਡੀ ਵਾਣੀ ਭਗਤਾਂ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ। ਜਲ ਕੀ ਮਾਛਲੀ ਚਰੇ ਖਜੂਰ, ਕਾਇ ਰਿਵਕ ਬਾਦ ਲਾਇਓ। ਜਿਨ ਹਰ ਪਾਇਓ ਤਿਨੇ ਛਪਾਇਓ, ਰਹਾਉ ਪੰਡਤ ਹੋਇ ਕੈ ਵੇਦ ਬਖਾਨੇ। ਮੂਰਖ ਨਾਮ ਦਿਓ ਰਾਮੇ ਜਾਣੇ, ਕੌਣ ਕੋ ਕਲੰਕ ਰਹਿਓ ਰਾਮ ਨਾਮ ਲੇਥੇ। ਪਤਿਤ ਬਿਤ ਪੈ ਰਾਮ ਕਹਿਤ ਹੀ, ਰਹਾਉ ਰਾਮ ਸੰਗ ਨਾਮ ਦਿਓ ਜਨ ਕਿਓ ਪਰਤ ਗਿਆ ਆਈ। ਇਕਾਦਸੀ ਵਰਤ ਰਹੇ ਕਾਹੇ ਕੋ ਤੀਰਥ ਜਾਈ। ਭਨਤ ਨਾਮ ਦਿਓ ਸੋ ਕਿਰਤ ਸਮਿਤ ਪਏ। ਗੁਰਮਤਿ ਰਾਮ ਕਹਿ ਕੋ ਨਾ ਬਕੁੰਡ ਗਏ। ਤੀਨ ਛੰਦੇ ਖੇਲਿਆ ਛੇ, ਰਹਾਉ
कुंभार के कर भांडी कुमार के कर हांडी आछे, राजा के कर सांडी गो, वामन के कर रांडी आछे, रांडी सांडी हांडी गो, बाणिये के कर हींग आछे, पैसर माथे सींगो, देवल मध्य लीग आछे, लीग सीग हींगो, तेली के कर तेल आछे, जंगल मध्य वेल गो, माली के कर केल आछे, केल वेल तेल गो, संता मदे गोविंद आछे, गोकुल मदे श्याम गो, नामे मदे राम आछे, राम श्याम गोविंद गो। राग बराड़ी महला चौथा, घर पहला दो पदे, एक ओंकार सतगुर प्रसाद। सुन मन कथ कथा हर नाम, रिद्ध बुद्ध सिख सुख पाव है, पज गुरमत हर राम राम। रहाओ नाना ख्यान प्राण जस उत्तम, खड़ दर्शन गावै राम, शंकर करोड़ तेतीस ध्यायो, नहीं जान्यो हर मरमाम। सोर नार गण गंधर्व जस गावै, सब गावत जेत अपाम, नानक कृपा करी हर जिन क्यो, ते संत भले हर राम। बराड़ी महला चौथा, मन मिल संत जना जस गायो, हर हर रतन रतन हर नीको, गुर सतगुर दान दिवायो। रहाओ तिस जन को मन तन सब से देवो, जिन हर हर नाम सुनायो, तन माया संपे दिस देवो, जिन हर मीत मलायो, खिन किंचित कृपा करी जगदीशर, तब हर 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 जस त्यायो। जन नानक को हर पेटे स्वामी, दुख हाँ में रोग गवायो। बराड़ी महला चौथा, हर जन राम नाम गुण गावै, जे कोई निंद करे हर जन की, अपना गुण न गवावे। रहाओ जो किछ करे सो आपे स्वामी, हर आपे कार करा कार कमावे, हर आपे ही मत देवे स्वामी, हर आपे बोल बुलावे। हर आपे पंच तत्व विस्तारा, विच धातु पंच आप आवे, पंच आप पावे। जन नानक सतगुर मेले आपे, हर आपे झगड़ चकावे। बराड़ी महला चौथा, जप मन राम नाम निस्तारा, कोट कटांतर के पाप सब खोवै, हर पव जल पार अतारा। रहाओ काया नगर वस्त्र स्वामी, हर निरपो निर्वैर निरंकारा, हर निकट बस कछ नजर न आवे, हर लादा गुर बिचारा। हर आपे सहो सराफ रतन हीरा, हर आप किया पासारा। नानक जिस कृपा करे सो हर नाम बिहाजे, सो साहो सच्चा बनजारा। बराड़ी महला चौथा, जप मन हर निरंजन निरंकारा, सदा सदा हर ध्याइये सुखदाता, जाका अंत न पारा वारा। रहाओ अगन कुंट में उर्द लिव लागा, हर राखी उदर मंजारा, सो ऐसा हर सेवो मेरे मन, हर अंत छड़ावन हारा। जाकै हृदय बसया मेरा हर हर, तिस जन को करो नमस्कारा। हर कृपा ते पाइए हर जप, नानक नाम आधारा। राड़ी महला चौथा, जप मन हर हर नाम नित्य आए, जो इच्छे सोई फल पावे, फिर दुख न लागे आए। रहाओ सो जप सो तप सा व्रत पूजा, जित हर स्यों प्रीत लगाए, बिन हर प्रीत होर प्रीत सब झूठी, एक खिन में बिसर सब जाए। तू बेअंत सर्व कल पूरा, किछ कीमत कही ना जाए, नानक शरण तुम्हारी हर जियो, भावै तिमें छड़ाए। राग बराड़ी महला पंजवा, घर पहला एक ओंकार सतगुर प्रसाद। संत जना मिल हर जस गायो, कोट जन्म कह दुख गवायो। रहाओ जो चाहत सोई मन पायो, कर कृपा हर नाम दवायो, सर्व सुख हर नाम बढ़ाई, गुर प्रसाद नानक मत पाई। सब आई हुक्म कसमो हुक्म, सब वर्तनी सज साहिब साचा खेल। सब हर दनी सलाहो हर सच, सब उपर हर दनी। जिस नाही कोई शरीक, किस लिखे हो गनी। रहाओ पौन पानी धरती आकाश, घर मंदिर हर बनी। विच वरतै नानक आप, झूठ कहो क्या गनी। तिलंग महला चौथा, नित निफल कर्म कमाए, बफावै दुर्मतिया।
ਜਬ ਆਣੈ ਬਲ ਬੰਚ ਕਰ ਝੂਠ ਤਬ ਜਾਣੈ ਜਗ ਜਿਤਿਆ। ਐਸਾ ਬਾਜੀ ਸਹਿਸਾਰ ਨਾ ਚੇਤੈ ਹਰ ਨਾਮਾ। ਖਿਨ ਮੈਂ ਬਿਨਸੈ ਸਭ ਝੂਠ ਮੇਰੇ ਮਨ ਧਿਆਏ ਰਾਮਾ ਰਹਾਉ। ਸਾ ਵੇਲਾ ਚਿਤ ਨਾ ਆਵੈ ਜਿਤ ਆਏ ਕੰਟਕ ਕਾਲ ਗਰਸੈ ਤਿਸ ਨਾਨਕ ਲਈ ਛਡਾਏ। ਜਿਸ ਕਿਰਪਾ ਕਰ ਹਿਰਦੈ ਵਸੈ। ਤਿਲੰਗ ਮਹੱਲਾ ਪੰਜਵਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਾਕ ਨੂਰ ਕਰਦੰ ਆਲਮ ਦੁਨਿਆਏ। ਅਸਮਾਨ ਜ਼ਮੀਨ ਦਰਖਤ ਆਪ ਪੈਦਾਇਸ਼ ਖੁਦਾਏ। ਬੰਦੇ ਚਸਮ ਦੀਦੰ ਫਨਾਏ ਦੁਨੀਆ ਮੁਰਦਾਰ ਖੁਰਦਨੀ। ਗਾਫਲ ਹਵਾਏ ਰਹਾਉ ਗੈਬਾਨ ਹੈਵਾਨ ਹਰਾਮ। ਕੁਸਤਨੀ ਮੁਰਦਾਰ ਬਖੋਰਾਈ ਦਿਲ ਕਬਜ ਕਬਜਾ ਕਾਦਰੋ ਦੋਜਕ ਸਜਾਏ। ਵਲੀ ਨਿਆਮਤ ਬਿਰਾਦਰਾ ਦਰਬਾਰ ਮਿਲਕ ਖਾਨਾਏ। ਜਬ ਅਜਰਾਇਲ ਬਰਸਤਨੀ ਤਬ ਚੇ ਕਾਰੇ ਵਿਦਾਏ। ਹਵਾਲ ਮਰੂਮ ਕਰਦੰ ਪਾਕ ਅਲਹ। ਬੁਗੋ ਨਾਨਕ ਅਰਦਾਸ ਪੇਸ ਦਰਵੇਸ ਬੰਦਾ। ਤਿਲੰਗ ਘਰ ਦੂਜਾ ਮਹੱਲਾ ਪੰਜਵਾ। ਤੁਧ ਬਿਨ ਦੂਜਾ ਨਾਹੀ ਕੋਇ। ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ। ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ। ਤੇਰੀ ਟੇਕ ਤੇਰਾ ਆਧਾਰ ਰਹਾਉ। ਹੈ ਤੂੰ ਹੋਵਨਹਾਰ। ਅਗਮ ਅਗਾਧ ਊਜ ਆਪਾਰ। ਜੋ ਤੁਧ ਸੇਵੈ ਤਿਨ ਪਉ ਦੁਖ ਨਾਹੀ। ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦਿਸੈ ਸੋ ਤੇਰਾ ਰੂਪ। ਗੁਣ ਨਿਧਾਨ ਗੋਬਿੰਦ ਅਨੂਪ। ਸਿਮਰ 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 ਜਨ ਸੋਏ। ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰ। ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ। ਸੰਤ ਜਨਾ ਕੀ ਬਾਸ਼ੋ ਤੂਰ। ਤਿਲੰਗ ਮਹੱਲਾ ਪੰਜਵਾ ਘਰ ਤੀਜਾ। ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ ਰਹਾਉ। ਤੂੰ ਕਾਹੇ ਡੋਲਹਿ ਪ੍ਰਾਣੀਆਂ। ਤੁਧ ਰਾਖੈਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਨੋ ਪਾਈ ਮੇਦ ਨਹੀਂ ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਦਗਾਰ। ਕੁਦਰਤ ਕੇ ਮਨਾ ਜਾਣੀਐ ਵੱਡਾ ਬੇਪਰਵਾਹ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਤੂੰ ਸਮਰੱਥਿਆ ਕਾਥਿਆ ਗੋਚਰ। ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ। ਸਦਾ ਨਾਨਕ ਕੀ ਅਰਦਾਸ। ਤਿਲੰਗ ਮਹੱਲਾ ਪੰਜਵਾ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ। ਦੀਨ ਦੁਨੀਆ ਏਕ ਤੋਹੀ। ਸਭ ਖਲਕ ਹੀ ਤੇ ਪਾਕ ਰਹਾਉ। ਖਿਨ ਮਾਹੇ ਥਾਪੋ ਥਾਪਦਾ। ਅਚਰਜ ਤੇਰੇ ਰੂਪ। ਕੌਣ ਜਾਣੈ ਚਲਤ ਤੇਰੇ। ਅੰਧਿਆਰੇ ਮਹਿਦੀਪ। ਖੁਦ ਖਸਮ ਖਲਕ ਜਹਾਨ ਅਲੈ। ਮਿਹਰਬਾਨ ਖੁਦਾਈ ਦਿਨ ਸਰੈਣ ਜੇ ਤੁਧ ਆਰਾਧੇ। ਸੋ ਕਿਉ ਦੋਜਕ ਜਾਈ। ਅਜਰਾਇਲ ਜਾਰ ਬੰਦੇ ਜਿਸ ਤੇਰਾ ਆਧਾਰ। ਗੁਣ ਉਸ ਕੇ ਸਗਲ ਆਪ ਤੇਰੇ ਜਨ ਦੇਖੈ ਦੀਦਾਰ। ਦੁਨੀਆ ਚੀਜ਼ ਫਿਲਹਾਲ ਸਗਲੇ। ਸੱਚ ਸੁਖ ਤੇਰਾ ਨਾਉ। ਗੁਰ ਮਿਲ ਨਾਨਕ ਬੂਝਿਆ। ਸਦਾ ਏਕਸ ਗਾਉ। ਤਿਲੰਗ ਮਹੱਲਾ ਪੰਜਵਾ। ਮੀਰਾ ਦਾ ਨਾਂ ਦਿਲ ਸੋਚ।
ਮੁਹੱਬਤੇ ਮਨ ਤਨ ਬਸੈ, ਸਚ ਸਾਹੋ ਬੰਦੀ ਮੋਚ ਰਹਾਉ। ਦੀਦ ਨੇ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਦਗਾਰ ਤੂੰ ਖੁਦ ਖਸ਼ਮ ਵੱਡਾ ਅਤੋਲ। ਦਸਤਗਿਰੀ ਦੇਹ ਦਿਲਾਵਰ ਤੋਹੀ ਏਕ, ਕਰਤਾਰ ਕੁਦਰਤ ਕਰਨ ਖਾਲਕ। ਨਾਨਕ ਤੇਰੀ ਟੇਕ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ, ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਈਸਾ ਪਿਆਰੇ ਕਾ ਰਾਈਸਾ, ਜਿਤ ਸਦਾ ਸੁਖ ਹੋਈ ਰਹਾਉ। ਜਿਨ ਰੰਗ ਕੰਤ ਨਾ ਰਾਵਿਆ, ਸਾ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੈ, ਜਬ ਰਹਿਣ ਵਿਹਾਣੀ। ਪਛੋਤਾਵਾ ਨਾ ਮਿਲੈ, ਜਬ ਚੁਕੈਗੀ ਸਾਰੀ। ਤਾਂ ਫਿਰ ਪਿਆਰਾ ਰਾਵੀਐ, ਜਬ ਆਵੇਗੀ ਵਾਰੀ। ਕੰਤ ਲਿਆ ਸੁਹਾਗਣੀ, ਮੈਂ ਤੇ ਵਦਵੀਏ। ਸੇ ਗੁਣ ਮੁਝੈ ਨਾ ਆਵਨੀ, ਕੈ ਜੀ ਦੋਸ ਤਰੇ। ਜਿਨੇ ਸਖੀ ਸਹੁ ਰਾਵਿਆ, ਤਿਨ ਪੁੱਛੋਗੀ ਜਾਈ। ਪਾਈ ਲਗੋ ਬੇਨਤੀ ਕਰੋ, ਲਿਆਗੀ ਪੰਥ ਬਤਾਈ। ਹੁਕਮ ਪਛਾਣੈ ਨਾਨਕਾ, ਭਉ ਚੰਦਨ ਲਾਵੈ। ਗੁਣ ਕਾਮਣ ਕਰੈ, ਤਿਉ ਪਿਆਰੇ ਕਉ ਪਾਵੈ। ਜੋ ਦਿਲ ਮਿਲਿਆ ਸੋ ਮਿਲ ਰਿਹਾ, ਮਿਲਿਆ ਕਹੀਐ ਰੇ ਸੋਈ। ਜੇ ਬਹੁ ਤੇਰਾ ਲੋਚੀਐ, ਬਾਤੀ ਮੇਲ ਨਾ ਹੋਈ। ਧਾਤ ਮਿਲੈ ਪੁਨ ਧਾਤ ਕੋ, ਲਿਵ ਲਿਵੈ ਕੋ ਤਾਵੈ। ਗੁਰ ਪ੍ਰਸਾਦੀ ਜਾਣੀਐ, ਤਉ ਅਨ ਭਉ ਪਾਵੈ। ਪਾਨਾ ਵਾੜੀ ਹੋਏ, ਘਰ ਖਰ ਸਾਰ ਨਾ ਜਾਣੈ। ਰਸੀਆ ਹੋਵੈ ਮੁਸਕ ਕਾ, ਤਬ ਫੂਲ ਪਛਾਣੈ। ਆਪਿਓ ਪਿਵੈ ਜੋ ਨਾਨਕਾ, ਭ੍ਰਮ ਭ੍ਰਮ ਸਮਾਵੈ। ਸਹਜੇ ਸਹਜੇ ਮਿਲ ਰਹੈ, ਅਮਰਾ ਪਦ ਪਾਵੈ। ਤਿਲੰਗ ਮਹੱਲਾ ਚੌਥਾ। ਹਰ ਕੀਆ ਕਥਾ ਕਹਾਣੀਆਂ, ਗੁਰਮੀਤ ਸੁਣਾਈਆ। ਬਲਿਹਾਰੀ ਗੁਰ ਆਪਣੇ, ਗੁਰ ਕੋ ਬਲ ਜਾਈਆ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ ਰਹਾਉ। ਹਰ ਕੇ ਗੁਣ ਹਰ ਭਾਵਦੇ, ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਏ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਹਉ ਵਾਰੀ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਹਰ ਹਰ ਤੇਰਾ ਨਾਮ ਹੈ, ਦੁਖ ਮੇਟਣਾ ਹਾਰਾ। ਗੁਰ ਸੇਵਾ ਤੇ ਪਾਈਐ, ਗੁਰਮੁਖ ਨਿਸਤਾਰਾ। ਜੋ ਹਰ ਨਾਮ ਧਿਆਇਂਦੇ, ਤੇ ਜਨ ਪਰਵਾਨਾ। ਤਿਨ ਵਿਟੋ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ। ਸਾ ਹਰ ਤੇਰੀ ਉਸਤਤ ਹੈ, ਜੋ ਹਰ ਪ੍ਰਭ ਭਾਵੈ। ਜੋ ਗੁਰਮੁਖ ਪਿਆਰਾ ਸੇਵਦੇ, ਤਿਨ ਹਰ ਫਲ ਪਾਵੈ। ਜਿਨਾ ਹਰ ਸੇਤੇ ਪਿਰਹੜੇ, ਤਿਨਾ ਜੀ ਪ੍ਰਭ ਨਾਲੇ। ਓਏ ਜਪ ਜਪ ਪਿਆਰਾ ਜੀਵ ਦੇ, ਹਰ ਨਾਮ ਸਮਾਲੇ। ਜਿਨ ਗੁਰਮੁਖ ਪਿਆਰਾ ਸੇਵਿਆ, ਤਿਨ ਕੋ ਕੁਮ ਜਾਇਆ। ਓਏ ਆਪ ਛੁਟੇ ਪਰਵਾਰ ਸਿਉ, ਸਭ ਜਗਤ ਛੜਾਇਆ। ਗੁਰ ਪਿਆਰੇ ਹਰ ਸੇਵਿਆ, ਗੁਰ ਧਨ ਗੁਰ ਧਨੋ। ਹਰ ਮਾਰਗ ਦਸਿਐ, ਗੁਰ ਪੁੰਨ ਵੱਡ ਪੁੰਨੋ। ਜੋ ਗੁਰ ਸਿੱਖ ਗੁਰ ਸੇਵਦੇ, ਸੇ ਪੁੰਨ ਭਰਾਣੀ। ਜਿਨ ਨਾਨਕ ਤਿਨ ਕਉ ਵਾਰਿਆ, ਸਦਾ ਸਦਾ ਕੁਰਬਾਣੀ। ਗੁਰਮੁਖ ਸਖੀ ਸਹੇਲੀਆ, ਸੇ ਆਪ ਹਰ ਭਾਈਆ। ਹਰ ਦਰਗਹਿ ਪੈ ਨਾਈਆ, ਹਰ ਆਪ ਗਲ ਲਾਈਆ।
ਜੋ ਗੁਰਮੁਖ ਨਾਮ ਧਿਆਇਂਦੇ ਤਿਨ ਦਰਸ਼ਨ ਦੀਜੈ। ਹਮ ਤਿਨ ਕੇ ਚਰਨ ਪਖਾਲ ਦੇ ਧੂੜ ਘੋਲ ਘੋਲ ਪੀਜੈ। ਪਾਨ ਸੁਪਾਰੀ ਖਾਦੀਆਂ ਮੁਖ ਬੀੜੀਆ ਲਈਆ। ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆ। ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਉਰ ਧਾਰੀ। ਤਿਨ ਜਮ ਨੇੜ ਨ ਆਵੇ ਗੁਰ ਸਿੱਖ ਗੁਰ ਪਿਆਰੇ। ਹਰ ਕਾ ਨਾਮ ਨਿਦਾਨ ਹੈ ਕੋਈ ਗੁਰਮੁਖ ਜਾਣੈ। ਨਾਨਕ ਜਿਨ ਸਤਿਗੁਰ ਭੇਟਿਆ ਰੰਗ ਰਲੀਆ ਮਾਣੈ। ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਓ। ਹਉ ਗੁਰ ਬਿਟੋ ਸਦ ਵਾਰਿਆ ਜਿਨ ਦਿੱਤੜਾ ਨਾਉ ਸੋ ਧਨ ਗੁਰੂ ਸਾਬਾਸ ਹੈ। ਹਰ ਦੇ ਸਨੇਹਾ ਹਉ ਵੇਖ ਵੇਖ ਗੁਰੂ ਵਿਗਸਿਆ। ਗੁਰ ਸਤ ਗੁਰ ਦੇਹਾ ਗੁਰ ਰਸਨਾ ਅੰਮ੍ਰਿਤ ਬੋਲਦੀ। ਹਰ ਨਾਮ ਸੁਹਾਵੀ ਜਿਨ ਸੁਣ ਸਿੱਖਾ ਗੁਰ ਮੰਨਿਆ। ਤਿਨਾ ਭੁੱਖ ਸਭ ਜਾਵੇ। ਹਰ ਕਾ ਮਾਰਗ ਆਖੀਐ ਕਹੋ ਕਿਤ ਬਿਦ ਜਾਈਐ। ਹਰ ਹਰ ਤੇਰਾ ਨਾਮ ਹੈ ਹਰ ਖਰਚ ਲੈ ਜਾਈਐ। ਜਿਨ ਗੁਰਮੁਖ ਹਰਿ ਆਰਾਧਿਆ ਸੇ ਸਹਾ ਵਡਦਾਣੇ। ਹਉ ਸਤਿਗੁਰ ਕੋ ਸਦ ਵਾਰਿਆ ਗੁਰ ਬਚਨ ਸਮਾਣੇ। ਤੂੰ ਠਾਕੁਰ ਤੂੰ ਸਾਹਿਬੋ ਤੂੰ ਹੈ ਮੇਰਾ ਮੀਰਾ। ਤੁਧ ਭਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਸੋਹੀ ਮਹੱਲਾ ਪਹਿਲਾ। ਜੋਗੀ ਹੋਵੇ ਜੋਗ ਮੈਂ ਭੋਗੀ ਹੋਵੇ ਖਾਏ। ਤਪਿਆ ਹੋਵੇ ਤਪ ਕਰੇ ਤੀਰਥ ਮਲਮਲ ਨਾਏ। ਤੇਰਾ ਸਦੜਾ ਸਣੀਜੇ ਭਾਈ ਜੇ ਕੋ ਵਹਿ ਆਲਾਏ ਰਹਾਓ। ਜੈਸਾ ਬੀਜੇ ਸੋ ਲੁਣੇ ਜੋ ਖੱਟੇ ਸੋ ਖਾਏ। ਅੱਗੇ ਪੁੱਛ ਨਾ ਹੋਵੇ ਜੇ ਸਣ ਨਸਾਣੇ ਜਾਏ। ਤੈਸੋ ਜੈਸਾ ਕਾੜੀਏ ਜੈਸੀ ਕਾਰ ਕਮਾਏ। ਜੋ ਦਮ ਚਿਤ ਨ ਆਵੇ ਸੋ ਦਮ ਬਿਰਥਾ ਜਾਏ। ਇਹ ਤਨ ਵੇਚੀ ਵਹਿ ਕਰੀ ਜੇ ਕੋ ਲਏ ਬਕਾਏ। ਨਾਨਕ ਕਮ ਨ ਆਵੇ ਜਿਤ ਤਨ ਨਾਹੀ ਸਚਾ ਨਾਉ। ਸੋਈ ਮਹੱਲਾ ਪਹਿਲਾ। ਕਰ ਸਤਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨ ਖਿੰਤਾ ਜੋਗ ਨ ਡੰਡੇ ਜੋਗ ਨ ਭਸਮ ਚੜਾਈਏ। ਜੋਗ ਨ ਮੁੰਦੇ ਮੂੰਡ ਮਢਾਈਏ ਜੋਗ ਨ ਸਿੰਜੇ ਵਾਈਏ। ਅੰਜਨ ਮਾਹੇ ਨਿਰੰਜਨ ਰਹੀਏ ਜੋਗ ਜੁਗ ਤੇ ਪਾਈਏ। ਗੱਲੀ ਜੋਗ ਨ ਹੋਈ ਏਕ ਦ੍ਰਿਸ਼ਟ ਕਰ ਸੰਸਰ ਜਾਣੇ। ਜੋਗੀ ਕਹੀਏ ਸੋਈ ਰਹਾਓ। ਜੋਗ ਨ ਵਾਹਰ ਮੜੀ ਮਸਾਣੀ ਜੋਗ ਨ ਤਾੜੀ ਲਾਈਏ। ਜੋਗ ਨ ਦੇਸ ਸੰਤਰ ਭਵਿਐ ਜੋਗ ਨ ਤੀਰਥ ਨਹਾਈਐ। ਅੰਜਨ ਮਾਹੇ ਨਿਰੰਜਨ ਰਹੀਏ ਜੋਗ ਜੁਗ ਤੇ ਪਾਈਏ। ਸਤਿਗੁਰ ਭੇਟੈ ਤਾਂ ਸਹਿਸਾ ਟੂਟੈ ਧਾਵਤ ਵਰਜ ਰਹਾਈਏ। ਨਿਸ਼ਰ ਚਰੇ ਸਹਿਜ ਤਨ ਲਾਗੈ ਕਰ ਹੀ ਪਰਚਾ ਪਾਈਏ। ਅੰਜਨ ਮਾਹੇ ਨਿਰੰਜਨ ਰਹੀਏ ਜੋਗ ਜੁਗ ਤੇ ਪਾਈਏ। ਨਾਨਕ ਜੀਵ ਤੇ ਅਮਰ ਰਹੀਏ ਐਸਾ ਜੋਗ ਕਮਾਈਏ। ਬਾਜੇ ਵਾਜੋਂ ਸਿੰਘੀ ਵਾਜੇ ਤੋ ਨਿਰਭਉ ਪਦ ਪਾਈਏ। ਅੰਜਨ ਮਾਹੇ ਨਿਰੰਜਨ ਰਹੀਏ ਜੋਗ ਜੁਗ ਤੋ ਪਾਈਏ। ਸੋਈ ਮਹੱਲਾ ਪਹਿਲਾ। ਕੌਣ ਤਰਾ ਜੀ ਕਵਣ ਤੁਲਾ ਤੇਰਾ ਕਵਣ ਸਰਾਬ ਬੁਲਾਵਾ। ਕੌਣ ਗੁਰੂ ਕੈ ਪਹਿ ਦੇਖਿਆ ਲੇਵਾ ਕਹਿ ਪੈ ਮੁੱਲ ਕਰਾਵਾਂ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਤੂੰ ਜਲ ਥਲ ਮਈਲ ਭਰਪੂਰ ਲੈਣਾ। ਤੂੰ ਆਪੈ ਸਰਬ ਸਮਾਣਾ ਰਹਾਓ।
ਮੰਤ ਰਾਜੀ ਚਿਤੁਲਾ ਤੇਰੀ ਸੇਵ ਸਰਾਪ ਕਮਾਵਾਂ, ਘਟ ਹੀ ਪੀਤਰ ਸੋ ਸੌ ਤੋਲੀ ਇਨ ਵਿਦ ਚਿਤ ਰਹਾਵਾਂ। ਆਪੇ ਕੰਡਾ ਤੋਲ ਤਰਾਜੀ ਆਪੇ ਤੋਲਣ ਹਾਰਾ, ਆਪੇ ਦੇਖੇ ਆਪੇ ਬੂਝੇ ਆਪੇ ਹੈ ਬਣਜਾਰਾ। ਅੰਧਲਾ ਨੀਚ ਜਾਤ ਪਰਦੇਸੀ ਖਿਨ ਆਵੈ ਤਿਲ ਜਾਵੈ, ਤਾਂ ਕੀ ਸੰਗਤ ਨਾਨਕ ਰਹਿਦਾ ਕਿਉਂ ਕਰ ਮੂੜਾ ਪਾਵੈ। ਰਾਗ ਸੋਹੀ ਮਹੱਲਾ ਚੌਥਾ। ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਰਾਮ ਨਾਮ ਅਰਾਧਿਆ, ਗੁਰ ਸ਼ਬਦ ਗੁਰੂ ਗੁਰ ਕੇ। ਸਭ ਇੱਛਾ ਮਨ ਤਨ ਪੂਰੀਆਂ, ਸਭ ਚੂਕਾ ਡਰ ਜਮ ਕੇ। ਮੇਰੇ ਮਨ ਗੁਣ ਗਾਵੋ ਰਾਮ ਨਾਮ ਹਰ ਕੇ, ਗੁਰ ਤੁਠੇ ਮਨ ਪਰਵੋਦਿਆ, ਹਰ ਪੀਆ ਰਸ ਗਟ ਕੇ। ਰਹਾਉ ਸਤ ਸੰਗਤ ਉੱਤਮ ਸਤਿਗੁਰ ਕੇਰੀ, ਗੁਣ ਗਾਵੇ ਹਰ ਪ੍ਰਭ ਕੇ। ਹਰ ਕਿਰਪਾ ਧਾਰ ਮੇਲੋ ਸਤ ਸੰਗਤ, ਹਮ ਧੋਵਾਂ ਪਗ ਜਨ ਕੇ। ਰਾਮ ਨਾਮ ਸਭ ਹੈ ਰਾਮ ਨਾਮ ਰਸ, ਗੁਰਮਤਿ ਰਸ ਰਸ ਕੇ। ਹਰ ਅੰਮ੍ਰਿਤ ਹਰ ਜਲ ਪਾਇਆ, ਸਭ ਲਾਥੀ ਤਿਸ ਤਿਸ ਕੇ। ਹਮਰੀ ਜਾਤ ਪਾਤ ਗੁਰ ਸਤਗੁਰ, ਹਮ ਵੇਚਿਓ ਸਿਰ ਗੁਰ ਕੇ। ਜਨ ਨਾਨਕ ਨਾਮ ਭਰਿਓ ਗੁਰ ਚੇਲਾ, ਗੁਰ ਰਾਖੋ ਲਾਜ ਜਨ ਕੇ। ਸੋਈ ਮਹੱਲਾ ਚੌਥਾ। ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ। ਪਹੋ ਜਨਮ ਮਨ ਨਾ ਮੇਟਿਓ, ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸਮਗਾ। ਮੇਰੇ ਮਨ ਭਜ ਰਾਮ ਨਾਮ ਅਤ ਪਿਰਗਾ, ਮੈਂ ਮਨ ਤਨ ਅਰਪ ਧਰਿਓ ਗੁਰ ਆਗੇ। ਸਿਰ ਵੇਚਿਓ ਲਿਓ ਮੁੱਲ ਮਹਿੰਗਾ। ਰਹਾਓ ਨਰਪਤ ਰਾਜੇ ਰੰਗ ਰਸ ਮਾਣੇ, ਬਿਨ ਨਾਵੇ ਪਕੜ ਖੜੇ ਸਭ ਕਲਗਾ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਫਲਗਾ। ਹਰ ਰਾਖ ਰਾਖ ਜਨ ਕਿਰਮਤ ਮਾਰੇ, ਸਰਨਾਗਤ ਪੁਰਖ ਪ੍ਰਤਪਲਗਾ। ਦਰਸ਼ਨ ਸੰਤ ਦਿਓ ਸੁਖ ਪਾਵੇ, ਪ੍ਰਭ ਲੋਚ ਪੂਰ ਜਨ ਤੁਮਗਾ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋਕੋ ਕੀਜੇ ਦਾਨ ਹਰ ਨਿਮਗਾ। ਜਨ ਨਾਨਕ ਨਾਮ ਮਿਲੇ ਸੁਖ ਪਾਵੇ, ਹਮ ਨਾਮ ਬਿਟੋ ਸਦ ਘੁੰਮਗਾ। ਸੋਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਛੀਠੇ ਰੰਗ। ਗੁਰ ਤੁਠੇ ਹਰ ਰੰਗ ਚਾੜਿਆ, ਫਿਰ ਵੋੜ ਨਾ ਹੋਏ ਭੰਗ। ਮੇਰੇ ਮਨ ਹਰ ਰਾਮ ਨਾਮ ਕਾ ਰੰਗ, ਗੁਰ ਤੁਠੇ ਹਰ ਉਪਦੇਸਿਆ, ਹਰ ਭੇਟਿਆ ਰੋ ਨਿਸੰਗ। ਰਹਾਉ ਮੁੰਦ ਇਆਣੀ ਮਨਮੁਖੀ, ਫਿਰ ਆਵਣ ਯਾਣਾ ਅੰਗ। ਹਰ ਪ੍ਰਭ ਚਿਤ ਨ ਆਇਓ, ਮਨ ਦੂਜਾ ਭਉ ਸੇ ਲੰਗ। ਹਮ ਮੈਲ ਭਰੇ ਦੁਹਚਾਰਿਆ, ਹਰ ਰਾਖੋ ਅੰਗੀ ਅੰਗ। ਗੁਰ ਅੰਮ੍ਰਿਤ ਸਰ ਨਵ ਲਾਇਆ, ਸਭ ਲਾਥੇ ਕਿਲਵ ਪੰਗ। ਹਰ ਦੀਨਾ ਦੀਨ ਦਿਆਲ ਪ੍ਰਭ ਸਤ ਸੰਗਤ ਮੇਲੋ ਸੰਗ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਸੂਹੀ ਮਹੱਲਾ ਚੌਥਾ। ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸੁਧ ਨਾ ਹੋਈ। ਆਨ ਦਿਨ ਕਰਮ ਕਰੇ ਬਹੁ ਤੇਰੇ, ਸੁਪਨੇ ਸੁਖ ਨਾ ਹੋਈ। ਗਿਆਨੀ ਗੁਰ ਬਿਨ ਭਗਤ ਨਾ ਹੋਈ, ਕੋਰੇ ਰੰਗ ਕਦੇ ਨਾ ਚੜੇ, ਜੇ ਲੋਚੇ ਸਭ ਕੋਈ। ਰਹਾਉ ਜਬ ਤਬ ਸੰਜਮ ਵਰਤ ਕਰੇ ਪੂਜਾ, ਮਨਮੁਖ ਰੋਗ ਨਾ ਜਾਈ। ਅੰਤਰ ਰੋਗ ਮਹਾਵਿਮਾਨਾ, ਦੂਜੇ ਭਾਏ ਖਵਾਈ। ਬਾਹਰ ਭੇਖ ਬਹੁਤ ਚਤਰਾਈ, ਮਨੁਆ ਦੇ ਦਿਸ ਧਾਵੈ। ਹਉਮੈ ਵਿਆਪਿਆ ਸਬਦ ਨਾ ਚੀਨੇ, ਫਿਰ ਜੂਨੀ ਆਵੈ। ਨਾਨਕ ਨਦਰ ਕਰੇ ਸੋ ਬੂਝੇ, ਸੋ ਜਨ ਨਾਮ ਤੇ ਆਏ। ਗੁਰ ਪ੍ਰਸਾਦੀ ਏਕੋ ਬੂਝੇ, ਏਕ ਸਮਾਏ ਸਮਾਏ। ਸੋਹੀ ਮਹੱਲਾ ਚੌਥਾ। ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮਤਿ ਨਗਰੀ ਖੋਜ ਖਜਾਈ, ਹਰ ਹਰ ਨਾਮ ਪਦਾਰਥ ਪਾਈ। ਮੇਰੇ ਮਨ ਹਰ ਹਰ ਸਾਂਤ ਬਸਾਈ, ਤਿਸਨਾ ਅਗਨ ਬੁਝੀ ਖਿਨ ਅੰਤਰ। ਗੁਰ ਮਿਲੀਏ ਸਭ ਭੁੱਖ ਗਵਾਈ। ਰਹਾਉ ਹਰ ਗੁਣ ਗਾਵਾਂ ਜੀਵਾ ਮੇਰੀ ਮਾਈ, ਸਤਿਗੁਰ ਦਿਆਲ ਗੁਣ ਨਾਮ ਦੜਾਈ। ਹਉ ਹਰ ਪ੍ਰਭ ਪਿਆਰਾ ਢੂੰਡ ਢੜਾਈ, ਸਤ ਸੰਗਤ ਮਿਲ ਹਰ ਰਸ ਪਾਈ। ਤੁਰ ਮਸਤਕ ਲੇਖ ਲਿਖੇ ਹਰ ਪਾਈ। ਗੁਰੂ ਨਾਨਕ ਟੁੱਠਾ ਮੇਰੇ ਗੁਰੂ ਨਾਨਕ ਤੁਠਾ ਮੇਲੇ ਹਰ ਭਾਈ। ਸੂਹੀ ਮਹੱਲਾ ਚੌਥਾ। ਹਰ ਕਿਰਪਾ ਕਰੇ ਮਨ ਹਰ ਰੰਗ ਲਾਏ, ਗੁਰਮੁਖ ਹਰ ਨਾਮ ਸਮਾਏ। ਹਰ ਰੰਗ ਰਾਤਾ ਮਨ ਰੰਗ ਮਾਣੇ, ਸਦਾ ਆਨੰਦ ਰਹੇ ਦਿਨ ਰਾਤੀ। ਪੂਰੇ ਗੁਰ ਕੈ ਸ਼ਬਦ ਸਮਾਣੇ। ਰਹਾਉ ਹਰ ਰੰਗ ਕੋ ਲੋਚੇ ਸਭ ਕੋਈ, ਗੁਰਮੁਖ ਰੰਗ ਚਲੂਲਾ ਹੋਈ। ਮਨਮੁਖ ਮੁਗਧ ਨਰ ਕੋਰਾ ਹੋਏ, ਜੇ ਸੋ ਲੋਚੇ ਰੰਗ ਨਾ ਹੋਏ ਕੋਏ। ਨਦਰ ਕਰੇ ਤਾਂ ਸਤਿਗੁਰ ਪਾਵੈ, ਨਾਨਕ ਹਰ ਰਸ ਹਰ ਰੰਗ ਸਮਾਵੈ। ਸੋਈ ਮਹੱਲਾ ਚੌਥਾ। ਜਿਹਵਾ ਹਰ ਰਸ ਰਹੀ ਅਗਾਏ,
ਗੁਰਮੁਖ ਪੀਵੈ ਸਹਿਜ ਸਮਾਏ, ਹਰ ਰਸ ਜਨ ਚਾ ਖੋਜੇ ਭਾਈ, ਤੋ ਕਤ ਅਨੰਤ ਸਾਧ ਲਵਾਈ ਰਹਾਓ। ਗੁਰਮਤਿ ਰਸ ਰਾਖੋ ਉਰਧਾਰ, ਹਰ ਰਸ ਰਾਤੇ ਰੰਗ ਮਰਾਰ, ਮਨਮੁਖ ਰਸ ਚਾਖਿਆ ਨਾ ਜਾਏ, ਹਉਮੈ ਕਰੇ ਬਹੁਤੀ ਮਿਲੇ ਸਜਾਏ। ਨਦਰ ਕਰੇ ਤਾਂ ਹਰ ਰਸ ਪਾਵੈ, ਨਾਨਕ ਹਰ ਰਸ ਹਰ ਗੁਣ ਗਾਵੈ। ਸੂਹੀ ਮਹੱਲਾ ਚੌਥਾ ਘਰ ਛੇਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆਂ, ਉੱਤਮ ਪਦ ਵੀ ਪਾਏ। ਪੁੱਛੋ ਬਿਦਰ ਦਾਸੀ ਸੁਤ ਹੈ, ਕਿਸਨ ਉਤਰਿਆ ਘਰ ਜਿਸ ਆਏ। ਹਰ ਕੀ ਕਥ ਕਥਾ ਸੁਨੋ ਜਨ ਪਾਏ, ਜਿਤ ਸਹਿਸਾ ਦੁਖ ਭੂਖ ਸਭ ਲੈ ਜਾਏ ਰਹਾਓ। ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ। ਪਤਿਤ ਜਾਤ ਉੱਤਮ ਭਇਆ, ਚਾਰ ਵਰਨ ਪਏ ਪਗ ਆਏ। ਨਾਮ ਦੇ ਪ੍ਰੀਤ ਲਗੀ ਹਰ ਸੇਤੀ, ਲੋਕ ਛੀਪਾ ਕਹੇ ਭਲਾਏ। ਖਤਰੀ ਬ੍ਰਾਹਮਣ ਪਿੱਠ ਦੇ ਛੋੜੇ, ਹਰ ਨਾਮ ਦਿਓ ਲਿਆ ਮੁਖ ਲਾਏ। ਜਿਤਨੇ ਭਗਤ ਹਰ ਸੇਵਕਾਂ, ਮੁਖ 68 ਤੀਰਥ ਤਿਨ ਤਿਲਕ ਕਢਾਏ। ਜਨ ਨਾਨਕ ਤਿਨ ਕੋ ਅੰਦਨ ਪਰਸੇ, ਜੇ ਕਿਰਪਾ ਕਰੇ ਹਰ ਰਾਏ। ਸੁਹੀ ਮਹੱਲਾ ਚੌਥਾ। ਤਿਨੀ ਅੰਤਰ ਹਰ ਅਰਾਧਿਆ, ਜਿਨ ਕੋ ਤੁਲ ਲਿਖਿਆ ਲਿਖਤ ਲਲਾਰਾ। ਤਿਨ ਕੀ ਬਖੇਲੀ ਕੋਈ ਕਿਆ ਕਰੇ, ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ। ਹਰ ਹਰ ਧਿਆਏ ਮਨ ਮੇਰੇ, ਮਨ ਧਿਆਏ ਹਰ ਜਨਮ ਜਨਮ ਕੇ ਸਭ ਦੁਖ ਨਿਵਾਰਨ ਹਾਰਾ ਰਹਾਓ। ਤੁਰ ਭਗਤ ਜਨਾ ਕੋ ਬਖਸਿਆ, ਹਰ ਅੰਮ੍ਰਿਤ ਭਗਤ ਭੰਡਾਰਾ। ਮੂਰਖ ਹੋਵੇ ਸੋਨ ਕੀ ਰੀਸ ਕਰੇ, ਤਿਸ ਹਾਲਤ ਪਲਤ ਮੋਕਾਰਾ। ਸੇ ਭਗਤਾਂ ਸੇ ਸੇਵਕਾਂ, ਜਿਨਾ ਹਰ ਨਾਮ ਪਿਆਰਾ। ਤਿਨ ਕੀ ਸੇਵਾ ਤੇ ਹਰ ਪਾਈਏ, ਸਿਰ ਨਿੰਦਕ ਕੈ ਪਵੇ ਇਸ਼ਾਰਾ। ਜਿਸ ਕਰ ਵਿਰਤੀ ਸੋਈ ਜਾਣੇ, ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ। ਚੌਂ ਪੀੜੀ ਆਦ ਜਗਾਦ ਬਖੇਲੀ, ਕਿਨੇ ਨਾ ਪਾਇਓ ਹਰ ਸੇਵਕ ਭਾਈ ਨਿਸਤਾਰਾ। ਸੁਹੀ ਮਹੱਲਾ ਚੌਥਾ। ਜਿੱਥੇ ਹਰ ਅਰਾਧੀਏ, ਤਿੱਥੇ ਹਰ ਮਿੱਤ ਸਹਾਈ। ਗੁਰ ਕਿਰਪਾ ਤੇ ਹਰ ਮਨ ਬਸੇ, ਹੋਰ ਤੇ ਬਿਦ ਲਿਆ ਨਾ ਜਾਈ। ਹਰ ਧਨ ਸਾਂਚੀਏ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ ਰਹਾਓ। ਸਤ ਸੰਗਤੀ ਸੰਗ ਹਰ ਤਨ ਖਟੀਏ, ਹੋਰ ਤੇ ਉਪਾਏ ਹਰ ਤਨ ਕਿਤੇ ਨਾ ਪਾਈ। ਹਰ ਰਤਨੇ ਕਾ ਵਪਾਰੀਆ, ਹਰ ਰਤਨ ਧਨ ਬਿਹਾਜੇ, ਕੱਚੇ ਕੇ ਵਪਾਰੀਏ। ਵਾਕ ਹਰ ਤਨ ਲਿਆ ਨਾ ਜਾਈ, ਹਰ ਤਨ ਰਤਨ ਜਵੇਹਰ ਮਾਣਕ। ਹਰ ਧਨੇ ਨਾਲ ਅੰਮ੍ਰਿਤ ਵੇਲੇ ਵਤੇ, ਹਰ ਭਗਤੀ ਹਰ ਲਿਵ ਲਾਈ। ਹਰ ਧਨੇ ਅੰਮ੍ਰਿਤ ਵੇਲੇ ਬੱਤੇ ਕਾ ਵੀਜਿਆ, ਭਗਤ ਖਾਏ ਖਰਚ ਰਹੇ ਨਿਕੁੱਟੇ ਨਾਹੀ। ਹਲਤ ਪਲਤ ਹਰ ਧਨੇ ਕੀ, ਭਗਤਾਂ ਕੋ ਮਿਲੀ ਵਡਿਆਈ। ਹਰ ਤਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹ ਹਰ ਤਨ ਅਗਨੀ ਤਸਕਰੇ ਪਾਣੀ, ਜਮਦੂਤੇ ਕਿਸੇ ਗਵਾਇਆ ਨਾ ਜਾਈ। ਹਰ ਤਨ ਕੋ ਚੱਕਾ ਨੇੜ ਨਾ ਆਵੇ, ਜਮ ਜੰਗਾਤੀ ਡੰਡ ਨਾ ਲਗਾਈ। ਸਾਖਤੀ ਪਾਪ ਕਰਕੇ ਵਿਖਿਆ ਤਨ ਸਾਂਚਿਆ, ਤਿਨਾ ਇੱਕ ਵਿਖ ਨਾਲ ਨਾ ਜਾਈ। ਹਲਤੇ ਵਿੱਚ ਸਾਖਤ ਦਹੇਲੇ ਪਏ, ਹੱਥੋਂ ਛੁੜਕ ਗਿਆ ਅੱਗੇ ਪਲਤ ਸਾਖਤ। ਹਰ ਦਰਗਾਹ ਢੋਏ ਨਾ ਪਾਈ। ਇਸ ਹਰ ਧਨ ਕਾ ਸੌ ਹਰ ਆਪ ਹੈ ਸੰਤੋ, ਜਿਸਨੋਂ ਦੇ ਸੋ ਹਰ ਧਨ ਲੱਦ ਚਲਾਈ। ਇਸ ਹਰ ਧੰਨੇ ਕਾ ਟੋਟਾ ਕਦੇ ਨਾ ਆਵੇ, ਜਨ ਨਾਨਕ ਕੋ ਗੁਰ ਸੋਝੀ ਪਾਈ। ਸੁਹੀ ਮਹੱਲਾ ਚੌਥਾ। ਜਿਸਨੂੰ ਹਰ ਸੋ ਪ੍ਰਸੰਨ ਹੋਏ, ਸੋ ਹਰ ਗੁਣਾ ਰਵੇ। ਸੋ ਭਗਤ ਸੋ ਪਰਵਾਨ, ਤਿਸ ਕੀ ਮਹਿਮਾ ਕਿਆ ਬਾਨੀਐ। ਜਿਸ ਕੇ ਹਿਰਦੇ ਵਸਿਆ ਹਰ ਪੁਰਖ ਭਗਵਾਨ। ਗੋਬਿੰਦ ਗੁਣ ਗਾਈਏ ਜੀਓ, ਲਾਏ ਸਤਿਗੁਰ ਨਾਲ ਧਿਆਨ ਰਹਾਓ। ਸੋ ਸਤਿਗੁਰ ਸਾ ਸੇਵਾ, ਸਤਿਗੁਰੂ ਕੀ ਸੇਵਾ ਸਫਲ ਹੈ। ਜਿਸ ਤੇ ਪਾਈਏ ਪਰਮ ਨਿਧਾਨ, ਜੋ ਦੂਜੇ ਪਾਏ ਸਾਖਤ ਕਾਮਨਾ। ਅਰਥ ਦਰਗੰਧ ਸਰੇਮ ਦੇ, ਸੋ ਨਿਰਪਲ ਸਭ ਅਗਿਆਨ। ਜਿਸਨੋਂ ਪ੍ਰਤੀਤ ਹੋਵੇ, ਤਿਸ ਕਾ ਗਾਵਿਆ ਥਾਈ ਪਵੇ। ਸੋ ਪਾਵੈ ਦਰਗਹਿ ਮਾਨ। ਜੋ ਬਿਨ ਪ੍ਰਤੀਤੀ ਕਪਟੀ, ਕੂੜੀ ਕੂੜੀ ਅੱਖੀ ਮੀਟ ਦੇ। ਉਨਕਾ ਉੱਤਰ ਜਾਏਗਾ ਝੂਠ ਗਮਾਨ। ਜੇਤਾ ਜਿਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੇ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹੋ ਕਰੀ ਵਖਿਆਨ। ਸੂਰੇ ਮਹੱਲਾ ਚੌਥਾ। ਕਰ ਸਤਨਾਮ ਸਤਿਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾ, ਤੂੰ ਸਹਿ ਗੁਣ ਨਿਧਾਨਾ। ਤੁਮਰੀ ਮਹਿਮਾ ਵਰਣਨ ਸਕੋ, ਤੂੰ ਠਾਕੁਰ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ, ਜੋ ਭਾਵੇ ਤਿਉ ਰਾਖ ਮੇਰੇ ਸਾਹਿਬ। ਮੈਂ ਤੁਝ ਬਿਨ ਅਵਰ ਨਾ ਕੋਈ ਰਹਾਉ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ। ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾ ਜਿਸ ਪੈ ਕਰੋ ਬੇਨੰਤੀ।
ਮੇਰਾ ਦੁਖ ਸੁਖ ਤੁਝ ਹੀ ਪਾਸ, ਵਿਚੇ ਧਰਤੀ ਵਿਚੇ ਤਪਾਣੇ, ਵਿੱਚ ਕਾਸ਼ਟ ਗਣ ਧਰੀਜੈ, ਪਕਰੀ ਇਕ ਸੰਗੇ ਕਥਾਏ, ਰਾਖੇ ਮਨ ਹਰ ਜਪ ਭਰਮ ਪਾ ਦੂਰ ਕੀਜੈ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨੇ ਮਾਣਿਆ ਮਾਣ ਦੇਵਾਏ, ਜਿਉ ਧਰਤੀ ਚਰਨ ਤਲੇ ਤੇ ਉਪਰ ਆਵੇ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ। ਸੋਈ ਮਹੱਲਾ ਚੌਥਾ, ਤੂੰ ਕਰਤਾ ਸਭ ਕੁਛ ਜਾਣੈ, ਕਿਆ ਤੁਧ ਪੈ ਸੁਣਾਈਐ, ਬੁਰਾ ਭਲਾ ਤੁਧ ਸਭ ਕੁ ਸੂਝੈ, ਜਿਹਾ ਕੋ ਕਰੇ ਤਿਹਾ ਕੋ ਪਾਈਐ। ਮੇਰੇ ਸਾਹਿਬ ਤੂੰ ਅੰਤਰ ਕੀ ਬਿਦ ਜਾਣੈ, ਬੁਰਾ ਭਲਾ ਤੁਧ ਸਭ ਕਿਛ ਸੂਝੈ। ਤੁਧ ਆਪੇ ਤਿਵੈ ਜੋ ਤੁਧ ਭਾਵੇ ਤਿਵੈ ਬੁਲਾਵੇ ਰਾ, ਸਭ ਮੋਹ ਮਾਇਆ ਸਰੀਰ ਹਰ ਵੇ ਕੀਆ। ਬਿਜ ਦੇਹੀ ਮਨਮੁਖ ਭਗਤ ਕਰਾਏ, ਕਨਾ ਸਤਿਗੁਰ ਮੇਲ ਸੁਖ ਦੇਵੈ, ਕਬ ਮਨਮੁਖ ਧੰਦ ਬਟਾਏ। ਸਭ ਕੋ ਤੇਰਾ ਤੂੰ ਸਭਨਾ ਕਾ ਮੇਰੇ ਕਰਤੈ, ਤੁਧ ਸਭਨਾ ਸਿਰ ਲਿਖਿਆ ਲੇਖ, ਜੇ ਤੂੰ ਨਦਰ ਕਰੇ ਤਿਹਾ ਕੋ ਹੋਵੇ, ਨਦਰੀ ਨਾਹੀ ਕੋ ਭੇਖ। ਤੇਰੀ ਵਡਿਆਈ ਤੂੰ ਹੈ ਜਾਣੈ, ਸਭ ਤੁਧ ਨੋ ਨਿਤ ਧਿਆਏ। ਜਿਸਨੋ ਤੁਧ ਭਾਵੈ ਤਿਸਨੋ ਤੂੰ ਮਿਲੈ, ਜਨ ਨਾਨਕ ਸੋ ਥਾਇ ਪਾਏ। ਸੋਈ ਮਹੱਲਾ ਚੌਥਾ, ਜਿਨ ਕੇ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭੈ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਰੋਗ ਭਏ, ਗੁਰ ਵਚਨ ਜਿਨ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗੈ ਰਾ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਰਮ ਕਮਾਏ। ਜਿਨ ਕੀਏ ਤੁਸੇ ਨ ਚੇਤੈ ਵਿਪੜੈ, ਹਰ ਗੁਰਮੁਖ ਸੋਝੇ ਪਾਏ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦਿ ਕੋ ਬਿਰਲਾ ਛੂਟੈ, ਤਿਸ ਜਨ ਕਉ ਬਲਿਹਾਰੇ। ਜਨ ਸ੍ਰਿਸ਼ਟ ਸਾਜੇ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰ। ਨਾਨਕ ਆਪੇ ਵੇਖ ਹਰ ਬਿਖਸੈ, ਗੁਰਮੁਖ ਬ੍ਰਹਮ ਵਿਚਾਰੋ। ਸੋਈ ਮਹੱਲਾ ਚੌਥਾ, ਕੀਤਾ ਕਰਣਾ ਸਰਬ ਰਜਾਈ। ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੁ ਨ ਹੋਵੈ। ਜਿਉ ਹਰ ਭਾਵੇ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਇ ਜੇ ਕਿਛ ਕਰ ਹਮ ਸਾਕੈ। ਜੋ ਭਾਵੇ ਤਿਵੇ ਬਖਸ਼ ਰਹਾਉ, ਸਭ ਜੀਉ ਪਿੰਡ ਦਿਆ। ਤੁਧ ਆਪੇ ਤੂੰ ਆਪੇ ਕਾਰੇ ਲਾਇਆ, ਜਿਹਾ ਹੁਕਮ ਜਿਹਾ ਤੂੰ ਹੁਕਮ ਕਰੇ ਤੇ ਕੋ ਕਰਮ ਕਮਾਵੇ। ਜਿਹਾ ਤੁਰ ਧੁਰ ਲਿਖ ਪਾਇਆ, ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾ ਕਰਿਓ ਜੇ ਕਿਛ ਕੀਤਾ ਹੋਵੇ, ਕਨਾ ਸਤਿਗੁਰ ਮਿਲ ਤੋ ਬੁਝਾਵੇ। ਮਨਮੁਖ ਕਰੇ ਸੇ ਰੋਏ, ਹਰ ਕੀ ਵਡਿਆਈ ਹਉ ਆਖ ਨ ਸਕਾ। ਹਉ ਮੂਰਖ ਮੁਗਧ ਨਿਚਾੜਾ, ਜਨ ਨਾਨਕ ਕੋ ਹਰ ਬਖਸ਼ ਲੈ। ਮੇਰੇ ਸੁਆਮੀ ਸ਼ਰਨਾਗਤ ਪਿਆ ਜਾਣਾ। ਰਾਸੋਈ ਮਹੱਲਾ ਪੰਜਵਾ, ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ, ਬਾਜੀ ਗਰਜੈ ਸੇ ਬਾਜੀ ਪਾਏ। ਨਾਨਾ ਰੂਪ ਭੇਖ ਦਿਖਲਾਏ, ਸਵਾਂਗ ਤਾਰ ਥਮਿ ਪਸਾਰਾ। ਤਵੇ ਕੋਇ ਕੰਕਾਰਾ, ਕਵਨ ਰੂਪ ਦ੍ਰਿਸ਼ਟ ਬਨਸਾਇਓ। ਕਤ ਗਿਓ ਕਤੈ ਆਇਓ ਰਹਾਉ, ਜਲਤੇ ਉਠੇ ਅਨਕ ਤਰੰਗਾ। ਅਨਕ ਭੂਖਨ ਕੀਨੇ ਬੋ ਰੰਗਾ, ਬੀਜ ਬੀਜ ਦੇਖੈ ਬੋ ਪ੍ਰਕਾਰਾ। ਫਲ ਪਾਕੇ ਤੇ ਕੰਕਾਰਾ, ਸਸ ਕਟਾ ਮੈਂ ਏਕ ਆਕਾਸ। ਘਟ ਫੋਟੇ ਤੇ ਹੋਇ ਪਰਗਾਸ, ਕਰਮ ਭਰਮ ਲੋਭ ਮੋਹ ਮਾਇਆ ਵਿਕਾਰ। ਭਰਮ ਛੁਟੇ ਤੇ ਕੰਕਾਰ, ਅਵਨਾਸੀ ਵਿਨਸਤ ਨਾਹੀ। ਨਾ ਕੋ ਆਵੇ ਨਾ ਕੋ ਜਾਹੀ, ਗੁਰ ਪੂਰੇ ਹਉਮੈ ਬਲ ਧੋਇ। ਕਹੋ ਨਾਨਕ ਮੇਰੇ ਪਰਮ ਗਤ ਹੋਇ। ਸੋਈ ਮਹੱਲਾ ਪੰਜਵਾ, ਕੀਤਾ ਲੋੜੈ ਸੋ ਪ੍ਰਭ ਹੋਏ। ਤਿਸ ਬਿਨ ਦੂਜਾ ਨਾਹੀ ਕੋਇ, ਜੋ ਜਨ ਸੇਵੈ ਤਿਸ ਪੂਰਨ ਕਾਜ। ਦਾਸ ਆਪਣੇ ਕੇ ਰਾਖੋ ਲਾਜ, ਤੇਰੇ ਸ਼ਰਨ ਪੂਰਨ ਦਇਆਲਾ। ਤੁਝ ਬਿਨ ਕਵਨ ਕਰੈ ਪ੍ਰਤਪਾਲਾ। ਰਹਾਉ ਜਲ ਥਲ ਮਹੀਲ ਰਿਆ ਭਰਪੂਰ, ਨਿਕਟ ਵਸੈ ਨਾਹੀ ਪ੍ਰਭ ਦੂਰ। ਲੋਕ ਪਤਿਆਰ ਕਛੂ ਨ ਪਾਈਐ, ਸਚ ਲਗੇ ਤਾ ਹਉਮੈ ਜਾਈਐ।
ਜਿਸਨੋ ਲਾਇ ਲਇ ਸੋ ਲਾਗੇ, ਗਿਆਨ ਰਤਨ ਅੰਤਰਦਹ ਜਾਗੇ, ਧਰਮਤ ਜਾਏ ਪਰਮ ਪਦ ਪਾਏ, ਗੁਰ ਪ੍ਰਸਾਦੀ ਨਾਮ ਤੇ ਆਏ। ਦੋ ਕਰ ਜੋੜ ਕਰੂ ਅਰਦਾਸ, ਤੁਧ ਭਾਵੈ ਤਾਣ ਰਾਸ। ਕਰ ਕਿਰਪਾ ਆਪਣੀ ਭਗਤੀ ਲਾਏ, ਜਰ ਨਾਨਕ ਪ੍ਰਭ ਸਰਾਤੇ ਆਏ। ਸੋਈ ਮਹੱਲਾ ਪੰਜਵਾ। ਤਨ ਸੁਹਾਗਨ ਜੋ ਪ੍ਰਭੂ ਵਿਛਾਨੈ, ਮਾਨੈ ਹੁਕਮ ਤਜੈ ਅਵਮਾਨੈ। ਪ੍ਰਚੋ ਰਾਤੇ ਰਲਿਆ ਮਾਨੈ, ਸੁਣ ਸਖੀਏ ਪ੍ਰਭ ਮਿਲ ਨਿਸ਼ਾਨੀ। ਮਨ ਤਨ ਅਰਪ ਤਜਲਾ ਜਲ ਕਾਨੇ ਰਾਉ, ਸਖੀ ਸਹੇਲੀ ਕੋ ਸਮਝਾਵੈ। ਸੋਈ ਕਮਾਵੈ ਜੋ ਪ੍ਰਭ ਭਾਵੈ, ਸਾ ਸੁਹਾਗਣ ਅੰਕ ਸਮਾਵੈ। ਗਰਭ ਗਹੇਲੀ ਮਹਿਰ ਨ ਪਾਵੈ, ਫਿਰ ਪਛਤਾਵੇ ਜਬ ਰਹਿਣ ਵਿਹਾਵੇ। ਕਰਮਹੀਣ ਮਨ ਮੁਖ ਦੁਖ ਪਾਵੈ, ਬਿਨੋ ਕਰੇ ਜੇ ਜਾਣਾ ਦੂਰ। ਪ੍ਰਭਾਵ ਨ ਸਿਰਿਆ ਭਰਪੂਰ, ਜਨ ਨਾਨਕ ਗਾਵੇ ਦੇਖਾ ਦੂਰ। ਸੋਈ ਮਹੱਲਾ ਪੰਜਵਾ। ਗ੍ਰਹਿ ਵਸ ਗੁਰ ਕੀ ਨਾ ਹੋ ਘਰ ਕੀ ਨਾਰ, ਦਸ ਦਾਸੀ ਕਰ ਦੀਨੀ ਪਤਾਰ। ਸਗਲ ਸਮਗਰੀ ਮੈਂ ਘਰ ਕੇ ਜੋੜੀ, ਆਸ ਪਿਆਸੀ ਫਿਰ ਕੋ ਲੋੜੀ। ਕਵਨ ਕਹਾ ਗੁਣ ਕੰਤ ਪਿਆਰੇ, ਸੁਗੜ ਸਰੂਪ ਦਇਆਲ ਮੁਰਾਰੇ ਰਹਾਉ। ਸਤ ਸਿੰਗਾਰ ਪਉ ਭਉ ਅੰਜਨ ਪਾਇਆ, ਅੰਮ੍ਰਿਤ ਨਾਮ ਤੋਂ ਮੋਲ ਮੁਖਾਇਆ। ਕੰਗਨ ਬਸਤਰ ਗਹਿਣੇ ਬਣੇ ਸੁਹਾਵੇ, ਧਨ ਸਭ ਸੁਖ ਪਾਵੇ ਜਾਂ ਫਿਰ ਘਰੇ ਆਵੇ। ਗੁਣ ਕਾਵਣ ਕਰ ਕੰਤਰ ਜਾਇਆ, ਬਸ ਕਰ ਲੀਨਾ ਗੁਰ ਭਰਮ ਚੁਕਾਇਆ। ਸਭ ਤੇ ਉੱਚਾ ਮੰਦਰ ਮੇਰਾ, ਸਭ ਕਾਮਣ ਤਿਆਗੀ ਪ੍ਰੀਤਮ ਮੇਰਾ। ਪ੍ਰਗਟਿਆ ਸੂਰ ਜੋ ਤੋ ਜਿਆਰਾ, ਸੇਜ ਵਿਛਾਈ ਸਰਦਾ ਪਾਰਾ। ਨਾਵ ਰੰਗ ਲਾਲ ਸੇਜ ਰਾਵਣ ਆਇਆ, ਜਨ ਨਾਨਕ ਫਿਰ ਧਨ ਮਿਲ ਸੁਖ ਪਾਇਆ। ਸੋਈ ਮਹੱਲਾ ਪੰਜਵਾ। ਅਮਕਿਓ ਹੀ ਅਮਰਨ ਪ੍ਰਵਤਾਈ, ਖੋਏ ਤਰਿਓ ਦੇਖਿਓ ਪ੍ਰਹਿ ਜਾਏ। ਸੰਤ ਸੰਦੇਸਰੋ ਪ੍ਰਹਿ ਗ੍ਰਹਿ ਸੇਜ ਵਿਛਾਏ। ਭ੍ਰਮ ਭ੍ਰਮ ਆਇਓ ਤੋ ਨਦਰ ਨ ਪਾਏ, ਕਿਨ ਵਿਦ ਹੀਰੋ ਧੀਰੇ ਨ ਮਾਨੋ। ਮਿਲ ਸਾਜਨ ਹੋ ਤੁਝ ਕੁਰਬਾਨੋ, ਰਹਾਉ ਏਕਾ ਸੇਜ ਵਿਛੇ ਧਨ ਕੰਤਾ। ਧਨ ਸੁਤੇ ਪਰ ਸਦ ਜਗੰਤਾ, ਪੀਓ ਮਦਰੋ ਧਨ ਮਤਵੰਤਾ। ਧਨ ਜਾਗੇ ਜੇ ਪਰ ਬੋਲੰਤਾ, ਭਈ ਨਰਾਸੀ ਬਹੁਤ ਦਿਨ ਲਾਗੇ। ਦੇ ਦਸੰਤਰ ਮੈਂ ਸਗਲੇ ਝਾਗੇ, ਖਿਨ ਹਰ ਨ ਪਾਵੋ ਬਿਨ ਪਰ ਪੱਗ ਪਾਗੇ। ਹੋਏ ਕਿਰਪਾਲ ਪ੍ਰਭ ਮਿਲੇ ਸੁਭਾਗੇ, ਭਇਓ ਕਿਰਪਾਲ ਸਤ ਸੰਗ ਮਿਲਾਇਆ। ਬੁਝੀ ਤਪਤ ਘਰੇ ਬਿਰ ਪਾਇਆ, ਸਗਲ ਸੰਘਾਰ ਹੁਣ ਮੁਝੇ ਸਹਾਇਆ। ਕਉ ਨਾਨਕ ਗੁਰ ਭਰਮ ਚੁਕਾਇਆ, ਜਦ ਦੇਖਿਆ ਤੈ ਪਿਰਹਿ ਭਾਈ। ਖੋਲਿਓ ਕਪਾਟ ਥਾ ਮਨ ਠਹਿਰਾਈ ਰਹਾ, ਦੂਜਾ ਸੋਈ ਮਹੱਲਾ ਪੰਜਵਾ। ਕਿਆ ਗੁਣ ਤੇਰੇ ਸਾਰ ਸੰਭਾਲੀ, ਮੋਇ ਨਿਰਗੁਣ ਕੇ ਦਾਤਾ ਰੇ। ਬੈ ਖਰੀਦ ਕੇ ਕਰੇ ਚਤਰਾਈ, ਜੀਉ ਆਪਣ ਸਭ ਥਾਰੇ। ਲਾਲ ਰੰਗੀਲੇ ਪ੍ਰੀਤਮ ਮਰ ਮੋਹਨਾਏ, ਤੇਰੇ ਦਰਸ਼ਨ ਕੋ ਹਮ ਬਾਰੇ ਰਹਾ। ਪ੍ਰਭ ਦਾਤਾ ਮੋਇ ਦੀਨ ਭਿਖਾਰੀ, ਤੁਮ ਸਦਾ ਸਦਾ ਪੁਕਾਰੇ। ਸੋ ਕੁਛ ਨਾਹੀ ਜੇ ਮੈਂ ਤੇ ਹੋਵੇ, ਮੇਰੇ ਠਾਕਰ ਹੁਕਮ ਪਾਰੇ। ਕੈਸੇ ਹੁਕਮਾਵੋ ਕਹਿ ਕਹਿ ਰਜਾਵੋ, ਵੇਦ ਕਿਤ ਪਾਵੋ ਦਰਸਾਰੇ। ਮਿਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੇ ਚਰਣਾਰੇ। ਪਾਵੋ ਦਾਨ ਢੀਠ ਹੋਏ ਮੰਗ, ਮੁਖ ਲਾਗੇ ਸੰਤਰੇ ਨਾਰੇ। ਜਨ ਨਾਨਕੋ ਗੁਰ ਕਿਰਪਾ ਧਾਰੀ, ਪ੍ਰਭਾਤ ਦੇ ਨਿਸਤਾਰੇ। ਸੋਈ ਮਹੱਲਾ ਪੰਜਵਾ। ਘਰ ਤੀਜਾ ਏਕ ਓੰਕਾਰ, ਸਤਿਗੁਰ ਪ੍ਰਸਾਦ। ਸੇਵਾ ਥੋਰੀ ਮੰਗਣ ਬਹੁਤਾ, ਮਿਲ ਨ ਪਾਵੇ ਕਹਿ ਤੋ ਬਹੁਤਾ। ਜੋ ਪਿਰਮਾਨੇ ਤਨ ਕੇ ਰੇਸਾ, ਕੂੜੇ ਮੂਰ ਕੀ ਹਾਠੇ ਸਾਰਾ। ਭੇਖ ਦਿਖਾਵੇ ਸਚ ਨ ਕਮਾਵੇ, ਕਹਿ ਤੋ ਮਹਿਲੇ ਨਿਕਟ ਨ ਆਵੇ। ਅਤੀਤ ਸਦਾਏ ਮਾਇਆ ਕਾ ਮਾਤਾ, ਮਰਨੇ ਪ੍ਰੇਤਕ ਕਹੈ ਮੁਖ ਰਤਾ। ਕਹੋ ਨਾਨਕ ਪ੍ਰਭ ਬਿਨੋ ਸਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਦਰਸ਼ਨ ਦੇਖੈ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ ਰਹਾ। ਦੂਜਾ ਸੋਈ ਮਹੱਲਾ ਪੰਜਵਾ। ਬੁਰੇ ਕਾਮ ਕੋ ਉਠ ਖਲੋਇਆ, ਨਾਮ ਕੇ ਬੇਲਾ ਪੈ ਪੈ ਸੋਇਆ। ਅਵਸਰ ਆਪਣਾ ਬੁਝੇ ਨਾਇਆ, ਨਾ ਮਾਇਆ ਮੋਹ ਰੰਗ ਲਪਟਾ ਨ ਰਹਾ। ਲੋਭ ਲਹਿਰ ਕੋ ਵਿਕਸ ਫੂਲ ਬੈਠਾ, ਸਾਜਨਾ ਕਾ ਦਰਸ਼ਨ ਡੀਠਾ। ਕਉ ਨ ਸਮਝੈ ਗਿਆਨ ਗਵਾਰਾ,
ਬਾਹਰ ਬਾਹਰ ਲਪਟਿਓ ਜੰਜਾਰਾ ਰਹਾ, ਵਿਖੇ ਨਾਦ ਕਰਨ ਸੁਨ ਭੀਨਾ, ਹਰ ਜਸ ਸੁਨ ਤਾਲ ਸੁਮਨ ਕੀਨਾ। ਦ੍ਰਿਸ਼ਟ ਨਾਹੀ ਰੇ ਪੇਖਦ ਅੰਧੇ, ਛੋੜ ਜਾਏ ਝੂਠੇ ਸਭ ਧੰਦੇ ਰਹਾ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਇ ਸਾਧ ਸੰਗ ਦੀਜੈ। ਤਾ ਕਿਛ ਪਾਈਐ ਜੋ ਹੋਈਐ ਰੇ ਨਾ, ਜਿਸੇ ਬੁਝਾਏ ਤਿਸੇ ਨਾਮ ਲੈ ਨਾ ਰਹਾਉ। ਸੋਈ ਮਹੱਲਾ ਪੰਜਵਾ। ਘਰ ਮੈਂ ਠਾਕੁਰ ਨਦਰ ਨ ਆਵੈ, ਗਲ ਮੈਂ ਪਾਹਣ ਲੈ ਲਟਕਾਵੈ। ਭਰਮੇ ਬੂਲਾ ਸਾਖਤ ਫਿਰਤਾ, ਨੀਰ ਬਰੋਲੇ ਖਬ ਖਬ ਮਰਤਾ ਰਹਾਉ। ਜਿਸ ਪਾਹਣ ਕੋ ਠਾਕੁਰ ਕਹਿਤਾ, ਉਹ ਪਾਹਣ ਲੈ ਉਸ ਕੋ ਡੁਬਤਾ। ਗੁਣੇਗਾਰ ਲੂਣ ਹਰਾਮੀ, ਪਾਵਨ ਨਾਵ ਨ ਪਾਰ ਗਿਰਾਮੀ। ਕਹੋ ਨਾਨਕ ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮੀਲ ਪੂਰਨ ਵੇਦਾਤਾ। ਸੋਈ ਮਹੱਲਾ ਪੰਜਵਾ। ਲਾਲਨ ਰਾਵਿਆ ਕਵਨ ਗਤੇਰੇ, ਸੁਖੀ ਮਤਵ ਮੁਝੇ ਮਤੇਰੇ। ਸੁਬਹਿ ਸੋਵੇ ਸੋਵੇ, ਆਪਣੇ ਪ੍ਰੀਤਮ ਕੇ ਰੰਗ ਤੇਰਾ। ਭਾਮਲੋ ਸੰਗਨਨ ਪਤੇਰੇ, ਜਾ ਪਠਾਵੋ ਜਾਏ ਤਤੇਰੇ। ਜਬ ਤਬ ਸੰਜਮ ਦਿਓ ਜਤੇਰੇ, ਕੰਨੇ ਮੁਖ ਮਲਾਵੋ ਮੋ ਪ੍ਰਾਨ ਪਤੇਰੇ। ਮਾਣ ਤਾਣ ਆਮਦਹ ਤੇਰੇ, ਸਾ ਨਾਨਕ ਸੁਹਾਗ ਬਤੇਰੇ। ਸੋਏ ਮਹੱਲਾ ਪੰਜਵਾ। ਤੂੰ ਜੀਵਨ ਤੂੰ ਪ੍ਰਾਣ ਆਧਾਰਾ, ਤੁਝੇ ਪੇਖ ਪੇਖ ਮਨ ਸਾਧਾਰਾ। ਤੂੰ ਸਾਜਨ ਤੂੰ ਪ੍ਰੀਤਮ ਮੇਰਾ, ਚਿਤੈ ਨ ਵਿਸਰੈ ਕਾਹੂੰ ਮੇਰਾ। ਮੈਂ ਕਰੀਬ ਹੁੰਦਾ ਸਰ ਤੇਰਾ, ਤੂੰ ਠਾਕੁਰ ਤੂੰ ਭਾਰੋ ਠਾਕੁਰ ਗੁਣ ਗੇਰਾ। ਕੋਟ ਦਾਸ ਜਾ ਕੇ ਦਰਬਾਰੇ, ਨਿਮਖ ਨਿਮਖ ਬਸੈ ਤਰਨਾਲੇ। ਕੋ ਨਾ ਹਉ ਕਿਛ ਨਾਹੀ ਸਭ ਕੇ ਤੇਰਾ, ਉਤਪੁਤ ਨਾਨਕ ਸੰਗ ਬਸੇਰਾ। ਸੋਈ ਮਹੱਲਾ ਪੰਜਵਾ। ਸੁਖ ਮਹਿਲ ਜਾ ਕੇ ਹੋਇ ਦਵਾਰੇ, ਥਾਮੇ ਬਸੇ ਭਗਤ ਪਿਆਰੇ। ਸਹਿਜ ਕਥਾ ਪ੍ਰਭੁ ਕੀ ਅਤ ਮਿਠੇ, ਵਿਰਲੇ ਕਾਹੂ ਨੇਤਰ ਡਿਠੇ। ਰਾਹ ਤੈ ਗੀਤ ਨਾਦ ਖਾਰੇ ਸੰਗਾਉ, ਅਸੰਤ ਕਰੇ ਹਰ ਰੰਗਾ। ਤੈ ਮਰਨ ਜੀਵਨ ਸੋਗ ਨ ਹਰਖਾ, ਸਾਚ ਨਾਮ ਕੀ ਅੰਮ੍ਰਿਤ ਵਰਖਾ। ਕੁਝ ਹੈ ਕਥਾ ਗੁਰ ਤੈ ਜਾਣੇ, ਨਾਨਕ ਬੋਲੇ ਹਰ ਹਰ ਬਾਣੇ। ਸੋਈ ਮਹੱਲਾ ਪੰਜਵਾ। ਜਾ ਕੇ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗੇ ਭਉ ਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਾਹ ਜਾ ਕਾ ਸਬਦ ਸੁਨਤ ਸੁਖ ਸਾਰੇ, ਜਾ ਕੇ ਟਹਿਲ ਜਮ ਦੂਤ ਬਿਦਾਰੇ। ਜਾ ਕੀ ਧੀਰ ਕੁ ਮਸੈ ਮਨੈ ਸੁਧਾਰੇ, ਜਾ ਕੇ ਸਿਮਰਨ ਮੁਖ ਉਜਲਾਰੇ। ਪ੍ਰਭ ਕੇ ਸੇਵ ਪ੍ਰਵਿਆ ਸਵਾਰੇ, ਸ਼ਰਨ ਨਾਨਕ ਤੈਨ ਸਭ ਬਲਿਹਾਰੇ। ਸੋਈ ਮਹੱਲਾ ਪੰਜਵਾ। ਰਹਿਣ ਨ ਪਾਵੇ ਸੁਰ ਨਰ ਦੇਵਾਏ, ਊਠ ਸੁਧਾਰੇ ਕਰ ਮੁਨ ਜਨ ਸੇਵਾ। ਜੇਤ ਭਿਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗਤ ਨੇ ਦਰਸ਼ਨ ਪਾਇਆ। ਰਾਉ ਵਾਰਸਾ ਸਾਵਾ ਪਾਰੀ ਮਰਣਾ, ਜੋ ਦਿਸੈ ਸੋ ਕਾਲੇ ਖਰਣਾ। ਕੂੜੇ ਮੋਹ ਲਪਟੇ ਲਪਟਾਨਾ, ਛੋੜ ਚਲਿਆ ਤਾਂ ਫਿਰ ਪਛਤਾਨਾ। ਕਿਰਪਾ ਨਿਧਾਰਨ ਨਾਨਕ ਕੋ ਕਰੋ ਦਾਤ, ਨਾਮ ਤੇਰਾ ਜਪੇ ਦਿਨ ਰਾਤ। ਸੋਈ ਮਹੱਲਾ ਪੰਜਵਾ। ਕਟ ਕਟ ਅੰਤਰ ਤੁਮੈ ਵਿਸਾਰੇ, ਸਗਲ ਸਮਗਰੇ ਸੋ ਤੁਮਾਰੇ। ਤੋ ਜੀਵਨ ਤੋ ਪ੍ਰਾਨ ਆਧਾਰੇ, ਤੁਮੇ ਪੇਖ ਪੇਖ ਮਨ ਬਖਸਾਰੇ। ਰਾਹ ਅਨਕ ਜੋ ਨ ਪਰਮ ਭਰਮ ਪਰਮ ਹਾਰੇ, ਓਟ ਗਈ ਅਬ ਸਾਧ ਸੰਗਾਰੇ। ਅਗਮ ਗੋਚਰਾ ਲਖਾ ਪਾਰੇ, ਨਾਨਕ ਸਿਮਰੈ ਦਿਨ ਰਹਿ ਨਾਰੇ। ਸੋਈ ਮਹੱਲਾ ਪੰਜਵਾ। ਕਵਨ ਕਾਜ ਮਾਇਆ ਵਡਿਆਏ, ਜਾ ਕਵਨ ਸਤਵਾਰ ਨ ਕਾਏ। ਸੁਪਨਾ ਸੋਵਤ ਨੇ ਜਾਣੇ, ਚੇਤ ਵਿਵਸਥਾ ਮੈਂ ਲਪਟਾਨੇ। ਰਹਾਉ ਮਹਾ ਮੋਹ ਮੋਹਿ ਗਵਾਰਾ, ਪੇਖਤ ਪੇਖਤ ਊਠ ਸੁਧਾਰਾ। ਉਚਤੇ ਉਚਾ ਤਾਕਾ ਦਰਬਾਰਾ, ਕਈ ਜੰਤੋ ਬਿਨਾਹੇ ਅਪਾਰਾ। ਦੂਸਰਾ ਹੋਵਾ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕ ਸੋਈ। ਸੋਹੀ ਮਹੱਲਾ ਪੰਜਵਾ। ਤਉ ਮੈਂ ਆਇਆ ਸਰਨੀ ਆਇਆ, ਭਰੋਸਾ ਆਇਆ ਕਿਰਪਾ ਆਇਆ। ਜਿਉ ਭਾਵੈ ਤਿਉ ਰਾਖਹੁ ਸੁਆਮੀ, ਮਾਰਗ ਗੁਰਹਿ ਪਠਾਇਆ। ਰਹਾ ਮਹਾ ਦੂਤਰ ਮਾਇਆ, ਜੈਸੈ ਪਵਨ ਚੁਲਾਇਆ। ਸੁਣ ਸੁਣ ਹੀ ਡਰਾਇਆ, ਕਰ ਰਾਉ ਧਰਮ ਰਾਇਆ। ਗ੍ਰਹਿ ਅੰਧ ਕੁਪਾਇਆ ਪਾਵਕ, ਸਗਰਾਇਆ ਗਹੀ ਓਟ ਸਦਾਇਆ। ਨਾਨਕ ਹਰਿ ਧਿਆਇਆ,
ਅਬ ਮੈਂ ਪੂਰਾ ਪਾਇਆ ਰਾਗ ਸੁਹੀ ਮਹੱਲਾ ਪੰਜਵਾ। ਘਰ ਛੇਵਾਂ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਟੁੱਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ। ਤੂੰ ਸੱਚਾ ਸਿਰਜਣਹਾਰਾ ਰਹਾਉ। ਸੱਚ ਤੇਰੀ ਸਾਮਗਰੀ ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਾਜਨੀਆਂ ਸੱਚ ਤੇਰਾ ਪਾਸਾਰਾ। ਤੇਰਾ ਰੂਪ ਅਗਮ ਹੈ ਅਨੂਪ ਤੇਰਾ ਦਰਸਾਰਾ। ਹਾਂ ਕੁਰਬਾਨੀ ਤੇਰਿਆਂ ਸੇਵਕਾ ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਤੇਰਿਆਂ ਚਰਨਾਂ ਕਉ ਬਲਿਹਾਰਾ। ਰਾਗ ਸੂਹੀ ਮਹੱਲਾ ਪੰਜਵਾ। ਘਰ ਸਤਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ। ਤੇਰਾ ਭਾਣਾ ਤੂੰ ਹੈ ਮਨਾਇ ਹੈ ਜਿਸਨੂੰ ਹੋਹੈ ਦਇਆਲਾ। ਸਾਈ ਭਗਤ ਜੋ ਤੁਧ ਭਾਵੈ ਤੂੰ ਸਰਬ ਜੀਆ ਪ੍ਰਤਪਾਲਾ। ਮੇਰੇ ਰਾਮ ਰਾਏ ਸੰਤਾਂ ਟੇਕ ਤੁਮਾਰੀ। ਜੋ ਤੁਧ ਭਾਵੈ ਸੋ ਪਰਵਾਨ। ਮਨ ਤਨ ਤੂੰ ਹੈ ਆਧਾਰੀ ਰਹਾਉ। ਤੂੰ ਦਇਆਲ ਕਿਰਪਾਲ ਕਿਰਪਾ ਨਿਧ ਮਨਸਾ ਪੂਰਨ ਹਾਰਾ। ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ। ਤੂੰ ਆਥਾਹ ਅਪਾਰ ਅਤਿ ਊਚਾ ਕੋਈ ਅਵਰ ਨ ਤੇਰੀ ਭਾਤੀ। ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ। ਦੇਨਾ ਰਹਿਣਾ ਸਾਸ ਸਾਸ ਗੁਣ ਗਾਵਾ। ਜੇ ਸੁਆਮੀ ਤੁਧ ਭਾਵਾ ਨਾਮ ਤੇਰਾ ਸੁਖ ਨਾਨਕ ਮੰਗੈ। ਸਾਹਿਬ ਟੁੱਠੈ ਪਾਵਾ ਸੋਹੀ ਮਹੱਲਾ ਪੰਜਵਾ। ਵਿਸਰਹਿ ਨਾਹੀ ਜਿਤ ਤੂੰ ਕਬਹੂ ਸੋ ਥਾਨ ਤੇਰਾ ਕਿਹਾ ਆਠ ਪਹਿਰ ਜਿਤ ਤੁਧ ਧਿਆਈ ਨਿਰਮਲ ਹੋਵੈ ਦੇਹਾ ਮੇਰੇ ਰਾਮ ਹਾ ਸੋ ਥਾਨ ਭਾਲਣ ਆਇਆ ਖੋਜਤੇ ਖੋਜਤ ਭਇਆ ਸਾਧ ਸੰਗ ਤਿਨ ਸਰਨਾਈ ਪਾਇਆ ਰਹਾ ਵੇਦ ਪੜੇ ਪੜ ਬ੍ਰਹਮੇ ਹਾਰੇ ਇਕ ਤਿਲ ਨਹੀਂ ਕੀਮਤ ਪਾਈ ਸਾਧਿਕ ਸਿੱਧ ਫਿਰ ਹੈ ਬਿਲ ਲਾਤੇ ਤੇ ਭੀ ਮੋਹਿ ਮਾਈ 10 ਅਵਤਾਰ ਰਾਜੇ ਹੋਏ ਵਰਤੇ ਮਹਾਦੇਵ ਅਵਤੂਤਾ ਤਿਨਹੀ ਅੰਤ ਨ ਪਾਇਓ ਤੇਰਾ ਲਾਏ ਥਕੇ ਬੇਭੂਤਾ ਸਹਿਜ ਸੁਖ ਆਨੰਦ ਨਾਮ ਰਸ ਹਰ ਸੰਤੀ ਮੰਗਲ ਗਾਇਆ ਸਫਲ ਦਰਸ਼ਨ ਭੇਟਿਓ ਗੁਰੂ ਨਾਨਕ ਤਾ ਮਨ ਤਨ ਹਰ ਹਰ ਧਿਆਇਆ ਸੂਹੀ ਮਹੱਲਾ ਪੰਜਵਾ ਕਰਮ ਧਰਮ ਪਖੰਡ ਜੋ ਦਿਸ ਹੈ ਤਿਨ ਜਮ ਜਾਗਾਤੀ ਲੂਟੈ ਨਿਰਬਾਨ ਕੀਰਤਨ ਗਾਵਹੁ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ ਸੰਤਹਾ ਸਾਗਰ ਪਾਰ ਉਤਰੀਐ ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਰਹਾਉ ਕੋਟ ਤੀਰ
ਤੀਰਥ ਮਜਨ ਇਸਨਾਨਾ, ਇਸ ਕਲ ਮਹਿ ਮੈਲ ਭਰੀਜੈ। ਸਾਧ ਸੰਗ ਜੋ ਹਰਿ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਖਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਹੁ ਵਰਨਾ ਕਉ ਸਾਜਾ। ਗੁਰਮੁਖ ਨਾਮ ਜਪੈ ਉਦਰੈ, ਸੋ ਕਲਮ ਹੈ ਘਟ ਘਟ ਨਾਨਕ ਮਾਝਾ। ਸੋਹੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਪ੍ਰਭ ਮਨ ਹੈ, ਓਏ ਰਾਮ ਨਾਮ ਰੰਗ ਰਾਤੇ। ਤਿਨ ਕੇ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ ਰਾਮ ਹਰ ਸੰਤਾ, ਜੇ ਵਡ ਅਵਰ ਨਾ ਕੋਈ। ਭਗਤਾ ਬਣ ਆਈ ਪ੍ਰਭ ਆਪਣੇ, ਸਿਉ ਜਲ ਥਲ ਮਹੀਲ ਸੋਈ ਰਹਾਉ। ਕੋਟ ਅਪਰਾਧੇ ਸੰਤ ਸੰਗ ਉਦਰੈ, ਜਮ ਤਾਂ ਕੈ ਨੇੜ ਨਾ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰਿ ਸਿਉ ਆਨ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਨ ਜੋ ਆਵੈ। ਜੇ ਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਪਾਵੈ। ਜਨ ਕੀ ਮਹਿਮਾ ਕੇਤਕ ਬਰਨਾ, ਜੋ ਪ੍ਰਭ ਆਪਣੇ ਭਾਣੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਤੇ ਸਭ ਤੇ ਭਏ ਨਿਕਾਨੇ। ਸੋਹੀ ਮਹੱਲਾ ਪੰਜਵਾ। ਮਹਾ ਆਗਨ ਤੇ ਤੁਧ ਹਾਥ ਦੇ ਰਾਖੇ ਪਏ। ਤੇਰੀ ਸਰਨਾਈ ਤੇਰਾ ਮਾਣ, ਤਾਨ ਹਿਰਦੇ ਅੰਤਰ ਹੋਰ ਦੂਜੀ ਆਸ ਚੁਕਾਈ। ਮੇਰੇ ਰਾਮ ਰਾਏ ਤੁਧ ਚਿਤ ਆਈਐ ਉਬਰੇ, ਤੇਰੀ ਟੇਕ ਪਰਵਾਸਾ ਤੁਮਰਾ। ਜਪ ਨਾਮ ਤੁਮਾਰਾ ਉਦਰੇ ਰਹਾ। ਆਂਧ ਕੂਪ ਤੇ ਕਾਢ ਲਿਏ ਤੁਮ ਆਪ, ਭਏ ਕਿਰਪਾਲਾ। ਸਾਰ ਸਮਾਲ ਸਰਬ ਸੁਖ ਦੀਏ, ਆਪ ਕਰੇ ਪ੍ਰਤਪਾਲਾ। ਆਪਣੀ ਨਦਰ ਕਰੇ ਪਰਮੇਸ਼ਰ, ਬੰਧਨ ਕਾਟ ਛਡਾਏ। ਆਪਣੀ ਭਗਤ ਪ੍ਰਭ ਆਕ ਪਕਰਾਈ, ਆਪੇ ਸੇਵਾ ਲਾਏ। ਭਰਮ ਗਿਆ ਪੈ ਮੋਹ ਬਿਨਾਸੇ, ਮਿਟਿਆ ਸਗਲ ਵਿਸੂਰਾ। ਨਾਨਕ ਦਇਆ ਕਰੀ ਸੁਖ ਦਾਤੈ, ਭੇਟਿਆ ਸਤਿਗੁਰ ਪੂਰਾ। ਸੋਹੀ ਮਹੱਲਾ ਪੰਜਵਾ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਮੇਰੇ ਰਾਮ ਰਾਏ ਮੁਝ ਤੇ ਕਛੂ ਨਾ ਹੋਈ। ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ ਰਹਾਉ। ਗਣਤੀ ਗਣੀ ਨਾ ਛੂਟੈ ਕਤਹੂ, ਕਾਚੀ ਦੇਹ ਆਨੀ। ਕਿਰਪਾ ਕਰੋ ਪ੍ਰਭ ਕਰਨੈ ਹਾਰੇ, ਤੇਰੀ ਬਖਸ਼ ਨਿਰਾਲੇ। ਜੇ ਜੰਤ ਸਭ ਤੇਰੇ ਕੀਤੇ, ਘਟ ਘਟ ਤੂਹੇ ਧਿਆਈ ਐ। ਤੇਰੀ ਗਤ ਮਿਤ ਤੂੰ ਹੈ ਜਾਣ ਹੈ, ਕੁਦਰਤ ਕੀਮ ਨ ਪਾਈ ਐ। ਨਿਰਗੁਣ ਮੁਗਧ ਅਜਾਨ ਅਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਸੋਹੀ ਮਹੱਲਾ ਪੰਜਵਾ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਪ੍ਰਵਾਨ ਗਣੀ ਸੇਈ, ਇਹ ਆਏ ਸਫਲਤ ਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾ ਕਾ ਕਰ ਚਵਰ ਟੁਲਾਵਾ, ਚਰਨ ਧੂੜ ਮੁਖ ਲਾਈ ਰਹਾਉ। ਜਨਮ ਮਰਨ ਦੁਹ ਮਹਿ ਨਾਹੀ, ਜਨ ਪਰ ਪੁਕਾਰੀ ਆਏ, ਜੀਏ ਦਾਨ ਦੇ ਭਗਤੀ ਲਾਇਣ, ਹਰਿ ਸਿਉ ਲੈਨ ਮਿਲਾਏ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ ਸੱਚਾ ਸੁਖ, ਸੱਚੀ ਵਡਿਆਈ ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਨ ਪੀਸ ਕਮਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਸੋਹੀ ਮਹੱਲਾ ਪੰਜਵਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ, ਚਰਨੀ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕਾਉ ਬਲਿਹਾਰਾ। ਮੇਰੇ RAM ਰਾਏ, ਜਿਉ ਰਖ ਹੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵਹਿ, ਸੁਖ ਤੇਰਾ ਦਿੱਤਾ ਲਹੀਐ ਰਹਾਉ। ਮੁਕਤ ਭਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਇ ਹੈ, ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਇ ਹੈ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਧੋਏ ਧੋਏ ਪੀਵਾ, ਮੇਰੇ ਸਤਿਗੁਰ ਦੀਨ ਦਇਆਲਾ। ਕੁਰਬਾਨ ਜਾਈ ਉਸ ਵੇਲਾ ਸੁਹਾਵੇ, ਜਿਤ ਤੁਮਰੇ ਦੁਆਰੇ ਆਇਆ। ਨਾਨਕ ਕਉ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਸੋਹੀ ਮਹੱਲਾ ਪੰਜਵਾ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰਹਿ ਸੋ ਮਰ ਜਾਏ। ਦਇਆਲ ਹੋਵਹਿ ਜਿਸ ਉਪਰ ਕਰਤੇ, ਸੋ ਤੁਧ ਸਦਾ ਤੇ ਆਏ। ਮੇਰੇ ਸਾਹਿਬ ਤੂੰ ਮਹਿਮਾਨ ਨਿਮਾਣੀ, ਅਰਦਾਸ ਕਰੇ ਪ੍ਰਭ ਆਪਣੇ ਆਗੇ। ਸੁਣ ਸੁਣ ਜੀਵਾ ਤੇਰੀ ਬਾਣੀ ਰਹਾਉ, ਚਰਨ ਧੂੜ ਤੇਰੇ ਜਨ ਕੀ ਹੋਵਾ। ਤੇਰੇ ਦਰਸ਼ਨ ਕਾਉ ਬਲ ਜਾਈ, ਅੰਮ੍ਰਿਤ ਬਚਨ ਹਿਰਦੈ ਔਰ ਧਾਰੀ। ਤੋ ਕਿਰਪਾ ਤੇ ਸੰਗ ਪਾਈ, ਅੰਤਰ ਕੀ ਗਤ ਤੁਧ ਮਹਿ ਸਾਰੇ। ਤੁਧ ਜੇ ਵਡ ਅਵਰ ਨ ਕੋਏ, ਜਿਸਨੂੰ ਲਾਏ ਲਹਿ ਸੋ ਲਾਗੈ। ਭਗਤ ਤੁਹਾਰਾ ਸੋਈ, ਦੋਏ ਕਰ ਜੋੜ ਮੰਗੋ ਇੱਕ ਦਾਨਾ। ਸਾਹਿਬ ਟੁੱਟੇ ਪਾਵਾ, ਸਾਸ ਸਾਸ ਨਾਨਕ ਆਰਾਧੇ। ਆਠ ਪਹਿਰ ਗੁਣ ਗਾਵਾ, ਸੋਹੀ ਮਹੱਲਾ ਪੰਜਵਾ। ਜਿਸ ਕੇ ਸਿਰਿਓਂ ਪਰ ਤੋਂ ਸੁਆਮੇ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕਾ ਭਾਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮਿਟੈ ਕੋਈ, ਸਤਿਗੁਰ ਕਾ ਦਿਲਾਸਾ।
ਨਾਮ ਧਿਆਇਣ ਸੁਖ ਫਲ ਪਾਇਣ, 8 ਪਹਿਰ ਅਰਧ ਹੈ। ਤੇਰੀ ਸਰਨ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਦ ਹੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੂਹੀ ਮਹੱਲਾ ਪੰਜਵਾ। ਸਗਲ ਤਿਆਗ ਗੁਰ ਸਰਣੀ ਆਇਆ, ਰੱਖੋ ਰਾਖਣ ਹਾਰੇ। ਜਿਤ ਤੂੰ ਲਾਭ ਹੈ ਤਿਤ ਹਮ ਲਗ ਹੈ, ਕਿਆ ਇਹ ਜੰਤ ਵਿਚਾਰੇ। ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੇ, ਕਰ ਕਿਰਪਾ ਗੁਰਦੇਵ ਦਿਆਲਾ। ਗੁਣ ਗਾਵਾ ਨਿਤ ਸੁਆਮੀ ਰਹਾਉ। 8 ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਾਉ ਤਰੀਐ। ਆਪ ਤਿਆਗ ਹੋਈਐ ਸਬਰੇ ਨਾ, ਜੀਵ ਤਿਆ ਇਉ ਮਰੀਐ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੇ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਇਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧੁਰ ਵਾਲਾ। ਰਾਗ ਸੂਹੀ ਅਸ਼ਟਪਦੀਆਂ ਮਹੱਲਾ ਪਹਿਲਾ। ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ। ਸਭ ਅਵਗਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾ ਹੋਈ। ਨਾ ਮੈਂ ਰੂਪ ਨਾ ਬੰਕੇ ਨੈਣਾ, ਨਾ ਕੁਲ ਢੰਗ ਨਾ ਮਿੱਠੇ ਬੈਨ ਰਹਾਉ। ਸਹਿਜ ਸਿਗਾਰ ਕਾਮਣ ਕਰ ਆਵੈ, ਤਾਂ ਸੁਹਾਗਣ ਜਾਂ ਕੰਤੈ ਪਾਵੈ। ਨਾ ਤਿਸ ਰੂਪ ਨ ਰੇਖਿਆ ਕਾਈ, ਅੰਤ ਨ ਸਾਹਿਬ ਸਿਮਰਿਆ ਜਾਈ। ਸੁਰਤ ਮਤ ਨਾਹੀ ਚਤੁਰਾਈ, ਕਰ ਕਿਰਪਾ ਪ੍ਰਭ ਲਾਭ ਹੋ ਪਾਈ। ਖਰੇ ਸਿਆਣੀ ਕੰਤ ਨ ਪਾਣੀ, ਮਾਇਆ ਲਾਗੀ ਭਰਮ ਪੁਲਾਣੀ। ਹਉ ਮੈਂ ਜਾਈ ਤਾਂ ਕੰਤ ਸਮਾਈ, ਤਉ ਕਾਮਣ ਪਿਆਰੇ ਨਵ ਨਿਧ ਪਾਈ। ਅਨਕ ਜਨਮ ਬਿਸ਼ਰਤ ਦੁਖ ਪਾਇਆ, ਕਰ ਗਹਿਲੇ ਹੋ ਪ੍ਰੀਤਮ ਪ੍ਰਭ ਰਾਇਆ। ਪਨਤ ਨਾਨਕ ਸਹੋ ਹੈ ਪੇਹੋ ਸੇ, ਜੈ ਭਾਵੈ ਪਿਆਰਾ ਤੈ ਰਵੇਸੇ। ਸੂਹੀ ਮਹੱਲਾ ਪਹਿਲਾ। ਕਰ ਨੋਵੇਂ ਕਿਉਂਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕਸਮ ਬਕਾ ਥੋਰੜ ਆਦਿਨ ਚਾਰ, ਜੀਉ ਬਿਨ ਨਾਮੈ ਭ੍ਰਮ ਭੁਲੀਆਂ। ਠੱਗ ਮੁੱਠੀ ਕੂੜਿਆਰ ਜੀਉ, ਸੱਚੇ ਸੇਤੀ ਰਤਿਆ। ਜਨਮ ਨ ਦੂਜੀ ਵਾਰ ਜੀਉ, ਰੰਗੇ ਕਾ ਕੀਆ ਰੰਗੀਐ। ਜੋ ਰਤੇ ਰੰਗ ਲਾਏ ਜੀਉ, ਰੰਗਣ ਵਾਲਾ ਸੇਵੀਐ। ਸੱਚੇ ਸਿਉ ਚਿਤ ਲਾਏ ਜੀਉ ਰਹਾਉ। ਚਾਰੇ ਕੁੰਡਾਂ ਜੇ ਭਵ ਹੈ, ਬਿਨ ਭਾਗਾ ਧਨ ਨਾਹੈ ਜੀਉ। ਅਵਗਣ ਮੁੱਠੀ ਜੇ ਫਿਰ ਹੈ, ਬਦਕ ਥਾਇ ਨ ਪਾਹੈ ਜੀਉ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹੇ ਜੀਉ। ਚਿੱਟੇ ਜਿਨ ਕੇ ਕੱਪੜੇ, ਮੈਲੇ ਚਿਤ ਕਠੋਰ ਜੀਉ। ਤਿਨ ਮੁਖ ਨਾਮ ਨ ਉਪਜੈ, ਦੂਜੈ ਵਿਆਪੇ ਚੋਰ ਜੀਉ। ਮੂਲ ਨ ਬੁਝੈ ਆਪਣਾ, ਸੇ ਪਸੂਆ ਸੇ ਢੋਰ ਜੀਉ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਉ। ਕਰਤਾ ਚੇਤ ਨ ਆਵੈ, ਫਿਰ ਫਿਰ ਲਗ ਹੈ ਦੁਖ ਜੀਉ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਨ ਕੈਸੀ ਭੁਖ ਜੀਉ। ਬਾਕੀ ਵਾਲਾ ਤਲਬੀਐ, ਸਿਰ ਮਾਰੇ ਜੰਦਾਰ ਜੀਉ।
ਲੇਖਾ ਮੰਗੈ ਦੇਵ ਨਾ ਪੁੱਛੈ ਕਰ ਵਿਚਾਰ ਜੀਓ ਸੱਚੇ ਕੀ ਲਿਵ ਉਬਰੈ ਬਖਸ਼ੇ ਬਖਸ਼ਣਹਾਰ ਜੀਓ ਅਣਕੋ ਕੀਜੈ ਮਿਤੜਾ ਖਾ ਕਰ ਲੈ ਮਰ ਜਾਏ ਜੀਓ ਬਹੁ ਰੰਗ ਦੇਖ ਭੁਲਾਇਆ ਭੁੱਲ ਭੁੱਲ ਆਵੇ ਜਾਏ ਜੀਓ ਨਦਰ ਪ੍ਰਭੂ ਤੇ ਛੁਟਿਐ ਨਦਰੀ ਮੇਲ ਮਿਲਾਏ ਜੀਓ ਗਾਫਲ ਗਿਆਨ ਵੇ ਹੋਣਿਆ ਗੁਰ ਬਿਨ ਗਿਆਨ ਨਾ ਭਾਲ ਜੀਓ ਖਿੰਚੋ ਤਾਨ ਵੇ ਗੁਚੀਐ ਬੁਰਾ ਭਲਾ ਦੋਏ ਨਾਲ ਜੀਓ ਬਿਨ ਸ਼ਬਦੈ ਪੈ ਰਤਿਆ ਸਭ ਜੋ ਹੀ ਜਮਕਾਲ ਜੀਓ ਜਿਨ ਕਰ ਕਾਰਨ ਧਾਰਿਆ ਸਭ ਸਹਿ ਦੇ ਆਧਾਰ ਜੀਓ ਸੋ ਕਿਉ ਮਨਹੁ ਵਿਸਾਰੀਐ ਸਦਾ ਸਦਾ ਦਾਤਾਰ ਜੀਓ ਨਾਨਕ ਨਾਮ ਨਾ ਵਿਸਰੈ ਨੇ ਧਾਰਾ ਆਧਾਰ ਜੀਓ। ਸ੍ਰੀ ਮਹੱਲਾ ਪੰਜਵਾਂ। ਸਿਮਰਤ ਵੇਦ ਪੁਰਾਣ ਪ੍ਰਕਾਰਨ ਪੋਥੀਆਂ ਨਾ ਬਿਨਾ ਸਭ ਕੂੜ ਗਾਲੀ ਹੋਛੀਆਂ ਨਾਮ ਨਿਧਾਨ ਪਾਰ ਭਗਤਾ ਮਨ ਵਸੇ ਜਨਮ ਮਰਨ ਦੁਖ ਸਾਧੂ ਸੰਗ ਨਸੈ ਰਾਉ ਮੋਹ ਬਾਦ ਹੰਕਾਰ ਸਰ ਪਰ ਰੁੰਨਿਆ ਸੁਖ ਨ ਪਾਇਨ ਮੂਲ ਨਾ ਵਿਛੁੰਨਿਆ ਮੇਰੀ ਮੇਰੀ ਧਾਰ ਬੰਧਨ ਬੰਦਿਆ ਨਾ ਨਰਕ ਸੁਰੋ ਤਾਰ ਮਾਇਆ ਧੰਦਿਆ ਸੋਦਤ ਸੋਦਤ ਸੋ ਤਤ ਵਿਚਾਰਿਆ ਨਾ ਬਿਨਾ ਸੁਖ ਨਾਏ ਸਰ ਪਰ ਹਾਰਿਆ ਆਵੇ ਜਾਏ ਅਨੇਕ ਮਰ ਮਰ ਜਨਮ ਤੇ ਬਿਨ ਬੂਝੇ ਸਾਵਾ ਜੋਨੀ ਭਰਮ ਤੇ ਜਿਨ ਕੋ ਭੈ ਦਿਆਲ ਤਿਨ ਸਾਧੂ ਸੰਗ ਪਿਆ ਅੰਮ੍ਰਿਤ ਹਰਿ ਕਾ ਨਾਮ ਤਿਨੀ ਜਨੀ ਜਪ ਲਿਆ ਖੋਜੇ ਕੋਟ ਅਸੰਖ ਬਹੁਤ ਅਨੰਤ ਕੇ ਜਿਸ ਬੁਝਾਏ ਆਪ ਨੇੜਾ ਤਿਸ ਹੈ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੋ। ਰਾਸ ਹੋਈ ਮਹੱਲਾ ਪਹਿਲਾ ਕੁਛ ਜੀ ਏਕ ਓੰਕਾਰ ਸਤਿਗੁਰ ਪ੍ਰਸਾਦ ਮੰਝ ਕੁਚਜੀ ਮਾਵਣ ਡੋਛੜੇ ਹੋਂ ਕਿਉ ਸੋ ਰਾਵਣ ਜਾਓ ਜੀਓ ਇੱਕ ਦੋ ਇੱਕ ਚੜ੍ਹੰਦੀਆਂ ਕੌਣ ਜਾਣੇ ਮੇਰਾ ਨਾਉ ਜੀਓ ਜਿਨੀ ਸਖੀ ਸੋਰਾ ਵਿਆਸੀ ਅੰਬੀ ਸ਼ਾਵੜੀ ਆਉ ਜੀਓ ਸੇ ਗੁਣ ਮੱਝ ਨ ਆਵਣੀ ਹੋਂ ਕਹਿ ਜੀ ਦੋਸਤ ਰਿਓ ਜੀਓ ਕਿਆ ਗੁਣ ਤੇਰੇ ਵਿਥਰਾ ਹੋ ਕਿਆ ਕਿੰਨਾ ਤੇਰਾ ਨਾਉ ਜੀਓ ਫਿਕਤ ਟੋਲਣੇ ਅੰਬੜਾ ਸਤਿਗੁਰ ਬਾਣੇ ਤੇਰੇ ਜਾਉ ਜੀਓ ਸੋਇਣਾ ਰੂਪਾ ਰੰਗਲਾ ਮੋਤੀ ਤੈ ਮਾਣਕ ਜੀਓ ਛੇ ਵਸਤ ਮੈਂ ਦਿੱਤੀਆਂ ਮੈਂ 300 ਲਾਇਆ ਚਿੱਤ ਜੀਓ ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਜਿਓ ਹੋਏ ਇੰਨੀ ਟੋਲੇ ਭੁਲਸੀ ਭੁਲੀਅਸ ਤਿਸ ਕੰਤ ਨ ਬੈਠੀ ਪਾਜਿਓ ਅੰਬਰ ਕੁੰਜਾ ਕੁਰਲੀਆਂ ਬਗ ਬੈਠੇ ਆਏ ਜੀਓ ਸਾਤ ਤਨ ਚੱਲੀ ਸੌਰੇ ਕਿਆ ਮੂੰਹ ਦੇਸੀ ਅੱਗੇ ਜਾਏ ਜੀਓ ਸੁੱਤੀ ਸੁੱਤੀ ਝਾਲਤੀ ਆ ਭੁੱਲੀ ਵਟੜਿਆ ਜੀਓ ਤੈਸਾ ਨਾਲੋਂ ਮੋਤੀਆਂ ਸੋ ਦੁੱਖਾਂ ਕੋ ਤਰਿਆ ਜੀਓ ਤੁਧ ਗੁਣ ਮੈਂ ਸਭ ਅਵਗਣਾ ਇੱਕ ਦਾਨ ਕੀ ਅਰਦਾ ਜੀਓ ਸਭ ਰਾਤੀ ਸੁਹਾਗਨੀ ਮੈਂ ਦੁਹਾਗਣ ਕਾਈ ਰਾਜਿਓ ਸੋਈ ਮਹੱਲਾ ਪਹਿਲਾ ਸੂਚਜੀ ਜਾਤੋ ਤਾਂ ਮੈਂ ਸਭ ਕੋ ਤੂੰ ਸਾਏ ਮੇਰੀ ਰਾਹ ਜੀਓ ਤੁਧ ਅੰਤਰ ਹਾਂ ਸੁਖ ਵਸਾਂ ਤੂੰ ਅੰਤਰ ਸਭਾ ਜੀਓ ਪਾਣੇ ਤਖਤ ਵਡਾਈਆਂ ਪਾਣੇ ਪੀ ਖੁਦਾ ਜੀਓ ਪਾਣੇ ਥਲ ਸਿਰ ਸਰਵਾਏ ਕਲਮ ਫੁਲੇ ਅਕਾ ਜੀਓ ਪਾਣੇ ਪਵਜਲ ਲੰਗੀਏ ਪਾਣੇ ਮਝ ਭਰਿਆ ਜੀਓ ਪਾਣੇ ਸੋ ਸੋ ਰੰਗਲਾ ਸਿਫਤਰਤਾ ਗੁਣਤਾ ਜੀਓ ਪਾਣੇ ਸੋ ਪਿਆਵਲਾ ਹੋ ਆਉਣ ਜਾਣ ਮਿਆ ਜੀਓ ਤੂੰ ਸੋ ਅਗਮ ਤੋਲਵਾ ਹਉ ਕਹਿ ਢਈ ਪਿਆ ਜੀਓ ਕਿਆ ਮੰਗੋ ਕਿਆ ਸੁਣੀ ਮੈਂ ਦਰਸ਼ਨ ਭੂਖ ਪਿਆ ਜੀਓ ਗੁਰ ਸ਼ਬਦੀ ਸੋ ਪਾਇਆ ਜਨ ਨਾਨਕ ਕੀ ਅਰਦਾ ਜੀਓ ਸੋਈ ਮਹੱਲਾ ਪੰਜਵਾਂ ਗੁਣਵੰਤੀ ਜੋ ਦਿਸੇ ਗੁਰ ਸਿੱਖੜਾ ਤਿਸਨੇ ਲਾਗੋਂ ਪਾਏ ਜੀਓ
ਆਖਾ ਬਿਰਥਾ ਜੀ ਕੀ ਗੁਰ ਸੱਜਣ ਦੇ ਮਲਾਏ ਜੀਓ। ਸੋਈ ਦਸ ਉਪਦੇਸੜਾ ਮੇਰਾ ਮਨ ਅੰਤ ਨ ਕਾਹੂ ਜਾਏ ਜੀਓ। ਏ ਮਨ ਤੈ ਕੂਡੇਵ ਸਾਮੈ ਮਾਰਗ ਦੇਹੋ ਬਤਾਏ ਜੀਓ। ਹੂੰ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸਰਣ ਆਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ ਮਿਲ ਸਭੋ ਦੁੱਖ ਗਵਾਏ ਜੀਓ। ਇਤ ਮਾਰਗ ਚੱਲੇ ਭਾਈੜੇ ਗੁਰ ਕੇ ਸੁਕਾਰ ਕਮਾਏ ਜੀਓ। ਤਿਆਗੇ ਮਨ ਕੀ ਮਤੜੀ ਵ ਸਾਰੇ ਦੂਜਾ ਭਾਓ ਜੀਓ। ਇਉ ਪਾਵੇ ਹਰ ਦਰਸਾਵੜਾ ਨਾ ਲੱਗੇ ਤੱਤੀ ਵਾਓ ਜੀਓ। ਹੂੰ ਆਪੂ ਬੋਲ ਨਾ ਜਾਣਦਾ ਮੈਂ ਕਹਿਆ ਸਭ ਕਮਾਓ ਜੀਓ। ਹਰ ਭਗਤ ਖਜ਼ਾਨਾ ਬਖਸ਼ਿਆ ਗੁਰੂ ਨਾਨਕ ਕੀ ਆਪ ਸਾਓ ਜੀਓ। ਮੈਂ ਬੌੜ ਨਾ ਤਸਨਾ ਭੁੱਖੜੀ ਹਾਂ ਰੱਜਾਂ ਤ੍ਰਿਪਤਾ ਗਾਏ ਜੀਓ। ਜੋ ਗੁਰ ਦਿਸੇ ਸਿੱਖੜਾ ਤਿਸ ਨਿਮ ਨਿਮ ਲਾਗੋਂ ਪਾਏ ਜੀਓ। ਰਾਸ ਹੋਈ ਸ਼ੰਤ ਮਹੱਲਾ ਪਹਿਲਾ ਕਰ ਪਹਿਲਾ। ਇਕ ਓਂਕਾਰ ਸਤਿਗੁਰ ਪ੍ਰਸਾਦ। ਹਰ ਜੋਬਨ ਮੈਂ ਮਤ ਪੀੜੀਏ ਕਰ ਪਾਉਣੀ ਬਲਰਾਮ ਜੀਓ। ਮੈਲੀ ਅਗਨ ਦੇ ਚਿੱਤ ਬਿਨ ਗੁਰ ਗੁਣ ਨਾ ਸਮਾਵਣੀ ਬਲਰਾਮ ਜੀਓ। ਅਨੁਸਾਰ ਨਾ ਜਾਣੀ ਭਰਮ ਭਲਾਣੀ ਜੋਬਨ ਬਾਤ ਗਵਾਇਆ। ਵਰ ਕਰ ਦਰ ਦਰਸ਼ਨ ਨਹੀਂ ਜਾਤਾ ਪ੍ਰਿਕਾ ਸਹਿ ਨਾ ਪਾਇਆ। ਸਤਿਗੁਰ ਪੂਛਣਾ ਮਾਰਗ ਚਾਲੀ ਸੁੱਤੀ ਰਹਿਣ ਵਿਹਾਣੀ। ਨਾਨਕ ਬਾਲ ਤਾਰਾਂਡੇ ਪਾ ਬਿਨ ਫਿਰ ਧਨ ਕੁਮਲਾਣੀ। ਬਾਬਾ ਮੈਂ ਵਰ ਦੇ ਮੈਂ ਹਰ ਵਰ ਪਾਵੇ ਤਿਸ ਕੀ ਬਲਰਾਮ ਜੀਓ। ਰਾਵ ਰਿਆ ਜੁਗ ਚਾ ਤ੍ਰਿਵਣ ਬਾਣੀ ਜਿਸ ਕੀ ਬਲਰਾਮ ਜੀਓ। ਤ੍ਰਿਵਣ ਕੰਤ ਰਵੇ ਸੁਹਾਗਣ ਆਗਣਵੰਤੀ ਦੂਰੇ। ਜੈਸੀ ਆਸਾ ਤੈਸੀ ਮਨਸਾ ਪੂਰਿਆ ਭਰਪੂਰੇ। ਹਰ ਕੀ ਨਾਰ ਸੁ ਸਰਬ ਸੁਹਾਗਣ ਰਾਣ ਨਾ ਮੈਲੇ ਵੇਸੇ। ਨਾਨਕ ਮੈਂ ਵਰ ਸਾਚਾ ਪਾਵੇ ਜੋ ਜੋ ਪ੍ਰੀਤਮ ਤੈਸੇ। ਬਾਬਾ ਲਗਨ ਕਰਾਏ ਹਮੀ ਵੰਜਾਂ ਸੌਰੇ ਬਲਰਾਮ ਜੀਓ। ਸਾਹਾ ਹੁਕਮ ਰਜਾਏ ਸੋ ਨਾ ਟਲੇ ਜੋ ਪ੍ਰਭ ਕਰੇ ਬਲਰਾਮ ਜੀਓ। ਕਿਤ ਪਾਇਆ ਕਰਤੇ ਕਰ ਪਾਇਆ ਮੇਟ ਨ ਸਕੇ ਕੋਈ। ਜਾਂਜੀ ਨੌ ਨਰੇ ਨੇ ਕੇਵਲ ਰਾਵ ਰਿਆ ਤੇ ਲੋਈ। ਮਾਇ ਨਰਾਸੀ ਹੋਏ ਵਿਛੁੰਨੀ ਬਾਲੀ ਬਾਲੇ ਹੇਤੇ। ਨਾਨਕ ਸਾਚ ਸ਼ਬਦ ਸੁਖ ਮੈਲੀ ਗੁਰ ਚਰਨੀ ਪ੍ਰਭ ਚੇਤੇ। ਬਾਬਲ ਦਿੱਤੀ ਧੂਰ ਨਾ ਆਵੇ ਕਰ ਪਈਏ ਬਲਰਾਮ ਜੀਓ। ਰੈਸੀ ਵੇਖ ਦੂਰ ਪੇ ਰਾਵੀ ਕਰ ਸੋਈਏ ਬਲਰਾਮ ਜੀਓ। ਸਾਚੇ ਪਰ ਲੋੜੀ ਪ੍ਰੀਤਮ ਜੋੜੀ ਮਤ ਪੂਰੀ ਪ੍ਰਧਾਨੇ। ਸੰਜੋਗੀ ਮੇਲਾ ਥਾਨ ਸੋਹਿਲਾ ਗੁਣਵੰਤੀ ਗੁਰ ਗਿਆਨੇ। ਸਤ ਸੰਤੋਖ ਸਦਾ ਸਚ ਪੱਲੇ ਸਚ ਬੋਲੇ ਫਿਰ ਭਾਏ। ਨਾਨਕ ਵਿਛੜ ਨਾ ਦੁਖ ਪਾਏ ਗੁਰਮਤਿ ਅੰਗ ਸਮਾਏ। ਰਾਸ ਹੋਈ ਮਹੱਲਾ ਪਹਿਲਾ ਛੰਦ ਕਰ ਦੂਜਾ ਏਕ ਓਂਕਾਰ ਸਤਿਗੁਰ ਪ੍ਰਸਾਦ। ਹੰਕਾ ਸਾਜਨ ਆਏ ਸਾਚੇ ਮੇਲ ਮਲਾਏ। ਸਹਿਜ ਮਲਾਏ ਹਰ ਮਨ ਪਾਏ ਪੰਚ ਮੇਰੇ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ। ਆਂਦਨ ਮੇਲ ਪਿਆ ਮਨ ਮਾਨਿਆ ਘਰ ਮੰਦਰ ਸੋਹਾਏ। ਪੰਜ ਸ਼ਬਦ ਤੁਨ ਆਨੰਦ ਵਾਜੇ ਹਮ ਕਰ ਸਾਜਣ ਆਏ। ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ। ਸਚ ਮੰਗਲ ਗਾਵੋ ਤਾਂ ਪ੍ਰਭ ਪਾਵੋ ਸੋਹਿਲਾ ਜੁਗ ਚਾਰੇ। ਆਪਣੇ ਕਰਾਇਆ ਥਾਨ ਸਵਾਇਆ ਕਾਰ ਸ਼ਬਦ ਸਵਾਰੇ। ਗਿਆਨ ਮਹਾਰਥ ਨੇ ਤ੍ਰਿਅੰਜਨ ਤ੍ਰਿਵਣ ਰੂਪ ਦਿਖਾਇਆ। ਸਖੀ ਮਿਲੋ ਰਸ ਮੰਗਲ ਗਾਵੋ ਹਮ ਕਰ ਸਾਜਣ ਆਇਆ। ਮਨ ਤਨ ਅੰਮ੍ਰਿਤ ਭਿੰਨਾ ਅੰਤਰ ਪ੍ਰੇਮ ਰਤਨਾ। ਅੰਤਰ ਰਤਨ ਪਦਾਰਥ ਮੇਰੇ ਪ੍ਰਭ ਤਤ ਵਿਚਾਰੋ। ਜੇ ਜੰਤ ਭੇਗ ਤੂੰ ਸਭ ਲਿਓ ਦਾਤਾ ਸਿਰ ਸਿਰ ਦੇ ਮਨੋਹਾਰੋ। ਤੂੰ ਜਾਣ ਗਿਆਨੀ ਅੰਤਰ ਜਾਮੀ ਆਪੇ ਕਾਰਨ ਕੀਨਾ। ਸੁਨੋ ਸਖੀ ਮਨ ਮੋਨ ਮੋਇਆ ਧਰਮਣ ਅੰਮ੍ਰਿਤ ਭੀਨਾ। ਆਤਮ ਰਾਮ ਸੰਸਾਰਾ ਸਾਚਾ ਖੇਲ ਤੁਮਾਰਾ। ਸਚ ਖੇਲ ਤੁਮਾਰਾ ਅਗਮੋ ਪਾਰਾ ਤੇ ਮਨ ਕੌਣ ਬੁਝਾਏ। ਸਿਧ ਸਾਧ ਸਿਆਣੇ ਕੇਤੇ ਤੁਜਣ ਕੌਣ ਕਹਾਏ। ਕਾਲ ਬਿਕਾਲ ਭਏ ਦਵਾਨੇ ਮਨ ਰੱਖਿਆ ਗੁਰ ਠਾਏ। ਨਾਨਕ ਅਵਗਣ ਸ਼ਬਦ ਲਾਏ ਗੁਣ ਸੰਗਮ ਪ੍ਰਭ ਪਾਏ। ਰਾਸ ਹੋਈ ਮਹੱਲਾ ਪਹਿਲਾ ਕਰ ਤੀਜਾ ਏਕ ਓਂਕਾਰ ਸਤਿਗੁਰ ਪ੍ਰਸਾਦ। ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਕਰਿਆ ਨੜੇ ਖੜੀ ਤੱਕਾਂ ਮੈਂ ਮਨ ਚੌ ਕਨੇਰਾ ਰਾਮ।
ਹੁਣ ਚਾਓ ਕਨੇਰਾ ਸੁਣ ਪ੍ਰਭ ਮੇਰਾ, ਮੈਂ ਤੇਰਾ ਪ੍ਰਵਾਸਾ। ਦਰਸ਼ਨ ਦੇਖ ਭਈ ਨੇ ਕੇਵਲ ਜਨਮ ਮਰਨ ਦੁਖ ਨਾਸਾ। ਸਗਲੀ ਜੋਤ ਜਾਤਾ ਤੂੰ ਸੋਈ, ਮਿਲਿਆ ਭਾਏ ਸੁਭਾਏ। ਨਾਨਕ ਸਾਜਨ ਕੋ ਬਲ ਜਾਈਏ, ਸਾਚ ਮਿਲੇ ਕਰ ਆਏ। ਕਰ ਆਏੜੇ ਸਾਜਨਾ ਤਾਂ ਤਨ ਖਰਸੀ, ਤਨ ਕਰ ਖਰਸੀ ਸਰਸੀ ਰਾਮ। ਹਰ ਮੋਇੜੀ ਸਾਜ ਸ਼ਬਦ ਠਾਕਰ ਦੇਖ ਰਹੰਸੀ ਰਾਮ। ਗੁਰ ਸੰਗ ਰਹੰਸੀ ਖਰੀ ਸਰਸੀ, ਜਾਰਾ ਵੀ ਰੰਗ ਰਾਤੇ। ਅਗਨ ਮਾਰ ਗੁਣੀ ਕਰ ਛਾਇਆ, ਪੂਰੇ ਪੁਰਖ ਵਧਾਤੇ। ਤਸਕਰ ਮਾਰ ਵਸੀ ਪੰਚਾਇਨ, ਅਦਲ ਕਰੇ ਵਿਚਾਰੇ। ਨਾਨਕ ਰਾਮ ਨਾਮ ਨਿਤਾਰਾ, ਗੁਰਮਤਿ ਮਿਲੇ ਪਿਆਰੇ। ਵਰ ਪਾਇੜਾ ਬਾਲੜੀਏ, ਆਸਾ ਮਨਸਾ ਪੂਰੀ ਰਾਮ। ਫਿਰ ਰਾਵੜੀ ਸ਼ਬਦ ਰਲੀ, ਰਾਵਰਿਆ ਨਹੀਂ ਦੂਰੀ ਰਾਮ। ਪ੍ਰਭ ਦੂਰ ਨ ਹੋਈ, ਕੜ ਕਰ ਸੋਈ, ਤਿਸ ਕੀ ਨਾਰ ਸੁਬਾਈ। ਆਪੇ ਰਸਿਆ ਆਪੇ ਰਾਵੇ, ਜਿਉ ਤੇ ਦੀ ਵਡਿਆਈ। ਅਮਰ ਡੋਲ ਅਮੋਲ ਪਾਰਾ, ਗੁਰ ਪੂਰੇ ਸਚ ਪਾਈਏ। ਨਾਨਕਿਆ ਭੇਜੋ ਸੰਜੋਗੀ, ਨਦਰ ਕਰੇ ਲਿਵ ਲਾਈਏ। ਫਿਰ ਉਚੜੀਏ ਮਾਰੜੀਏ, ਤਿਉ ਲੋਆ ਸਰਤਾ ਜਾ ਰਾਮ। ਹੁਣ ਬਿਸਮ ਭਈ ਦੇ ਗੁਣਾ, ਅਨੰਦ ਸ਼ਬਦ ਗਾਜਾ ਰਾਮ। ਸ਼ਬਦ ਵਿਚਾਰੀ ਕਰਨੀ ਸਾਰੀ, ਰਾਮ ਨਾਮ ਨਿਸ਼ਾਨੋ। ਨਾ ਬਿਨਾ ਖੋਟੇ ਨੀ ਠਾਰ, ਨਾਮ ਰਤਨ ਪਰਵਾਣੋ। ਪਤ ਮਤ ਪੂਰੀ ਪੂਰਾ ਪਰਵਾਨਾ, ਨਾ ਆਵੇ ਨਾ ਜਾਸੀ। ਨਾਨਕ ਗੁਰਮੁਖਿਆ ਪਛਾਣੇ, ਪ੍ਰਭ ਜੈਸੇ ਅਵਨਾਸੀ। ਏਕ ਓਂਕਾਰ ਸਤਿਗੁਰ ਪ੍ਰਸਾਦਿ, ਰਾਜ ਸੋਈ ਸ਼ੰਤ ਮਹੱਲਾ ਪਹਿਲਾ ਕਰ ਚੌਥਾ। ਜਿਨ ਕੀਆ ਤੈਨੂੰ ਦੇਖਿਆ, ਜਾਂ ਧੰਦੜੇ ਲਾਇਆ। ਦਾਨ ਤੇਰੇ ਕਰ ਚਾਨਣਾ, ਤਨ ਚੰਦ ਦਿਪਾਇਆ। ਚੰਦੋ ਦਪਾਇਆ ਦਾਨ, ਹਰ ਕੇ ਦੁੱਖਾਂ ਅੰਧੇਰਾ ਉੱਠ ਗਿਆ। ਹੁਣ ਜੰਝ ਲਾੜੇ ਨਾਲ ਸੋਏ, ਮਰ ਪਰਖ ਮੋੜੀਏ ਲਿਆ। ਵਿਆਹ ਹੋਆ ਸੋਭ ਛੇਤੀ, ਪੰਜ ਸ਼ਬਦੀ ਆਇਆ। ਜਿਨ ਕੀਆ ਤਿਨ ਦੇਖਿਆ, ਜਾਂ ਧੰਦੜੇ ਲਾਇਆ। ਹੋਂ ਬਲਿਹਾਰੀ ਸਾਜਨਾ ਮੀਤਾ ਵਰੀਤਾ। ਇਹ ਤਾਂ ਜਿਨ ਸੋ ਗਾਡਿਆ, ਮਨ ਲੀੜਾ ਦਿੱਤਾ। ਯਤ ਦੀਆ ਮਾਣ ਜਿਸੋਂ, ਸੇ ਸੱਜਣ ਕਿਉਂ ਵਿਸਰੇ। ਜਿਨ ਦਿਸਾਇਆ ਹੋਏ ਰਲੀਆਂ, ਜੇ ਛੇਤੀ ਗਏ ਰਹੇ। ਸਗਲ ਗੁਣ ਅਵਗਣ ਨਾ ਕੋਈ, ਹੋਏ ਨੀਤਾ ਨੀਤਾ। ਹੋਂ ਬਲਿਹਾਰੀ ਸਾਜਨਾ ਮੀਤਾ ਵਰੀਤਾ। ਗੁਣਾ ਕੋਏ ਵਾਸਲਾ ਕੜਵਾ ਸਲੀ, ਜੇ ਜੇ ਗੁਣ ਹੋਵਣ ਸਾਜਨਾ। ਮਿਲ ਸਾਂਝ ਕਰੀਜੇ, ਸਾਂਝ ਕਰੀਜੇ ਗੁਣੇ ਕੇਰੀ। ਛੋੜ ਅਵਗਣ ਚੱਲੀਏ, ਪਹਿਰੇ ਪਟੰਬਰ ਕਾਰੇ ਡੰਬਰ। ਆਪਣਾ ਭਿੜ ਮੱਲੀਏ, ਜਿੱਥੇ ਜਾਏ ਬਈਏ ਭਲਾ ਕਹੀਏ। ਝੋਲ ਅੰਮ੍ਰਿਤ ਪੀਜੇ, ਗੁਣਾ ਕਾ ਹੋਏ ਵਾਸਲਾ ਕੜਵਾ ਸਲੀਜੇ। ਆਪ ਕਰੇ ਕਿਸੇ ਆਖੀਏ, ਹੋਰ ਕਰੇ ਨਾ ਕੋਈ। ਆਖਣ ਤਾਂ ਕੋ ਜਾਈਏ, ਜੇ ਭੁੱਲੜਾ ਹੋਈ। ਜੇ ਹੋਏ ਭੁੱਲਾ ਜਾਏ ਕਹੀਏ, ਆਪ ਕਰਤਾ ਕਿਉਂ ਭੁੱਲੇ। ਸੁਣੇ ਦੇਖੇ ਬਾਜ ਕਹੀਏ, ਦਾਨ ਮੰਗਿਆ ਦੇਵੇ। ਦਾਨ ਦੇ ਦਾਤਾ ਜਗ ਬਦਾਤਾ, ਨਾਨਕਾ ਸਤ ਸੋਈ। ਆਪ ਕਰੇ ਕਿਸੇ ਆਖੀਏ, ਹੋਰ ਕਰੇ ਨਾ ਕੋਈ। ਸੋਈ ਮਹੱਲਾ ਪਹਿਲਾ। ਮੇਰਾ ਮਨ ਰਾਤਾ ਗੁਣ ਰਵੇ, ਮਨ ਭਾਵੇ ਸੋਈ। ਗੁਰ ਕੀ ਪੌੜੀ ਸਾਚ ਕੀ, ਸਾਚਾ ਸੁਖ ਹੋਈ। ਸੋ ਸਹਿਜ ਆਵੇ ਸਾਚ ਪਾਵੇ, ਸਾਚ ਕੀ ਮਤ ਕਿਉਂ ਟਲੇ। ਇਸ਼ਨਾਨ ਦਾਨ ਸੁਗਿਆਨ ਮਜਨ, ਆਪ ਛਲਿਓ ਕਿਉਂ ਛਲੇ। ਪਰ ਪੰਚ ਮੋਹ ਵਿਕਾਰ ਥਾਕੇ, ਕੂੜ ਕਪਟ ਨਾ ਧੋਈ। ਮੇਰਾ ਮਨ ਰਾਤਾ ਗੁਣ ਰਵੇ, ਮਨ ਭਾਵੇ ਸੋਈ। ਸਹਿਬ ਸੋ ਸਲਾਈਏ, ਜਿਨ ਕਾਰਨ ਕੀਆ। ਮੈਲ ਲੱਗੀ ਮਨ ਮੈਲਿਆ, ਕਿਨੇ ਅੰਮ੍ਰਿਤ ਪੀਆ। ਮਥੇ ਅੰਮ੍ਰਿਤ ਪੀਐ ਮਨ ਦੀਆ, ਗੁਰ ਪੈ ਮੋਲ ਕਰਾਇਆ। ਆਪਣਾ ਪ੍ਰਭ ਸਹਿਜ ਪਛਾਤਾ, ਜਾਮਨ ਸਾਚੇ ਲਾਇਆ। ਤਿਸ ਨਾਲ ਗੁਣ ਗਾਵਾਂ, ਜੇ ਤਿਸ ਪਾਵਾਂ। ਕਿਉਂ ਮਿਲੇ ਹੋਏ ਪਰਾਇਆ। ਸਾਹਿਬ ਸੋ ਸਲਾਈਏ, ਜਿਨ ਜਗ ਤੋਂ ਪਾਇਆ। ਆਏ ਗਿਆ ਕਿਨੋ ਆਈਓ, ਕਿਉ ਆਵੇ ਜਾਤਾ। ਪ੍ਰੀਤਮ ਸਿਉ ਮਨ ਮਾਨਿਆ, ਹਰ ਸੇਤੀ ਰਾਤਾ। ਸਹਿਬ ਰੰਗ ਰਾਤਾ, ਸਚ ਕੀ ਬਾਤਾ। ਜਿਨ ਬਿਮ ਕਾ ਕੋਟ ਉਸਾਰਿਆ, ਪੰਚੂ ਨੈ ਕੋ ਆਪ ਸਰੰਦਾ। ਜਿਨ ਸਚ ਕਾ ਪਿੰਡ ਸਵਾਰਿਆ। ਹਮੇ ਅਗਨ ਯਾਰੇ, ਤੂੰ ਸੁਣ ਪਿਆਰੇ। ਤੁਧ ਪਾਵੇ ਸਤ ਸੋਈ। ਆਵਾਂ ਜਾਣਾ ਨਾ ਥੀਏ, ਸਾਚੀ ਮਤ ਹੋਈ। ਅੰਜਣ ਤੈਸਾ ਹੀ ਅੰਜੀਏ, ਜੈਸਾ ਫਿਰ ਪਾਵੇ। ਸਮਝੇ ਸੂਝੇ ਜਾਣੀਏ, ਜੇ ਆਪ ਜਨਾਵੇ। ਆਪ ਜਨਾਵੇ ਮਾਰਗ ਪਾਵੇ, ਆਪੇ ਮਨਵਾ ਲੇਵੇ। ਕਰਮ ਕਰਮ ਕਰਾਏ, ਆਪੇ ਕੀਮਤ ਕੌਣ ਹੋਵੇਵੇ।
ਤੰਤ ਮੰਤ ਪਖੰਡ ਨਾ ਜਾਣਾ, ਰਾਮ ਹਿਰਦੇ ਮਨ ਮਾਨਿਆ। ਅੰਜਨ ਨਾਮ ਤਿਸੇ ਤੇ ਸੂਝੇ, ਗੁਰ ਸ਼ਬਦੀ ਸਾਜ ਜਾਣਿਆ। ਸਾਜਨ ਹੋਵਣ ਆਪਣੇ ਕਿਉਂ ਪਰ ਕਰ ਜਾਹੀ, ਸਾਜਨ ਰਾਤੇ ਸੱਚ ਕੇ ਸੰਗੇ ਮਨ ਮਾਈ। ਮਨ ਮਾਏ ਸਾਜਨ ਕਰੇ ਰਲੀਆਂ, ਕਰਮ ਧਰਮ ਸਭ ਆਇਆ। ਔਰ ਸਤੀ ਤਪੋਨ ਪੂਜਾ, ਨਾਮ ਸਾਚਾ ਪਾਇਆ। ਆਪ ਸਾਜੇ ਥਾ ਵੇਖੇ, ਤਿਸੇ ਭਾਣਾ ਪਾਇਆ। ਸਾਜਨ ਰੰਗ ਰੰਗੀ ਲੜੇ, ਸਾਜਨ ਰੰਗ ਰੰਗੀ ਲੜੇ, ਰੰਗ ਲਾਲ ਬਨਾਇਆ। ਅੰਦਾ ਗੂਜੇ ਥੀਏ ਕੋ ਪਾਦਰ ਜਾਣੇ, ਆ ਮੁਸੇ ਮਤ ਹੋਛੀਏ ਕਿਉਂ ਰਾਹ ਪਛਾਣੇ। ਕਿਉਂ ਰਾਜ ਜਾਵੇ ਮਹਿਲ ਪਾਵੇ, ਅੰਧ ਕੀ ਮਤ ਅੰਧਲੀ। ਇਹ ਨਾਮ ਹਰ ਕੇ ਕਛੁ ਨ ਸੂਝੇ, ਅੰਧ ਬੂਢੋ ਧੰਦਲੀ। ਦਿਨ ਰਾਤ ਚਾਨਣ ਚਾਉ ਉਪਜੇ, ਸ਼ਬਦ ਗੁਰ ਕਾ ਮਨ ਵਸੇ। ਕਰ ਜੋੜ ਗੁਰ ਪੈ ਕਰ ਬਿਨੰਤੀ, ਰਾਹ ਪਾਦਰ ਗੁਰ ਦਸੇ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ, ਇਸ ਪੈ ਖੋਲੋ ਗੰਠੜੀ ਦੁਖੀ ਭਰਿਆਇਆ। ਦੁਖੀ ਪਰਾਇਆ ਜਗਤ ਸਭ ਆਇਆ, ਕੌਣ ਜਾਣੇ ਬਿਦ ਮੇਰੀਆ। ਆਵਣੇ ਜਾਣੇ ਖਰੇ ਡਰਾਵਣੇ, ਟੋਟ ਨਾ ਵੇ ਫੇਰੀਆ। ਨਾ ਵਿਹੂਣੇ ਊਣੇ ਝੂਣੇ, ਨਾ ਗੁਰ ਸ਼ਬਦ ਸੁਨਾਇਆ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ। ਗੁਰ ਮੈਲੀ ਕਰੇ ਆਪਣੇ, ਸੋ ਭਰਪੁਰ ਲੀਣਾ। ਸੇਵਕ ਸੇਵਾ ਤਾਂ ਕਰੇ, ਸਤ ਸ਼ਬਦ ਪਤੀਨਾ। ਸ਼ਬਦੇ ਭਤੀਜੇ ਅੰਕ ਭੀਜੇ, ਸੋ ਮਹਿਲ ਮਹਿਲਾਏ ਅੰਤਰੇ। ਆਪ ਕਰਤਾ ਕਰੇ ਸੋਈ, ਪ੍ਰਭ ਆਪ ਅੰਤ ਨਿਰੰਤਰੇ। ਗੁਰ ਸ਼ਬਦ ਮੇਲਾ ਤਾਂ ਸੋਏ, ਲਾਭ ਜਨਤਾ ਨਤ ਬੀਣਾ। ਗੁਰ ਮੈਲੀ ਕਰੇ ਆਪਣੇ, ਸੋ ਭਰਪੁਰ ਲੀਣਾ। ਕੀਤਾ ਕਿਆ ਸਲਾਈ, ਕਰ ਵੇਖੇ ਸੋਈ। ਤਾਂ ਕੀ ਕੀਮਤ ਨਾ ਪਵੇ, ਜੇ ਲੋਚੇ ਕੋਈ। ਕੀਮਤ ਸੋ ਪਾਵੇ ਆਪ ਜਨਾਵੇ, ਆਪ ਭੁੱਲ ਨਾ ਭੁੱਲੇ। ਜੈ ਜੈਕਾਰ ਕਰੇ ਤੁਧ ਪਾਵੇ, ਗੁਰ ਕੇ ਸ਼ਬਦ ਅਮੋਲੇ। ਹੀਣੋ ਨੀਚ ਕਰੋ ਬੇਨੰਤੀ, ਸਾ ਨ ਛੋਡੋ ਭਾਈ। ਨਾਨਕ ਜਿਨ ਕਰ ਦੇਖਿਆ, ਦੇਵੇ ਮਤ ਸਾਈ। ਰਾਸ ਹੋਈ ਸ਼ੰਤ ਮਹੱਲਾ ਤੀਜਾ, ਕਰ ਦੂਜਾ ਏਕੀ ਓੰਕਾਰ ਸਤਿਗੁਰ ਪ੍ਰਸਾਦ। ਸੁਖ ਸੋਇਲੜਾ ਹਰ ਧਿਆਵੋ, ਗੁਰਮੁਖ ਹਰ ਫਲ ਪਾਵੋ। ਗੁਰਮੁਖ ਫਲ ਪਾਵੋ, ਨਾਮ ਧਿਆਵੋ, ਜਨਮ ਜਨਮ ਕੇ ਦੁਖ ਨਵਾਰੇ। ਬਲਿਹਾਰੀ ਗੁਰ ਆਪਣੇ ਬਿਟੋਂ, ਜਨਕਾਰ ਸਭ ਸਵਾਰੇ। ਹਾ ਪ੍ਰਭ ਕਿਰਪਾ ਕਰੇ ਹਰ ਜਾਪੋ, ਸੁਖ ਫਲ ਹਰ ਜਨ ਪਾਵੋ। ਨਾਨਕ ਕਹੇ ਸੁਣੋ ਜਨ ਪਾਈ, ਸੁਖ ਸੋਇਲੜਾ ਹਰ ਧਿਆਵੋ। ਸੁਣ ਹਰ ਗੁਣ ਪੀਨੇ ਸਹਿਜ ਸੁਭਾਏ, ਗੁਰਮਤਿ ਸਹਿਜੇ ਨਾਮ ਧਿਆਏ। ਜਿਨ ਕੋ ਧੁਰ ਲਿਖਿਆ, ਤਿਨ ਗੁਰ ਮਿਲਿਆ, ਤਿਨ ਜਨਮ ਮਰਨ ਪੋ ਭਾਗਾ। ਅੰਦਰੋਂ ਦੁਰਮਤ ਦੂਜੀ ਖੋਈ, ਸੋ ਜਨ ਹਰ ਲਿਵ ਲਾਗਾ। ਜਿਨ ਕੋ ਕਿਰਪਾ ਕੀਨੀ ਮੇਰੇ ਸੁਆਮੀ, ਤਿਨ ਆਂਦਨ ਹਰ ਗੁਣ ਗਾਏ। ਸੁਣ ਮਨ ਪੀਨੇ ਸਹਿਜ ਸੁਭਾਏ, ਜੁਗ ਮੈਂ ਰਾਮ ਨਾਮ ਨਿਸਤਾਰਾ। ਗੁਰ ਤੇ ਉਪਜੇ ਸ਼ਬਦ ਵਿਚਾਰਾ, ਗੁਰ ਸ਼ਬਦ ਵਿਚਾਰਾ, ਰਾਮ ਨਾਮ ਪਿਆਰਾ। ਜਿਸ ਕਿਰਪਾ ਕਰੇ ਸੋ ਪਾਏ, ਸਹਿਜੇ ਗੁਣ ਗਾਵੇ ਦਿਨ ਰਾਤੀ। ਖੇਲ ਵਿੱਚ ਸਭ ਗਵਾਏ, ਸਭ ਕੁ ਤੇਰਾ ਤੂੰ ਸਭਨਾ ਕਾ। ਹੋਂ ਤੇਰਾ ਤੂੰ ਹਮਾਰਾ, ਜੁਗ ਮੈਂ ਰਾਮ ਨਾਮ ਨਿਸਤਾਰਾ। ਸਾਜਨ ਆਏ ਉੱਠੇ ਕਰਮਾਈ, ਹਰ ਗੁਣ ਗਾਵੇ ਤ੍ਰਿਪਤਾ ਗਾਈ। ਹਰ ਗੁਣ ਗਾਏ ਸਦਾ ਤ੍ਰਿਪਤਾਸੀ, ਫਿਰ ਭੂਖ ਨਾ ਲਾਗੇ ਆਏ। ਦਹਿ ਦਸ ਪੂਜ ਹੋਵੇ ਹਰ ਜਨ ਕੀ, ਜੋ ਹਰਾ ਨਾਮ ਧਿਆਏ। ਨਾਨਕ ਹਰਿ ਆਪ ਜੋੜ ਵਿਛੋੜੇ, ਹਰ ਬਿਨ ਕੋ ਦੂਜਾ ਨਾਹੀ। ਸਾਜਨ ਆਏ ਉੱਠੇ ਕਰਮਾਈ, ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਾਸ ਹੋਈ ਮਹੱਲਾ ਤੀਜਾ, ਕਰ ਤੀਜਾ। ਪਰਜਨਾ ਕੀ ਹਰ ਜਿਉ ਰਾਖੇ, ਜੋ ਜੁਗ ਰਖਦਾ ਆਇਆ ਰਾਮ। ਸੋ ਭਗਤ ਜੋ ਗੁਰਮੁਖ ਹੋਵੇ, ਹਉਮੈ ਸ਼ਬਦ ਜਲਾਇਆ ਰਾਮ। ਹਉਮੈ ਸ਼ਬਦ ਜਲਾਇਆ, ਮੇਰੇ ਹਰ ਪਾਇਆ। ਜਿਸ ਦੀ ਸਾਚੀ ਬਾਣੀ, ਸੱਚੀ ਭਗਤ ਕਰੇ ਦਿਨ ਰਾਤੀ। ਗੁਰਮੁਖ ਆਖ ਵਖਾਣੀ, ਭਗਤਾਂ ਕੀ ਚਾਲ ਸੱਚੀ ਅਤ ਨਿਰਮਲ। ਨਾਮ ਸੱਚਾ ਮਨ ਪਾਇਆ, ਨਾਨਕ ਭਗਤ ਸੋਏ ਦਰ ਸਾਚੇ। ਜਿਨ ਸੱਚੋ ਸੱਚ ਕਮਾਇਆ, ਹਰ ਭਗਤਾਂ ਕੀ ਜਾਤ ਪਤ ਹੈ ਭਗਤ। ਹਰ ਕੇ ਨਾਮ ਸਮਾਣੇ ਰਾਮ। ਹਰ ਪਤ ਕਰੇ ਵਿੱਚੋਂ ਆਪ ਗਵਾਵੇ, ਜਿਨ ਗੁਣ ਅਵਗਣ ਪਛਾਣੇ ਰਾਮ। ਗੁਣ ਅਵਗਣ ਪਛਾਣੇ, ਹਰ ਨਾਮ ਵਖਾਣੇ। ਪੈ ਭਗਤ ਮੀਠੀ ਲਾਗੀ, ਆਂਦਨ ਪਤ ਕਰੇ ਦਿਨ ਰਾਤੀ। ਘਾਰੀ ਮੈਂ ਬੈਰਾਗੀ, ਭਗਤੀ ਰਾਤੇ ਸਦਾ ਮਨ ਨਿਰਮਲ। ਹਰ ਜਿਉ ਵੇਖੇ ਸਦਾ ਨਾਲੇ,
ਨਾਨਕ ਸੇ ਭਗਤ ਹਰ ਕੇ ਦਰ ਸਾਚੇ, ਅੰਦੇ ਨਾਮ ਸੰਭਾਲੇ। ਮਾਨੁ ਪਦ ਕਰੇ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਈ ਰਾਮ। ਹਉਮੈ ਮਾਇਆ ਰੋਗ ਵਿਆਪੇ, ਮਰ ਜਨਮੇ ਦੁਖ ਹੋਈ ਰਾਮ। ਮਰ ਜਨਮੇ ਦੁਖ ਹੋਈ, ਦੂਜੇ ਭਾਏ ਪਰਜ ਵਗੋਈ। ਵਿਨ ਗੁਰ ਤਤ ਨਾ ਜਾਣਿਆ, ਭਗਤ ਵਿਹੂਣਾ ਸੱਚ ਜਗ ਧਰਮਿਆ। ਅੰਤ ਗਿਆ ਪਛਤਾਨਿਆ, ਕੋਟ ਮਦੇ ਕਿਨੇ ਪਛਾਨਿਆ। ਹਰ ਨਾਮਾ ਸਤ ਸੋਈ, ਨਾਨਕ ਨਾਮ ਮਿਲੇ ਵਡਿਆਈ। ਦੂਜੇ ਪਾਏ ਪਤ ਖੋਈ, ਭਗਤਾਂ ਕੇ ਕਾਰਜ ਸਾਚਾ। ਹਰ ਗੁਣ ਸਦਾ ਵਖਾਣੇ ਰਾਮ। ਭਗਤ ਖਜ਼ਾਨਾ ਆਪੇ ਦੀਆ, ਕਾਲ ਕੰਟਕ ਮਾਰ ਸਮਾਣੇ ਰਾਮ। ਕਾਲ ਕੰਟਕ ਮਾਰ ਸਮਾਣੇ, ਹਰ ਮਨ ਭਾਣੇ। ਨਾਮ ਦਾਨ ਸਚ ਪਾਇਆ, ਸਦਾ ਖੋਟ ਕਦੇ ਨਨ ਖੁੱਟੇ। ਹਰ ਦੀਆ ਸਹਿ ਸੁਭਾਇਆ, ਹਰ ਜਨ ਉੱਚੇ ਸਦ ਹੀ ਉੱਚੇ। ਗੁਰ ਕੇ ਸ਼ਬਦ ਸੁਹਾਇਆ, ਨਾਨਕ ਆਪੇ ਬਖਸ਼ ਮਲਾਏ। ਜੋ ਜੋ ਸੋਭਾ ਪਾਇਆ, ਸੋਈ ਮਹੱਲਾ ਤੀਜਾ। ਸ਼ਬਦ ਸੱਚੇ ਸਦ ਸੋਇਲਾ, ਜਿੱਥੇ ਸੱਚੇ ਕਾ ਹੋਏ ਵਿਚਾਰੋ ਰਾਮ। ਹਉਮੈ ਸਭ ਕਿਲਵੇ ਕਾਟੇ, ਸਾਚ ਰੱਖਿਆ ਉਰ ਤਾਰੇ ਰਾਮ। ਸੱਚ ਰੱਖਿਆ ਉਰ ਤਾਰੇ, ਦੁਤਰ ਤਾਰੇ। ਫਿਰ ਭਵਜਲ ਤਰ ਨਾ ਹੋਈ, ਸੱਚਾ ਸਤਿਗੁਰ ਸੱਚੀ ਬਾਣੀ। ਜਿਨ ਸੱਚ ਵਖਾ ਲਿਆ ਸੋਈ, ਸਾਚੇ ਗੁਣ ਗਾਵੇ ਸਤ ਸਮਾਵੇ। ਸੱਚ ਵੇਖੇ ਸਭ ਸੋਈ, ਨਾਨਕ ਸਾਚਾ ਸਹਿਬ ਸਾਚੀ ਨਾਈ। ਸੱਚ ਨਿਸਤਾਰਾ ਹੋਈ, ਸਾਚੇ ਸਤਿਗੁਰ ਸਾਚ ਬੁਝਾਇਆ। ਪਤ ਰਾਖੇ ਸਤ ਸੋਈ ਰਾਮ। ਸੱਚਾ ਭੋਜਨ ਭਉ ਸੱਚਾ ਹੈ, ਸੱਚੇ ਨਾਮ ਸੁਖ ਹੋਈ ਰਾਮ। ਸਾਚੇ ਨਾਮ ਸੁਖ ਹੋਈ, ਮਰੇ ਨਾ ਕੋਈ। ਗਰਭ ਜਨ ਜੂਨੀ ਵਾਸਾ, ਜੋਤੀ ਜੋਤ ਮਲਾਈ। ਸਤ ਸਮਾਈ, ਸੱਚ ਨਾਇ ਪ੍ਰਗਾਸਾ। ਜਿਨੀ ਸੱਚ ਜਾਤਾ, ਸੇ ਸੱਚੇ ਹੋਏ। ਅੰਦਰ ਸੱਚ ਧਿਆਇਨ, ਨਾਨਕ ਸੱਚ ਨਾਮ ਜਿਨ ਹਿਰਦੇ ਵਸਿਆ। ਨਾ ਵਿਛੜ ਦੁਖ ਪਾਇਨ, ਸੱਚੀ ਬਾਣੀ ਸੱਚੇ ਗੁਣ ਗਾਵੇ। ਤਿਤ ਕਰ ਸੋਇਲਾ ਹੋਈ ਰਾਮ। ਨਿਰਮਲ ਗੁਣ ਸਾਚੇ, ਤਨ ਮਨ ਸਾਚਾ। ਫਿਰ ਸਾਚਾ ਪੁਰਖ ਸੋਈ ਰਾਮ। ਸਭ ਸੱਚ ਵਰਤੇ ਸੱਚੋ ਬੋਲੇ, ਜੋ ਸੱਚ ਕਰੇ ਸੋ ਹੋਈ। ਜੈ ਦੇਖਾ ਤੈ ਸੱਚ ਪਸਰਿਆ, ਦੂਜਾ ਵਾਵਰ ਨਾ ਦੂਜਾ ਕੋਈ। ਸੱਚੇ ਉਪਜੇ ਸਤ ਸਮਾਵੇ, ਮਰ ਜਨਮੇ ਦੂਜਾ ਹੋਈ। ਨਾਨਕ ਸਭ ਕੁਛ ਆਪੇ ਕਰਤਾ, ਆਪ ਕਰਾਵੇ ਸੋਈ। ਸੱਚੇ ਭਗਤ ਸੋਹੇ ਦਰਬਾਰੇ, ਸੱਚੋ ਸੱਚ ਵਖਾਣੇ ਰਾਮ। ਘਟ ਅੰਤਰੇ ਸਾਚੀ ਬਾਣੀ, ਸਾਚੋ ਆਪ ਪਛਾਣੇ ਰਾਮ। ਆਪ ਪਛਾਣੇ ਤਾਂ ਸੱਚ ਜਾਣੇ, ਸਾਚੇ ਸੋਝੀ ਹੋਈ। ਸੱਚਾ ਸ਼ਬਦ ਸੱਚੀ ਹੈ ਸੋਭਾ, ਸਾਚੇ ਹੀ ਸੁਖ ਹੋਈ। ਸਾਚ ਅਤੇ ਭਗਤ ਕਰੰਗੀ, ਦੂਜਾ ਰੰਗ ਨਾ ਕੋਈ। ਨਾਨਕ ਜਿਸ ਕੋ ਮਸਤਕ ਲਿਖਿਆ, ਤਿਨ ਸੱਚ ਪ੍ਰਾਪਤ ਹੋਈ। ਸੋਈ ਮਹੱਲਾ ਤੀਜਾ। ਜੋ ਚਾਰੇ ਤਨ ਜੇ ਪਵੇ, ਬਿਨ ਸਤਿਗੁਰ ਸੁਹਾਗ ਨਾ ਹੋਈ ਰਾਮ। ਨੇਚਰ ਰਾਤ ਸਦਾ ਹਰ ਕੇਰਾ, ਤਿਸ ਬਿਨ ਅਵਰ ਨਾ ਕੋਈ ਰਾਮ। ਤਿਸ ਬਿਨ ਅਵਰ ਨਾ ਕੋਈ, ਸੱਚਾ ਸਤ ਸੋਈ। ਗੁਰਮੁਖੇ ਕੋ ਜਾਣਿਆ, ਤਨ ਪੇਰ ਮਲਾਵਾ ਹੋਆ। ਗੁਰਮਤੀ ਮਨ ਮਾਨਿਆ, ਸਤਿਗੁਰ ਮਿਲਿਆ ਤਾਂ ਹਰ ਪਾਇਆ। ਬਿਨ ਨਾਵੇ ਮੁਕਤ ਨਾ ਹੋਈ, ਨਾਨਕ ਕਾਣ ਕੰਤੇ ਰਾਵੇ। ਮਨ ਮਾਨੀਏ ਸੁਖ ਹੋਈ, ਸਤਿਗੁਰ ਸੇਵ ਤਨ ਬਾਲੜੀਏ। ਹਰ ਪਾਵੇ ਸੋਈ ਰਾਮ। ਸਦਾ ਹੋਵੇ ਸੁਹਾਗਣੀ, ਫਿਰ ਮੈਲਾ ਵੇਸ ਨਾ ਹੋਈ ਰਾਮ। ਫਿਰ ਮੈਲਾ ਵੇਸ ਨਾ ਹੋਈ, ਗੁਰਮੁਖ ਬੁਝੇ ਕੋਈ। ਹਉਮੈ ਮਾਰ ਪਛਾਣਿਆ, ਕਰਨੀ ਕਾਰ ਕਮਾਵੇ। ਸ਼ਬਦ ਸਮਾਵੇ, ਅੰਤਰੇ ਕੋ ਜਾਣਿਆ। ਗੁਰਮੁਖ ਪਰਬ ਰਵੇ ਦਿਨ ਰਾਤੀ, ਆਪਣਾ ਸਾਚੀ ਸੋਭਾ ਹੋਈ। ਨਾਨਕ ਕਾਮਣ ਫਿਰ ਰਾਵੇ, ਆਪਣਾ ਰਾਵ ਰਿਆ ਪ੍ਰਭ ਸੋਈ। ਗੁਰ ਕੀ ਕਾਰ ਕਰੇ ਤਨ ਬਾਲੜੀਏ, ਹਰ ਦੇ ਮਲਾਏ ਰਾਮ। ਹਰ ਕੇ ਰੰਗ ਰਤੀਐ ਕਾਮਲ, ਮਿਰ ਪ੍ਰੀਤਮ ਸੁਖ ਪਾਏ ਰਾਮ। ਮਿਰ ਪ੍ਰੀਤਮ ਸੁਖ ਪਾਏ, ਸਤ ਸਮਾਏ। ਸੱਚ ਵਰਤੇ ਸਭ ਥਾਈ, ਸੱਚਾ ਸਿਗਾਰ ਕਰੇ ਦਿਨ ਰਾਤੀ। ਕਾਮਣ ਸਤ ਸਮਾਈ, ਹਰ ਸੁਖ ਦਾਤਾ ਸ਼ਬਦ ਪਛਾਤਾ। ਕਾਮਣ ਲਿਆ ਕੰਠ ਲਾਏ, ਨਾਨਕ ਮੈਲੀ ਮੈਲ ਪਛਾਣੇ। ਗੁਰਮਤੀ ਹਰ ਪਾਏ, ਸਾਤਨ ਬਾਲੀ ਤੁਰ ਮੇਲੀ ਮੇਰੇ। ਪ੍ਰਭਾ ਮਿਲਾਈ ਰਾਮ, ਗੁਰਮਤੀ ਘਟ ਚਾਨਣ ਹੋਆ। ਪ੍ਰਭ ਰਵਰਿਆ ਸਭ ਥਾਈ ਰਾਮ। ਪ੍ਰਭ ਰਵਰਿਆ ਸਭ ਥਾਈ, ਮਨ ਵਸਾਈ। ਪੂਰਬ ਲਿਖਿਆ ਪਾਇਆ, ਸੇ ਸੁਖਾਲੀ ਮੇਰੇ ਪ੍ਰਭ ਪਾਣੀ। ਸੱਚ ਸਿਗਾਰ ਬਣਾਇਆ, ਕਾਮ ਨਿਰਮਲ ਹਉਮੈ ਮਲ ਖੋਈ।
ਗੁਰਮਤਿ ਸਤ ਸਮਾਈ, ਨਾਨਕਿਆ ਮਲਾਈ ਕਰਤੇ ਨਾਮ ਨਵੇਂ ਨਿਤ ਪਾਈ। ਸੋਈ ਮਹੱਲਾ ਤੀਜਾ। ਹਰ ਹਰੇ ਹਰ ਗੁਣ ਗਾਵੋ, ਹਰ ਗੁਣ ਪਾਏ ਰਾਮ। ਆਨੰਦਨੋ ਸ਼ਬਦ ਰਵੋ, ਆਨੰਦ ਸ਼ਬਦ ਵਜਾਏ ਰਾਮ। ਆਨੰਦ ਸ਼ਬਦ ਵਜਾਏ ਹਰ ਜਿਉ ਕਰ ਆਏ। ਹਰ ਗੁਣ ਗਾਵੋ ਨਾਰੀ, ਆਂਦਨ ਪਤ ਕਰੇ ਗੁਰ ਆਗੇ। ਸਾਤਨ ਕੰਤ ਪਿਆਰੀ, ਗੁਰ ਕਾ ਸ਼ਬਦ ਵਸਿਆ ਕਟ ਅੰਤਰ। ਸੇ ਜਨ ਸ਼ਬਦ ਸੁਹਾਏ, ਨਾਨਕ ਤਿਨ ਕਰ ਸਦ ਹੀ ਸੋਲਾ। ਕਰ ਕਿਰਪਾ ਕਰ ਆਏ, ਭਗਤਾ ਮਨ ਆਨੰਦ ਭਇਆ। ਹਰ ਨਾਮ ਰਹੇ ਲਿਵ ਲਾਏ ਰਾਮ। ਗੁਰਮੁਖੇ ਮਨ ਨਿਰਮਲ ਹੋਵਾ, ਨਿਰਮਲ ਹਰ ਗੁਣ ਗਾਏ ਰਾਮ। ਨਿਰਮਲ ਗੁਣ ਗਾਏ ਨਾਮ ਮਨ ਵਸਾਏ। ਹਰ ਕੀ ਅੰਮ੍ਰਿਤ ਬਾਣੀ, ਜਿਨ ਮਨ ਵਸਿਆ ਸਈ ਜਨ ਨਿਸਤਰੇ। ਘਟ ਘਟ ਸ਼ਬਦ ਸਮਾਣੀ, ਤੇਰੇ ਗੁਣ ਗਾਵੇ ਸਾਧ ਸਮਾਵੇ। ਸ਼ਬਦੇ ਮੇਲ ਮਲਾਏ, ਨਾਨਕ ਸਫਲ ਜਨਮ ਤਿਨ ਕੇਰਾ। ਜੇ ਸਤਿਗੁਰ ਹਰ ਮਾਰਗ ਪਾਏ, ਸੰਤ ਸੰਗਤ ਚੋਂ ਮੇਲ ਪਿਆ। ਹਰਾ ਨਾਮ ਸਮਾਏ ਰਾਮ। ਗੁਰ ਕੇ ਸ਼ਬਦ ਸਤ ਜੀਵਨ ਮੁਕਤ ਪਏ। ਹਰ ਕੇ ਨਾਮ ਲਿਵ ਲਾਏ ਰਾਮ। ਹਰ ਨਾਮ ਚਿਤ ਲਾਏ, ਗੁਰ ਮੇਲ ਮਲਾਏ। ਮਨੋਂ ਰਤਾ ਹਰ ਨਾਲੇ, ਸੁਖ ਦਾਤਾ ਪਾਇਆ। ਮੋਹ ਚੁਕਾਇਆ, ਅੰਦੇ ਨਾਮ ਸੰਭਾਲੇ। ਗੁਰ ਸ਼ਬਦੇ ਰਾਤਾ ਸਹਿਜੇ ਮਾਤਾ, ਨਾਮ ਮਨ ਵਸਾਏ। ਨਾਨਕ ਤਿਨ ਕਰ ਸਦ ਹੀ ਸੋਇਲਾ। ਜੇ ਸਤਿਗੁਰ ਸੇਵ ਸਮਾਏ, ਸਤਿਗੁਰ ਜਪ ਪਰਮ ਪਲਾਇਆ। ਹਰ ਕਾ ਮੈਲ ਨ ਪਾਇਆ ਰਾਮ। ਗੁਰਮੁਖੇ ਏਕ ਮੇਲ ਮਲਾਇਆ, ਤਿਨ ਕੇ ਦੋ ਗਵਾਇਆ ਰਾਮ। ਤਿਨ ਕੇ ਦੋ ਗਵਾਇਆ, ਜਾਂ ਹਰ ਮਨ ਪਾਇਆ। ਸਦਾ ਰਾਹ ਗਾਵੇ ਰੰਗ ਰਾਤੇ, ਹਰ ਕੇ ਪਦ ਸਦਾ ਜਨ ਨਿਰਮਲ। ਜੁਗ ਜੋ ਸਦ ਹੀ ਜਾਤੇ, ਸਾਚੀ ਪਤ ਕਰੇ ਦਰਸ ਜਾਪੇ। ਕਰ ਦਰ ਸੱਚਾ ਸੋਈ, ਨਾਨਕ ਸੱਚਾ ਸੋਇਲਾ। ਸਚ ਸਚ ਬਾਣੀ ਸਬਦੇ ਹੀ ਸੁਖ ਹੋਈ। ਸੋਈ ਮਹੱਲਾ ਤੀਜਾ। ਜੇ ਲੋੜੇ ਵਰ ਬਾਲੜੀ, ਤਾਂ ਗੁਰ ਚਰਨੀ ਚਿਤ ਲਾਏ ਰਾਮ। ਸਦਾ ਹੋਵੇ ਸੁਹਾਗਨੀ, ਹਰ ਜਿਉ ਮਰੇ ਨਾ ਜਾਏ ਰਾਮ। ਹਰ ਜਿਉ ਮਰੇ ਨਾ ਜਾਏ, ਗੁਰ ਕੇ ਸਹਿ ਸੁਭਾਏ। ਸਤ ਅਣਕੰਤ ਪਿਆਰੀ, ਸਤ ਸੰਜਮ ਸਦਾ ਹੈ ਨਿਰਮਲ। ਗੁਰ ਕੇ ਸ਼ਬਦ ਸਿਗਾਰੀ, ਮੇਰਾ ਪ੍ਰਭ ਸਾਚਾ ਸਦ ਹੀ ਸਾਚਾ। ਜਿਨੇ ਆਪੇ ਆਪ ਉਪਾਇਆ, ਨਾਨਕ ਸਦਾ ਫਿਰ ਰਾਵੇ ਆਪਣਾ। ਜਿਨ ਗੁਰ ਚਰਨੀ ਚਿਤ ਲਾਇਆ, ਫਿਰ ਪਾਇੜਾ ਬਾਲੜੀਏ। ਆਂਦਨ ਸਹਿਜੇ ਮਾਤੀ ਰਾਮ। ਗੁਰਮਤੀ ਮਨ ਆਨੰਦ ਪਿਆ। ਤਿਨ ਤਨ ਮੈਲ ਨ ਰਾਤੀ ਰਾਮ। ਤਿਨ ਤਨ ਮੈਲ ਨ ਰਾਤੀ, ਹ ਪ੍ਰਭ ਰਾਤੀ। ਮੇਰਾ ਪ੍ਰਭ ਮੇਲ ਮਲਾਏ, ਆਂਦੇ ਰਾਵੇ ਹਰ ਪ੍ਰਭ ਆਪਣਾ। ਵਿੱਚੋਂ ਆਪ ਗਵਾਏ, ਗੁਰਮਤਿ ਪਾਇਆ ਸਹਿਜ ਮਲਾਇਆ। ਆਪਣੇ ਪ੍ਰੀਤਮ ਰਾਤੀ, ਨਾਨਕ ਨਾਮ ਮਿਲੇ ਵਡਿਆਈ। ਪ੍ਰਭ ਰਾਵੇ ਰੰਗ ਰਾਤੀ, ਫਿਰ ਆਵੇ ਰੰਗ ਰਾਤੜੀਏ। ਫਿਰ ਕਾ ਮਹਿਲ ਤਨ ਪਾਇਆ ਰਾਮ। ਸੋ ਸੰਵਤ ਨਿਰਮਲ ਦਾਤਾ, ਜਿਨ ਵਿੱਚੋਂ ਆਪ ਗਵਾਇਆ ਰਾਮ। ਵਿੱਚੋਂ ਮੋਹ ਚੁਕਾਇਆ, ਜਾਂ ਹਰ ਪਾਇਆ। ਹਰ ਕਾਮਣ ਮਨ ਪਾਣੀ, ਅੰਦਨ ਗਾਵੇ ਨਿਤ ਸਾਚੇ। ਕਥੇ ਕਥ ਕਹਾਣੀ, ਜੋ ਚਾਰੇ ਸੱਚ ਆਏ ਕੋ ਵਰਤੇ। ਬਿਨ ਗੁਰ ਕਿਨੇ ਨਾ ਪਾਇਆ, ਨਾਨਕ ਰੰਗ ਰਵੇ ਰੰਗ ਰਾਤੀ। ਜਿਨ ਹਰ ਛੇਤੀ ਚਿਤ ਲਾਇਆ, ਕਾਮਣ ਮਨ ਸੋਇਲਾ। ਸਾਜਨ ਮਿਲੇ ਪਿਆਰੇ ਰਾਮ। ਗੁਰਮਤੀ ਮਨ ਨਿਰਮਲ ਹੋਆ, ਰਾਖਿਆ ਉਰ ਤਾਰੇ ਰਾਮ। ਉਹ ਰਾਖਿਆ ਉਰ ਤਾਰੇ, ਆਪਣਾ ਕਾਰ ਸਵਾਰੇ। ਗੁਰਮਤੀ ਹਰ ਜਾਤਾ, ਪ੍ਰੀਤਮ ਹੋਇ ਲਿਆ ਮਨ ਮੇਰਾ। ਪ੍ਰੀਤਮ ਹੋਇ ਲਿਆ ਮਨ ਮੇਰਾ, ਪਾਇਆ ਕਰਮ ਵਿਦਾਤਾ। ਸਤਿਗੁਰ ਸੇਵ ਸਦਾ ਸੁਖ ਪਾਇਆ, ਕਰ ਵਸਿਆ ਮਨ ਮੁਰਾਰੇ। ਨਾਨਕ ਮੇਲ ਲਈ ਗੁਰ ਆਪਣੇ, ਗੁਰ ਕੇ ਸ਼ਬਦ ਸਵਾਰੇ। ਸੋਈ ਮਹੱਲਾ ਤੀਜਾ। ਸੋਇਲਾ ਹਰ ਰਾਮ ਨਾਮ, ਗੁਰ ਸ਼ਬਦੀ ਵਿਚਾਰੇ ਰਾਮ। ਹਰ ਮਨ ਤਨੋ ਗੁਰਮੁਖ ਪੀਜੇ, ਰਾਮ ਨਾਮ ਪਿਆਰੇ ਰਾਮ। ਰਾਮ ਨਾਮ ਪਿਆਰੇ ਸਭ ਕੋ ਲੋਧਾਰੇ। ਰਾਮ ਨਾਮ ਮੁਖ ਬਾਣੀ, ਆਵਣ ਜਾਣ ਰਹੇ ਸੁਖ ਪਾਇਆ। ਘਰੰਦ ਸੁਰਤ ਸਮਾਣੀ, ਹਰ ਹਰੇ ਕੋ ਪਾਇਆ। ਹਰ ਪ੍ਰਭ ਨਾਨਕ ਕਿਰਪਾ ਧਾਰੇ। ਸੋਇਲਾ ਹਰ ਰਾਮ ਨਾਮ, ਗੁਰ ਸ਼ਬਦੀ ਵਿਚਾਰੇ। ਹਮ ਨੀਵੀ ਪ੍ਰਭਾ ਤੁਚਾ, ਕਿਉ ਕਰ ਮਿਲਿਆ ਜਾਏ ਰਾਮ। ਗੁਰ ਮੇਲੀ ਬਹੁ ਕਿਰਪਾ ਤਾਰੀ, ਹਰ ਕੇ ਸ਼ਬਦ ਸੁਭਾਏ ਰਾਮ। ਮੈਂ ਸ਼ਬਦ ਸਪਾਏ ਆਪ ਗਵਾਏ, ਰੰਗ ਸੋ ਰਲੀਆਂ ਮਾਣੇ। ਸੇ ਸੁਖਾਲੀ ਜਾਂ ਪਰ ਪਾਇਆ, ਹਾਰਾ ਨਾਮ ਸਮਾਣੇ। ਨਾਨ ਸੁਆਗਨ ਸਾਵਡ ਭਾਗੀ, ਜੇ ਚੱਲੇ ਸਤਿਗੁਰ ਪਾਏ। ਹਮ ਨੀਵੀ ਪਰਵੋ ਤੁਚਾ, ਕਿਉ ਕਰ ਮਿਲਿਆ ਜਾਏ ਰਾਮ। ਘਟ ਘਟੇ ਸਭਨਾ ਵਿੱਚ ਏਕੋ, ਏਕੋ ਰਾਮ ਪਧਾਰੋ ਰਾਮ। ਇਕ ਨਾ ਪ੍ਰਭ ਦੂਰ ਵਸੇ, ਇਕ ਨਾ ਮਨ ਆਧਾਰੋ ਰਾਮ।
ਇਕ ਨਾ ਮਨ ਆਧਾਰੋ ਸਿਰਜਣਹਾਰੋ ਵਡ ਭਾਗੀ ਗੁਰ ਪਾਇਆ। ਕਟ ਕਟ ਹਰ ਪ੍ਰਭ ਏਕੋ ਸੁਆਮੀ ਗੁਰਮੁਖ ਲਖ ਲਖਾਇਆ। ਸਹਿਜੇ ਅੰਧ ਹੋਇਆ ਮਨ ਮਾਨਿਆ ਨਾਨਕ ਬ੍ਰਹਮ ਵਿਚਾਰੋ। ਕਟ ਕਟੇ ਸਭਨਾ ਵਿੱਚ ਏਕੋ ਏਕੋ ਰਾਮ ਪਤਾਰੋ ਰਾਮ। ਗੁਰ ਸੇਵਨ ਸਤਿਗੁਰ ਦਾਤਾ ਹਰ ਹਰ ਨਾਮ ਸਮਾਇਆ ਰਾਮ। ਹੱਥ ਧੂੜ ਦਿਓ ਮੈਂ ਪੂਰੇ ਗੁਰ ਕੀ ਹਾਂ ਪਾਪੀ ਮੁਕਤ ਕਰਾਇਆ ਰਾਮ। ਪਾਪੀ ਮੁਕਤ ਕਰਾਏ ਆਪ ਗਵਾਏ ਨਿਜ ਕਰ ਪਾਇਆ ਵਾਸਾ। ਵਿਵੇਕ ਬੁੱਧੀ ਸੁਖ ਰਹਿਣ ਵਿਹਾਣੀ ਗੁਰਮਤਿ ਨਾਮ ਪ੍ਰਗਾਸਾ। ਹਰ ਹਰਿ ਆਨੰਦ ਭਇਆ ਦਿਨ ਰਾਤੀ ਨਾਨਕ ਹਰ ਮੀਠ ਲਗਾਏ। ਗੁਰ ਸੇਵਨ ਸਤਿਗੁਰ ਦਾਤਾ ਹਰ ਹਰ ਨਾਮ ਸਮਾਏ। ਘਟ ਘਟ ਹਰਿ ਹਰ ਪ੍ਰਭ ਏਕੋ ਸੁਆਮੀ ਗੁਰਮੁਖ ਅਲਖ ਲਖਾਇਆ। ਸਹਿਜੇ ਆਨੰਦ ਹੋਆ ਮਨ ਮਾਨਿਆ ਨਾਨਕ ਬ੍ਰਹਮ ਵਿਚਾਰੋ। ਘਟ ਘਟੇ ਸਭਨਾ ਵਿੱਚ ਏਕੋ ਏਕੋ ਰਾਮ ਪਤਾਰੋ ਰਾਮ। ਗੁਰ ਸੇਵਨ ਸਤਿਗੁਰ ਦਾਤਾ ਹਰ ਨਾਮ ਸਮਾਇਆ ਰਾਮ। ਹਰ ਧੂੜ ਦੇਵੋ ਮੈਂ ਪੂਰੇ ਗੁਰ ਕੀ ਹਮ ਪਾਪੀ ਮੁਕਤ ਕਰਾਇਆ ਰਾਮ। ਪਾਪੀ ਮੁਕਤ ਕਰਾਏ ਆਪ ਗਵਾਏ ਨਿਜ ਕਰ ਪਾਇਆ ਵਾਸਾ। ਵਿਵੇਕ ਬੁੱਧੀ ਸੁਖ ਰਹਿਣ ਬਿਹਾਣੀ ਗੁਰਮਤਿ ਨਾਮ ਪ੍ਰਗਾਸਾ। ਹਰ ਹਰ ਆਨੰਦ ਪਿਆ ਦਿਨ ਰਾਤੀ ਨਾਨਕ ਹਰ ਮੀਠ ਲਗਾਏ। ਗੁਰ ਸੇਵਨ ਸਤਿਗੁਰ ਦਾਤਾ ਹਰ ਨਾਮ ਸਮਾਏ। ਰਾਗ ਸੋਈ ਮਹਲਾ ਚੌਥਾ ਸੰਤ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪੁਰਖ ਮਿਲਾਏ ਅਵਗੁਣ ਵਿਕਣਾ ਗੁਣ ਰਵਾ ਬਲਰਾਮ ਜੀਓ। ਹਰ ਨਾਮ ਤੇ ਆਈ ਗੁਰਬਾਣੀ ਨਿਤ ਨਿਤ ਚਵਾ ਬਲਰਾਮ ਜੀਓ। ਗੁਰਬਾਣੀ ਸਦ ਮਿੱਠੀ ਲਾਗੀ ਪਾਪ ਕਾਰ ਗਵਾਇਆ। ਹਉ ਮੇਰੋ ਗਿਆ ਪਉ ਭਾਗਾ ਸਹਿਜੇ ਸਹਿਜ ਮਿਲਾਇਆ। ਕਾਇਆ ਸੇਜ ਗੁਰ ਸ਼ਬਦ ਸੁਖਾਲੀ ਗਿਆਨ ਤਤ ਕਰ ਭੋਗੋ। ਅਨਦਿਨ ਸੁਖ ਮਾਣੇ ਨਿਤਰ ਲਿਆ ਨਾਨਕ ਧੁਰ ਸੰਜੋਗੋ। ਸਤ ਸੰਤੋਖ ਕਰ ਪਾਓ ਕੁੜਮ ਕੜਮਾਈਆ ਬਲਰਾਮ ਜੀਓ। ਸੰਤ ਜਨਾ ਕਰ ਮੇਲ ਗੁਰਬਾਣੀ ਗਾਵਾਈਆ ਬਲਰਾਮ ਜੀਓ। ਬਾਣੀ ਗੁਰ ਗਾਈ ਪਰਮ ਗਤ ਪਾਈ ਪੰਚ ਮਿਲੇ ਸੋ ਆਇਆ। ਕਿਆ ਕ੍ਰੋਧ ਮਮਤਾ ਤਨ ਨਾਟੀ ਪਾਖੰਡ ਪਰਮ ਗਵਾਇਆ। ਹਉ ਮੈਂ ਪੀਰ ਗਈ ਸੁਖ ਪਾਇਆ ਆਰੋਗਤ ਪੈ ਸਰੀਰਾ। ਗੁਰ ਪ੍ਰਸਾਦੀ ਬ੍ਰਹਮ ਪਛਾਤਾ ਨਾਨਕ ਗੁਣੀ ਕੇ ਹੀਰਾ। ਮਨ ਮੁਖ ਵਿਛੜੀ ਦੂਰ ਮੈਲ ਨਾ ਪਾਏ ਬਲਰਾਮ। ਭਲ ਗਈ ਬਲਰਾਮ ਜੀਓ ਅੰਤਰ ਮਮਤਾ ਕੂੜ ਕੂੜ ਵਿਆਚੇ। ਕੂੜ ਗਈ ਬਲਰਾਮ ਜੀਓ। ਕੂੜ ਕਪਟ ਕਮਾਵੇ ਮਹਾ ਦੁਖ ਪਾਵੈ। ਬਿਨ ਸਤਿਗੁਰੂ ਮਗ ਨਾ ਪਾਇਆ। ਉਜੜ ਪੰਥ ਭ੍ਰਮੇ ਗਵਾਰੀ ਖਿਨ ਖਿਨ ਧੱਕੇ ਖਾਇਆ। ਆਪੇ ਦਇਆ ਕਰੇ ਪ੍ਰਭ ਦਾਤਾ ਗੁਰਮੁਖ ਸਤਿਗੁਰ ਪੁਰਖ ਮਿਲਾਏ। ਜਨਮ ਜਨਮ ਕੇ ਵਿਛੜੇ ਜਨ ਮੇਲੇ ਨਾਨਕ ਸਹਿਜ ਸੁਭਾਏ। ਆਇਆ ਲਗਨ ਗਣਾਏ ਹਿਰਦੇ ਤਨ ਉਮਾਈਆ ਬਲਰਾਮ ਜੀਓ। ਪੰਡਤ ਪਾਦੇ ਆਣ ਪਤੀ ਬੈ ਬਾਚਾਈਆ ਬਲਰਾਮ ਜੀਓ। ਪਤੀ ਵਚਾਈ ਮਨ ਵਜੀ ਵਧਾਈ। ਜਬ ਸਾਜਨ ਸੁਣੇ ਘਰ ਆਏ। ਗੁਣੀ ਗਿਆਨੀ ਬਹਿ ਮਤਾ ਪਕਾਇਆ ਫੇਰੇ ਤਤ ਦਿਵਾਏ। ਬਰ ਪਾਇਆ ਪੁਰਖ ਅਗਮ ਗੋਚਰ ਸਦ ਨਵ ਤਨ ਬਾਲ ਸਖਾਈ। ਨਾਨਕ ਕਿਰਪਾ ਕਰਕੇ ਮੇਲੇ ਵਿਛੜ ਕਦੇ ਨਾ ਜਾਈ। ਸੂਈ ਮਹਲਾ ਚੌਥਾ। ਹਰ ਪਹਿਲੜੀ ਲਾਭ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲ ਵੇਖ ਪਾਪ ਗਵਾਇਆ। ਸਹਿਜ ਆਨੰਦ ਹੋ ਬੜ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਪੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਹਰ ਵੇਖੇ ਰਾਮ ਅਧੂਰੇ ਹਰ ਆਤਮ ਰਾਮ ਪਸਾਰਿਆ। ਸੁਆਮੀ ਸਰਵਰ ਰਹਿਆ ਭਰਪੂਰੇ। ਅੰਤਰਵਾਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਭ ਚਲਾਈ ਅਨਹਦ ਸ਼ਬਦ ਵਜਾਏ। ਹਰ ਤੀਜੜੀ ਲਾਭ ਮਨ ਚਾਉ ਪਿਆ ਵੈਰਾਗੀਆ ਬਲਰਾਮ ਜੀਓ।
ਸੰਤ ਜਨਾ ਹਰ ਮੇਲ ਹਰ ਪਾਇਆ ਬੜ ਭਾਗੀਆ ਬਲਰਾਮ ਜੀਓ ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ ਸੰਤ ਜਨਾ ਬੜ ਭਾਗੀ ਪਾਇਆ ਹਰ ਕਥੀਏ ਅਕਥ ਕਹਾਣੀ ਹਿਰਦੇ ਹਰ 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 ਤੁਨ ਉਪਜੀ ਹਰ ਜਪੀਏ ਮਸਤਕ ਭਾਗ ਜੀਓ ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਵੈਰਾਗ ਜੀਓ ਹਰ ਚੌਥੜੀ ਲਾਭ ਮਨ ਸਹਿਜ ਪਿਆਰ ਪਾਇਆ ਬਲਰਾਮ ਜੀਓ ਗੁਰਮੁਖ ਮਿਲਿਆ ਸੁਭਾਏ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ ਅਨ ਦਿਨ ਹਰ ਵਿਲਾਈ ਮਨ ਚਿੰਦਿਆ ਫਲ ਪਾਇਆ ਸੁਆਮੀ ਹਰ ਨਾਮ ਬਜੀ ਵਧਾਈ ਹਰ ਪ੍ਰਭ ਠਾਕੁਰ ਕਾਜ ਰਚਾਇਆ ਤਨ ਹਿਰਦੇ ਨਾਮ ਵਿਗਾਸੀ ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਵਨਾਸੀ ਇਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਸੋਈ ਸ਼ੰਤ ਮਹਲਾ ਚੌਥਾ ਕਰ ਦੂਜਾ ਗੁਰਮੁਖ ਹਰ ਗੁਣ ਗਾਏ ਦੇ ਰਸਨ ਰਸਾਏ ਹਰ ਰਸਨ ਰਸਾਏ ਮੇਰੇ ਪ੍ਰਭ ਪਾਏ ਮਿਲਿਆ ਸਹਿਜ ਸੁਭਾਏ ਅਨ ਦਿਨ ਭੋਗ ਭੋਗੇ ਸੁਖ ਸੋਵੇ ਸ਼ਬਦ ਰਹਿ ਦੁਲਾਏ ਵੱਡੇ ਭਾਗ ਗੁਰਪੂਰਾ ਪਾਈਐ ਅਨ ਦਿਨ ਨਾਮ ਤੇ ਆਏ ਸਹਿਜੇ ਸਹਿਜ ਮਿਲਿਆ ਜਗ ਜੀਵਨ ਨਾਨਕ ਸੁਨ ਸਮਾਏ ਸੰਗਤ ਸੰਤ ਮਿਲਾਏ ਹਰ ਸਰ ਨਿਰਮਲ ਨਾਏ ਨਿਰਮਲ ਜਲ ਨਾਏ ਮੈਲ ਗਵਾਏ ਪੈ ਪਵਿੱਤ ਸਰੀਰਾ ਦੁਰਮਤ ਮੈਲ ਗਈ ਬ੍ਰਹਮ ਭਾਗਾ ਹਉਮੈ ਬਿਨਠੀ ਪੀਰਾ ਨਦਰ ਪ੍ਰਭੂ ਸਤ ਸੰਗਤ ਪਾਈ ਨਿਜ ਕਰ ਹੋਆ ਵਾਸਾ ਹਰ ਮੰਗਲ ਰਸ ਰਸਨ ਰਸਾਏ ਨਾਨਕ ਨਾਮ ਪ੍ਰਗਾਸਾ ਅੰਤਰ ਰਤਨ ਵਿਚਾਰੇ ਗੁਰਮੁਖ ਨਾਮ ਪਿਆਰੇ ਹਰ ਨਾਮ ਪਿਆਰੇ ਸ਼ਬਦ ਨਿਸਤਾਰੇ ਅਗਿਆਨ ਅੰਧੇਰ ਗਵਾਇਆ ਗਿਆਨ ਪ੍ਰਚੰਡ ਭਲਿਆ ਕਟ ਚਾਨਣ ਕਰ ਮੰਦਰ ਸੁਆਇਆ ਤਨ ਮਨ ਅਰਪ ਸਿੰਗਾਰ ਬਣਾਏ ਹਰ ਪ੍ਰਭ ਸਾਚੇ ਪਾਇਆ ਜੋ ਪ੍ਰਭ ਕਹੇ ਸੋਈ ਪਰ ਕੀਜੈ ਨਾਨਕ ਅੰਕ ਸਮਾਇਆ ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ ਵਿਆਹਣ ਆਇਆ ਗੁਰਮੁਖ ਹਰ ਪਾਇਆ ਸਤਨ ਕੰਤ ਪਿਆਰੀ ਸੰਤ ਜਨਾ ਮਿਲ ਮੰਗਲ ਗਾਏ ਹਰ ਜਿਉ ਆਪ ਸਵਾਰੀ ਸੁਰ ਨਰ ਗਣ ਗੰਧਰਵ ਮਿਲਾਏ ਅਪੂਰਵ ਜੰਜ ਬਣਾਈ ਨਾਨਕ ਪ੍ਰਭ ਪਾਇਆ ਮੈਂ ਸਾਚਾ ਨਾ ਕਦੇ ਮਰੇ ਨਾ ਜਾਈ ਰਾਗ ਸੂਈ ਸ਼ੰਤ ਮਹਲਾ ਚੌਥਾ ਘਰ ਤੀਜਾ ਇਕ ਓੰਕਾਰ ਸਤਿਗੁਰ ਪ੍ਰਸਾਦ ਆਵੋ ਸੰਤ ਜਨੋ ਗੁਣ ਗਾਵੈ ਗੋਵਿੰਦ ਕਿਰੇ ਰਾਮ ਗੁਰਮੁਖ ਮਿਲ ਰਹੀਏ ਘਰ ਵਾਜੇ ਸ਼ਬਦ ਕਨੇਰੇ ਰਾਮ ਸ਼ਬਦ ਕਨੇਰੇ ਹਰ ਪ੍ਰਭ ਤੇਰੇ ਤੂੰ ਕਰਤਾ ਸਭ ਥਾਈ ਐਨਿਸ ਜਪੀ ਸਦਾ ਸਲਾਈ ਸਾਚ ਸ਼ਬਦ ਲਿਵਲਾਈ ਅਨ ਦਿਨ ਸਹਿਜ ਰਹੇ ਰੰਗ ਰਾਤਾ RAM ਨਾਮ ਰਿਦ ਪੂਜਾ ਨਾਨਕ ਗੁਰਮੁਖ ਏਕ ਪਛਾਣੇ ਅਵਰ ਨਾ ਜਾਣੇ ਦੂਜਾ ਸਭ ਮੈਂ ਰਵ ਰਹਿਆ ਸੋ ਪ੍ਰਭ ਅੰਤਰ ਜਾਮੀ RAM ਗੁਰ ਸ਼ਬਦ ਰਵੇ ਹਰ ਰਹਿਆ ਸੋ ਪ੍ਰਭ ਮੇਰਾ ਸੁਆਮੀ RAM ਪ੍ਰਭ ਮੇਰਾ ਸੁਆਮੀ ਅੰਤਰਜਾਮੀ ਕਟ ਕਟ ਰਵਿਆ ਸੋਈ ਗੁਰਮਤਿ ਸੱਚ ਪਾਈਏ ਸਹਿਜ ਸਮਾਈਏ ਤਿਸ ਬਿਨ ਅਵਰ ਨਾ ਕੋਈ ਸਹਿਜੇ ਗੁਣ ਗਾਵਾ ਜੇ ਪ੍ਰਭ ਪਾਵਾ ਆਪੇ ਲੈ ਮਿਲਾਏ ਨਾਨਕ ਸੋ ਪ੍ਰਭ ਸਭ ਤੇ ਜਾਪੇ ਐਨਿਸ ਨਾਮ ਤੇ ਆਏ ਇਹੋ ਜਗੋ ਦੁਤਰ ਮਨਮੁਖ ਪਾਰ ਨਾ ਪਾਈ RAM ਅੰਤਰੇ ਓਮੇ ਮਮਤਾ ਕਾਮ ਕ੍ਰੋਧ ਚਤੁਰਾਈ RAM ਅੰਤਰ ਚਤੁਰਾਈ ਤਾਏ ਨ ਪਾਈ ਵਿਰਤਾ ਜਨਮ ਗਵਾਇਆ ਜਮ ਮਗ ਦੁਖ ਪਾਵੇ ਝੂਟਾ ਖਾਵੇ ਅੰਤ ਗਿਆ ਪਛਤਾਇਆ ਬਿਨ ਨਾਵੇ ਕੋ ਬੇਲੀ ਨਾਹੀ ਪੁੱਤ ਕੁਟਮ ਸੁਤ ਪਾਈ ਨਾਨਕ ਮਾਇਆ ਮੋਹ ਪਸਾਰਾ ਆਗੇ ਸਾਥ ਨ ਜਾਈ ਹੋ ਪੁੱਛੋ ਆਪਣਾ ਸਤਿਗੁਰ ਦਾਤਾ ਕਿਨ ਵਿਦ ਦੁਤਰ ਤਰੀਏ RAM ਸਤਿਗੁਰ ਪਾਏ ਚਲੋ ਜੀਵਤਿਆਂ ਇਵ ਮਰੀਏ RAM ਜੀਵਤਿਆ ਮਰੀਏ ਪਉ ਜਲ ਤਰੀਏ ਗੁਰਮੁਖ ਨਾਮ ਸਮਾਵੇ ਪੂਰਾ ਪੁਰਖ ਪਾਇਆ ਬੜ ਭਾਗੀ ਸਚ ਨਾਮ ਲਿਵ ਲਾਵੈ ਮਤ ਪ੍ਰਗਾਸ ਪਈ ਮਨ ਮਾਨਿਆ RAM ਨਾਮ ਵਡਿਆਈ ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ ਜੋਤੀ ਜੋਤ ਮਿਲਾਈ ਸੁਹੀ ਮਹਲਾ ਚੌਥਾ ਘਰ ਪੰਜਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ ਮੇਰੀ ਤ੍ਰਿਸ਼ਨਾ ਬੁਝ ਗਈ ਆਸੇ ਹਉ ਮਨ ਤਨ ਦੇਵਾ ਸਤਿਗੁਰੇ ਮੈਂ ਮਿਲੇ ਪ੍ਰਭ ਗੁਣ ਤਾਸੇ ਤਨ ਤਨ ਗੁਰੂ ਵੱਡ ਪੁਰਖ ਮੈਂ ਦੱਸੇ ਹਰ ਸਾਬਾਸੇ
ਬੜ ਭਾਗੀ ਹਰ ਪਾਇਆ ਜਨ ਨਾਨਕ ਨਾਮ ਵਿਗਾਸੇ ਗੁਰ ਸੱਜਣ ਪਿਆਰਾ ਮੈਂ ਮਿਲਿਆ ਹਰ ਮਾਰਗ ਪੰਥ ਦਸਾ ਕਰ ਆਵੋ ਚਿਰੀ ਵਿਚੁਨਿਆ ਮਿਲ ਸ਼ਬਦ ਗੁਰੂ ਪ੍ਰਭ ਨਾ ਹਉ ਤੁਝ ਵਾਜੋ ਖਰੀ ਉਡੀਣੀਆਂ ਜੋ ਜਲ ਬਿਨ ਮੀਨ ਮੁਰਾ ਬੜ ਭਾਗੀ ਹਰ ਧਿਆਇਆ ਜਨ ਨਾਨਕ ਨਾਮ ਸਮਾਹਾ ਮਨ ਦੇ ਦਿਸ ਦਾ ਚੱਲ ਚੱਲ ਪਰਮਿਆ ਮਨਮੁਖ ਪਰਮ ਭੁਲਾਇਆ ਨਿਤ ਆਸਾ ਮਨ ਚਿਤਵੈ ਮਨ ਤ੍ਰਿਸ਼ਨਾ ਭੁਖ ਲਗਾਇਆ ਅੰਤਾ ਤਨ ਤਰ ਤਪਿਆ ਫਿਰ ਵਿਕ ਪਾਲਣ ਗਿਆ ਜਨ ਨਾਨਕ ਨਾਮ ਸਲਾ ਤੂੰ ਬਿਨ ਨਾਵੇ ਪਚ ਪਚ ਮੁਆ ਗੁਰ ਸੁੰਦਰ ਮੋਹਨ ਪਾਈ ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ ਮੇਰੇ ਹਿਰਦੇ ਸੁਧ ਬੁੱਧ ਵਿਸਰ ਗਈ ਮਨ ਆਸਾ ਚਿੰਤ ਵਿਸਾਰਿਆ ਮੈਂ ਅੰਤਰ ਵੇਦਨ ਪ੍ਰੇਮ ਕੀ ਗੁਰ ਤੀਕਤ ਮਨ ਸਾਧਾਰਿਆ ਬੜ ਭਾਗੀ ਪ੍ਰਭ ਆਏ ਮਿਲ ਜਨ ਨਾਨਕ ਕਿਨ ਕਿਨ ਵਾਰਿਆ। ਰਾਗ ਸੋਹੀ ਸ਼ੰਤ ਮਹੱਲਾ ਪੰਜਵਾਂ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੂੰ ਠਾਕਰੋ ਬੈਰਾਗਰੋ ਮੈਂ ਜਿਹੀ ਘਣ ਚੇਰੀ RAM ਤੂੰ ਸਾਗਰੋ ਰਤਨਾਗਰੋ ਹੋ ਸਾਰ ਨ ਜਾਣਾ ਤੇਰੀ RAM ਸਾਰ ਨ ਜਾਣਾ ਤੂੰ ਵਡਦਾਣਾ ਕਰ ਮਿਹਰਾਮਤ ਸਾਈ ਕਿਰਪਾ ਕੀਜੈ ਸਮਤ ਦੀਜੈ ਆਠ ਪਹਿਰ ਤੁਧ ਧਿਆਈ ਗਰਭ ਨ ਕੀਜੇ ਰੇਣ ਹਵੀਜੈ ਤਾਂ ਗਤ ਜੀਰੇ ਤੇਰੀ ਸਭ ਉਪਰ ਨਾਨਕ ਕਾ ਠਾਕਰ ਮੈਂ ਜਿਹੀ ਘਣ ਚੇਰੀ RAM ਤੁਮ ਗਹਰਿਆਤ ਗਹਿਰ ਗੰਭੀਰਾ ਤੁਮ ਫਿਰ ਹਮ ਬਹਰੀਆ RAM ਤੁਮ ਵੱਡੇ ਵੱਡੇ ਵਡ ਉੱਚੇ ਹੋ ਇਤਨੀ ਕਲਹਰੀਆ RAM ਹਾਂ ਕਿਛ ਨਾਹੀ ਏਕੋ ਤੂ ਹੈ ਆਪੇ ਆਪ ਸੁਜਾਨਾ ਅੰਮ੍ਰਿਤ ਦ੍ਰਿਸ਼ਟ ਨਿਮਖ ਪ੍ਰਭ ਜੀਵਾ ਸਰਬ ਰੰਗ ਰਸ ਮਾਨਾ ਚਰਨੇ ਸਰਨੀ ਦਾਸੇ ਦਾਸੇ ਮਨ ਮੌਲੇ ਤਨ ਹਰੀਆ ਨਾਨਕ ਠਾਕਰ ਸਰਬ ਸਮਾਣਾ ਆਪਨ ਭਾਵਨ ਕਰਿਆ ਤੁਝ ਉਪਰ ਮੇਰਾ ਹੈ ਮਾਣਾ ਤੂੰ ਹੈ ਮੇਰਾ ਤਾਣਾ RAM ਸੁਰਤ ਮਤ ਚਤੁਰਾਈ ਤੇਰੀ ਤੂੰ ਜਾਣਾ ਹੈ ਜਾਣਾ RAM ਸੋਈ ਜਾਣੇ ਸੋਈ ਪਛਾਣੈ ਜਾ ਕੋ ਨਦਰ ਸਰੰਦੇ ਮਨਮੁਖ ਭੁੱਲੀ ਬਹੁਤੀ ਰਾਹੀ ਫਾਥੀ ਮਾਇਆ ਫੰਦੇ ਠਾਕਰ ਪਾਣੀ ਸਾ ਗੁਣਵੰਤੀ ਤਨਹੀ ਸਭ ਰੰਗ ਮਾਣਾ ਨਾਨਕ ਕੀ ਧਰ ਤੂੰ ਹੈ ਠਾਕਰ ਤੂੰ ਨਾਨਕ ਕਾ ਮਾਣਾ ਹਉ ਵਾਰੀ ਵੰਜਾਂ ਕੋਲੀ ਵੰਜਾਂ ਤੂੰ ਪਰਵਤ ਮੇਰਾ ਓਲਾ RAM ਹਉ ਬਲ ਜਾਈ ਲੱਖ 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 ਵਰਿਆ ਜਿਨ ਭ੍ਰਮ ਪਰਦਾ ਖੋਲਾ RAM ਮਿਟੇ ਅੰਧਾਰੇ ਤਜੇ ਵਿਕਾਰੇ ਠਾਕੁਰ ਸਿਓ ਮਨ ਮਾਨਾ ਪ੍ਰਭ ਜੀ ਭਾਣੀ ਪਈ ਨਿਕਾਣੀ ਸਫਲ ਜਨਮ ਪਰਵਾਨਾ ਭਈ ਅਮੋਲੀ ਭਾਰਾ ਤੋਲੀ ਮੁਕਤ ਜੁਗਤ ਦਰ ਖੋਲਾ ਕਹ ਨਾਨਕ ਹੋ ਨਿਰਭਉ ਹੋਈ ਸੋ ਪ੍ਰਭ ਮੇਰਾ ਓਲਾ ਸੋਹੀ ਮਹੱਲਾ ਪੰਜਵਾਂ ਸਾਜਨ ਪੁਰਖ ਸਤਿਗੁਰ ਮੇਰਾ ਪੂਰਾ ਤਿਸ ਬਨਿ ਅਵਰ ਨ ਜਾਣਾ RAM ਮਾਤ ਪਿਤਾ ਭਾਈ ਸਤ ਬੰਦਪ ਜੀ ਪ੍ਰਾਣ ਮਨ ਭਾਣਾ RAM ਜੀਉ ਪਿੰਡ ਸਭ ਤਿਸ ਕਾ ਦੀਆ ਸਰਬ ਗੁਣਾ ਭਰਪੂਰੇ ਅੰਤਰ ਜਾਮੀ ਸੋ ਪ੍ਰਭ ਮੇਰਾ ਸਰਬ ਰਹਿਆ ਭਰਪੂਰੇ ਤਾਕੀ ਸਰਣ ਸਰਬ ਸੁਖ ਪਾਏ ਹੋਏ ਸਰਬ ਕਲਿਆਣਾ ਸਦਾ ਸਦਾ ਪ੍ਰਭ ਕੋ ਬਲਿਹਾਰੈ ਨਾਨਕ ਸਦ ਕੁਰਬਾਣਾ ਐਸਾ ਗੁਰ ਪੜ ਭਾਗੀ ਪਾਈਐ ਜਿਤ ਮਿਲਿਆ ਪ੍ਰਭ ਜਾਪੈ RAM ਜਨਮ ਜਨਮ ਕੇ ਕਿਲ ਵਿਖ ਉਤਰੈ ਹਰ ਸੰਤ ਧੂੜੀ ਨਿਤ ਨਾਪੈ RAM ਹਰ ਧੂੜੀ ਨਾਈਐ ਪ੍ਰਭੂ ਧਿਆਈਐ ਬਹੁੜ ਜੋਨ ਨਾ ਆਈਐ ਗੁਰ ਚਰਣੀ ਲਾਗੇ ਭ੍ਰਮ ਭਉ ਭਾਗੇ ਮਨ ਚਿੰਦਿਆ ਫਲ ਪਾਈਐ ਹਰ ਗੁਣ ਨਿਤ ਗਾਏ ਨਾਮ ਧਿਆਏ ਫਿਰ ਸੋਗ ਨਹੀਂ ਸੰਤਾਪੈ ਨਾਨਕ ਸੋ ਪ੍ਰਭ ਜੀ ਕਾ ਦਾਤਾ ਪੂਰਾ ਜਿਸ ਪਰ ਤਪੈ ਹਰ ਹਰੇ ਹਰ ਗੁਣ ਨਿਦੈ ਹਰ ਸੰਤਨ ਕੈ ਬਸ ਆਏ RAM ਸੰਤ ਚਰਨ ਗੁਰ ਸੇਵਾ ਲਾਗੇ ਤਿਨੀ ਪਰਮ ਪਦ ਪਾਏ RAM ਪਰਮ ਪਦ ਪਾਇਆ ਆਪ ਮਿਟਾਇਆ ਹਰ ਪੂਰਨ ਕਿਰਪਾ ਧਾਰੀ ਸਫਲ ਜਨਮ ਹੋਆ ਪਉ ਭਾਗਾ ਹਰ ਭੇਟਿਆ ਏਕ ਮੁਰਾਰੀ ਜਿਸ ਕਾ ਸਾਤਨ ਹੀ ਮੇਲ ਲਿਆ ਜੋਤੀ ਜੋਤ ਸਮਾਇਆ ਨਾਨਕ ਨਾਮ ਨਿਰੰਜਨ ਜਪਿਐ ਮਿਲ ਸਤਿਗੁਰ ਸੁਖ ਪਾਇਆ
ਗਾਓ ਮੰਗਲੋ ਨਿਤ ਹਰ ਜਨ ਹੋ ਪੁੰਨੀ ਅਛ ਸਬਾਈ ਰਾਮ। ਰੰਗ ਰਤੇ ਆਪਣੇ ਸੁਆਮੀ ਛੇਤੀ ਮਰੇ ਨਾ ਜਾ ਆਵੈ ਜਾਈ ਰਾਮ। ਅਬਨਾਸੀ ਪਾਇਆ ਨਾਮ ਧਿਆਇਆ ਸਗਨ ਮਨੋਰਥ ਪਾਏ। ਸਾਤ ਸਹਿਜ ਆਨੰਦ ਕਨੇਰੇ ਗੁਰ ਚਰਣੀ ਮਨ ਲਾਏ। ਪੂਰ ਰਹਿਆ ਘਟ ਘਟ ਅਬਿਨਾਸੀ ਥਾਨ ਤਨੰਤਰ ਸਾਈ। ਕਹ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਣੀ ਮਨ ਲਾਈ। ਸੋਹੀ ਮਹੱਲਾ ਪੰਜਵਾਂ। ਕਰ ਕਿਰਪਾ ਮੇਰੇ ਪ੍ਰੀਤਮ ਸੁਆਮੀ ਨੇਤਰ ਦੇਖੇ ਦਰਸ ਤੇਰਾ ਰਾਮ। ਲਾਖ ਜਿਹਵਾ ਦਿਓ ਮੇਰੇ ਪਿਆਰੇ ਮੁਖ ਹਰਿ ਆਰਾਧੇ ਮੇਰਾ ਰਾਮ। ਹਰਿ ਆਰਾਧੇ ਜਮ ਪੰਥ ਸਾਧੇ ਦੁਖ ਨ ਵਿਆਪੈ ਕੋਈ। ਜਲ ਥਲ ਮਹੀਲ ਪੂਰਨ ਸੁਆਮੀ ਜਤ ਦੇਖਾ ਤਤ ਸੋਈ। ਭਰਮ ਮੋਹ ਬਿਕਾਰ ਨਾਠੇ ਪ੍ਰਭ ਨੇਰਹੁ ਤੇ ਨੇਰਾ। ਨਾਨਕ ਕੋ ਪ੍ਰਭ ਕਿਰਪਾ ਕੀਜੈ ਨੇਤਰ ਦੇਖੈ ਦਰਸ ਤੇਰਾ। ਕੋਟ ਕਰਨ ਦੀਜੈ ਪ੍ਰਭ ਪ੍ਰੀਤਮ ਹਰ ਗੁਣ ਸੁਣੀਐ ਅਬਨਾਸੀ ਰਾਮ। ਸੁਣ ਸੁਣ ਇਹ ਮਨ ਨਿਰਮਲ ਹੋਵੈ ਕਟਿਐ ਕਾਲ ਕੀ ਫਾਸੀ ਰਾਮ। ਕਟਿਐ ਜਮ ਫਾਸੀ ਸਿਮਰ ਅਬਨਾਸੀ ਸਗਲ ਮੰਗਲ ਸੁਗਿਆਨਾ। ਹਰ ਹਰ ਜਪ ਜਪੀਏ ਦਿਨ ਰਾਤੀ ਲਾਗੈ ਸਹਿਜ ਧਿਆਨਾ। ਕਲ ਮਲ ਦੁਖ ਜਾਰੇ ਪ੍ਰਭੂ ਚਿਤਾਰੇ ਮਨ ਕੀ ਦਰਮਤ ਨਾਸੀ। ਕਹ ਨਾਨਕ ਪ੍ਰਭ ਕਿਰਪਾ ਕੀਜੈ ਹਰ ਗੁਣ ਸੁਣੀਐ ਅਬਿਨਾਸੀ। ਕਰੋੜ ਹਸਤ ਤੇਰੀ ਟਹਿਲ ਕਮਾਵੈ ਚਰਨ ਚੱਲੇ ਪ੍ਰਭ ਮਾਰਗ ਰਾਮ। ਭਵ ਸਾਗਰ ਨਾਵ ਹਰ ਸੇਵਾ ਜੋ ਚੜ੍ਹੈ ਤਿਸ ਤਾਰਗ ਰਾਮ। ਭਵ ਜਲ ਤਰਿਆ ਹਰ ਹਰ ਸਿਮਰਿਆ ਸਗਲ ਮਨੋਰਥ ਪੂਰੇ। ਮਹਾ ਬਿਕਾਰ ਗਏ ਸੁਖ ਉਪਜੇ ਵਾਜੇ ਅਨਹਦ ਤੂਰੇ। ਮਨ ਵਾਂਛਿਤ ਫਲ ਪਾਏ ਸਗਲੇ ਕੁਰਤ ਕੀ ਮਾ ਪਾਰਗ। ਕਹ ਨਾਨਕ ਪ੍ਰਭ ਕਿਰਪਾ ਕੀਜੈ ਮਨ ਸਦਾ ਚੱਲੈ ਤੇਰੇ ਮਾਰਗ। ਇਹੋ ਵਾਰੇ ਹਾ ਵਡਿਆਈ ਇਹ ਤਨ ਹੋਏ ਵਡ ਭਾਗਾ ਰਾਮ। ਇਹੋ ਰੰਗ ਇਹੋ ਰਸ ਭੋਗਾ ਹਰ ਚਰਨੀ ਮਨ ਲਾਗਾ ਰਾਮ। ਮਨ ਲਾਗਾ ਚਰਣੇ ਪ੍ਰਭ ਕੀ ਸਰਣੇ ਕਰਨ ਕਾਰਨ ਗੋਪਾਲਾ। ਸਭ ਕਿਛ ਤੇਰਾ ਤੂੰ ਪ੍ਰਭ ਮੇਰਾ ਮੇਰੇ ਠਾਕੁਰ ਦੀਨ ਦਇਆਲਾ। ਮੋਹੇ ਨਿਰਗੁਣ ਪ੍ਰੀਤਮ ਸੁਖ ਸਾਗਰ ਸੰਤ ਸੰਗ ਮਨ ਜਾਗਾ। ਕਹ ਨਾਨਕ ਪ੍ਰਭ ਕਿਰਪਾ ਕੀਨੀ ਚਰਨ ਕਮਲ ਮਨ ਲਾਗਾ। ਸੋਹੀ ਮਹੱਲਾ ਪੰਜਵਾਂ। ਹਰ ਜਪੈ ਹਰ ਮੰਦਰ ਸਾਜਿਆ ਸੰਤ ਭਗਤ ਗੁਣ ਗਾਵਹਿ ਰਾਮ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਸਗਲੇ ਪਾਪ ਤਜਾਵਹਿ ਰਾਮ। ਹਰ ਗੁਣ ਗਾਏ ਪਰਮ ਪਦ ਪਾਇਆ ਪ੍ਰਭ ਕੀ ਉਤਮ ਬਾਣੀ। ਸਹਿਜ ਕਥਾ ਪ੍ਰਭ ਕੀ ਅਤ ਮੀਠੀ ਕਥੀ ਅਕਥ ਕਹਾਣੀ। ਭਲਾ ਸੰਜੋਗ ਮੂਰਤ ਪਲ ਸਾਚਾ ਅਵਚਲ ਨੀਵ ਰਖਾਈ। ਜਨ ਨਾਨਕ ਪ੍ਰਭ ਭੈ ਦਇਆਲਾ ਸਰਬ ਕਲਾ ਬਣ ਆਈ। ਆਨੰਦਾ ਵਜੇ ਨਿਤ ਵਾਜੇ ਪਾਰ ਬ੍ਰਹਮਨ ਬੂਠਾ ਰਾਮ। ਗੁਰਮੁਖੇ ਸਚ ਕਰਨੀ ਸਾਰੀ ਬਿਨਸੇ ਭ੍ਰਮਪੈ ਝੂਠਾ ਰਾਮ। ਅਨਹਦ ਬਾਣੀ ਗੁਰਮੁਖ ਬਖਾਣੀ ਜਸ ਸੁਣ ਸੁਣ ਮਨ ਤਨ ਹਰਿਆ। ਸਰਬ ਸੁਖਾ ਤਿਸ ਹੀ ਬਣ ਆਏ ਜੋ ਪ੍ਰਭ ਆਪਣਾ ਕਰਿਆ। ਘਰ ਮੈਂ ਨਵ ਨਿਧ ਭਰੇ ਭੰਡਾਰਾ ਰਾਮ ਨਾਮ ਰੰਗ ਲਾਗਾ। ਨਾਨਕ ਜਨ ਪ੍ਰਭ ਕਦੇ ਨ ਵਿਸਰੈ ਪੂਰਨ ਜਾ ਕੇ ਭਾਗਾ। ਛਾਇਆ ਪ੍ਰਭ ਛਤਰ ਪਤ ਕੀਨੀ ਸਗਲੀ ਤਪਤ ਬਿਨਾਸੀ ਰਾਮ। ਦੁਖ ਪਾਪ ਕਾ ਡੇਰਾ ਢਾਠਾ ਕਾਰਜ ਆਇਆ ਰਾਸੀ ਰਾਮ। ਹਰੇ ਪ੍ਰਭ ਫਰਮਾਇਆ ਮਿਟੀ ਬੁਲਾਇਆ ਸਾਜ ਧਰਮ ਪੁਨ ਫਲਿਆ। ਸੋ ਪ੍ਰਭ ਆਪਣਾ ਸਦਾ ਧਿਆਈਏ ਸੋਵਤ ਬੈਸਤ ਖਲਿਆ। ਗੁਣ ਨਿਦਾਨ ਸੁਖ ਸਾਗਰ ਸੁਆਮੀ ਜਲ ਥਲ ਮਹੀਲ ਸੋਈ। ਜਨ ਨਾਨਕ ਪ੍ਰਭ ਕੀ ਸਰਣਾਈ ਤਿਸ ਬਨਿ ਅਵਰ ਨ ਕੋਈ। ਮੇਰਾ ਘਰ ਬਣਿਆ ਬਨ ਤਾਲ ਬਣਿਆ ਪ੍ਰਭ ਪਰਸੇ ਹਰ ਰਾਇਆ ਰਾਮ। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ ਗੁਣ ਮੰਗਲ ਹਰ ਗਾਇਆ ਰਾਮ। ਗੁਣ ਗਾਏ ਪ੍ਰਭੂ ਧਿਆਏ ਸਾਚਾ ਸਗਲ ਇੱਛਾ ਪਾਈਆ। ਗੁਰ ਚਰਨ ਲਾਗੇ ਸਦਾ ਜਾਗੇ ਮਨ ਵਜਿਆ ਵਧਾਈਆ। ਕਰੀ ਨਦਰ ਸੁਆਮੀ ਸੁਖ ਗਾਮੀ ਹਰਤ ਬਲਤ ਸਵਾਰਿਆ। ਬਿਨਵੰਤ ਨਾਨਕ ਨਿਤ ਨਾਮ ਜਪੀਏ ਜੀਉ ਪਿੰਡ ਜਨ ਧਾਰਿਆ। ਸੋਹੀ ਮਹੱਲਾ ਪੰਜਵਾਂ। ਪੈ ਸਾਗਰ ਤਰਿਆ ਹਰ ਹਰ ਨਾਮ ਧਿਆਏ ਰਾਮ। ਬੋਹਿ ਥੜਾ ਹਰ ਚਰਨ ਰਾਧੇ ਮਿਲ ਸਤਿਗੁਰ ਪਾਰ ਲੰਘਾਏ ਰਾਮ। ਗੁਰ ਸਬਦੀ ਤਰੀਏ ਬਹੁੜ ਨ ਮਰੀਏ ਜੁਕੈ ਆਵਣ ਜਾਣਾ। ਜੋ ਕਿਛ ਕਰੈ ਸੋਈ ਭਲ ਮਾਨੋ ਤਾ ਮਨ ਸਹਿਜ ਸਮਾਣਾ।
ਦੁਖ ਨ ਭੂਖ ਨ ਰੋਗ ਨ ਵਿਆਪੇ ਸੁਖ ਸਾਗਰ ਸਰਣੀ ਪਾਏ। ਹਰ ਸਿਮਰ ਸਿਮਰ ਨਾਨਕ ਰੰਗ ਰਾਤਾ ਮਨ ਕੀ ਚਿੰਤ ਮਿਟਾਏ। ਸੰਤ ਜਨਾ ਹਰ ਮੰਤਰ ਦੜਾਇਆ ਹਰ ਸਾਜਨ ਵਸਗਤ ਕੀਨੇ ਰਾਮ। ਆਪਨੜਾ ਮਨ ਆਗੇ ਧਰਿਆ ਸਰਵਸ ਠਾਕਰ ਦੀਨੇ ਰਾਮ। ਕਰ ਆਪਣੀ ਦਾਸੀ ਮਿਟੀ ਉਦਾਸੀ ਹਰ ਮੰਦਰ ਥਿਤ ਪਾਈ। ਆਨੰਦ ਵਿਨੋਦ ਸਿਮਰੋ ਪ੍ਰਭ ਸਾਚਾ ਵਿਛੜ ਕਬੂ ਨਾ ਜਾਈ। ਸਾਵੜ ਭਾਗਣ ਸਦਾ ਸੁਹਾਗਣ ਰਾਮ ਨਾਮ ਗੁਣ ਚੀਨੇ। ਕਹ ਨਾਨਕ ਰਵਹਿ ਰੰਗ ਰਾਤੇ ਪ੍ਰੇਮ ਮਹਾਰਸ ਪੀਨੇ। ਆਨੰਦ ਵਿਨੋਦ ਭੈ ਨਿਤ ਸਖੀਏ ਮੰਗਲ ਸਦਾ ਹਮਾਰੇ ਰਾਮ। ਆਪਨੜੇ ਪ੍ਰਭ ਆਪ ਸਿੰਗਾਰੀ ਸੋਭਾਵੰਤੀ ਨਾਰੇ ਰਾਮ। ਸਹਿਜ ਸੁਭਾਏ ਭੈ ਕਿਰਪਾਲਾ ਗੁਣ ਅਵਗੁਣ ਨਾ ਵਿਚਾਰਿਆ। ਕੰਠ ਲਗਾਏ ਲੀਏ ਜਨ ਆਪਣੇ ਰਾਮ ਨਾਮ ਉਰ ਧਾਰਿਆ। ਮਾਨ ਮੋਹ ਮਦ ਸਗਲ ਵਿਆਪੀ ਕਰ ਕਿਰਪਾ ਆਪ ਨਿਵਾਰੇ। ਕਹੋ ਨਾਨਕ ਪੈ ਸਾਗਰ ਤਰਿਆ ਪੂਰਨ ਕਾਜ ਹਮਾਰੇ। ਗੌਣ ਗੋਪਾਲ ਗਾਵੋ ਨਿਤ ਸਖੀਓ ਸਗਲ ਮਨੋਰਥ ਪਾਏ ਰਾਮ। ਸਫਲ ਜਨਮ ਹੋਆ ਮਿਲ ਸਾਧੂ ਏਕੰਕਾਰ ਧਿਆਏ ਰਾਮ। ਜਪ ਏਕ ਪ੍ਰਭੂ ਅਨੇਕ ਰਵਿਆ ਸਰਬ ਮੰਡਲ ਛਾਇਆ। ਬ੍ਰਹਮੋ ਪਸਾਰਾ ਬ੍ਰਹਮ ਪਸਰਿਆ ਸਭ ਬ੍ਰਹਮ ਦ੍ਰਿਸ਼ਟੀ ਆਇਆ। ਜਲ ਥਲ ਮਹੀਲ ਪੂਰ ਪੂਰਨ ਤਿਸ ਬਿਨਾ ਨਹੀਂ ਜਾਏ। ਪੇਖ ਦਰਸ਼ਨ ਨਾਨਕ ਵਿਗਸੇ ਆਪ ਲੈ ਮਿਲਾਏ। ਸੋਹੀ ਮਹੱਲਾ ਪੰਜਵਾ। ਆਵੇ ਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਮਨ ਇਛੇ ਸੇ ਫਲ ਪਾਏ ਕਰਤੇ ਆਪ ਵਸਾਇਆ ਰਾਮ। ਕਰਤੇ ਆਪ ਵਸਾਇਆ ਸਰਬ ਸੁਖ ਪਾਇਆ। ਪੁੱਤ ਭਾਈ ਸਿੱਖ ਵਿਗਾਸੇ ਗੁਣ ਗਾਵਹਿ ਪੂਰਨ ਪਰਮੇਸ਼ਰ ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰੱਖਾ ਆਪ ਪਿਤਾ ਆਪ ਮਾਇਆ। ਕਹ ਨਾਨਕ ਸਤਿਗੁਰ ਬਲਿਹਾਰੀ ਜਨਿ ਥਾਨ ਸੁਹਾਇਆ। ਘਰ ਮੰਦਰ ਹਟ ਨਾਲੇ ਸੋਹੇ ਜਿਸ ਵਿੱਚ ਨਾਮ ਨਿਵਾਸੀ ਰਾਮ। ਸੰਤ ਭਗਤ ਹਰ ਨਾਮ ਅਰਾਧੇ ਕਟ ਗਏ ਜਮ ਕੀ ਫਾਸੀ ਰਾਮ। ਕਾਟੀ ਜਮ ਫਾਸੀ ਪ੍ਰਭ ਅਵਿਨਾਸੀ ਹਰ ਹਰ ਨਾਮ ਧਿਆਏ। ਸਗਲ ਸਮਗਰੀ ਪੂਰਨ ਹੋਈ ਮਨ ਇੱਛੇ ਫਲ ਪਾਏ। ਸੰਤ ਸੱਜਣ ਸੁਖ ਮਾਣੇ ਰਲੀਆਂ ਦੁਖ ਦਰਦ ਭ੍ਰਮ ਨਾਸੀ। ਸ਼ਬਦ ਸਵਾਰੇ ਸਤਿਗੁਰ ਪੂਰੇ ਨਾਨਕ ਪੂਰਾ ਨਾਨਕ ਸਦ ਬਲ ਜਾਸੀ। ਦਾਤ ਖਸਮ ਕੀ ਪੂਰੀ ਹੋਈ ਨਿਤ ਨਿਤ ਚੜ੍ਹੈ ਸਵਾਈ ਰਾਮ। ਪਾਰ ਬ੍ਰਹਮ ਕਸਮਾਨਾ ਕੀਆ ਜਿਸ ਦੀ ਵੱਡੀ ਵਡਿਆਈ ਰਾਮ। ਆਦ ਜੁਗਾਦ ਭਗਤਨ ਕਾ ਰਾਖਾ ਸੋ ਪ੍ਰਭ ਭਇਆ ਦਇਆਲਾ। ਜੀ ਜੰਤ ਸਭ ਸੁਖੀ ਵਸਾਏ ਪ੍ਰਭ ਆਪੇ ਕਰ ਪ੍ਰਤਪਾਲਾ। ਦਹਿ ਦਿਸ ਪੂਰ ਰਹਿ ਜਸ ਸੁਆਮੀ ਕੀਮਤ ਕਹਿਣ ਨ ਜਾਈ। ਕਹ ਨਾਨਕ ਸਤਿਗੁਰ ਬਲਿਹਾਰੀ ਜਨ ਆਪ ਚਲ ਨੀਵ ਰਖਾਈ। ਗਿਆਨ ਧਿਆਨ ਪੂਰਨ ਪਰਮੇਸ਼ਰ ਹਰ ਹਰ ਕਥਾ ਨਿਤ ਸੁਣੀਐ ਰਾਮ। ਅਨਹਦ ਚੋਜ ਭਗਤ ਭਵ ਭੰਜਨ ਅਨਹਦ ਵਾਜੇ ਧੁਨੀਐ ਰਾਮ। ਅਨਹਦ ਚੁਨਕਾਰੇ ਤਤ ਵਿਚਾਰੇ ਸੰਤ ਗੋਸ਼ਟ ਨਿਤ ਹੋਵੈ। ਹਰ ਨਾਮ ਰਾਧੇ ਮੈਲ ਸਭ ਕਾਟੇ ਕਿਲ ਵਿਖ ਸਗਲੇ ਖੂਵੈ। ਤਹਿ ਜਨਮ ਨ ਮਰਣਾ ਆਵਣ ਜਾਣਾ ਬਹੁੜ ਨ ਪਾਈਐ ਜੋਨੀਏ। ਨਾਨਕ ਗੁਰ ਪਰਮੇਸ਼ਰ ਪਾਇਆ ਜਿਸ ਪ੍ਰਸਾਦ ਚ ਪੁੰਨੀਐ। ਸੋਹੀ ਮਹੱਲਾ ਪੰਜਵਾ। ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ। ਜੈ ਜੈਕਾਰ ਪੈ ਜਗ ਅੰਤਰ ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਵਿਨਾਸੀ ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰੱਖਿਆ ਪਰਮੇਸ਼ਰ ਨਾਨਕ ਨਾਮ ਧਿਆਇਆ। ਨਵ ਨਿਧ ਸਿਦਰਦ ਦੀਨੇ ਕਰਤੇ ਤੋਟ ਨ ਆਵੇ ਕਾਈ ਰਾਮ। ਖਾਤ ਖਰਚਤ ਵਿਲਸਿਤ ਸੁਖ ਪਾਇਆ ਕਰਤੇ ਕੀ ਦਾਤ ਸਵਾਈ ਰਾਮ। ਦਾਤ ਸਵਾਈ ਨਿਖੁੱਟ ਨ ਜਾਈ ਅੰਤਰ ਜਾਮੀ ਪਾਇਆ। ਕੋਟ ਬਿਗਨ ਸਗਲੇ ਉਠ ਨਾਠੇ ਦੁਖ ਨ ਨੇੜੇ ਆਇਆ। ਸਾਤ ਸਹਿਜ ਆਨੰਦ ਕਨੇਰੇ ਬਿਨਸੀ ਭੂਖ ਸਵਾਈ। ਨਾਨਕ ਗੁਣ ਗਾਵਹਿ ਸੁਆਮੀ ਕੇ ਅਚਰਜ ਜਿਸ ਵਡਿਆਈ। राम जिसका कार्य तन ही किया मानस क्या विचारा राम। भगत सोहन हर के गुण गावे सदा करह जयकारा राम। गुण गाए गोविंद आनंद उपजे साध संगत संग बनी।
जन उद्यम किया ताल केरा, तिसकी उपमा क्या गनी। 8 तीरथ पुण्य क्रिया महा निर्मल चारा, पतित पावन बिरद स्वामी नानक शब्द आधारा। गुण निधान मेरा प्रभ करता, उस्तित कौन करीजा राम। संतां की बेनंती स्वामी, नाम महारस दीजै राम। नाम दीजै दान कीजै, बिसर नाही एक खिनो। गुण गोपाल उच्चर रसना, सदा गाइए अन दिनो। जैस प्रीत लागी नाम सेती, मन तन अमृत पीजै। बिनवंत नानक छपुन्नी, देख दर्शन दीजै। राग सूही महला पंजवा, शंत एक ओंकार सतगुर प्रसाद। मैठ बोलड़ा जी हर सज्जन स्वामी मोरा, संमल थकी जी ओ कदे न बोले कोरा। कौड़ा बोल न जाने पूर्ण भगवान ने, गुण को न चितारे। पद पावन हर बिस गाए, एक तिल नहीं भन्नै काले। कड़ कड़ वासी सर्वनवासी, नेरा ही तै नेरा। नानक दास दास शरणागत, हर अमृत सज्जन मेरा। ओम विष्णु पई जी हर दर्शन देखा पारा। मेरा सुंदर स्वामी जी ओ चरण कमल पगशारा। प्रपेल जीवा ठंडी दीवा, ते जेवड़े अवर न कोई। आदि अंत मद प्रभ रवैया, जल थल महियल सोई। चरण कमल जब सागर तरिया, भव जल उतरे पारा। नानक शरण पूर्ण परमेश्वर, तेरा अंत न पारा वारा। हो निमुख ना छोड़ा जी, हर प्रीतम प्राणाधारो। गुर सतगुर कहया जी, साचा अगम विचारो। मिल साधु दीना, ता नाम लीना। जन्म मरण दुख नाठे, सह सुखानंद कनेरे। होमै बिनठी गाठे, सब कै मद सबों ते बाहर। राग दोख ते न्यारो, नानक दास गोबिंद सरनाई। हर प्रीतम मनै सुधारो। मैं खोज खोज जी, हर निजल सो कर पाया। सावत हरो डिठे जियो, ता चरण कमल चितलाया। प्रभ नासियों तिसकी दासी, मरण आवे जाए। धर्म अर्थ काम संपूर्ण, मन चिंदी पुजाए। श्रुत सिमृत गुण गावे करते, सिर साधक मोन जन ध्याया। नानक शरण कृपा ने स्वामी, बड़ भागी हर हर गाया। एक ओंकार सतगुर प्रसाद, वार सुएगी। श्लोक नाल महला तीजा। श्लोक महला तीजा। सुबह वे दुहागणी, पर पे रावण जाए। फिर छोड़िया कर अपने, वही दूजे भाई। मिठा करके खाया, बहुत साधों वध्या रो गए। शुद्ध पधारा छोड़िया, फिर लगा जाए विजोग। गुरमुख होवे सो पलटिया, हराती साज सिगार। सहज सच फिर आविया, हर ना मौन दास। आग्याकारी सदा सुहागणे, आ मेली करतार। नानक फिर पाया हर साचा, सदा सुहागण नार महला तीजा। सो ये निमाणिए, सो सो सदा संभाल। नानक जन्म सवारे अपना, कुल पी छुट्टी नाल बौड़ी। आपे तद रचायोन, आकाश पताला। हुक्म धरती साजिए न सच्ची धर्मशाला। आप पाए कपाइंदा, सच्चे दीन दयाला। सब नारिक समायदा, तेरा हुक्म निराला। आपे आमरदा, आपे प्रतिपाला। लोक महला तीजा। शोभता सुहागणी, जा मन लै सच नाओ। सतगुर अपना मनाए लै, रूप चढ़ी ता अगला।
ਦੂਜਾ ਨਾਹੀ ਤਾਓ। ਐਸਾ ਸੀਗਾਰ ਬਣਾਏ ਤੂੰ, ਮਹਿਲਾ ਕਦੇ ਨ ਹੋਵਈ, ਐਨ ਲਾਗੇ ਪਾਓ। ਨਾਨਕ ਸੁਹਾਗਣ ਕਾ ਕਿਆ ਚੇਨ ਹੈ, ਅੰਦਰ ਸਚਮੁਖ ਉਜਲਾ, ਖਸਮੈ ਮਾਹਿ ਸਮਾਏ ਮਹੱਲਾ ਤੀਜਾ। ਲੋਕਾਂ ਵਿਓ ਸੂਵੀ ਸੂਆ ਵੇਸ ਕਰੀ, ਵੇਸੀ ਸਹੁ ਨਾ ਪਾਈਐ, ਕਰ ਕਰ ਵੇਸ ਰਹੀ। ਨਾਨਕ ਤਿਨੀ ਸੋ ਪਾਇਆ, ਜਿਨੀ ਗੁਰ ਕੀ ਸਿੱਖ ਸੁਣੀ, ਜੋ ਸੁਭਾਵੈ ਸੋ ਥੀਐ, ਇਨ ਬਿਦ ਕੰਤ ਮਿਲੀ। ਪੌੜੀ ਹੁਕਮੀ ਸਿੱਧ ਸਾਜੀਨ, ਬਹੁ ਬਿਦ ਸੰਸਾਰਾ, ਤੇਰਾ ਹੁਕਮ ਜਾਪੀ ਕਿਤੜਾ, ਸੱਚੇ ਅਲਖ ਅਪਾਰਾ। ਇਕ ਨਾਨੂ ਤੂੰ ਮਿਲੈ, ਗੁਰ ਸ਼ਬਦ ਵਿਚਾਰਾ, ਸੱਚ ਰਤੇ ਸਿਰ ਨਿਬੜੇ, ਹਉਮੈ ਤਜ ਵਿਕਾਰਾ। ਜੇ ਤੂੰ ਮਿਲ ਹੈ ਸੋ ਤੁਧ ਮਿਲੈ, ਸੋਈ ਸਚਿਆਰਾ। ਸ਼ਲੋਕ ਮਹਲਾ ਤੀਜਾ। ਸੂਵੀਏ ਸੂਆ ਸਭ ਸੰਸਾਰ ਹੈ, ਜਿਨ ਦੁਰਮਤ ਦੂਜਾ ਭਾਉ, ਖਿਨ ਮੈਂ ਝੂਠ ਸਭ ਬਿਨ ਜਾਏ, ਜਿਉ ਟਿਕੈ ਨਾ ਬਿਰਹ ਕੀ ਛਾਉ। ਗੁਰਮਹਲਾ ਲੋ ਲਾਲ ਹੈ, ਜਿਉ ਰੰਗ ਮਜੀਠ ਸਚੜਾਓ, ਉਲਟੀ ਸਗ ਸਵੈ ਘਰ ਆਈ, ਮਨ ਵਸਿਆ ਹਰਿ ਅੰਮ੍ਰਿਤ ਨਾਉ। ਨਾਮ ਬਲਿਆਰੀ ਗੁਰ ਆਪਣੇ, ਜਿਤ ਮਿਲਿਆ ਹਰ ਗੁਣ ਗਾਓ। ਮਹੱਲਾ ਤੀਜਾ। ਸੂਆ ਰੰਗ ਵਿਕਾਰ ਹੈ, ਕਾਂਤ ਨ ਪਾਇਆ ਜਾਏ, ਇਸ ਲੈਂਦੇ ਬਿਰਮ ਨ ਹੋਈ, ਹਰ ਅੰਡ ਬੈਠੀ ਦੂਜੈ ਭਾਏ। ਮੋਂਦੇ ਆਣੀ ਦੁਮਣੀ ਸੂਆ ਵੇਸ ਰੁਵਾਏ, ਸਭ ਸਚ ਰੰਗ ਲਾਲ ਕਰ ਭੈ ਪਾਏ, ਸੀਗਾਰ ਬਣਾਏ। ਨਾਨਕ ਸਦਾ ਸੁਹਾਗਣੀ, ਜੇ ਚੱਲਣ ਸਤਿਗੁਰ ਪਾਏ। ਪੌੜੀ ਆਪੇ ਆਪੋ ਪਾਇਨ, ਆਪ ਕੀਮਤ ਪਾਈ, ਸਿਧਾਂਤ ਨ ਜਾਪਈ, ਗੁਰ ਸ਼ਬਦ ਜਾਈ। ਮਾਇਆ ਮੋਹ ਗੁਬਾਰ ਹੈ ਦੂਜੇ ਭਰਮਾਈ, ਮਨ ਠੌਰ ਨ ਪਾਏ ਨੀ ਫਿਰ ਆਵੇ ਜਾਈ। ਜੋ ਸੁਭਾਵੈ ਸੋ ਥੀਐ, ਸਭ ਚਲੇ ਰਜਾਈ। ਸ਼ਲੋਕ ਮਹਲਾ ਤੀਜਾ। ਸੂਹੈ ਵੇਸ ਕਾਮਣ ਕੁਲੱਖਣੀ, ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ। ਉਹ ਸੀਲ ਨਾ ਸੰਜਮ, ਸਦਾ ਝੂਠ ਬੋਲੇ, ਮਨ ਮੋਹ ਕਰਮ ਕੁਵਾਰ। ਜਿਸ ਪੂਰਬੋ ਲਿਖਿਆ, ਤੇ ਸਤਿਗੁਰ ਮਿਲੈ ਪਧਾਰ। ਸੂਆ ਵੇਸ ਅਵਤਾਰ ਤਰੇ, ਗਲ ਪਹਿ ਰਹਿ ਕਿਮਾ ਸਿਗਾਰ। ਪਈਏ ਸੌਰੈ ਬਹੁ ਸੋਭਾ ਪਾਏ, ਤਿਸ ਪੂਜ ਕਰੇ ਸਭ ਸਹਿਸਾਰੇ। ਹੋਰ ਲਾਈ ਕਿਸੇ ਦੀ ਨਾ ਰੜੈ, ਜਿਸ ਰਾਵੇ ਸਿਰਜਣਹਾਰ। ਨਾਨਕ ਗੁਰਮਤਿ ਦਾ ਸੁਹਾਗਣੀ, ਜਿਸ ਅਵਨਾਸੀ ਪੁਰਖ ਪਰਤਾਰ। ਮਹੱਲਾ ਪਹਿਲਾ। ਸੂਆ ਰੰਗ ਸੁਪਨੇ ਨਿਸੀ, ਬਿਨ ਧਾਗੇ ਗਲ ਹਾਰੇ। ਸੱਚਾ ਰੰਗ ਮਜੀਠ ਕਾ, ਗੁਰੂ ਬ੍ਰਹਮ ਵਿਚਾਰ। ਨਾਨਕ ਪ੍ਰੇਮ ਮਹਾਰਸੀ, ਸਭ ਬੁਰਿਆਈਆਂ ਛਾਰ। ਪੌੜੀ ਇਹੋ ਜਗ ਆਪੋ ਪਾਇਨ, ਕਰ ਚੋਈ ਵਿਧਾਨ। ਪਾਂਝਦਾ ਦੁਈ ਪਾਇਨ, ਮੋਹ ਝੂਠ ਗੁਮਾਨ। ਆਵੇ ਜਾਏ ਪਵਾਈਏ, ਮਨੁ ਅਗਿਆਨ। ਇਕਨਾ ਬੁਝਾਇ ਨੂੰ ਗੁਰਮੁਖ ਹਰ ਗਿਆਨ। ਭਗਤ ਖਜ਼ਾਨਾ ਬਖਸ਼ਿਓਨ, ਹਰ ਨਾਮ ਨਿਧਾਨ। ਸ਼ਲੋਕ ਮਹੱਲਾ ਤੀਜਾ। ਸੂਏ ਸੂਆ ਵੇਸ ਛੱਡ ਦੂੰ, ਤਾਂ ਫਿਰ ਲੱਗੀ ਪਿਆਰ। ਸੂਆ ਵੇਸ ਫਿਰ ਕਿਰ ਨਾ ਪਾਇਓ, ਮਨ ਮੁੱਦਾ ਜੂਈ ਗਾਵਾਰ। ਸਤਿਗੁਰ ਮਿਲਿਆ ਸੂਆ ਵੇਸ ਗਿਆ, ਹਉਮੈ ਵਿੱਚੋਂ ਮਾਰੇ। ਮਨ ਦਾ ਰਤਾ ਲਾਲੋਆ, ਰਸਨਾ ਰਤੀ ਗੁਣ ਸਾਰੇ। ਸਦਾ ਸੁਹਾਗਣ ਸ਼ਬਦ ਮਨ, ਪੈ ਪਾਏ ਕਰੇ ਸੀਗਾਰ। ਨਾਨਕ ਕਰਮੀ ਮੈਨ ਪਾਇਆ, ਫਿਰ ਰਾਖਿਆ ਉਰਧਾਰ। ਮਹੱਲਾ ਤੀਜਾ। ਮੁੰਦੇ ਸੂਆ ਪਰਵਰੋ, ਲਾਲ ਕਰੋ ਸੀਗਾਰ। ਆਵਣ ਜਾਣਾ ਵਿਸਰੈ, ਗੁਰ ਸ਼ਬਦੀ ਵਿਚਾਰ। ਮੁੰਦ ਸੁਹਾਵੀ ਸੋਹਣੀ, ਜਿਸ ਘਰ ਸਹਿਜ ਪਧਾਰ। ਨਾਨਕ ਸਾਧਨ ਰਾਵੀਏ, ਰਾਵੇ ਰਾਵਣਹਾਰ। ਪੌੜੀ ਮੋਹ ਕੂੜ ਕੁਟੰਬੈ, ਮਨ ਮੁਖ ਧ੍ਰਿਤਾ। ਹਉਮੈ ਮੇਰਾ ਕਸ ਮੋਏ, ਕਾਰ ਮੋਏ ਕੇ ਸਾਥ ਨ ਲਿੱਤਾ। ਸਿਰ ਉਪਰ ਜਮ ਕਾਲ ਨ ਸੁਝਈ, ਦੂਜੇ ਪਰਮਿਤਾ
ਫਿਰ ਵੀ ਲਾਤ ਨ ਆਵਈ। ਜਮੁ ਕਾਲ ਵਸ ਕੀਤਾ, ਜਿਆ ਤੁਰ ਲਿਖ ਪਾਇਣ ਸੇ ਕਰਮ ਕਮਿਤਾ। ਲੋਕ ਮਹੱਲਾ ਤੀਜਾ। ਸਤੀਆਂ ਇਹ ਨਾਖੀਆਂ ਜੋ ਮੜਿਆ ਲਗ ਜਲਨ, ਨਾਨਕ ਸਤੀਆਂ ਜਾਣੀਆਂ। ਜੇ ਬਿਰਹਿ ਝੂਠ ਮਰਨ ਮਹੱਲਾ ਤੀਜਾ। ਪੀਸੋ ਸਤੀਆਂ ਜਾਣੀਆਂ, ਸੀਲ ਸੰਦੋਖ ਹਨ। ਸੇਵਨ ਸਾਈ ਆਪਣਾ ਨਿਤ ਉਠ ਸੰਭਾਲਨ ਮਹੱਲਾ ਤੀਜਾ। ਕੰਧਾਂ ਨਾਲ ਮੇਲ ਲਿਆ, ਛੇਤੀ ਅੱਗ ਜਲਾਏ। ਜੇ ਜਾਣੇ ਫਿਰ ਆਪਣਾ, ਤਾਂ ਤਾਂ ਦੁੱਖ ਸਹਾਏ। ਨਾਨਕ ਗੰਧ ਨਾ ਜਾਣਨੀ, ਸੇ ਕਿਉਂ ਅੱਗ ਜਲਾਏ। ਭਾਵੇ ਜੀਉ ਕਹਿ ਮਰੋ, ਦੂਰੋਂ ਹੀ ਭਜ ਜਾਏ ਪੌੜੀ। ਤੋ ਦੁੱਖ ਸੁਖ ਨਾ ਲਿਉ ਪਾਇਆ, ਲੈ ਕਰ ਤੇ ਲਿਖਿਆ। ਨਾ ਮੈਂ ਜੀਵੜ ਹੋਰ ਦਾਤ ਨਾਹੀ, ਤਿਸ ਰੂਪ ਨਾ ਲਿਖਿਆ। ਨਾਮ ਹੈ ਖੋਟਨ ਦਾ ਨੈ ਗੁਰਮੁਖ ਮਨ ਵਸਿਆ। ਕਰ ਕਿਰਪਾ ਨਾਮ ਦੇਵ ਸੀ, ਫਿਰ ਲੇਖ ਨਾ ਲਿਖਿਆ। ਸੇਖ ਪਾਏ ਸੀ ਜਨ ਮਿਲੇ, ਜਿਨ ਹਰ ਜਪ ਜਪਿਆ। ਸ਼ਲੋਕ ਮਹਲਾ ਦੂਜਾ। ਜਿਨੀ ਚੱਲਣ ਜਾਣਿਆ, ਸੇ ਕਿਉ ਕਰੇ ਵਿਤਾਰ। ਚੱਲਣ ਸਾਰ ਨਾ ਜਾਣਨੀ, ਆਜ ਸੁਵਾਰ ਨਾਰ ਮਹੱਲਾ ਦੂਜਾ। ਅਰਾਧ ਕਾਰਨ ਦਰਸ਼ਨ ਜੀਐ, ਭਲਕੇ ਚੱਲਣ ਹੋਏ। ਨਾਲ ਨਾਲ ਨ ਚੱਲੇ, ਫਿਰ ਪਛਤਾਵਾ ਹੋਏ ਮਹੱਲਾ ਦੂਜਾ। ਬੱਧਾ ਚੱਡੀ ਜੋ ਪਰੇ, ਨਾ ਗੁਣ ਨਾ ਉਪਕਾਰ। ਸੇਤੀ ਗੁਰੂ ਸਵਾਰੀਐ, ਨਾਨਕ ਕਾਰ ਸਾਰ ਮਹੱਲਾ ਦੂਜਾ। ਮਨ ਆਠੋ ਤਰਪ ਨ ਜਿਪਈ, ਜੇ ਬਹੁਤਾ ਕਾਲੇ। ਤਰ ਦਿਨੇ ਸਦ ਭਾਵ ਦੇ, ਜਨ ਨਾਨਕ ਸ਼ਬਦ ਵਿਚਾਰੇ ਪੌੜੀ। ਕਰਦੇ ਕਾਰਨ ਜਿਨ ਕੀਆ, ਸੋ ਜਾਣੈ ਸੋਈ। ਆਪੇ ਸਿਰ ਉਪਾਇਨ, ਆਪੇ ਪੁਨ ਗੋਈ। ਜੋ ਚਾਰੇ ਸਭ ਪਉ ਸਕੀ, ਕਿਰ ਕੀਮਤ ਹੋਈ। ਸਤਿਗੁਰ ਏਕ ਵਿਖਾਲਿਆ, ਮਨ ਤਨ ਸੁਖ ਹੋਈ। ਗੁਰਮਤਿ ਦਾ ਸਲਾਈਐ, ਕਰਤਾ ਕਰੇ ਸੋਈ। ਸ਼ਲੋਕ ਮਹੱਲਾ ਦੂਜਾ। ਜਿਨਾ ਬਹੁ ਤਿਨਾ ਬਹੁ, ਮੁਝ ਬਹੁ ਨੇ ਪਵਿਆ। ਨਾਨਕ ਹੈ ਪਟੰਤਰਾ ਤੇ ਦੀ ਬਣ ਗਿਆ ਮਹੱਲਾ ਦੂਜਾ। ਤੁਰਦੇ ਕੋ ਤੁਰਦਾ ਮਿਲੇ, ਉੜਦੇ ਕੋ ਉੜਤਾ। ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਨਾਨਕ ਸੋ ਸਲਾਹੀਏ, ਜਿਨ ਕਾਰਨ ਕੀਆ ਪੌੜੀ। ਸਾਈ ਧਿਆਨ ਸੇ ਸੱਜੇ, ਗੌਰ ਸ਼ਬਦ ਵਿਚਾਰੀ। ਹਉਮੈ ਮਾਰ ਮਨ ਨਿਰਮਲਾ, ਹਰ ਨਾਮ ਉਰਧਾਰੀ। ਕੋਠੇ ਮੰਡੇ ਮਾੜੀਆਂ ਲਗ ਪਏ ਗਵਾਰੀ। ਜਿਨ ਕੀਏ ਤਿਸ ਨ ਜਾਣਨੀ, ਮਨੁ ਗੁਬਾਰੀ। ਜੇ ਬੁਝਾਏ ਸੋ ਬੋਸੀ ਸੱਚਿਆ, ਕਿਆ ਜੰਤ ਵਿਚਾਰੀ। ਸ਼ਲੋਕ ਮਹੱਲਾ ਤੀਜਾ। ਕਾਮਣ ਤਉ ਸਿਗਾਰ ਕਰੇ, ਜਾਂ ਪਹਿਲਾਂ ਕੰਤ ਮਨਾਏ। ਮਾਸੀ ਜੈ ਕੰਤ ਨ ਆਵਈ, ਐਵੇਂ ਬਿਰਸਾ ਜਾਏ। ਕਾਮਣ ਬਿਰ ਮਨ ਮਾਨਿਆ, ਤੋ ਬਣਿਆ ਸਿਗਾਰ। ਕੀਆ ਤੋ ਪ੍ਰਮਾਣ ਹੈ, ਜਾਂ ਸੋ ਤਰੇ ਪਿਆਰ। ਪਉ ਸਿਗਾਰ ਤਮੋਲ ਰਸ, ਭੋਜਨ ਭਾਵ ਕਰੇ। ਤਨ ਮਨ ਸੌਂਪੈ ਕੰਤ ਕੋ, ਸੋ ਨਾਨਕ ਭੋਗ ਕਰੇ ਮਹੱਲਾ ਤੀਜਾ। ਕਾਜਲ ਫੂਲ ਤਮੋਲ ਰਖ, ਦੇ ਤਨ ਕੀਆ ਸਿਗਾਰ। ਸੇ ਜੈ ਗੰਧ ਨ ਆਇਓ, ਇਹ ਭਇਆ ਵਿਕਾਰ ਮਹੱਲਾ ਤੀਜਾ। ਤਨ ਫਿਰ ਇਹ ਨਾਕੀਨ, ਬਹਿਨੇ ਇਕੱਠੇ ਹੋਏ। ਇਹ ਜੋਤ ਮੂਰਤੀ, ਤਨ ਫਿਰ ਕਹੀਏ ਸੋਏ ਪੌੜੀ। ਭੈ ਬਿਨ ਭਗਤ ਨ ਹੋਵਈ, ਨਾਮ ਨ ਲੱਗੇ ਪਿਆਰ। ਸਤਿਗੁਰ ਮਿਲੇ ਭਉ ਉਪਜੈ, ਹੈ ਪਾਏ ਰੰਗ ਸਵਾਰ। ਤਨ ਵਰਤਾ ਰੰਗ ਸਿਉ, ਹਉਮੈ ਤਿਸ ਨਾ ਮਾਰ। ਮਨ ਤਨ ਨਿਰਮਲਿਆ ਸੋਹਣਾ, ਭੇਟਿਆ ਕ੍ਰਿਸ਼ਨ ਮੁਰਾਰੇ। ਹੋ ਬਾਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ। ਸ਼ਲੋਕ ਮਹੱਲਾ ਪਹਿਲਾ। ਵਾਹੁ ਕਸਮ ਤੂੰ ਵਾਹੁ, ਜਿਨ ਰਚ ਰਚ ਨਾਮ ਕੀਏ। ਸਾਗਰ ਲੈ ਸਮੁੰਦ ਸਰ, ਵੇਲ ਵਰਸ ਵਰਾਉ। ਆਪ ਖੜੋਵੇਂ ਆਪ ਕਰ, ਆਪੀ ਨੇ ਆਬਾਉ। ਗੁਰਮੁਖ ਸੇਵਾ ਸਾਹਿ ਪਵੈ, ਹੁਣ ਮਨ ਤਤ ਕਮਾਓ।
ਮਸਤਕ ਲਹੋ ਮਜੂਰੀਆ ਮੰਗ ਮਾ ਖਸਮੰਦਰਾਓ ਨਾਨਕ ਪੁਰ ਦਰ ਵੀ ਪ੍ਰਵਾਹ ਤੋ ਦਰੂਣਾ ਨਾਇਕੋ ਸੱਚਾ ਵੀ ਪ੍ਰਵਾਹ। ਮਹੱਲਾ ਪਹਿਲਾ। ਉਜਲ ਮੋਤੀ ਸੋਹਣੇ ਰਤਨਾ ਨਾਲ ਜੜਨ ਤਿਨ ਜਰ ਵੈਰੀ ਨਾਨਕਾ। ਜੇ ਬੁੱਢੇ ਸੀਏ ਮਰਨ ਪੌੜੀ ਹਰ ਸਾਲ ਆਈ ਸਦਾ ਤਨ ਮਨ ਸੌਂਪ ਸਰੀਰ ਗੁਰ ਸ਼ਬਦ ਜਸ ਪਾਇਆ ਸੱਚਾ ਗੈਰ ਗੰਭੀਰ। ਮਾਨ ਧਨ ਦੇ ਰਵ ਰਹਿਆ ਹਰ ਹੀਰਾ ਹੀਰੇ ਜਨਮਨ ਕਾ ਦੋ ਗਿਆ ਫਿਰ ਪਵੇ ਨਾ ਵੀਰ। ਨਾਨਕ ਨਾਮ ਸਲਾਹੇ ਤੂੰ ਹਰ ਗੁਣੀ ਕੀ ਸ਼ਲੋਕ ਮਹੱਲਾ ਪਹਿਲਾ। ਨਾਨਕ ਤਨ ਜਾਲ ਜਿਨ ਜਲੇ ਨਾਮ ਵਿਸਾਰਿਆ ਪੌਂਦੀ ਜਾਏ ਪੁਰਾਲ ਪਿਛੇ ਹੱਥ ਨਾ ਬੜੈ ਚਿਤ ਰੋਂਦਾ ਤਾਲ ਮਹੱਲਾ ਪਹਿਲਾ। ਨਾਨਕ ਮਨ ਕੇ ਕੰਮ ਫਿਟਿਆ ਗਣਤ ਨ ਆਵਈ ਕੀਤੀ ਲਾ ਸਾਮ ਜਾਂ ਬਖਸ਼ੇ ਤਾ ਤੱਕਾ ਨਹੀਂ ਪੌੜੀ। ਸੱਚਾ ਅੰਮ੍ਰਿਤ ਲਾਇਓ ਨ ਕਰ ਸੱਚ ਪ੍ਰਮਾਣ ਸਦਾ ਨਿਜਰਵ ਰਹਿਆ ਸੋ ਪੁਰਖ ਜਾਣ। ਗੁਰ ਪ੍ਰਸਾਦੀ ਸੇਵੀਐ ਸਤ ਸ਼ਬਦ ਨਿਸ਼ਾਨ ਪੂਰਾ ਸੜ ਬਣਾਇਆ ਰੰਗ ਗੁਰਮਤਿ ਮਾਨ। ਅਗਮਾ ਗੋਚਰ ਲਖਿਆ ਗੁਰਮੁਖ ਹਰਿ ਜਾਣ। ਸ਼ਲੋਕ ਮਹੱਲਾ ਪਹਿਲਾ। ਨਾਨਕ ਬਦਰਾ ਮਾਲਕਾ ਪੀਤਰ ਤਰ ਆਇਆਣ ਖੋਟੇ ਕਰੇ ਪਰਖੀਅਨ ਸਾਹਿਬ ਕੈ ਦੀਵਾਨ। ਮਹੱਲਾ ਪਹਿਲਾ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰੇ ਇੱਕ ਪਾਉ ਲੱਥੀ ਨਾਤਿਆਂ ਦੋਏ ਪਾ ਚੜ੍ਹੀ ਹਸਹੋਰ। ਬਾਹਰ ਦੋਤੀ ਤੂੰ ਮੜੀ ਅੰਦਰ ਵਿਸਨ ਕੋਰ ਸਾਧ ਭਲੇ ਨਾਤਿਆਂ ਚੋਰ ਸੇ ਚੋਰਾ ਚੋਰ ਪੌੜੀ। ਆਪੇ ਉਂਜਲਾਏ ਦਾਜਕ ਖੁੰਦਾ ਲਾਇਆ ਇੱਕ ਆਪੇ ਹੀ ਆਪ ਲਾਏ ਨੂੰ ਗੁਰ ਤੇ ਸੂ ਪਾਇਆ। ਦੈ ਦੇ ਸੇਵਨ ਧਾਮ ਦਾ ਗੋਠਾ ਰਹਾਇਆ ਨਾ ਮੈਨੂੰ ਸਭ ਲੋਚਦੀ ਗੁਰਮਤੀ ਪਾਇਆ। ਤੁਰ ਲਿਖਿਆ ਮੀਟ ਨ ਸਕੀਐ ਜੋ ਹਰ ਲਿਖ ਪਾਇਆ। ਸ਼ਲੋਕ ਮਹੱਲਾ ਪਹਿਲਾ। ਦੋ ਦੀਵੇ 14 ਅੱਠ ਨਾਲੇ ਜੇ ਤੇ ਜੀ ਤੇ ਵਣਜਾਰੇ ਖੁੱਲੇ ਅਟਵਾ ਵਪਾਰ ਜੋ ਪਹੁੰਚੇ ਸੋ ਚੱਲਣਹਾਰ। ਧਰਮ ਦਲਾਲ ਪਾਏ ਨਿਸ਼ਾਨ ਨਾਨਕ ਨਾਮ ਲਾ ਪ੍ਰਵਾਨ। ਕਰ ਆਇਓ ਜੀ ਵਾਦਾਈ ਸਚ ਨਾਮ ਕੀ ਮਿਲੀ ਵਡਿਆਈ। ਮਹੱਲਾ ਪਹਿਲਾ। ਰਾਤੀ ਹੋਵਣ ਕਾਲੀਆਂ ਸੁਬੇਦਾ ਸੇਵਨ ਦੇਵ ਬਗਾ ਤਪੈਗਣਾ ਕਾਲਿਆ ਕਾਲੇ ਮਨ ਅੰਧੇ ਅਗਲੀ ਬਾਰੇ ਮੂਰਖੰਦ ਗਿਆਨ ਨਾਨਕ ਨਦਰੀ ਬਾਰੇ ਕਬਨ ਨ ਪਾਵੈ ਮਾਨ ਪੌੜੀ। ਕਾਇਆ ਗੁਣ ਰਚਾਇਆ ਸੱਚੇ ਆਪੇ ਇੱਕ ਦੂਜੇ ਪਾਏ ਖੁਆਇਨ ਹਉਮੈ ਵਿੱਚ ਵਿਆਪੇ। ਸੋ ਮਾਨ ਜਨਮ ਦੁਲੰਭ ਸਾ ਮਨੁ ਸੰਤਾਪੇ ਜਿਸ ਆਪ ਬੁਝਾਇ ਸੋ ਬੋਸੀ ਜਿਸ ਗੁਰਤਾਪੇ। ਸਭ ਜਗ ਖੇਲ ਰਜਾਇਉਣ ਸਵਰਤ ਆਪੇ। ਸ਼ਲੋਕ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਲਾਵਲ ਮਹੱਲਾ ਚੌਥਾ। ਪੜਤਾਲ ਘਰ ਤੇਰਵਾਂ। ਬੋਲਹੁ ਭਈਆ ਰਾਮ ਨਾਮ ਪੈਤਤ ਪਾਵਨ ਹਰ ਸੰਤ ਭਗਤ ਤਾਰਨ ਹਰ ਭਰਪੂਰੇ ਰਹਿਆ ਜਲ ਥਲੇ ਰਾਮ ਨਾਮ। ਨਿਤ ਗਾਈਐ ਹਰ ਦੂਖ ਬਿਸਾਰਨ ਰਹਾਉ ਹਰ ਕੀਆ ਹੈ ਸਫਲ ਜਨਮ ਹਮਾਰਾ। ਹਰ ਜਪਿਆ ਹਰ ਦੂਖ ਬਿਸਾਰਨ ਹਾਰਾ। ਗੁਰ ਭੇਟਿਆ ਹੈ ਮੁਕਤ ਦਾਤਾ ਹਰ ਕੀ ਹਮਾਰੀ ਸਫਲ ਜਾਤਾ। ਮਿਲ ਸੰਗਤੀ ਗੁਣ ਗਾਵਨ ਮਨ ਰਾਮ ਨਾਮ ਕਰ ਆਸਾ। ਭਾਉ ਦੂਜਾ ਬਿਨ ਸੋ ਬਿਨਾਸਾ ਵਿੱਚ ਆਸਾ ਹੋਏ ਨਿਰਾਸੀ। ਸੋ ਜਨ ਮਿਲਿਆ ਹਰ ਪਾਸੀ। ਕੋਈ ਰਾਮ ਨਾਮ ਗੁਣ ਗਾਵਣਾ ਜਨ ਨਾਨਕ ਤਿਸ ਪਗ ਲਾਵਣਾ। ਰਾਗ ਬਿਲਾਵਲ ਮਹੱਲਾ ਪੰਜਵਾ। ਚੌਪਦੀ ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ।
ਨਦਰੀ ਆਵੈ ਤਿਸ ਸਿਉ ਮੋਹ ਕਿਉ ਮਿਲਿਐ ਪ੍ਰਭ ਅਬਨਾਸੀ ਤੋ ਹੈ ਕਰ ਕਿਰਪਾ ਮੋਹਿ ਮਾਰਗ ਪਾਵ ਸਾਧ ਸੰਗਤ ਕੈ ਅੰਚਲ ਲਾਵ ਕਿਉ ਤਰੀਐ ਵਿਖਿਆ ਸੰਸਾਰ ਸਤਿਗੁਰ ਬਾਹੈਥ ਪਾਵੈ ਪਾਰ ਰਹਾਉ ਪਾਵਨ ਚੁਲਾਰੇ ਮਾਇਆ ਦੇ ਹਰ ਕੇ ਭਗਤ ਸਦਾ ਥਿਰ ਸੇ ਹਰਖ ਸੋਗਤੇ ਰਹਿ ਨਿਰਾਰਾ ਸਿਰ ਉਪਰ ਆਪੇ ਗੁਰੂ ਰਖਵਾਰਾ ਪਾਇਆ ਵੇੜ ਮਾਇਆ ਸਰਬ ਭੁਯੰਗਾ ਹਉਮੈ ਪਚੇ ਦੀਪਕ ਦੇਖ ਪਤੰਗਾ ਸਗਲ ਸਿਗਾਰ ਕਰੇ ਨਹੀਂ ਪਾਵੈ ਜਾ ਹੋਏ ਕਿਰਪਾਲ ਤਾਂ ਗੁਰੂ ਮਿਲਾਵੈ ਹਾਂ ਫਿਰ ਉਦਾਸੀ ਮੈਂ ਕਰਤਨ ਦਸਾਇਆ ਨਿਰਮੋਲਕ ਹੀਰਾ ਮਿਲੈ ਨਾ ਉਪਾਇਆ ਹਰਿ ਕਾ ਮੰਦਰ ਤਿਸ ਮਹਿਲਾਲ ਗੁਰ ਖੋਲਿਆ ਪੜਦਾ ਦੇਖ ਭਈ ਨਿਹਾਲ ਜਿਨ ਝਾਖਿਆ ਤਿਸ ਆਇਆ ਸਾਧ ਜਿਉ ਗੂੰਗਾ ਮਨ ਮਹਿ ਬਿਸਮਾਦ ਆਨੰਦ ਰੂਪ ਸਭ ਨਦਰੀ ਆਇਆ ਜਨ ਨਾਨਕ ਹਰ ਗੁਣ ਆਖ ਸਮਾਇਆ। ਮਹੱਲਾ ਪੰਜਵਾਂ। ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੈ ਜਪਾ ਲਖ ਭੇਵ ਤਰ ਪੁਨੀਤ ਭਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾਉ ਸਵਣੀ ਥਾਈ ਰਵਿਆ ਆਪ ਆਦ ਜੁਗਾਦ ਜਾਂ ਕਾ ਵਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮੀਠੇ ਨਿਰਵਿਘਨ ਹੋਏ ਸਭ ਥਾਈ ਉਠੇ ਸਭ ਸੋ ਪਾਏ ਸਗੁ ਤੂਠੇ ਪਾਵਨ ਪ੍ਰਭੈ ਰਖਵਾਲੇ ਜਿਥੈ ਗਿਥੈ ਦਿਸੈ ਨਾਲੇ ਨਾਨਕ ਦਾਇਕ ਸੰਪਤ ਪਾਲੇ ਬਿਲਾਵਲ ਮਹੱਲਾ ਪੰਜਵਾਂ। ਸੁਖ ਨਿਦਾਨ ਪ੍ਰੀਤਮ ਪ੍ਰ ਮੇਰੇ ਆਗੰਤ ਗੁਣ ਠਾਕ ਪ੍ਰਭ ਤੇਰੇ ਮੋਹਿ ਨਾ ਤੁਮਰੀ ਸ਼ਰਨਾਈ ਕਰ ਕਿਰਪਾ ਹਰ ਚਰਨ ਤੇ ਆਈ ਦਇਆ ਕਰੋ ਵਸੋ ਮਨ ਆਏ ਮੋਹਿ ਨਿਰਗੁਣ ਲੀਜੈ ਲੜ ਲਾਏ ਰਹਾਓ ਪ੍ਰਭ ਚਿਤ ਆਵੇ ਤਾਂ ਕੈਸੀ ਭੀੜ ਹਰ ਸੇਵਕ ਨਾਹੀ ਜਮ ਪੀੜ ਸਰਬ ਦੁਖ ਹਰ ਸਿਮਰਨ ਨਸੇ ਜਾਂ ਕੈ ਸੰਗ ਸਦਾ ਪ੍ਰਭ ਵਸੈ ਪ੍ਰਭ ਕਾ ਨਾਮ ਤਨ ਆਧਾਰ ਬਿਸਰ ਨਾਮ ਹੋਇ ਤਨ ਸ਼ਾਰ ਪ੍ਰਭ ਜਿਤ ਆਏ ਪੂਰਨ ਸਭ ਕਾਜ ਹਰ ਬਿਸਰ ਸਭ ਕਾ ਮੁਹਤਾਜ ਚਰਨ ਕਮਲ ਸਨ ਲਾਗੀ ਪ੍ਰੀਤ ਬਿਸਰ ਗਈ ਸਭ ਦੁਰਮਤ ਰੀਲ ਪ੍ਰੀਤ ਮਾਨਤ ਨਿਰੰਤਰ ਹਰ ਹਰ ਮੰਤ ਨਾਨਕ ਭਗਤਨ ਗਏ ਕਰ ਸਦਾ ਆਨੰਦ ਰਾਗ ਬਿਲਾਵਲ ਮਹੱਲਾ ਪੰਜਵਾਂ। ਘਰ ਦੂਜਾ ਜਾਣੜੀਏ ਕੈ ਘਰ ਗਾਉਣਾ ਏਕ ਓੰਕਾਰ ਸਤਿਗੁਰ ਪ੍ਰਸਾਦ ਮੈਂ ਮਨ ਤੇਰੀ ਟੇਕ ਮਨ ਪਿਆਰੇ ਮੈਂ ਮਨ ਤੇਰੀ ਟੇਕ ਅਵਰ ਸਿਆਣ ਬਿਰਧੀਆਂ ਪਿਆਰੇ ਰਾਖਣ ਕੋ ਤੁਮ ਏਕ ਰਹਾਉ ਸਤਿਗੁਰ ਪੂਰਾ ਜੀ ਮਿਲੈ ਪਿਆਰੇ ਸੋਇਣ ਹੋਤ ਨਿਹਾਲਾ ਗੁਰ ਕੀ ਸੇਵਾ ਸੋ ਕਰੇ ਪਿਆਰੇ ਜਿਸਨੋ ਹੋਏ ਦਇਆਲਾ ਸਫਲ ਮੂਰਤ ਕਰ ਦਿਓ ਸੁਆਮੀ ਸਰਵ ਕਲਾ ਭਾਰ ਪੂਰੇ ਨਾਨਕ ਗੁਰ ਪਾਰਨ ਪਰਮੇਸ਼ਰ ਸਦਾ ਸਦਾ ਹਜ਼ੂਰੇ ਸੁਣ ਸੁਣ ਜੀਵਾ ਸੋਇ ਤਿਨਾ ਕੀ ਜਿਨ ਆਪਣਾ ਪ੍ਰਭ ਜਾਤਾ ਹਰ ਨਾਮ ਰਦ ਹੈ ਨਾਮ ਖਾਣੇ ਹਰ ਨਾਮੇ ਹੀ ਮਨ ਰਾਤਾ ਸੇਵ ਜਨ ਕੀ ਸੇਵਾ ਮੰਗੈ ਪੂਰੇ ਕਰਮ ਕਮਾਵਾ ਨਾਨਕ ਕੀ ਬਿਨੰਤੀ ਸੁਆਮੀ ਤੇਰੇ ਜਨ ਦੇਖਣ ਪਾਵਾਂ ਵਡ ਭਾਗੀ ਸੇ ਕਾਣੀਐ ਪਿਆਰੇ ਸੰਤ ਸੰਗ ਜਿਨਾ ਵਾਸ ਹੋਇ ਅੰਮ੍ਰਿਤ ਨਾਮ ਮੇਰਾ ਦੀਐ ਨਿਰਮਲ ਮਨ ਹੋਵੈ ਪਰਗਾਸੋ
ਜਨਮ ਮਰਨ ਦੁਖ ਕਾਟਿਐ ਪਿਆਰੇ, ਚੁਕੈ ਜਮ ਕੇ ਕਾਣੇ, ਤਿਨਾ ਪ੍ਰਾਪਤ ਦਰਸ਼ਨ ਨਾਨਕ, ਜੋ ਪ੍ਰਭ ਆਪਣੇ ਭਾਣੇ। ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਗਾਵਤੇ ਉਦਰੇ ਸੁਣਤੇ ਉਦਰੇ, ਬਿਨ ਸੇ ਪਾਪ ਕਨੇਰੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਤੋ ਪਾਰ ਉਤਾਰੈ। ਨਾਨਕ ਦਾ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੈ। ਬਿਲਾਲ ਮਹੱਲਾ ਪੰਜਵਾਂ। ਵੇਖੈ ਵਣ ਫੀਕਾ ਤਿਆਗਰੇ ਸਖੀਏ, ਨਾ ਮਹਾਰਸ ਪੀਓ। ਬਿਨ ਰਸ ਚਾਖੇ ਪੁੱਟ ਗਏ ਸਗਲੇ, ਸੁਖੀ ਨਾ ਹੋਵ ਜੀਓ। ਮਾਨ ਮਹਿਤ ਨ ਸਕਤ ਹੀ ਕਾਈ, ਸਾਦਾ ਦਾਸੀ ਥੀਓ। ਨਾਨਕ ਸਿਧ ਸੋਭਾਵੰਤੇ, ਜੋ ਆਪਣੇ ਕੀਓ। ਹਰਿ ਚੰਦੌਰੀ ਚਿਤ ਬ੍ਰਹਮ ਸਖੀਏ, ਮੇਰੇ ਤ੍ਰਿਸ਼ਨਾ ਧਰਮ ਛਾਇਆ। ਚੰਚਲ ਸੰਗ ਨ ਚਾਲਤੀ ਸਖੀਏ, ਅੰਤ ਤਜ ਜਾਵਤ ਮਾਇਆ। ਰਾਸ ਭੋਗਨਤ ਰੂਪ ਰਸ ਮਾਤੇ, ਸੰਗ ਸੂਖ ਨ ਪਾਇਆ। ਧਨ ਧਨ ਹਾਰ ਸਾਜਨ ਸਖੀਏ, ਨਾਨਕ ਜਿਨੀ ਨਾਮ ਤੇ ਆਇਆ। ਜਾਇ ਵਸੋ ਵਡ ਭਾਗਣੀ ਸਖੀਏ, ਸੰਤਾਂ ਸੰਗ ਸਮਾਈਐ। ਤੈ ਦੁਖ ਨ ਭੂਖ ਨ ਰੋਗ ਵਿਆਪੈ, ਚਰਨ ਕਮਲ ਲਿਵ ਲਾਈਐ। ਤੈ ਜਨਮ ਨ ਮਰਨ ਆਵਣ ਜਾਣਾ, ਨਿਚਲ ਸਰਨੀ ਪਾਈਐ। ਪ੍ਰੇਮ ਛੋਹ ਨ ਮੋਹ ਵਿਆਪੈ, ਨਾਨਕ ਹਰੇਕ ਤੇ ਆਈਐ। ਦ੍ਰੇਸ਼ਟ ਧਾਰਮਨ ਬੇਂਦਿਆ ਪਿਆਰੇ, ਰਤੜੇ ਸਹਿ ਸੁਭਾਏ। ਸੇ ਸੁਹਾਵੀ ਸੰਗ ਮਿਲ ਪ੍ਰੀਤਮ, ਆਨੰਦ ਮੰਗਲ ਗੁਣ ਗਾਏ। ਸਖੀ ਸਹੇਲੀ ਰਾਮ ਰੰਗ ਰਾਤੀ, ਮਨ ਤਨ ਛੁਪ ਜਾਏ। ਨਾਨਕ ਅਚਰਜ ਚਰਸੋਂ ਮਿਲਿਆ, ਕਹਿਣਾ ਕਛੂ ਨ ਜਾਏ। ਰਾਗ ਬਿਲਾਲ ਮਹੱਲਾ ਪੰਜਵਾਂ। ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਰੂਪ ਸਗਲੋ ਪਸਾਰਾ, ਆਪੇ ਵਣ ਜਾਬਿਓ ਹਾਰਾ। ਐਸੋ ਗਿਆਨ ਬੜ ਲੋਈ ਪਾਏ, ਜਾਤ ਜਾ ਜਾਈਏ ਤਤ ਦ੍ਰਿਸ਼ਟਾਏ ਰਹਾਉ। ਅਣਕ ਰੰਗ ਨਿਰਗੁਣ ਇਕ ਰੰਗਾ, ਆਪੇ ਚਾਲਾ ਭੀ ਤਰੰਗਾ। ਆਪ ਹੀ ਮੰਦਰ ਆਪੇ ਦੇਵਾ, ਆਪ ਹੀ ਪੁਜਾਰੀ ਆਪ ਹੀ ਦੇਵਾ। ਆਪੇ ਜੋਗ ਆਪ ਹੀ ਜੂਤਾ, ਨਾਨਕੇ ਪ੍ਰਸਾਦ ਹੀ ਮੁਕਤਾ। ਬੇਲਾਵਲ ਮਹੱਲਾ ਪੰਜਵਾ। ਆਪਿਓ ਪਾਵਨ ਆਪ ਸਧਰਨਾ, ਆਪ ਕਰਾਵਣ ਦੋਸ ਨਾ ਲੈਣਾ। ਆਪਣ ਵਚਨ ਆਪ ਹੀ ਕਰਨਾ, ਆਪਣ ਵਿਭਵ ਆਪ ਹੀ ਜਰਨਾ ਰਹਾਉ। ਆਪ ਹੀ ਮਸਤ ਆਪ ਹੀ ਮੁਲਣਾ, ਆਪ ਹੀ ਛਲ ਨ ਜਾਏ ਛਲਣਾ। ਆਪ ਹੀ ਗੋਪਤਾ ਪ੍ਰਗਟਨਾ, ਆਪ ਹੀ ਘਾਟ ਕਾਟਿਆ ਅਲੀਪਣਾ। ਆਪੇ ਅਵਗਤ ਆਪ ਸੰਰਚਨਾ, ਕਉਣਾ ਪ੍ਰਭ ਕੇ ਸਭ ਜਤਨਾ। ਬੇਲਾਵਲ ਮਹੱਲਾ ਪੰਜਵਾ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਾਸ ਰਹਿ ਹਿਰਦੈ ਗੁਰ ਚਰਨ ਪਿਆਰੇ ਰਹਾਉ। ਕਾਮ ਕ੍ਰੋਧ ਲੋਭ ਮੋਹ ਮਲ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਦੋਸ ਕਰ ਜਨ ਫਨ ਮੁਆ, ਚਰਨ ਕਮਲ ਕਰ ਆਸਰਮ ਦੀ। ਆਗਨ ਸਾਗਰ ਬੂਢ ਸੰਸਾਰਾ, ਨਾਨਕ ਮਾ ਪਗੜ ਸਤਗੁਰ ਨਿਸਤਾਰਾ। ਬੇਲਾਵਲ ਮਹੱਲਾ ਪੰਜਵਾ। ਤਨ ਮਨ ਧਨ ਅਰਪੋ ਸਭ ਆਪਣਾ, ਕਮਲ ਸਭ ਮਤ ਜਿਤ ਹਰ ਹਰ ਜਪਨਾ। ਕਰ ਆਸਾ ਆਇਓ ਪ੍ਰਭ ਮੰਗਨ, ਤੂੰ ਬੇਗਤ ਸੋਭਾ ਮੇਰੇ ਆਂਗਣ ਰਹਾਉ। ਅਣਗ ਜੋਤ ਕਰ ਬਹੁਤ ਵਿਚਾਰੋ, ਸਾਧ ਸੰਗੇ ਮਨੈ ਉਧਾਰੋ। ਮਤ ਬੁੱਧ ਸੁਰਤ ਨਾਹੀ ਚਤੁਰਾਈ, ਤਾਂ ਮਿਲੇ ਜਾਨ ਲੈ ਮਿਲਾਈ। ਨੈ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਾਹੋ ਨਾਨਕ ਸਫਲ ਸੋ ਆਇਆ। ਬੇਲਾਵਲ ਮਹੱਲਾ ਪੰਜਵਾ। ਮਾਤ ਪਿਤਾ ਸੁਤ ਸਾਥ ਨ ਮਾਇਆ, ਸਾਧ ਸੰਗ ਸਭ ਦੁਖ ਮਿਟਾਇਆ। ਰਵ ਰਿਆ ਪ੍ਰਭ ਸਭ ਮੈਂ ਆਪੇ, ਹਰ ਜਬ ਰਸਨਾ ਦੁਖ ਨ ਵਿਆਪੇ ਰਹਾਉ। ਤਿਖਾ ਭੂਖ ਬਹੁਤ ਉਤਮੇ ਆਪਿਆ, ਸੀਤਲ ਭੈ ਹਾਰ ਹਾਰ ਜਸ ਜਾਪਿਆ। ਕੋਰ ਜਤਨ ਸੰਤੋਖ ਨ ਪਾਇਆ, ਮੰਤਰ ਤਾਨਾ ਹਰ ਗੁਣ ਗਾਇਆ। ਦੇਹੋ ਪਗ ਪ੍ਰਭ ਅੰਤਰ ਜਾਮੀ, ਨਾਨਕ ਕੀ ਬੇਨੰਤੀ ਸੁਆਮੀ। ਬਿਲਾਵਲ ਮਹੱਲਾ ਪੰਜਵਾ। ਗੁਰਪੁਰਾ ਵਡ ਭਾਗੀ ਪਾਈਐ, ਮਿਲ ਸਾਧੂ ਹਰ ਨਾਮ ਤੇ ਆਈਐ।
पार ब्रह्म प्रभ तेरी शरणा किलवे काटे भाज गुर के चरना रहाओ आवर कर्म सब लोकाचार मिल साधु संग वदार सिमरत शास्त्र वेद विचारे जपिया नाम जित पार उतारे जन नानक को प्रभ कृपा करिए साधु धुन मिले निस्तरिय बेलावल महला पंजवा गुर का शब्द हृदय में चीना सकल मनोरथ पूर्ण आसीना साजना का मुख उजल कीना कर कृपा अपना नाम दीना राव आंध गोपते कर गह लीना जय जयकार जगत प्रगटीना नीचा ते ऊच ऊण पुरीना अमृतना महारस लीना माता निर्मल पाव जल खीना काहो नानक प्रभ भय परसीना बेलाल महला पंजवा सकल मनोरथ पाइय मीता चरण कमल सुन लाइय चीता हों बलिहारी जो प्रभु त्यावत जन्म मुझे हर हर गुण गावत रहाओ सफल जन्म होवत वड भागी सात संग्राम में लिव लागी मत पत धन सो सहज आनंदा एक निम्न विश्व परमानंदा हर दर्शन की मन प्यास कनेरी पंत नानक शरण प्रभ तेरी बेलाल महला पंजवा मोह निर्गुण सब गुण बेहूना दया धार अपना कर लीना मेरा मंतन हर गोपाल सोहाया कर कृपा प्रभ घर में आया रहाओ भगत वशल पै काटन हारे संसार सागर आप उतरे पारे पद पान प्राव बेद बेद लेखिया पावन सो नैनो पेखिया साध संग प्रगटी नारायण नानक दास सब दुख पलायन बिलाल महला पंजवा कावन जान प्रभ तुमरी सेवा पाप प्रभ विनाशिया लाख पेवा गुण बेअंत प्रभ गैर गंभीरे ओच मैं स्वामी प्रा मेरे तू अपरंपर ठाकर मेरे रहाओ एक समय नाही को दूजा तुम ही जानो अपनी पूजा आप कछु न होत भाई जे प्रभ देव सो नाम पाए कहो नानक जो जन प्रभ पाया गो निधान प्रभ दिन ही पाया बिलाल महला पंजवा मात गर्भ में हाथ दे राखिया हर छोड़ बिखिया फल चाखिया भाई गोविंद सब छोड़ जंजाल जब जम आए संकार मूड़े तब तन बिन सजाए बेहाल रहाओ तन मन धन अपना कर था पिया कर्ण हार निमखना जा पिया महाभवंत को परिया पावन माया पटल बिसरिया वड भाग प्रभ कीर्तन गाया संग संग नानक प्रभ पाया बिलावल महला पंजवा मात पिता सुत बंदप भाई नानक होवा पावन सहाई सो सहज आनंद घणे गुर पूरा पूरी जा की बाणी अणगुणा जाके जाए ना गणे रहाओ सगल सरंजाम करे प्रभ आपे भय मनोरथ सो प्रभ जापे अर्थ धर्म काम मोख का दाता पूरी पई सिमर सिमर बेदाता साध संग नानक रंग माणिया घर आया पूरे गुरियाणिया बेलावल महला पंजवा सर्वदान पूरण गुरदेव रहाओ हर हर नाम जपत नर जीवे मारखवार सागत नर थीवे राम नाम हो रखवारा झख मारो सागत में चारा निंदा कर कर पचे कनेरे मृतक फास गले सिर पैरे कहो नानक जपै जन नाम ताके निकट न आवे जाम राग बेलावल महला पंजवा कर चौथा दुपदे ओंकार सतगुर प्रसाद कावन संजोग मिलो प्रभ अपने पल पल निमख सदा हर जपने चरण कमल प्रभ के नित त्यावो कावन सुमत जित प्रीतम पावो रहाओ ऐसी कृपा करो प्रभ मेरे हर नानक बिसर न काहूँ बेरे बिलावल महला पंजवा चरण कण प्रभ हृदय ध्याए रोग सगले सुख पाए गुरदो काट्या दीनो दान सब जम जीवन परवान रहाओ अकाल कथा अमृत प्रभानी कहो नानक जब जीवै ज्ञानी बिलाल महला पंजवा शांत पाई गुर सत गुर पूरे सुख उपजे बाजे अनहद तूरे राव तो
ਪਾਪ ਭਾਵ ਸੰਤਾਪੇ ਨਾਸੈ ਹਰਿ ਸਿਮਰਤ ਕੇਲ ਵੇਖ ਸਭ ਨਾਸੈ ਅਣਧ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈ ਸਵਾਰੀ ਮਲਾ ਮਹੱਲਾ ਪੰਜਵਾ ਮਮਤਾ ਮੋਹ ਤ੍ਰੋਹ ਮਦ ਮਾਤਾ ਬੰਧਨ ਬਾਂਧਿਆ ਤੁਮੇ ਕਰਾਲ ਦਿਨ ਦਿਨ ਛੇਦ ਬੇਕਾਰ ਕਰਤ ਔਤ ਫਾਈ ਫਾਤਾ ਜਮ ਕੈ ਜਾਲ ਤੇਰੀ ਸ਼ਨ ਪ੍ਰਭ ਦੀਨ ਦਿਆਲਾ ਮਹਿ ਬਿਖਮ ਸਾਗਰਿਅਤ ਭਾਰੀ ਉਧਰੋ ਸਾਧੂ ਸੰਗਰ ਵਾਲਾ ਰਹਾਓ ਪ੍ਰਭ ਸੋਦਾਦ ਸਮਰਾ ਸੁਆਮੀ ਜਿਉ ਪਿੰਡ ਸਭ ਤੁਮਰਾ ਬਾਲ ਭਰਮ ਕੇ ਬੰਧਨ ਕਾਟੋ ਪਰਮੇਸ਼ਰ ਨਾਨਕ ਕੀ ਪ੍ਰਭ ਸਦਾ ਕਿਰਪਾਲ ਬਲਾ ਮਹੱਲਾ ਪੰਜਵਾ ਸਗਲ ਆਨੰਦ ਕੀਆਂ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਿਗਸੈ ਸਭ ਪਰਵਾਰਿਆ ਕਾਰਜ ਸਤਿਗੁਰ ਆਪ ਸਵਾਰਿਆ ਵਡਿਆਰਜਾ ਹਰ ਗੋਬਿੰਦ ਕੀ ਸੋਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰਿਣ ਤਿਰ ਭਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਾਰੇ ਛੇ ਨਾਨਕ ਫਲ ਪਾਏ ਪੂਰਨ ਚ ਪੁਜਾਰਿਆ ਬੇਲਾਲ ਮਹੱਲਾ ਪੰਜਵਾ ਜੇ ਸੋ ਪਰ ਹੋਵ ਦਇਆਲ ਹਸਨ ਕਾਟੇ ਸੋ ਕਾਲ ਰਹਾਓ ਸਾ ਸੰਗ ਭਜੀਐ ਗੋਪਾਲ ਗੁਣ ਗਾਵ ਟੂਟੇ ਜਮਜਾਲ ਆਪੇ ਸਤਿਗੁਰ ਆਪ ਰਤਪਾਲ ਨਾਨਕ ਜਾਚੈ ਸਾਧ ਦਰਬਾਰ ਬਲਾਲ ਮਹੱਲਾ ਪੰਜਵਾ ਮਨ ਮੈਂ ਸਿੰਚੋ ਹਰ ਹਰ ਨਾਮ ਆਣ ਦਿਨ ਕੀਰਤਨ ਹਰ ਗੁਣ ਗਾਮ ਐਸੀ ਪ੍ਰੀਤ ਕਰੋ ਮਨ ਮੇਰੇ ਆਠ ਪਹਿਰ ਪ੍ਰਭ ਜਾਨੋ ਨੇਰੇ ਰਹਾਓ ਕਹੋ ਨਾਨਕ ਜਾਂ ਕੇ ਨਿਰਮਲ ਭਾਗ ਹਰ ਚਰਨੀ ਤਾਂ ਕਾ ਮਨ ਲਾਗ ਬਿਲਾਲ ਮਹੱਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੋ ਸਹਿਜ ਘਰ ਆਇਆ ਰਹਾਓ ਰਜ ਭੋਜਨ ਖਾਓ ਮੇਰੇ ਭਾਈ ਅੰਮ੍ਰਿਤ ਨਾਮ ਰਿਦ ਮਾਇ ਧਿਆਈ ਨਾਨਕ ਗੁਰ ਪੂਰੀ ਸ਼ਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬੇਲਾਲ ਮਹੱਲਾ ਪੰਜਵਾ ਸਤਿਗੁਰ ਕਾ ਦੀਨੇ ਅਸਥਰ ਘਰ ਬਾਰ ਰਹਾਓ ਜੋ ਨਿੰਦ ਕਰੈ ਇਨ ਗ੍ਰਹਿਣ ਕੀ ਤੇ ਆਗੇ ਹੀ ਮਾਰੇ ਕਰਤਾ ਨਾਨਕ ਦਾਸਤਾਂ ਕੀ ਸ਼ਰਨਾਈ ਜਾ ਕੋ ਸ਼ਬਦ ਖੰਡ ਪਾਰ ਬਲਾ ਮਹੱਲਾ ਪੰਜਵਾ ਤਾਪ ਸੰਤਾਪ ਸਗਲੇ ਗਏ ਬਿਨਸੇ ਤੇਰੋ ਪਾਪ ਤੋਂ ਬਖਸ਼ਿਆ ਸੰਤਨ ਰਾਏ ਭੋਗ ਰਹਾਓ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਓ ਨਿਤ ਰਾਮ ਕੇ ਇਹ ਔਖ ਜੋ ਆਏ ਬਸੋ ਕਰ ਦੇਸ ਮੈਂ ਭਲੇ ਸੰਜੋ ਨਾਨਕ ਪ੍ਰਸੋ ਪ੍ਰਸੰਨ ਭੈ ਲਹਿ ਗਏ ਬਿਯੋਗ ਬੇਲਾਲ ਮਹੱਲਾ ਪੰਜਵਾ ਕਾਹੋ ਸੰਗ ਨ ਚਾਲਹੀ ਮਾਇਆ ਜੰਜਾਲ ਉਠ ਸਿਧਾਰੇ ਛਤਰਪਤ ਸੰਤਨ ਕਹਿ ਖਿਆ ਰਹਾਓ ਅਹਿਮਦ ਕੋ ਬਿਨ ਸੁਨਾਏ ਧੁਰ ਕੀ ਢਾਲ ਬਹੁ ਜੋਨੀ ਜਨਮ ਹਮਰਾ ਬਿਕਿਆ ਬਿਕਰਾਲ ਸਤ ਬਚਨ ਸਾਧੂ ਕਹਿ ਨੇ ਜਪੈ ਗੋਪਾਲ ਸਿਮਰ ਸਿਮਰ ਨਾਨਕ ਤਰੇ ਹਰ ਕੇ ਰੰਗ ਲਾਲ ਬੇਲਾਵਲ ਮਹੱਲਾ ਪੰਜਵਾ ਸਹਿ ਸਮਾਨੰਦ ਸੋ ਪੂਰੇ ਗੁਰਦੀਨ ਸਦਾ ਸਹਾਈ ਸੰਗ ਅੰਮ੍ਰਿਤ ਗੁਣ ਚੀਨ ਰਹਾਓ ਜੈ ਜੈਕਾਰ ਜਗਤ ਰਮੈ ਲੋਚੈ ਸਭ ਜੀਆ ਸੋ ਪ੍ਰਸੰਨ ਭਏ ਸਤਿਗੁਰ ਪ੍ਰਭ ਕਛ ਬਿਗਨ ਨ ਥੀਆ ਜਾ ਕਾ ਅੰਗ ਦਿਆਲ ਪ੍ਰਤਾ ਕੇ ਸਭ ਦਾਸ ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ ਰਾਗ ਬਲਾਲ ਮਹੱਲਾ ਪੰਜਵਾ ਘਰ ਪੰਜਵਾ ਚੌਪ ਦੇ ਕੋ ਓੰਕਾਰ ਸਤਿਗੁਰ ਪ੍ਰਸਾਦ ਮ੍ਰਿਤ ਮੰਡਲ ਜਗ ਸਾਜਾ ਜਿਉ ਬਾਲੂ ਕਰਬਾਰ ਬਿਨ ਸਦਬਾਰ ਨ ਲਾਗੀ ਜਿਉ ਕਾਗਦ ਬੂੰਦਾਰ ਸੁਨ ਮੇਰੀ ਮਨਸਾ ਮਨੈ ਮਾਏ ਸਤ ਦੇਖ ਵਿਚਾਰ ਸਿੱਧ ਸਾਧਕ ਗਿਰਹੀ ਜੋਗੀ ਤਜ ਗਏ ਘਰ ਬਾਰ ਰਹਾਓ ਜੈਸਾ ਸੁਪਨਾ ਰੇਣ ਕਾ ਤੈਸਾ ਸੰਸਾਰ ਦ੍ਰਿਸ਼ਟ ਮਾਨਸਾ ਬਿਨਸੀਐ ਕਿਆ ਲਗਹਿ ਗਵਾਰ ਕਹਾਂ ਸੋ ਭਾਈ ਮੀਤ ਹੈ ਦੇਖ ਨੈਣ ਪਸਾਰ ਇੱਕ ਚਾਲ ਸਹਿ ਸਭ ਆਪਣੀ ਵਾਰ ਜਨ ਪੂਰਾ ਸਤਿਗੁਰ ਸੇਵਿਆ ਸੀ ਅਸਤਰ ਹਰ ਦਵਾਰ ਜਨ ਨਾਨਕ ਘਰ ਕਾ ਦਾਸ ਹੈ ਰਾਖ ਪੈਜ ਮੁਰਾਰ ਬਿਲਾਵਲ ਮਹੱਲਾ ਪੰਜਵਾ ਲੋਕਣ ਕੀਆਂ ਵਡਿਆਈਆਂ ਬੈ ਸੰਤਰ ਪਾਗੋ ਜੋ ਮਿਲੇ ਪਿਆਰਾ ਆਪਣਾ ਤੇ ਬੋਲ ਕਰਾਗੋ ਜੋ ਪ੍ਰਭ ਜਿਉ ਦਿਆਲ ਤੋ ਭਗਤੀ ਲਾਗੋ ਲਵਟ ਰਹੋ ਮਨ ਬਾਸਨਾ ਗੁਰ ਮਿਲ ਤਿਆਗੋ ਰਹਾਓ ਕਰੋ ਬੇਨਤੀ ਅਤ ਘਣੀ ਹੈ ਜਿਉ ਹਮਾਗੋ ਅਰਥਾਨ ਸਵਾਰਿਆ ਪ੍ਰੇਮਿਕ ਨਿਮ ਖਸੋ ਹਾਗੋ
ਪੰਜ ਸੰਗ ਗੁਰ ਤੇ ਛੋਟ ਹੈ ਦੋ ਖਿਆਲ ਰਾਗੋ ਹਿਰਦੈ ਪ੍ਰਕਾਸ਼ ਪ੍ਰਗਟ ਭਿਆਨੀ ਬਾਸਰ ਜਾਗੋ ਸਰਨ ਸੁਹਾਗਣ ਆਇਆ ਜੀ ਮਸਤ ਭਾਗੋ ਗੌਰਾਂ ਤਿਨ ਪਾਇਆ ਤਨ ਮਨ ਸੀਤ ਲਾਗੋ ਬਲਾ ਮਹੱਲਾ ਪੰਜਵਾ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ ਮੈਲਾ ਕਦੇ ਨਾ ਹੋਵਈ ਲੈ ਲਾਗੈ ਦਾਗਾ ਪ੍ਰਭ ਪਾਇਆ ਸੁਖ ਦਾਈਆਂ ਮਿਲਿਆ ਸੁਖ ਪਾਏ ਸਹਿ ਸਮਾਨਾ ਭੀਤਰੇ ਛੋੜਿਆ ਨ ਜਾਏ ਰਹਾਓ ਜਰਾ ਮਰਾ ਨ ਵਿਆਪਈ ਫਿਰ ਦੁਖ ਨ ਪਾਇਆ ਪੀ ਅਮਰਤਿਆ ਕਾਨਿਆ ਘੁਰ ਅਮਰ ਕਰਾਇਆ ਸੋ ਜਾਣੇ ਜਿਨ ਚਾਖਿਆ ਹਰਿ ਨਾਮ ਅਮੋਲਾ ਕੀਮਤ ਕਹੀ ਨ ਜਾਈਏ ਕਿਆ ਕਹਿ ਮੁਖ ਬੋਲਾ ਸਫਲ ਦਰਸ ਤੇਰਾ ਪਾਰ ਬ੍ਰਹਮ ਗੁਣ ਨੇ ਤੇਰੀ ਬਾਣੀ ਪਾਵੋ ਧੂਰ ਤੇਰੇ ਦਾਸ ਕੀ ਨਾਨਕ ਕੁਰਬਾਨੀ ਬਲਾ ਮਹੱਲਾ ਪੰਜਵਾ ਰਾਖੋ ਆਪਣੀ ਸਨ ਪ੍ਰਾਪ ਮੋਹਿ ਕਿਰਪਾ ਧਾਰੇ ਸੇਵਾ ਕਛੁ ਨ ਜਾਣਉ ਨੀਚ ਮੂਰਖਾਰੇ ਮਾਨ ਕਰੋ ਤੁਧਿ ਉਪਰੇ ਮੇਰੇ ਪ੍ਰੀਤਮ ਪਿਆਰੇ ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਨ ਹਾਰੇ ਰਹਾਓ ਹਮ ਅਵਗਣ ਕਰੈ ਅਸੰਖ ਨੀਤ ਤੁਮ ਨਿਰਗੁਣ ਦਾਤਾਰੇ ਦਾਸੀ ਸੰਗ ਪ੍ਰਭੂ ਤਿਆਗ ਇਹ ਕਰਮ ਹਮਾਰੇ ਤੁਮ ਦੇਵੋ ਸਭ ਕੀ ਦਇਆ ਧਾਰ ਹਮ ਅਕਿਰਤ ਕਨਾਰੇ ਲਾਗ ਪਰੇ ਤੇ ਦਾਸਿਓ ਨ ਚਿਤ ਖਸਮਾਰੇ ਤੁਇ ਤੇ ਬਾਰ ਕਿਛ ਨਹੀਂ ਪਵ ਕਾਟਨ ਹਾਰੇ ਕਹੂ ਨਾਨਕ ਸਣ ਦਿਆਲ ਗੁਰੂ ਲਿਓ ਮੁਗਦ ਉਧਾਰੀ ਬਲਾ ਮਹੱਲਾ ਪੰਜਵਾ ਦੋਸ ਨ ਕਾਹੂ ਦੀਜੀਐ ਪ੍ਰਭ ਆਪਣਾ ਧਿਆਈਐ ਜਿਸ ਸੇਵਿਆ ਸੁਖ ਹੋਏ ਕਣਾ ਮਨ ਸੋਈ ਗਾਈਐ ਕਹੀਐ ਕਾਏ ਪਿਆਰੇ ਤੁਝ ਬਿਨਾ ਤੁਮ ਦਇਆਲ ਸੁਆਮੀ ਸਭ ਅਵਗਣ ਹਮਾ ਰਹਾਓ ਜੋ ਤੁਮ ਰਾਖਿਓ ਤੋਰਾ ਵਰ ਨਹੀਂ ਚਾਰਾ ਨੀ ਧਰਿਆ ਤਰ ਤੇਰੀਆਂ ਇੱਕ ਨਾਮ ਅਦਾਰਾ ਜੋ ਤੁਮ ਕਰੋ ਸੋਈ ਭਲਾ ਮਨ ਲੇਤਾ ਮੁਕਤਾ ਸਗਲ ਸਮਗਰੀ ਤੇਰੀਆਂ ਸਭ ਤੇਰੀ ਜੁਗਤਾ ਚਰਨ ਬਖਾਰੋ ਕਰ ਸੇਵਾ ਜੇ ਠਾਕੁਰ ਭਾਵੈ ਹੋ ਕਿਰਪਾਲ ਦਿਆਲ ਪ੍ਰਭ ਨਾਨਕ ਗੁਣ ਗਾਵੈ ਬੇਲਾਵਲ ਮਹੱਲਾ ਪੰਜਵਾ ਮਿਰਥ ਹਸੈ ਸਿਰ ਊਪਰੇ ਪਸੂਆ ਨਹੀਂ ਬੂਝੈ ਬਾਦ ਸਾਧ ਅਹੰਕਾਰ ਮੈਂ ਮਰਨਾ ਨਹੀਂ ਸੂਝੈ ਸਤਿਗੁਰ ਸੇਵਾ ਆਪਣਾ ਕਾਹੇ ਫਿਰੋ ਅਭਾਗੇ ਦੇਖ ਕਸੁੰਬਾ ਰੰਗਲਾ ਕਾਹੇ ਭੂਲ ਲਾਗੇ ਰਾਓ ਕਰ ਕਰ ਪਾਪ ਧਰਮ ਕੀ ਆਵਰਤਨ ਕਹਿ ਤਾਈ ਮਾਟੀ ਸੋ ਮਾਟੀ ਰਲੀ ਨਾਗਾ ਉਠ ਜਾਈ ਜਾ ਕੇ ਕੀਏ ਸ਼ਰਮ ਕਰੇ ਤੇ ਬੈਰ ਵਿਰੋਧੀ ਅੰਧਕਾਰ ਪਾ ਜਾਏਂਗੇ ਕਾਹੇ ਜਲੋ ਕਰੋ ਦੀ ਦਾਸ ਰਹਿਣ ਸੋਈ ਹੋਵਾਂ ਜੀ ਮਸਤ ਕਰਮਾ ਗਉ ਨਾਲ ਬੰਧਨ ਛੁਟੇ ਸਤਿਗੁਰ ਕੀ ਸ਼ਰਣਾ ਬੇਲਾਵਲ ਮਹੱਲਾ ਪੰਜਵਾ ਪਿੰਗਲ ਪਰਵਤ ਪਾਰ ਪਰੇ ਖਲ ਚਤੁਰੁਬ ਕੀਤਾ ਅੰਦਲੇ ਤਿਰ ਪਵਨ ਸੋਜਿਆ ਗੁਰ ਭੇਟ ਪੁਨੀਤਾ ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ ਮੈਲ ਖੋਈ ਕੋਟ ਅਗ ਹਰੇ ਨਿਰਮਲ ਪੈ ਚੀਤਾ ਰਹਾਓ ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ ਜੋ ਕੀਨੋ ਆਪਣੋ ਤਿਸੈ ਅਪਹਿ ਦਾਨ ਦੀਤਾ ਸਿੰਘ ਬੁਲਾਈ ਹੋਏ ਗਇਓ ਤ੍ਰਿਣ ਮੇਰ ਦਖੀਤਾ ਸ਼ਰਮ ਕਰਤੇ ਦਾ ਮਿਆੜ ਕੋ ਤੇ ਗਣੀ ਧਨੀਤਾ ਕੌਣ ਵਡਾਈ ਕਹਿ ਸਕੋ ਬੇਅੰਤ ਗੁਨੀਤਾ ਕਰ ਕਿਰਪਾ ਮੈਂ ਨਾਮ ਜੋ ਨਾਨਕ ਦਰਸ਼ਨੀਤਾ ਮਿਲਾਵਲ ਮਹੱਲਾ ਪੰਜਵਾ ਅਹੰ ਬੁੱਧ ਬਰਬਾਦ ਨੀਤ ਲੋਭ ਰਸਨਾ ਸਾਧ ਲਪਟ ਕਵਣ ਗ੍ਰਹਿ ਬੇਦਿਆ ਮਿਥਿਆ ਬਿਖਿਆਦ ਐਸੀ ਪੇਖੀ ਨੇਤਰ ਮੈਂ ਪੂਰ ਹੈ ਗੁਰ ਪ੍ਰਸਾਦ ਰਾਜ ਮਿਲਕ ਤਨ ਜੋ ਬਨਾ ਨਾਮੇ ਬਿਨ ਬਾਦ ਰਹਾਓ रूप धूप सुगंधता कापर को गाद मिल संग पापे तन होए दो गाद फिर मानु पे आखिन भंगन दी हाद अवसर ते जो क्या बजून परमाद प्रभ कृपा ते गुर मिले हर हर बिसमाद सो सहज नानक ताके पूरन नाद बिलाल महला पंजवा चारण पै संबोता तरे सागर जेत मारे पाय उद्यान में गुर दसे भेद हार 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 हर हरे हर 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 हेत उठ बैसो ते हर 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 चेत रहो पंज जोरा के भगे जब सासंगे पूंजी सावध घणो लाभ ग्रह शोभा से ने चलिया सन मिटी च नाही डोले परम पलावा मिट गया प्रपे घने गुण गंभीर गुण नायका गुण कहिए केत नानक पाया साध संग हर हर अमृत मलाल महला पंजवा
बिना साधु जो जीवन ते तो बिरथारी मिलत संग सब भ्रम मिटे गत भई हमारी जादन पेटे साध मोयो अदिन बलिहारी तन मन अपनो जीरा फिर हूँ वारी राव ए चढ़ाई मोते ती दृढ़तारी सगन रेन है मन भया बिनसी अमतारी नेंद चेंद पर दुखना एखिन में जारी दया म्या निकट पे नाही दुरारी तान मन शीतल भय या मुक्ति संसारी ए जैसा प्राण था नानक दरसारी ब्राह्मण हल्ला पंजवा टहल करो तेरे दास की पग चारो बाल मस्तक अपना पेट दियो गुण सुनो रसाल तुम मिलते मेरा मन जियो तुम मिलो दयाल निस्बासर मन नंद हो चितवत कृपाल रहाओ जगत उदाहरण साय प्राप्ति लागो पाल मुको दीजय दान प्रसंतन पगराल उग श्याम कश नहीं नाही कश काल परम पैरा कमो ते काटो जमजाल बिनो करो करुणापति पिता प्रतपाल गुण गाव तेरे साथ संग नानक सो साल बिला महला पंजवा कीता लोड़े सो करहे तुझ बिन गए नाहे प्रताप तुम्हारा देख कै जमदूत छड़ जाहे तुमरे कृपा दे छूटिया बिन सह मेव सर्व कला समराय प्रभु रे गुरुदेव रहाओ खोजत खोजत खोजिया नामे बिन कूर जीवन सो सब साध परमंसापुर जित जित लावो तित तित लगे श्याम सब जाली जात का तुम भरपूर हो मेरे दीन दयाली सबके तुम ते मांगना बड़ भागी पाए नानक की अरदास प्रभ जीवा गुण गाय बिलाल महला पंजवा साध संगत कै पास में कलमल सब नसना प्रभ से तीरंग रात्या ताते ग्रब नाम ग्रसना नाम कहत गोविंद का सूची पई रसना मन तन निर्मल होई है गुर का जप जपना रहाओ हर जागत राप्या रस लय हसना बुध प्रकाश प्रगण भई उल्ट कमल बगसना शीतल शांत संतोख होए सब बूझी तृष्णा दय दय धात मिल गए निर्मल थान बसना रखना रख्या भय भरम भसना नाम दान सुखी पेख साध दर्शना बिलावल महला पंजवा पानी पखा पीस दास कै तब होए निहाल राज मिल्ख सिकदारियाँ अग्नि में जाल संजना का शोहरा ते चरनी लाग माया तारी शतरपत तिन छोड़ो त्याग रहाओ संतन का दाना रूखा सो सर्व निधान गृह सागत छत्ती प्रकार ते बिखु समान पगजना का लूगरा ओड नगर न होई सागर सिर पौरेशमी पहरत पत खोई सागर सो मुख जोरे यद बीचों टूटे हर जन की सेवा जो करे तो तय छूटै सबके तुम ते सब कुछ तुम ही ते हुआया बनत बनाई दर्शन पेट साध का नानक गुण गाय। बिलावल महला पंजवा दीन दयाल प्रभुता की दुपदे घर पंजमा एक ओंकार सतगुर प्रसाद और पाप सब त्याग्या दारू नाम लिया ताप पाप सब मिटे रोग शीतल मन पया गुरपुरा आराध्या सगला दुख गया राखन हारे रख्या अपनी करमया राहो वहाँ पकड़ प्रभ काटिया कीना अपनाया सिमर सिमर मन तन सुखी नानक निर्भया बिलावल महला पंजवा गार धर्म सकता प्या नाम दीनो दान सबल सेवा ब्रह्म की ताकी निहान आप ही प्रभ रखता भक्तन की आन जो जो चितवै साध जन सो लेता मान राम शरण प्रेम जिरणार विंजन प्रभु के प्राण सहज सभाए नानक मिले ज्योति ज्योत समान रावल महला पंजवा चरण कमल का आसरा दीनु प्रव्याप प्राप्त शरणागत जन परेता का सद प्रताप राखुनार प्रभु ताकी निर्मल सेव
राम राज रामदास पुर कीने गुरदेव राहो। सदा सदा ध्याइए किछ भी न लागै, नानक नाम चलाइए भै दुश्मन भागै। बिलावल मल्हा पंजवा। मन तन प्रभ राधिए मिल सास मागै, उचरत गुण गोपाल जस दूर ते जम भागै। राम नाम जो जन पे अंतन सत जागै, तंत मंत न जोई तित झाख न लग गई राहो। काम क्रोध मद माहन मोह बिन से अनुरागै, आनंद मगन रस राम रंग नानक शरण गई। बिलावल मल्हा पंजवा। जिया जुगत बस प्रभ कह जो कह सो करना, पै प्रसन्न गोपाल राय बहु किछ नहीं करना। दुख न लागे कदे तुझ पा ब्रह्म चितारै, क्यों कंकर ने न आवे गुरमुख से प्यारे राम। करण कारण समरथ है तिस बिन नहीं होर, नानक प्रभ शरणागति साचा मन जोर। साध संग ते बहु न बिलावल महला पंजवा। सिमर सिमर प्रभ अपना नाठा दुख ढाहो, विश्राम पाए मिल साध संग ताते बहु न ताहो। मलहारी मोरे अपने चरणन बल जाओ, अनसुख मंगल बने पेख तुम गाव राहो। कथा कीर्तन राग नादन ए बन्यो सुहाओ, नानक पर्व सो प्रसन्न भय पहुँचत फल पाओ। बिलावल महला पंजवा। दास तेरे की बेनती हृदय कर प्रगास, तुमरी कृपा ते भर ब्रह्म दुखन को नाश। चरण कमल का आसरा प्रभु प्रभु दास, कीर्तन नाम सिमरत रहो जब लघड़ सास राहो। मात पिता बंधप तू है तू सर्व निवास, नानक प्रभ शरणागति जाको निर्मल जास। बिलावल महला पंजवा। सर्व सिद्ध हर गाइए सब भला मनावै, साध साध मुक्ति गई सुन दास मिलावै। सूख सहज कल्याण रस पूरे गुर कीन, ये सगल दयाल भै हर हर नाम चीन राव। पूरे सर्वत्र मैं प्रभु गुणी वीर, नानक भगत आनंद मैं पी प्रभु की धीर। बिलावल महला पंजवा। अरदास सुनी दातार प्रभु होए कृपाल, राख लिया अपने शिव को मुकुंद क्षार। तुझे न जोहे को मीत जंतु गुर का दास, पाप ब्रह्म तू राख्या दे अपने हाथ राहो। जीन का दाता एक है बिया निहोर, नानक की बनतिया मैं तेरा जोर। बिलावल महला पंजवा। मीठ मारे साजना राखे गोविंद, निंदक मृतक होए गए तुम हो निषिंद राहो। सगल मनोरथ प्रभु किए भेटे गुरुदेव, जय जयकार जगत में सब जागी सेव। ऊज अपार अगनत हर सब चीज साथ, नानक प्रभ शरणागति जतकत मेरे साथ। बिलावल महला पंजवा। गुरपुरा आराध्या होए कृपाल, मार्ग संत बताया टूटे जंजाल। दूग भू संसार मिटिया गावत प्रभ नाम, सहज सुखानंद रस पूर्ण सब काम राहो। जलन बुझी शीतल बह राखे प्रभ आप, नानक प्रभ शरणागति जाका बड़ प्रताप। बिलावल महला पंजवा। तरत सुहावी सबल सान पूर्ण पै काम, पौ नाटा भरम मिट गया रव्या नित राम। साजना के संग बस सुख सहज विश्राम, साई घड़ी सुलखणी समृत हर नाम राव। प्रगट पे संसार में फिरते पे नाम, नानक ते शरणागति घट घट सब जान। बिलावल महला पंजवा। रोग मिटाया आप प्रभु उपजा सब साथ, बड़ प्रताप आचार्य रूप हर कीनी दात। गुर गोविंद कृपा करी राख्या मेरा भाई, हम तिसकी शरणागति जो सदा सहाई राव। बिरथी कदे न होवई जन की अरदास, नानक जोर गोविंद का पूर्ण गुणदास। बिलावल महला पंजवा। मर मर जन्मे जिन बिसरिया जीवन का दाता, पार ब्रह्म जन सेव्या अंधन ढंगराता। शांत सहज आनंद कणा पूर्ण प्रयास, सुख पाया हर साध संग सिमरत गुणदास राहो। सुन स्वामी अरदास जन तुम अंत जामी, तांत तुरंत रव रहे नानक के स्वामी। बिलावल महला पंजवा। ताती वह न लाग गई पार ब्रह्म शरणाई, जो कृत हमारे राम कार दुख लगे न भाई।
ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖ ਦਿਆ ਏਕਾ ਲਿਵ ਲਾਈ ਰਾਓ ਰਾਖ ਲਿਏ ਤਿਨ ਰੱਖਣ ਹਾਰ ਸਭ ਵਿਆਜ ਮਿਟਾਈ ਕੋ ਨਾਨਕ ਕਿਰਪਾ ਪਈ ਪ੍ਰਭ ਭਈ ਸਾਈ ਬਿਲਾਵਲ ਮਹਲਾ ਪੰਜਵਾਂ ਆਪਣੇ ਬਾਲਕ ਆਪ ਰਖੀਆਂ ਪਾਪਰਮ ਗੁਰਦੇਵ ਸੁਖ ਸ਼ਾਂਤ ਸਹਿਜ ਆਨੰਦ ਭੈ ਪੂਰਨ ਭਈ ਸੇਵ ਰਾਓ ਭਗ ਜਨਾ ਕੀ ਬੇਨਤੀ ਸੁਣੀ ਪ੍ਰਭਾਪ ਰੋਗ ਮਟਾਏ ਜੀਵਾਲੀਨ ਜਾਕਾ ਬੜ ਪ੍ਰਤਾਪ ਦੁਖ ਮਾਰੇ ਬਖਸ਼ਨ ਆਪਣੀ ਗਲਧਾਰੀ ਮਨ ਭਾਜਤ ਫਲ ਤਿਤਿਨ ਨਾਨਕ ਬਲਹਾਰੀ ਰਾਗ ਬਿਲਾਵਲ ਮਹਿਲਾ ਪੰਜਵਾਂ ਚੌਪਦਈ ਦੋਪਦੇ ਘਰੀ ਮਾਈ ਕਿਮਕਾਰ ਸਤਿਗੁਰ ਪ੍ਰਸਾਦ ਮੇਰੇ ਮੋਹਨ ਸਰਵਣੀ ਇਹ ਨਾ ਸੁਨਾਏ ਸਾਖਤ ਗੀਤ ਨਾਲ ਧੁਨ ਗਾਵਤ ਬੋਲਤ ਬੋਲ ਜਾਏ ਹਾਉ ਸੇਵਤ ਸੇਵ ਸੇਵ ਸਾਧ ਸੇਵੋ ਸਦਾ ਕਰੋ ਕਿਰਤਾਏ ਅਵੈ ਦਾਨ ਪਾਵੋ ਪੁਰਦਾਤੇ ਮਿਲ ਸੰਗਤ ਹਰ ਗੁਣ ਗਾਏ ਰਸਨਾ ਅਗੈ ਗੁਰ ਰਾਤੀ ਨੈਣ ਦਾ ਸਰੰਗ ਲਾਏ ਉਹ ਕਿਰਪਾਲ ਦੀਨ ਦੁਖ ਵੰਜਨ ਮੋਏ ਚਰਨ ਦੇ ਬਸਾਏ ਸਭੂ ਤਲੇ ਤਲੇ ਸਭ ਉੱਪਰ ਇਹੋ ਦਿਸਟਾਏ ਮਾਨ ਕੋਏ ਕੋਏ ਕੋਈ ਹੋ ਜੋ ਕੋ ਸਤਿਗੁਰ ਮੰਤਰ ਦੜਾਏ ਅਤੁਲ ਅਤੁਲ ਤੁਲ ਹੈ ਤੁਲਿਏ ਭਗਤ ਵਸ਼ਲ ਕਿਰਪਾਏ ਜੋ ਜੋ ਸਰਣ ਪਰਿਓ ਗੁਰ ਨਾਨਕ ਅਵੇਦਾਨ ਸੁਖ ਪਾਏ ਬਿਲਾਵਲ ਮਹਲਾ ਪੰਜਵਾਂ ਪ੍ਰਭੀ ਤੂੰ ਮੇਰੇ ਪ੍ਰਾਣ ਆਧਾਰੇ ਨਾਮ ਸਕਾਰ ਡੰਡੋਤ ਬੰਦਨਾ ਅਨਕ ਬਾਰ ਜੋ ਬਾਰੇ ਰਾਓ ਊੜਤ ਬੈਠਤ ਸੋਵਤ ਜਾਗਤੇ ਮਨ ਤੁਝੇ ਚਿਤਾਰੇ ਸੂਖ ਦੁਖੇ ਮਨ ਕੀ ਬਿਰਤਾ ਤੁਝੀ ਆਗੇ ਸਾਰੇ ਤੂੰ ਮੇਰੀ ਓਟ ਬਲਪਦ ਧਨ ਤੁਮਹੀ ਮੇਰੇ ਪਰਿਵਾਰ ਹੈ ਜੋ ਤੁਮ ਕਰੋ ਸੋਈ ਭਲ ਹਮਰੇ ਭੀਖ ਨਾਨਕ ਸੁਖ ਚਰਨਾਰੇ ਬਿਲਾਵਲ ਮਹਲਾ ਪੰਜਵਾਂ ਸੁਨੀਅਤ ਪ੍ਰਭਤੋ ਸਗਲ ਉਦਾਹਰਣ ਮੋਹ ਮਗਨ ਪਤਤ ਸੰਗ ਪ੍ਰਾਣੀ ਐਸੇ ਮਨੇ ਵਿਸਾਰਨ ਰਾਓ ਸੰਚ ਵਿਖਿਆ ਲੈ ਗਾਹ ਯਕੀਨੀ ਅਵਰਤ ਮੰਤਈ ਢਾਰਨ ਕਾਮ ਕੋ ਲੋ ਰਤ ਨਿੰਦਾ ਸਤ ਸੰਤੋਖ ਵਿਦਾਰਨ ਇੰਤੇ ਕਾਢ ਲਿਓ ਮੇਰੇ ਸੁਆਮੀ ਹਾਰ ਪਰੇ ਤੁਮ ਸਾਰਣ ਨਾਨਕ ਕੀ ਬੇਨੰਤੀ ਪ੍ਰਪੈ ਸਾਧ ਸੰਗ ਰੰਗ ਤਾਰਨ ਬਿਲਾਵਲ ਮਹਲਾ ਪੰਜਵਾਂ ਸੰਤਨ ਕੇ ਸੁਨੀਤ ਪ੍ਰਭ ਕੀ ਬਾਤ ਕਥਾ ਕੀਰਤਨ ਆਨੰਦ ਮੰਗਲ ਧੁਨ ਪੂਰ ਰਹੀ ਦਿਨ ਸਾਰ ਰਾਤ ਰਹਾਓ ਕਰ ਕਿਰਪਾ ਆਪਣੇ ਪ੍ਰਭ ਕੀਨੇ ਨਾਮ ਆਪਣੇ ਕੀ ਕੀਨੀ ਦਾਤ ਆਠ ਪੈਰ ਗੁਣ ਗਾਵਤ ਪ੍ਰਭ ਕੇ ਕਾਮ ਕ੍ਰੋਧ ਇਸ ਤੰਤੈ ਜਾਤ ਤ੍ਰਿਪਤ ਗਾਏ ਪੀਗ ਪ੍ਰਭ ਦਰਸ਼ਨ ਅੰਮ੍ਰਿਤ ਹਰਤ ਭੋਜਨ ਖਾਤ ਚਰਨ ਸਰਣ ਨਾਨਕ ਪ੍ਰਭ ਤੇਰੀ ਕਰ ਕਿਰਪਾ ਸਤ ਸੰਗ ਮਿਲਾਤ ਬਿਲਾਵਲ ਮਹਲਾ ਪੰਜਵਾਂ ਰਾਖ ਲਈ ਆਪਣੇ ਜਨ ਆਪ ਕਰ ਕਿਰਪਾ ਹਰ ਹਰ ਨਾਮ ਦੀਚੀਨੋ ਬਿਨ ਸਗੈ ਸਭ ਸੰਧਾ ਬਰਾਓ ਗੋਬਿੰਦ ਗਾਵੋ ਸਭ ਹਰ ਜਨ ਰਾਗ ਰਤਨ ਰਸਨਾ ਆਲਾਪ ਕੋਟ ਜਨਮ ਕੇ ਹਿੰਦਨ ਨਵਰੀ ਰਾਮ ਰਸਾਇਣ ਆਗੁੰਤਰਾਪ ਚਰਨ ਗਏ ਸਰੜ ਸੁਖ ਦਾਤੇ ਗੁਰ ਕੇ ਬਚਨ ਜਪੇ ਹਰਿ ਜਾਪ ਸਾਗਰ ਤਰੇ ਭਰਨ ਪੈ ਬਿਨਸੇ ਕਹੋ ਨਾਨਕ ਠਾਕੁਰ ਪ੍ਰਤਾਪ ਬਿਲਾਵਲ ਮਹਲਾ ਪੰਜਵਾਂ ਤਾਪ ਲਾਭ ਗੁਰ ਸਿਰਜਣਹਾਰ ਸਤਿਗੁਰ ਆਪਣੇ ਕੋਵਲ ਜਾਈ ਜਿਨ ਭੈਜ ਰਖੀ ਸਾਰੇ ਸੰਸਾਰ ਰਾਓ ਕਰ ਮਸਤਕ ਧਾਰ ਬਾਰ ਗ੍ਰਹ ਲੀਨੋ ਪ੍ਰਭ ਅੰਮ੍ਰਿਤ ਨਾਮ ਰਸ ਦੀਨੋ ਦਾਸ ਕੀ ਲਾਜ ਰਖੀ ਮਿਰਵਾਨ ਗੁਰੂ ਨਾਨਕ ਬੋਲੇ ਦਰ ਗਏ ਪ੍ਰਵਾਨ ਰਾਗ ਬਿਲਾਵਲ ਮਹਲਾ ਪੰਜਵਾਂ ਚੌਪਦੇ ਦੋਪਦੇ ਘਰ ਸਤਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ ਸਤਿਗੁਰ ਸ਼ਬਦ ਉਜਾਰੋ ਦੀਪਾ ਬਿਨ ਸੇ ਅੰਧਕਾਰ ਹੈ ਮੰਦਰ ਰਤਨ ਕਰੋੜੀ ਖੁੱਲੇ ਅਨੂਪਾ ਰਾਓ ਬਿਸਮਨ ਬਿਸਮ ਪੈ ਜੋ ਪੇਕ ਕਹਿਣ ਨਾ ਜਾਈ ਵਡਿਆਈ ਮੰਗਣ ਪੈ ਹਮ ਸੰਗ ਮਾਤੇ ਹੋਰ ਭੂਤ ਲਪਟਾਈ ਆਲ ਜੰਜਾਲ ਨਹੀਂ ਕੋਈ ਜੰਜਾਰਾ ਅੰਗ ਭਉ ਨਹੀਂ ਭੋਰਾ ਉਚਨ ਉਚਾ ਕੀ ਜਨ ਬੀਚ ਨ ਕੀਚਾ ਹੋ ਤੇਰਾ ਤੂੰ ਮੋਰਾ ਏਕ ਓੰਕਾਰ ਏਕ ਪਸਾਰਾ ਏਕ ਅਪਰਪਾਰ ਏਕ ਵਿਸਤਰਨ ਏਕ ਸਪੂਰਨ ਏਕ ਪ੍ਰਾਣ ਆਧਾਰਾ ਨਿਰਮਲ ਨਿਰਮਲ ਸੋਚਾ ਸੋਚੋ ਸੋਚਾ ਸੋਚੋ ਸੋਚਾ ਅੰਤ ਅੰਤ ਸਦਾ ਬਿਨਤਾ ਕੋ ਨਾਨਕ ਉੱਚੋ ਉੱਚਾ ਬਿਲਾਵਲ ਮਹਲਾ ਪੰਜਵਾਂ ਬਿਨ ਹਰ ਕਾਮਨਾ ਅਵਤੇ ਜੈਸੇ ਰਾਜ ਮਾਇ ਤੁਮ ਲਾਗੇ ਓ ਮੋਣੀ ਮੋਹਾਵ ਤੇ ਰਾਓ ਕਨੇ ਕਾਮਨੀ ਸੇ ਸੋਣੀ ਛੋੜ ਕਿਨੇ ਮੈਂ ਜਾਵਤੇ ਉਰਜਰੇ ਇੰਦਰੀ ਰਸ ਪ੍ਰਿਯ ਬਿਖੇ ਠਗੋਰੀ ਕਾਵਤੇ ਤਿਨ ਮੰਦਰ ਸਾਰੇ ਪਾਵਤ ਲੈ ਜਰਾਵਤੇ ਐਸੇ ਘਰ ਮੈਂ ਠੀਠ ਲੋ ਫੂਲ ਫੂਲ ਕਿਆ ਪਾਵਤੇ
पांच दोत मुनका ठंड केस कह गए फिरावते देशा बेंद ज्ञानी सुवेर मधभावते जाल पसा चौक विस्तारी पंखे जो पावते का नानक बंधन काट को मैं सतगुर पुरख त्यावत हे बिलावर महला पंजवा हारा नाम पार मोली प्राण प्यारो मने अदारो चित जैसे पांत मोली राव सह सुमाय गुरु बताए और रंगरती मेरे तन की चोली प्रेम लागो जो बट पागो सुहाग मारो कुतो न डोली रूप न तूप न गंध न दीपा ओत पोत अंग संग मौली कौ नानक प्रेर रवि सुहागनाथ नीकी मेरी बनी कटोली बिलावल महला पंजवा गोविंद गोविंद गोद में तवते पेटे साध दियारा तवते दुर्मद दूर भई राव पूरन पूर्यस पूरन से साध्याल दई काम करो तृष्णा अहंकारा तंते होए सगल गई सत्संतोख दयातन सुसंतन के मत ले को नानक जिन मनो बजाने तिनको सगली सोज पई बिलावल महला पंजवा क्याम जी जंत विचारे बर न साके करमाई ब्रह्मेश गुण इंद्रा बेअंत ठाक तेरी गत नहीं पाई क्या कथि किच कह न कथ न जाई जय जय देखा तै तेरे असमाई रहो जा माँ प्यान दुख जम सुनिए तै मेरे प्रभु तू ऐसाई शरण प्रभ गए प्रभ गुरु नानक को बूझ बजाई बिलावर महला पंजवा आगरों बन्यासी करता पतत पवेतिक निमक जपाइया अजर सुने बराबर पेड़ संत चरण जन्म लाइए कित विद्या के संय पाइया को सर्जन कित जुगति त्याइए रहो जो मानुक मना मानो की सेवा हो तिसकी लई लई बन जाइए नानक शरण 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 सुख सागर मोए टेक तेरो एक नाइए बिलावर महला पंजवा संत शरण संत टहल करिए तांद बांध संजारो बरकाते छूट परी रहो सुख सहज हरकनो आनंदा गुर ते पायो ना मरी ऐसो हर्ष भर न साको गुर पूरे मेरी उल्टरी प्योख्यो मोहन सबके संगे न काहू सगल परे पूरन पूर्यो कृपा निध को नानक मेरी पूरी परी बिलावल महला पंजमान मन क्या कहता हो क्या कहता जान पर भी ठाकुर पर मेरे तिसे आगे क्या कहता रहो अन बोले को तो ही पहचाने जुए जिन में होता रे मन काय कहाँ लो डके जो पेकती संग सुनता ऐसो जान पे मन आनंद आन भी हो करता कौन नान गुरु प्यो दयारा रंग न कबूलता बिलावर महला पंजमा निंद कैसे ही चर परिए निशानी सुनो तुम भाई जो कालर भीतर करिए राह जो देखे चंद्र निगो मामे पलो देख दो भरिए आठ पैर चितवे नहीं पहुँचे बुरा चितवे मरिए निंदक प्रभु भुलाए काल नेरे हर जान से बाद उठरिए नानक रख प्रभु स्वामी क्या मान सब परा करिए बिलावर महला पंजवा कैसे काहे भुल भरे करे कहे कहावे मुकर पावे पेक संसदा संग रहो काच बिहाजन कंजन चादन बैरी संगे साजन त्याग करे होवन कौरान होवन मीठा बिखिया मैं लपटाए जरे अंध को मैं पर्यो पुरानी परम ग्वार में बंद परे कौनान प्रभु दया गुर पेटे काढ़े बाह फरे बिलावर महला पंजवा मंत रसना जीना पै नंदा मिटे अंधे से सर्व सुख मो गुर दीना राव आणप ते सपई सियाणप मेरा दाना बिना आदे राखे अपने को काह न करते कुछ कीना जल बल जावो दर्शन साधु कह जय प्रसाद नाम लीना कौन ने ठाकर परोसे कहू न माने मन चीना बिलावर महला पंजवा गुर पेर मेरे राखली अमृत नाम हृदय में दीनो जन्म जन्म की मैल गे निवरे दो दुष्ट बराई गुर पोरे का जपया जाप का करे कोई बेचारा प्रभ मेरा का वड परता सिमर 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 सुख पाए चरण का रख मन माही ताकि शरण प्रिय ठाकर दा जाके ऊपर को नाई बिलावर महला पंजवा सदा सदे जपिए प्रभ नाम जरा मर कुछ दुख न व्यापे आगे दरगह पूरन काम राव आप जा परिये ने सरनी गुरते पाइये दान जना मरण की कटिए फांसी साची दरगे का निशान जो तुम करो सोई पल मानो मनते छूटे सगल गुमान को नानक ताकी सरनाई जाका किया सगल जान बिलावर महला पंजवा मानता नियंत्र प्रवाही हर गुण गाव परोपकार नित्य सरसना का मोल किछ नाई राव
कुल समुद्र किन पेत जन्म जन के मन लाए सिमर सिमर स्वामी पर अपना आनंद से ती बिकिया बन गाई चरण प्रभु के बहुत पाए भव सागर पार पर आई संत से भगत हरता की नानक मन लाग है ताही बिलावर महला पंजवा तीरो देख तुम्हारे रंगा तुम्हें स्वामी अंतर जामी तुम्हें बसे साध के संगरा खिन में तापन वाजे टागर नीच गिट के खरे रंजा कबू न विसरे ये मोरे ते नानक दास ही दान मंगा बिलावर महला पंजवा चौथ पूजा जोग पालता मन तन हर पर के हर रागे सर्व जिया कह प्रतिपाल राव सरण समरा तक सुदाता कृपा सिद्ध बड़ो दयाल कंठ लय राखे अपनो तिस न लगे ताती बाल दामोदर दयाल स्वामी सर्व संत जना तन माल नानक जच दसपुर मांगे संत जना की मिलरवाल बिलावर मल्ला पंजवा सिमरत नाम कोट चिंतन पे सासंग मिलर गुण गाए जमदूतन को त्रास राव जेते पुने चरण कीने मंथन प्रवते चरण के आवण जान परम पो नाटा जन्म जन्म के किलुक दे रे निरपो होए पजोदगी से पदार्थ वड भाग लय कार कृपा पूरन प्रभदा ते निव जस नानक दास गए बिलावर महला पंजवा सूली ते न राग सूली ते आत गई न पहुँचे सोली होए नो मुआ न पाग राव काट कुठार कसम सिर काट्या खिन में होए गया है खाक मंदा चितवे पचा जिन रचा तीन दिन ना ताक पुत्र मीता किचु नरे हो सो छोड़ गया सब भाई साग कौन निस्पर बोले हरी जिन जन का कीनो पूर्ण वा बिलावर महला पंजवा पूरे गुर की पूरी सपने आवर्ते स्वामी कार्य राय किया गुरुदेव आत्मत प्रवंत स्वामी अपना तट बनाए हो अपने सेवक की आपे राखे प्रभु मेरे को बड़ प्रताप पार ब्रह्म परमेश्वर सतगुरु बस कीने जिन सगले जानत चरण कव नानक सरनाई राम नव जप निर्मल मंत बिलावर महला पंजवा ताप आपते राखे आप शीतल पे गुरु चरनी लागे राम नाम हृदय में जाप रहो कर कृपा हस्त प्रभ दीने जगतो दार नव खंड परता दुख बिन से सुखनंद परवेशा तृष्णा बुझे त्रेस मुझी मन तन सच त्राप नाथ गुना सन समरता सगल इष्ट को माई बाप पद वह पंजन सामी गुण गावत नानक आला बिलावर महला पंजवा जे देव जाति से पजाम पार बर परमेश्वर त्या कुशन के मोहे कल्याण गुर पूरा पेटे वड पागी अंतर जामी सगुड़ सना हाथ दे राखे करे अपने वड समरथ निमाण्या को मान प्रभ बिंस गए खिन पीत अंधकार पलटे जाना सा सारा दे नानक सदा सदा जाइए कुर्बान बिलावल महला पंजवा दोवे हाथ रखे सूर्य हल्त पार ब्रह्म सवारे कार्य सगले पुर हर नाम जो सुख सहजे भजन हो जू साधु तूरे आवण जा रे तित पाई जन मरण के मिले सूरे परम पै तरे छूटे पै जम कै काट काट एक रहा भरपूरे नानक शरण परियो दुख भंजन अंतर बार पे जूरे बिलावर महला पंजवा दर्शन देख दो नसे कबू ना उपदेश गुरु जी के संग वसिरो प्रीतम प्राण आधार स्वामी पूरे प्रभु अंतर अमी क्या गुण तेरे सार तुम्हारी सा प्रभु तुम्हें चितारी कृपा नित प्रभु दीन दयाला जे जंत की करो प्रतिपाला आठ पै तेरे नाम जन जापे नानक प्रीत लाई प्रभु आपे बिलावल महला पंजवा तान धन जोबन चलत गया राम नाम का भजन न कीनो करते बेकार निस्पोर प्यारा अनक प्रकार भोजन गाते मुकदंता कस खीन पे किया मेरी मेरी कर कर मोटो पाप करने परी दिया माँ विकार को दो सागर तिसमें प्राणी गलत गया शरण परे नानक स्वामी की बाँ पकड़ प्रभ काट लिया बिलावर महला पंजवा अपना प्रवाया चीत दुष्ण दोस्त रहे चक मारते कुशल प्या मेरे भाई मीतरा गई पासम नासी अंग अंगीकार कियो करतार सांस सुगर नंद करे फिर तो नाम हृदय और हार जीव बिन तन रास प्रभ तेरी तू समरथ स्वामी मेरा दास अपने को राखनार नानक दास सदा है चेरा बिलावर महला पंजवा गोविंद सिमरो कल्याण मिटी उपास प्या सुख साचा अंतर जामी सिमर जहाँ जिसके जीतन किए सकाले पत्नी ना को साचा ताण दास अपने किया बरा के पैज पंजन ऊपर करते मान पई मतराई मिटी बराई दूर दूसर काटे चा सोख सैनंद कनेरे नानक जीवे हण गुणे बखान बिलावर महला पंजवा पार ब्रह्म पे कृपाल कर सगल सवारे सगल जप जप साधु पए निहाल राव
अंगीकार किया प्रभु ने दो की सगले पैरवाल, कंठ लाए राखे जन अपने उदर लिए लाए अपने पाल। सही सलामत कर आए निंदक मुख होए काल, को नानक मेरा सतगुर पूरा गुर प्रसाद पर पए निहाल। बिलावर महला पंजवा मूला लन से प्रीत बनी रह, तोरी न टूटे चोरी न चोटे, ऐसे माधो खिंच धनी। देन सरह मन माए बसते तू कर कृपा, प्रभ अपनी बल बल जाऊँ श्याम सुंदर क्यों कात कथा जा की बात सुनी। जन नानक दासन दास कहिए तह मोहे करो कृपा, ठाकरी अपनी बिलावर महला पंजवा। हर के चरण जप जाऊँ पाह, गुर पेरा पार परमेश्वर, ताकै हृदय तर मन ध्यान रहो। सिमर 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 सुखदाता, जाका किया सगल जहान। रसना रवो एक नरैन, साची दरगह पावे मान। साधु संग प्राप्त जाको तिनकी बियायो निदान, गावन गुणे कीर्तन नित स्वामी, कर कृपा नानक दीजय दान। बिलावर महला पंजवा। राग लिए सतगुर की शरण, जय जयकार हुआ जगयंत, पार ब्रह्म मेरो तार अंतर। विसंबर पूरन सुखदाता, सगल समरी पोगुण पर्ण। थांत सब निरंतर बल बल जाई, हर के चरण। राग बिलावर महला पंजवा, दुपदे का 8वां। एक ओंकार सतगुर प्रसाद। मैं नाही प्रभ सब कुछ तेरा, ईग है निर्गुण उग है सरगुण। केल करत बिच स्वामी मेरा, रहो नगर में आप बाहर फुन अपन। प्रभ मेरे को सगल बसेरा, आपे ही राजन आपे ही राया। कह कह ठाकुर कह कह चेरा, काको दूराओ कास बलवंचा। जहाँ जहाँ पेखो तहाँ तहाँ नेरा, साध मूर्त गुर भेट्यो। नानक मिल सागर बूंद नहीं अनहेरा। बिलावल महला पंजवा। तुम सरम समरथा कारण करण, ढाकन ढाक गोबिंद गुर मेरे। मोहे अपराधे शरण चरण रहाओ। जो जो कीनो सो तुम जानियो, पेख्यो ठौर नहीं कछ। ढीठ मुकरण बड़ प्रताप सुनियो, प्रभ तुमरो कोई अगाह तेरो नाम हरण। हमरो सुहाओ सदा सदपूरन, तुमरो बिरद पतित उदरन। करुणा मैं कृपाल कृपा निध, जीवन पद नानक हर दर्शन। बिलावल महला पंजवा। ऐसी कृपा मोहे कर हो, संत चरण हमारो माथा। नैन दस तां तूर पर हो, रहो गुर को शब्द मेरा हीरा बासै। हर नामा मन संग तरहो, तस्कर पंच निवारो। ठाकुर सगलो भरमा होम जरहो, जो तुम करहो सोई पल मानै। पावन दुबदा दूर टरो, नानक के प्रभ तुम ही दाते। संत संग ले मोहे उधरो। बिलावल महला पंजवा। ऐसी दीखिया जन स्यो मंगा, तुमरो ध्यान तुम्हारो रंगा। तुमरी सेवा तुम्हारे अंगा, रहो जन की टहल संभाखन। जन स्यो उठन बैठन जन कै संगा। जन चर रज मुख माथा लागे, आशा पूर्ण अनंत तरंगा। जन पार ब्रह्म जाके निर्मल महिमा, जन के चारण तीर्थ कोट गंगा। जन की तूर कियो मजन, नानक जन्म जन्म के हरे कलंगा। बिलावल महला पंजवा। जो भावै तूं मोहे प्रतपाल, पार ब्रह्म परमेश्वर सतगुर हम बारिक तुम पिता कृपाल। राव मोहे निर्गुण गुण नहीं कोई, पहुँच न साको तुमरी काल। तुमरी गत मित तुम ही जानो, जियो पिंड सब तुमरो माल। अंतरजामी पुरख स्वामी, अनबड़ोत ही जानो हाल। तन मन शीतल होए हमारो, नानक प्रभ जो नदर निहाल। बिलावल महला पंजवा। राख सदा प्रभ अपने साथ, तू हमरो प्रीतम मनमोहन। तुझ बिन जीवन सगल अकाथ, रहाओ रंक ते रौ करत। खिन पीतर प्रभ मेरो नाथ को नाथ। जलत अगन में जन आप उधारे, कर अपने दे राखे हाथ। शीतल सुख पायो मन तृप्ते, हर सिमरत श्रम सगले लाथ। निध निधान नानक हर सेवा, अवर सियाणप सगल अकाथ। बिलावल महला पंजवा। अपने सेवक को कभो न बिसारो, और
ਉਰ ਲਾਗੋ ਸੁਆਮੀ ਪ੍ਰਭ ਮੇਰੇ ਪੂਰਵ ਪ੍ਰੀਤ ਗੋਬਿੰਦ ਵਿਚਾਰ ਹੋ। ਰਹੁ ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ ਹਮਰੇ ਦੋਖ ਹਿਰਦੈ ਮਤ ਧਾਰੋ। ਜੀਵਨ ਪ੍ਰਾਣ ਹਰ ਧਨ ਸੁਖ ਤੁਮੀ ਹਮੈ ਪਟਲ ਕਿਰਪਾ ਕਰ ਜਾਰੋ। ਜਲ ਬਿਹੂਨ ਮੀਨ ਕਤ ਜੀਵਨ ਦੂਧ ਬਿਨਾ ਰਹਿਤ ਕਤ ਬਾਰੋ। ਜਾ ਨਾਨਕ ਪਿਆਸ ਚਰਨ ਕਮਰਨ ਕੀ ਪੇਖ ਦਰਸ ਸੁਆਮੀ ਸੁਖ ਸਾਰੋ। ਬਿਲਾਵਲ ਮਹਲਾ ਪੰਜਵਾਂ। ਆ ਗਿਆ ਪਾਛੈ ਕੁਸ਼ਲ ਭਇਆ ਗੁਰ ਪੂਰਾ ਪੂਰੀ ਸਭ ਰਾਖੀ। ਪਾਰ ਬ੍ਰਹਮ ਪ੍ਰਭ ਕੀਨੀ ਮਇਆ। ਅਰਹਾਉ ਮਨ ਤਨ ਰਵ ਰਹਿਆ ਹਰ ਪ੍ਰੀਤਮ। ਦੁਖ ਦਰਦ ਸਗਲਾ ਮਿਟ ਗਿਆ। ਸ਼ਾਂਤ ਸਹਿਜ ਆਨੰਦ ਗੁਣ ਗਾਏ। ਦੂਤ ਦੁਸਤ ਸਭ ਹੋਏ ਖਇਆ। ਗੁਣ ਅਵਗੁਣ ਪ੍ਰਭ ਕਛੂ ਨਾ ਵਿਚਾਰਿਓ। ਕਰ ਕਿਰਪਾ ਆਪਣਾ ਕਰ ਲਿਆ। ਅਤੁਲ ਵਡਾਈ ਅਚੋਤਾ ਵਿਨਾਸੀ। ਨਾਨਕ ਉਚਰੈ ਹਰ ਕੀ ਜਇਆ। ਬਿਲਾਵਲ ਮਹਲਾ ਪੰਜਵਾਂ। ਬਿਨ ਭੈ ਭਗਤੀ ਤਰਨ ਕੈਸੇ ਕਰੋ ਅਨੁਗ੍ਰਹੋ। ਪਤਿਤ ਉਦਾਹਰਨ ਰਾਖ ਸੁਆਮੀ ਆਪ ਭਰੋਸੇ। ਰਹੋ ਸਿਮਰਨ ਨਹੀਂ ਆਵਤ ਫਿਰਤ ਮਦ ਮਾਵਤ। ਵੇਖਿਆ ਰਾਤਾ ਸਵਾਨ ਜੈਸੇ। ਔਦ ਵਿਹਾਵਤ ਅਧਿਕ ਮੁਹਾਵਤ ਤਾ। ਪਾਪ ਕਮਾਵਤ ਬੁੱਢੇ ਐਸੇ। ਸਾਰਨ ਦੁਖ ਪੰਜਨ ਪੁਰਖ ਨਿਰੰਜਨ ਸਾਧੂ ਸੰਗਤ ਰਵਣ ਜੈਸੇ। ਕੇਸਵ ਕਲੇਸ਼ ਨਾਸ ਅਖੰਡਨ ਨਾਨਕ ਜੀਵਤ ਦਸ ਦਿਸੇ। ਰਾਗ ਬਿਲਾਵਲ ਮਹਲਾ ਪੰਜਵਾਂ। ਦੁਖ ਦੇ ਕਰ ਨੌਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ ਆਪੇ ਮੇਲ ਲਏ। ਜਬ ਤੇ ਸਰਨ ਤੁਮਾਰੀ ਆਏ ਤਬ ਤੇ ਦੋ ਗਏ। ਰਹੋ ਤਾਜ ਅਭਿਮਾਨ ਅਰ ਚਿੰਤ ਬਿਰਾਨੀ। ਸਾਧੈ ਸਰਨ ਪਏ ਜਪ ਜਪ ਨਾਮ ਤੋਂ ਹਾਰੋ ਪ੍ਰੀਤਮ। ਤਨ ਤੇ ਰੋਗ ਹੈ ਮਹਾ ਮੁਗਰ ਅਜਾਨ ਅਗਿਆਨੀ। ਰਾਖੇ ਧਾਰ ਦਏ ਕਹੋ ਨਾਨਕ ਗੁਰ ਪੂਰਾ ਭੇਟਿਓ ਆਵਣ ਜਾਣ ਰਹੇ। ਬਿਲਾਵਲ ਮਹਲਾ ਪੰਜਵਾਂ। ਜੀਵੋ ਨਾਮ ਸੁਣੀ ਜੋ ਸੁਪ੍ਰਸੰਨ ਪੈ ਗਰ ਪੂਰੇ। ਤਬ ਮੇਰੀ ਆਸ ਪੁਨੀ। ਰਹੋ ਪੀਰ ਗਈ ਬਾਧੀ ਮਨ ਧੀਰਾ। ਮੋਹਿ ਆਨੰਦ ਧੁਨੀ। ਉਪਜੋ ਚੌ ਮਿਲਨ ਪ੍ਰਭ ਪ੍ਰੀਤਮ। ਰਹਿਣ ਨ ਜਾਏ ਖੇਨੀ। ਅਨੇਕ ਭਗਤ ਅਨੇਕ ਜਨ ਤਾਰੇ। ਸਿਮਰੈ ਅਨੇਕ ਮੁਨੀ। ਅੰਧਲੇ ਟੇਕ ਨਿਰਧਨ ਤਨ ਪਾਇਓ ਪ੍ਰਭ ਨਾਨਕ ਅਨੇਕ ਗੁਣੀ। ਰਾਗ ਬਿਲਾਵਲ ਮਹਲਾ ਪੰਜਵਾਂ। ਕਰ 13ਵਾਂ ਪੜਤਾਲ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਨੀਂਦ ਨਾ ਆਵੈ ਹਾਵੈ ਹਾਰ ਕਜਰ ਬਸਤਰ ਅਭਰਨ ਕੀਨੇ। ਉਡੀਨੀ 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 ਕਬ ਕਰ ਆਵੈ ਰੀ। ਰਹਾਉ ਸਰਨ ਸੁਹਾਗਨ ਚਰਨ ਸੀਸ ਧਰ। ਲਾਲਨ ਮੋਹਿ ਮਿਲਾਵਹੋ ਕਬ ਕਰ ਆਵੈ ਰੀ। ਸੁਨਹੁ ਸਹੇਰੀ ਮਿਲਨ ਬਾਤ ਕਹੋ ਸਗਰੋ। ਅਹੰ ਮਿਟਾਵੋ ਤਉ ਕਰ ਹੀ ਲਾਲਨ ਪਾਵੋ। ਤਬ ਰਸ ਮੰਗਲ ਗੁਣ ਗਾਵੋ। ਆਨੰਦ ਰੂਪ ਧਿਆਵੋ। ਨਾਨਕ ਦੁਆਰਾ ਆਇਓ ਤਉ ਮੈਂ ਲਾਲਨ ਪਾਇਓ ਰੀ। ਮੋਹਨ ਰੂਪ ਦਿਖਾਵੈ ਅਬ ਮੋਹ ਨੀਂਦ ਸੁਹਾਵੈ। ਸਭ ਤੇਰੀ ਤਿਖਾ ਬੁਝਾਨੀ। ਅਬ ਮੈਂ ਸਹਿ ਸੁਮਾਨੀ। ਮੀਠੀ ਪਿਰਹਿ ਕਹਾਣੀ। ਮੋਹ ਲਾਲਨ ਪਾਇਓ ਰੀ। ਰਹੋ ਦੂਜਾ। ਬਿਲਾਵਲ ਮਹਲਾ ਪੰਜਵਾਂ। ਮੋਰੀ ਅਹਮ ਜਾਏ ਦਰਸ਼ਨ ਪਾਵਤ ਹੈ। ਰਾਚੋ ਨਾਥ ਹੀ ਸਹਾਈ ਸੰਤਨਾ। ਅਵ ਚਰਨ ਗਹੇ। ਰਹੋ ਆਹੇ ਮਨ ਅਵਨ ਨਾ ਭਾਵੈ। ਚਰਨਾਵੈ ਚਰਨਾਵੈ ਉਲਝੇ ਅਲਮਕ ਰੰਦ ਕਮਲ ਜਿਉ। ਅਨ ਰਸ ਨਹੀਂ ਚਾਹੈ ਏਕੈ ਹਰ ਲਾਹੈ। ਅੰਤੇ ਟੂਟਿਆ ਰਿਖਤੇ ਛੂਟਿਐ। ਮਨ ਹਰ ਰਸ ਘੂਟਿਐ ਸੰਗ ਸਾਧੂ ਉਲਟਿਐ। ਅਨ ਨਾਹੀ ਨਾਹੀ ਰੇ ਨਾਨਕ ਪ੍ਰੀਤ ਚਰਨ ਚਰਨ ਹੈ। ਰਾਗ ਬਿਲਾਵਲ ਮਹੱਲਾ ਨੌਵਾਂ। ਦੁੱਖ ਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਹਰਤਾ ਹਰ ਨਾਮ ਪਛਾਨੋ। ਅਜਾ ਮਲ ਗਣਕਾ ਜਿਹੇ ਸਿਮਰਤ ਮੁਕਤ ਭੈ ਜੀ ਜਾਨੋ। ਰਹਾਉ ਗਜ ਕੀ ਤਰਾਸ ਮਿਟੀ ਛਿਨੂ ਮੈਂ। ਜਬ ਹੀ ਰਾਮ ਬਖਾਨੋ। ਨਾਰਦ ਕਹਿਤ ਸੁਨਤ ਧਰੂ ਬਾਰਿਕ। ਭਜਨ ਮਾਹੇ ਲਵਟਾਨੋ। ਅਚਲ ਅਮਰ ਨਿਰਭੈ ਪਦ ਪਾਇਓ। ਜਗਤ ਜਾਹੇ ਹੈਰਾਨੋ। ਨਾਨਕ ਕਹਿਤ ਭਗਤ ਰਚਕ। ਹਰ ਨਿਕਟ ਤਾਹੇ ਤੁਮ ਮਾਨੋ। ਬਿਲਾਵਲ ਮਹਲਾ ਨੌਵਾਂ। ਹਰ ਕੇ ਨਾਮ ਬਿਨਾ ਦੁਖ ਪਾਵੈ। ਭਗਤ ਬਿਨਾ ਸਹਿਸਾ ਨ ਚੂਕੈ। ਗੁਰ ਇਹੋ ਭੇਦ ਬਤਾਵੈ। ਰਹੋ ਕਹਾਂ ਪਇਓ ਤੀਰਥ ਬ੍ਰਤ ਕੀਏ। ਰਾਮ ਸਰਨ ਨਹੀਂ ਆਵੈ। ਜੋਗ
जोग जग निपल तिह मानो जो प्रभ जस बिसरावै। मान मोह दोनों कौ पर हर गोबिंद के गुण गावै। कहो नानक के बिरध को प्राणी जीवन मुक्त कहावै। बिलावल नौमा जा मैं भजन नाम को नाही तिह नर जन्म अकार्थ खोया ये राखो मन माही। रहो तीर्थ करै व्रत फुन राखै न मनुआ बस जाको। निपल धर्म ताहे तुम मानो साच कहत मैं याको। जैसे पहन जल में राख्यो पेदै नाही तिह पानी। तैसे ही तुम ताहे पछानो भगत हीन जो प्राणी। कल मैं मुक्त नाम ते पावत गुर है भेद बतावै। कहो नानक सोई नर गरुआ जो प्रभ के गुण गावै। बिलावल आसपुरिया महला पहला कर दसवां। एक ओंकार सतगुर प्रसाद निकट वसै देखै सब सोई। गुरम वेला बूझै कोई विन पै पिया भगत न होई। शब्द रते सदा सुख होई। ऐसा ज्ञान पदार्थ नाम गुरमुख पावस रस रसमान रहाओ। ज्ञान ज्ञान कथै सब कोई कथ कथ बात करे दुख होई। कथ कहना तै रह न कोई बिन रस राते मुक्त न होई। ज्ञान ध्यान सब गुरते होई साची रहत साचा मन सोई। मनमुख कथनी है पर रहत न होई। नावो भूले थाओ न कोई मन माया बंधो सर जाल। घट घट व्याप रहो बेख नाल जो आंजै सो दिसै काल। कर सीधो हृदय समाल सो ज्ञानी जिन शब्द लिवलाई। मनमुख हमै पत गवाई आपे करतै भगत कराई। गुरमुख आपे दे वडियाई रैन अंधारी निर्मल जोत। नाम बिना झूठे कुचल कछोत। बंद पुकारै भगत स्रोत सुन सुन मानै वेख्या जोत। शास्त्र सिमरत नाम दृढ़ाम गुरमुख शांतु तुम करामं। मनमुख जोनि दुख सहामं बंधन टूटे एक नाम वसामं। मन्ने नाम सच्ची पद पूजा किस वेखा नहीं को दूजा। देख कहो भावै मन सोए नानक कहे अवर नहीं कोय। बिलावल महला पहला। मन का कहा मनसा करै एहो मन पुन पाप उचरै। माया मद माते तृप्त न आवै तृप्त मुक्त मन साचा भावै। तन तन कलत सब देख अभिमाना बिन नामै किस संग न जाना। रहो कीचै रस भोग खुशियाँ मन केरी। तन लोकां तन भस्मै ढेरी। खाकू खाक रड़ै सब फैल बिन शब्दै नहीं उतरै मैल। गीत राग कन ताल से कूरे त्रेह गुण उपजै बिन सै दूरे। दूजे दुर्मत दर्द न जाए छूटै गुरमुख दारू गुण गाए। तोती ऊजर तिलक गल माला अंतर क्रोध पढ़ै नाठ साला। नाम विसार माया मद पिया बिन गुर भगत नहीं सुख थिया। सूकर सुहान गर्तब मंजारा पशु मलेछ नीच चंडाला। गुर ते मूँह फेरे तिन जोन भवाइयै बंधन बाध्या आइया जाइयै। गुर सेवा ते लहै पदार्थ हिरदै नाम सदा किरतार्थ। साची दरगह पूछ न होए माने हुक्म सीजै दर सोए। सतगुर मिल्या तां तिसको जानै रहै रजाई हुक्म पछाणै। हुक्म पछाण सच्चै दरबास काल विकाल शब्द पै नास। रहै अतीत जानै सब तिसका तन मन अर्पै है एहो जिसका। ना वो आवै न हो जाए नानक साचे साच समाए। बिलावल महला तीजा। अष्टपदी कर दसवां। एक ओंकार सतगुर प्रसाद। जग कौआ मुख चुंच ज्ञान अंतर लोभ झूठ अभिमान। बिन नामै पाज लहग निदान सतगुर सेव नाम वसै मन चीत। गुर पेटे हर नाम चितावै बिन नामै होर झूठ प्रीत। रहाओ गुर कहया साकार कमावो शब्द चीन सहज कर आवो। साचा नाय वडाई पावो आप न बूझै लोक बुझावै। मन का अंधा अंध कमावै डर कर महल ठौर कैसे पावै। हर जियो सेविया अंतर जामी घट घट अंतर जिसकी जोत समानी। तिस नाल
क्या चलै पहनामी, साचा नाम साचा शब्द जाने, आपे आप मिलै चूका अभिमानै। गुरमुख नाम सदा सदा वखानै, सतगुर सेविया दूजी दुरमत जाई, औगण काठ पापा मत खाई। कांचन काया ज्योति जोत समाई, सतगुर मिलिया वड्डी वडियाई। दुख काटै हिरदै नाम वसाई, नाम रते सदा सुख पाई। गुरमत मानिया करनी सार, गुरमत मानिया मोख द्वार। नानक गुरमत मानिया परवारै साधार। बिलावल महला पंजवा अष्टपदियाँ कर 11वां एक ओंकार सतगुर प्रसाद। आपे आप खाओ मेटे अंजन हर रस कीत गवैया। गुरमुख परचे कंचन काया, निर्भो ज्योति जोत मिलैया। मैं हर हर नाम धार मैया, फिर पर रह न सकूँ बिन नामे। गुरमत हर हर पाठ पढ़ैया रहाओ, एक रह दस द्वार है जाके न तस्कर पंच चोर लगैया। धर्म अर्थ सब फिर ले जावे, मन मुख अंधले खबर न पैया। कांचन कोट बहु माणक परया, जागे ज्ञान तत लिव लैया। तस्कर हिरवाय लखाने, गुर के शब्द पकड़ बंदल पैया। हर हर नाम पोत बोलता, केवट शब्द गुर पार लगैया। जम जम घाती नेर नावे, ना को तस्कर चोर लगैया। हर गुण गावे सदा दिन राती, मैं हर जस कहते अंत न लैया। गुरमुख मनुआ कर आवे, मिलो गोपाल निशान बजैया। नैनी देख दर्श में तृप्ते, सर्वता बाणी गुर सब सुनैया। सुन सया तम देव है पीने, रस रस राम गोपाल रवैया। त्रय गुण माया मोह व्यापे, तुरिया गुण माया गुरमुख लैया। एक दृष्ट सब कर जाने, नदरिया वे सब ब्रह्म पसरैया। राम नाम है जो सवाई, गुरमुख आपे अलख लखैया। नानक दीन दयाल पे भगत पाए, हर नाम सुमैया। बिलावल महला चौथा। हर हर नाम शीतल जल त्यागो, हर हर चंदन पास सुगंध गदैया। मैं सत्संग परम पद पाया, मैं हृदय फला संगार भूया। जब जगन्नाथ जगदीश गोसाइया, हर सन परे से अनुग्रे। जो प्रहलाद और समैया रहाओ, पारा ठार में चंदन उत्तम चंदन निक सब कर्ण चंदन हुआ। सागत कूड़े उब सुख हुए, मन मान बिछड़ दूर गैया। हार गत मित करता पे जाने, सब विध हर हर आप बनैया। जिस सतगुर पीटे सो कंचन होवे, जो तु लिखिया सो मिटे ना मिटैया। रतन पदार्थ गुरमत पावे, सागर पग भंडार खुलैया। गुर चरनी की श्रद्धा उपजी, मैं हर गुण कहते तृप्त न पैया। परम राग नित नित हर त्याय, मैं हर गुण कहते पावनी कहिया। बार बार किन पल कहिए, हर पार न पावे परे परैया। शास्त्र वेद पुराण पुकारे, धर्म करो कट कर्म दड़ैया। मन मुख पखंड परम विभूते, लोभ लहर नाम पार बढ़ैया। नाम जपो नामे गत पावे, सिमर शास्त्र नाम दड़ैया। होमे जाय न निर्मल होवे, गुरु परचे परम पद पैया। ये जग पर रूप सब तेरा, जित लाभ तो कर्म कमैया। नानक जंत बजाए बाजे, जित पावे तारा चलैया। महला चौथा। गुरमुख गोचर त्याया, हो बल बल सतगुर सत्य पुरखैया। राम नाम मेरे प्राण बसाए, सतगुर परस पर हर नाम समैया। जन की टेक हर नाम टिकैया, सतगुर की तर लागा जावा। गुर कृपा ते हर दूर लिया रहाओ, ये शरीर कर्म की धरती। गुरमुख मत मत कढ़ैया, लाल जवे ना परगास्या। पांडे पाओ तिन लैया। दासन दास होए करिए, जो जन राम नाम पग जिन निज भैया। मंद बुध अर्क तरो गुर आगे, गुर प्रसादी में कथ कथैया। मन मुख माया मोह व्यापे, मन तृष्णा जल तकैया। गुरमत नाम जल पाया, अगन बुझी गुर शब्द बजैया। ए मन नाचे सतगुर आगे, अनह सब धुन तोर बजैया। हर हर उस्तर करो दिन राती, रख चरण हर ताल पुरैया। हर के रंग राता मन गावे, रस रसाल रस रवैया। निज घर तार चुए निर्मल, जिन पिया तिनी सुख लैया। मन हट करे मानी, जो बालक वालू कर उसरैया। वे लहर समुद्र सागर की, किनमें पिन पिन टह पैया। हर सर सागर हार है आपे, जग है सब खेल खलैया। जो जल तरंग जल समावे, नानक आपे आप रवैया। बिलावल महला चौथा। सतगुर परचे मन मुंदरा पाई, गुर का सब तन पर सुंदरैया।
ਅਮਰ ਪਿੰਡ ਪੈ ਸਾਧੂ ਜੰਗ ਜਨਮ ਮਰਨ ਦੋ ਮਿਟ ਗਈਆ। ਮੇਰੇ ਮਨ ਸਾਧ ਸੰਗਲ ਮਿਲ ਰਹੀਆ। ਕਿਰਪਾ ਕਰੋ ਮਨ ਸੋਧਨ ਮਾਧੋ। ਮੈਂ ਕਿਨ ਕਿਨ ਪਾ ਸਾਧੂ ਚਰਨ ਪੁਰ ਪਖਈਆ। ਰਾਉ ਤਜੇ ਗ੍ਰਸਤ ਪੈ ਵਨਵਾਸੀ। ਕਿਨ ਮਨੁਆ ਟਿਕੈ ਟਿਕਈਆ। ਧਾਵ ਧਾਇ ਧਾਇ ਗੁਰ ਆਵੇ। ਆਪੇ ਹਰ ਹਰ ਸਾਧੂ ਸਰਨ ਪਵਈਆ। ਧੀਆਂ ਪੁਰ ਛੋੜ ਸੰਨਿਆਸੀ। ਆਸਾ ਆਸ ਮਨ ਬਹੁਤ ਕਰਈਆ। ਆਸਾ ਆਸ ਕਰੇ ਨਹੀਂ ਬੂਝੇ। ਗੁਰ ਕੇ ਸਰ ਨਿਰਾਸ਼ ਸੁਖ ਲਈਆ। ਉਪਜੀ ਤਰ ਦਿਗੰਬਰ ਹੋਆ। ਜੋ ਮਨ ਦੈ ਦਿਸ ਚਾਲ ਚਲ ਗਵਨ ਕਰਈਆ। ਪਰ ਪਵਨ ਕਰੇ ਬੂਝੇ ਨਹੀਂ ਤਿਸਨਾ। ਮਿਲ ਸੰਗ ਸਾਧ ਦਇਆ ਕਰ ਲਈਆ। ਆਸਨ ਸਿਰ ਸਿਖੇ ਬਹੁ ਤੇਰੇ। ਮਨ ਮੰਗੇ ਰਿਸੀ ਚੇਟਕ ਚਟਕਈਆ। ਰਿਪ ਸੰਤੋਖ ਮਨ ਸਾਧ ਨਾਏ। ਮਿਲ ਸਾਧੂ ਤ੍ਰਿਪਤਾਰ ਨਾਮ ਸਿਧ ਪਈਆ। ਅੰਡੇ ਜੇਰੇ ਜਿਸੇ ਤਜੁਤ ਪੁਜ ਸਭ ਵਾਰਨ ਰੂਪ ਸਾ ਜੀ ਜੰਤ ਪਈਆ। ਸਾਧੂ ਸਰਨ ਪਰੇ ਸੋਬਰੇ। ਖਤਰੀ ਬ੍ਰਾਹਮਣ ਸੂਦ ਬੈ ਚੰਡਾਲ ਚੰਡਈਆ। ਨਾਮਾ ਜੈ ਦੇਵ ਕਬੀਰ ਤਰਲੋਚਨ। ਆਓ ਜਾਤ ਰਵਿਦਾਸ ਚਮਿਆਰ ਚਮਈਆ। ਜੋ ਜੋ ਮਿਲੇ ਸਾਧੂ ਜਨ ਸੰਗਤ। ਤਨ ਜਟਾ ਤਨ ਜਟ ਸਰਨ ਸੈਣ ਨਿਤ ਮਲ ਹਰਦਈਆ। ਸੰਤ ਜਨਾ ਕੀ ਹਰ ਪੈਜ ਰਖਾਈ। ਭਗਤ ਬਚਲ ਅੰਗੀਕਾਰ ਕਰਈਆ। ਨਾਨਕ ਸਰਨ ਪਰੇ ਜਗ ਜੀਵਨ। ਹਰ ਹਰ ਕਿਰਪਾ ਧਾਰ ਰਖਈਆ। ਬਿਲਾਵਲ ਮਹੱਲਾ ਚੌਥਾ। ਅੰਤਰ ਪਿਆਸ ਉਡੀ ਪ੍ਰਭ ਖੇਰੀ। ਸੁਣ ਕਰ ਬਚਨ ਤੀਰ ਲਗਈਆ। ਮਨ ਕੀ ਬਿਰਤਾ ਮਨ ਹੀ ਜਾਣੇ। ਅਵਰ ਕੇ ਜਾਣੇ ਕੋ ਪੀਰ ਪਰਈਆ। ਰਾਮ ਗੁਰ ਮੋਹਨ ਮਨ ਮਲਿਆ। ਆਕਲ ਬਿਕਲ ਪਈ ਗੁਰ ਦੇਖੇ। ਹੋ ਲੋਟ ਕੋਟ ਹੋ ਪਈਆ। ਰਾਉ ਹੋ ਨਿਰਕਤ ਫਿਰੋ ਸਭ ਬੈ। ਦੇਸ਼ ਵਿਸੰਤਰ ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ। ਮਨ ਤਨ ਕਾਟ ਦਿਓ ਗੁਰ ਆਗੇ। ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ। ਕੋਈ ਆਣ ਸਦੇਸਾ ਦੇਵੇ। ਦੇ ਪ੍ਰਭ ਕੀ ਰਾਜ ਅੰਤਰ ਮਨ ਤਨ ਮੀਟ ਲਗਈਆ। ਮਸਤਕ ਕਾਟ ਦਿਓ ਚਰਨਾ। ਤਰ ਜੋ ਹਰ ਪ੍ਰਭ ਮੇਲੇ ਮੇਲ ਮਿਲਈਆ। ਚਲ ਚਲ ਸਖੀ ਹਮ ਪ੍ਰਭੂ ਦੇ। ਗੁਣ ਕਾਵਣ ਹਾ ਕਰ ਹਰ ਪ੍ਰਭ ਲਈਆ। ਭਗਤ ਬਛਲੂਆਂ ਕੋ ਨਾਮ ਕਹਿਤ ਹੈ। ਸਰਨ ਪ੍ਰਭ ਤਿਸ ਪਾਵੇ ਪਈਆ। ਕਿਮਾ ਸਿੰਗਾਰ ਕਰੇ ਪ੍ਰਭ ਖੁਸ਼ੀਆਂ। ਮਨ ਦੀਪ ਗੁਰ ਗਿਆਨ ਮਿਲਈਆ। ਰਸ ਰਸ ਭੋ ਕਰੇ ਪ੍ਰਭ ਮੇਰਾ। ਹਮ ਤਿਸ ਆਗੇ ਜੋ ਕਟ ਕਟ ਪਈਆ। ਹਰ ਹਰ ਹਾਰ ਕੰਠ ਹੈ ਬਨਿਆ। ਮਨ ਮੋਤੀ ਚੂਰ ਬੜ ਗੈਨ ਗਨਹਈਆ। ਹਰ ਹਰ ਸਰਦਾ ਸੇਜ ਵਿਛਾਈ। ਪ੍ਰਭ ਛੋੜ ਨ ਸਕੇ ਬਹੁਤ ਮਨ ਪਈਆ। ਕਹੇ ਪ੍ਰਭੂ ਅਵਰ ਅਵਰ ਕਿਸ ਚੀਜੇ। ਸਭ ਬਾਤ ਸਿਗਾਰ ਫੋਕਟ ਫੋਕਟ ਕਈਆ। ਕਿਉ ਸਗਾਰ ਪ੍ਰਭ ਮਿਲ ਕੇ ਤਾਈ। ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ। ਹਮ ਚੇਰੀ ਤੂੰ ਅਗਮ ਮੁਖ ਸਾਈ। ਕਿਆ ਹਮ ਕਰੇ ਤੇਰੇ ਬਸ ਪਈਆ। ਦਿਆਲ ਦੀਨ ਦਇਆ ਕਰੋ ਰਖ ਲਿਓ। ਨਾਨਕ ਹਰ ਗੁਣ ਸਰ ਸਮਈਆ। ਬਿਲਾਵਲ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਅਗਮ ਠਾਕਰ ਕਾ। ਕਿਨ ਕਿਨ ਸਰਦਾ ਮਨ ਬਹੁਤ ਉਡਈਆ। ਗੁਰ ਦੇਖੇ ਸਰਦਾ ਮਨ ਪੂਰੀ। ਜੋ ਚਾਤਰਕ ਫਿਰਿਓ ਫਿਰੋ ਬੂੰਦ ਮੁਖ ਪਈਆ। ਮਿਲ ਮਿਲ ਸਕੀ ਹਰ ਕਥਾ ਸੁਨਈਆ। ਸਤਿਗੁਰ ਦਿਆਲ ਕਰੇ ਪ੍ਰਭ ਮੇਲੇ। ਮੈਂ ਤਿਸ ਆਗੇ ਸਿਰ ਕਟ ਕਟ ਪਈਆ। ਰਾਉ ਰੋਮ ਰੋਮ ਮਨ ਤਨ ਇਕ ਬੇਦਨ ਹੈ। ਪ੍ਰਭ ਦੇਖੇ ਬਿਨੀ ਨੀਂਦ ਨ ਪਈਆ। ਵੈਦਕ ਨਾਟਕ ਦੇਖ ਫੁਲਾਨੇ। ਮੈਂ ਹਿਰਦੇ ਮਨ ਤਨ ਪ੍ਰੇਮ ਪੀਰ ਲਗਈਆ। ਹੋਂ ਖਿਨ ਪਰ ਰਹਿ ਨ ਸਕੂੰ ਬਿਨ ਪ੍ਰੀਤਮ। ਜੋ ਬਿਨ ਅਮਲੇ ਅਮਲੀ ਮਰ ਗਈਆ। ਜਿਨ ਕੋ ਪਿਆਸ ਹੋਈ ਪ੍ਰਭ ਫੇਰੀ। ਤਿਨ ਅਵਰ ਨ ਪਾਏ ਬਿਨ ਹਰ ਕੋ ਦੁਈਆ। ਕੋਈ ਆਨ ਆਨ ਮੇਰਾ ਪ੍ਰਭ ਪ੍ਰੀਤ ਮਿਲਾਵੇ। ਹੋਂ ਤਿਸ ਬੇਟੋਂ ਬਲ ਬਲ ਘੁਮ ਗਈਆ। ਅਨੇਕ ਜਨਮ ਕੇ ਵਿਛੜੇ ਜਨ ਮੇਲੇ। ਜਾਂ ਸਤ ਸਤ ਸਤਿਗੁਰ ਸਰਨ ਪਵਈਆ। ਸੇ ਜੇ ਕੇ ਇੱਕ ਪ੍ਰਭ ਠਾਕਰ ਮਹਿਲ ਨ ਪਾਵੇ। ਮਨ ਮੁਖ ਪਰਮਈਆ। ਗੁਰ ਗੁਰ ਕਰਤ ਸਰਨ ਜੇ ਆਵੇ। ਪ੍ਰਭ ਆਏ ਮਿਲੇ ਖਿਲ ਟੀਲ ਨ ਪਈਆ। ਕਰ ਕਰ ਕਿਰਿਆ ਚਾਰ ਵਿਧਾਏ। ਮਨ ਪਾਖੰਡ ਕਰਮ ਕੋ ਕਪਟ ਲੋਭਈਆ। ਵੇਸੁਆ ਕੇ ਕਰ ਬੇਟਾ ਜਨਮਿਆ। ਪਿਤਾ ਤਾਹੀ ਕਿਆ ਨਾਮ ਸਦਈਆ। ਪੂਰਵ ਜਨ ਪਗਰ ਕਰ ਆਏ। ਗੁਰ ਹਰ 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 ਭਗਤ ਜਮਈਆ। ਭਗਤ ਭਗਤ ਕਰਤੇ ਹਰ ਪਾਇਆ। ਜਾਂ ਹਰ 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 ਨਾਮ ਸਮਈਆ। ਪ੍ਰਭ ਆਣ ਆਣ ਮਹਿੰਦੀ ਪੈਸਾਈ। ਆਪੇ ਖੋਲ ਖੋਲ ਅੰਗ ਲਈਆ। ਜਿਨ ਕੋ ਠਾਕਰ ਕਿਰਪਾ ਤਾਰੀ। ਬਾਹ ਪਕੜ ਨਾਨਕ ਕੱਢ ਲਈਆ। ਰਾਗ ਬਿਲਾਵਲ ਮਹੱਲਾ ਪੰਜਵਾਂ। ਅਸ਼ਟਪਦੀ ਕਰ 12ਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਪਮਾ ਜਾਤ ਨ ਕਹੀ ਮੇਰੇ ਪ੍ਰਭ ਕੀ। ਉਪਮਾ ਜਾਤ ਨ ਕਹੀ ਤਜ ਆਨ ਸ਼ਰਨ ਗਈ ਰਹਾਉ। ਪ੍ਰਭ ਚਰਨ ਕਮਲਾ ਭਾਰ। ਹੋਂ ਜਾਉ ਸਦ ਬਲਿਹਾਰ।
ਮਨ ਪ੍ਰੀਤ ਲਗੀ ਤਾਈ ਤਜਾਨ ਨ ਕਤੇ ਜਾਹੀ ਹਰ ਨਾਮ ਰਸਨਾ ਕਹਿਨ ਮਲ ਪਾਪ ਕਲਮਲ ਦਹਿਨ ਚੜ ਨਾਮ ਸੰਤ ਆਧਾਰ ਪੈ ਤਰੇ ਸਾਗਰ ਪਾਰ ਮਨ ਡੋਰ ਪ੍ਰੇਮ ਪ੍ਰੀਤ ਸੰਤ ਨਿਰਮਲ ਰੀਤ ਤਜ ਗਏ ਪਾਪ ਵਿਕਾਰ ਹਰ ਮਿਲੇ ਪ੍ਰਭ ਨਿਰੰਕਾਰ ਪ੍ਰਭ ਪੇਖੀਏ ਬਿਸਮਾਤ ਚੱਕ ਆਨੰਦ ਪੂਰਨ ਸਾਧ ਨ ਡੋਲੀਏ ਈ ਤੂਤ ਪ੍ਰਭ ਸੇ ਹਰ ਹਰ ਚੀਤ ਤਿਨ ਨਾਹੀ ਨਰਕ ਨਿਵਾਸ ਨਿਸਿਮਰ ਪ੍ਰਭ ਗੁਣਤਾਸ ਤੇ ਜਮਨਾ ਪੇਖੇ ਨੈਣ ਸੁਨ ਮੋਹਿ ਅਨਹਤ ਵੈਨ ਹਰ ਸਰਨ ਸੂਰ ਗੋਪਾਲ ਪ੍ਰਭ ਭਗਤ ਵਸ ਦਿਆਲ ਹਰ ਨਿਗਮ ਲੈ ਨਾ ਭੇਵ ਨਿਤ ਕਰੇ ਮੁਨਿ ਜਨ ਸੇਵ ਦੁਖ ਦੀਨ ਦਰ ਨਿਵਾਰ ਜਾ ਕੀ ਵਿਖੜੀ ਜਾ ਕੀ ਮਾਂ ਵਿਖੜੀ ਕਾਰ ਤਾਂ ਕੀ ਮਿਤ ਨ ਜਾਣੇ ਕੋਏ ਜਲ ਤਲ ਮਈਲ ਸੋਏ ਕਰ ਬੰਦਨਾ ਲਖ ਵਾਰ ਤਕ ਪਰਿਓ ਪ੍ਰਭ ਦਰਬਾਰ ਪ੍ਰਭ ਕਰੋ ਸਾਧੂ ਤੂਰ ਨਾਨਕ ਮਨਸਾ ਪੂਰ ਬਿਲਾਵਲ ਮਹੱਲਾ ਪੰਜਵਾਂ ਪ੍ਰਭ ਜਨਮ ਮਰਨੀ ਵਾਰ ਹਾਰ ਪਰਿਓ ਦਵਾਰ ਜੈ ਚਰਨ ਸਾਧੂ ਸੰਗ ਮਨ ਇਸ਼ਟ ਹਰ ਹਰ ਰੰਗ ਕਰ ਦਇਆ ਲੈ ਲੜ ਲਾਏ ਨਾਨਕ ਨਾਮ ਧਿਆਏ ਦੀਨਾ ਦਿਆਲ ਮੇਰੇ ਸੁਆਮੀ ਦੀਨਾ ਦਿਆਲ ਜਾਚੋ ਸੰਤਰਵਾਲ ਰਹਾਓ ਸੰਸਾਰ ਵਿਖਿਆ ਰੂਪ ਤੁਮ ਗਿਆਨ ਮੋਹਤ ਭੂਪ ਕਿਆ ਬੁਝਾ ਪ੍ਰਭ ਜੀ ਲੈ ਹਰ ਨਾਮ ਆਪਣਾ ਦੇ ਤਤ ਬਿਨ ਨਹੀਂ ਠਾਓ ਨਾਨਕ ਬਲ ਬਲ ਜਾਓ ਲੋ ਮੋਈ ਬਾਦੀ ਨੇ ਬਿਨ ਭਜਨ ਹੋਵਨ ਕੇ ਜਮ ਦੂਤ ਮਾਂ ਪਿਆਨ ਚਿਤ ਗੁਪਤ ਕਰਵੇ ਜਾਨ ਦੇ ਰਹਿਣ ਸਾਖ ਸੁਨਾਏ ਨਾਨਕ ਹਰ ਸਰਨਾਏ ਪੈ ਪੰਜਨਾ ਮੁਰਾਰ ਕਰ ਦਇਆ ਪਤ ਦੁਧਾਰ ਮੇਰੇ ਦੋ ਗਨੇ ਨਾ ਜਾਈ ਹਰ ਬਿਨਾ ਕਤੇ ਤਮਾਈ ਗਈ ਓਟ ਚਿਤ ਵੀ ਨਾਥ ਨਾਨਕ ਦੇ ਰਖ ਹਾਥ ਹਰ ਗੁਣ ਦੇ ਗੋਪਾਲ ਸਰਵ ਘਟਾ ਪ੍ਰਤਪਾਲ ਮਨ ਪ੍ਰੀਤ ਦਰਸ਼ਨ ਪਿਆਸ ਗੋਬਿੰਦ ਪੂਰਨ ਆਸ ਇਕ ਨਿਮਕ ਰਹਿ ਨ ਜਾਏ ਬੜ ਭਾਗ ਨਾਨਕ ਪਾਏ ਪ੍ਰਭ ਤੁਝ ਬਿਨ ਨਾਹੀ ਹੋਰ ਮਨ ਪ੍ਰੀਤ ਚੰਦ ਚਕੋਰ ਜੋ ਮੀਨ ਜਲ ਸਿਉ ਹੋਤ ਅਲ ਕਮਲ ਤਿਨ ਨ ਭੇਤ ਜੋ ਚਕਬੀ ਸੂਰਜ ਆਸ ਨਾਨਕ ਚਰਨ ਪਿਆਸ ਜੋ ਤਰਨ ਪਰਤ ਪਰਾਨ ਜੋ ਲੋਭੀਏ ਤਨ ਦਾਨ ਜੋ ਦੁੱਧ ਜਲੇ ਸੰਜੋ ਜੋ ਮਾਂ ਖੁਦਿਆਰਤ ਭੋਗਿਓ ਜੋ ਮਾਤ ਪੁਤੇ ਹੇਤ ਹਰ ਸਿਮਰ ਨਾਨਕ ਹੇਤ ਜੋ ਦੀਪ ਪਤਨ ਪਤੰਗ ਜੋ ਚੋਰ ਹਿਰਤ ਸੰਗ ਮੈਗਲ ਕਾਮੇ ਬੰਦ ਜੋ ਗ੍ਰਸਤ ਬਖੀ ਧੰਦ ਜੋ ਸੂਰਜ ਜੋ ਜੁਆਰ ਬਿਸ਼ਨ ਨ ਜਾਏ ਹਰ ਨਾਨਕੇ ਮਨ ਲਾਏ ਕੁਰੰਕ ਨਾਲਨੀ ਚਾਤ੍ਰਿਕ ਚਾਹਤ ਮੇ ਜਨ ਜੀਵਨਾ ਸਤਸੰਗ ਗੋਬਿੰਦ ਭਜਨਾ ਰੰਗ ਰਸਨ ਬਖਾਨੇ ਨਾਮ ਨਾਨਕ ਦਰਸ਼ਨ ਦਾਨ ਗੁਣ ਗਾਏ ਸੁਨ ਲੈ ਲਿਖ ਦੇ ਸੋ ਸਰ ਭਲਾ ਹਰ ਲੈ ਕੁਲ ਸਮੂਹ ਕਰਤ ਉਧਾਰ ਸੰਸਾਰ ਉਤਰਸ ਪਾਰ ਹਰ ਚਰਨ ਹੋਏ ਤਾਈ ਮਿਲ ਸਾਧ ਸੰਗ ਕੁਲ ਸਮੋਦ ਕਰਤ ਉਧਾਰ ਸੰਸਾਰ ਉਤਰਸ ਪਾਰ ਹਰ ਚਰਨ ਹੋਏ ਤਾਈ ਮਿਲ ਸਾਧ ਸੰਗ ਜਸ ਗਾਈ ਬਿਲਾਵਲ ਮਹੱਲਾ ਪਹਿਲਾ ਥਿੱਤੀ ਘਰ 10 ਜਤ ਬਿਲਾਵਲ ਮਹੱਲਾ ਪਹਿਲਾ ਥਿੱਤੀ ਘਰ 10ਵਾਂ ਜਤ ਏਕ ਓੰਕਾਰ ਸਤਿਗੁਰ ਪ੍ਰਸਾਦ ਏਕਮ ਏਕੰਕਾਰ ਨਿਰਾਲਾ ਅਮਰ ਅਜੂਨੀ ਜਾਤ ਨ ਜਾਲਾ ਅਗਮ ਗੋਚਰ ਰੂਪ ਨ ਰੇਖਿਆ ਖੋਜਤ ਖੋਜਤ ਘਟ ਘਟ ਦੇਖਿਆ ਜੋ ਦੇਖ ਦਿਖਾਵੇ ਤਿਸ ਕੋ ਬਲ ਜਾਈ ਗੁਰ ਪ੍ਰਸਾਦ ਪਰਮ ਪਦ ਪਾਈ ਕਿਆ ਜਪ ਜਾਪੋ ਬਿਨ ਜਗਦੀਸੇ ਗੁਰ ਕੇ ਸ਼ਬਦ ਮਹਿਲ ਘਰ ਦੀਸੈ ਰਹਾਓ ਦੂਜੇ ਭਾਏ ਲਗੇ ਪਛਤਾਣੇ ਜਮਦਰ ਬਾਦੇ ਆਵਣ ਜਾਣੇ ਕਿਆ ਲੈ ਆਵੈ ਕਿਆ ਲੈ ਜਾਏ ਸਿਰ ਜਮਕੌਲ ਸੇ ਚੋਟਾਂ ਖਾਏ ਬਿਨ ਗੁਰ ਸ਼ਬਦ ਨ ਛੂਟਸ ਕੋਏ ਪਾਖੰਡ ਕੀਨੇ ਮੁਕਤ ਨ ਹੋਏ ਆਪੇ ਸੱਚ ਕੀਆ ਕਰ ਜੋੜ ਅੰਡਜ ਫੋੜ ਜੋੜ ਵਿਛੋੜ ਤਰਤ ਆਕਾਸ ਕੀਏ ਬੈਸਣ ਕੋ ਥਾਓ ਰਾਤ ਅਨੰਦ ਕੀਏ ਭਉ ਭਾਉ ਜਿਨ ਕੀਏ ਕਰ ਵੇਖਣ ਹਾਰਾ ਅਵ ਨ ਦੂਜਾ ਸਿਰਜਣਹਾਰਾ ਤ੍ਰਿਤੀਆ ਬ੍ਰਹਮਾ ਵਿਸ਼ਨੂੰ ਮਹੇਸ਼ਾ ਦੇਵੀ ਦੇਵ ਉਪਾਏ ਵੇਸਾ ਜੋਤੀ ਜਾਤੀ ਗਣਤ ਨ ਆਵੈ ਜਿਨ ਸਾਜੀ ਸੋ ਕੀਮਤ ਪਾਵੈ ਕੀਮਤ ਪਾਏ ਰਹਾ ਭਰਪੂਰ ਕਿਸ ਨੇੜੇ ਕਿਸ ਆਖਾਂ ਦੂਰ ਚੌਥ ਉਪਾਏ ਚਾਰੇ ਵੇਦਾ ਖਾਣੀ ਚਾਰੇ ਬਾਣੀ ਭੇਦਾਂ ਅਸ਼ਟ ਦਸਾ ਖਟ ਤੀਨ ਉਪਾਏ ਸੋ ਬੂਝੈ ਜਿਸ ਆਪ ਬੁਝਾਏ ਤੀਨ ਸਮਾਵੈ ਚੌਥੇ ਪਾਸਾ ਤੀਨ ਸਮਾਵੈ ਚੌਥੇ ਵਾਸਾ ਪ੍ਰਾਣੁਤ ਨਾਨਕ ਹਮ ਤਾਕੇ ਦਾਸਾ ਪੰਚਵੀ ਪੰਜ ਭੂਤ ਬੇਤਾਲਾ ਆਪ ਗੋਚਰ ਪੁਰਖ ਨਿਰਾਲਾ
ਇੱਕ ਭੂਮ ਇੱਕ ਭਰਮ ਭੂਖੇ ਮੋਹ ਪਿਆਸੇ, ਇੱਕ ਰਸ ਚਾਕ ਸ਼ਬਦ ਤ੍ਰਿਪਤਾਸੇ, ਇੱਕ ਰੰਗ ਰਾਤੇ ਇੱਕ ਮਰ ਧੂਰ, ਇੱਕ ਦਰ ਘਰ ਸਾਚਾ ਦੇਖਾ ਦੂਰ। ਝੂਠੇ ਕੋ ਨਾਹੀ ਪਤਨਾ ਕਬੂ ਨ ਸੂਚਾ ਕਾਲਾ ਕਉ, ਪਿੰਜਰ ਪੰਖੀ ਬੰਦਿਆ ਕੋਇ, ਸ਼ੇਰੀ ਭਰਮੇ ਮੁਕਤ ਨ ਹੋਏ। ਤਉ ਛੂਟੇ ਜਾਂ ਖਸਮ ਛਡਾਏ, ਗੁਰਮਤਿ ਮੇਲੇ ਭਗਤ ਦ੍ਰਿੜਾਏ। ਖਸ਼ਟੀ ਖਟ ਦਰਸ਼ਨ ਪ੍ਰਭ ਸਾਜੇ, ਆਨੰਦ ਸ਼ਬਦ ਨਿਰਾਲਾ ਵਾਜੇ। ਜੇ ਪ੍ਰਭ ਆਵੇ ਤਾਂ ਮਹਿਲ ਬੁਲਾਵੇ, ਸਬਦੇ ਭੇਦੇ ਤਉ ਪਤ ਪਾਵੇ। ਕਰ ਕਰ ਵੇਸ ਖਪੇ ਜਲ ਜਾਵੇ, ਸਾਚੇ ਸਾਚੇ ਸਾਚ ਸਮਾਵੈ। ਸਪਤਮੀ ਸਤ ਸੰਤੋਖ ਸਰੀਰ, ਸਾਧ ਸਮੁੰਦਰ ਭਰੇ ਨਿਰਮਲ ਨੀਰ। ਜਨ ਸੀ ਮੱਜਨ ਸੀਲ ਸਚ, ਹਿਰਦੇ ਵਿਚਾਰ ਗੁਰ ਕੇ ਸ਼ਬਦ ਪਾਵੇ ਸਭ ਪਾਰ। ਮਨ ਸਾਚਾ ਮਗ ਸਾਚੋ ਭਾਏ, ਸਚ ਨਿਸਾਣੇ ਠਾਕ ਨ ਪਾਏ। ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸਚ ਨਿਹਵੇਕਲ ਕਰਮ ਆਰਾਧੈ। ਪੌਣ ਪਾਣੀ ਅਗਨੀ ਬਿਸਰਾਓ, ਤਹੀ ਨਿਰੰਜਨ ਸਾਚੋ ਨਾਉ। ਤਿਸਵੇਂ ਮਨਵਾ ਰਿਹਾ ਲਿਵ ਲਾਏ, ਪ੍ਰਣੁਤ ਨਾਨਕ ਕਾਲ ਨ ਖਾਏ। ਨਾਉ ਨੌਮੀ ਨਵੇਂ ਨਾਥ ਨਵ ਖੰਡਾ, ਘਟ ਘਟ ਨਾਥ ਮਹਾਬਲਵੰਡਾ। ਆਈ ਪੂਤਾਏ ਜਗ ਸਾਰਾ, ਪ੍ਰਭ ਆਦੇਸ਼ ਆਦ ਰਖਵਾਰਾ। ਆਦ ਜੁਗਾਦ ਹੈ ਵੀ ਹੋਗ, ਉਹ ਅਪਰੰਪਰ ਕਰਣੈ ਜੋਗ। ਦਸਵੀਂ ਨਾਮ ਦਾਨ ਇਸਨਾਨ, ਅੰਧਨ ਮੱਜਨ ਸੱਚਾ ਗੁਣ ਗਿਆਨ। ਸੱਚ ਮਹਿਲ ਨ ਲਾਗੇ, ਭਰਮ ਭਉ ਭਾਗੈ। ਬਿਲਮਾ ਟੂਟਸ ਕਾਚਾ ਤਾਗੈ, ਇਉ ਤਾਗਾ ਜਗ ਏਵੇਂ ਜਾਣੋ। ਅਸਥਿਰ ਚੀਤ ਸਾਚ ਰੰਗ ਮਾਣੋ। ਇਕਾਦਸੀ ਇੱਕ ਹਿਰਦੇ ਵਸਾਵੈ, ਹਿੰਸਾ ਮਮਤਾ ਮੋਹ ਚੁਕਾਵੈ। ਫਲ ਪਾਵੈ ਬਰਤ ਆਤਮ ਚੀਨੈ, ਪਾਖੰਡ ਰਾਜ ਤਤ ਨਹੀਂ ਬੀਨੈ। ਨਿਰਮਲ ਨਿਰਾਹਾਰ ਨਹਿਵੇ ਕਲ, ਸੂਚੇ ਸਾਚੇ ਨਾ ਲਾਗੈ ਮਲ। ਜਤ ਜਹ ਦੇਖੋ ਤੈ ਕੋਇ ਕਾ, ਹੋਰ ਜੀਵ ਪਾਏ ਵੇਖੋ ਵੇਖਾ। ਫਲ ਹਾਰ ਕੀ ਫਲ ਜਾਏ, ਰਸ ਕਸ ਖਾਏ ਸਾਧ ਗਵਾਏ। ਕੂੜੇ ਲਾਲਚ ਲਪਟੈ ਲਪਟਾਏ, ਛੂਟੇ ਗੁਰਮੁਖ ਸਾਜ ਕਮਾਏ। ਦੁਆਦਸ ਮੁੰਦਰਾ ਮਨ ਅਵਧੂਤਾ, ਨਸ ਜਾਗੇ ਕਵੇ ਨ ਸੂਤਾ। ਜਾਗਤ ਜਾਗ ਰਹਿ ਲਿਵ ਲਾਏ, ਗੁਰ ਪਰਚੇ ਤਿਸ ਕਾਲ ਨ ਖਾਏ। ਅਤੀਤ ਭਏ ਮਾਰੇ ਬਹਿਰਾਈ, ਪ੍ਰਾਣਤ ਨਾਨਕ ਤਹਿ ਲਿਵ ਲਾਈ। ਦੁਆਦਸੀ ਦਇਆ ਦਾਨ ਕਰ ਜਾਣੈ, ਬਾਹਰ ਜਾਤੋ ਭੀਤਰ ਆਣੈ। ਵਰਤੀ ਵਰਤ ਰਹੇ ਨੇ ਕਾਮ, ਅਜਪਾ ਜਾਪ ਜਪੈ ਮੁਖ ਨਾਮ। ਤੀਨ ਭਵਨ ਮੈਂ ਕੋ ਜਾਣੈ, ਸਭ ਸੁਚ ਸੰਜਮ ਸਾਚ ਪਛਾਣੈ। ਤੇਰਸ ਤਰਵਰਸ ਮੁੰਦ ਕਿਨਾਰੇ, ਅੰਮ੍ਰਿਤ ਮੂਲ ਸਿਖਰ ਲਿਵ ਤਾਰੈ। ਡਰ ਡਰ ਮਰੇ ਨ ਬੂਢੇ ਕੋਇ, ਨ ਡਰ ਬੂੜ ਮਰੇ ਪਦ ਕੋਇ। ਡਰ ਮੈਂ ਘਰ ਘਰ ਮੈਂ ਡਰ ਜਾਣੈ, ਤਖਤ ਨਿਵਾਸ ਸਚ ਮਨ ਭਾਣੈ। ਚੌਦਸ ਚੌਥੇ ਥਾਵੇ ਲਹਿ ਪਾਵੇ, ਰਾਜਸ ਤਾਮਸ ਸਤ ਕਾਲ ਸਮਾਵੈ। ਸਸੀ ਅਰ ਕੇ ਕਰ ਸੂਰ ਸਮਾਵੈ, ਜੋਗ ਜੁਗਤ ਕੀ ਕੀਮਤ ਪਾਵੈ। ਚੌਦਸ ਭਵਨ ਪਾਤਾਲ ਸਮਾਏ, ਖੰਡ ਬ੍ਰਹਮੰਡ ਰਹਾ ਲਿਵ ਲਾਏ। ਅਮਾਵਸਿਆ ਚੰਦ ਗੁਪਤ ਗਹਿਣਾਰ, ਬੂਝੋ ਗਿਆਨੀ ਸ਼ਬਦ ਵਿਚਾਰ। ਸਸੀ ਅਰ ਗਗਨ ਜੋ ਤਹਿ ਲੋਈ, ਕਰ ਕਰ ਵੇਖੈ ਕਰਤਾ ਸੋਈ। ਗੁਰ ਤੇ ਦਿਸੇ ਸੋ ਤਿਸ ਹੀ ਮਾਏ, ਮਨ ਮੁਖ ਭੂਲੇ ਆਵਹਿ ਜਾਹੇ। ਘਰ ਦਰ ਥਾਵ ਥਿਰ ਥਾਨ ਸੁਹਾਵੇ, ਆ ਪਛਾਣੈ ਜਾਂ ਸਤਿਗੁਰ ਪਾਵੈ। ਜੈ ਆਸਾ ਤੈ ਬਿਨਸ ਬਨਾਸਾ, ਫੂਟੇ ਖਬਰ ਦੁਬਦਾ ਮਨਸਾ। ਮਮਤਾ ਜਾਲ ਤੇ ਰਹਿ ਉਦਾਸਾ, ਪ੍ਰਾਣੁਤ ਨਾਨਕ ਹਮ ਤਾਕੇ ਦਾਸਾ। ਬਿਲਾਵਲ ਮਹੱਲਾ ਤੀਜਾ, ਵਾਰ ਸਤ ਘਰ ਦਸਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿਤਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੇ ਅਵਰ ਨ ਕੋਈ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੇ ਸੋ ਹੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹਿਰਦੇ ਜਪਨੀ ਜਪੋ ਗੁਣਤਾਸਾ, ਹਰ ਅਗਮ ਅਗੋਚਰ ਅਪਰੰਪਰ ਸੁਆਮੀ। ਜਨ ਪਗ ਲਗ ਧਿਆਵੋ, ਹੋਏ ਦਾਸਨ ਦਾਸਾ ਰਹਾਓ। ਸੋਮਵਾਰ ਸਚ ਰਿਹਾ ਸਮਾਏ, ਤਿਸ ਕੀ ਕੀਮਤ ਕਹੀ ਨ ਜਾਏ। ਆਖ ਆਖ ਰਹੇ ਸਭ ਲਿਵ ਲਾਏ, ਜਿਸ ਦੇਵੇ ਤਿਸ ਪੱਲੇ ਪਾਏ। ਅਗਮ ਗੋਚਰ ਲਖਿਆ ਨਾ ਜਾਏ, ਗੁਰ ਕੇ ਸ਼ਬਦ ਹਰ ਰਿਹਾ ਸਮਾਏ। ਮੰਗਲ ਮਾਇਆ ਮੋਹ ਉਪਾਇਆ, ਆਪੇ ਸਿਰ ਸਿਰ ਧੰਦੇ ਲਾਇਆ। ਆ ਬੁਝਾਏ ਸੋਈ ਬੂਝੈ, ਗੁਰ ਕੈ ਸ਼ਬਦ ਦਰ ਘਰ ਸੂਝੈ। ਪ੍ਰੇਮ ਭਗਤ ਕਰੇ ਲਿਵ ਲਾਏ, ਹਉਮੈ ਮਮਤਾ ਸ਼ਬਦ ਜਲਾਏ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ। ਨਾਮ ਰਤੇ ਮਨ ਨਿਰਮਲ ਹੋਏ, ਹਰ ਗੁਣ ਗਾਵੇ ਹਉਮੈ ਮਲ ਕੋਏ। ਦਰ ਸੱਚੇ ਸਭ ਸੋਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਲਾਹਾ ਨਾਮ ਪਾਏ ਗੁਰਦੁਆਰ, ਆਪੇ ਦੇਵੈ ਦੇਵਨਹਾਰ। ਜੋ ਦੇਵੇ ਤਿਸ ਕੋ ਬਲ ਜਾਈਏ, ਗੁਰ ਪ੍ਰਸਾਦੀ ਆਪ ਗਵਾਈਐ। ਨਾਨਕ ਨਾਮ ਰਖੋ ਗੁਰ ਧਾਰ, ਦੇਵਨਹਾਰੇ ਕਉ ਜੈਕਾਰ। ਵੀਰ ਵਾਰ ਵੀਰ ਭਰਮ ਭੁਲਾਏ, ਪ੍ਰੇਤ ਭੂਤ ਸਭ ਦੂਜਾ ਲਾਏ। ਆਪ ਵਾਏ ਕਰ ਵੇਖਾ ਵੇਖਾ ਸਭਨਾ,
ਆਪ ਪਾਏ ਕਰ ਵੇਖੈ, ਵੇਖਾ ਸਭਨਾ ਕਰਤੇ ਤੇਰੀ, ਟੇਕਾ ਜੀ ਜਨ ਤੇਰੀ ਸਰਣਾਈ। ਸੋ ਮਿਲੈ ਜਿਸ ਲਹਿ ਮਲਾਈ, ਸ਼ੁਕਰਵਾਰ ਪ੍ਰਭ ਰਹਿ ਸਮਾਈ। ਆਪ ਪਾਏ ਸਭ ਕੀਮਤ ਪਾਈ, ਗੁਰਮੁਖ ਹੋਵੇ ਸੋ ਕਰੇ ਵਿਚਾਰ। ਸਤ ਸੰਜਮ ਕਰਨੀ ਹੈ ਕਾਰ, ਵਰਤ ਨੇਮ ਨਿਤਾ ਪ੍ਰਤ ਪੂਜਾ। ਬਿਨ ਬੂਝੇ ਸਭ ਭਾਉ ਹੈ ਦੂਜਾ, ਸ਼ਨੀਸ਼ਰਵਾਰ ਸਾਉਣ ਸਾਸਤ ਵਿਚਾਰ। ਹੋਮੇ ਮੇਰਾ ਭਰਮੈ ਸੰਸਾਰ, ਮਨ ਮੁਖ ਅੰਦਾ ਦੂਜੇ ਭਾਏ। ਜਮ ਦਰਬਾਦਾ ਝੋਟਾ ਖਾਏ, ਗੁਰ ਪ੍ਰਸਾਦੀ ਸਦਾ ਸੁਖ ਪਾਏ। ਸਚ ਕਰਨੀ ਸਾਚ ਲਿਵ ਲਾਏ, ਸਤਿਗੁਰ ਸੇਵੇ ਸੇਵਟ ਭਾਗੀ। ਹਉਮੈ ਮਾਰ ਸਚ ਲਿਵ ਲਾਗੀ, ਤੇਰੇ ਰੰਗ ਰਾਤੇ ਸਹਿ ਸੁਭਾਏ। ਤੂੰ ਸੁਖ ਦਾਤਾ ਲਹਿ ਮਲਾਏ, ਏਕਸ ਤੇ ਦੂਜਾ ਨਹੀਂ ਕੋਈ। ਗੁਰਮੁਖ ਬੂਝੈ ਸੋਜੀ ਹੋਏ, 15 ਤਿੱਤੀ ਤੈ 7 ਵਾਰ। ਮਹਾਰੁਤੀ ਆਵਹਿ ਵਾਰ ਵਾਰ, ਦਿਨ ਸਰੈਣ ਤੇ ਵੇ ਸੰਸਾਰ। ਆਵਾ ਗਉਣ ਕੀਆ ਕਰਤਾਰ, ਨਿਚਲ ਸਾਚ ਰਿਹਾ ਕਲ ਧਾਰ। ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਬਿਲਾਵਲ ਮਹੱਲਾ ਤੀਜਾ। ਆਦਿ ਪੁਰਖ ਆਪੇ ਸ੍ਰਿਸ਼ਟ ਸਾਜੇ, ਜੀ ਜੰਤ ਮਾਇਆ ਮੋਹਿ ਪਾਜੇ। ਦੂਜੇ ਭਾਏ ਪਰਪੰਚ ਲਾਗੇ, ਆਵਹਿ ਜਾਵਹਿ ਮਰੇ ਅਭਾਗੇ। ਸਤਿਗੁਰ ਭੇਟੀਏ ਸੋ ਜੀ ਪਾਏ, ਪਰਪੰਚ ਚੂਕੇ ਸਚ ਸਮਾਏ। ਜਾ ਕੇ ਮਸਤਕ ਲਿਖਿਆ ਲੇਖ, ਤਾ ਕੇ ਮਨ ਵਸਿਆ ਪ੍ਰਭ ਏਕ। ਰਹਾਉ ਸ੍ਰਿਸ਼ਟ ਪਾਇਆ ਪੇਸਾ ਵੇਖੇ, ਕੋਈ ਨ ਮੇਟੇ ਤੇਰਾ ਲੇਖੇ। ਸਿਧ ਸਾਧਕ ਜੇ ਕੋ ਕਹਿ ਕਹਾਏ, ਭਰਮੇ ਭੂਲਾ ਆਵੈ ਜਾਏ। ਸਤਿਗੁਰ ਸੇਵਿ ਸੋ ਜਨ ਬੂਝੈ, ਹਉਮੈ ਮਾਰੇ ਤਾਂ ਦਰ ਸੂਝੈ। ਏਕਸ ਤੇ ਸਭ ਦੂਜਾ ਹੋਆ, ਏਕੋ ਵਰਤੇ ਅਵਰ ਨ ਬਿਆ। ਦੂਜੇ ਤੇ ਜੇ ਏਕੋ ਜਾਣੈ, ਗੁਰ ਕੇ ਸ਼ਬਦ ਹਰ ਦਰ ਨਿਸ਼ਾਨੈ। ਸਤਿਗੁਰ ਭੇਟੇ ਤਾਂ ਏਕੋ ਪਾਏ, ਵਿੱਚੋਂ ਦੂਜਾ ਠਾਕ ਰਹਾਏ। ਜਿਸ ਕਾ ਸਾਹਿਬ ਡਾਡਾ ਹੋਏ, ਤਿਸ ਕੋ ਮਾਰ ਨਾ ਸਾਕੈ ਕੋਏ। ਸਾਹਿਬ ਕੀ ਸੇਵਕ ਰਹਿ ਸਰਣਾਈ, ਆਪੇ ਬਖਸ਼ੇ ਦੇ ਵਡਿਆਈ। ਤਿਸ ਤੇ ਉਪਰ ਨਾਹੀ ਕੋਏ, ਕੌਣ ਡਰੇ ਡਰ ਕਿਸ ਕਾ ਹੋਏ। ਗੁਰਮਤੀ ਸਾਧ ਵਸੇ ਸਰੀਰ, ਸ਼ਬਦ ਚੀਨ ਫਿਰ ਲਗੇ ਨ ਪੀਰ। ਆਵੇ ਨ ਜਾਏ ਨਾ ਦੁਖ ਪਾਏ, ਨਾਮੇ ਰਾਤੇ ਸਹਿ ਸਮਾਏ। ਨਾਨਕ ਗੁਰਮੁਖ ਵੇਖੇ ਹਦੂਰ, ਮੇਰਾ ਪ੍ਰਭ ਸਦ ਰਹਾ ਭਰਪੂਰ। ਏਕ ਸੇਵਕ ਏਕ ਭਰਮ ਭੁਲਾਏ, ਆਪੇ ਕਰੇ ਹਰ ਆਪ ਕਰਾਏ। ਏਕੋ ਵਰਤੇ ਅਵਰ ਨ ਕੋਏ, ਮਨ ਰੋਸ ਕੀਜੇ ਜੇ ਦੂਜਾ ਹੋਏ। ਸਤਿਗੁਰ ਸੇਵੇ ਕਰਨੀ ਸਾਰੀ, ਦਰ ਸਾਚੇ ਸਾਚੀ ਵਿਚਾਰੀ। ਥਿਤੀ ਵਾਰ ਸਭ ਸੁਹਾਏ, ਸਤਿਗੁਰ ਸੇਵੇ ਤਾਂ ਫਲ ਪਾਏ। ਥਿਤੀ ਵਾਰ ਸਭ ਆਵੈ ਜਾਏ, ਗੁਰ ਸ਼ਬਦ ਨਿਸ਼ਚਲ ਸਦਾ ਸਚ ਸਮਾਹੇ। ਥਿਤੀ ਵਾਰ ਤਾਜਾ ਸਚ ਰਾਤੇ, ਬਿਨ ਆਵੈ ਸਭ ਭਰਮੇ ਕਾਚੇ। ਮਨ ਮੁਖ ਮਰੇ ਮਰ ਬਿਗਤੀ ਜਾਹੇ, ਏਕ ਨ ਚੇਤੇ ਦੂਜੇ ਲੋਭਾਹੇ। ਅਚੇਤ ਪਿੰਡੀ ਅਗਿਆਨ ਅੰਧਾਰ, ਬਿਨ ਸ਼ਬਦੇ ਕਿਉ ਪਾਏ ਭਾਰ। ਆਪ ਉਪਾਏ ਉਪਾਵਨ ਹਾਰ, ਆਪੇ ਕੀਤਨ ਗੁਰ ਵਿਚਾਰ। ਬਹੁਤੇ ਭੇਖ ਕਰੇ ਭੇਖ ਤਾਰੀ, ਭਾਪਾ ਭਰਮੇ ਭਾਵ ਭਰਮੇ ਕਾਚੀ ਸਾਰੀ। ਐਥੇ ਸੁਖ ਨਾ ਗੈ ਹੋਏ, ਨਾਨਕ ਮੂਹ ਆਪਣਾ। ਜਨਮ ਖੋਏ ਸਤਿਗੁਰ ਸੇਵੇ, ਭਰਮ ਚੁਕਾਏ। ਘਰ ਹੀ ਅੰਦਰ ਸੱਚ ਮਹਿਲ ਪਾਏ, ਆਪੇ ਪੂਰਾ ਕਰੇ ਸੋਏ। ਇਹ ਤਿੱਤੀ ਵਾਰ ਦੂਜਾ ਦੋਏ, ਸਤਿਗੁਰ ਬਾਝੋਂ ਅੰਧ ਗੁਬਾਰ। ਤਿੱਤੀ ਵਾਰ ਸੇਵੇ ਮੁਕਤ ਗੁਆਰ, ਨਾਨਕ ਗੁਰਮੁਖ ਬੂਝੈ ਸੋਈ। ਸੋਝੀ ਪਾਏ ਇਕ ਨਾਮ, ਸਦਾ ਰਹਿ ਸਮਾਏ। ਬਿਲਾਵਲ ਮਹੱਲਾ ਪਹਿਲਾ, ਛੰਤ ਦੱਖਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦਨ ਵੇਲੜੀਏ ਗੋਇ ਲਿਆਈ ਰਾਮ, ਮਟਕੀ ਡਾ ਧਰੀ ਹਰ ਲਿਵ ਲਾਈ ਰਾਮ। ਲਿਵ ਲਾਏ ਹਰ ਸਿਉ ਰਹੀ ਗੋਇਲ, ਸਹਿ ਸਭ ਸਿਗਾਰੀਆ। ਕਰ ਜੋੜ ਗੁਰ ਪੈ ਕਰ ਬਿਨੰਤੀ, ਮਿਲੋ ਸਾਚ ਪਿਆਰੀਆ। ਧਨ ਭਾਈ ਭਗਤੀ ਦੇਖ ਪ੍ਰੀਤਮ, ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦਨ ਵੇਲ ਸੁੰਦਰ, ਦੇਖ ਪਰ ਫਿਰ ਸਾਧਾਰਿਆ। ਸੱਚ ਨਵੇਲੜੀਏ ਜੋ ਬਨ ਬਾਲੀ ਰਾਮ, ਆਓ ਨਾ ਜਾਓ ਕਹੀ ਆਪਣੇ ਸਹਿ ਨਾਲੀ ਰਾਮ। ਨੈ ਆਪਣੇ ਸੰਗ ਦਾਸੀ ਮੈਂ ਭਗਤ, ਹਰ ਕੀ ਭਾਵੈ। ਅਗਾਧ ਬੋਧ ਅਕਤ ਕਤੀ, ਸਹਿਜ ਪ੍ਰਭ ਗੁਣ ਗਾਵੇ। ਰਾਮ ਨਾਮ ਰਸਾ ਰਸੀਆ ਰਵੈ, ਸਾਚ ਪਿਆਰੀਆ। ਗੁਰ ਸ਼ਬਦ ਦੀਆ ਦਾਨ ਕੀਆ, ਨਾਨਕਾ ਵਿਚਾਰੀਆ। ਸ੍ਰੀ ਧਾਰ ਮੋਹੜੀ ਪਿਰ ਸੰਗ ਸੂਤੀ ਰਾਮ, ਗੁਰ ਕੇ ਭਾਏ ਚਲੋ ਸਾਧ ਸੰਗੂਤੀ ਰਾਮ। ਧਨ ਸਾਧ ਸੰਗੂਤੀ ਹਰ ਸੰਗ ਸੂਤੀ, ਸੰਗ ਸਖੀ ਸਹੇਲੀਆ। ਇਕ ਭਾਈ ਇਕ ਮਨ ਨਾਮ ਵਸਿਆ, ਸਤਿਗੁਰੂ ਹਮ ਮਿਲਿਆ। ਨਿਰਣੈ ਘੜੀ ਨ ਤਸਾ ਵਿਸਰੇ, ਸਾ ਸਾ ਨਿਰੰਜਨੋ। ਸ਼ਬਦ ਜੋ ਜਗਾਏ, ਦੀਪਕ ਨਾਨਕਾ ਭਉ ਭੰਜਨੋ। ਜੋਤ ਸੁਬਾਈੜੀਏ ਤ੍ਰਿਪਵਨ ਸਾਰੇ ਰਾਮ, ਘਟ ਘਟ ਰਬ ਰਿਆ ਲਖ ਪਾਰੇ ਰਾਮ। ਅਲਖ ਅਪਾਰ ਅਪਾਰ ਸਾਚਾ, ਆਪ ਮਾਰ ਮਿਲਾਈਏ। ਹਉਮੈ ਮਮਤਾ ਲੋਭ ਜਾਲੋ, ਸ਼ਬਦ ਮਹਿਲ ਚੁਕਾਈਐ। ਦਰ ਜਾਹੇ ਦਰਸ਼ਨ ਕਰੀ ਭਾਣੈ, ਤਾਰ ਤਾਰਨ ਹਾਰਿਆ। ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ, ਨਾਨਕਾ ਉਰ ਧਾਰਿਆ। ਬਿਲਾਵਲ ਮਹੱਲਾ ਪਹਿਲਾ।
ਮੈਂ ਮਨ ਜਾਓ ਕਹਣਾ ਸਾਚ ਨਿਵਾਸੀ ਰਾਮ, ਮੈਂ ਮਨ ਚਾਉ ਕਹਣਾ ਸਾਧ ਵਿਗਾਸੀ ਰਾਮ, ਉਹੀ ਪ੍ਰੇਮ ਬਿਰੇ ਪ੍ਰਭ ਅਬਨਾਸੀ ਰਾਮ। ਅਵਗਤ ਹਰਨਾਥ ਨਾਥੇ ਤਿਸੇ ਭਾਵੇ ਸੋਤੀ, ਕਿਰਪਾਲ ਸਦਾ ਦਇਆਲ ਦਾਤਾ ਜੀਆ ਅੰਦਰ ਤੂੰ ਜੀਆ। ਮੈਂ ਅਵਰ ਗਿਆਨ ਨਾ ਧਿਆਨ ਪੂਜਾ ਹਰ ਨਾਮ ਅੰਤਰ, ਵਸ ਰਹੇ ਭੀਖ ਭਮਨੀ ਹਟ ਨਾ ਜਾਣਾ, ਨਾਨਕਾ ਸਚ ਗਹਿ ਰਹੇ। ਪਿੰਨਣੀ ਰੈਣ ਭਲੀ ਦਿਨ ਸੁਹਾਈ ਰਾਮ, ਨਿਜ ਘਰ ਸੂਤੜੀਏ ਪਿਰਮ ਜਗਾਈ ਰਾਮ। ਨਵਾਹਣ ਨਵ ਤਨ ਸਬਦ ਜਾਗੀ, ਆਪਣੇ ਪਿਰ ਪਾਣੀਆਂ ਤਜ ਕੂੜ ਕਪਟ ਸੁਭਾਉ, ਦੂਜਾ ਚਾਕਰੀ ਲੋਕਾਣੀਆਂ। ਮੈਂ ਨਾਮ ਹਰ ਕਾ ਹਾਰ ਕੰਠੇ ਸਾਧ ਸ਼ਬਦ ਨਿਸਾਣਿਆ, ਕਰ ਜੋੜ ਨਾਨਕ ਸਾਚ ਮੰਗਾ ਨਦਰ ਕਰ ਤੁਧ ਪਹਾਣਿਆ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ, ਜਨ ਸੁਣ ਮੰਨਿਆੜੀ ਅਕਥ ਕਹਾਣੀ ਰਾਮ। ਅਕਥ ਕਹਾਣੀ ਪਦ ਨਿਰਬਾਣੀ, ਕੋ ਵਿਰਲਾ ਗੁਰਮੁਖ ਬੂਝੇ। ਉਹ ਸ਼ਬਦ ਸਮਾਏ ਆਪ ਗਵਾਏ, ਤ੍ਰਿਭਵਨ ਸੋਝੀ ਸੂਝੇ। ਰਹਿ ਅਤੀਤ ਅਪਰੰਪਰਾ ਦਾ ਸਾਜ ਮਨ ਗੁਣ ਸਾਰਿਆ, ਸੱਚਾ ਨਿਆਈ। ਗੂੜਿਆਰਾਂ ਕੇ ਮੁਗਲ ਗਿਆ, ਸੱਚ ਭਗਤ ਵਡਿਆਈ। ਸਾਹਿਬ ਅੱਗੇ ਸੱਚਾ ਅੱਗੇ ਸਭ ਆਪੇ ਵਰਦਾ, ਸਭ ਸੱਚ ਨਿਆਈ। ਗੂੜਿਆਰਾਂ ਕੇ ਮੁਗਲ ਗਿਆ, ਸੱਚ ਭਗਤ ਵਡਿਆਈ। ਸੱਚ ਸਾਹਿਬ ਸੱਚਾ ਨਿਆਉ ਹੈ, ਸੇ ਨੰਦ ਵਿਸ਼ਾਈ। ਜਨ ਨਾਨਕ ਸੱਚ ਰਦਿਆ, ਗੁਰਮੁਖ ਸੁਖ ਪਾਈ। ਸੋਕ ਮਹੱਲਾ ਤੀਜਾ। ਪੂਰੇ ਭਾਗ ਸਗੁਣ ਪਾਈਐ, ਜੀ ਹਰ ਪ੍ਰਬਖਸ਼ ਕਰੀ। ਉਪਾਵਾ ਸਿਰ ਉਪਾਵ ਹੈ, ਨਾਉ ਪ੍ਰਾਪਤ ਹੋਏ। ਅੰਦਰ ਸੀਤਲ ਸ਼ਾਂਤ ਹੈ, ਹਿਰਦੇ ਸਦਾ ਸੁਖ ਹੋਏ। ਮੁਦ ਗਾਣਾ ਪਹਿਲਾ ਨਾਨਕ ਨਾਏ ਵਡਿਆਈ ਹੋਏ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ ਪਾਹੇ, ਗੁਣੀ ਨਿਧਾਨ। ਜੋ ਦਾਤਾ ਤੇਰੇ ਮਨ ਵਸਾਏ, ਹੋਮੈ ਜੈ ਬਿਮਾਨ। ਨਾਨਕ ਦਰੀ ਪਾਇਆ ਅੰਮ੍ਰਿਤ ਗੁਣੀ ਨਿਦਾਨ, ਪੌੜੀ ਜਿਤਨੇ ਪਾਤਸ਼ਾਹ ਸਾਰਾ ਜੀ ਖਾਨ ਮੁਰਾਬ। ਸਿਕਦਾਰ ਹੈ ਤਨੇ ਹਰ ਕੇ ਕੀਏ, ਜੋ ਕੇਸ਼ਾਰ ਕਰਾਵੇ ਸੋ ਹੋਈ ਕਰਾਈ। ਸਭ ਹਰ ਕੈ ਆਤੀਐ, ਸੋ ਸੇਵਾ ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਬਲ ਹੈ। ਤਿਨ ਸਭ ਵਰਤ ਚਾਰੇ ਖਾਣੀ, ਸਭ ਛੇਟ ਕੋ ਲਈ ਕਰ ਸਤਿਗੁਰ ਅੱਗੇ ਕਰਉਣ ਕੋ ਦੀਐ। ਹਰ ਸੇਵੇ ਕੀ ਅਸੀਂ ਵਡਿਆਈ, ਦੇਖੋ ਹਰ ਸੰਤੋ ਜਿਨ ਵਿੱਚੋਂ ਕਾਇਆ। ਨਗਰੀ ਦੁਸ਼ਮਣ ਦੂਰ ਸਭ ਦਰ ਕੜੀਐ। ਹਰ ਹਰ ਕਿਰਪਾਲ ਹੋਆ ਜਗਤ ਜਨਾ, ਭਗਤ ਜਨਾ ਉਪਰਵਰ ਆਪਣੀ ਕਿਰਪਾ ਕਰ। ਹਰ ਆਪ ਰੱਖ ਲਈਏ। ਸ਼ਲੋਕ ਮਹੱਲਾ ਤੀਜਾ। ਅੰਦਰ ਕਬ ਸਦਾ ਸੁਖ ਹੈ, ਮਨ ਨੂੰ ਧਿਆਨ ਨ ਲਾਗੈ। ਦੁੱਖ ਵਿੱਚ ਕਰ ਕਮਾਵਣੀ, ਦੁੱਖ ਵਰਤੇ ਦੁਖ ਲਾਗੈ। ਕਰਮੀ ਸਗਲ ਭੇਟੀਐ, ਤਾਂ ਸਚ ਨਾਮ ਲਿਵ ਲਾਗੈ। ਨਾਨਕ ਸਾਜੇ ਸੁਖ ਹੋਏ, ਅੰਦਰੋਂ ਭਰਮ ਭਉ ਭਾਗੈ। ਮਹੱਲਾ ਤੀਜਾ। ਗੁਰਮੁਖ ਸਦਾ ਹਰ ਰੰਗੈ, ਹਰ ਕਾ ਨਾਉ ਮਨ ਭਾਇਆ। ਗੁਰਮੁਖ ਵੇਖਣ ਬੋਲਣਾ, ਨਾਮ ਜਪਿ ਸੁਖ ਪਾਇਆ। ਨਾਨਕ ਗੁਰਮੁਖ ਗਿਆਨ ਪ੍ਰਗਾਸਿਆ, ਤਿਮਰ ਗਿਆਨ ਧੀਰ ਚੁਕਾਇਆ। ਮਹੱਲਾ ਤੀਜਾ। ਮਨ ਮੁਖ ਮੈਲੇ ਮਰੇ ਕਾ ਵਾਰ, ਗੁਰਮੁਖ ਨਿਰਮਲ ਹਰਿ ਰਾਖਿਆ ਰੁਧਾਰ। ਭਣਤ ਨਾਨਕ ਸੁਣੋ ਜਨ ਪਾਈ, ਸਗਲ ਸੇਵੋ ਹੋਮੈ ਮਨ ਲਾਈ। ਅੰਦਰ ਸੰਸਾਰ ਦੁਖ ਵਿਆਪੈ, ਸੋ ਧੰਦਾ ਨਿਤ ਮਾਰ। ਦੂਜੇ ਪਾਏ ਸੁਤੈ ਕਹੋ ਨਾ ਜਗ ਹੈ, ਮਾਇਆ ਮੋਹ ਪਿਆਰ। ਨਾਮ ਨ ਚੇਤੈ ਸ਼ਬਦ ਨ ਵਿਚਾਰ ਹੈ, ਮਨ ਮੁਕਾ ਵਿਚਾਰ। ਹਰ ਨਾਮ ਨਾ ਭਾਇਆ, ਬੇਤਾ ਜਨਮ ਗਵਾਇਆ। ਨਾਨਕ ਜੋ ਮਾਰ ਕਰੇ ਖੁਆਰ, ਪੌੜੀ ਜਿਸਨੋ ਹਰ ਭਗਤ ਸਚ ਪਾਇਆ। ਬੇਤਾ ਜਨਮ ਗਵਾਇਆ, ਜਿਸਨੋ ਹਰ ਭਗਤ ਸਚ ਬਖਸ਼ਿਆ। ਸੋ ਸੱਚਾ ਸਾਹੋ, ਤੇ ਕੀ ਮੋਤਾ ਜੀ ਲੋਕੜਦਾ। ਹੋਰ ਤਾਂ ਹਟਣਾ ਵਤਨਾ ਵਿਸਾਓ, ਭਜਨਾ ਕਉ ਸਨਮੁਖ ਹੋਏ। ਜੋ ਰਾਸ ਹੈ ਵੀ ਗੁਰਦਵਾਓ, ਹਰ ਕੇ ਨਾਮ ਕੇ ਵਪਾਰੀ। ਹਰ ਭਗਤ ਹੈ ਜਮ ਜਾਗਾਤੀ, ਤਿਨ ਨੇੜ ਨ ਜਾਓ। ਜਨ ਨਾਨਕ ਹਰ ਨਾਮ ਤਾਂ ਸਚਿਆ, ਸਦਾ ਵੇ ਪ੍ਰਵਾਹੋ। ਸਲੋਕ ਮਹੱਲਾ ਤੀਜਾ।
ਇਸ ਜਗ ਮੈਂ ਭਗਤੀ ਹਤਨ ਕਟਿਆ, ਹੋਤ ਸਭ ਜਗਤ ਭਰਮ ਭੁਲਾਇਆ। ਗੁਰ ਪ੍ਰਸਾਦੀ ਨਾਮ ਮਨ ਵਸਿਆ, ਤੇ ਨਾਮ ਤੇ ਆਇਆ। ਵਿਖਿਆ ਮਾਇਓ ਦਾਸ ਹੈ, ਖੌਮੈ ਸ਼ਬਦ ਜਲਾਇਆ। ਆਪ ਤਰਿਆਉ ਕੋਲ ਉਦਰੈ, ਧਨ ਜਨੇ ਦੀ ਮਾਇਆ। ਸਦਾ ਸਹਿਜ ਸੁਖ ਮਨ ਵਸਿਆ, ਸੱਚੇ ਸੁਖ ਲਿਵਲਾਇਆ। ਬ੍ਰਹਮਾਉ ਵਿਸ਼ਨੂੰ ਮਾਧੁ ਤ੍ਰੈਗੁ ਭੂਲੇ, ਹੋ ਮੈਂ ਬੂ ਬਦਾਇਆ। ਪੰਡਤ ਪੜ੍ਹ ਪੜ੍ਹ ਮੂੰਹ ਭੁੱਲੇ, ਤੁਝੇ ਭਾਏ ਚਿਤ ਲਾਇਆ। ਜੋਗੀ ਜੰਗਮ ਸੰਨਿਆਸੀ ਭੁੱਲੇ, ਵੇਨ ਗੁਰ ਤਤ ਨਾ ਪਾਇਆ। ਮਨੁ ਦੁਖੀਏ ਸਦਾ ਪਰਮ ਭੁੱਲੇ, ਤਿਨ ਵੇਤਾ ਜਨਮ ਗਵਾਇਆ। ਨਾਨਕ ਨਾਮ ਤੇ ਸਹੀ ਜਨ ਤੁਮ ਦਹੇ, ਜੇ ਆਪੇ ਬਖਸ਼ ਮਿਲਾਇਆ। ਮਹਲਾ ਤੀਜਾ। ਨਾਨਕ ਸੋ ਸਲਾਈਐ, ਜਿਸ ਵਾਸੋ ਸਭ ਕਿਛ ਹੋਏ। ਤਿਸੈ ਸਰੇਵ ਪ੍ਰਾਣੀ ਆਏ, ਤਿਸ ਬਿਨ ਅਵਰ ਨ ਕੋਇ। ਗੁਰਮੁਖ ਅੰਤਰ ਮਨ ਵਸੈ, ਸਦਾ ਸਦਾ ਸੁਖ ਹੋਏ। ਪੌੜੀ। ਜਿਨੇ ਗੁਰਮੁਖ ਹਰਿ ਨਾਮ ਤਨ ਕਟਿਓ, ਸੇ ਦਿਵਾਲੀਐ ਜੁਗ ਮਾਏ। ਸੇ ਦਿਵਾਲੀਐ ਜੁਗ ਮਾਹੇ, ਉਹ ਮੰਗਦੇ ਫਿਰੇ ਸਭ ਜਗ ਕਮਾਏ। ਕੋਈ ਮੋਹ ਤੁਕ ਨਾ ਤਿਨ ਕੋ ਪਾਹੇ, ਪਰਾਈ ਵਖੀਲੀ ਕਰੇ ਆਪਣੀ। ਪ੍ਰਤੀਤ ਹੋਵਣ ਸਗੁ ਆਪੀ ਆਪ ਲਕਾਏ। ਜਿਸ ਧਨ ਕਾਰਨ ਚੁਗਲੀ ਕਰਹਿ, ਸੋ ਧਨ ਚੁਗਲੀ ਹੱਥ ਨ ਆਵੈ। ਉਹ ਭਾਵੈ ਤਿਤ ਜਾਏ, ਗੁਰਮੁਖ ਸਿਵ ਭਾਏ। ਹੱਥ ਨ ਮਿਲਾਏ, ਤੇ ਕੋ ਕਰਮਹੀਨ ਲੈ ਜਾ ਸਕੈ। ਹੋਰ ਤੈ ਦੇਦ ਸੰਤੁਰ ਹਰ ਧਨ, ਨਾਇ ਸ਼ਲੋਕ ਮਹਲਾ ਤੀਜਾ। ਗੁਰਮੁਖ ਸੰਤਾ ਮੂਲਾ ਹੋਵੀ, ਚਿੰਤਾ ਵਿੱਚੋਂ ਜਾਏ। ਜੋ ਕਿਛ ਹੋਏ ਸੋ ਸਹਿਜੇ ਹੋਏ, ਕਹਿਣਾ ਕਿਛੁ ਨ ਜਾਏ। ਨਾਨਕ ਤਿਨ ਕਾ ਆਖਿਆ ਆਪ ਸੁਣੈ, ਜੀ ਲੈ ਨੋ ਪੰਨੇ ਪਾਏ। ਮਹੱਲਾ ਤੀਜਾ। ਕਾਲ ਮਾਰ ਮਨ ਸਾਹਮਣੇ ਸਮਾਣੀ, ਅੰਤਰ ਨਿਰਮਲ ਨਾਉ। ਅੰਦਰ ਜਾਗੈ ਕਦੇ ਨ ਸੂਵੈ, ਸਹਿਜੇ ਅੰਮ੍ਰਿਤ ਪੀਆਉ। ਮੀਠਾ ਬੋਲੇ ਅੰਮ੍ਰਿਤ ਬਾਣੀ, ਅੰਦਰ ਹਰਿ ਗੁਣ ਗਾਓ। ਨਿਜ ਗੁਰ ਵਾਸਾ ਸਦਾ ਸੁਖ ਦੇ, ਨਾਨਕ ਤਿਨ ਮਿਲਿਆ ਸੋ ਪਾਉ। ਪੌੜੀ। ਹਰ ਤਾਰ ਤਾਂ ਜਵੇ ਹਰੀ, ਜੋ ਗੁਰ ਹਰ ਧਨ ਪਾਸੋਂ ਦੇਵਾਇਆ। ਜੇ ਕਿਸੇ ਕਿਉ ਦਿਸਿਆਵੇ, ਤਾਂ ਕੋਈ ਕਿਉ ਮੰਗਲਾ ਕਹਿ ਹੋਈ। ਕਿਉ ਦਿਵਾਈ ਹੋ ਧਨ ਹੋ, ਕੀਤੇ ਕਿਸੇ ਨਾਲ ਨ ਜਾਏ ਵਡਾਇਆ। ਜਿਸਨੂੰ ਸਾਗਰ ਨਾਲ ਹਰ ਸਰਦਾ ਲਾਏ, ਤਿਸਾ ਧਨ ਕੀ ਬਣ ਹੱਥ ਆਵੈ। ਇਸਨੂੰ ਕਰਤੇ ਧੁਰ ਡਿਗ ਪਾਇਆ। ਈਸ਼ਵਰ ਧਨ ਕਾ ਕੋਈ ਸ਼ਰੀਕ ਨਾਹੀ, ਕਿਸੇ ਦਾ ਖਤ ਨਾਹੀ। ਕਿਸੇ ਕਹਿ ਜੀ ਮੰਨੈ ਰੋਲ ਨਾਹੀ, ਜੇ ਕੋ ਹਰ ਧਨ ਕੀ ਵਕੀਲੀ ਕਰੈ। ਜਿਸ ਕਾ ਮੂੰਹ ਹਰ ਚੌ ਕੁੰਡਾ ਵਿਚਾਲਾ ਕਰ ਆਇਆ। ਹਰ ਕੇ ਦਿੱਤੇ ਨਾਲ ਕਿਸੇ ਜੋ ਵਕੀਲੀ ਨਾ ਚਲਈ। ਦੇਹੋ ਦੇਹੋ ਨਿਤ ਚੜੇ ਸਵਾਇਆ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜੇ ਦੁਆਰੇ ਉਭਰੈ, ਤਿਥੈ ਲਿਹੋ ਵਾਰ। ਸਾਗਰ ਸੁਖ ਵਿਖਾਲਿਆ, ਸੱਚਾ ਸੌਦ ਵਿਚਾਰ। ਨਾਨਕ ਅਵਰ ਨਾ ਸੁਝਈ, ਹਾਰ ਬੈਨੂ ਬਖਸ਼ ਹਾਰ। ਮਹੱਲਾ ਤੀਜਾ। ਹਉ ਮੈਂ ਮਾਇਆ ਮੋਹਣੀ, ਦੂਜੇ ਲਗੈ ਜਾਏ। ਨਾ ਇਹ ਮਾਰੀ ਨਾ ਮਰਾਏ, ਨਾ ਇਹ ਹਟ ਵਿਕਾਏ। ਗੁਰ ਕੈ ਸ਼ਬਦ ਪਰ ਜਾਲੀਆਏ, ਤਾਂ ਇਹ ਵਿੱਚ ਹੋ ਜਾਏ। ਤਨ ਮਨ ਹੋਵੇ ਉਜਲਾ, ਨਾ ਬਸੇ ਮਨ ਆਏ। ਨਾਨਕ ਮਾਇਆ ਕਾ ਮਨ ਸ਼ਬਦ ਹੈ, ਗੁਰਮੁਖ ਪਾਇਆ ਜਾਏ। ਪੌੜੀ। ਸਤਿਗੁਰ ਕੀ ਵਡਿਆਈ, ਸਤਿਗੁਰ ਦਿੱਤੀ ਧੁਰ। ਹੁਕਮ ਬੁਝ ਨਿਸ਼ਾਨੁ, ਉਤੀ ਪਾਦੀ ਜੀ ਜਵਾਈ। ਸਕੀ ਅਗੋ ਪਿਛੋਂ ਡੋਲ ਡਿਠਾ ਲਾਇਓ। ਸੋਨਾ ਕਾ ਵਿਮਾਨ, ਜਿੱਥੇ ਕੋ ਵੀ ਕਹਿ ਦਿੱਤੇ। ਮੇਰਾ ਸਤਿਗੁਰ ਹਰ ਬਖਸ਼ਿਓ ਸਭ ਜਹਾਨ। ਜੇ ਸਾਗਰ ਨੋ ਮਿਲ ਮੰਨੈ, ਸੋ ਹਲਤ ਪਾਸੇ ਜਦੇ ਬੇਵਕੂਫ ਐ। ਸੋ ਫਿਰੈ ਭ੍ਰਿਸ਼ਟ ਥਾਨ। ਜਨ ਨਾਨਕ ਕੈ ਵਸ ਹੋਆ, ਮੇਰਾ ਸੁਆਮੀ। ਹਰਿ ਸਜਨੋ ਪੁਰਖ ਸੁਜਾਨੋ। ਪੌਦੀ ਵਿਸਦੇ ਕੈ ਸਵਾਏ ਪਾਏ। ਸਤਿਗੁਰ ਕੀ ਭੈਰੀ ਲਾਇਓ, ਸਭਨਾ ਕਹੋ ਮਨੋ ਗੁਮਾਨ। ਸ਼ਲੋਕ ਮਹੱਲਾ ਪਹਿਲਾ। ਕੋਈ ਵਾਹੇ ਕੋ ਲੁਣੈ, ਕੋ ਪਾਏ ਕਲਿਆਣ। ਨਾਨਕ ਏਵ ਨਾ ਜਾਪਈ, ਕੋਈ ਖਾਏ ਨਿਦਾਨ। ਮਹੱਲਾ ਪਹਿਲਾ।
ਜਿਸ ਮਨ ਵਸਿਆ ਧਰਿਆ ਸੋਏ, ਨਾਨਕ ਜੋ ਪਾਵੈ ਸੋ ਹੋਏ। ਪੌੜੀ ਪਾਪ ਬ੍ਰਹਮ ਦਿਆਲ ਸਾਗਰ ਤਾਰਿਆ, ਗੁਰਪੂਰੀ ਮੀਰ ਵਾਹਨ ਭਰਮ ਭਉ ਮਾਰਿਆ। ਕਾਮ ਕ੍ਰੋਧ ਵਿਕਰਾਲ ਦੂਤ ਸਭ ਹਾਰਿਆ, ਅੰਮ੍ਰਿਤ ਨਾਮ ਨਿਧਾਨ ਕੰਠ ਉਧਾਰਿਆ। ਨਾਨਕ ਸਾਧੂ ਸੰਗ ਜਨ ਮਨ ਸਵਾਰਿਆ, ਸ਼ਲੋਕ ਮਹਲਾ ਤੀਜਾ। ਜਿਨੀ ਨਾ ਵਿਸਾਰਿਆ ਕੂੜੇ ਕਹਿ ਨ ਕਹਨ, ਪੰਜ ਲੋ ਤੇ ਨ ਕਰ ਮੋਹ ਨ ਹਉ ਮੈਂ ਅੰਦਰ ਸਨ। ਸਾਖਤ ਮੁਟੇ ਦੁਰਮਤੀ ਹਰਸ ਨਾ ਜਾਣਨ, ਜਿਨੀ ਅੰਮ੍ਰਿਤ ਬਨ ਲੁਟਾਇਆ। ਵਿਗਸਿਓ ਰਚਹਿ ਰਚਨ, ਦੁਇਟਾ ਸੇਤੀ ਪਿਰਹੜੀ ਜਸਿਓ ਬਾਤ ਕਰਨ। ਨਾਨਕ ਸਾਖਤ ਨਰਕ ਮਹਿ ਜਮ ਭਦੈ ਦੁਖ ਸੁਹਾਨ। ਅਇਆ ਕਿਰਤ ਕਮਾਵਦੇ ਜਿਵ ਰਾਖੈ ਤਿਵੇਂ ਰਹਨ। ਮਹੱਲਾ ਤੀਜਾ। ਜਿਨੀ ਸਾਗੋ ਸੇਵਿਆ ਤਾਨ ਤਾਣੇ ਤੈਸੋ, ਸਾਸ ਗਰਾਸ ਸਦਾ ਮਨ ਵਸੈ। ਜਮ ਜੋ ਹੈ ਨਾ ਸਕੈ ਤਿਸੋ, ਹਿਰਦੇ ਹਰ ਹਰ ਨਾਮ ਰਸ ਕਮਲਾ ਸੇਵ ਤਿਸੋ। ਹਰ ਰਾਤਾ ਕਾ ਸੋਈ ਪਰਮ ਪਦਾਰਥ ਤਿਸੋ। ਨਾਨਕ ਮਨ ਤਨ ਜਿਸ ਪ੍ਰਭ ਵਸੈ, ਔ ਸਤਿਗੁਰ ਬਾਣੈ ਤਿਸੋ। ਜਿਨ ਕੋ ਭੂਲ ਲਿਖਿਆ ਰਸ ਸੰਤ ਜਨਾ ਕੋ ਤਿਸੋ। ਪੌੜੀ ਜੋ ਬੋਲੇ ਪੂਰਾ ਸਤਿਗੁਰੂ, ਸੋ ਪਰਮੇਸ਼ਰ ਸੁਣਿਆ। ਸੋਈ ਵਰਤਿਆ ਜਗਤ ਮਹਿ, ਘਟ ਘਟ ਮੁਖ ਭਣਿਆ। ਬਹੁਤ ਵਡਿਆਈਆਂ ਪ੍ਰਭੇ ਨ ਜਾਈ ਗਣੀਆਂ। ਸਚ ਸਹਿਜ ਆਨੰਦ ਸਤਿਗੁਰੂ, ਸਾ ਪਾਸ ਸੱਚੀ ਗੁਰਮਣੀਆ। ਨਾਨਕ ਸੰਤ ਸਵਾਰੇ ਪਾਪ ਬ੍ਰਹਮ ਸਚੇ, ਸਿਉ ਬਣਿਆ। ਸ਼ਲੋਕ ਮਹੱਲਾ ਤੀਜਾ। ਆਪਣਾ ਆਪ ਨਾ ਪਛਾਣੀ ਹਰ ਪਦ ਜਾਤਾ ਦੂਰ। ਗੁਰ ਕੀ ਸੇਵਾ ਵਿਸਰੀ ਕਿਉ ਮਨ ਹੈ ਹਜੂਰਾ। ਮਨ ਮੋਕੋ ਜਨਮ ਗਵਾਇਆ, ਝੂਠੇ ਲਾਚ ਕੂਰ। ਨਾਨਕ ਬਖਸ਼ ਮਿਲਾਇਨ, ਸੱਚਾ ਸ਼ਬਦ ਹਦੂਰ। ਮਹੱਲਾ ਤੀਜਾ। ਆਪ ਸੱਚਾ ਸੋਇਲਾ, ਗੁਰਮੁਖ ਨਾਮ ਗਵੈਂਦਾ। ਵੰਦ ਨਾਮ ਸਲਾਣਾ, ਜਪਿਆ ਮਨ ਆਨੰਦ। ਬੜ ਭਾਗੀ ਹਰ ਪਾਇਆ, ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹੇ, ਆਓ ਬਹੁੜ ਨ ਮਨ ਤਨ ਭੰਗ। ਪੌੜੀ ਕੋਈ ਨਿੰਦਕ ਹੋਵੈ ਸਤਿਗੁਰੂ ਕਾ, ਫਿਰ ਸਰਨ ਗੁਰ ਆਵੈ। ਪਿਛਲੇ ਗੁਣੈ ਸਤਿਗੁਰ ਬਖਸ਼ ਲਾਏ, ਸਤ ਸੰਗਤ ਨਾਰ ਲਾਵੈ। ਜੋ ਮੀਂਹ ਬੁਟੇ ਗਾਲੀਆਂ ਨਾਲਿਆਂ ਟੋਬਿਆਂ ਕਾ ਜਲ ਪਾਵੈ। ਸਵੇਜ ਸੋ ਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੈ। ਵਡਿਆਈ ਸਤਿਗੁਰ ਵੈਰ ਵਿੱਚ ਜਿਤ ਮਿਲਿਆ, ਤਿਸ ਨਾ ਭੁਗਤ ਰਹਿ ਹਰ ਸਾਤ ਤੜ ਆਵੈ। ਨਾਨਕ ਜਦ ਦੇਖੋ ਹਰ ਸੱਚੇ ਸਹਕਾਜ, ਸਤਿਗੁਰ ਨੂੰ ਮੰਨੈ ਸੋ ਸਭਨਾ ਭਾਵੈ। ਸੋਦਾ ਬਿਲਾਵਲੋ ਬਾਣੀ ਭਗਤਾਂ ਕੀ, ਕਵੀ ਜੀਓ ਕੀ। ਕਿ ਓੰਕਾਰ ਸਤਿਨਾਮ ਕਰਤਾ ਪੁਰਖੋ ਗੁਰ ਪ੍ਰਸਾਦ। ਐਸੋ ਇਹ ਸੰਸਾਰ ਭੇਖ ਨਾ ਰਹਿ ਨ ਕੋ ਪਈ ਹੈਰੇ। ਸੂਦੇ ਸੇ ਦੇਰੇ ਚਲੋ ਤੁਮ ਨਤਰ ਕੋ ਧੱਕਾ ਦੇ ਭਈਆ। ਹਰੇ ਰਾਓ ਬਾਣੇ ਬੂਢੇ ਤਰਨੇ ਭਈਆ, ਸਭੂ ਜਮ ਲਜੈ ਹੈਰੀ। ਮਾਨਸ ਬਪੜਾ ਮੂਸਾ ਕੀਨੋ, ਮੀਚ ਬਲਈਆ ਕਈਆ ਰੇ। ਧਨਵੰਤਾਰ ਨਿਰਧਨ ਮਨਹੀ, ਤਾਕੀ ਕਿਸ਼ਨ ਨਾ ਕਾਨੀ ਰੇ। ਰਾਜਾ ਪਰਜਾ ਸੋ ਕਰ ਜਾਣੈ, ਐਸੋ ਕਲ ਬੜਾ ਨੀਰੇ। ਹਰ ਕੇ ਸੇਵਕ ਜੋ ਹਰ ਭਾਏ, ਤਿਨਕੀ ਕਥਾ ਨਿਰਾਰੀ ਰੇ। ਆਵਹਿ ਨਾ ਜਾਹੇ ਨ ਕਮੂ, ਮਰਤੇ ਪਾਪ ਰਹਿ ਸੁੰਗਾਰੀ ਰੇ। ਪੁੱਤਰ ਔਲਤ ਸੁਮੀ ਮਾਇਆ, ਹੈ ਤਜੋ ਜੀ ਜਾਨੀ ਰਹੇ। ਕਹਿਤ ਕਬੀਰ ਸੁਨੋ ਰੇ ਸੰਤੋ, ਮਿਲ ਹੈ ਸਾਰੰਗ ਪਾਨੀ ਰੇ। ਬਿਲਾਵਲ ਵਿਦਿਆ ਨਾ ਪੜੋ, ਬਾਤ ਨਹੀਂ ਜਾਣੋ। ਹਰ ਗੁਣ ਕਹਿ ਸੁਨਤ ਬਉਰਾ ਨਉ। ਮੇਰੇ ਬਾਬਾ ਮੈਂ ਬਉਰਾਉ, ਸਭ ਖਲਕ ਸਿਆਣੀ ਮੈਂ ਬਉਰਾਉ। ਮੈਂ ਵਿਗੜਿਓ ਵਿਗੜੈ ਮਤ ਔਰਾ ਰਹਾਉ। ਆਪਨ ਬਉਰਾ ਰਾਮ ਕੀਓ ਬਉਰਾ, ਸਤਿਗੁਰ ਜਾਰ ਗਇਓ ਪਰਮ ਮੁਰਾਉ। ਮੈਂ ਵਿਗੜਿਆ ਆਪਣੀ ਮਤ ਕੋਈ, ਮੇਰੇ ਪਰਮ ਭੁਲੋ ਮਤ ਕੋਈ। ਮੈਂ ਬਉਰਾ ਜੋ ਆਪਣਾ ਪਛਾਨੈ, ਆਪ ਪਛਾਨੈ ਕੋ ਜਾਣੈ। ਅਵਹਿ ਨਾ ਮਾਤਾਉ, ਸੋ ਕਭੂ ਨਾ ਮਾਤਾਉ। ਕਹਿ ਕਬੀਰ ਰਾਮੈ ਰੰਗ ਰਾਤਾ। ਬਿਲਾਵਲ
ਗ੍ਰਹਿ ਤਜ ਬਨ ਖੜ ਜਾਈਐ ਚੁਨ ਖਾਈਐ ਕੰਦਾ ਅਜਹੂ ਵਿਕਾਰ ਨ ਛੋਡੀ ਪਾਪੀ ਮਨ ਮੰਦਾਉ ਕਿਉ ਛੂਟੋ ਕੈਸੇ ਤਰੋ ਭਵ ਜਲ ਨਿਤ ਭਾਰੀ ਰਾਖ ਰਾਖ ਮੇਰੇ ਬੀਠ ਲਾਓ ਜਨ ਸਰਨ ਤੁਮਾਰੀ ਰਹਾਓ ਬਿਖੈ ਬਿਖੇ ਕੀ ਬਾਸਨਾ ਤੁਝਿ ਨ ਜਾਈ ਅਨਕ ਜਤਨ ਕਰ ਰਾਖਿਐ ਫਿਰ ਲਵਟਾਈ ਜਰਾ ਜੀਵਨ ਜੂਣ ਗਿਆ ਕਿਸ ਕੀ ਅਨਿਕਾ ਇਹ ਜੀਅ ਰਾ ਨਿਰਮੋਲ ਕੋ ਕੌਡੀ ਲਗਮੀ ਕਾਉ ਕਹੋ ਕਬੀਰ ਮੇਰ ਮਾਧਵਾ ਤੂੰ ਸਰਬ ਆਪੀ ਤੂੰ ਸੰਸਰ ਨਾਹੀ ਦਇਆਲ ਮੈਂ ਸੰਸਰ ਪਾਪੀ ਵਿਲਾਵਲ ਨੇਤਰ ਕੋਰੀ ਗਾ ਕਰਿਆ ਨੈ ਲੀਪ ਤਜਿਓ ਕਹਿਓ ਤਾਨਾ ਮਨ ਅਕਸ਼ਰ ਸੂਜੈ ਹਰ ਹਰ ਸੁਲਭ ਟਿਓ ਹਮਾਰਾ ਕੋਲ ਕੌਣ ਰਾਮ ਕਹਿਓ ਜਬ ਕੀ ਮਾਲਾ ਬੈਨ ਪੁਤੈ ਤਬ ਤੈ ਸੁਖ ਨਾ ਭਇਓ ਰਾਉ ਸੁਣੋ ਜਠਾਨੀ ਸੁਣੋ ਦਿਰਾਨੀ ਤਜ ਪੇਕ ਪਾਇਓ ਸਾਸੂ ਤਿਰ ਮੁੜੀਏ ਕੋਏ ਮੁੜੀਏ ਕਿਉ ਨਾ ਮੋਇਓ ਸਰਬ ਸੁਖਾ ਕਾਇ ਕੋ ਹਰ ਸੁਆਮੀ ਸੋ ਗੁਰੂ ਨਾਮ ਦਇਓ ਸੰਤ ਪ੍ਰਲਾਦ ਕੀ ਪੈਜ ਰਾਖੀ ਹਰ ਨਾਗ ਸਨਖ ਬਦਰਿਓ ਕਰਕੇ ਦੇਵਦਰ ਕੀ ਛੋਡੀ ਗੁਰ ਕੋ ਸਭ ਲਿਆਓ ਕਹਿਤ ਕਬੀਰ ਸਗਲ ਪਾਪ ਖੰਡਨ ਕੋ ਕਹਿਤ ਕਬੀਰ ਸਗਲ ਪਾਪ ਖੰਡਨ ਸੰਤੈ ਲੈ ਉਦਰ ਹੈ ਓ ਬਿਲਾਵਲ ਹੋ ਹਰ ਸੁਮਾਨੀ ਰਾਜਾ ਏ ਭੂਪਤ ਸੌ ਦਿਸ ਜੜ ਕੇ ਝੂਠੇ ਕਰ ਦੀਵਾ ਜਰਾਓ ਤੇਰੋ ਜਨ ਹੋਏ ਸੋਇ ਕਤ ਡੁਲੇ ਤੀਨ ਪਵਨ ਪਰ ਜਾ ਜਾਓ ਆਦ ਪਸਾਰ ਸਕੈ ਕੋ ਜਨ ਕੋ ਬੂਲ ਸਕੈ ਨਾ ਰਾਜਾ ਚੇਤ ਚੇਤ ਬੂੜ ਮਨ ਮੇਰੇ ਬਾਜਿਆ ਹਰਵਾਜਾ ਹੈ ਕਬੀਰ ਸੰਸਾਰ ਪਰਮ ਚੁਕੋ ਰੋਜ਼ ਬਲਾਦ ਨਿਵਾਜ ਜਾਓ ਬਲਾਵਲ ਰਾਖ ਲੈ ਹੋਂ ਤੇ ਬਿਗੜੀ ਸ਼ੀਲ ਧਰਮ ਜਾਓ ਭਗਤ ਨਾ ਕੀਨੀ ਹੋ ਮਾਨ ਟੇੜ ਪਗਰੀ ਰਾਉ ਅਮਰ ਜਾਨ ਸੰਚੀ ਕਾਇਆ ਇਹ ਬਿਥਿਆ ਕਜੀ ਗਗਰੀ ਜੇ ਨਿਵਾਸਾ ਕੀਏ ਤਿਸੈ ਵਿਆ ਤੋ ਜਗਰੀ ਸੰਦਕ ਤੋਏ ਸਾਧਨੀ ਕਹੀਆ ਸਰਨ ਪਰੇ ਤੁਮਰੀ ਪਗਰੀ ਕਹਿ ਸੁਣੀ ਰਹਾਉ ਅਮਰ ਜਾਣੀ ਸੱਚਾ ਮਿਥਿਆ ਕਾਇਆ ਸਗਰੀ ਰਾਉ ਅਮਰ ਜਾਣ ਸੰਚੀ ਕਾਇਆ ਏ ਮਿਥਿਆ ਕਾਚੀ ਗਗਰੀ ਜਿਨਹ ਨਿਵਾਜ ਸਾਜ ਹਮ ਕੀਏ ਤਿਸੈ ਵਿਸਾਰ ਅਵਰ ਲਗਰੀ ਸੰਦਕ ਤੋਹਿ ਸਾਧਨੀ ਕਰਿਆਉ ਸਰਨ ਪਰ ਤੁਮਰੀ ਪਗਰੀ ਕਹਿ ਕਬੀਰ ਇਹ ਬੇਨਤੀ ਸੁਣਿਆਓ ਮਾਤ ਘਾਲੋ ਜਮ ਕੀ ਖਬਰੀ ਬਿਲਾਵਲ ਦਰਮਾਂ ਦੇ ਟਾਂਡੇ ਦਰਵਾਰ ਤੁਝ ਮੈਂ ਸੁਧ ਕਰੇ ਕੋ ਮੇਰੀ ਦਰਸ਼ਨ ਦੀ ਜੇ ਖੋਲ ਕੀ ਵਾਰ ਰਹਾਉ ਤੁਮ ਤਾਂ ਤਨੀ ਉਧਾਰੋ ਤਿਆਗੀ ਸਰਵਣ ਸੁਣਿਆ ਦੋ ਸੁਨਤਵਾਰ ਮਾਂਗੋ ਕਾਹੇ ਰੰਗ ਸਭ ਦੇਖੋ ਤੁਮ ਹੀ ਤੇ ਮੇਰੂ ਨਿਸਤਾਰ ਜੈ ਦਿਵ ਨਾਮਾਉ ਬੇਪ ਸੁਦਾਮਾਉ ਤਿਨ ਕੋ ਕਿਰਪਾ ਪਈ ਹੈ ਅਪਾਰ ਕਹਿ ਕਬੀਰ ਤੂੰ ਸਮਰਥ ਦਾਤੇ ਚਾਰ ਪਦਾਰਥ ਦੇਤ ਨਾ ਬਾਰ ਬਿਲਾਵਲੋ ਖਿੰਥਾ ਧਾਰੀ ਪਰਮ ਕੈ ਭਾਏ ਭਵੈ ਭੇਖ ਤਾਰੀ ਆਸਣ ਪਮਨ ਦੂਰ ਕਰ ਬਵਰੇ ਛੋੜ ਕਵਟ ਨਿਤ ਹਰ ਭਜ ਬਵਰੇ ਰਹਾਉ ਜਹ ਤੂੰ ਜਾਚੇ ਸੋ ਤਿਰ ਭਵਨ ਭੋਗੀ ਕਹਿ ਕਬੀਰ ਕਿਸੋ ਜਗ ਜੋਗੀ ਬਿਲਾਵਲ ਇਨ ਮਾਇਆ ਜਗਦੀਸ਼ ਗੁਸਾਈ ਤੁਮ ਰਹਿ ਚਰਨ ਵਿਸਾਰੇ ਕਿੰਜਰ ਪ੍ਰੀਤ ਨ ਉਪਜੈ ਜਨ ਕੋ ਜਨ ਕਹਾਂ ਕਰੇ ਵਿਚਾਰੇ ਰਹਾਉ ਤ੍ਰਿਗ ਤਨ ਤ੍ਰਿਗ ਧਨ ਤ੍ਰਿਗ ਮਾਇਆ ਤ੍ਰਿਗ ਤ੍ਰਿਗ ਮਤ ਬੁੱਧ ਫੰਨੀ
इस माया को दृढ़ रखो, बांधे आप बचन्नी। क्या खेती क्या लेवा दई, पर पंच झूठ गो माना। कह कवे ते अंत बेगुते, आया काल निदाना बिलावल। शरीर सरोवर भीतरे, अक्षय कमल अनूप। परम जोत परखोतमो, जाकै रेख ना रूप। रे मन हर भज, परम तजो जग जीवन राम रहाओ। आवत कछु न दिसी, न दिसै जात। जह उपजै बिनसै तहीं, जैसे पुरवन पात। मिथ्या काल माया तजी, सो सहज विचार। कह कबीर सेवा करो, मन मंज मुरार बेलावल। जन्म मरण का भरम गया, गोविंद लेव लागी। जीवत सुन सुमानिया, गुर साखी जागी रहाओ। काशी ते धुन उपजै, तुन काशी जाई। काशी फूटी पंडिता, तुन कहाँ समाई। त्रिकुड़ी संत में पेख्या, काटूं गढ़ जागी। ऐसी बोल समाचरी, कटमाए त्यागी। आप ते जानिया, तेज तेज समाना। कहो कबीर अब जानिया, गोबिंद मन माना। बिलावल चरण कमल जाके, हृदय वसै सो जन क्यों डोलै देव। मानो सब सुगनौ नेता के, सहज सहज बोलै देव रहाओ। तबे मजो सब में पेखै, कुटल गांठ जब खोलै देव। बारंबार माया ते अटकै, लै नर जमन तोलै देव। जय हो जाय तहीं सो पावै, माया तास न झोलै देव। कह कबीर मेरा मन मानिया, राम प्रीत कियो लै देव। बिलावल बाणी भगत राम देव जी की, एक ओंकार सतगुर प्रसाद। सफल जन्म मोको घर कीना, दुख विसार सुख अंतर लीना। ज्ञान जन मुख गुर दीना, राम ना बे जीवन मन ही ना रहाओ। नाम दय सिमरन कर जाना, जग जीवन स्यो जियो समाना। बेलावल बाणी भगत रविदास जी की, एक ओंकार सतगुर प्रसाद। दारिद देख सबको हंसै, ऐसी दशा हमारी। अष्ट दशा सिद्ध कर तलै, सब कृपा तुम्हारी। तू जानत मैं किछ नहीं, पव खंडन राम। सगल दी शरणागति, प्रभु पूरण काम रहाओ। जो तेरी शरणागता, तिन नाही पार। ऊँची तुम ते तरे आले संसार। कह रविदास कथ कथा, बोकाई करी जय। जैसा तू तैसा तू ही, क्या उपमा दीजै बेलावल। जय कुल साध वैष्णो होए, वरण अवरण रंक नहीं सर। बिमल बात जानिए, जग सोए रहाओ। ब्राह्मण बैसूद अर खत्री, डोम चंडार मलेश मन सोए। होए पनीत भगवंत भजन ते, अवतार तारे कुल दोए। धन सो गाओ, धन सो ठाओ। धन पनीत कटम सब लोए। जिन पिया सार रस, तजे आन रस। होए रस मगन डारे बिख कोय। पंडित सूर छत्रपत राजा, भगत बराबर और न कोय। जैसे प्रैण पात रहे जल समीप, पन रविदास जन्मे जग होए। बाणी सदने की राग बेलावल, एक ओंकार सतगुर प्रसाद। निर्भ कन्या के कारण एक भया भेख तारी। कामा रथी स्वारथी, वाकी पै सवारी। तब गुण कहाँ जगत गुरा जाओ, कर्म न नासै। सिंह शरण का जाइए, जो जम्बु ग्रासै रहाओ। एक बूंद जल कारण, चातृक दुख पावै। प्राण गए सागर मिलै, फुन काम न आवै। प्राण जो थाके थिर नहीं, कैसे बिरमावो। बूढ़ मुए नौका मिलै, कौ काई चढ़ावो।
ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨ ਮੋਰਾ। ਅਵਸਰ ਲਜਾ ਰਾਖ ਲਿਓ ਸਤਨਾ ਜਨ ਤੋਰਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਗਾਉਣ ਚੌਪਦੀ ਮਹੱਲਾ ਚੌਥਾ। ਘਰ ਪਹਿਲਾ। ਜੇ ਮਨ ਚਿਤ ਆਸ ਰਖੈ ਹਰਿ ਉਪਰ ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰ ਜਾਣੈ ਸਭ ਕਿਛ ਜੋ ਜੀ ਵਰਤੈ ਪ੍ਰਭ ਘਾਲਿਆ ਕਿਸੇ ਕਾ ਇਕ ਤਿਲ ਨਾ ਗਵਾਈ। ਹਰ ਤਿਸ ਕੀ ਆਜ ਕੀ ਜੈ ਮਨ ਮੇਰੇ ਜੋ ਸਭ ਮੈਂ ਸੁਆਮੀ ਰਿਹਾ ਹਾਥ ਸਮਾਈ। ਮੇਰੇ ਮਨ ਆਸਾ ਕਰ ਜਗਦੀਸ਼ ਸੁਖ ਸਾਈ। ਜੋ ਬਿਨ ਹਰਿਆ ਸਬਰ ਕਾਹੂੰ ਕੀ ਕੀਜੈ ਸਾਨੇ ਫਲਿਆ ਸਭ ਬਿਰਥੀ ਜਾਈ ਰਹਾਉ। ਜੋ ਦਿਸੈ ਮਾਇਆ ਮੋਹ ਕਟੰਬ ਸਭ ਮਤ ਇਸ ਕੀ ਆਸ ਲਗ ਜਨਮ ਗਵਾਈ। ਇਨਕੈ ਕਿਛ ਹਾਥ ਨਹੀਂ ਕਹਾਂ ਕਰੇ ਇਹ ਬਪੜੇ ਇਨਕਾ ਵਾਇਆ ਕਛ ਨ ਵਸਾਈ। ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ ਜੋ ਤੁਇ ਤਾਰੈ ਤੇਰਾ ਕਟੰਬ ਸਭ ਛਡਾਈ। ਜੇ ਕਿਛ ਆਸ ਅਵਰ ਕਰੈ ਪਰਮਿਰਤੀ ਜੇ ਕਿਛ ਆਸ ਅਵਰ ਕਰੈ ਪਰ ਮਿਤਰੀ ਪਤ ਤੂੰ ਜਾਣੈ ਤੇਰੇ ਕਿਸੈ ਕੰਮ ਆਈ। ਇਹ ਆਸ ਪਰ ਮਿਤਰੀ ਭਾਉ ਦੂਜਾ ਹੈ ਖਿਨ ਮੈਂ ਝੂਠ ਬਿਨ ਸਭ ਜਾਈ। ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸਾਚੇ ਕੀ ਜੋ ਤੇਰਾ ਘਾਲਿਆ ਸਭ ਥਾਈਂ ਪਾਈ। ਆਸਾ ਮਨਸਾ ਸਭ ਤੇਰੀ ਮੇਰੇ ਸੁਆਮੀ ਜੈਸੀ ਤੂੰ ਆਸ ਕਰਾਏ ਤੈਸੀ ਕੋ ਆਸ ਕਰਾਈ। ਕਿਛ ਕਿਸੀ ਕੈ ਹੱਥ ਨਾਹੀ ਮੇਰੇ ਸੁਆਮੀ ਐਸੇ ਮੇਰੇ ਸਤਿਗੁਰ ਬੂਝ ਬਜਾਈ। ਜਨ ਨਾਨਕ ਕੀ ਆਸ ਤੂੰ ਜਾਣੈ ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ। ਗਾਉਣ ਮਹੱਲਾ ਚੌਥਾ। ਐਸਾ ਹਰ ਸੇਵੀਐ ਨਿਤ ਧਿਆਈਐ ਜੋ ਖਿਨ ਮੈਂ ਕਿਲ ਵੇਖ ਸਭ ਕਰੇ ਬਿਨਾਸਾ। ਜੇ ਹਰ ਤਿਆਗ ਵਰ ਕੀ ਆਸ ਕੀਜੈ ਤਾਂ ਨੇ ਫਲ ਸਭ ਘਾਲ ਗਵਾਸਾ। ਮੇਰੇ ਮਨ ਹਰ ਸੇਵੋ ਸੁਖ ਦਾਤਾ ਸੁਆਮੀ ਜੇ ਸੇਵੈ ਸਾ ਭੁਖ ਲਹਾਸਾ। ਮੇਰੇ ਮਨ ਹਰ ਉਪਰ ਕੀਜੈ ਪਰਵਾਸਾ ਜੈ ਜਾਈਏ ਤਨ ਨਾਲ ਮੇਰਾ ਸੁਆਮੀ। ਹਰਿ ਆਪਣੀ ਪੈਜ ਰਖੈ ਜੰਦਾਸਾ ਰਹਾਉ। ਜੇ ਆਪਣੀ ਬਿਰਥਾ ਕਹੋ ਅਵਰਾ ਪੈ ਤਾਂ ਆਗੇ ਆਪਣੀ ਬਿਰਥਾ ਬਹੁ ਬਹੁਤ ਕੜਾਸਾ। ਆਪਣੀ ਬਿਰਥਾ ਕਹੋ ਹਰਿ ਆਪਣੇ ਸੁਆਮੀ ਪੈ ਜੋ ਤੁਮਰੇ ਦੁਖ ਤਤਕਾਲ ਕਟਾਸਾ। ਸੋ ਐਸਾ ਪਰ ਛੋੜ ਆਪਣੀ ਬਿਰਥਾ ਅਵਰਾ ਪੈ ਕਹੀਏ ਅਵਰਾ ਪੈ ਕੇ ਮਨ ਲਾਜ ਮਰਾਸਾ। ਜੋ ਸੰਸਾਰ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ ਤੇ ਸਭ ਆਪਣੇ ਸੁਆਏ ਮਿਲਾਸਾ। ਜੇਤ ਦਿਨ ਕਾ ਸੁਆਉ ਹੋਏ ਨ ਆਵੇ ਤੇ ਦਿਨ ਨੇੜੇ ਕੋ ਨਾ ਟੁਕਾਸਾ। ਮੇਰੇ ਮਨ ਆਪਣਾ ਹਰ ਸੇਵ ਦਿਨ ਰਾਤੀ ਜੋ ਤੁ ਦਬ ਕਰੈ ਦੁਖ ਸੁਖਾਸਾ। ਤਿਸ ਕਾ ਪ੍ਰਵਾਸਾ ਕਿਉ ਕੀਜੈ ਮਨ ਮੇਰੇ ਜੋ ਅੰਤੀ ਅਵਸਰ ਰਖ ਨਾ ਸਕਾਸਾ। ਹਰ ਜਾਮਨ ਗੁਰ ਉਪਦੇਸ਼ ਲੈ ਜਾਪੋ ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਿਤਾਸਾ। ਜਨ ਨਾਨਕ ਅਣ ਦਿਨ ਨਾਮ ਜਪੋ ਹਰ ਸੰਤੋ ਏਹੁ ਛੂਟਣ ਕਾ ਸਚ ਪਰਵਾਸਾ। ਗੌੜ ਮਹੱਲਾ ਚੌਥਾ। ਹਰ ਸਿਮਰਤ ਸਦਾ ਹੋਏ ਆਨੰਦ ਸੁਖ ਅੰਤਰ ਸ਼ਾਂ ਸੀਤਲ ਮਨ ਆਪਣਾ। ਜੈਸੇ ਸਕਤ ਸੂਰ ਬਹੁ ਜਲਤਾ ਗੁਰ ਸਹਿ ਦੇਖੇ ਲੈ ਜਾਏ ਸਭ ਤਪਣਾ। ਮੇਰੇ ਮਨ ਅੰਦਿਨ ਧਿਆਏ ਨਾਮ ਹਰ ਜਪਣਾ। ਜਹਾਂ ਕਹਾਂ ਤੁਈ ਰਾਖੇ ਸਭ ਠਾਈ ਸੋ ਐਸਾ ਪ੍ਰਭ ਸੇਵ ਸਦਾ ਤੂੰ ਆਪਣਾ ਰਹਾਉ। ਜਾਵੇਂ ਸਭ ਨਿਧਾਨ ਸੋ ਹਰ ਜਪ ਮਨ ਮੇਰੇ ਗੁਰ ਮੈਂ ਖੋਜ ਰਹੋ ਰਤਨਾ। ਜਿਨ ਹਰ ਧਿਆਇਆ ਤਿਨ ਹਰ ਪਾਇਆ ਮੇਰਾ ਸੁਆਮੀ। ਤਿਨ ਕੇ ਚਰਨ ਮਲੋ ਹਰ ਦਸਣਾ। ਸ਼ਬਦ ਪਛਾਣ ਰਾਮ ਰਸ ਪਾਵੋ ਉਤਮ ਸੰਧ ਭਇਓ ਵੱਡ ਵੱਡਣਾ। ਤੇ ਜਨ ਕੀ ਵਡਿਆਈ ਹਰ ਆਪ ਵਧਾਈ। ਉਹ ਘਟੈ ਨਾ ਕਿਸੈ ਦੀ ਘਟਾਈ। ਇੱਕ ਤਿਲ ਤਿਲ ਤਿਲਣਾ ਜੇ ਤੇ ਸੋ ਪਾਵੇ ਮਨ ਮੇਰੇ। ਸੋ ਸਦਾ ਧਿਆਏ ਨਿਤ ਕਰ ਜੁਰਨਾ।
ਜਨ ਨਾਨਕੋ ਹਰ ਦਾਨਿਕ ਦੀਜੈ ਨਿਤ ਵਸੈ ਹਿਰਦੈ ਹਰੀ ਮੋਹਿ ਚਰਨਾ। ਗੌਣ ਮਹੱਲਾ ਚੌਥਾ। ਜਿਤਨੇ ਸ਼ਾਹ ਪਾਤਸ਼ਾਹ ਉਮਰਾਵ ਸਿਕਦਾਰ ਚੌਧਰੀ ਸਾ-ਮਿਥਿਆ ਝੂਠ ਭਾਉ ਦੂਜਾ ਜਾਨ। ਹਰ ਬਨਾਸੀ ਸਦਾ ਥਿਨ ਚਲ ਤਿਹ ਮੇਰੇ ਮਨ ਭਾਜ ਪਰਵਾਨ। ਮੇਰੇ ਮਨ ਨਾਮ ਹਰੀ ਭਜ ਸਦਾ ਦੀਵਾਨ। ਜੋ ਹਰ ਮਹਿਲ ਪਾਵੈ ਗੁਰ ਬਚਨੀ ਤਿਹ ਜੀਵ ਡਵਰ ਨਾਹੀ ਕਿਸੇ ਦਾ ਤਾਣ। ਰਹਾਉ ਜਿਤਨੇ ਧਨਵੰਤ ਕੁਲਵੰਤ ਮਿਲਖਵੰਦੀ ਸੇ ਮਨ ਮੇਰੇ। ਸਾਬਿ ਜੈ ਜੋ ਰਾਮ ਕੁਸੁਮ ਬਗਚਾਨ। ਹਰ ਸਤ ਨਿਰੰਜਨ ਸਦਾ ਸੇਵ ਮਨ ਮੇਰੇ। ਜਿਤ ਹਰ ਦਰਗਹਿ ਪਾਵੇ ਤੂੰ ਮਾਨ। ਬ੍ਰਾਹਮਣ ਖੱਤਰੀ ਸੂਦ ਵੈਸ ਚਾਰ ਵਰਨ ਚਾਰ ਆਸ਼ਰਮ ਹੈ। ਜੋ ਅਰ ਧਿਆਵੇ ਸੋ ਪ੍ਰਦਾਨ। ਜੋ ਚੰਦਨ ਨਿਗੜ ਵਸੈ ਹੇਠ ਬਪੜਾ। ਤਿਉ ਸਤ ਸੰਗਤ ਮਿਲ ਪਦਤ ਪਰਵਾਨ। ਹੋ ਸਭ ਤੇ ਊਚਾ ਸਭ ਤੇ ਸੂਚਾ। ਜਾਂ ਕੈ ਹਿਰਦੈ ਵਸਿਆ ਭਗਵਾਨ। ਜਨ ਨਾਨਕ ਤੇ ਕੇ ਚਰਨ ਬਖਾਲੈ। ਜੋ ਹਰ ਜਨ ਨੀਚ ਜਾਤ ਸੇਵਕਾਨ। ਗੌੜ ਮਹੱਲਾ ਚੌਥਾ। ਹਰਿ ਅੰਤਰਜਾਮੀ ਸਭ ਤੈ ਵਰਤੈ। ਜੇ ਹਾਰਿ ਕਰਾਏ ਤਿਹਾ ਕੋ ਕਰਈਆ। ਸੋ ਐਸਾ ਹਰ ਸੇਵ ਸਦਾ ਮਨ ਮੇਰੇ। ਜੋ ਤੁਧਨੋ ਸਭ ਦੂਰ ਰਖ ਲਈਐ। ਮੇਰੇ ਮਨ ਹਰਿ ਜਪ ਹਰ ਨਿਤ ਪੜਈਐ। ਹਰ ਬਿਨ ਕੋ ਮਾਰ ਜੀਵਾਲ ਨ ਸਾਕੈ। ਤਾਂ ਮੇਰੇ ਮਨ ਕਾਇਤ ਕੜਈਐ। ਰਹਾਉ ਹਰ ਪਰਪੰਚ ਕੀਆਂ ਸਭ ਕਰਤੈ। ਵਿੱਚ ਆਪੇ ਆਪਣੀ ਜੋਤ ਧਰਈਐ। ਹਰ ਏਕ ਬੋਲੇ ਹਰ ਏਕ ਬੁਲਾਵੈ। ਗੁਰ ਪੂਰੈ ਹਰ ਏਕ ਦਖਈਐ। ਹਰ ਅੰਤਰ ਨਾਲੇ ਬਾਹਰ ਨਾਲੇ। ਕਉ ਪਾਸੋ ਮਨ ਕਿਆ ਚੁਰਈਐ। ਨੇ ਕਵੜ ਸੇਵਾ ਕੀ ਜੈ ਹਰ ਕੇਰੀ। ਤਾਂ ਮੇਰੇ ਮਨ ਸਰਵ ਸੁਖ ਪਈਐ। ਜੇ ਦੇਵਾ ਸਭ ਕਿਛ ਸੋ ਸਭ ਤੋਂ ਵੱਡਾ। ਸੋ ਮੇਰੇ ਮਨ ਸਦਾ ਧਿਆਈਐ। ਜਨ ਨਾਨਕ ਸੁਆ ਨਾਲ ਹੈ ਤੇਰੇ। ਹਰ ਸਦਾ ਧਿਆਏ ਤੂੰ ਤੋ ਲੈ ਛੜਈਐ। ਗੌਣ ਮਹੱਲਾ ਚੌਥਾ। ਹਰ ਦਰਸ਼ਨ ਕਉ ਮੇਰਾ ਮਨ ਬਹੁ ਤਪਤੈ। ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲਗਉ ਹਰ ਤੀਰ। ਹਮਰੀ ਬੇਦਨਾ ਪ੍ਰਭ ਜਾਣੈ। ਮੇਰੇ ਮਨ ਅੰਤਰ ਕੀ ਪੀ। ਰਹਾਉ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੈ। ਸੋ ਭਾਈ ਸੋ ਮੇਰਾ ਵੀਰ। ਮੇਲ ਮੇਰ ਸਖੀ ਗੁਣ ਕਉ ਮੇਰੇ ਪ੍ਰਭ ਕੇ। ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਆਰਾਸ ਪੁਜਾਵੋ। ਹਰ ਦਰਸ਼ਨ ਸ਼ਾਂਤ ਸਰੀਰ। ਛੱਕਾ ਇੱਕ ਰਾਗੌਣ ਮਹੱਲਾ ਪੰਜਵਾਂ। ਚੌਪਦੀ ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ। ਸਭ ਕਰਤਾ ਸਭ ਭੁਗਤਾ ਰਹਾਉ। ਸੁਨ ਤੋ ਕਰਤਾ ਪੀਖਤ ਕਰਤਾ। ਅਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ। ਉਪਤਿ ਕਰਤਾ ਪਰਲੋ ਕਰਤਾ। ਵਿਆਪਦ ਕਰਤਾ ਅਲਿਪਤੋ ਕਰਤਾ। ਭਗਤੋ ਕਰਤਾ ਬੂਝਿਤ ਕਰਤਾ। ਆਵਦ ਕਰਤਾ ਜਾਤ ਪੀ ਕਰਤਾ। ਨਿਰਗੁਣ ਕਰਤਾ ਸਰਗੁਣ ਕਰਤਾ। ਗੁਰ ਪ੍ਰਸਾਦ ਨਾਨਕ ਸਮ ਦ੍ਰਿਸ਼ਟਾ। ਗੌਣ ਮਹੱਲਾ ਪੰਜਵਾ। ਫਾਕਿਓ ਮੀਨ ਕਪੈ ਕੀ ਨਿਆਈ। ਤੂੰ ਉਰਜ ਰਹਿਓ ਸੰਭਾਏ ਲੈ। ਪਾਗ ਧਾਰੈ ਸਾ ਲਿਖੇ ਲੈ। ਤੋ ਉਧਰ ਹੈ ਹਰ ਗੁਣ ਗਾਏ ਲੈ। ਮਨ ਸਮਝ ਛੋੜ ਅਵਾਏ ਲੈ। ਆਪਣੇ ਰਹਿਣ ਕੋ ਠਾਉ ਨ ਪਾਵੈ। ਕਾਇ ਪਰ ਕਹਿ ਜਾਇ ਲੈ। ਰਹਾਉ ਜਿਉ ਮੈਗਲ ਇੰਦਰੀ ਰਸ ਭਰੇ ਰਿਓ। ਤੂੰ ਲਾਗ ਪਰਿਓ ਕੁਟਾਂ ਬਾਏ ਲੈ। ਜਿਉ ਪੰਖੀ ਕਤਰ ਹੋਏ ਫੇਰ ਵਿਛਰੈ। ਤਿਰ ਸੰਗਤ ਹਰ ਹਰ ਧਿਆਏ ਲੈ। ਜੈਸੇ ਮੀਰ ਸੰਸਾਰ ਬਿਨਸਿਓ। ਮੁਠ ਮੂੜ ਲਵਾਏ ਲੈ। ਤੂੰ ਹੋਆ ਪੰਜਵਾਸ ਵੈਰੀ ਕੈ। ਛੂਟੈ ਪਰ ਸਰਨਾਏ ਲੈ। ਹੋ ਕਿਰਪਾਲ ਦੀਨ ਦੁਖ ਭੰਜਨ। ਸਭ ਤੁਮਰੇ ਜੀ ਜਨਤਾਏ ਲੈ। ਪਾਵੋ ਦਾਨ ਸਦਾ ਦਰਸ ਪੇਖਾਂ। ਬਿਨ ਨਾਨਕ ਦਾਸ ਦਸਾਇ ਲੈ। ਰਾਗੌਣ ਮਹੱਲਾ ਪੰਜਵਾ। ਚੌਪ ਦੇ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਜੀਏ ਪ੍ਰਾਣ ਕੀਏ ਜਨ ਸਾਝ। ਮਾਟੀ ਮੈਂ ਜੋਤ ਰਖੀ ਨਿਵਾਜ।
ਬਰਤਨ ਕੋ ਸਭ ਕੀ ਭੋਜਨ ਭੋਗ ਖਾਏ, ਸੋ ਪ੍ਰਤਾਜ ਮੂੜੇ ਕਤ ਜਾਏ। ਪਾਪ ਬ੍ਰਹਮ ਕੀ ਲਾਗੋ ਸੇਵ, ਗੁਰ ਤੇ ਸੂਝੈ ਨਿਰੰਜਨ ਦੇਵ ਰਹਾਉ। ਜਿਨ ਕੀਏ ਰੰਗ ਅਨਕ ਪ੍ਰਕਾਰ, ਉਪਤ ਪਰਲੋ ਨਿਮਖ ਵਿਚਾਰ। ਜਾਂ ਕੀ ਗਾਤ ਮਿਤ ਕਹੀ ਨਾ ਜਾਏ, ਸੋ ਬ੍ਰਾਹਮਣ ਮੇਰੇ ਸਦਾ ਧਿਆਏ। ਆਨ ਨ ਜਾਵੇ ਨਿਚਲ ਧਣੀ, ਬੇਅੰਤ ਗੁਣਾ ਤਾਕੇ ਕੇਤਕ ਗਣੀ। ਲਾਲ ਨਾਮ ਜਾਂ ਕੈ ਪੜੇ ਭੰਡਾਰ, ਸਰਗਟਾਂ ਦੇਵੇ ਆਧਾਰ। ਸਤ ਪੁਰਖ ਜਾਂ ਕੈ ਹੈ ਨਾਉ, ਮਿਟੇ ਕੋਟ ਅਗਨਿਮੁਖ ਜਸ ਗਾਓ। ਬਾਲ ਸਹਾਈ ਭਗਤਨ ਕੋ ਮੀਤ, ਪ੍ਰਾਣ ਆਧਾਰ ਨਾਨਕ ਹਿਤ ਚੀਤ। ਕੌਣ ਮਹੱਲਾ ਪੰਜਵਾ। ਨਾਮ ਸੰਕੀਨੋ ਵਿਵਹਾਰ, ਨਾ ਮੋਹੀ ਇਸ ਮਨ ਕਾ ਆਧਾਰ। ਨਾ ਮੋਹੀ ਚਿਤ ਕੀਨੀ ਓਟ, ਨਾਮ ਜਦ ਮਿਟੈ ਪਾਪ ਕੋਟ। ਰਾਸ ਦੀ ਹਰੇ ਕੋ ਨਾਮ, ਮਨ ਕਾ ਇਸ਼ਟ ਗੁਰ ਸੰਗ ਧਿਆਨ ਰਹਾਓ। ਨਾਮ ਹਮਾਰੇ ਜਿय ਕੀ ਰਾਸ, ਨਾਮੋ ਸੰਗੀ ਜਦ ਕੈ ਜਾਤ। ਨਾਮੋ ਹੀ ਮਨ ਲਾਗਾ ਮੀਠਾ, ਜਲ ਥਲ ਸਭ ਮੈਂ ਨਾਮੋ ਨੀਠਾ। ਨਾਮੇ ਦਰਗਹਿ ਮੁਖ ਉਜਲੇ, ਨਾਮੇ ਸਗਲੇ ਕੁਲ ਉਦਰੇ। ਨਾਮ ਹਮਾਰੇ ਕਾਰ ਸੀਧ, ਨਾਮ ਸੰਗੇ ਮਨੁਆ ਗੀਤ। ਨਾਮੇ ਹੀ ਹਮ ਨਿਰਭਉ ਭਏ, ਨਾਮੇ ਆਵਣ ਜਾਂ ਆਵਣ ਰਹੇ। ਗੁਰਪੁਰੈ ਮੇਲੇ ਗੁਣ ਤਾਸ, ਕਉ ਨਾਨਕ ਸੋ ਸਹਿ ਨਿਵਾਸ। ਕੌਣ ਮਹੱਲਾ ਪੰਜਵਾ। ਨਿਮਾਣੇ ਕੋ ਜੋ ਦੇ ਤੋ ਮਾਨ, ਸਗਲ ਭੁਖੇ ਕੋ ਕਰਤਾ ਦਾਨ। ਗਰਭ ਘੁਰ ਮੈਂ ਰਖਨਹਾਰ, ਤੇ ਠਾਕ ਗੋ ਸਦਾ ਨਮਸਕਾਰ। ਐਸੋ ਬ੍ਰਾਹਮਣ ਮਾਇ ਧਿਆਏ, ਘਾਟ ਅਵਘੜ ਜਦ ਕਦੇ ਸਹਾਇ ਰਹਾਉ। ਰੰਗ ਰਉ ਜਾਂ ਕੈ ਇੱਕ ਸਮਾਨ, ਕੀਟ ਹਸ ਸਗਲ ਪੁਰਾਣ। ਬਿਓ ਬੁਛਲਾ ਮਸਰ ਧਰੈ, ਜੋ ਕੇ ਕਰੈ ਸੋ ਆਪੇ ਕਰੈ। ਜਾ ਕੈ ਅੰਤ ਨ ਜਾਣ ਸਿਕੋਏ, ਆਪੇ ਆਪ ਨਿਰੰਜਨ ਸੋਏ। ਆਪ ਆਕਾਰ ਆਪ ਨਿਰੰਕਾਰ, ਘਾਟ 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 ਸਭ ਘਾਟ ਆਧਾਰ। ਨਾਮ ਰੰਗ ਭਗਤ ਪੈ ਲਾਲ, ਜਸ ਕਰਤੇ ਸੰਸਦਾ ਨਿਹਾਲ। ਨਾਮ ਰੰਗ ਜਨ ਰਹੇ ਅਖਾਏ, ਨਾਨਕ ਤਿਨ ਜਨ ਲਾਗੈ ਪਾਏ। ਗੌਂਡ ਮਹੱਲਾ ਪੰਜਵਾ। ਸੰਗ ਇਹੋ ਮਨ ਨਿਰਮਲ, ਜਾ ਕੈ ਸੰਗ ਹਰ ਹਰ ਸਿਮਰਨ। ਜਾ ਕੈ ਸੰਗ ਲਿਵ ਖੋਹਿ ਨਾਸ, ਜਾ ਕੈ ਸੰਗ ਹਿਰਦੈ ਪ੍ਰਗਾਸ। ਸੇ ਸੰਤਨ ਹਰ ਕੇ ਮੇਰੇ ਮੀਤ, ਕੇਵਲ ਨਾਮ ਗਾਈਏ ਜਾ ਕੇ ਨੀਤ ਰਹਾਓ। ਜਾ ਕੇ ਮੰਤਰ ਹਰ ਹਰ ਮਨ ਬਸੈ, ਜਾ ਕੇ ਵਿਦੇਸ਼ ਭਰਮ ਪਉ ਨਸੈ। ਜਾ ਕੈ ਕੀਰਤ ਨਿਰਮਲ ਸਾਰ, ਜਾ ਕੀ ਰੇਨ ਬਾਸੈ ਸੰਸਾਰ। ਕੋਟ ਬਤਤ ਜਾ ਕੇ ਸੰਗ ਉਧਾਰ, ਏਕ ਨਿਰੰਕਾਰ ਜਾ ਕੇ ਨਾਮ ਉਧਾਰ। ਸਰਬ ਜੀਆਂ ਕਾ ਜਾਣੈ ਭਇਓ, ਕਿਰਪਾ ਨਿਧਾਨ ਰੰਜਨ ਦਿਓ। ਪਾਰ ਬ੍ਰਹਮ ਜਪੈ ਕਿਰਪਾਲ, ਤਾ ਭੇਟੇ ਗੁਰ ਸਾਧ ਦਿਆਲ। ਦਿਨ ਰਹਿਣ ਨਾਨਕ ਨਾਮ ਧਿਆਏ, ਸੁਖ ਸਹਿਜ ਅੰਦਰ ਨਾਏ। ਓਟ ਮਹੱਲਾ ਪੰਜਵਾ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਗੁਰ ਕੇ ਚਰਨ ਧਿਰ ਲੈ ਧਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਮਤ ਕੋ ਪਰਮ ਭੂਲੇ ਸੰਸਾਰ, ਗੁਰ ਬਿਨ ਕੋਇ ਨ ਉਤਰਸ ਪਾਰ। ਰਹਾ ਭੂਲੇ ਕੋ ਗੁਰ ਮਾਰਗ ਪਾਇਆ, ਵਰ ਤਿਆਗਰ ਭਗਤੀ ਲਾਇਆ। ਜਨ ਮਨ ਕੀ ਤਰਾਜ ਮਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਗੁਰ ਪ੍ਰਸਾਦ ਉਰਦ ਕਮਲ ਵਿਗਾਸ, ਅੰਧਕਾਰ ਮੈਂ ਭਇਆ ਪ੍ਰਗਾਸ। ਜਿਨ ਕੀਆ ਸੋ ਗੁਰ ਤੇ ਜਾਣਿਆ, ਗੁਰ ਕਿਰਪਾ ਤੇ ਮੋਦ ਮਨ ਮਾਨਿਆ। ਗੁਰ ਕਰਦਾ ਗੁਰ ਕਰਨੇ ਜੋਗ, ਗੁਰ ਪਰਮੇਸ਼ਰ ਹੈ ਪੀਯੋਗ। ਕੋ ਨਾਨਕ ਪ੍ਰਭ ਹੈ ਜਨਾਈ, ਬਿਨ ਗੁਰ ਮੁਕਤ ਨਾ ਪਾਈਏ ਭਾਈ। ਕੌਣ ਮਹੱਲਾ ਪੰਜਵਾ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਔਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਈ ਨ ਮਿਟੇ ਦਾਤ। ਗੁਰ ਪਰਮੇਸ਼ਰ ਏਕੋ ਜਾਣ, ਜੋ ਤੁ ਭਾਵੈ ਸੋ ਪ੍ਰਵਾਨ ਰਾਓ। ਗੁਰ ਚਰਨੀ ਜਾ ਕਾ ਮਨ ਲਾਗੈ, ਦੁਖ ਦਰਦ ਭਰਮਤਾ ਕਾ ਭਾਗੈ। ਗੁਰ ਕੀ ਸੇਵਾ ਪਾਏ ਮਾਨ, ਗੁਰ ਪਰ ਸਦਾ ਕਰਵਾਨ। ਗੁਰ ਕਾ ਦਰਸ਼ਨ ਦੇਖ ਨਿਹਾਲ, ਗੁਰ ਕੇ ਸੇਵਕ ਕੀ ਪੂਰਨ ਕਾਲ। ਗੁਰ ਕੇ ਸੇਵਕ ਕੋ ਦੁਖ ਨਾ ਬੇਅਪੈ, ਗੁਰ ਕਾ ਸੇਵਕ ਦਇਆ ਦਿੱਤਾ ਪਾਏ। ਗੁਰ ਕੀ ਮਹਿਮਾ ਕਥਨ ਨ ਜਾਏ, ਪਾਰ ਬ੍ਰਹਮ ਗੁਰ ਰਿਹਾ ਸਮਾਏ। ਕਹੋ ਨਾਨਕ ਜਾ ਕੇ ਪੂਰੇ ਭਾਗ,
ਗੁਰ ਚਰਨੀ ਤਾ ਕਾਮਨ ਲਾਗ। ਗੋਣ ਮਹੱਲਾ ਪੰਜਵਾ। ਗੁਰ ਮੇਰੀ ਪੂਜਾ ਗੁਰ ਗੋਬਿੰਦ, ਗੁਰ ਮੇਰਾ ਪਾਰ ਬ੍ਰਹਮ ਗੁਰ ਭਗਵੰਤ, ਗੁਰ ਮੇਰਾ ਦਿਓ ਲੱਖ ਪਿਓ ਸਰਬ ਪੂਜ। ਚਰਨ ਗੁਰ ਸਿਓ ਗੁਰ ਬਿਨ ਅਵਰ ਨਾਹੀ ਮੈਂ ਥਾਓ। ਅੰਦਰ ਜਪੋ ਗੁਰੂ ਗੁਰ ਨਾਉ ਰਹਾਓ। ਗੁਰ ਮੇਰਾ ਗਿਆਨ ਗੁਰ ਦੇ ਧਿਆਨ, ਗੁਰ ਗੋਪਾਲ ਪੁਰਖ ਭਗਵਾਨ। ਗੁਰ ਕੀ ਸ਼ਰਨ ਰਹੋ ਕਰ ਜੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਵਹਿ ਤਾਰੇ ਭਵ ਸਾਗ ਪਾਰ, ਗੁਰ ਸੇਵਾ ਜਮ ਤੇ ਸਤਕਾਰ। ਅੰਧਕਾਰ ਮੈਂ ਗੁਰ ਮੰਤਰ ਉਜਾਰਾ, ਗੁਰ ਕੇ ਸੰਗ ਸਗਲ ਨ ਤਾਰਾ। ਗੁਰ ਪੂਰਾ ਪਾਈਏ ਬੜ ਭਾਗੀ, ਗੁਰ ਕੀ ਸੇਵਾ ਦੁਖ ਨ ਲਾਗੀ। ਗੁਰ ਕਾ ਸ਼ਬਦ ਨ ਮੇਟੈ ਕੋਇ, ਗੁਰੂ ਨਾਨਕ ਨਾਨਕ ਹਰ ਸੋਇ। ਗੌਣ ਮਹੱਲਾ ਪੰਜਵਾ। ਰਾਮ ਰਾਮ ਸੰਗ ਕਰ ਵਿਵਹਾਰ, ਰਾਮ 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 ਪ੍ਰਾਨ ਉਧਾਰ। ਰਾਮ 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 ਕੀਰਤਨ ਗਾਏ, ਰਮਤ ਰਾਮ ਸਬਰਿਓ ਸਮਾਏ। ਸੰਤ ਜਨਾ ਮਿਲ ਬੋਲੋ ਰਾਮ, ਸਭ ਤੇ ਨਿਰਮਲ ਪੂਰਨ ਕਾਮ ਰਾਓ। ਰਾਮ ਰਾਮ ਤਨ ਸੰਚੇ ਭੰਡਾਰ, ਰਾਮ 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 ਕਰ ਹਾਰ। ਰਾਮ ਰਾਮ ਵਿਸਰ ਨਹੀਂ ਜਾਏ, ਕਰ ਕਿਰਪਾ ਗੁਰ ਦੀਆ ਬਤਾਏ। ਰਾਮ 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 ਸਦਾ ਸਹਾਏ, ਰਾਮ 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 ਨਿਰਭਲਾਏ। ਰਾਮ ਰਾਮ ਜਪ ਨਿਰਮਲ ਭਏ, ਜਨਮ ਜਨਮ ਕੇ ਗਲ ਵੇ ਗਏ। ਰਾਮ ਤਰਾਮ ਜਨਮ ਮਰਨ ਨਿਵਾਰੇ, ਉਚਰਤ ਨਾਮ ਪੈ ਪਾਰ ਉਤਾਰੇ। ਸਭ ਤੇ ਉਚ ਰਾਮ ਪ੍ਰਗਾਸ, ਨਾਮ ਵਾਸੁਰ ਜਪ ਨਾਨਕ ਦਾਸ। ਗੋਂਡ ਮਹੱਲਾ ਪੰਜਵਾ। ਉਨ ਕੋ ਖਸਮ ਕਿਨੀ ਠਕ ਹਾਰੇ, ਦਾਸ ਸੰਗ ਤੇ ਮਾਰ ਬਦਾਰੇ। ਗੋਬਿੰਦ ਭਗਤ ਕਾ ਮਹਿਲ ਨ ਪਾਇਆ, ਰਾਮ ਜਨਾ ਮਿਲ ਮੰਗਲ ਗਾਇਆ। ਸਗਲ ਸਟ ਕੇ ਪੰਚ ਸਿਕਦਾਰ, ਰਾਮ ਭਗਤ ਕੇ ਪਾਣੀ ਆ ਰਹਾਓ। ਜਗਤ ਪਾਤੇ लेते दान, गोविंद भगत को करे सलाम। लूट ले सागत पद को वह, सा जना भग मल मल धोवै। पांच भूत जाने कमाए, उद्वज खेल कर जगत ब्याए। तीन गुणा के संग रच रसे, इनको छोड़ उपर जन वसे। कर कृपा जन लिए छडाए, जिसके से तन रखे हटाए। कहो नानक भगत प्रभुसार, बिन भगति सब होए खुआर। गुण महला पंजवा। काल कलेश मिटे हर नाए, दुख बिन से सो कीनो ठाओ। जप जप अमृत नाम अगाए, संत प्रसाद सगल फल पाई। राम जप जन पार परे, जन्म जन्म के पाप हरे राव। गुर के चरण हृदय उधारे, अगन सागर ते उतरे पारे। जन्म मन सब मिटी उपाद, प्रभु सो लागी सह समाध। तान तन अंतर एको स्वामी, सगल कटाके अंतर जामी। कर कृपा जाको मत देह, आठ पैर प्रभु का नौ ले। जाके अंतर बसे प्रभ आप, ताके हृदय हुए पग प्रकाश। भगत पाए हर कीर्तन करिए, जप पार ब्रह्म नानक ने उतरिए। गौंड महला पंजवा। गुर के चरण कमल नमस्कार, काम क्रोध तंते मार होए रहिए। सगल कीरी ना कर कर मैया सब है चीना। इन बदरमो गोपाल गोविंद, तन धन प्रभु का प्रभु की जिंद रहो। आड़ प्रभ हर के गुण गाओ, जी प्राण को है सुआओ। ताज मान जान प्रभ संग, साध प्रसाद हर्ष मन रंग। जिन तू किया तिस को जान, अगे दरगह पावै मान। मन तन निर्मल होए निहाल, रसना नाम जपत गोपाल। कर कृपा मेरे दीन दयाला, साधु की मन मंगै रवाला। हो दयाल देव वरदान, नानक जप जीवै प्रभ नाम। गुण महला पंजवा। धूप दीप सेवा गोपाल, अनक बार बंधन करतार। प्रभु की शरण गई सब त्याग, गुर प्रसन्न पए बड़ भाग। आठ पैर गाइए गोविंद, तन मन तन धन प्रभु का प्रभु की जिंद राव। हर गुण रमत पए आनंद, पार ब्रह्म पूर्ण बख्शंद। कर कृपा जन सेवा लाए, जन मन दुख मेट मिलाए। कर्म धर्म हो तत् ज्ञान, साध संग जपिए हर नाम। सागर तरबोध प्रभु चरण, अंतर जामी प्रभु कारण करण। राग लिए अपने कृपा धार, पंच दूध भागे विकराल। जुए जन्म न कबू हार, नानक अंगिया करतार। गोंड महला पंजवा। कर कृपा सुख आनंद करे, बालक राख लिए गुरुदेव। प्रभ कृपाल दयाल गोविंद, जीव जंत सगले बख्शिंद। तेरी शन प्रभु दीन दयाल, पार ब्रह्म जप सदा निहाल रहो। प्रभ दयाल दूसर कोई नाही, घाट घाट अंतर सर्व समाई। अपने दास काल पर सवार है, पत पावन प्रभु बिरद तुम्हारा है। औखद कोट सिमर गोविंद, तंत मंद भजिए भगवंत। रोग शोक मिटे प्रत्याय, मन वंशत पूर्ण बल पाए। कारण कारण समृद्ध दयार, सर्वदान महाविचार। नानक बख्श लिए प्रभु आप, सदा सदा एक वार जाप। गुण महला पंजवा। हर हर नाम जपो मेरे मीत, निर्मल होए तुम्हारा चीत। मन तन की सब मिटे बलाए, दुख अंधेरा सगला जाए। हार गुण गाव तरिए संसार, बड़ भागी पाइए पुरख पार रहाओ।
ਜੋ ਜਨ ਕਰੇ ਕੀਰਤਨ ਗੋਪਾਲ, ਹਤੇ ਕੋ ਪੋਇ ਨ ਸਕੇ ਜਮ ਕਾਲ। ਜਗ ਮੈਂ ਆਇਆ ਸੋ ਪ੍ਰਵਾਣ, ਗੁਰਮੁਖੇ ਆਪਣਾ ਕਰਮ ਪਛਾਣ। ਹਰ ਗੁਣ ਗਾਵੈ ਸੰਤ ਪ੍ਰਸਾਦ, ਕਾਮ ਕ੍ਰੋਧ ਮਿਟੇ ਅਨਬਾਦ। ਸਦਾ ਹਜੂਰ ਜਾਣ ਭਗਵੰਤ, ਪੂਰੇ ਗੁਰ ਕਾ ਪੂਰਨ ਮੰਤ। ਹਰ ਤਨ ਖਾਟ ਕੀਏ ਭੰਡਾਰ, ਮਿਲ ਸਤਿਗੁਰ ਸਭ ਕਾ ਸਵਾਰ। ਹਰ ਕੇ ਨਾਮ ਰੰਗ ਸੰਗ ਜਾਗਾ, ਹਰ ਚਰਨੀ ਨਾਨਕ ਮਨ ਲਾਗਾ। ਗੋਂਡ ਮਹੱਲਾ ਪੰਜਵਾ। ਭਾਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਹਰ ਗੁਣ ਰਮਤ ਨਹੀਂ ਜਮ ਪੰਧ, ਮਹਾ ਵਿਚਾਰ ਪੰਜ ਦੂਤੈ ਮੰਥ। ਤਉ ਸਰਨਾਈ ਪੂਰਨ ਨਾਥ, ਸੰਤ ਆਪਣੇ ਕੋ ਦੀਜੈ ਹਾਥ। ਰਹੁ ਸਿਮਰਤ ਸਤਰ ਵੇਦ ਪੁਰਾਣ, ਪਾਰਵਿਮ ਕਾ ਕਰੇ ਵਿਗਿਆਨ। ਜੋਗੀ ਜਤੀ ਵਹਿ ਨੂੰ ਰਾਮਦਾਸ, ਮਤ ਨਹੀਂ ਬ੍ਰਹਮ ਵਿਨਾਸ਼। ਕਰਨ ਭਲਾ ਕਰੇ ਸਭ ਦੇਵ, ਤਿਲ ਨਹੀਂ ਬੂਝੇ ਲਖ ਭੇਵ। ਪ੍ਰੇਮ ਭਗਤ ਜੈਸੇ ਆਪੇ ਦੇ, ਜਗ ਮੈਂ ਬਿਰਲੇ ਕੇ ਕੇ। ਮੋਇ ਨਿਰਗੁਣ ਗੁਣ ਕਹੂ ਨਾ ਹੈ, ਸਰਬ ਨਿਦਾਨ ਤੇਰੀ ਦ੍ਰਿਸ਼ਟੀ ਮਾਏ। ਨਾਨਕ ਦੀਨ ਜਾਚੇ ਤੇਰੀ ਸੇਵ, ਕਰ ਕਿਰਪਾ ਦੀਜੇ ਗੁਰਦੇਵ। ਗੋਂਡ ਮਹੱਲਾ ਪੰਜਵਾ। ਸੰਤ ਕਾ ਲੀਆ ਧਰਤ ਵਿਦਾਰੋ, ਸੰਤ ਕਾ ਨਿੰਦ ਕਾ ਕਾਜ ਟਟਾਰੋ। ਸੰਤ ਕੋ ਰਾਖੋ ਆਪਣੇ ਜੀ ਨਾਲ, ਸੰਤ ਉਧਰੋ ਤਤ ਖਿਣ ਤਾਲ। ਸੋਈ ਸੰਤ ਜੇ ਭਾਵੇ ਰਾਮ, ਸੰਤ ਗੋਬਿੰਦ ਕੇ ਏਕੈ ਕਾਮ। ਰਹੋ ਸੰਤ ਦੇ ਉੱਪਰ ਦੇ ਪ੍ਰਭਾਤ, ਸੰਤ ਕੇ ਸੰਗ ਬਸੇ ਦਿਨ ਰਾਤ। ਸਾਧ ਸਾਧ ਸੰਤ ਹੈ ਪ੍ਰਤਪਾਲ, ਸੰਤ ਕਾ ਦੁਖੀ ਰਾਜ ਤੇ ਟਾਲ। ਸੰਤ ਕੀ ਨਿੰਦਾ ਕਰੋ ਨ ਕੋਏ, ਨਿੰਦਾ ਤੇ ਕਾ ਪਤਨ ਹੋਏ। ਜਿਸ ਕੋ ਰਾਖੇ ਸਿਰਜਣਹਾਰ, ਚੱਕ ਮਾਰੋ ਸਗਲ ਸੰਸਾਰ। ਪ੍ਰਭ ਆਪਣੇ ਕਾ ਭਿਆ ਵਿਸਾਰ, ਜੀਉ ਪਿੰਡ ਸਭ ਤੇ ਕੀ ਰਾਹ। ਨਾਨਕ ਕੋ ਉਪਜੀ ਪ੍ਰਤੀਤ, ਮਨ ਮੁਖ ਹਾਰ। ਗੁਰਮੁਖ ਸਦੀਤ। ਗੋਂਡ ਮਹੱਲਾ ਪੰਜਵਾ। ਨਾਮ ਨਿਰੰਜਨ ਨੀਰ ਨਰੈਣ, ਰਸਨਾ ਸਿਮਰਤ ਪਾਪ ਬੁਲਾਇਣ। ਰਹੋ ਨਰੈਣ ਸਭ ਮੈਂ ਨਿਵਾਸ, ਨਰੈਣ ਘਟ ਘਟ ਪ੍ਰਗਾਸ। ਨਰੈਣ ਕਹਤੇ ਨਰਕ ਨਾ ਜਾਏ, ਨਰੈਣ ਸੇਵ ਸਗਲ ਫਲ ਪਾਏ। ਨਰੈਣ ਮਨ ਮੈਂ ਆਧਾਰ, ਨਰੈਣ ਬੋਧ ਸੰਸਾਰ। ਨਰੈਣ ਕਹਿਤ ਜਮ ਭਾਗ ਬੁਲਾਇਣ, ਨਰੈਣ ਦੰਤ ਡਾਨੇ ਪਾਨੇ ਡੈਣ। ਨਰੈਣ ਸਦ ਸਦ ਬਖਸ਼ਿੰਦ, ਨਰੈਣ ਕੀਨੇ ਸੁਖ ਆਨੰਦ। ਨਰੈਣ ਪ੍ਰਗਟ ਕੀਨੋ ਪ੍ਰਤਾਪ, ਨਰੈਣ ਸੰਤ ਕੋ ਮਾਈ ਬਾਪ। ਨਰੈਣ ਸਾਧ ਸੰਗ ਨਰੈਣ, ਵਾਰੰਗਵਾਰ ਨਰੈਣ ਗਾਇਣ। ਵਤ ਗੁਜਰ ਗੁਰ ਮਿਲ ਲਈ, ਨਰੈਣ ਓਟ ਨਾਨਕ ਦਾਸ ਕਹੀ। ਗੋਂਡ ਮਹੱਲਾ ਪੰਜਵਾ। ਜਾ ਕੋ ਰਖੈ ਰਖਣਹਾਰ, ਤੇ ਕੰਗ ਕਰੇ ਨੰਕਾਰ ਰਹਾਉ। ਮਾਤ ਕਰਮੈ ਕਰਨਾ ਜੋਐ, ਕਾਮ ਕ੍ਰੋਧ ਲੋਭ ਮੋਹ ਨ ਪੋਹੈ। ਸਾਧ ਸੰਗ ਜਪੈ ਨਿਰੰਕਾਰ, ਨਿੰਦਕ ਕੇ ਮੁ ਲਾਗੇ ਸ਼ਾਰ। ਰਾਮ ਕਵਚ ਦਾਸ ਕਾ ਸੁਨਾਉ, ਦੂਤ ਦੁੱਟ ਤੇ ਪੋਹਿਤ ਨਾਹੇ। ਜੋ ਜੋ ਗਰਭ ਕਰੇ ਸੋ ਜਾਏ, ਗਰੀਬ ਦਾਸ ਕੀ ਪ੍ਰਭ ਸ਼ਰਨਾਏ। ਜੋ ਜੋ ਸ਼ਰਨ ਪੈ ਹਰਿ ਰਾਏ, ਸੋ ਦਾਸ ਰਖੇ ਆਪਣੇ ਕੰਠ ਲਾਏ। ਜੋ ਕੋ ਬਹੁਤ ਕਰੇ ਹੰਕਾਰ, ਹੁਣ ਗਿਨ ਮੈਂ ਰੁਲਤਾ ਖਾਕੂ ਨਾਲ। ਹੈ ਵੀ ਸੱਚਾ ਉਗਣਹਾਰ, ਸਦਾ ਸਦਾ ਜਾਈ ਬਲਿਆਰ। ਆਪਣੇ ਦਾਸ ਰੱਖੇ ਕਿਰਪਾ ਧਾਰ, ਨਾਨਕ ਪ੍ਰਭ ਪ੍ਰਾਣ ਉਧਾਰ। ਗੋਂਡ ਮਹੱਲਾ ਪੰਜਵਾ। ਚਾਰਜ ਕਥਾ ਮਹਾਨੂਪ, ਪਰਮਾਤਮਾ ਪਾਰਵਿਮ ਕਾ ਰੂਪ। ਰਹੋ ਨਾਇਓ ਬੁੱਢਾ ਨਾਇਓ ਬਾਲਾ, ਨਾਜ ਦੂਗ ਨਹੀਂ ਜਮ ਜਾਲਾ। ਨਹਿਓ ਮਿੰਸੈ ਨਾਇਓ ਜਾਏ, ਆ ਜੁਗਾਦੀ ਰਿਹਾ ਸਮਾਏ। ਨਾਇ ਸੁਸਨੋ ਨਹੀਂ ਸਮਸੀਤ, ਨਾਸ ਦੁਸ਼ਮਨ ਨਾਇ ਸਮੀਤ। ਨਾਇਸ ਹਰਕ ਨਹੀਂ ਇਸ ਸੋਗ, ਸਭ ਕੁਝ ਕਾ ਹੈ ਇਹੋ ਕਰਨੇ ਜੋਗ। ਨਾਇਸ ਬਾਪ ਨਹੀਂ ਇਸ ਮਾਇਆ, ਇਹੋ ਪਰੰਪਰ ਹੋਤਾ ਆਇਆ। ਪਾਪ ਪੁੰਨ ਕਾ ਇਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦੀ ਜਗ ਹੈ। ਤਿੰਨ ਗੁਣਾ ਇੱਕ ਸਗਤੋ ਪਾਇਆ, ਮਹਾ ਮਾਇਆ ਤਾ ਕੀ ਹੈ ਸਾਇਆ। ਅਸਲ ਅਸ਼ੇਦ ਭੇਦ ਦਿਆਲ ਦੀਨ ਦਿਆਲ, ਸਦਾ ਕਿਰਪਾਉ ਤਾਂ ਕੀ ਗਨ ਮੈਂ ਕੋਈ ਨਾ ਪਾਏ। ਨਾਨਕ ਤਾਂ ਕੈ ਬਲ ਬਲ ਜਾਏ। ਗੋਂਡ ਮਹੱਲਾ ਪੰਜਵਾ। ਸੰਤਨ ਕਾ ਬਲਿਹਾਰੇ ਜਾਓ, ਸੰਤਨ ਕਾ ਸੰਗ ਰਾਮ ਗੁਣ ਗਾਓ। ਸੰਤ ਪ੍ਰਸਾਦ ਖਲਿਵ ਸਭ ਗਏ, ਸੰਤ ਪ੍ਰਸਾਦ ਬੜ ਸੰਤ ਸਰਨ ਬੜ ਭਾਗੀ ਪਏ। ਰਾਮ ਜਪਤ ਕਿਸ ਬਿਘਨ ਨਾ ਵਿਆਪੈ, ਗੁਰ ਪ੍ਰਸਾਦ ਆਪਣਾ ਪ੍ਰਭ ਜਾਪੈ ਰਹੋ। ਪਾਰ ਬ੍ਰਹਮ ਜਪ ਹੋਏ ਦਿਆਲ, ਸਾਧੂ ਕੀ ਕਰੇ ਰਵਾਲ। ਕਾਮ ਕ੍ਰੋਧ ਇਸ ਤਨ ਤੇ ਜਾਏ, ਰਾਮ ਰਤਨ ਵਸੈ ਮਨ ਆਏ। ਸਬਲ ਜਨੁ ਤਾ ਕਾ ਪ੍ਰਵਾਨ, ਪਾਰ ਬ੍ਰਹਮ ਨਿਕਟ ਕਰ ਜਾਣ। ਪਾਏ ਭਗਤ ਪੁਰ ਕੀਰਤਨ ਲਾਗੈ, ਜਨੁ ਜਨੁ ਕਾ ਸੋਇਆ ਜਾਗੈ। ਚਰਨ ਕਮਲ ਜਨ ਕਾ ਆਧਾਰ, ਗੁਣ ਗੋਬਿੰਦ ਰਾਉ ਸਚ ਵਪਾਰ ਦਾ। ਜਨ ਕੀ ਮਨਸਾ ਪੂਰ, ਨਾਨਕ ਸੁਖ ਪਾਵੈ ਜਨ ਧੂਰ। ਰਾਗ ਗੌਣ ਅਸ਼ਟਪਦੀਆਂ ਮਹੱਲਾ ਪੰਜਵਾ। ਕਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਰ ਨਮਸਕਾਰ ਪੂਰੇ ਗੁਰਦੇਵ, ਸਫਲ ਮੂਰਤ ਸਫਲ ਜਾ ਕੀ ਸੇਵ। ਅੰਤਰ ਜਾਮੇ ਪੁਰਖ ਵਿਦਾਤਾ, ਆਠ ਪੈਰ ਨਾਮ ਰੰਗ ਰਾਤਾ। ਗੁਰੂ ਗੋਬਿੰਦ ਗੁਰੂ ਗੋਪਾਲ, ਆਪਣੇ ਦਾਸ ਕੋ ਰਾਖਣਹਾਰ। ਰਾਉ ਪਾਤਸ਼ਾਹ ਸਾਮਰਾਉ ਪਤਿਆਏ, ਦੁਸ਼ਟ ਅਹੰਕਾਰੀ ਮਾਰ ਪੁਚਾਏ। ਨਿੰਦਕ ਕੇ ਮੋਕੀਨੋ ਰੋਗ, ਜੈ ਜੈ ਕਰ ਕਰੇ ਸਭ ਲੋਗ। ਸੰਤਨ ਕੇ ਮਨ ਮਹਾਨੰਦ, ਸੰਤ ਪੈ ਗੁਰਦੇਵ ਭਗਵੰਤ। ਸੰਗਤ ਕੈ ਮੁਖ ਉਜਲ ਭਏ, ਸਗਲ ਥਾਨ ਨਿੰਦਕ ਕੇ ਗਏ। ਸਾਧ ਸਾਧ ਜਨ ਸਦਾ ਸਲਾਹੇ, ਪਾਰ ਬ੍ਰਹਮ ਗੁਰ ਭੇ ਪ੍ਰਵਾਹੇ। ਸਗਲ ਪੈ ਮਿਟੇ ਜਾਗੀ ਸਰਨ, ਨਿੰਦਕ ਮਾਰ ਪਾਏ। ਸਭ ਤਨ ਜਨ ਕੀ ਨਿੰਦਾ ਕਰੇ ਨ ਕੋਏ ਜੇ।
जो करे सो दुखिया होए। आड़ पर जन एक त्याय, जहुआ ताक निकट ना जाए। जन रवै निंदक हंकारी, जन पल मन निंदक बेकारी। गुर कै सिख सतगुरु त्याया, जन उबरै निंदक नरक पाया। सुन साजन मेरे मीत प्यारे, सत वचन वरतै हर द्वारे। जैसा करे सो तैसा पाए, एव मानी की जल सर पर जाए। नीदरिया सतगुर तर तेरी, कर कृपा राखो जन केरी। कहो नानक ते गुर बलिहारी, जाके सिमन पैज सवारी। राग गौण बाणी भगतां की कबीर जी की, घर पहला एक ओंकार सतगुर प्रसाद। संत मिलै कि सुनिया कहिए, मिले संत मिट कर रही है। बाबा बोलना क्या कहिए, जैसे राम नाम रम रही रहो। संत सो बोला पवकारी, मूर्ख सो बोला चख मारी। बोलत बोलत बड़े विकारा, बिन बोले क्या करे विचारा। कहो नानक सोचा कट बोला है, भरिया होए जख्मों ना डोला है। गौड़ नरु मरै नर काम ना आवे, पशु मरे दा सवारै। अपने कर्म की गत मैं क्या जानो, मैं क्या जानो बाबा रे। रहो हाड़ जले जैसे लकड़ी का तूला, के जले जैसे घास का पूला। कहो कबीर तभी नर जागै, जम का दंड मूड मैं लागै। गोंड आकाश गगन पताल गगन है, 14 गगन रहाए ले। आनंद मूल सदा प्रकोतम, घट बिनसै गगन ना जाए ले। मोह बराग मोयो ए जियो, आए कहाँ गयो राव। पंच तत् मिलकाया कीनी, तत् कहाँ ते कीन रे। कर्म बद तो जियो कह तो, कर्म कहना जियो दीन रे। हर मैं तन है तन मैं, हर है सर्व निरंतर सोए रे। कह कबीर राम नाम ना छोड़ो, सहजे होए सोए रे। राग गौण बाणी कबीर जी की, कर दूजा एक ओंकार सतगुर प्रसाद। पूजा बांध पिला कर डारियो, हाथी क्रोह मूंड में मारियो। हाथ बहा के शीशा मारै, क्या मूर्त कहो बलियारै। आए मेरे ठाकर तुम राजोर, काजी बकबो हाथी तोर रहो। हे महाबतो दारो काट, इसे तरावो कालो साठ। हथ न तोरा धरे ध्यान, वाकर दवस भगवान। क्या अपराध संत है कीना, बांध पोट कुचर को दीना। कुचर पोट लै लै नमस्कार है, बूझी नाही काजी अंधियार है। 3 बार बदियाँ पर लीना, मन कठोर अजू ना पतीना। कह कबीर हमरा गोबिंद, चौथे पद में जन की जिंद। गौंड नायो मानस नायो देव, नायो जदि कहावै सेव। ना हो जोगी ना अवधूता, ना समाय न मुकाहूँ पूता। या मंदिर में कौन बसाई, ताके अंत न को पाई राव। ना हो गृही ना उदासी, ना हे राज न भीख मगासी। ना पिंड न रख तू राती, ना हो ब्राह्मण ना हो खाती। ना हो तबा कहावै सेख, ना हो जीवन मरता देख। इस मरदे को जे को रोवै, जो रोवै सोई पद खोवै। गुर प्रसाद मैं डगरो पाया, जीवन मरण दो मिटवाया। कहो कबीर हे राम की अंश, जस कागद पर मिटै ना मंस। गौंड टूटे तागे ने कुठी पान, द्वार उपर चलकावै कान। कूच विचारे बूए भाल, या मुंडिया सिर चढ़वो काल। ए मुंडिया सगलो दर्व कोई, आवत जात नाग सर होई। रहो तुरी नार की छोड़ी बाता, राम नाम वाका मन राता। लड़की लड़कन खैबो नाए, मुंडिया इंधन तापै जाए। एक दोए मंदिर एक दोए बाट, हमको जाबर उनको खाट। मूंड पलोस कमर बद पोथी, हमको चावन उनको रोटी। मुंडिया मुंडिया हुए एक, ए मुंडिया बूढ़ की टेक। सोनंद ली लोई बे पीर, इन मुंडियन भज सरन कबीर। गौंड खस मरे तो नार न रोवै, उस रखवारा और रोवै। रखवारे का होए बनास, आगे नरखियाँ भोग विलास। एक सुहागन जगत प्यारी, सगले जी जंत की नारी। रहो सुहागन गल सोहै हार, संत को विख विकसै संसार। कर सिंगार वह बगियारी, संत की ठिठकी फिरै विचारी। संत भागो पाछा परै, गुर प्रसादी मारो डरै। सागत की ओ पिंड परायण, हमको दृष्ट परै तरक डायण। हम तिलका बहु जानै पेओ, जब हुए कृपाल मिले गुरुदेव। कहो कबीर हम बाहर परी, संसारे के अंचल लरी। गोंड
ਗ੍ਰਹਿ ਸੋਭਾ ਜਾ ਕਹਿ ਰੇ ਨਾਹੇ ਆਵਤ ਪਈਆ ਖੁਦੇ ਤਾਹੇ ਵਾਕੇ ਅੰਤਰ ਨਹੀਂ ਸੰਤੋਖ ਮੈਨ ਸੁਹਾਗਨ ਲਾਗੇ ਦੋਖ ਧਨ ਸੁਹਾਗਨ ਮਹਾਪਵੀਤ ਤਪੈ ਤਬੀ ਡੋਲੇ ਚੀਤ ਰਹਾਓ ਸੁਹਾਗਨ ਕਿਰਪਨ ਕੀ ਪੂਤੀ ਸੇਵਤਾ ਜਗਤ ਸਿਉ ਸੂਤੀ ਸਾਧ ਕੇ ਡਾਲੀ ਦਰਬਾਰ ਵੱਡੇ ਬੜ ਸਰਨ ਤੇਰੀ ਜੋ ਸਤਿਗੁਰ ਮੇਲ ਮਿਲਾਈਐ ਸਤਿਗੁਰ ਦੇ ਬੜਿਆਵਰ ਨਾ ਕੋਈ ਮਿਲ ਸਤਿਗੁਰ ਪੁਰਖ ਧਿਆਈਐ ਸਤਿਗੁਰ ਸ਼ਰਨ ਪਰੇ ਤਿਨ ਪਾਇਆ ਮੇਰੇ ਠਾਕੁਰ ਲਾਜ ਰਕਾਈਐ ਇੱਕ ਆਪਣੇ ਸੁਆਏ ਆਏ ਬਹਿ ਗੁਰ ਆਗੈ ਜਿਉ ਬਗਲ ਸਮਾਦ ਲਗਾਈਐ ਬਗਲਾ ਕਾਗ ਨੀਚ ਕੀ ਸੰਗਤ ਜਾਏ ਕਰੰਗ ਬਿਖੂ ਮੁਖ ਲਾਈਐ ਨਾਨਕ ਮੇਲ ਮੇਰ ਪ੍ਰਭ ਸੰਗਤ ਮਿਲ ਸੰਗਤ ਹੰਸ ਕਰਾਈਐ ਰਾਮ ਕਲੀ ਮਹਲਾ ਚੌਥਾ ਸਤਿਗੁਰ ਦਇਆ ਕਰੋ ਹਰ ਮੇਲੋ ਮੇਰੇ ਪੀਤਮ ਪ੍ਰਾਣ ਹਰ ਆਇਆ ਹਮ ਚੇਰੀ ਹੋਏ ਲਗੇ ਗੁਰ ਚਰਨੀ ਜਿਨਾਲ ਪ੍ਰਭ ਮਾਰਗ ਪੰਥ ਦਿਖਾਇਆ ਰਾਮ ਮੈਂ ਹਰ ਹਰ ਨਾਮ ਮਨ ਪਾਇਆ ਮੈਂ ਹਰ ਬਿਨ ਨਾ ਕੋਈ ਬੇਲੀ ਮੇਰਾ ਪਿਤਾ ਮਾਤਾ ਹੱਸ ਗਾਇਆ ਰਹਾਓ ਮੇਰੇ ਕਖਨ ਪ੍ਰਾਨ ਰਹਿ ਬਿਨ ਪੀਤਮ ਬਿਨ ਦੇਖੇ ਮਰ ਹੈ ਮੇਰੀ ਮਾਇਆ ਧੰਨ ਧੰਨ ਵੜ ਭਾਗ ਗੁਰ ਸ਼ਰਣੀ ਆਇ ਗੁਰ ਮਿਲ ਦਰਸ਼ਨ ਪਾਇਆ ਮੈਂ ਅਵਰ ਨ ਕੋਈ ਸੂਝੈ ਬੂਝੈ ਮਨ ਹਰ ਜਪ ਜਪੋ ਜਪਾਇਆ ਨਾਮਹੀਣ ਬਿਰਹਿ ਸੇ ਨਿਕਟੇ ਤਿਨ ਕਸ ਕਸ ਨਕ ਵਡਾਇਆ ਮੋਕੋ ਜਗ ਜੀਵਨ ਜੀਵਾਲੈ ਸੁਆਮੀ ਹਿਰਦਿ ਅੰਤਰ ਨਾਮ ਵਸਾਇਆ ਨਾਨਕ ਗੁਰੂ ਗੁਰੂ ਹੈ ਪੂਰਾ ਮਿਲ ਸਤਿਗੁਰ ਨਾਮ ਧਿਆਇਆ ਰਾਮ ਕਲੀ ਮਹਲਾ ਚੌਥਾ ਸਤਿਗੁਰ ਦਾਤਾ ਵੱਡਾ ਵਡ ਪੁਰਖ ਹੈ ਜਿਤ ਮਿਲਿਆ ਹਰ ਉਰ ਧਾਰੇ ਜੀ ਦਾਨ ਗੁਰ ਪੂਰੈ ਦੀਆਰ ਅੰਮ੍ਰਿਤ ਨਾਮ ਸਮਾਰੇ ਰਾਮ ਗੁਰ ਹਰ ਹਰ ਨਾਮ ਕੰਠ ਧਾਰੇ ਗੁਰਮੁਖ ਕਥਾ ਸੁਣੀ ਮਨ ਭਾਈ ਤਨ ਤਨ ਬੜ ਭਾਗ ਹਮਾਰੇ ਰਹਾਓ ਕੋਟ ਕੋਟ ਤੀਸ ਧਿਆਵੈ ਤਾ ਕਾ ਅੰਤ ਨ ਪਾਵੈ ਪਾਰੇ ਹਿਰਦੈ ਕਾਮ ਕਾਮਣੀ ਮੰਗੈ ਰਿਦ ਮੰਗੈ ਹੱਥ ਪਸਾਰੇ ਹਰ ਜਪ ਜਪ ਬੜਾ ਵਡੇਰਾ ਗੁਰਮੁਖ ਰਖੋਲ ਤਹਾਰੇ ਜੇ ਵਡ ਭਾਗ ਹੋਵੇ ਤਾਂ ਜਪੀਐ ਹਰ ਪਉ ਜਲ ਪਾਰ ਉਤਾਰੇ ਹਰ ਜਨ ਨਿਕਟ ਨਿਕਟ ਹਰ ਜਨ ਹੈ ਹਰ ਰਾਖੈ ਕੰਠ ਜਨ ਧਾਰੇ ਨਾਨਕ ਪਿਤਾ ਮਾਤਾ ਹੈ ਹਰ ਪ੍ਰਭ ਹਮ ਬਾਰਕ ਹਰ ਪ੍ਰਤ ਪਾਰੇ ਰਾਗ ਰਾਮ ਕਲੀ ਮਹਲਾ ਪੰਜਵਾ ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ ਕਿਰਪਾ ਕਰਹੁ ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨ ਵਿਚਾਰ ਹੋ ਕੋਈ ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤ ਏ ਮੇਰੇ ਮਨ ਸਤਿਗੁਰ ਸੇਵ ਸੁਖ ਹੋਈ ਜੋ ਇਛੋ ਸੋਈ ਫਲ ਪਾਵੋ ਫਿਰ ਦੁਖ ਨ ਵਿਆਪੈ ਕੋਈ ਰਹਾਉ ਕਾਚੇ ਪਾਂਡੇ ਸਾਜ ਨਿਵਾਜੇ ਅੰਤਰ ਜੋ ਸਮਾਇ ਜੈਸਾ ਲਿਖਤ ਲਿਖਿਆ ਤੁਰ ਕਰਤੈ ਹਮ ਤੈਸੀ ਕਿਰਤ ਕਮਾਈ ਮਨ ਤਨ ਤਾਪ ਕੀਆ ਸਭ ਆਪਣਾ ਇਹੋ ਆਵਣ ਜਾਣਾ ਜਿਨ ਦੀਆ ਸੋਚਿਤ ਨ ਆਵੈ ਮੋਹਿ ਅੰਧ ਲਪਟਾਣਾ ਜਿਨ ਕੀਆ ਸੋਈ ਪ੍ਰਭ ਜਾਣੈ ਹਰ ਕਾ ਮਹਿਲ ਅਪਾਰਾ ਭਗਤ ਕਰੀ ਹਰ ਕੇ ਗੁਣ ਗਾਵਾ ਨਾਨਕ ਦਾਸ ਤੁਮਾਰਾ ਰਾਮ ਕਲੀ ਮਹੱਲਾ ਪੰਜਵਾ ਭਵੋ ਚਰਨਾ ਤਲ ਉਪਰ ਆਵੋ ਐਸੀ ਸੇਵ ਕਮਾਵੋ ਆਪਸ ਤੇ ਉਪਰ ਸਭ ਜਾਣੋ ਤਉ ਦਰਗਹਿ ਸੁਖ ਪਾਵੋ ਸੰਤ ਹੋ ਐਸੀ ਕਥੋ ਕਹਾਣੀ ਸੁਰ ਪਵਿੱਤਰ ਨਰ ਦੇ ਪਵਿੱਤਰਾ ਖਿਨ ਬੋਲੋ ਗੁਰਮੁਖ ਬਾਣੀ ਰਹਾਓ ਪਰ ਪੰਚ ਛੋੜ ਸਾਜ ਕਰ ਬੈਸੋ ਝੂਠਾ ਕਹੋ ਨਾ ਕੋਈ ਸਤਿਗੁਰ ਮਿਲੋ ਨਵੈ ਨਿਦ ਪਾਵੋ ਹੋਇ ਨਿਵ ਤਤ ਬਿਲੋਈ ਪਰਮ ਚੁਕਾਵੋ ਗੁਰਮੁਖ ਲਿਵ ਲਾਵੋ ਆਤਮ ਚੀਨੋ ਭਾਈ ਨਿਕਟ ਕਰ ਜਾਣੋ ਸਦਾ ਪ੍ਰਭ ਹਾਜ਼ਰ ਕਿਸੋ ਕਰੋ ਬੁਰਾਈ ਸਤਿਗੁਰ ਮਿਲਿਆ ਮਾਰਗ ਮੁਕਤਾ
ਸਹਿਜੇ ਮਿਲੇ ਸੁਆਮੀ। ਤਨ ਤਨ ਸੇ ਜਨ ਜਿਨੀ ਕਲ ਮੈਂ ਹਰ ਪਾਇਆ। ਜਨ ਨਾਨਕ ਸਦ ਕੁਰਬਾਨੀ। ਰਾਮ ਕਲੀ ਮਹੱਲਾ ਪੰਜਵਾ। ਆਵਤ ਹਰਖ ਨਾ ਜਾਵਤ ਦੁਖਾ। ਨ ਵਿਆਪੈ ਮਨ ਰੋਗਨੀ। ਸਦਾ ਆਨੰਦ ਗੁਰਪੂਰਾ ਪਾਇਆ। ਤੋ ਉਤਰੀ ਸਗਲ ਬਿਯੋਗਨੀ। ਇਹ ਵਿਦ ਹੈ ਮਨ ਜੋਗਨੀ। ਮੋਹ ਸੋਗ ਰੋਗ ਲੋਗ ਨਾ ਵਿਆਪੈ। ਤੈ ਹਰ ਹਰਸ ਭੋਗਨੀ ਰਹਾਉ। ਸਵਰਗ ਪਵਿੱਤਰਾ ਮਿਲਤ ਪਵਿੱਤਰਾ। ਪਿਆਲ ਪਵਿੱਤਰਾ ਲੋਗਨੀ। ਆਗਿਆਕਾਰੀ ਦਾ ਸੁਖ ਪਹੁੰਚੈ। ਜਦ ਕਦ ਪੇਖੋ ਹਰ ਗੁਨੀ। ਨੈ ਸਿਵ ਸ਼ਕਤੀ ਜਲਨੀ ਪਵਨਾ। ਤੈ ਅਕਾਲ ਨੀ ਮੇਦਨੀ। ਸਤਿਗੁਰ ਜੋਗੀ ਜੋ ਕਤਾ ਨਿਵਾਸਾ। ਜੈ ਅਗਤ ਨਾਥ ਅਗਮਤਨੀ। ਤਨ ਮਨ ਹਰ ਕਾ ਤਨ ਸਭ ਹਰ ਕਾ। ਹਰ ਕੇ ਗੁਣ ਹੋ ਕਿਆ ਗਨੀ। ਕਉ ਨਾਨਕ ਹਮ ਤੁਮ ਗੁਰ ਕੋਈ ਹੈ। ਅੰਬ ਹੈ ਅੰਬ ਮੇ ਲੋਗਨੀ। ਰਾਮ ਕਲੀ ਮਹੱਲਾ ਪੰਜਵਾ। ਆਚਾਰਜ ਕੇ ਚਤਰੈ ਗੁਣ ਰਹਿ ਤਰੈ ਨਿਰਾਰੀ। ਸਾਧਕ ਸਿਧ ਨਾ ਜਾਣੈ। ਰਤਨ ਕੋਠੜੀ ਅੰਮ੍ਰਿਤ ਸੰਪੂਰਨ। ਸਤਿਗੁਰ ਕੈ ਖਜ਼ਾਨੈ। ਆਚਾਰਜ ਕਿਛ ਕਹਿ ਨਾ ਜਾਈ। ਬਸਤਾ ਗੋਚਰ ਭਾਈ ਰਹਾਉ। ਮੋਲ ਨਾਇ ਕਿਛ ਕਰਨੈ ਜੋਗਾ। ਕਿਆ ਕੋ ਕਹਿ ਸੁਣਾਵੈ। ਕਥਨ ਕਹਿਣ ਕੋ ਸੋਝੀ ਨਾਈ। ਜੋ ਪੇਖੈ ਤਿਸ ਬਣਿਆਵੈ। ਸੋਈ ਜਾਣੈ ਕਰਨੈ ਹਾਰਾ। ਕੀਤਾ ਕਿਆ ਵਿਚਾਰਾ। ਆਪਣੀ ਗਤ ਮਿਤ ਆਪੇ ਜਾਣੈ। ਹਰਿ ਆਪੇ ਪੂਰ ਭੰਡਾਰਾ। ਐਸਾ ਰਸ ਅੰਮ੍ਰਿਤ ਮਨ ਚਾਖਿਆ। ਤ੍ਰਿਪਤ ਰਹੇ ਅਗਾਈ। ਕਹੋ ਨਾਨਕ ਮੇਰੀ ਆਸਾ ਪੂਰੀ। ਸਤਿਗੁਰ ਕੀ ਸ਼ਰਨ ਆਈ। ਰਾਮ ਕਲੀ ਮਹੱਲਾ ਪੰਜਵਾ। ਅੰਗੀਕਾਰ ਕੀਆ ਪ੍ਰਭ ਆਪਣਾ। ਬੈਰੀ ਸਗਲੇ ਸਾਧੇ। ਜਿਨ ਬੈਰੀ ਹੈ ਉਹ ਜਗ ਲੁਟਿਆ। ਤੇ ਬੈਰੀ ਲਹਿ ਬਾਧੇ। ਸਤਿਗੁਰ ਪਰਮੇਸ਼ਰ ਮੇਰਾ। ਅਨਕ ਰਾਜ ਭੋਗ ਰਸ ਮਾਣੀ। ਨਾਉ ਜਪੀ ਪਰਵਾਸਾ ਤੇਰਾ ਰਹਾਉ। ਕੀਰਤਨ ਆਵੈ ਦੂਜੀ ਬਾਤਾ ਸਿਰ ਉਪਰ ਰਖਵਾਰਾ। ਬੇਪਰਵਾਹ ਰਹਿਤਾ ਸੁਆਮੀ ਇਕ ਨਾਮ ਕੈ ਆਧਾਰਾ। ਪੂਰਨ ਹੋਏ ਮਿਲਿਓ ਸੁਖਦਾਈ। ਊਨ ਨ ਕਾਹੀ ਬਾਤਾ। ਤਤ ਸਾਰ ਬ੍ਰਹਮ ਪਦ ਪਾਇਆ। ਛੋੜ ਨ ਕਤਹੂ ਜਾਤਾ। ਵਰਨਾ ਸਾਖੋ ਜੈਸਾ ਤੂੰ ਹੈ। ਸਾਚੇ ਲਖ ਅਪਾਰਾ। ਅਤੁਲਿਆ ਤਾ ਅਡੋਲ ਸੁਆਮੀ। ਨਾਨਕ ਅਜ਼ਮਾ ਮਾਰਾ। ਰਾਮ ਕਲੀ ਮਹੱਲਾ ਪੰਜਵਾ। ਤੂੰ ਦਾਨਾ ਤੂੰ ਅਵਚਲ ਤੂੰ ਹੀ। ਤੂੰ ਜਾਤ ਮੇਰੀ ਪਾਤੀ। ਤੂੰ ਅਡੋਲ ਕਰ ਡੋਲੈ ਨਾਹੀ। ਤਾਹਮ ਕੈਸੀ ਤਾਤੀ। ਏਕੈ ਏਕੈ ਏਕ ਤੁਹੀ। ਏਕੈ ਏਕੈ ਤੂੰ ਰਾਇਆ। ਤਉ ਕਿਰਪਾ ਤੇ ਸੁਖ ਪਾਇਆ ਰਹਾਉ। ਤੂੰ ਸਾਗਰ ਹਮ ਹੰਸ ਤੁਮਾਰੇ। ਤੁਮ ਮੈਂ ਮਾਨਕ ਲਾਲਾ। ਤੁਮ ਦੇਵੋ ਤਿਲ ਸੰਕ ਨ ਮਾਨੋ। ਤੁਮ ਪਹੁੰਚੈ ਸਦਾ ਨਿਹਾਲਾ। ਹਮ ਬਾਰਿਕ ਤੁਮ ਪਿਤਾ ਹਮਾਰੇ। ਤੁਮ ਮੁਖ ਦੇਵੋ ਖੀਰਾ। ਹਮ ਖੇਲੈ ਸਭ ਲਾਲ ਢਾਵੈ। ਤੁਮ ਸਦ ਗੁਣੀ ਗਹੀਰਾ। ਤੁਮ ਪੂਰਨ ਪੂਰੇ ਸੰਪੂਰਨ। ਹਮ ਪੀ ਸੰਗ ਅਗਾਏ। ਮਿਲਤ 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 ਮਿਲ ਰਹਿਆ। ਨਾਨਕ ਕਹਿ ਨ ਜਾਏ। ਰਾਮ ਕਲੀ ਮਹੱਲਾ ਪੰਜਵਾ। ਕਰ ਕਰ ਤਾਲ ਪਖਾਵਜ ਨੈਨੋ ਮਾਤੈ ਵਜਹਿਰ ਬਾਬਾ। ਕਰਨੋ ਮਦ ਬਾਸਰੀ ਬਾਜੈ। ਜੇਵਾ ਧੁਨਿਆ ਗਾਜਾ। ਨਿਰਤ ਕਰੇ ਕਰਮ ਨੂੰ ਆ ਨਾਚੈ। ਆਣੈ ਕੂਕਰ ਸਾਜਾ। ਰਾਮ ਕੋ ਨਿਰਤਕਾਰੀ। ਵੇਖੈ ਵੇਖਣ ਹਾਲ ਦਇਆਲਾ। ਜੇਤਾ ਸਾ ਸਿਗਾਰੀ ਰਹਾਉ। ਆਖਾਰ ਮੰਡਲੇ ਤਰਨ ਸੁਭਾਈ। ਉਪਰ ਗਗਨ ਚੰਦੋਆ। ਪਵਨ ਵਿਚੋਲਾ ਕਰਤ ਇਕੇਲਾ। ਜਲ ਤੇ ਉਪਤ ਹੋਆ। ਪੰਚ ਤਤ ਕਰ ਪੁਤਰਾ ਕੀਨਾ। ਕਿਰਤ ਮਿਲਾਵਾ ਹੋਆ। ਚੰਦ ਸੂਰਜ ਦੋ ਜਿਹੜੇ ਚਿਰਾਗਾ। ਚਾ ਕੁੰਟ ਪੀਤਰ ਰਾਖੇ। ਤਦ ਪਾਤੋ ਪੰਚ ਸੰਗੀਤਾ। ਏਕੈ ਪੀਤਰ ਸਾਥੇ। ਪਿੰਨ ਪਿੰਨ ਹੋਏ ਭਾਉ ਦਿਖਾਵੈ।
ਸਭੋ ਨਿਰਾਰੇ ਭਾਖੇ ਘਰ ਘਰ ਨਿਤ ਹੋਵੇ ਦਿਨ ਰਾਤੀ ਕੜ ਕੜ ਵਾਜੈ ਤੂਰਾ ਏਕ ਨਚਾਵੈ ਏਕ ਪਵਾਵੈ ਇਕ ਹੋ ਆਏ ਜਾਏ ਹੋਏ ਤੂਰਾ ਕਉ ਨਾਨਕ ਸੋ ਬੌਰ ਨਾ ਨਾਚੈ ਜਿਸ ਗੁਰ ਭੇਟੈ ਪੂਰਾ ਰਾਮ ਕਲੀ ਮਹੱਲਾ ਪੰਜਵਾ ਓੰਕਾਰ ਏਕ ਧੁਨ ਏਕੈ ਏਕੈ ਰਾਗਿਆ ਲਾਪੈ ਏਕਾ ਦੇਸੀ ਏਕ ਦਿਖਾਵੈ ਏਕੋ ਰਿਆ ਵਿਆਪੈ ਏਕਾ ਸੁਰਤ ਏਕਾ ਹੀ ਸੇਵਾ ਏਕੋ ਗੁਰ ਤੇ ਜਾਪੈ ਪਲੋ ਪਲੋ ਰੇ ਕੀਰਤਨੀਆ ਰਾਮ ਰਮਾ ਰਾਮਾ ਗੁਣ ਗਾਓ ਛੋੜ ਮਾਇਆ ਕੈ ਤੰਦ ਸੁਆਵ ਰਹਾਓ ਪੰਜ ਬਜਿੱਤਰ ਕਰੇ ਸੰਤੋਖਾ ਸਾ ਸੁਰਾਲੈ ਚਾਲੈ ਬਾਜਾ ਮਾਨ ਤਾਨ ਤਜ ਤਾਨਾ ਪਾਉ ਨ ਬੀਗਾ ਕਹਿਲੈ ਫੇਰੀ ਫੇਰ ਨ ਹੋਵੈ ਕਭੀ ਏਕ ਸ਼ਬਦ ਬੰਦ ਪਾਲੈ ਨਾਲ ਦੀ ਨਰਹਰ ਜਾਣ ਹਦੂਰੇ ਕੂੰਗਰ ਖੜਗ ਤਿਆਗ ਵਿਸੂਰੇ ਸਹਿਜ ਆਨੰਦ ਦਿਖਾਵੈ ਭਾਵੈ ਇਹ ਨਿਰਤਕਾਰੀ ਜਨਮ ਨ ਆਵੈ ਜੇ ਕੋ ਆਪਣੇ ਠਾਕੁਰ ਪਾਵੈ ਕੋੜ ਮਧਿ ਕੀਰਤਨ ਗਾਵੈ ਸਾਧ ਸੰਗਤ ਕੀ ਜਾਵੋ ਟੇਕ ਕਹੋ ਨਾਨਕ ਤਿਸ ਰਾਮ ਕਲੀ ਮਹੱਲਾ ਪੰਜਵਾਂ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ ਕੋਈ ਸੇਵੈ ਗੁਸਈਆ ਕੋਈ ਅਲਾਹੇ ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ ਰਹਾਉ ਕੋਈ ਨਾਵੇ ਤੀਰਥ ਕੋਈ ਹਜ ਜਾਏ ਕੋਈ ਕਰੇ ਪੂਜਾ ਕੋਈ ਸਿਰ ਨਿਵਾਏ ਕੋਈ ਪੜ੍ਹੇ ਵੇਦ ਕੋਈ ਕਤੇਬ ਕੋਈ ਓਢੇ ਨੀਲ ਕੋਈ ਸੁਬੇਦ ਕੋਈ ਕਹੇ ਤੁਰਕ ਕੋਈ ਕਹੇ ਹਿੰਦੂ ਕੋਈ ਬਾਛੇ ਪਿਸਤ ਕੋਈ ਸੁਰਗਿੰਦੂ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ ਰਾਮ ਕਲੀ ਮਹੱਲਾ ਪੰਜਵਾਂ ਪਵਨੈ ਮਹਿ ਪਵਨ ਸਮਾਇਆ ਜੋਤੀ ਮਹਿ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏਕ ਰੋਵਨ ਹਾਰੇ ਕੀ ਕਵਨ ਟੇਕ ਕੌਣ ਮੂਆ ਰੇ ਕੌਣ ਮੂਆ ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ ਇਹ ਤੋ ਚਲਤ ਪਿਆ ਰਹਾਉ ਅਗਲੇ ਕਿਛ ਖਬਰ ਨਾ ਪਾਈ ਰੋਵਨ ਹਾਰ ਪੇਉਟ ਸਦਾਈ ਪਰਮ ਮੋਹ ਕੇ ਬਾਂਦੇ ਬੰਧ ਸੁਪਨ ਪਿਆ ਪਖਲਾਏ ਅੰਧ ਇਹ ਤੋ ਰਚਨ ਰਚਿਆ ਕਰਤਾਰ ਆਵਤ ਜਾਵਤ ਹੁਕਮ ਅਪਾਰ ਨੈ ਕੋ ਮੂਆ ਨ ਮਰਨੇ ਜੋਗ ਨੈ ਬਿਨ ਸੇ ਅਵਨਾਸੀ ਹੋਗ ਜੋ ਇਹੋ ਜਾਣੋ ਸੋ ਇਹੋ ਨਾਹੇ ਜਾਣਨ ਹਾਰੇ ਕੋ ਬਲ ਜਾਉ ਕਹੋ ਨਾਨਕ ਗੁਰ ਪਰਮ ਚੁਕਾਇਆ ਨਾ ਕੋਈ ਮਰੈ ਨਾ ਆਵੇ ਜਾਇਆ ਰਾਮ ਕਲੀ ਮਹੱਲਾ ਪੰਜਵਾਂ ਜਪ ਗੋਬਿੰਦ ਗੋਪਾਲ ਲਾਲ ਰਾਮ ਨਾਮ ਸਿਮਰ ਤੂੰ ਜੀਵਹਿ ਫਿਰ ਨਾ ਖਾਈ ਮਹਾਕਾਲ ਰਹਾਉ ਕੋਟ ਜਨਮ ਭ੍ਰਮ ਆਇਓ ਵੱਡੇ ਭਾਗ ਸਾਧ ਸੰਗ ਪਾਇਓ ਬਿਨ ਗੁਰ ਪੂਰੇ ਨਾਹੀ ਉਧਾਰ ਬਾਬਾ ਨਾਨਕ ਆਖੇ ਇਹੋ ਵਿਚਾਰ ਬਿਨ ਗੁਰ ਪੂਰੇ ਨਾਹੀ ਉਧਾਰ ਬਾਬਾ ਨਾਨਕ ਆਖੈ ਇਹੋ ਵਿਚਾਰ ਰਾਗ ਰਾਮ ਕਲੀ ਮਹੱਲਾ ਪੰਜਵਾਂ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਚਾਰ ਪੁਕਾਰ ਹੈ ਨਾ ਤੂੰ ਮਨ ਹੈ ਖਾਟ ਪੀਏ ਕਾ ਬਾਤ ਬਖਾਨ ਹੈ ਦਸ ਅਸ਼ਟੀ ਮਿਲੇ ਕੋ ਕਹਿਆ ਤਾਂ ਪੀ ਜੋਗੀ ਭੇਦ ਨ ਲਹਿਆ ਕਿੰਕਰੀ ਅਨੂਪ ਬਾਜੈ ਜੋਗੀਆ
ਮਤਵਾਰੋ ਰੇ ਰਹਾਉ। ਪਿਰਥ ਮੈਂ ਬਸਿਆ ਸਤ ਕਾ ਖੇੜਾ, ਤ੍ਰਿਤੀਏ ਮਹਿ ਕਿਛ ਭਇਆ ਦੁਤੇੜਾ। ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿਆ ਤਾ ਏਕ ਦਿਖਾਇਆ। ਏਕੈ ਸੂਤ ਪਰੋਏ ਮਣੀਏ, ਗਾਠੀ ਪਿੰਨ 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 ਤਣੀਏ। ਫਿਰਤੀ ਮਾਲਾ ਬਹੁ ਬਿਦ ਪਾਏ, ਖਿੰਚਿਆ ਸੂਤ ਤਆਈ ਥਾਏ। ਚਉ ਮੈਂ ਏਕੈ ਮਟ ਹੈ ਕੀਆ, ਤੈ ਵਿਖੜੇ ਥਾਨ ਅਨਕ ਖੜਕੀਆ। ਖੋਜਤ ਖੋਜਤ ਦੁਆਰੇ ਆਇਆ, ਤਾ ਨਾਨਕ ਜੋਗੀ ਮਹਿਲ ਕਰ ਪਾਇਆ। ਇਉ ਕਿੰਕਰੀ ਅਨੂਪ ਵਾਜੈ, ਸੁਣ ਜੋਗੀ ਕੈ ਮਨ ਮੀਠੀ ਲਾਗੈ। ਰਹਾਉ ਦੂਜਾ ਰਾਮ ਕਲੀ ਮਹੱਲਾ ਪੰਜਵਾ। ਦਾਗਾ ਕਰਕੇ ਲਾਈ ਤੀਗਲੀ, ਲੋ ਨਾੜੀ ਸੂਆ ਹੈ ਹਸਤੀ। ਅੰਬੇ ਕਾ ਕਰ ਡੰਡਾ ਧਰਿਆ, ਕਿਆ ਤੂੰ ਜੋਗੀ ਗਰਭੈ ਪਰਿਆ। ਜਪ ਨਾਥ ਦਿਨ ਰਹਿ ਨਾਈ, ਤੇਰੀ ਖਿੰਥਾ ਦੋ ਦਿਹਾਈ। ਰਹਾਉ ਗਹਿਰੀ ਵਿਭੂਤ ਲਾਏ ਬੈਠਾ ਤਾੜੀ। ਮੇਰੀ ਤੇਰੀ ਮੁਦਰਾ ਧਾਰੀ, ਮੰਗ ਹੈ ਟੂਕਾ ਤ੍ਰਿਪਤ ਨਾ ਪਾਵੈ। ਨਾਥ ਛੋੜ ਜਾਚੈ ਲਾਜ ਨ ਆਵੈ। ਚਲ ਚਿਤ ਜੋਗੀ ਆਸਣ ਤੇਰਾ, ਸਿੰਘੀ ਵਾਜੇ ਨਿਤ ਉਦਾਸੇਰਾ। ਗੁਰ ਗੋਰ ਕੀ ਤੈ ਬੂਝ ਨ ਪਾਈ, ਫਿਰ ਜੋਗੀ ਆਵੇ ਜਾਈ। ਜਿਸਨੋ ਹੋਆ ਨਾਥ ਕਿਰਪਾਲਾ, ਰਹਿ ਰਾਸ ਹਮਾਰੀ ਗੁਰ ਗੋਪਾਲਾ। ਨਾਮੇ ਖਿੰਥਾ ਨਾਮੇ ਬਸਤਰ, ਜਨ ਨਾਨਕ ਜੋਗੀ ਹੋਆ ਸਥਿਰ। ਇਉ ਜਪਿਆ ਨਾਥ ਦਿਨ ਰਹਿ ਨਾਈ, ਹੁਣ ਪਾਇਆ ਗੁਰ ਗੋਸਾਈ। ਰਹਾਉ ਦੂਜਾ ਰਾਮ ਕਲੀ ਮਹੱਲਾ ਪੰਜਵਾ। ਕਰਨ ਕਰਾਵਨ ਸੋਈ, ਆਨ ਨਾ ਦੀਸੈ ਕੋਈ। ਠਾਕਰ ਮੇਰਾ ਸੁਗੜ ਸੁਜਾਨਾ, ਗੁਰਮੁਖ ਮਿਲਿਆ ਰੰਗ ਮਾਨਾ। ਐਸੋ ਰੇ ਹਰ ਰਸ ਮੀਠਾ, ਗੁਰਮੁਖ ਕਿਨੈ ਵਿਰਲੇ ਡੀਠਾ। ਰਹਾਉ ਨਿਰਮਲ ਜੋਤ ਅੰਮ੍ਰਿਤ ਹਰਿ ਨਾਮ, ਪੀਵਤ ਅਮਰ ਪਏ ਨੇ ਕਾਮ। ਤਨ ਮਨ ਸੀਤਲ ਅਗਨ ਨਿਵਾਰੀ, ਅਨੰਦ ਰੂਪ ਪ੍ਰਗਟੈ ਸੰਸਾਰੀ। ਕਿਆ ਦੇਵੋ ਜਾ ਸਭ ਕਿਛ ਤੇਰਾ, ਸਦ ਬਲਹਾਰ ਜਾਓ ਲਖ ਬੇਰਾ। ਤਨ ਮਨ ਜੀਉ ਪਿੰਡ ਦੇ ਸਾਜਿਆ, ਗੁਰ ਕਿਰਪਾ ਤੇ ਨੀਚ ਨਿਵਾਜਿਆ। ਖੋਲ ਕਿਵਾਰਾ ਮਹਿਲ ਬੁਲਾਇਆ, ਜੈਸਾ ਸਾ ਤੈਸਾ ਦਿਖਲਾਇਆ। ਕਹੋ ਨਾਨਕ ਸਭ ਪੜਦਾ ਟੂਟਾ, ਹਉ ਤੇਰਾ ਤੂੰ ਮੈਂ ਮਨ ਬੂਠਾ। ਰਾਮ ਕਲੀ ਮਹੱਲਾ ਪੰਜਵਾ। ਸੇਵਕ ਲਾਇਓ ਆਪਣੀ ਸੇਵ, ਅੰਮ੍ਰਿਤ ਨਾਮ ਦਿਓ ਮੁਖ ਦੇਵ। ਸਗਲੀ ਚਿੰਤਾ ਆਪ ਨਿਵਾਰੀ, ਤਿਸ ਗੁਰ ਕੋ ਹਉ ਸਦ ਬਲਹਾਰੀ। ਕਾਜ ਹਮਾਰੇ ਪੂਰੇ ਸਤਿਗੁਰ, ਬਾਜੇ ਅਨਹਦ ਤੂਰੇ ਸਤਿਗੁਰ। ਰਹਾਉ ਮਹਿਮਾ ਜਾ ਕੀ ਗਹਿਰ ਗੰਭੀਰ, ਹੋਏ ਨਿਹਾਲ ਦੇ ਜਿਸ ਧੀਰ। ਜਾ ਕੇ ਬੰਧਨ ਕਾਟੇ ਰਾਏ, ਸੋ ਨਰ ਬਹੁਰ ਨਾ ਜੋਨੀ ਪਾਏ। ਜਾ ਕੇ ਅੰਤਰ ਪ੍ਰਗਟਿਓ ਆਪ, ਤਾਕੋ ਨਾਹੀ ਦੁਖ ਸੰਤਾਪ। ਲਾਲ ਰਤਨ ਤਿਸ ਪਾਲੇ ਪਰਿਆ, ਸਗਲ ਕੁਟੰਬ ਓ ਜਨ ਲੈ ਤਰਿਆ। ਨਾ ਕਿਛ ਭਰਮ ਨਾ ਦੁਬਿਧਾ ਦੂਜਾ, ਏਕੋ ਏਕ ਨਿਰੰਜਨ ਪੂਜਾ। ਜਾਤ ਕਤ ਦੇਖੋ ਆਪ ਦਿਆਲ, ਕਹੋ ਨਾਨਕ ਪ੍ਰਭ ਮਿਲੈ ਗੋਪਾਲ ਮਿਲੈ ਰਸਾਲ। ਰਾਮ ਕਲੀ ਮਹੱਲਾ ਪੰਜਵਾ। ਤਨ ਤੇ ਛੁਟਕੀ ਆਪਣੀ ਧਾਰੀ,
ਪ੍ਰਭ ਕੀ ਆਗਿਆ ਲਗੀ ਪਿਆਰੀ। ਜੋ ਕਿਛ ਕਰੈ ਸੋ ਮਨ ਮੇਰੇ ਮੀਠਾ, ਤਾਂ ਇਹੋ ਅਚਰਜ ਨੈਨੋ ਡੀਠਾ। ਅਬ ਮੋਹੇ ਜਾਨੀ ਰੇ ਮੇਰੀ ਗਈ ਬਲਾਏ, ਬੁਝ ਗਈ ਤ੍ਰਿਸ਼ਨ ਨਿਵਾਰੀ ਮਮਤਾ। ਗੁਰ ਪੂਰੈ ਲਿਓ ਸਮਝਾਏ। ਅਬ ਮੋਹੇ ਜਾਨੀ ਰੇ ਮੇਰੀ ਗਈ ਬਲਾਏ, ਬੁਝ ਗਈ ਤ੍ਰਿਸ਼ਨ ਨਿਵਾਰੀ ਮਮਤਾ। ਗੁਰ ਪੂਰੈ ਲਿਓ ਸਮਝਾਏ ਰਹਾਉ। ਕਰ ਕਿਰਪਾ ਰਾਖਿਓ ਗੁਰ ਚ ਸਰਨਾ, ਗੁਰ ਪਕੜਾਏ ਹਰ ਕੇ ਚਰਨਾ। ਬੀਸ ਬਿਸਵੇ ਜਾ ਮਨ ਠਹਿਰਾਨੇ, ਗੁਰ ਪਾਰ ਬ੍ਰਹਮ ਏਕੇ ਹੀ ਜਾਣੇ। ਜੋ ਜੋ ਕੀਨੋ ਹਮ ਤਿਸਕੇ ਦਾਸ, ਰਬ ਮੇਰੇ ਕੋ ਸਗਲ ਨਿਵਾਸ। ਨਾ ਕੋ ਦੂਤ ਨਹੀਂ ਬੈਰਾਈ, ਗਲ ਮਿਲ ਚਾਲੇ ਕਹਿ ਪਾਈ। ਜਾ ਕੋ ਗੁਰ ਹਰਿ ਦੀਏ ਸੁਖਾ, ਤਾਂ ਕੋ ਬਹੁਰ ਨ ਲਾਗੇ ਦੁਖਾ। ਆਪੇ ਆਪ ਸਰਬ ਪ੍ਰਤਪਾਲ, ਨਾਨਕ ਰਾਤੋ ਰੰਗ ਗੋਪਾਲ। ਰਾਮ ਕਲੀ ਮਹੱਲਾ ਪੰਜਵਾ। ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੈ ਰਾਮ ਨਹੀਂ ਪੂਰਨ ਰਹਿਤ। ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ, ਆਪਣਾ ਕਹਿਆ ਆਪ ਨਾ ਕਮਾਵੈ। ਪੰਡਤ ਬੇਦ ਵਿਚਾਰ ਪੰਡਤ, ਮਨ ਕਾ ਕ੍ਰੋਧ ਨਿਵਾਰ ਪੰਡਤ। ਰਹਾਉ ਆਗੇ ਰਾਖੋ ਸਾਲ ਗ੍ਰਾਮ, ਮਨ ਕੀਨੋ ਦੈ ਦਿਸ ਵਿਸਰਾਮ। ਤਿਲਕ ਚਰਾਵੈ ਪਾਈ ਪਾਏ, ਲੋਕ ਪਚਾਰਾ ਅੰਧ ਕਮਾਏ। ਖਟ ਕਰਮਾ ਅਰਿਆਸਣ ਧੋਤੀ, ਭਾਗਟ ਗ੍ਰਹਿ ਪੜੈ ਨਿਤ ਪੋਥੀ। ਮਾਲਾ ਫੇਰੈ ਮੰਗੇ ਵਿਭੂਤ, ਇਹ ਬਿਦ ਕੋਈ ਨ ਤਰਿਓ ਮੀਤ। ਸੋ ਪੰਡਤ ਗੁਰ ਸ਼ਬਦ ਕਮਾਏ, ਤ੍ਰੈ ਗੁਣ ਕੀ ਉਸ ਉਤਰੀ ਮਾਏ। ਚਤਰ ਬੇਦ ਪੂਰਨ ਹਰ ਨਾਏ, ਨਾਨਕ ਤਿਸ ਕੀ ਸਰਣੀ ਪਾਏ। ਰਾਮ ਕਲੀ ਮਹੱਲਾ ਪੰਜਵਾ। ਕੋਟ ਬਿਗਨ ਨਹੀਂ ਆਵੈ ਨੇਰ, ਅਨਕ ਮਾਇਆ ਹੈ ਤਾਂ ਕੀ ਚੇਰ। ਅਨਕ ਪਾਪ ਤਾਕੇ ਪਾਨੀ ਹਾਰ, ਜਾ ਕੋ ਮਇਆ ਪਈ ਕਰਤਾਰ। ਜਿਸੇ ਸਹਾਈ ਹੋਏ ਭਗਵਾਨ, ਅਨਕ ਜਤਨ ਹੁਆ ਕੈ ਸਰੰਜਾਮ। ਰਹਾਉ ਕਰਤਾ ਰਾਖੈ ਕੀਤਾ ਕੌਣ, ਕੀਰੀ ਜੀਤੋ ਸਗਲਾ ਪੌਨ। ਬੇਅੰਤ ਮਹਿਮਾ ਤਾਂ ਕੀ ਕੇਤਕ ਬਰਨ, ਬਲ ਬਲ ਜਾਈਐ ਤਾਂ ਕੇ ਚਰਨ। ਤਿਨਹੀ ਕੀਆ ਜਪ ਤਪ ਧਿਆਨ, ਅਨਕ ਪ੍ਰਕਾਰ ਕੀਆ ਤਿਨ ਦਾਨ। ਭਗਤ ਸੋਈ ਕਲ ਮੈਂ ਪ੍ਰਵਾਨ, ਜਾ ਕੋ ਠਾਕੁਰ ਦੀਆ ਮਾਨ। ਸਾਧ ਸੰਗ ਮਿਲ ਪਏ ਪ੍ਰਗਾਸ, ਸਹਿਜ ਸੁਖ ਆਸ ਨਿਵਾਸ। ਪੂਰੇ ਸਤਿਗੁਰ ਦੀਆ ਵਿਸਾਸ, ਨਾਨਕ ਹੋਏ ਦਾਸਨ ਦਾਸ। ਰਾਮ ਕਲੀ ਮਹੱਲਾ ਪੰਜਵਾ। ਪੰਚ ਸ਼ਬਦ ਤਹ ਪੂਰਨ ਨਾਦ, ਅਨਹਦ ਬਾਜੇ ਅਚਰਜ ਬਿਸਮਾਦ। ਕੇਲ ਕਰਹਿ ਸੰਤ ਹਰ ਲੋਗ, ਪਾਰ ਬ੍ਰਹਮ ਪੂਰਨ ਨਿਰਜੋਗ। ਸੂਖ ਸਹਜ ਆਨੰਦ ਭਵਨ, ਸਾਧ ਸੰਗ ਬੈਸ ਗੁਣ ਗਾਵਹਿ। ਤਹ ਰੋਗ ਸੋਗ ਨਹੀਂ ਜਨਮ ਮਰਨ ਰਹਾਉ। ਊਹਾ ਸਮਰਹਿ ਕੇਵਲ ਨਾਮ, ਬਿਰਲੇ ਪਾਵਹਿ ਓਹ ਬਿਸਰਾਮ। ਭੋਜਨ ਭਾਉ ਕੀਰਤਨ ਆਧਾਰ, ਨਿਹਚਲ ਆਸਨ ਬੇਸੁਮਾਰ। ਡਿਗ ਨਾ ਡੋਲੈ ਕਤਹੂ ਨਾ ਧਾਵੈ, ਗੁਰ ਪ੍ਰਸਾਦ ਕੋ ਇਹੋ ਮਹਿਲ ਪਾਵੈ।
ਭ੍ਰਮ ਭੈ ਮੋਹ ਨ ਮਾਇਆ ਜਾਲ, ਸੁਨ ਸਮਾਧ ਪ੍ਰਭੂ ਕਿਰਪਾਲ। ਤਾਕਾ ਅੰਤ ਨ ਪਾਰਾਵਾਰ, ਆਪੇ ਗੁਪਤ ਆਪੇ ਪਾਸਾਰ। ਜਾ ਕੈ ਅੰਤਰ ਹਰ ਹਰ ਸਵਾਦ, ਕਹਿਨ ਨਾ ਜਾਈ ਨਾਨਕ ਬਿਸਮਾਦ। ਰਾਮ ਕਲੀ ਮਹੱਲਾ ਪੰਜਵਾ। ਭੇਟਤ ਸੰਗ ਪਾਰ ਬ੍ਰਹਮ ਚਿਤ ਆਇਆ, ਸੰਗਤ ਕਰਤ ਸੰਤੋਖ ਮਨ ਪਾਇਆ। ਸੰਤਹਿ ਚਰਨ ਮਾਥਾ ਮਿਰਪਾਤ, ਅਨਕ ਬਾਰ ਸੰਤਹਿ ਡੰਡਾਤ। ਇਹੋ ਮਨ ਸੰਤਨ ਕੈ ਬਲਹਾਰੀ, ਜਾ ਕੀ ਓਟ ਗਹੀ ਸੁਖ ਪਾਇਆ। ਰਾਖੇ ਕਿਰਪਾ ਧਾਰੀ ਰਹਾਉ, ਸੰਤਹਿ ਚਰਨ ਧੋਏ ਤੋਏ ਪੀਵਾ। ਸੰਤਹਿ ਦਰਸ ਪੇਖ ਪੇਖ ਜੀਵਾ। ਸੰਤਹਿ ਕੀ ਮੇਰਾ ਮਨ ਆਸ, ਸੰਤ ਹਮਾਰੀ ਨਿਰਮਲ ਰਾਸ। ਸੰਤ ਹਮਾਰਾ ਰਾਖਿਆ ਪੜਦਾ, ਸੰਤ ਪ੍ਰਸਾਦ ਮੋਹਿ ਕਬਹੂ ਨਾ ਕੜਦਾ। ਸੰਤਹਿ ਸੰਗ ਦੀਆ ਕਿਰਪਾਲ, ਸੰਤ ਸਹਾਈ ਭਏ ਦਇਆਲ। ਸੁਰਤ ਮਤ ਬੁੱਧ ਪ੍ਰਗਾਸ, ਗਹਿਰ ਗੰਭੀਰ ਅਪਾਰ ਗੁਣਤਾਸ। ਜੀ ਜੰਤ ਸਗਲੇ ਪ੍ਰਤਪਾਲ, ਨਾਨਕ ਸੰਤ ਹੈ ਦੇਖ ਨਿਹਾਲ। ਰਾਮ ਕਲੀ ਮਹੱਲਾ ਪੰਜਵਾ। ਤੇਰੇ ਕਾਜ ਨਾ ਗ੍ਰਹਿ ਰਾਜ ਮਾਲ, ਤੇਰੇ ਕਾਜ ਨਾ ਬਿਖੈ ਜੰਜਾਲ। ਇਸ਼ਟ ਮੀਤ ਜਾਣ ਸਭ ਚਲਾਏ, ਹਰ ਹਰ ਨਾਮ ਸੰਗ ਤੇਰਾ ਚਲਾਏ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਹਰ ਸਿਮਰਤ ਜਮ ਕਛ ਨਾ ਕਹਿ ਰਹਾਉ, ਬਿਨ ਹਰ ਸਗਲ ਨਰਾਰਥ ਕਾਮ। ਸੋਇਨਾ ਰੂਪਾ ਮਾਟੀ ਦਾਮ, ਗੁਰ ਕਾ ਸ਼ਬਦ ਜਾਪ ਮਨ ਸੁਖਾ। ਈਹਾ ਊਹਾ ਤਿਰੋ ਉਜਲ ਮੁਖਾ, ਕਰ ਕਰ ਥਾਕੇ ਵੱਡੇ ਵਡੇਰੇ। ਕਿਨਹੀ ਨ ਕੀਏ ਕਾਜ ਮਾਇਆ ਪੂਰੇ। ਹਰ ਹਰ ਨਾਮ ਜਪੈ ਜਨ ਕੋਏ, ਤਾਕੀ ਆਸਾ ਪੂਰਨ ਹੋਏ। ਹਰ ਭਗਤਨ ਕੋ ਨਾਮ ਆਧਾਰ, ਸੰਤੀ ਜੀਤਾ ਜਨਮ ਅਪਾਰ। ਹਰ ਸੰਤ ਕਰੇ ਸੋਈ ਪ੍ਰਵਾਨ, ਨਾਨਕ ਦਾਸ ਤਾਕੈ ਕੁਰਬਾਨ। ਰਾਮ ਕਲੀ ਮਹੱਲਾ ਪੰਜਵਾ। ਸੰਚਹ ਦਰਬ ਦੇਹ ਦੁਖ ਲੋਗ, ਤੇਰੇ ਕਾਜ ਨ ਅਵਰਾ ਜੋਗ। ਕਰ ਅਹੰਕਾਰ ਹੋਏ ਵਰਤਹਿ ਅੰਧ, ਜਮ ਕੀ ਜੇਵੜੀ ਤੂੰ ਪਾਵੈ। ਜਮ ਕੀ ਜੇਵੜੀ ਤੂੰ ਆਗੈ ਬੰਦ। ਛਾੜ ਵਡਾਣੀ ਤਾਤ ਮੂੜੇ, ਈਹਾ ਬਸਨਾ ਰਾਤ ਮੂੜੇ। ਮਾਇਆ ਕੇ ਮਾਤੇ ਤੈ ਉਠ ਚਲਣਾ, ਰਾਚ ਰਹਿਓ ਤੂੰ ਸੰਗ ਸੁਪਨਾ ਰਹਾਉ। ਬਾਲ ਵਿਵਸਥਾ ਬਾਰਕ ਅੰਧ, ਭਰ ਜੋਬਨ ਲਾਗਾ ਦੁਰਗੰਧ। ਤ੍ਰਿਤੀਆ ਵਿਵਸਥਾ ਸਿੰਚੇ ਮਾਏ, ਬਿਰਧ ਭਇਆ ਛੋੜ ਚਲਿਓ ਪਛਤਾਏ। ਚਿਰੰਕਾਲ ਪਾਈ ਦੁਰਲਭ ਦੇਹ, ਨਾਮ ਬਿਹੂਣੀ ਹੋਈ ਖੇਹ। ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸਹਿ ਨ ਬੂਝੈ ਜਿਨ ਇਹ ਸ੍ਰੀ। ਸੁਣ ਕਰਤਾਰ ਗੋਬਿੰਦ ਗੋਪਾਲ, ਦੀਨ ਦਿਆਲ ਸਦਾ ਕਿਰਪਾਲ। ਤੁਮਹਿ ਛਡਾਵਹੁ ਛੁਟ ਕਹਿ ਬੰਦ, ਬਖਸ਼ ਮਿਲਾਵਹੁ ਨਾਨਕ ਜਗ ਅੰਧ। ਰਾਮ ਕਲੀ ਮਹੱਲਾ ਪੰਜਵਾ। ਕਰ ਸੰਜੋਗ ਬਨਾਈ ਕਾਸ਼, ਤਿਸ ਸੰਗ ਰਹਿਓ ਇਆਨਾ ਰਾਚ। ਪ੍ਰਤਪਾਰੈ ਨਿਤਸਾਰ ਸਮਾਰੈ, ਅੰਤ ਕੀ ਬਾਰ ਊਠ ਸਿਧਾਰੈ। ਨਾਮ ਬਿਨਾ ਸਭ ਝੂਠ ਪੁਰਾਨੀ, ਗੋਬਿੰਦ ਭਜਨ ਬਿਨ ਅਵਰ ਸੰਗ ਰਾਤੀ। ਤੇ ਸਭ ਮਾਇਆ ਮੂਠ ਪੁਰਾਨੀ ਰਹਾਉ। ਤੀਰਥ ਨਹਾਏ ਨ ਉਤਰ ਸਮੈਲ, ਕਰਮ ਧਰਮ ਸਭ ਹਉਮੈ ਫੈਲ। ਲੋਕ ਪਚਾਰੈ ਗਤ ਨਹੀਂ ਹੋਏ, ਨਾਮ ਬਹੂਣੇ ਚਲ ਸਹਿ ਰੋਏ।
ਬਿਨ ਹਰ ਨਾਮ ਨ ਟੂਟ ਸਪਟਲ, ਸੋਧੇ ਸ਼ਾਸਤਰ ਸਿਮਰਤ ਸਗਲ। ਸੋ ਨਾਮ ਜਪੈ ਜਿਸ ਆਪ ਜਪਾਈ, ਸਗਲ ਫਲਾ ਸੇ ਸੂਖ ਸਮਾਏ। ਰਾਖਨ ਹਾਰੈ ਰਾਖੋ ਆਪ, ਸਗਲ ਸੁਖਾ ਪ੍ਰਭ ਤੁਮਰੈ ਹਾਥ। ਜਿਤ ਲਾਵਹਿ ਤਿਤ ਲਾਗਹਿ ਸੁਆਮੀ, ਨਾਨਕ ਸਾਹਿਬ ਅੰਤਰਜਾਮੀ। ਰਾਮ ਕਲੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਸੁਖ ਜਾਨਾ, ਮਨ ਅਸਮਝ ਸਾਧ ਸੰਗ ਪਤੀਆਨਾ। ਡੋਲਣ ਤੇ ਚੂਕਾ ਠਹਿਰਾਇਆ, ਸਤ ਮਾਹਿਲੇ ਸਤ ਸਮਾਇਆ। ਦੁਖ ਗਿਆ ਸਭ ਰੋਗ ਗਿਆ, ਪ੍ਰਭ ਕੀ ਆਗਿਆ ਮਨ ਮਹਿਮਾਨੀ। ਮਹਾਂਪੁਰਖ ਕਾ ਸੰਗ ਭਇਆ ਰਹਾਉ, ਸਗਲ ਪਵਿੱਤਰ ਸਰਬ ਨਿਰਮਲਾ। ਜੋ ਵਰਤਾਏ ਸੋਈ ਭਲਾ, ਜਹ ਰਾਖੈ ਸੋਈ ਮੁਕਤ ਥਾਨ। ਜੋ ਜਪਾਏ ਸੋਈ ਨਾਮ, 68 ਤੀਰਥ ਜਹ ਸਾਧ ਪਗ ਧਰਹਿ। ਤਹੈ ਬੈਕੁੰਠ ਜਹ ਨਾਮ ਉਚਰਹਿ। ਸਰਬ ਆਨੰਦ ਜਬ ਦਰਸ਼ਨ ਪਾਈਐ, RAM ਗੁਣਾ ਨਿਤ ਨਿਤ ਹਰ ਗਾਈਐ। ਆਪੇ ਘਟ ਘਟ ਰਹਿਆ ਬਿਆਪ, ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਖੁਲਾਨੇ ਭ੍ਰਮ ਨਾਠੇ ਦੂਰੇ, ਨਾਨਕ ਕਉ ਗੁਰ ਭੇਟੇ ਪੂਰੇ। RAM ਕਲੀ ਮਹੱਲਾ ਪੰਜਵਾ। ਕੋਟ ਜਾਪ ਤਪ ਬਿਸਰਾਮ, ਰਿੱਧ ਬੁੱਧ ਸਿੱਧ ਸੁਰ ਗਿਆਨ। ਅਨਕ ਰੂਪ ਰੰਗ ਭੂਗ ਰਸੈ, ਗੁਰਮੁਖ ਨਾਮ ਨਿਮਖ ਹਿਰਦੈ ਵਸੈ। ਹਰ ਕੇ ਨਾਮ ਕੀ ਵਡਿਆਈ, ਕੀਮਤ ਕਹਿਣ ਨਾ ਜਾਈ ਰਹਾਉ। ਸੂਰਬੀਰ ਧੀਰਜ ਮਤ ਪੂਰਾ, ਸਹਿਜ ਸਮਾਧ ਧੁਨ ਗਹਿਰ ਗੰਭੀਰਾ। ਸਦਾ ਮੁਕਤ ਤਾਕੇ ਪੂਰੇ ਕਾਮ, ਜਾ ਕੈ ਹਿਰਦੈ ਵਸੈ ਹਰ ਨਾਮ। ਸਗਲ ਸੂਖ ਆਨੰਦ ਅਰੋਗ, ਸਮਦਰਸੀ ਪੂਰਨ ਨਿਰਜੋਗ। ਆਏ ਨ ਜਾਏ ਡੋਲੇ ਕਤ ਨਾਹੀ, ਜਾ ਕੈ ਨਾਮ ਬਸੈ ਮਨ ਮਾਹੀ। ਦੀਨ ਦਇਆਲ ਗੋਪਾਲ ਗੋਬਿੰਦ, ਗੁਰਮੁਖ ਜਪੀਐ ਉਤਰੈ ਚਿੰਦ। ਨਾਨਕ ਕਉ ਗੁਰ ਦੀਆ ਨਾਮ, ਸੰਤਨ ਕੀ ਟਹਿਲ ਸੰਤ ਕਾ ਕਾਮ। RAM ਕਲੀ ਮਹੱਲਾ ਪੰਜਵਾ। ਬੀਜ ਮੰਤਰ ਹਰ ਕੀਰਤਨ ਗਾਉ, ਆਗੈ ਮਿਲੀ ਨ ਥਾਵੇ ਥਾਉ। ਗੁਰਪੂਰੇ ਕੀ ਚਰਣੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ, ਗੁਰ ਕਿਰਪਾ ਤੇ ਹਿਰਦੈ ਵਾਸੈ। ਭਉ ਜਲ ਪਾਰ ਪਰਲਾ ਰਹਾਉ, ਨਾਮ ਨਿਧਾਨ ਧਿਆਏ ਮਨ ਅਟਲ। ਤਾਂ ਛੂਟੈ ਹੈ ਮਾਇਆ ਕੇ ਪਟਲ, ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਏ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਾ, ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨੋ ਸਾਧ ਕੈ ਸੰਗ, ਮਨ ਤਨ ਰਾਪੈ ਹਰ ਕੈ ਰੰਗ। ਛੂੜ ਸਿਆਣਪ ਬਹੁ ਚਤੁਰਾਈ, ਮਨ ਬਿਨ ਹਰ ਨਾਵੈ ਜਾਏ ਨਾ ਕਾਈ। ਦਇਆ ਧਾਰੀ ਗੋਵਿੰਦ ਗੋਸਾਈ, ਹਰ ਹਰ ਨਾਨਕ ਟੇਕ ਟਿਕਾਈ। RAM ਕਲੀ ਮਹੱਲਾ ਪੰਜਵਾ। ਸੰਤ ਕੈ ਸੰਗ RAM ਰੰਗ ਕੀਲਹੁ, ਆਗੈ ਜਮ ਸਿਉ ਹੋਏ ਨ ਮੇਲ। ਅਹੰ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। RAM ਨਾਮ ਗੁਣ ਗਾਏ ਪੰਡਿਤ, ਕਰਮ ਕਾਂਡ ਅਹੰਕਾਰ ਨਾ ਕਾਜੈ। ਕੁਸਲ ਸੇਤੀ ਘਰ ਜਾਹੇ ਪੰਡਿਤ ਰਹਾਉ। ਹਰ ਕਾ ਜਸ ਨਿਧ ਲੀਆ ਲਾਭ, ਪੂਰਨ ਭੈ ਮਨੋਰਥ ਸਾਭ। ਦੁਖ ਨਾਠਾ ਸੁਖ ਘਰ ਮਹਿ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਧਾਨ।
ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਮੰਗਣ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤਾ, ਜਿਹਵਾ ਬਖਤ ਪਾਈ ਗਤ ਮਤ। ਸੋ ਪ੍ਰਵਾਣੋ ਜਿਸ ਹਿਰਦੈ ਵਸਾਈ, ਨਾਨਕ ਤੇ ਜਨ ਊਤਮ ਭਾਈ। ਰਾਮ ਕਲੀ ਮਹੱਲਾ ਪੰਜਵਾ। ਗਹੁ ਕਰ ਪਕਰੀ ਨ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ। ਕਹੋ ਨਾਨਕ ਜੋ ਤਿਆਗ ਦਈ, ਤਬ ਉਹ ਚਰਣੀ ਆਏ ਪਈ। ਸੁਣ ਸੰਤੋਹ ਨਿਰਮਲ ਵਿਚਾਰ, ਰਾਮ ਨਾਮ ਬਿਨ ਗਤ ਨਹੀਂ ਕਾਈ। ਗੁਰ ਪੂਰਾ ਭੇਟਤ ਉਧਾਰ ਰਹਾਉ, ਜਬ ਉਸ ਕਾ ਕੋਈ ਦੇਵੈ ਮਾਨ। ਤਬ ਆਪਸ ਉਪਰ ਰਖੈ ਗੁਮਾਨ, ਜਬ ਉਸ ਕਾ ਕੋਈ ਮਨ ਪਰ ਹਰੈ। ਤਬ ਉਹ ਸੇਵਕ ਸੇਵਾ ਕਰੈ, ਮੁਖ ਬੇਰਾਵੈ ਅੰਤ ਠਗਾਵੈ। ਇਕਤ ਠੌਰ ਉਹ ਕਹੀ ਨਾ ਸਮਾਵੈ। ਉਨ ਮੋਹੇ ਬਹੁਤੇ ਬ੍ਰਹਮੰਡ, ਰਾਮ ਜਨੀ ਕੀਨੀ ਖੰਡ ਖੰਡ। ਜੋ ਮੰਗੈ ਸੋ ਭੂਖਾ ਰਹੈ, ਇਸ ਸੰਗ ਰਾਚੈ ਸੋ ਕਛੂ ਨਾ ਲਹੈ। ਇਸ ਹੈ ਤਿਆਗ ਸਤ ਸੰਗਤ ਕਰੈ, ਵਡਭਾਗੀ ਨਾਨਕ ਉਹ ਤਰੈ। ਰਾਮ ਕਲੀ ਮਹੱਲਾ ਪੰਜਵਾ। ਆਤਮ ਰਾਮ ਸਰਬ ਮਹਿ ਪੇਖ, ਪੂਰਨ ਪੂਰ ਰਹਿਆ ਪ੍ਰਭ ਏਕ। ਰਤਨ ਅਮੋਲ ਹਿਰਦੈ ਮਹਿ ਜਾਨ, ਆਪਣੀ ਵਸਤ ਤੂੰ ਆਪ ਪਛਾਨ। ਪੀ ਅੰਮ੍ਰਿਤ ਸੰਤਨ ਪ੍ਰਸਾਦ, ਵੱਡੇ ਭਾਗ ਹੋਵਹਿ ਤੋ ਪਾਈਐ। ਬਿਨ ਜਿਹਵਾ ਕਿਆ ਜਾਣੈ ਸਵਾਦ ਰਹਾਉ। 8-10 ਵੇਦ ਸੁਨੈ ਕਹਿ ਡੋਰਾ, ਕੋਟ ਪ੍ਰਗਾਸ ਨਾ ਹਿਰਦੈ ਕੋਟ ਪ੍ਰਗਾਸ ਨਾ ਦਿਸੈ ਅੰਧੇਰਾ। ਪਸ਼ੂ ਪ੍ਰੀਤ ਘਾਸ ਸੰਗ ਰਚੈ, ਜਿਸ ਨਹੀਂ ਬੁਝਾਵੈ ਸੋ ਕਿਤ ਬਿਦ ਬੁਝੈ। ਜਾਣਨ ਹਾਰ ਰਹਿਆ ਪ੍ਰਭ ਜਾਨ, ਊਤ ਪੂਤ ਭਗਤਨ ਸੰਗਾਨ। ਬਿਗਸ ਬਿਗਸ ਆਪਣਾ ਪ੍ਰਭ ਗਾਵਹੈ, ਨਾਨਕ ਤਿਨ ਜਮ ਨੇੜ ਨ ਆਵਹੈ। ਰਾਮ ਕਲੀ ਮਹੱਲਾ ਪੰਜਵਾ। ਦੀਨੋ ਨਾਮ ਕੀਓ ਪਵਿੱਤਾ, ਹਰ ਧਨ ਰਾਸ ਨਿਰਾਸ ਇਹ ਬੇਤਾ। ਕਾਟੀ ਬੰਦ ਹਰ ਸੇਵਾ ਲਾਏ, ਹਰ ਹਰ ਭਗਤ ਰਾਮ ਗੁਣ ਗਾਏ। ਬਾਜੇ ਅਨਹਦ ਬਾਜਾ, ਰਸਕ ਰਸਕ ਗੁਣ ਗਾਵਹਿ ਹਰ ਜਨ। ਆਪਣੇ ਗੁਰਦੇਵ ਨਿਵਾਜਾ ਰਹਾਉ, ਆਏ ਬਨਿਓ ਪੂਰਬਲਾ ਭਾਗ। ਜਨਮ ਜਨਮ ਕੈ ਸੋਇਆ ਜਾਗ, ਗਈ ਗਲਾਨ ਸਾਧ ਕੈ ਸੰਗ। ਮਨ ਤਨ ਰਾਤੂ ਹਰ ਕੈ ਰੰਗ, ਰਾਖੇ ਰਾਖਨ ਹਾਰ ਦਇਆਲ। ਨਾ ਕਿਛ ਸੇਵਾ ਨਾ ਕਿਛ ਕਾਲ, ਕਰ ਕਿਰਪਾ ਪ੍ਰਭ ਕੀਨੀ ਦਇਆ। ਬੂੜਤ ਦੁਖ ਮਹਿ ਕਾਢ ਲਿਆ, ਸੁਣ ਸੁਣ ਉਪਜਿਓ ਮਨ ਮਹਿ ਚਾਉ। 8 ਪਹਿਰ ਹਰ ਕੇ ਗੁਣ ਗਾਉ, ਗਾਵਤ ਗਾਵਤ ਪਰਮਗਤ ਪਾਈ। ਗੁਰ ਪ੍ਰਸਾਦ ਨਾਨਕ ਲਿਵ ਲਾਈ। ਰਾਮ ਕਲੀ ਮਹੱਲਾ ਪੰਜਵਾ। ਕੌਡੀ ਬਦਲੈ ਤਿਆਗੈ ਰਤਨ, ਛੋੜ ਜਾਏ ਤਾਹੂ ਕਾ ਜਤਨ। ਸੋ ਸੰਚੈ ਜੋ ਹੋਸ਼ੀ ਬਾਤ, ਮਾਇਆ ਮੋਹਿਆ ਟੇਢੋ ਜਾਤ। ਅਭਾਗੇ ਤੈ ਲਾਜ ਨਾਹੀ, ਸੁਖ ਸਾਗਰ ਪੂਰਨ ਪਰਮੇਸ਼ਰ। ਹਰ ਨਾ ਚੇਤਿਓ ਮਨ ਮਾਹੀ ਰਹਾਉ। ਅੰਮ੍ਰਿਤ ਕੌਰਾ ਬਿਖਿਆ ਮਿੱਠੀ, ਸਾਖਤ ਕੀ ਬਿਦ ਨੈ ਨਹੁ ਡੀਠੀ। ਕੂੜ ਕਪਟ ਅਹੰਕਾਰ ਰੀਝਾਨਾ, ਨਾਮ ਸੁਨਤ ਜਨ ਬਿਛੋੜ ਸਾਨਾ। ਮਾਇਆ ਕਾਰਨ ਸਦ ਹੀ ਝੂਰੈ, ਮਨ ਮੁਖ ਕਬਹਿ ਨਾ ਉਸਤਤ ਕਰੈ। ਨਿਰਭਉ ਨਿਰੰਕਾਰ ਦਾਤਾਰ, ਤਿਸ ਸੋ ਪ੍ਰੀਤ ਨ ਕਰੈ ਗਵਾਰ। ਸਭ ਸਾਹਾ ਸਿਰ ਸਾਚਾ ਸਾਹੋ, ਵੇ ਮੁਹਤਾਜ ਪੂਰਾ ਪਾਤ ਸਾਹੋ। ਮੋਹ ਮਗਨ ਲਪਟਿਓ ਭ੍ਰਮ ਗ੍ਰਹਿ, ਨਾਨਕ ਤਰੀਐ ਤੇਰੀ ਮਿਹਰ। ਰਾਮ ਕਲੀ ਮਹੱਲਾ ਪੰਜਵਾ।
ਰੈਣ ਦਿਨਸ ਜਪੋ ਹਰ ਨਾਉ, ਆਗੇ ਦਰਗਹਿ ਪਾਵੋ ਥਾਉ। ਸਦਾ ਆਨੰਦ ਨਾ ਹੋਵੀ ਸੋਗ, ਕਬਹੂ ਨ ਵਿਆਪੈ ਹਉਮੈ ਰੋਗ। ਖੋਜਹੁ ਸੰਤਹੁ ਹਰ ਬ੍ਰਹਮ ਗਿਆਨੀ, ਬਿਸਮਨ ਬਿਸਮ ਭਏ ਬਿਸਮਾਦਾ। ਪਰਮ ਗਤ ਪਾਵਹਿ ਹਰ ਸਿਮਰ ਪ੍ਰਾਨੀ ਰਹਾਉ। ਗਨ ਮਨ ਦੇਖੋ ਸਗਲ ਵਿਚਾਰ, ਨਾਮ ਬਿਨਾ ਕੋ ਸਕੈ ਨਾ ਤਾਰ। ਸਗਲ ਉਪਾਵ ਨ ਚਾਲੈ ਸੰਗ, ਭਵ ਜਲ ਤਰੀਐ ਪ੍ਰਭ ਕੈ ਰੰਗ। ਦੇਹੀ ਧੋਏ ਨ ਉਤਰੈ ਮੈਲ, ਹਉਮੈ ਵਿਆਪੈ ਦੁਬਦਾ ਫੈਲ। ਹਰ ਹਰ ਔਖਦ ਜੋ ਜਨ ਖਾਈ, ਤਾਕਾ ਰੋਗ ਸਗਲ ਮਿਟ ਜਾਈ। ਕਰ ਕਿਰਪਾ ਪਾਰ ਬ੍ਰਹਮ ਦਇਆਲ, ਮਨ ਤੇ ਕਬਹੁ ਨਾ ਬਿਸਰ ਗੋਪਾਲ। ਤੇਰੇ ਦਾਸ ਕੀ ਹੋਆ ਧੂਰ, ਨਾਨਕ ਕੀ ਪ੍ਰਭ ਸਰਦਾ ਪੂਰ। ਰਾਮ ਕਲੀ ਮਹੱਲਾ ਪੰਜਵਾ। ਤੇਰੀ ਸਰਣ ਪੂਰੇ ਗੁਰਦੇਵ, ਤੁਧ ਬਿਨ ਦੂਜਾ ਨਾਹੀ ਕੋਇ। ਤੂੰ ਸਮਰੱਥ ਪੂਰਨ ਪਾਰ ਬ੍ਰਹਮ, ਸੋ ਧਿਆਏ ਪੂਰਾ ਜਿਸ ਕਰਮ। ਤਰਨ ਤਾਰਨ ਪ੍ਰਭ ਤੇਰੋ ਨਾਉ, ਏਕਾ ਸਰਣ ਗਹੀ ਮਨ ਮੇਰੈ। ਤੁਧ ਬਿਨ ਦੂਜਾ ਨਾਹੀ ਠਾਉ ਰਹਾਉ। ਜਪ ਜਪ ਜੀਵਾ ਤੇਰਾ ਨਾਉ, ਆਗੈ ਦਰਗਹਿ ਪਾਵੋ ਠਾਉ। ਦੁਖ ਅੰਧੇਰਾ ਮਨ ਤੇ ਜਾਏ, ਦੁਰਮਤ ਬਿਨ ਸੈ ਰਾਚੈ ਹਰ ਨਾਈ। ਚਰਨ ਕਮਲ ਸੋ ਲਾਗੀ ਪ੍ਰੀਤ, ਗੁਰਪੂਰੇ ਕੀ ਨਿਰਮਲ ਰੀਤ। ਭਉ ਭਾਗਾ ਨਿਰਭਉ ਮਨ ਬਸੈ, ਅੰਮ੍ਰਿਤ ਨਾਮ ਰਸਨਾ ਨਿਤ ਜਪੈ। ਕੋਟ ਜਨਮ ਕੇ ਕਾਟੇ ਫਾਹੀ, ਪਾਇਆ ਲਾਭ ਸੱਚਾ ਧਨ ਲਾਹੀ। ਟੋਟ ਨ ਆਵੈ ਅਖੁੱਟ ਭੰਡਾਰ, ਨਾਨਕ ਭਗਤ ਸੋਹ ਹੈ ਹਰ ਦੁਆਰ। ਰਾਮ ਕਲੀ ਮਹੱਲਾ ਪੰਜਵਾ। ਰਤਨ ਜਵੇ ਹਰ ਨਾਮ, ਸਤ ਸੰਤੋਖ ਗਿਆਨ। ਸੂਖ ਸਹਿਜ ਦਇਆ ਕਾ ਪੋਤਾ, ਹਰ ਭਗਤਾਂ ਹਵਾਲੈ ਹੋਤਾ। ਮੇਰੇ RAM ਕੋ ਭੰਡਾਰ, ਖਾਤ ਖਰਚ ਕਛ ਟੂਟ ਨ ਆਵੈ। ਅੰਤ ਨਹੀਂ ਹਰ ਪਾਰਾਵਾਰ ਰਹਾਉ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੂੰਜੀ। ਸੁਨ ਸਮਾਧ ਗੁਫਾ ਤਹਿ ਆਸਨ, ਕੇਵਲ ਬ੍ਰਹਮ ਪੂਰਨ ਤਹਿ ਬਾਸਨ। ਭਗਤ ਸੰਗ ਪ੍ਰਭ ਗੋਸ਼ਟ ਕਰਤਾ, ਤਹਿ ਹਰਖ ਨਾ ਸੂਗ ਨਾ ਜਨਮ ਨਾ ਮਰਤ। ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗ ਤਿਨ ਹਰ ਧਨ ਪਾਇਆ। ਦਇਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤਣ ਹਰ ਮੇਰੀ ਰਾਸ। ਰਾਮ ਕਲੀ ਮਹੱਲਾ ਪੰਜਵਾ। ਮਹਿਮਾ ਨਾ ਜਾਣਹਿ ਬੇਦ, ਬ੍ਰਹਮੈ ਨਹੀਂ ਜਾਣਹਿ ਭੇਦ। ਅਵਤਾਰ ਨਾ ਜਾਣਹਿ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਆਪਣੀ ਗਤ ਆਪ ਜਾਣੈ, ਸੁਣ ਸੁਣ ਅਵਰ ਵਖਾਨੈ ਰਹਾਉ। ਸ਼ੰਕਰਾ ਨਹੀਂ ਜਾਣਹਿ ਭੇਵ, ਖੋਜ ਤਹਾਰੇ ਦੇਵ। ਦੇਵੀਆ ਨਹੀਂ ਜਾਣੈ ਮਰਮ, ਸਭ ਉਪਰ ਅਲਖ ਪਾਰ ਬ੍ਰਹਮ। ਆਪਣਾ ਰੰਗ ਕਰਤਾ ਕੀਲ, ਆਪ ਵਿਛੋਰੈ ਆਪੇ ਮੇਲ। ਇਕ ਭਰਮੇਕ ਭਗਤੀ ਲਾਈ, ਆਪਣਾ ਕੀਆ ਆਪ ਜਣਾਈ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲਹਿ ਜੋ ਪੇਖਹਿ ਆਖੀ। ਨਹੀਂ ਲੇਪ ਤਿਸ ਪੁਨ ਨਾ ਪਾਪ, ਨਾਨਕ ਕਾ ਪ੍ਰਭ ਆਪੇ ਆਪ। ਰਾਮ ਕਲੀ ਮਹੱਲਾ ਪੰਜਵਾ। ਕਿਛਹੂ ਕਾਜ ਨਾ ਕੀਓ ਜਾਨ, ਸੁਰਤ ਮਤ ਨਾਹੀ ਕਿਛ ਗਿਆਨ। ਜਾਪ ਤਾਪ ਸੀਲ ਨਹੀਂ ਧਰਮ, ਕਿਛੂ ਨ ਜਾਨੋ ਕੈਸਾ ਕਰਮ। ਠਾਕੁਰ ਪ੍ਰੀਤਮ ਪ੍ਰਭ ਮੇਰੇ, ਤੁਝ ਬਿਨ ਦੂਜਾ ਅਵਰ ਨ ਕੋਈ। ਭੂਲਹਿ ਚੁਕਹਿ ਪ੍ਰਭ ਤੇਰੇ ਰਹਾਉ, ਰਿੱਧ ਨ ਬੁੱਧ ਸਿੱਧ ਪ੍ਰਗਾਸ।
ਬਿਖੈ ਬਿਆਦ ਕੇ ਗਾਵ ਮਹਿਬਾਸ। ਕਰਨਹਾਰ ਮੇਰੇ ਪ੍ਰਭ ਏਕ, ਨਾਮ ਤੇਰੇ ਕੀ ਮਨ ਮਹਿ ਟੇਕ। ਸੁਣ ਸੁਣ ਜੀਵਾਓ ਮਨ ਇਹੋ ਬਿਸਰਾਮ, ਪਾਪ ਖੰਡਨੁ ਪ੍ਰਭ ਤੇਰੋ ਨਾਮ। ਤੂੰ ਅਗਨਤ ਜੀ ਕਾ ਦਾਤਾ, ਜਸਹ ਜਣਾਵ ਹੈ ਤਿਨ ਤੂ ਜਾਤਾ। ਜੋ ਅਪਾਇਓ ਤਿਸ ਤੇਰੀ ਆਸ, ਸਗਲ ਅਰਾਧ ਹੈ ਪ੍ਰਭ ਗੁਣਤਾਸ। ਨਾਨਕ ਦਾਸ ਤੇਰੇ ਕੁਰਬਾਨ, ਬੇਅੰਤ ਸਾਹਿਬ ਮੇਰਾ ਮਿਹਰਵਾਨ। ਰਾਮ ਕਲੀ ਮਹੱਲਾ ਪੰਜਵਾ। ਰਾਖਨਹਾਰ ਦਇਆਲ, ਕੋਟ ਭਵ ਖੰਡੇ ਨਿਮਖ ਖਿਆਲ। ਸਗਲ ਅਰਾਧਹਿ ਜੰਤ, ਮਿਲੀਐ ਪ੍ਰਭ ਗੁਰ ਮਿਲ ਮੰਤ। ਜੀਅਨ ਕੋ ਦਾਤਾ ਮੇਰਾ ਪ੍ਰਭ, ਪੂਰਨ ਪਰਮੇਸ਼ਰ ਸੁਆਮੀ। ਘਟ ਘਟ ਰਾਤਾ ਮੇਰਾ ਪ੍ਰਭ ਰਹਾਉ, ਤਾਕੀ ਗਹੀ ਮਨ ਓਟ। ਬੰਧਨ ਤੇ ਹੋਈ ਛੋਟ, ਹਿਰਦੈ ਜਪ ਪਰਮਾਨੰਦ। ਮਨ ਮਾਹੇ ਭਏ ਆਨੰਦ, ਤਾਰਨ ਤਰਨ ਹਰ ਸਰਣ। ਜੀਵਨ ਰੂਪ ਹਰ ਚਰਨ, ਸੰਤਨ ਕੇ ਪ੍ਰਾਣ ਆਧਾਰ। ਊਚੇ ਤੇ ਊਚ ਅਪਾਰ, ਸੋ ਮਤ ਸਾਰ ਜਿਤ ਹਰ ਸਿਮਰੀਜੈ। ਕਰ ਕਿਰਪਾ ਜਿਸ ਆਪੈ ਦੀਜੈ, ਸੂਖ ਸਹਿਜ ਆਨੰਦ ਹਰ ਨਾਉ। ਨਾਨਕ ਜਪਿਆ ਗੁਰ ਮਿਲ ਨਾਉ। ਰਾਮ ਕਲੀ ਮਹੱਲਾ ਪੰਜਵਾ। ਸਗਲ ਸਿਆਣਪ ਛਾੜ, ਕਰ ਸੇਵਾ ਸੇਵਕ ਸਾਜ। ਆਪਣਾ ਆਪ ਸਗਲ ਮਿਟਾਏ, ਮਨ ਚਿੰਦੇ ਸੇਈ ਫਲ ਪਾਏ। ਹੋ ਸਾਵਧਾਨ ਆਪਣੇ ਗੁਰ ਸਿਉ, ਆਸਾ ਮਨਸਾ ਪੂਰਨ ਹੋਵੈ। ਪਾਵਹਿ ਸਗਲ ਨਿਧਾਨ ਗੁਰ ਸਿਉ ਰਹਾਉ। ਦੂਜਾ ਨਹੀਂ ਜਾਣੈ ਕੋਇ, ਸਤਿਗੁਰ ਨਿਰੰਜਨ ਸੋਏ। ਮਾਨੁਖ ਕਾ ਕਰ ਰੂਪ ਨਾ ਜਾਣ, ਮਿਲੀ ਨ ਮਾਨੇ ਮਾਨ। ਗੁਰ ਕੀ ਹਰ ਟੇਕ ਟਕਾਏ, ਅਵਰ ਆਸਾ ਸਭ ਲਾਹੇ। ਹਰ ਕਾ ਨਾਮ ਮਾਂਗ ਨਿਧਾਨ, ਤਾਂ ਦਰਗਹਿ ਪਾਵਹਿ ਮਾਨ। ਗੁਰ ਕਾ ਬਚਨ ਜਪ ਮੰਤ, ਏਹਾ ਭਗਤ ਸਾਰ ਤਤ। ਸਤਿਗੁਰ ਭਏ ਦਇਆਲ, ਨਾਨਕ ਦਾਸ ਨਿਹਾਲ। ਰਾਮ ਕਲੀ ਮਹੱਲਾ ਪੰਜਵਾ। ਹੋਵੈ ਸੋਈ ਭਲ ਮਾਨ, ਆਪਣਾ ਤਜ ਅਭਮਾਨ। ਦਿਨ ਰੈਨ ਸਦਾ ਗੁਣ ਗਾਉ, ਪੂਰਨ ਏਹੀ ਸਵਾਉ। ਆਨੰਦ ਕਰ ਸੰਤ ਹਰ ਜਪ, ਛਾੜ ਸਿਆਣਪ ਬਹੁ ਚਤੁਰਾਈ। ਗੁਰ ਕਾ ਜਪ ਮੰਤ ਨਿਰਮਲ ਰਹਾਉ। ਏਕ ਕੀ ਕਰ ਆਸ ਭੀਤਰ, ਨਿਰਮਲ ਜਪ ਨਾਮ ਹਰ ਹਰ। ਗੁਰ ਕੇ ਚਰਨ ਨਮਸਕਾਰ, ਭਵ ਜਲ ਉਤਰਹਿ ਪਾਰ। ਦੇਵਨਹਾਰ ਦਾਤਾਰ, ਅੰਤ ਨ ਪਾਰਾਵਾਰ। ਜਾ ਕੈ ਘਰ ਸਰਬ ਨਿਧਾਨ, ਰਾਖਨਹਾਰ ਨਿਦਾਨ। ਨਾਨਕ ਪਾਇਆ ਇਹੋ ਨਿਧਾਨ, ਹਰੇ ਹਰ ਨਿਰਮਲ ਨਾਮ। ਜੋ ਜਪੈ ਤਿਸ ਕੀ ਗਤ ਹੋਏ, ਨਾਨਕ ਕਰਮ ਪ੍ਰਾਪਤ ਹੋਏ। ਰਾਮ ਕਲੀ ਮਹੱਲਾ ਪਹਿਲਾ। ਅੰਤਰਿ ਉਤਪਜ ਅਵਰ ਨ ਕੋਈ, ਜੋ ਕਹੀਐ ਸੋ ਪ੍ਰਭ ਤੇ ਹੋਈ। ਜੁਗ ਹੈ ਜੁਗੰਤਰ ਸਾਹਿਬ ਸਚ ਸੋਈ, ਉਤਪਤ ਪਰਲੋ ਅਵਰ ਨ ਕੋਈ। ਐਸਾ ਮੇਰਾ ਠਾਕੁਰ ਗੈਰ ਗੰਭੀਰ, ਜਿਨ ਜਪਿਆ ਤਿਨ ਹੀ ਸੁਖ ਪਾਇਆ। ਹਰ ਕੈ ਨਾਮ ਨਾ ਲਗੈ ਜਮ ਤੀਰਾ। ਰਹਾਉ ਨਾਮ ਰਤਨ ਹੀਰਾ ਨਿਰਮੋਲ, ਸਾਚਾ ਸਾਹਿਬ ਅਮਰ ਅਤੋਲਾ। ਜਿਹਵਾ ਸੂਚੀ ਸਾਚਾ ਬੋਲ, ਕਰਦਰ ਸਾਚਾ ਨਾਹੀ ਰੋਲਾ। ਇਕ ਬਨ ਮੈਂ ਬੈਸੇ ਡੂਗਰ ਅਸਥਾਨ, ਨਾਮ ਵਿਸਾਰ ਪਚਹੇ ਅਭਿਮਾਨ। ਨਾਮ ਬਿਨਾ ਕਿਆ ਗਿਆਨ ਧਿਆਨ, ਗੁਰਮੁਖ ਪਾਵੇ ਦਰਗਹਿ ਮਾਨ। ਹਟ ਅਹੰਕਾਰ ਕਰੈ ਨਹੀਂ ਪਾਵੈ, ਪਾਠ ਪੜੈ ਲੇ ਲੋਕ ਸੁਣਾਵੈ। ਤੀਰਥ ਪਰਮਸ ਵਿਆਦ ਨ ਪਾ ਜਾਵੈ, ਨਾਮ ਬਿਨਾ ਕੈਸੇ ਸੁਖ ਪਾਵੈ। ਜਤਨ ਕਰੈ ਬਿੰਦ ਕਿਵੈ ਨ ਰਹਾਈ, ਮਨੁਆ ਨ ਡੋਲੈ ਨਰਕੇ, ਮਨੁਆ ਡੋਲੈ ਨਰਕੇ ਪਾਈ। ਜਮਪੁਰ ਬਾਦੋ ਲਹਿ ਸਜਾਈ,
ਬਿਨ ਨਾਵੈ ਜੀਉ ਜਲ ਬਲ ਜਾਈ। ਸਿਧ ਸਾਧਕ ਕੀਤੇ ਮਨ ਦੇਵਾ, ਹਠ ਨਿਗ੍ਰਹਿ ਨਾ ਤ੍ਰਿਪਤਾਵੇ ਪੇਵਾ। ਸਬਦ ਵਿਚਾਰ ਗਹਿ ਗੁਰ ਸੇਵਾ, ਮਨ ਤਨ ਨਿਰਮਲ ਅਪਮਾਨਿਆ ਬੇਵਾ। ਕਰਮ ਮਿਲੈ ਪਾਵੈ ਸਚਨਾਓ, ਤੁਮ ਸਰਣਾਗਤ ਰਹੋ ਸੁਭਾਓ। ਤੁਮ ਤੇ ਉਪਜੋ ਭਗਤੀ ਪਾਓ, ਜਪ ਜਾਪੋ ਗੁਰਮੁਖ ਹਰਿਨਾਓ। ਹਉਮੈ ਗਰਭ ਜਾਏ ਮਨ ਪੀਨੈ, ਝੂਠ ਨਾ ਪਾਵਸ ਪਾਖੰਡ ਕੀਨੈ। ਬਿਨ ਗੁਰ ਸ਼ਬਦ ਨਹੀਂ ਕਰਬਾਰ, ਨਾਨਕ ਗੁਰਮੁਖ ਤਤ ਵਿਚਾਰ। ਰਾਮ ਕਲੀ ਮਹੱਲਾ ਪਹਿਲਾ। ਜਿਉ ਆਇਆ ਤਿਉ ਜਾਵੇ ਬੋਰੇ, ਜੋ ਜਨਮੇ ਤਿਉ ਮਰਨ ਪਿਆ। ਜੋ ਰਸ ਭੋਗ ਕੀਏ ਤੇ ਤਾ ਦੁਖ ਲਾਗੈ, ਨਾਮ ਵਿਸਾਰ ਭਵ ਜਲ ਪਿਆ। ਤਨ ਤਨ ਦੇਖਤ ਗਰਭ ਗਿਆ ਕਨ ਕਾਮਨੀ, ਸੋ ਹੇਤ ਵਧਾਹੇ ਕੀ ਨਾਮ ਵਿਸਾਰੇ ਪਰਮ ਗਿਆ ਰਹਾਉ। ਜਤ ਸਤ ਸੰਜਮ ਸੀਲ ਨ ਰਾਖਿਆ, ਪ੍ਰੇਤ ਪਿੰਜਰ ਮੈਂ ਕਾਸ਼ਟ ਭਇਆ। ਪੁੰਨ ਦਾ ਨਿਸ਼ਨਾ ਨਾ ਸੰਜਮ, ਸਾਧ ਸੰਤ ਬਿਨ ਬਾਦ ਜਿਆ। ਲਾਲਚ ਲਾਗੈ ਨਾ ਵਿਸਾਰਿਓ, ਆਪ ਤੋ ਜਾਵਤ ਜਨਮ ਗਿਆ। ਜਾਜ ਮੁਤਾਏ ਕੇਸ ਕਹਿ ਮਾਰੈ, ਸੁਰਤ ਨਹੀਂ ਮੁਖ ਕਾਲ ਗਿਆ। ਐਨਤ ਨਿੰਦਾ ਤਾਤ ਭਰਾਈ, ਹਿਰਦੈ ਨਾਮ ਨਾ ਸਰਬਦਿਆ। ਬਿਰ ਗੁਰ ਸ਼ਬਦ ਨਾ ਗਤ ਪਦ ਪਾਵੇ। ਰਾਮ ਨਾਮ ਬਿਨ ਨਰਕ ਗਿਆ, ਕਿਨ ਮੈਂ ਵੇਸ ਕਰੇ ਬੋ ਰਟੁਆ। ਜੋ ਮੋ ਪਾਪ ਮੈਂ ਗਲਤ ਗਿਆ, ਇਹ ਤਿਤ ਪਾਇਆ ਦੇਖ ਪਸਾਰੀ। ਮੋ ਮਾਇਆ ਕੈ ਮਗਨ ਪਿਆ, ਕਰੇ ਬਿਕਾਰ ਬਿਥਾਰ ਕਨੇਰੇ। ਸੁਰਤ ਸਬਦ ਬਿਨ ਭਰਮ ਪਿਆ, ਹਉਮੈ ਰੋਗ ਮਹਾ ਦੁਖ ਲਾਗਾ। ਗੁਰਮਤਿ ਲੇਵੋ ਰੋਗ ਗਿਆ, ਸੁਖ ਸੰਪਤ ਕੋ ਆਵਤ ਦੇਖੇ। ਸੁਖ ਸੰਪਤ ਕੋ ਆਵਤ ਦੇਖੈ, ਸਾਖਤ ਮਨ ਅਭਿਮਾਨ ਭਿਆ। ਜਿਸ ਕਾ ਇਹੋ ਧਨ ਧਨ ਸੋ ਫਿਰ ਲੇਵੈ, ਅੰਤਰ ਸਹਿਸਾ ਦੁਖ ਪਿਆ। ਅੰਤ ਕਾਲ ਕਿਛ ਸਾਥ ਨ ਚਾਲੈ, ਜੋ ਦੀਸੈ ਸਭ ਤਿਸਹਿ ਮਿਆ। ਆਦਿ ਪੁਰਖ ਪਰਮ ਪਰਸੋ, ਪ੍ਰਭ ਹਰਿ ਨਾਮ ਹਿਰਦੈ ਲੈ ਪਾਰ ਪਿਆ। ਮੂਏ ਕੋ ਰੋਵੇ ਕਿਸੇ ਸੁਣਾਵੇ, ਪੈ ਸਾਗਰ ਅਸਰਾਲ ਪਿਆ। ਦੇਖ ਕੁਟੰਬ ਮਾਇਆ ਗ੍ਰਹਿ ਮੰਦਰ, ਸਾਖਤ ਜੰਜਾਲ ਪਰਾਲ ਪਿਆ। ਜਾ ਆਏ ਤਦ ਨਿਪਟਾਏ, ਚਾਲੇ ਤਨ ਬੁਲਾਏ ਲਿਆ। ਜੋ ਕੁਛ ਕਰਨਾ ਸੋ ਕਰ ਰਿਹਾ, ਬਖਸ਼ਣ ਹਾਰੈ ਬਖਸ਼ ਲਿਆ। ਜਿਨ ਇਹੋ ਚਾਕਿਆ ਰਾਮ ਰਸਾਇਣ, ਤਿਨ ਕੀ ਸੰਗਤ ਖੋਜ ਪਿਆ। ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸਰਣ ਪਿਆ। ਦੁਖ ਸੁਖ ਗੁਰ ਮੁਖ ਸਮ ਕਰ ਜਾਣਾ, ਹਰਿ ਸੋਗ ਤੇ ਬ੍ਰਖਤ ਪਿਆ। ਆਪ ਮਾਰ ਗੁਰਮੁਖ ਹਰਿ ਪਾਏ, ਨਾਨਕ ਸਹਿਜ ਸਮਾਈ ਲਿਆ। ਰਾਮ ਕਲੀ ਦੱਖਣੀ ਮਹੱਲਾ ਪਹਿਲਾ। ਜਤ ਸਤ ਸੰਜਮ ਸਾਚ ਦ੍ਰਿੜਾਇਆ, ਸਾਜ ਸਬਦ ਰਸ ਲੀਣਾ। ਮੇਰਾ ਗੁਰ ਦਿਆਲ ਦਾਰੰਗ ਲੀਣਾ, ਐਨਸ ਰਹਿ ਏਕ ਲਿਵ ਲਾਗੀ। ਸਾਚੇ ਦੇਖ ਪਤੀਣ ਰਹਾਉ, ਰਹਿ ਗਗਨ ਪੁਰ ਦ੍ਰਿਸ਼ਟ ਸਮੈਸਰ। ਅਨਹਦ ਸ਼ਬਦ ਰੰਗੀਣਾ, ਸਤ ਬੰਦ ਕੋ ਪੀਨ ਪਰਪੁਰ ਲੀਣਾ। ਭਰਪੂਰ ਲੀਣਾ ਜਿਹਵਾ ਰੰਗ ਰਸੀਣਾ। ਮਿਲੈ ਗੁਰ ਸਾਚੇ ਜਿਨ ਰਚ ਰਾਚੇ, ਕਿਰਤ ਵਿਚਾਰ ਪਤੀਣਾ। ਏਕ ਮੈਂ ਸਰਬ ਸਰਬ ਮੈਂ ਏਕਾ, ਇਹ ਸਤਿਗੁਰ ਦੇਖ ਦਿਖਾਈ। ਜਿਨ ਕੀ ਖੰਡ ਬ੍ਰਹਮੰਡਲ ਬ੍ਰਹਮੰਡਾ, ਸੋ ਪ੍ਰਭ ਲਿਖਣ ਨ ਜਾਈ। ਦੀਪਕ ਤੇ ਦੀਪਕ ਪ੍ਰਗਾਸਿਆ, ਤ੍ਰਿਭਵਨ ਜੋਤ ਦਿਖਾਈ। ਸੱਚੈ ਤਖਤ ਸਚ ਮਹਿਲੀ ਬੈਠੇ, ਨਿਰਭਉ ਤਾੜੀ ਲਾਈ। ਮੋਹਿ ਗਿਆ ਬੈਰਾਗੀ ਜੋਗੀ, ਕਟ ਕਟ ਕਿੰਗਰੀ ਵਾਈ। ਨਾਨਕ ਸਰਣ ਪ੍ਰਭੂ ਕੀ ਛੂਟੇ, ਸਤਿਗੁਰ ਸੱਚ ਸਮਾਈ। ਰਾਮ ਕਲੀ ਮਹੱਲਾ ਪਹਿਲਾ। ਔ ਹਸਤ ਔ ਹਠ ਹਸਤ ਮੜੀ ਕਰ ਛਾਇਆ, ਤਰਨ ਗਗਨ ਕਲ ਤਾਰੀ। ਗੁਰਮੁਖ ਕੇਤੀ ਸਬਦ ਉਤਾਰੀ, ਸੰਤੋ ਰਾਉ ਮਮਤਾ ਮਾਰ ਹੋ ਮੈਂ ਸੁਖੈ। ਤ੍ਰਿਭੁਵਨ ਜੋਤ ਤੁਮਾਰੀ, ਮਨਸਾ ਮਾਰ ਮਨੈ ਮੈਂ ਰਾਖੈ। ਸਤਿਗੁਰ ਸਬਦ ਵਿਚਾਰੀ,
ਸਿੰਘੀ ਸੁਧ ਨਾਹਦ ਵਾਜੈ ਕੜਕੜ ਜੋਤ ਤੁਮਾਰੀ ਪਰਪੰਚ ਬੇਣ ਤਹੀ ਮਨ ਰਾਖਿਆ ਬ੍ਰਹਮ ਅਗਨ ਬਰਜਾਰੀ ਪੰਜ ਤਦ ਮਿਲਿਐ ਨਸ ਦੀਪਕ ਨਿਰਮਲ ਜੋਤ ਅਪਾਰੀ ਰਵ ਸਸ ਲੋਕੇ ਇਹੋ ਤਨ ਕਿੰਗੁਰੀ ਵਾਜੈ ਸ਼ਬਦ ਨਿਰਾਰੀ ਸਿਵ ਨਗਰੀ ਮੈਂ ਆਸਣ ਔਦੂ ਅਲਾਖ ਅਗਮ ਅਪਾਰੀ ਕਾਇਆ ਨਗਰੀ ਓ ਮਨ ਰਾਜਾ ਪੰਚ ਵਸੇ ਵਿਚਾਰੀ ਸਬਦ ਰਵੈ ਆਸਨ ਕਰ ਰਾਜਾ ਅਦਲ ਕਰੇ ਗੁਣਕਾਰੀ ਕਾਲ ਵਿਕਾਲ ਕਹੇ ਕਹਿ ਬਪਰੇ ਜੀਵਤ ਮੁਆ ਮਨ ਮਾਰੀ ਬ੍ਰਹਮਾ ਵਿਸ਼ਨ ਮਹੇਸ਼ ਇਕ ਮੂਰਤ ਆਪੇ ਕਰਤਾ ਕਾਰੀ ਕਾਇਆ ਸੋਧ ਤਰੈ ਭਵ ਸਾਗਰ ਆਤਮ ਤਾਤ ਵਿਚਾਰੀ ਗੁਰ ਸੇਵਾ ਤੇ ਸਦਾ ਸੁਖ ਪਾਇਆ ਅੰਤਰ ਸ਼ਬਦ ਰਵਿਆ ਗੁਣਕਾਰੀ ਆਪੇ ਮੇਲ ਲਏ ਗੁਣ ਦਾਤਾ ਹੋ ਮੈਂ ਤ੍ਰਿਸ਼ਨਾ ਮਾਰੀ ਤ੍ਰੈ ਗੁਣ ਮੇਟੇ ਚੌਥੈ ਵਰਤੈ ਏਹਾ ਭਗਤ ਨਿਰਾਰੀ ਗੁਰਮੁਖ ਜੋਗ ਸਬਦ ਆਤਮ ਚੀਨੈ ਹਿਰਦੈ ਏਕ ਮੁਰਾਰੀ ਮਨੁਵਾਸਤਰ ਸਬਦੇ ਰਾਤਾ ਏਹਾ ਕਰਨੀ ਸਾਰੀ ਵੇਦ ਬਾਦ ਨਾ ਪਖੰਡ ਔਦੂ ਗੁਰਮੁਖ ਸਬਦ ਵਿਚਾਰੀ ਗੁਰਮੁਖ ਜੋਗ ਕਮਾਵੇ ਔਦੂ ਜਤ ਸਦ ਸਬਦ ਵਿਚਾਰੀ ਸ਼ਬਦ ਮਰੈ ਮਨ ਮਾਰੇ ਔਦੂ ਜੋਗ ਜੁਗਦ ਵਿਚਾਰੀ ਮਾਇਆ ਮੋਹ ਪਵ ਜਲ ਹੈ ਅਵਦੂ ਸ਼ਬਦ ਤਰੈ ਕੁਲ ਤਾਰੀ ਸ਼ਬਦ ਸੂਰ ਜੁਗ ਚਾਰੇ ਔਦੂ ਬਾਣੀ ਭਗਤ ਵਿਚਾਰੀ ਇਹੋ ਮਨ ਮਾਇਆ ਮੋਹਿ ਆਏ ਔਦੂ ਨਿਕਸੈ ਸ਼ਬਦ ਵਿਚਾਰੀ ਆਪੇ ਬਖਸ਼ੇ ਮੇਲ ਮਿਲਾਏ ਨਾਨਕ ਸਰਣ ਤੁਮਾਰੀ ਰਾਮ ਕਲੀ ਮਹੱਲਾ ਤੀਜਾ ਅਸ਼ਟਪਦੀਆਂ ਏਕ ਓੰਕਾਰ ਸਤਿਗੁਰ ਪ੍ਰਸਾਦ ਸਰਮੈ ਦੀਆ ਮੁੰਦਰਾ ਕੰਨੀ ਪਾਏ ਜੋਗੀ ਖਿੰਥਾ ਕਰ ਤੂੰ ਦਇਆ ਆਵਣ ਜਾਣ ਬਿਪੂਤ ਲਾਏ ਜੋਗੀ ਤਾ ਤੀਨ ਭਵਨ ਜਨ ਲਿਆ ਐਸੀ ਕਿੰਗੁਰੀ ਵਜਾਏ ਜੋਗੀ ਜਿਤ ਕਿੰਗੁਰੀ ਅਨਹਦ ਵਾਜੈ ਹਰ ਸੋ ਰਹਿ ਲਿਵਲਾਈ ਰਹਾਉ ਸਤ ਸੰਤੋਖ ਪਤ ਕਰ ਝੋਲੀ ਜੋਗੀ ਅੰਮ੍ਰਿਤ ਨਾਮ ਭੁਗਤ ਪਾਈ ਧਿਆਨ ਕਾ ਕਰ ਡੰਡਾ ਜੋਗੀ ਸਿੰਘੀ ਸੁਰਤ ਵਜਾਈ ਮਨ ਦ੍ਰਿੜ ਕਰ ਆਸਣ ਬੈਸ ਜੋਗੀ ਤਾਂ ਤੇਰੀ ਕਲਪਨਾ ਜਾਈ ਕਾਇਆ ਨਗਰੀ ਮੈਂ ਮੰਗਣ ਚੜ੍ਹੇ ਜੋਗੀ ਤਾਂ ਨਾਮ ਪੱਲੇ ਪਾਈ ਇਤੋ ਕਿੰਗੁਰੀ ਧਿਆਨ ਨਾ ਲਾਗੈ ਜੋਗੀ ਨਾ ਸਚ ਪੱਲੇ ਪਾਈ ਇਤੋ ਕਿੰਗੁਰੀ ਸਾਤ ਨ ਆਵੈ ਜੋਗੀ ਅਭਿਮਾਨ ਨਾ ਵਿੱਚ ਹੋ ਜਾਏ ਪਾਉ ਪਾਏ ਦੋਏ ਪਤ ਲਾਏ ਜੋਗੀ ਇਹੋ ਸਰੀਰ ਕਰ ਡੰਡੀ ਗੁਰਮੁਖ ਹੋਵੇ ਤਾਂ ਤੰਤੀ ਵਾਜੈ ਇਨ ਬਿਦ ਤ੍ਰਿਸ਼ਨਾ ਖੰਡੀ ਹੁਕਮ ਬੂਝੈ ਸੋ ਜੋਗੀ ਕਹੀਐ ਏਕ ਸੋਚ ਤਲਾਏ ਸਹਿਤਾ ਟੂਟੈ ਨਿਰਮਲ ਹੋਵੈ ਜੋਗ ਜੁਗ ਦੇਵ ਪਾਏ ਨਦਰੀ ਆਵਦਾ ਸਭ ਕਿਛ ਬਿਨਸੈ ਹਰ ਸੇਤੀ ਚਿਤ ਲਾਏ ਸਤਿਗੁਰ ਨਾਲ ਤੇਰੀ ਭਾਵਨੀ ਲਾਗੈ ਤਾ ਇਹ ਸੋਜੀ ਪਾਏ ਇਹੋ ਜੋਗ ਨ ਹੋਵੈ ਜੋਗੀ ਜੇ ਕੁਟੰਬ ਛੋੜ ਪਰ ਪਵਨ ਕਰੇ ਗ੍ਰਹਿ ਸਰੀਰ ਮੈਂ ਹਰ ਹਰ ਨਾਮ ਗੁਰ ਬਰਸਾਤੀ ਆਪਣਾ ਹਰ ਪ੍ਰਭ ਲਹੇ ਇਹੋ ਜਗਤ ਮਿੱਟੀ ਕਾ ਪੁਤਲਾ ਜੋਗੀ ਇਸ ਮੈਂ ਰੋਗ ਵੱਡਾ ਤ੍ਰਿਸ਼ਨਾ ਮਾਇਆ ਅਨੇਕ ਜਤਨ ਭੇਖ ਕਰੇ ਜੋਗੀ ਰੋਗ ਨਾ ਜਾਏ ਗਵਾਇਆ ਹਰ ਕਾ ਨਾਮ ਔਖਦ ਹੈ ਜੋਗੀ ਜਿਸਨੋ ਮਨ ਵਸਾਈ ਗੁਰਮੁਖ ਹੋਵੈ ਸੋਈ ਬੁਝੈ ਜੋਗ ਜੁਗਤ ਸੋ ਪਾਈ ਜੋਗੇ ਕਾ ਬਾਰਿਗ ਬਿਖਮ ਹੈ ਜੋਗੀ ਜਿਸਨੋ ਨਦਰ ਕਰੇ ਸੋ ਪਾਏ ਅੰਦਰ ਬਾਰੇ ਕੋ ਵੇਖੈ ਵਿੱਚ ਹੋ ਭਰਮ ਚੁਕਾਈ ਵਿਣ ਵਜਾਈ ਕਿੰਗਰੀ ਵਾਜੈ ਜੋਗੀ ਸਾ ਕਿੰਗਰੀ ਵਜਾਏ ਕਹੈ ਨਾਨਕ ਮੁਕਤ ਹੋਵੇ ਜੋਗੀ ਸਾਚੈ ਰਹੇ ਸਮਾਇ ਰਾਮ ਕਲੀ ਮਹੱਲਾ ਤੀਜਾ ਭਗਤ ਖਜ਼ਾਨਾ ਗੁਰਮੁਖ ਜਾਤਾ
ਸਤਿਗੁਰ ਬੂਝ 부ਝਾਈ। ਸੰਤ ਹੋ ਗੁਰਮੁਖ ਦੇ ਵਡਿਆਈ ਰਹਾਉ। ਸੱਚ ਰਹੋ ਸਦਾ ਸਹਿਜ ਸੁਖ ਉਪਜੈ ਕਾਮ ਕ੍ਰੋਧ ਵਿੱਚ ਹੋ ਜਾਈ। ਆਪ ਛੋੜ ਨਾਮ ਲਿਵ ਲਾਗੀ ਮਮਤਾ ਸ਼ਬਦ ਜਲਾਈ। ਜਿਸ ਤੇ ਉਪਜੇ ਤਿਸ ਤੇ ਬਿਰਸੈ ਅੰਤੇ ਨਾਮ ਸਗਾਈ। ਦਾ ਜੂਰ ਦੂਰ ਨਹਿ ਦੇਖੋ ਰਜਨਾ ਜਿਨ ਰਚਾਈ। ਸੱਚਾ ਸ਼ਬਦ ਰਵੈ ਕਢੇ ਅੰਤਰ ਸੱਚੇ ਸਿਉ ਲਿਵ ਲਾਈ। ਸਤ ਸੰਗਤ ਮੈਂ ਨਾਮ ਨਿਰਮੋਲਕ ਵੱਡੇ ਭਾਗ ਪਾਇਆ ਜਾਈ। ਪਰਮ ਨਾ ਭੁੱਲੋ ਸਤਿਗੁਰ ਸੇਵੋ ਮਨ ਰੱਖੋ ਇਕ ਠਾਈ। ਬਿਨ ਨਾਮੈ ਸਭ ਭੁੱਲੀ ਫਿਰਦੀ ਬਿਰਤਾ ਜਨਮ ਗਵਾਈ। ਜੋਗੀ ਜੁਗਤ ਗਵਾਈ ਹੰਡੈ ਪਾਖੰਡ ਜੋਗ ਨਾ ਭਾਈ। ਸੇਵ ਨਗਰੀ ਮੈਂ ਆਸਨ ਬੈਸੈ ਗੁਰ ਸਬਦੀ ਜੋਗ ਪਾਈ। ਧਾਤੁਰ ਬਾਜੀ ਸ਼ਬਦ ਨਿਵਾਰੇ ਨਾਮ ਸਹਿ ਮਨਿਆਈ। ਇਹੋ ਸਰੀਰ ਸਰਵਰ ਹੈ ਸੰਤੋ ਇਸਨਾਨ ਕਰੇ ਲਿਵ ਲਾਈ। ਨਾਮ ਇਸਨਾਨ ਕਰੇ ਸੇ ਜਨ ਨਿਰਮਲ ਸੌਦੇ ਮੈਲ ਗਵਾਈ। ਤ੍ਰੈ ਗੁਣ ਅਚੇਤ ਨਾਮ ਚੇਤੇ ਨਾਹੀ ਬਿਨ ਨਾਮੈ ਬਿਨ ਸਜਾਈ। ਬ੍ਰਹਮਾ ਵਿਸ਼ਨੂੰ ਮਹੇਸ਼ੁ ਤ੍ਰੈ ਮੂਰਤ ਤ੍ਰੈ ਗੁਣ ਪਰਮ ਬੁਲਾਈ। ਗੁਰ ਪ੍ਰਸਾਦੀ ਤ੍ਰਿਕਟੀ ਛੂਟੈ ਚੌਥੈ ਪਦ ਲਿਵ ਲਾਈ। ਪੰਡਤ ਪੜ੍ਹੇ ਪੜਵਾਦ ਵਖਾਣੇ ਤੰਨਾ ਬੂਝ ਨਾ ਪਾਈ। ਵਿਕਿਆ ਮਾਤੇ ਪਰਮ ਬੁਲਾਈ ਉਪਦੇਸ਼ ਕਹੇ ਕਿਸ ਪਾਈ। ਭਗਤ ਜਨਾ ਕੀ ਊਤਮ ਬਾਣੀ ਜੁਗ ਜੁਗ ਰਹੀ ਸਮਾਈ। ਬਾਣੀ ਲਾਗੇ ਸੋਗਤ ਪਾਈ ਸੌਦੇ ਸੱਚ ਸਮਾਈ। ਕਾਇਆ ਨਗਰੀ ਸੌਦੇ ਖੋਜੇ ਨਾਮ ਨੰਗਨਦ ਪਾਈ। ਮਨਸਾ ਮਾਰ ਮਨਸੈ ਸਮਾਣਾ ਬਿਨ ਰਸਨਾ ਉਸਤਤ ਕਰਾਈ। ਲੋਇਣ ਦੇਖ ਰਹੇ ਬਿਸਮਾਦੀ ਚਿਤ ਅਦਿਸ਼ਟ ਲਗਾਈ। ਅਦਿਸ਼ਟਦਾਰ ਹੈ ਨਿਰਾਲਮ ਜੋਤੀ ਜੋਤ ਮਿਲਾਈ। ਹਉ ਗੁਰ ਸਲਾਹੀ ਦਾ ਆਪਣਾ ਜਿਨ ਸਾਚੀ ਬੂਝ 부ਝਾਈ। ਨਾਨਕ ਏਕ ਕਹਿ ਬੇਨੰਤੀ ਨਾਮ ਹੋ ਗਤ ਪਦ ਪਾਈ। ਰਾਮ ਕਲੀ ਮਹਲਾ ਤੀਜਾ। ਹਰਿ ਕੀ ਪੂਜਾ ਦੁਲੰਭ ਹੈ ਸੰਤੋ ਕਹਿਣਾ ਕਛੂ ਨਾ ਜਾਈ। ਸੰਤੋ ਗੁਰਮੁਖ ਪੂਰਾ ਪਾਈ ਨਾਮੋ ਪੂਜ ਕਰਾਈ ਰਹਾਉ। ਹਰ ਬਿਨ ਸਭ ਕਿਛ ਮਹਿਲਾ ਸੰਤੋ ਕਿਆ ਹੋ ਪੂਜ ਚੜਾਈ। ਹਰ ਸਾਚੇ ਭਾਵੈ ਸਾ ਪੂਜਾ ਹੋਵੈ ਭਾਣਾ ਮਨ ਵਸਾਈ। ਪੂਜਾ ਕਰੈ ਸਭ ਲੋਕ ਸੰਤੋ ਮਨ ਮੁਖ ਥਾਈ ਨਾ ਪਾਈ। ਸਬਦ ਮਰੈ ਮਨ ਨਿਰਮਲ ਸੰਤੋ ਇਹ ਪੂਜਾ ਥਾਈ ਪਾਈ। ਪਿਤ ਪਾਵਨ ਸੇ ਜਨ ਸਾਚੇ ਏਕ ਸ਼ਬਦ ਲਿਵ ਲਾਈ। ਮੇਰੇ ਨਾਮੈ ਹੋਰ ਪੂਜ ਨਾ ਹੋਵੇ ਬਿਨਾ ਵੇ ਹੋਰ ਪੂਜ ਨਾ ਹੋਵੇ। ਭਰਮ ਭੁਲੀ ਲੋਕਾਈ ਗੁਰਮੁਖ ਆ ਪਛਾਣੈ ਸੰਤੋ ਰਾਮ ਨਾਮ ਲਿਵ ਲਾਈ। ਆਪੇ ਨਿਰਮਲ ਪੂਜ ਕਰਾਏ ਗੁਰ ਸਬਦੀ ਥਾਏ ਪਾਈ। ਪੂਜਾ ਕਰੇ ਪਰ ਬਿਦ ਨਹੀਂ ਜਾਣੇ ਦੂਜੈ ਪਾਈ ਮਲ ਲਾਈ। ਗੁਰਮੁਖ ਹੋਵੈ ਸੋ ਪੂਜਾ ਜਾਣੈ ਪਾਣਾ ਮਨ ਵਸਾਈ। ਭਾਣੇ ਤੇ ਸਭ ਸੁਖ ਪਾਵੈ ਸੰਤੋ ਅੰਤੇ ਨਾਮ ਸਿਖਾਈ। ਆਪਣਾ ਆਪ ਨਾ ਪਛਾਣੇ ਸੰਤੋ ਕੂੜ ਕਰੇ ਵਡਿਆਈ। ਪਖੰਡ ਕੀਨੈ ਜਮਨੀ ਛੂਟੈ ਲੈ ਜੈਸੀ ਪਤ ਗਵਾਈ। ਜਿਨੇ ਅੰਦਰ ਸ਼ਬਦ ਆਪ ਪਛਾਣੇ ਗਤ ਮਿਤ ਤਿਨਹੀ ਪਾਈ। ਇਹੋ ਮਨੁਆ ਸੁਨ ਸਮਾਦ ਲਗਾਵੈ ਜੋਤੀ ਜੋਤ ਮਿਲਾਈ। ਸੁਣ ਸੁਣ ਗੁਰਮੁਖ ਨਾਮ ਵਖਾਣੇ ਸਤ ਸੰਗਤ ਮਿਲਾਈ। ਗੁਰਮੁਖ ਗਾਵੈ ਆਪ ਗਵਾਵੈ ਦਰ ਸਾਚੈ ਸੋਭਾ ਪਾਈ। ਸੱਚੀ ਬਾਣੀ ਸੱਚ ਵਿਖਾਣੈ ਸੱਚ ਨਾਮ ਲਿਵ ਲਾਈ। ਪੈ ਪੰਜਨ ਅਤ ਪਾਪ ਨਿਖੰਜਨ ਮੇਰਾ ਪ੍ਰਭ ਅੰਤ ਸਖਾਈ। ਸਭ ਕਿਛ ਆਪੇ ਆਪ ਵਰਤੈ ਨਾਨਕ ਨਾਮ ਵਡਿਆਈ। ਰਾਮ ਕਲੀ ਮਹਲਾ ਤੀਜਾ। ਹਮ ਕੁਚਲ ਕੁਜੀਲ ਅਤ ਅਭਿਮਾਨੀ ਮਿਲ ਸਬਦੇ ਮੈਲ ਉਤਾਰੀ। ਸੰਤੋ ਗੁਰਮੁਖ ਨਾਮ ਨਿਸਤਾਰੀ। ਸੱਚਾ ਨਾਮ ਵਸਿਆ ਕਟੇ ਅੰਤਰ ਕਰਤੈ ਆਪ ਸਵਾਰੀ ਰਹਾਉ। ਪਾਸ ਬਰਸੇ ਫਿਰ ਪਾਰਸ ਹੋਏ ਹਰ ਜੀਉ ਆਪਣੀ ਕਿਰਪਾ ਧਾਰੀ। ਇਕ ਪੇਖ ਕਰਹਿ ਫਿਰੇ ਅਭਿਮਾਨੀ ਤਿਨ ਜੂਐ ਬਾਜੀ ਹਾਰੀ। ਇਕ ਅਨਦਿਨ ਭਗਤ ਕਰਹਿ ਦਿਨ ਰਾਤੀ। ਰਾਮ ਨਾਮ ਉਰ ਤਾਰੀ। ਅੰਦਰ ਰਾਤੇ ਸਹਿਜੇ ਮਾਤੇ ਸਹਿਜੇ ਹੋਮੈ ਮਾਰੀ। ਪੈ ਬਿਨ ਭਗਤ ਨਾ ਹੋਈ ਕਭੀ ਪੈ ਪਾਏ ਭਗਤ ਸਵਾਰੀ। ਮਾਇਆ ਮੋਹ ਸ਼ਬਦ ਜਲਾਇਆ ਗਿਆਨ ਤਤ ਵਿਚਾਰੀ।
ਆਪੇ ਆਪ ਕਰਾਏ ਕਰਤਾ, ਆਪੇ ਬਖਸ਼ ਭੰਡਾਰੀ। ਤਿਸ ਕਿਆ ਗੁਣਾ ਕਾ ਅੰਤ ਨ ਪਾਇਆ, ਹੋ ਗਾਵਾਂ ਸ਼ਬਦ ਵਿਚਾਰੀ। ਹਰ ਜਿਉ ਜਪੀ ਹਰ ਜਿਉ ਸਲਾਹੀ, ਵਿੱਚੋਂ ਆਪ ਨਿਵਾਰੀ। ਨਾਮ ਪਦਾਰਥ ਗੁਰ ਤੇ ਪਾਇਆ, ਅਖੁੱਟ ਸੱਚੇ ਭੰਡਾਰੀ। ਆਪਣੇ ਭਗਤਾਂ ਨੂੰ ਆਪੇ ਤੁਠਾ, ਆਪਣੀ ਕਿਰਪਾ ਕਰ ਕਰਤਾਰੀ। ਤਿਨ ਸਾਚੇ ਨਾਮ ਕਿਦਾਂ ਭੁਖ ਲਾਗੀ, ਗਾਵਨ ਸਬਦ ਵਿਚਾਰੀ। ਜਿਉ ਪਿੰਡ ਸਭ ਕਿਛ ਹੈ ਤਿਸ ਕਾ, ਆਖਣ ਬਿਖਮ ਵਿਚਾਰੀ। ਸ਼ਬਦ ਲਗੇ ਸੇ ਜਨ ਇਸਤਰੇ, ਪਉ ਜਲ ਪਾਰ ਉਤਾਰੀ। ਬਿਨ ਹਰ ਸਾਚੇ ਕੋ ਪਾਰ ਨ ਪਾਵੈ, ਬੂਝੈ ਕੋ ਵਿਚਾਰੀ। ਜੋ ਤੁਰ ਲਿਖਿਆ ਸੋਈ ਪਾਇਆ, ਮਿਲ ਹਰ ਸ਼ਬਦ ਸਵਾਰੀ। ਕਾਇਆ ਕੰਜਰ ਸਬਦੇ ਰਾਤੀ, ਸਾਚੈ ਨਾਏ ਪਿਆਰੀ। ਕਾਇਆ ਅੰਮ੍ਰਿਤ ਰਹੀ ਭਰਪੂਰੇ, ਪਾਈਐ ਸ਼ਬਦ ਵਿਚਾਰੀ। ਜੋ ਪ੍ਰਭ ਖੋਜੇ ਸੇਈ ਪਾਵੇ, ਹੋਰ ਫੂਟ ਮੋਏ ਅਹੰਕਾਰੀ। ਬਾਦੀ ਬਿਨ ਸੇ ਸੇਵਕ ਸੇਵੇ, ਗੁਰ ਕੈ ਹੇਤ ਪਿਆਰੀ। ਸੋ ਜੋਗੀ ਤਤ ਗਿਆਨ ਵਿਚਾਰੇ, ਹਉਮੈ ਤ੍ਰਿਸ਼ਨਾ ਮਾਰੀ। ਸਤਿਗੁਰ ਦਾਤਾ ਤਿਨੈ ਪਛਾਤਾ, ਜਿਸਨੋ ਕਿਰਪਾ ਤੁਮਾਰੀ। ਸਤਿਗੁਰ ਨਾ ਸੇਵਹਿ ਮਾਇਆ ਲਾਗੇ, ਡੂਬ ਮੋਏ ਅਹੰਕਾਰੀ। ਜਿਚਰ ਅੰਦਰ ਸਾਜ ਤਿਚਰ ਸੇਵਾ ਕੀਜੈ, ਜਾਇ ਮਿਲਿਐ ਰਾਮ ਮੁਰਾਰੀ। ਅਨ ਦਿਨ ਜਾਗਤ ਰਹਿ ਦਿਨ ਰਾਤੀ, ਆਪਣੇ ਪ੍ਰੈ ਪ੍ਰੀਤ ਪਿਆਰੀ। ਤਨ ਮਨ ਵਾਰੀ ਵਾਰ ਘੁਮਾਈ, ਆਪਣੇ ਗੁਰ ਵਿਟਹੋ ਬਲਿਹਾਰੀ। ਮਾਇਆ ਮੋਹ ਬਿੰਸ ਜਾਏਗਾ, ਉਬਰੇ ਸਦ ਵਿਚਾਰੀ। ਆਪ ਜਗਾਏ ਸੀ ਜਾਗੀ, ਗੁਰ ਕੈ ਸਬਦ ਵਿਚਾਰੀ। ਨਾਨਕ ਸੇਈ ਮੁਏ ਜੇ ਨਾਮ ਨ ਚੇਤੇ, ਭਗਤ ਜੀਵੇ ਵਿਚਾਰੀ। ਰਾਮ ਕਲੀ ਮਹੱਲਾ ਤੀਜਾ। ਨਾਮ ਖਜ਼ਾਨਾ ਗੁਰ ਤੇ ਪਾਇਆ, ਤ੍ਰਿਪਤ ਰਹੇ ਆਗਾਈ। ਸੰਤੋ ਗੁਰਮੁਖ ਮੁਕਤ ਗਤ ਪਾਈ। ਏਕ ਨਾਮ ਵਸਿਆ ਕਟ ਅੰਤਰ, ਪੂਰੇ ਕੀ ਵਡਿਆਈ। ਰਹਾਉ ਆਪੇ ਕਰਤਾ ਆਪੇ ਭੁਗਤਾ, ਦੇਂਦਾ ਰਿਜਕ ਸਬਾਈ। ਜੋ ਕੁਛ ਕਰਨਾ ਸੋ ਕਰ ਰਿਹਾ, ਵਰਨਾ ਕਰਨਾ ਜਾਈ। ਆਪੇ ਸਾਜੇ ਸ੍ਰਿਸ਼ਟ ਪਾਏ, ਸਿਰ ਸਿਰ ਧੰਦੈ ਲਾਈ। ਤਿਸਹਿ ਸਰੇਵਹੁ ਤਾਂ ਸੁਖ ਪਾਵਹੁ, ਸਤਿਗੁਰ ਮੇਲ ਮਿਲਾਈ। ਆਪਣਾ ਆਪ ਆਪ ਪਾਏ, ਲਖ ਨ ਲਖਣਾ ਜਾਈ। ਆਪੇ ਮਾਰਜੇ ਵਾਲੇ, ਆਪੇ ਤਿਸਨੋ ਤਿਲ ਨ ਤਮਾਈ। ਇਕ ਦਾਤੇ ਇਕ ਮੰਗਤੇ ਕੀਤੇ, ਆਪੇ ਭਗਤ ਕਰਾਈ। ਸੇ ਵਡ ਭਾਗੀ ਜਿਨੀ ਏਕੋ ਜਾਤਾ, ਸੱਚੇ ਰਹੇ ਸਮਾਈ। ਆਪ ਸਰੂਪ ਸਿਆਣਾ ਆਪੇ, ਕੀਮਤ ਕਹਿਣ ਨ ਜਾਈ। ਆਪੇ ਦੁਖ ਸੁਖ ਪਾਏ ਅੰਤਰ, ਆਪੇ ਭਰਮ ਭੁਲਾਈ। ਵੱਡਾ ਦਾਤਾ ਗੁਰਮੁਖ ਜਾਤਾ, ਨਿਗੁਰੀ ਅੰਧ ਫਿਰੈ ਲੋਕਾਈ। ਜਿਨੀ ਚਾਕਿਆ ਤਿਨਾ ਸਾਧ ਆਇਆ, ਸਤਿਗੁਰ ਬੂਝ ਬੁਝਾਈ। ਇਕ ਨਾ ਨਾਵੋ ਆਪੁਲਾ, ਇਕ ਨਾ ਗੁਰਮੁਖ ਦੇ ਬੁਝਾਈ। ਸਦਾ ਸਦਾ ਸਲਾਹਿਓ ਸੰਤੋ, ਤਿਸ ਦੀ ਵੱਡੀ ਵਡਿਆਈ। ਤਿਸ ਬਿਨ ਅਵਰ ਨਾ ਕੋਈ ਰਾਜਾ, ਕਰਤ ਪਾਵਸ ਬਣਤ ਬਣਾਈ। ਨਿਆਓ ਤਿਸੈ ਕਾ ਹੈ ਸਦ ਸਾਚਾ, ਵਿਰਲੇ ਹੁਕਮ ਨਾਈ। ਜਿਸਨੋ ਪ੍ਰਾਣੀ ਦਾਤੇ ਆਵੋ, ਜਨ ਗੁਰਮੁਖ ਬਣਤ ਬਣਾਈ। ਸਤਿਗੁਰ ਭੇਟੈ ਸੋ ਜਨ ਸੀਜੈ, ਜਿਸ ਹਿਰਦੈ ਨਾਮ ਵਸਾਈ। ਸੱਚਾ ਆਪ ਸਦਾ ਹੈ ਸਾਚਾ, ਬਾਣੀ ਸ਼ਬਦ ਸੁਣਾਈ। ਨਾਨਕ ਸੁਣ ਵੇਖਿਆ ਬਿਸਮਾਦ, ਮੇਰਾ ਪ੍ਰਭ ਰਵਿਆ ਸਰਬ ਠਾਈ। ਰਾਮ ਕਲੀ ਮਹੱਲਾ ਪੰਜਵਾਂ। ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਨਹੀ ਕੀਆ ਪਰਵਿਰਤ ਪਸਾਰਾ, ਕਿਨਹੀ ਕੀਆ ਪੂਜਾ ਵਿਸਥਾਰਾ। ਕਿਨਹੀ ਨਿਵਲ ਭਯੰਗਮ ਸਾਧੇ, ਮੋਹਿ ਦੀਨ ਹਾਰ ਹਾਰਿ ਅਰਾਧੇ। ਤੇਰਾ ਭਰੋਸਾ ਪਿਆਰੇ, ਅਨ ਜਨ ਵੇਸਾ ਰਹਾਉ। ਕਿਨਹੀ ਗ੍ਰਹ ਤਜ ਵਾਨਖੰਡ ਪਾਇਆ, ਕਿਨਹੀ ਮੋਨ ਵਦੂ ਸਦਾਇਆ। ਕੋਈ ਕਹਿ ਤੋ ਅਨੰਨ ਭਗਉਤੀ, ਮੋਹਿ ਦੀਨ ਹਾਰ ਹਰ ਓਟ ਲੀਤੀ। ਕਿਨਹੀ ਗਿਆ ਤੀਰਥਵਾਸੀ, ਕੋਈ ਅਨ ਤਜ ਭਇਆ ਉਦਾਸੀ। ਕਿਨਹੀ ਭਵਨ ਸਭ ਧਰਤੀ ਕਰਿਆ, ਮੋਹਿ ਦੀਨ ਹਾਰ ਹਰ ਦਰ ਪਰਿਆ। ਕਿਨਹੀ ਗਿਆ ਮੈਂ ਕੁਲਹਿ ਵਡਿਆਈ, ਕਿਨਹੀ ਗਿਆ ਬਾਹਾ ਬਹੁ ਭਾਈ। ਕੋਈ ਕਹੈ ਮੈਂ ਧਨੈ ਪਸਾਰਾ,
मोह दीन हर हर आधारा। किन्हीं कूकर नृत कराए, किन्हू वर्तने माला पाए, किन्हीं तिल गोपी चंदन लाया। मोह दीन हार हर हर त्याया, किन्हीं सिद्ध व चेटक लाए, किन्हीं भेह व थाड़ बनाए, किन्हीं तंदमंद व खेवा। मोह दीन हार हार हर सेवा, कोई चतुर कहावै पंडित, को खड़ कर्म सहस्यो मंडित। कोई करै 400 करनी, मोह दीन हर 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 सरनी। सगले कर्म धर्म जोग सो देवे नावै, हे माना प्रबोधे। कहो नानक जो सासंग पाया, बुझे तृष्णा मां सीत लाया। रामकली महला पंजवा। इस पानी ते जिंतु घरिया, माटी गाले देवरा करया। उकत जोत लै सूरत प्रीखिया, मात कर्म में जंतु राखिया। राखण हार समार जन, सगले छोड़ विचार मन रहाओ। जेंदिए तुद बा मैं तारी, जेंदिए प्रात पदहारी। जेंदिए तुद बंतार मीता, ते ठाको राख ले हो चीता। जेंदिया तुद पवन मोला, जेंदिया तुद नीर निर्मोला। जेंदिया तुद पावक बल्ला, ते ठाकर की रामन सरना। क्षति अमर जन भोजन दिए, अंतर था आठ रावण को दिए। बसता दियो बर्तन बलना, ते ठाक के चित्राग चरना। पेखण को नेत्र, सुनन को करना। हस्त कमावन, बासन रचना। चरण जल सिर दी कीनो मेरा, मति के पूजो पैरा। अपवित्र पवित्र जिंदु करया, सगल जोन में तू सिर तरया। तुलसी भावै नहीं सी, आकार सड़ मन प्रत ईजय। इहाँ उहाँ कहो ही जल कर देखिए, तो इति मान आलस कर विसरिया। एक निमुख न सराय, हम अपराधी निर्गुणियारे। ना के सेवा ना कर मारे, गुरु बड़ भागी मिलिया। नानक दास संपत तरय, राम कली महला पंजवा। काहूँ बिहावे रंग रस रूप, काहूँ बिहावे माय बाप पूत। काहूँ बिहावे राज मिल्ख बाप, और संग बिहावे हर नाम दारा। रचना साजमणि साव का एक तनी रहाओ। काहूँ बिहावे बेदरबा, काहूँ बिहावे रसना साध। काहूँ बिहावे लौट संग नारी, संत रचे केवल नाम मुरारी। काहूँ बिहावे खेल जुआ, काहूँ बिहावे आमली हुआ। काहूँ बिहावे परद्रव चुराए, हर दिन बिहावे नाम ते आए। काहूँ बिहावे जोत पूजा, काहूँ रोग सो परमीजा। काहूँ पवन धार जात बिहाय, संग बिहावे कीर्तन गाय। काहूँ बिहावे देने जात, काहूँ बिहावे सो पिण माल। काहूँ बिहावे बाल परावत, संत बिहावे जस गावत। काहूँ बिहावे नर नारी गणरते, काहूँ बिहावे जिये हरते। काहूँ बिहावे राजमंडल ते, संत बिहावे हर जस करते। काहूँ बिहावे मता मसूरत, काहूँ बिहावे सेवा जरूरत। काहूँ बिहावे सोदा जिय, संत बिहावे हर पीवे। जित को लाया तित ही लगाना, ना को मोह नहीं को सियाणा। करके बैठ देवै नाव, नानक के बल बल जाओ। राम कली महला पंजवा। दावा गण रहे हर बूट, मात गर्भ संकट दे छूट। जहाँ कर्म सिमरत पौ जाए, तह संजना राखे। अनाए ऐसे राखण हार दयाल, जल का देखो तुम प्रतिपा रहाओ। जल पियो जो त्रिखा मटंत, धन विकसय ग्रह आवत कन। लोभी का तन प्राण धार, तो हर जन हर नाम प्यार। किरसानी जो राखे, रख मात पिता दया जो बाला। प्रीतम देख प्रीतम मिल जाए, त्यों हर दिन रखे कंठ लाए। जो अंदला पेग तो है ना, गूंगा बद गावे बछंद। पिंगल पर्वत परते पार, हर के नाम सगले उदार। जो पावक संग सीत को नाश, ऐसे प्राचर संग मिला। जो साबन कापर उजल होत, नाम जो सब परम पखोत। जो चकवी सूरज किया, जो चाल बूंद की प्याज। जो करंक नाद करन सुमाने, त्योहार नाम हार जस मने सुखाने। तुमरी कृपा दे लागे वेद, दयाल भय ताय आय ची। दया तन धारण हार, बंधन ते हुई छुटकार। सावधान देखे न्याणिया लोए, ते बिंदु जय वरना कोई। परम पै छूटे गुर प्रसाद, नाने पे को सा बिस्मा। राम कली महला पंजवा। जी जन सा पेखिया, पर सगल तुम्हारी धारणा। यो मन हर के नाम दान रहाओ। किन में थापे कुदरत सब करते के कारण। काम क्रोध लोभ झूठ निंदा, साधु संग बेदारना। नाम जब तमा निर्मल होवे, सो गए सोग धारणा। पग सरन जो आवे प्राणी थी, इहाँ ऊहाँ ना हारना। सो दोए मन की बिरथा, तुम ही आ गए सानंद दाता। सबना जिया का अपन किया पालना। अनक बार कोट जन ऊपर नानक वैया वारना।
ਰਾਮ ਕਲੀ ਮਹੱਲਾ ਪੰਜਵਾਂ ਅਸ਼ਟਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਦਰਸ਼ਨ ਪੇੜੇ ਪਾਸੋਂ ਨਾਸੇ ਹਰ ਸੁਣਦੇ ਮਲਾਈ। ਮੇਰਾ ਗੁਰ ਪਰਮੇਸ਼ਰ ਸੁਖਦਾਈ। ਪਾਰ ਬ੍ਰਹਮ ਕਾ ਨਾਮ ਤਰਾਇ ਅੰਤੇ ਹੋਏ ਸਖਾਈ ਰਹਾਓ। ਸਲ ਦੁਖ ਕਾ ਡੇਰਾ ਪੁੰਨ ਸੰਤੁਰ ਮੁਖ ਲਾਈ। ਪਦ ਪ੍ਰਿय ਕੀ ਅਖਨ ਭੀਤਰ ਗਿਆਨ ਅੰਧੇਰ ਮੰਜਾਈ। ਕਰਨ ਕਾਰ ਸਮਰਾ ਸੁਆਮੀ ਨਾਨਕ ਤੀ ਸ਼ਰਨਾਈ। ਬੰਧਨ ਤੋੜ ਚਰਨ ਕਮਲ ਦ੍ਰਿੜਾਇ। ਸ਼ਬਦ ਲਿਵਲਾਈ ਅੰਤ ਕੋ ਵਿਖਿਆ ਤੇ ਕਾਢਿਓ ਸਾਜ ਸ਼ਬਦ ਬਣਿਆਈ। ਜਨਮ ਮਰਨ ਕਾ ਸੰਸਾ ਚੁਕਾ ਬਾਹੜ ਕਤਹੂ ਨਾ ਧਾਈ। ਨਾਮ ਸਾਰੇ ਹਮਾਰਾ ਤਾਮ੍ਰਿਤ ਪੀ ਤ੍ਰਿਪਤਾਈ। ਸੰਤ ਸੰਗ ਮਿਲ ਕੀਰਤਨ ਗਾਇਆ ਨੇ ਚਲ ਵਸਿਆ ਜਾਈ। ਪੂਰ ਹੈ ਗੁਰਪੂਰੀ ਮਾਤੀ ਨੀ ਹਰ ਬਣਿਆ ਨ ਭਾਈ। ਨਾਮਦਾਨ ਪਾਇ ਭਾਗੀ ਨਾਨਕ ਨਰਕ ਨ ਜਾਈ। ਕਾਲ ਸਿਆਨ ਮੁਕਤ ਨਾ ਮੇਰੀ ਪੂਰੈ ਗੁਰੂ ਕਮਾਈ। ਜਪ ਤਪ ਸੰਜਮ ਸੋਚੈ ਸੋਈ ਆਪੇ ਕਰੇ ਕਰਾਈ। ਪੁੱਤਰ ਕਲਤਰ ਮਾਂ ਵਿਖਿਆ ਮੈਂ ਗੁਰ ਸਾਚੇ ਲਾਇ ਤਰਾਈ। ਆਪਣੇ ਜੀਤੇ ਆਪ ਸੰਭਾਲੇ ਆਵਲੀਏ ਲੜ ਲਾਈ। ਸਾਇਤਮ ਕਾ ਬੇੜਾ ਬਾਂਧਿਆ ਬਹੁ ਜਲ ਪਾ ਪਰਾਈ। ਬੇਸ਼ੁਮਾਰ ਬੇਅੰਤ ਸੁਆਮੀ ਨਾਨਕ ਬਲ ਬਲ ਜਾਈ। ਅਕਾਲ ਮੂਰਤ ਜੁਨੀ ਸ਼ੰਭੋ ਕਾਲੰਕਾਰ ਦੇ ਭਾਈ। ਅੰਦਰ ਜਾਮੀ ਜੀਨ ਕਾ ਦਾਤਾ ਦੇਖ ਤ੍ਰਿਪਤ ਘਾਈ। ਏਕ ਓੰਕਾਰ ਨਿਰੰਜਨ ਪੋ ਸਭ ਜਲ ਤਰਿਆ ਸੁਮਾਈ। ਭਗਤ ਦਾਨ ਭਗਤਾ ਕੋ ਦੀਨਾ ਨਾਨਕ ਜਾਚੇ ਮਾਈ। ਰਾਮ ਕਲੀ ਮਹੱਲਾ ਪੰਜਵਾਂ ਸ਼ਲੋਕ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਮਨ ਤਾਰਾ ਧਰਮ ਪਿਆਰੇ ਹ ਪ੍ਰੇਮ ਭਗਤ ਬਣਿਆਈ। ਸੰਤੋ ਸਤਿਗੁਰੂ ਖੇਪ ਨਿਵਾਈ। ਸੰਤੋ ਹਰ ਨਾਮ ਲਾਹ ਦਾਸ ਕੋ ਦਿਆ। ਸਗਲੀ ਤਿਸ਼ੋਂ ਲਾਈ। ਸੰਤੋ ਰਹਾ ਖੋਜਤ ਲਾ ਲਿਖ ਪਾਇਆ। ਹਰ ਕੀਮਤ ਕਹਿ ਨ ਜਾਈ। ਸੰਤੋ ਚਰਨ ਕਮਲ ਸੋ ਲਾਗੋ ਧਿਆਨਾ। ਸਾਚੇ ਦਰਸ਼ਨ ਆਈ। ਸੰਤ ਗੁਣ ਗਾਵਤ ਭੈ ਨਿਆਲਾ। ਸਿਮਰਤ ਤ੍ਰਿਪਤ ਘਾਈ। ਸੰਤੋ ਆਤਮ ਰਾਮ ਰਵਿਆ ਸਭਿਆਂ ਕਤ ਆਵੇ ਕ ਜਾਈ। ਸੰਤੋ ਆ ਜੁਗਾਦੀ ਹੈ ਪੀਓ ਸਭ ਜੀਆਂ ਕਾ ਸੁਖਦਾਈ। ਸੰਤ ਆਪ ਅੰਤ ਨਹੀਂ ਪਾਈ ਹੈ ਪੂਰਿਆ ਸਭ ਠਾਈ। ਸੰਤੋ ਮੀਤ ਸਾਜਨ ਮਾਲ ਜੋਬਨ ਸੁਤ ਹਰ ਨਾਨਕ ਪਾ ਮੇਰੀ ਮਾਈ। ਸੰਤੋ ਰਾਮ ਕਲੀ ਮਹੱਲਾ ਪੰਜਵਾਂ। ਮਨ ਬਚ ਕਰਮ ਰਾਮ ਨਾਮ ਚੇਤਾਰੀ। ਕੋਮਲ ਗੇਰ ਮਾਤ ਵੇਖਣੀ ਗੁਰਮੁਖ ਨਾਨਕ ਪਾਰ ਉਤਾਰੀ। ਰਹਾਉ ਅੰਤਰ ਸੂਖਾ ਬਾਹਰ ਸੂਖਾ। ਹਰ ਜਪ ਮਰਨ ਭੈ ਦੁਸ਼ਟਾਰੀ। ਜੇਤੇ ਲਾਗੇ ਦਿਨ ਨਿਵਾਰੇ ਪ੍ਰਭੂ ਆਪਣੀ ਕਿਰਪਾ ਧਾਰੀ। ਉਤਰੇ ਸੰਤ ਪਰੇ ਹਰ ਸਰਨੀ ਭਜ ਬਿਨਸੇ ਮਾ ਅਹੰਕਾਰੀ। ਸਾਧੂ ਸੰਗਤ ਇਹ ਫਲ ਪਾਏ ਕੇਵਲ ਨਾਮ ਆਧਾਰੀ। ਨਾ ਕੋਈ ਸੂਰ ਨਾ ਕੋਈ ਹੀਣਾ ਸਭ ਪ੍ਰਗਟੀ ਜੋਤ ਤੁਮਾਰੀ। ਤੁਮ ਸਮਰਾਥ ਕਥ ਗੁਰ ਰਵਿਆ ਏਕ ਮਰਾਰੀ। ਕੀਮਤ ਕੌਣ ਕਰੇ ਤੇਰੀ ਕਰਦੇ ਪ੍ਰਵੰਤ ਨ ਪਰਵਾਰੀ। ਨਾਮ ਦਾ ਨਾਨਕ ਵਡਿਆਈ ਤੇਰੇ ਸੰਤ ਜਨਾ ਰੇ ਨਾਰੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸਹਿਤੀ ਮਨੋ ਜੀਆਂ ਵਾਧਾਈਆਂ। ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣੇ ਆਈਆਂ। ਸ਼ਬਦੋ ਤਾਂ ਗਾਵਹੁ ਹਰੀ ਕੇਰਾ। ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ। ਸਤਿਗੁਰੂ ਮੈਂ ਪਾਇਆ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾ ਰਹੋ ਤੂੰ ਮਨ ਮੇਰੇ ਦੋਸਾ ਵਿਸਾ। ਨੰਗੀ ਕਾਰੋ ਕਰੇ ਤੇਰਾ ਕਾਰਿ ਸਭ ਸਵਾਰਨਾ। ਸ਼ਵਨਾ ਗਲਾ ਸੁਮਰਾ ਸੁਆਮੀ ਸੋਗ ਮਨ ਹਉ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ ਘਰ ਤਾਂ ਤੇਰਾ ਸਭ ਕੇ ਛੈ। ਜੇ ਦੇ ਸੋ ਪਾਵੇ ਸਦਾ ਸਿਵ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕਹਿ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ। ਸਾਜ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਾਨਾ ਵਸਿਆ ਇੱਛਾ ਸਭ ਪੁਜਾਈਆਂ। ਸਦਾ ਗੁਰਬਾਨ ਕੀਤਾ ਗੁਰ ਬੈਠੋ ਜਹਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤ ਹੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੈ ਘਰ ਸੁਭਾਗੈ। ਸ਼ਬਦ ਵਾਜੇ ਕਾਲਾ ਜਿਤ ਕਰ ਧਾਰਿਆ। ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ। ਸਾਜੀ ਲਿਵੈ ਮੈਂ ਦੇਨ ਮਾਣੀ ਲਿਵੈ ਵਾਜੂ ਕਿਆ ਕਰੇ ਵਿਚਾਰੀਆ। ਤੁਧ ਵਾਜ ਸਮਨਾਦ ਕੋਈ ਨਾਹੀ ਕਿਰਪਾ ਕਰ ਬਨਵਾਰੀਆ।
ਇਹ ਸੁਨੋ ਹੋਰ ਥਾਓ ਨਾਹੀ ਸੌ ਲਾਖ ਸਵਾਰੀਆ ਕਹੈ ਨਾਨਕ ਲੇਵੈ ਬਾਝਉ ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ ਕਰ ਕਿਰਪਾ ਕਿਰਲੇ ਕਟੇ ਗਿਆਨ ਅੰਜਨ ਸਾਰਿਆ। ਅੰਦਰ ਹਉ ਜਿਨ ਕਾ ਮਹਉ ਟੁੱਟਾ ਤਿਨ ਕਾ ਸ਼ਬਦ ਸਚੈ ਸਵਾਰਿਆ ਕਹੈ ਨਾਨਕ ਇਹੋ ਆਨੰਦ ਹੈ ਆਨੰਦ ਗੁਰ ਤੇ ਜਾਣਿਆ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ ਪਾਵੈ ਤਾਂ ਸੋ ਜਨ ਦੇਹ ਜਿਸਨੋ ਹੋਰ ਕਿਆ ਕਰੇ ਵਿਚਾਰੇ ਪਰਮ ਪੋਲੇ ਫਿਰ ਹੰਦਾ ਹੈ ਜਸ ਇਕ ਨਾਮ ਲਾਗ ਸੁਹਾਰਿਆ ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਜੀਣਾ ਪਾਣਾ ਪਾਵੇ ਕਹਿਣਾ ਜਿਤੇ ਪਿਆਰੇ ਸੋਈ ਜਨ ਪਾਵੇ ਆਵੋ ਸੰਤ ਪਿਆਰੇ ਹੋ। ਅਕਾਦ ਕੀ ਕਰੈ ਕਹਾਣੀ ਕਦ ਕਰੀ ਕੇ ਦੁਆਰੇ ਪਾਈਏ। ਤਨ ਮਨ ਧਨ ਸਭ ਸੋਮ ਗੁਰ ਕਉ ਹੋਗਾ ਮੰਨਿਆ ਪਾਈਆ ਹੁਕਮ ਮੰਨੋ ਗੁਰੂ ਕੇਰਾ ਗਾਵੋ ਸੱਚੀ ਬਾਣੀ ਕਹੈ ਨਾਨਕ ਸੁਣੋ ਸੰਤੋ ਕਥਿਓ ਕਾਦ ਕਹਾਣੀ। ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ ਚਤੁਰਾਈ ਨਾ ਪਾਇਆ ਕਿਨੈ ਸੁਣ ਮਨ ਮੇਰੇ ਆਏ ਮਾਇਆ ਮੋਣੀ ਇਹ ਭਰਮ ਭੁਲਾਇਆ ਮਾਇਆ ਤਾਂ ਮੋਣੀ ਤਿਨੈ ਜਿਨ ਠਗਾਉਲੀ ਪਾਈਆ। ਕੁਰਬਾਨ ਕੀਤਾ ਤਿਸੇ ਬੇਟੋ ਜਨਮ ਮੀਠਾ ਲਾਇਆ ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ ਉਹ ਕਟੰਬ ਤੂੰ ਜੇ ਦੇਖਦਾ ਚੱਲੈ ਨਾ ਹੀ ਤੇਰਾ ਨਾਲੇ ਸਾਥ ਤੇਰਾ ਚੱਲੈ ਨਾ ਤਿਸ ਨਾਲ ਕਿਉਂ ਚਿਤਲਾਈ। ਐਸਾ ਕਉ ਮੂਲੇ ਨਾ ਕੀਚੈ ਜੇ ਤਨ ਪਛੋਤਾਈ ਹੈ। ਸਾਧੂ ਕਾ ਉਪਦੇਸ਼ ਸੰਤੂ ਹੋਵੈ ਤੇਰਾ ਨਾਲੇ ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸਚ ਸੰਭਾਲਿਆ ਗਾਮੇ ਗੋਚਰਾ ਤੇਰਾ ਅੰਤ ਨ ਪਾਇਆ। ਅੰਤੋਂ ਨਾ ਪਾਇਆ ਕਿਨਾ ਤੇਰਾ ਆਪਣਾ ਆਪ ਤੂੰ ਜਾਣੇ। ਜੀ ਜਨ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੇ ਆਖੇ ਤਾਂ ਵੇਖੇ ਸਭ ਤੂੰ ਹੈ। ਜਿਨ ਜਲ ਤਿਉ ਪਾਇਆ ਕਹਿ ਨਾ ਤੂੰ ਸਦਾ ਗਾਮੈ ਤੇਰਾ ਅੰਤ ਨ ਪਾਇਆ। ਸੋਰ ਨਰ ਮੁਨ ਜਨ ਅੰਮ੍ਰਿਤ ਖੋਇ ਦੇ ਸੋ ਅੰਮ੍ਰਿਤ ਗੁਰ ਤੇ ਪਾਇਆ ਪਾਇਆ। ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਜੀ ਜਨ ਸਭ ਤੁਧ ਪਾਏ ਪਰਸਨਿਆਇਆ। ਲੱਭ ਲੋਭ ਅਹੰਕਾਰ ਚੁਕਾ ਸਤਿਗੁਰੂ ਭਲਾ ਪਾਇਆ ਕਹੈ ਨਾ ਜਿਸਨੂੰ ਆਪ ਤੁਠਾ ਦਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾਂ ਕੀ ਚਾਲ ਨਿਰਾਲੀ ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖ ਮਰ ਚੱਲਣਾ ਲਾਭ ਲੋ ਅਹੰਕਾਰ ਤੇਨਾ ਬਹੁਤ ਨਾਹੀ ਬੋਲਣਾ। ਖਨਿਓ ਦੇਖੀ ਵਾਲੋਂ ਨਿਗੀਏ ਤੁਮਾਰੇ ਜਾਣਾ ਗੁਰ ਪ੍ਰਸਾਦੀ ਨੀ ਆਪ ਤੇ ਹਰ ਵਾਸਨਾ ਸਮਾਣੀ ਕਹੈ ਨਾਨਕ ਚਾਲ ਭਗਤਾਂ ਜੁਗ ਹੋ ਜੁਗ ਨਿਰਾਲੀ। ਜੋ ਤੂੰ ਚਲਾ ਹੈ ਤਿਮ ਚੱਲ ਹੈ ਸੁਆਮੀ ਹੋਰ ਕਿਆ ਜਾਣਾ ਗੁਣ ਤੇਰੇ। ਜੇ ਤੂੰ ਚਲਾ ਹੈ ਤਿਵੇਂ ਚੱਲ ਜਿਨਾ ਮਾਰਗ ਪਾਵ ਹੈ ਕਰ ਕਿਰਪਾ ਜੀ ਨਾਮ ਲਾਹੇ ਸਿਆਰਾ ਸਦਾ ਧਿਆਵ ਹੈ। ਜਿਨੋਂ ਕਦਾ ਸੁਨਾਹੇ ਆਪਣੀ ਸੇ ਗੁਰਦੁਆਰੇ ਸੋ ਪਾਵੇ ਕਹੈ ਨਾਨਕ ਸੱਚੇ ਸਹਿਜੋਂ ਭਾਵੈ ਤਿਵੇਂ ਚਲਾਵੇ। ਇਹੋ ਸੋਲਾ ਸ਼ਬਦ ਸੁਹਾਵਾ ਸ਼ਬਦੋ ਸੁਹਾ ਸਦਾ ਸੋਇਲਾ ਸਤਿਗੁਰੂ ਸੁਨਾਇਆ। ਇਹੋ ਤਿਨ ਕਹਿ ਮਨ ਵਸਿਆ ਜਿਨ ਤੁਰਹੋਂ ਲਿਖਿਆ ਆਇਆ। ਇੱਕ ਫਿਰੇ ਕਨੇਰੇ ਕਰੇ ਗੱਲਾਂ ਗੱਲੀ ਕਿਨੈ ਨਾ ਪਾਇਆ ਕਹਿ ਨਾ ਸ਼ਬਦ ਸੋਲਾ ਸਤਿਗੁਰੂ ਸੁਨਾਇਆ। ਵੇ ਤੋਏ ਸੇਜਨਾ ਜੀ ਹਰ ਧਿਆਇਆ ਪੇ ਤੋਏ ਗੁਰਮੁਖਿ ਧਿਆਇਆ। ਵੇ ਤ ਮਾਤਾ ਪਿਤਾ ਕੋ ਨਾਮ ਸਹਿਜ ਪੇ ਸੰਗਤ ਸੁਭਾਈਆ ਕਹਿੰਦੇ ਪੇ ਸੁਣਦੇ ਪੇ ਸੇ ਪੇ ਜਿਨੀ ਮਨ ਵਸਾਇਆ। ਕਹੈ ਨਾ ਸੇਵੈ ਗੁਰਮੁਖ ਹਰ ਧਿਆਇਆ ਕਰਮੀ ਸਾਹਿਬ ਨ ਉਪਜੈ ਵਿਨ ਸਹਿਜੇ ਸਹਿਸਾ ਨ ਜਾਏ। ਨਹਿ ਜਾਏ ਸਹਿਸਾ ਗਤੇ ਸੰਵਰਾਈ ਕਰਮ ਕਮਾਏ ਸਹਿ ਸਹਿਜੋ ਮਿਲਿਆ ਕੇ ਸੰਜਮ ਧੋਤਾ ਜਾਏ। ਮਨ ਤੋ ਵਸ਼ਵ ਲਾਗੋ ਹਰ ਸੋ ਰਹੋ ਚਿਤ ਲਾਇ ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ। ਇਹੋ ਸਹਿਸਾ ਇਮ ਜਾਏ ਜੀ ਹੋ ਮੈਲੇ ਬਾਹਰੋ ਨਿਰਮਲ ਜੀ ਹੋ ਤਾਂ ਮੈਲੇ ਤਿਨ ਜੂਏ ਹਾਰਿਆ। ਇਹ ਤਿਸਨਾ ਵੱਡਾ ਰੋਲ ਗਮਨ ਮਨੋ ਵਿਸਾਰਿਆ। ਵੇਦਾਂ ਮੇ ਨਾਮ ਉਤਮ ਸੋ ਸੁਣੇ ਨਾਹੀ ਫਿਰੇ ਜਿਉ ਬੇਤਾਲਿਆ। ਕਹੇ ਨਾ ਜਿਸ ਕੂੜੇ ਲਾਗੇ ਤਿਨ ਜਮ ਜੂਏ ਹਾਰਿਆ। ਜੀਓ ਨਿਰਮਲ ਬਾਹਰੋ ਨਿਰਮਲ ਬਾਹਰੋ ਤਾਂ ਨਿਰਮਲ ਜੀਓ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੇ ਸੋ ਪਹੁੰਚਾ ਨਾਹੀ ਮਨਸਾ ਸਚ ਸਮਾਣੀ। ਜਨਮ ਰਤਨ ਜਿਨੇ ਖਟਿਆ ਭਲੇ ਸੇਵਨ ਜਾਲੇ ਕਹੇ ਨਾ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਜੇ ਕੋ ਸੇ ਗੁਰੂ ਸੇਤੀ ਸਨਮੁਖ ਹੋਵੈ ਸਨਮੁਖ ਸੇ ਕੋਈ ਜਿਹੋ ਰਹਿ ਗੁਰ ਨਾਲੇ। ਗੁਰ ਕੇ ਜਨ ਹਿਰਦੈ ਤੇ ਆਇ ਅੰਤਰਾਤਮਾ ਸਮਾਲੇ। ਆਪ ਛੱਡ ਸਦਾ ਰਹਿ ਪਰਨੈ ਗੁਰ ਬਿਨ ਅਵਰ ਨ ਜਾਣੈ ਕੋਈ। ਕਹਿ ਨਾਨਕ ਸੁਨਹੁ ਸੰਤ ਹੋ ਸੋ ਸਿੱਖ ਸਨਮੁਖ ਹੋਏ। ਜੇ ਗੁਰ ਤੇ ਵਿਮੁਖ ਹੋਵੈ ਬਿਨ ਸਤਿਗੁਰੂ ਮੁਕਤ ਨ ਪਾਵੈ ਪਾਏ ਮੁਕਤ ਨ ਹੋਰ ਥੈ ਕੋਈ। ਪੁੱਛੋ ਵੇਖੀਆਂ ਜਾਏ ਨਿਗਨੂਨੀ ਭਰਾਮਿਆਂ ਬਿਨ ਸਤਿਗੁਰੂ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਨੇ ਸਤਿਗੁਰੂ ਸ਼ਬਦ ਸੁਨਾਏ। ਕਹੈ ਨਾਨਕ ਵਿਚਾਰ ਦੇਖੋ ਵੇ ਸਤਿਗੁਰੂ ਮੁਕਤ ਨ ਪਾਇਆ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਜਿਨ ਕੋ ਉਹਨਾਂ ਦੇ ਕਰਮ ਹੋਏ ਹਿਰਦੇ ਤਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਹੁ ਸਾਰੰਗ ਪਾਣੀ। ਕਹਿ ਨਾ ਸਦਾ ਗਾਵਹੁ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਦਾ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ।
ਹਰ ਹਰ ਨਿਤ ਕਰੇ ਰਸਨਾ ਕਹਿਆ ਕਛੂ ਨ ਜਾਣੀ। ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪੈ ਰਵਾਨੀ। ਕਹਿ ਨਾ ਸਤਿਗੁਰੂ ਬਾਝੋ ਕੱਚੀ ਬਾਣੀ। ਗੁਰ ਕਾ ਸ਼ਬਦ ਤਨ ਹੀਰੇ ਜੇ ਜਲਾਓ ਸ਼ਬਦ ਮਨ ਲਗਾਇਓ ਅਸਮਾਓ ਸ਼ਬਦ ਸਿੱਤੀ ਮਨ ਮਿਲਿਆ। ਸੱਚੇ ਲਾਇਆ ਭਾਉ ਆਪੇ ਹੀਰਾ ਰਤਨ ਆਪੇ ਜਿਸਨੂੰ ਦਏ ਬੁਝਾਏ। ਕਹੇ ਨਾ ਸ਼ਬਦ ਤਾਂ ਹੀਰਾ ਜੇ ਜਲਾਓ ਸ਼ਿਵ ਸਗਤ ਆਪ ਪਾਏ ਕੇ ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਇਆ ਵੇਖੇ ਗੁਰਮੁਖ ਦੇ ਬੁਝਾਏ ਤੋੜੇ ਬੰਧਨ ਹੋਵੇ ਮੋਹ ਸ਼ਬਦ ਮਨ ਵਸਾਏ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੇ ਕਸੋਂ ਲਿਵਲਾਏ। ਕਹਿ ਨਾਨਕ ਆਪ ਕਰਤਾ ਆਪੇ ਹੁਕਮ ਜਾ ਸਿਮਰਤ ਸ਼ਾਸਤਰ ਪੁਨ ਪਾਵੇ। ਤਤੈ ਸਾਰ ਨ ਜਾਣੀ ਤਤੈ ਸਾਰ ਨ ਜਾਣੀ ਗੁਰੂ ਬਾਝੋਂ ਤਤੈ ਸਾਰ ਨ ਜਾਣੀ। ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁਤਿਆ ਰਹਿਣ ਵਿਹਾਣੀ। ਗੁਰ ਕਿਰਪਾ ਸੇ ਜਨ ਜਾਗੀ ਜਿਨ ਹਰ ਮਰਸਿਆ ਬੋਲੇ ਅੰਮ੍ਰਿਤ ਬਾਣੀ। ਕਹੇ ਨਾ ਸੋਦਾ ਪਾਏ ਜਿਸਨੂੰ ਆਦਨ ਹਾਲੇ ਲਾ ਕੇ ਜਾਓ ਤਰੈਣ ਵਿਹਾਣੀ। ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੀ ਸੋ ਕਿਉਂ ਮਨੋਂ ਵਿਸਾਰੀਐ। ਮਨੋਂ ਕਿਉਂ ਵਿਸਾਰੀਐ ਇਹ ਵਡ ਦਾਤਾ। ਜੇ ਅਗਨ ਮੈਂ ਆਹਾਰ ਪਹੁੰਚਾਵੇ ਉਸਨੂੰ ਕਿਹੋ ਪੋਹੀ ਨਾ ਸਕੇ। ਉਸਨੂੰ ਆਪਣੀ ਲਿਵਲਾਵੇ ਆਪਣੀ ਲੇਵਾ ਪੇਲਾ ਗੁਰਮਤਿ ਸਦਾ ਸੰਭਾਲੀਐ। ਕਹੇ ਨਾਨਕ ਕੇਵੜਾ ਸੋ ਕਮ ਨ ਵਿਸਾਰਿਆ। ਜੈਸੀ ਅਗਨ ਉਦ ਮੈਂ ਤੈਹੀ ਬਾਰ ਮਾਇਆ। ਮਾਇਆ ਸਭ ਇੱਕੋ ਜਿਹੀ ਕਰਤਾ ਖੇਰ ਚਾਇਆ। ਜਾਂ ਤੇ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ। ਲੈ ਛੁੜਕੇ ਲਗੇ ਤਿਨਾ ਮਾਇਆ ਮਰ ਵਰਤਾਇਆ। ਇਹ ਮਾਇਆ ਜੇ ਥੜੇ ਵਿਸਰੈ ਮੋਹ ਜਾ ਬਹੁ ਦੂਜਾ ਲਾਇਆ। ਕਹੇ ਨੰਗ ਪ੍ਰਸਾ ਜਿਨਾ ਦੇ ਲਾਗੇ ਤਿਨ ਵਿੱਚ ਇਹ ਮਾਇਆ ਪਾਇਆ। ਹਰਿ ਆਪ ਮੁਲਕ ਹੈ ਮੁੱਲ ਨ ਪਾਇਆ ਜਾਏ। ਮੁੱਲ ਨ ਪਾਇਆ ਜਾਏ ਕਿਸੈ ਵਿਟੋਂ ਰਹੇ ਲੋਕ ਵਿਲ ਲਾਏ। ਐਸਾ ਸਤਿਗੁਰੂ ਜੀ ਮਿਲਿਆ ਤਿਨੋ ਸਿਰ ਸੌਂਪਿਆ ਵਿੱਚੋਂ ਆ ਜਜਦਾ ਤਿਨ ਮੇਰਾ ਹਰ ਵਸੇ ਮਨਾਏ। ਹਰ ਆਪ ਅਮੋਲਕ ਹੈ ਭਾਗ ਤਿਨਾ ਕੇ ਨਾਨਕਾ ਜਿਨ ਹਰ ਪੱਲੇ ਪਾਏ। ਹਰ ਰਾਸ ਮੇਰੀ ਮਨ ਮੰਝਾਰਾ ਰਾਸ ਮੇਰੀ ਮਨ ਮੰਝਾਰਾ। ਸਤਿਗੁਰ ਤੇ ਰਾਸ ਜਾਣੀ ਹਰ ਹਰ ਨੇ ਜਪੋ ਜੀਓ ਲਾਹਾ ਖੱਟੋ ਦਿਹਾੜੀ। ਇਹੋ ਤਨ ਜਿਨਾ ਮਿਲਿਆ ਜਿਨਾ ਆਪੇ ਬਾਣਾ। ਕਹਿ ਨਾ ਹਰ ਰਾਸ ਮੇਰੀ ਮਨ ਹੋਆ ਮੰਝਾਰਾ। ਇਹ ਰਸਨਾ ਤੂੰ ਅਨ ਰਸ ਰਾਚ ਰਹੀ। ਤੇਰੀ ਪਿਆਸ ਨਾ ਜਾਏ ਪਿਆਸ ਨਾ ਜਾਏ ਹੁਰ ਕਿਤੇ ਜੇ ਚਾਹ ਰਸ ਪੱਲੇ ਨਾ ਪਾਏ। ਹਰ ਰਸ ਪਾਏ ਭਲੇ ਪੀ ਹਰ ਬਉਣ ਤੇ ਨਾ ਲਾਗੇ ਆਏ। ਹਰ ਰਸ ਕਰਮੀ ਪਾਈ ਅਸੁਗ ਮਿਲਿਆ ਜਿਸ ਆਏ। ਕਹੈ ਨਾਨਕ ਹੋਰ ਅਨ ਰਸ ਸਭ ਵੀਸਰੇ ਜਾਂ ਹਰ ਵਸੇ ਮਨ ਆਏ। ਇਹ ਸਰੀਰਾ ਮੇਰਿਆ ਤੂੰ ਮੈਂ ਜੋਤ ਰਖੀ ਤਾਂ ਤੂੰ ਜਗ में आया। हर जोत रखी तो ता तू जग में आया। हर आपे माता आपे विदा जिन जो पाए जय दिखाया। गुर प्रसादी बुझिया ता चलत होवा चलत नदरी आया। कहे ना शेष का मूर्य जोत राही ता तू जग में आया। मन चाओ पया प्रभु आगम सुनिया। हर मंगल गाओ सखी ग्रह मंदिर बनिया। हर गौ मंगने सगे सो दुगना व्यापे। गुरचन लागे दिन छुपा के अपना फिर जापे। अनहद बाणी गोय शब्द जानी हर नाम हरस भोगो। कहे नानक प्रभु आप मिलिया करन कारण जोगो। ये शरीरा मेरिया इस जग में आए कह क्या तुद कर्म कमाया। के कर्म कमाया तो सिरजा तू जग में आया। जिना तेरा जन सो हर मन न वसाया। गुर प्रसादी हरमनस्या पूर्व लिखिया पाया। कहना ये हो श्री प्रवान सतगुरु सो चित लाया। ए नेत्रो मेरियो हर तू मैं जो धरी। हर बन अवरना देखो कोई। हर बन अवरना देखो कोई। नदरी हर ने आ लिया विसंसा तुम दे दो। हर का रूप है हर रूप नदरी आया। गुर प्रसादी बुझिया जहाँ वेखा हर एक है। हर बिन वरना कोई। कहे नानक नेत्रिया से सदगुरु मिले दिप दृष्ट होइए। श्रवण हो मेरे हो साचा सुनने नो पठाए। साचा सुनने नो पठाए शरीर लाए। सुनो सत बाणी ये सुनी मंत्र हरिया वरसन रसमाणी। साचल कबड़ानी तक कही ना जाए। कह नानक अमृत नाम सुनो पवित्र हो। साचा सुनने नो पठाए। हर जो गुफांद राके वज पौन बजाया। बजाया वज पौनो द्वारे पढ़े 10वां गुरु दिखाया। गुरुद्वारे लाए भावनी एक न 10वां द्वार दिखाया। तह अनेक रूप नाव नाम निध ते दांत न जाई पाया। कहना प्यारे जियो गुफांद राके वज पौन बजाए। हो साचा सोयला साचे कर गावो। गाओ तो सोयला कर साजे सदा साहित्य आवे। सचो ते आवे जान तुद भावे गुरमुख जिना बजावे। एवं साई सबना का खसम है जिस बख्शे सो जन पावहे। कह नानक सच सोहिला सचै कहर गावहे। आनंद सुनो वड भागी हो सगल मनोरथ पूरे। पार ब्रह्म प्रभ पाया उतरे सगल वसूरे। दुख रोग
ਭੋਗ ਸੰਤਾਪੇ ਉਤਰੇ, ਸੁਣੀ ਸਚੀ ਬਾਣੀ। ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਰਾਮ ਕਲੀ ਮਹੱਲਾ ਪੰਜਵਾਂ। ਰੁਤੀ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਰ ਬੰਧਨ ਪ੍ਰਭ ਪਾਰ ਬ੍ਰਹਮ, ਬਾਚੋ ਸਾਧੈ ਤੂਰ। ਆਪ ਨਿਵਾਰ ਹਰ ਹਰ ਭਜੋ, ਨਾਨਕ ਪ੍ਰਭ ਭਰਪੂਰ। ਕਿਲ ਵੇਖ ਕਾਟਨ ਪੈ ਹਰਨ, ਸੁਖ ਸਾਗਰ ਹਰਿ ਰਾਏ। ਦੀਨ ਦਿਆਲ ਦੁਖ ਭੰਜਨੋ, ਨਾਨਕ ਨੀਤ ਧਿਆਏ। ਸ਼ਾਂਤ ਜਸ ਗਾਵੋ ਵਡ ਭਾਗਿਓ, ਕਰ ਕਿਰਪਾ ਭਗਵੰਤ ਜਿਉ। ਰੁਤੀ ਮਹਾ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜਿਉ। ਗੁਣ ਰੰਗ ਰਾਤੇ ਧਨ ਤੇ ਜਨ ਜਿਨੀ, ਇਕ ਮਨ ਧਿਆਇਆ। ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਹੰਤ ਜਿਉ। ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜਿਉ। ਸ਼ਲੋਕ। ਉਦਮ ਅਗਮ ਅਗੋਚਰੋ, ਚਰਨ ਕਮਲ ਨਮਸਕਾਰ। ਕਥਨੀ ਸਾਤ ਉਦਪਾਵਸੀ, ਨਾਨਕ ਨਾਮ ਆਧਾਰ। ਸੰਤ ਸਰਣ ਸਾਜਨ ਪਰੋ, ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ, ਨਾਨਕ ਜਪ ਭਗਵੰਤ ਛੰਤ। ਰੁੱਤ ਸਰਸ ਬਸੰਤ ਮਾਹ, ਚੇਤ ਬਸਾਖ ਸੁਖ ਮਾਸ ਜਿਉ। ਹਰ ਜਿਉ ਨਾਮ ਮਿਲਿਆ, ਮੋਲਿਆ ਮਨ ਤਨ ਸਾਜਿਓ। ਕਰ ਨਾਮ ਨੇ ਚਲ ਆਨੰਦ ਸਖੀਏ, ਚਰਨ ਕਮਲ ਪ੍ਰਫੁੱਲਿਆ। ਸੁੰਦਰ ਸੁਗੜ ਸੁਜਾਨ ਵੇਤਾ, ਗੁਣ ਗੋਬਿੰਦ ਮੁਲਿਆ। ਵਡ ਭਾਗ ਪਾਇਆ, ਦੁਖ ਗਵਾਇਆ, ਭਈ ਪੂਰਨ ਆਸ ਜਿਉ। ਬਿਨਵੰਤ ਨਾਨਕ ਸਰਣ ਤੇਰੀ, ਮਿਟੀ ਜਮ ਕੀ ਤਰਾਸ ਜਿਉ। ਸ਼ਲੋਕ। ਸਾਧ ਸੰਗਤ ਬਿਨ ਭ੍ਰਮ ਮੋਈ, ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਧਿਆ, ਨਾਨਕ ਕਰਮ ਲੇਖ। ਜੋ ਪਾਣੇ ਸੇ ਮਿਲਿਆ, ਵਿਛੋੜੇ ਪੀ ਆਪ। ਨਾਨਕ ਪ੍ਰਭ ਸਰਨਾਗਤੀ, ਜਾ ਕਾ ਬੜ ਪ੍ਰਤਾਪ। ਛੰਤ। ਗ੍ਰੀਖਮ ਰੁਤ ਅਤ ਗਾਖੜੀ, ਜੇਠ ਅਖਾੜੇ ਕਾਮ ਜਿਉ। ਪ੍ਰੇਮ ਵਿਛੋ ਦੁਆਗਣੀ, ਦ੍ਰਿਸ਼ਟ ਨਾ ਕਰੀ ਰਾਮ ਜਿਉ। ਨੈ ਦ੍ਰਿਸ਼ਟ ਆਵੈ ਮਰਤ ਹਾਵੈ, ਮਹਾ ਗਰਭ ਮੁਠੀਆਂ। ਜਲਬਾਜ ਮਛਲੀ ਤੜਫੜਾਵੈ, ਸੰਗ ਮਾਇਆ ਰੁਠੀਆ। ਕਰ ਪਾਪ ਜੋਨੀ ਪੈ ਪੀਤ ਹੋਈ, ਦੇ ਸਾਸਨ ਜਾਮ ਜਿਉ। ਬਿਨਵੰਤ ਨਾਨਕ ਓਟ ਤੇਰੀ, ਰਾਖ ਪੂਰਨ ਕਾਮ ਜਿਉ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤਮੈ, ਇਕ ਤਿਲ ਰਹਿਣ ਨ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗੈ ਲੀਨੀ ਸਾਜਨਹਿ, ਜਨਮ ਜਨਮ ਕੇ ਮੀਤ। ਚਰਨੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਛੰਤ। ਰੁਤ ਬਰਸ ਸੁਹੇਲੀਆ, ਸਾਵਣ ਪਾਦਵੇ ਆਨੰਦ ਜਿਉ। ਕਣ ਨਵ ਬੁੱਠੇ, ਜਲ ਥਲ ਪੂਰਿਆ ਮਕਰੰਦ ਜਿਉ। ਪ੍ਰਭੁਰ ਰਹਿਆ ਸਰਬ ਠਾਈ, ਹਰ ਨਾਮ ਨਵ ਨਿਧ ਗ੍ਰਹਿ ਪਰੇ। ਸਿਮਰ ਸੁਆਮੀ ਅੰਤਰ ਜਾਮੀ, ਕੁਲ ਸਮੂਹਾ ਸਭ ਤਰੇ। ਪ੍ਰੇ ਰੰਗ ਜਾਗੇ ਨੈ ਛਿਦਰ ਲਾਗੇ, ਕਿਰਪਾਲ ਸਾਧ ਬਖਸ਼ੰਦ ਜਿਉ। ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਪਾਵੰਦ ਜਿਉ। ਸ਼ਲੋਕ। ਆਸ ਪਿਆਸੀ ਮੈਂ ਫਿਰੋ, ਕਬ ਪੇਖੋ ਗੋਪਾਲ। ਹੈ ਕੋਈ ਸਾਜਨ ਸੰਤ ਜਨ, ਨਾਨਕ ਪ੍ਰਭ ਮੇਲਣ ਹਾਰ। ਬਿਨ ਮਿਲਵੈ ਸਾਤ ਨ ਉਪਜੈ, ਤਿਲ ਪਲ ਰਹਿਣ ਨ ਜਾਏ। ਹਰ ਸਾਧੈ ਸਰਨਾਗਤੀ,
ਨਾਨਕ ਆਸ 부ਝਾਏ ਸ਼ਾਂਤ ਰੁੱਤ ਸਰਦ ਆਡੰਬਰ ਵਸੂ ਕਤ ਕੇ ਅਰ ਪਿਆਸ ਜਿਉ ਖੋਜੰਤੀ ਦਰਸ਼ਨ ਫਿਰਤ ਕਾ ਮਿਲੈ ਗੁਣਤਾਸ ਜਿਉ ਬਿਨ ਕੰਤ ਪਿਆਰੇ ਨ ਸੂਖ ਸਾਰੇ ਹਰ ਕੰਗਣ ਤ੍ਰਿਗ ਬਨਾਮ ਸੁੰਦਰ ਸੁਜਾਨ ਚਤਰ ਬੇਤੀ ਸਾਸ ਬਿਨ ਜੈਸੇ ਤਨਾਮ ਏ ਤੋਤ ਦੈ ਦਿਸ ਅਲੋਕਨ ਮਨ ਮਿਲਣ ਕੀ ਪ੍ਰਭ ਪਿਆਸ ਜਿਉ ਬਿਨਵੰਤ ਨਾਨਕ ਧਾਰ ਕਿਰਪਾ ਮੇਲੋ ਪ੍ਰਭ ਗੁਣਤਾ ਜਿਉ ਸ਼ਲੋਕ ਜਲਨ ਬੁਝੀ ਸੀਤਲ ਪਏ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲੇ ਦੁਤੀਆ ਬਿਨਸੀ ਭਰਾਤ ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ ਨਾਨਕ ਭ੍ਰਮ ਪੈ ਮਿਟ ਗਏ ਰਮਣ ਰਾਮ ਭਰਪੂਰ ਸ਼ਾਂਤ ਰੁੱਤ ਸਸਿਅਰ ਸੀਤਲ ਹਰ ਪ੍ਰਗਟੇ ਮਗਰ ਪੋਜਿਓ ਜਲਨ ਬੁਝੇ ਦਰਸ ਪਾਇਆ ਬਿਨ ਸੇ ਮਾਇਆ ਧਰੋ ਜਿਓ ਸਭ ਕਾਮ ਪੂਰੇ ਮਿਲ ਹਜੂਰੇ ਹਰ ਚਰਨ ਸੇਵਕ ਸੇਵਿਆ ਹਾਰ ਡੋਰ ਸਿਗਾਰ ਸਭ ਰਸ ਗੁਣ ਗਾਓ ਅਲਖ ਪੇਵਿਆ ਪਾਉ ਭਗਤ ਗੋਬਿੰਦ ਬਾਛਤ ਜਮਨਾ ਸਾਕੇ ਜੋਹਿ ਜਿਓ ਬਿਨਵੰਤ ਨਾਨਕ ਪ੍ਰਭ ਆਪ ਮੇਲੀ ਤਹਿਨਾ ਪ੍ਰੇਮ ਵਿਛੋ ਜਿਓ ਸ਼ਲੋਕ ਹਰ ਤਨ ਪਾਇਆ ਸੁਹਾਗਣੀ ਡੋਲਤ ਨਾਹੀ ਚੀਤ ਸਤ ਸੰਜੋਗੀ ਨਾਨਕਾ ਗ੍ਰਹਿ ਪ੍ਰਗਟੇ ਪ੍ਰਮੀਤ ਨਾਦ ਬਿਨੋਦ ਆਨੰਦ ਕੋੜ ਪ੍ਰੇ ਪ੍ਰੀਤਮ ਸੰਗ ਬਨੇ ਮਨ ਬਾਝਤ ਫਲ ਪਾਇਆ ਹਰ ਨਾਨਕ ਨਾਮ ਪਨੇ ਛੰਤ ਹਿਮ ਕਰ ਰੁਤ ਮਨ ਭਾਵਤੀ ਮਾਗ ਫਗਣ ਗੁਣਵੰਤ ਜਿਓ ਸਗੀ ਸਹੇਲੀ ਗਾਓ ਮੰਗਲੋ ਗ੍ਰਹਿ ਆਏ ਹਰ ਕੰਤ ਜਿਓ ਗ੍ਰਹਿ ਲਾਲ ਆਏ ਮਨ ਤੇ ਆਏ ਸੇ ਸੁੰਦਰ ਸੋਹੀਆ ਵਨ ਤ੍ਰਿਣ ਤ੍ਰਿਪਵਨ ਭਏ ਹਰਿਆ ਦੇਖ ਦਰਸ਼ਨ ਮੋਹੀਆ ਮਿਲੇ ਸੁਆਮੀ ਐਛ ਪੁੰਨੀ ਮਨ ਜਪਿਆ ਨਿਰਮਲ ਮੰਤ ਜਿਓ ਬਿਨਵੰਤ ਨਾਨਕ ਨਿਤ ਕਰੋ ਰਲਿਆ ਹਰ ਮਿਲੇ ਸ੍ਰੀ ਤਰਕੰਤ ਜਿਓ ਸ਼ਲੋਕ ਸੰਤ ਸਹਾਈ ਜੀ ਕੈ ਭਵ ਜਲ ਤਾਰਨ ਹਾਰ ਸਭ ਤੇ ਉਚੇ ਜਾਣੀਐ ਹੈ ਨਾਨਕ ਨਾਮ ਪਿਆਰ ਜਿਨ ਜਾਣਿਆ ਸੇ ਤਰੇ ਸੇ ਸੂਰੇ ਸੇ ਬੀਰ ਨਾਨਕ ਤਿਨ ਬਲਹਾਰਣ ਹਰ ਜਪ ਉਤਰੇ ਤੀਰ ਛੰਤ ਚਰਨ ਬਿਰਾਜਤ ਸਭ ਉਪਰੇ ਮਿਟਿਆ ਸਗਲ ਕਲੇਸ਼ ਜਿਓ ਆਵਣ ਜਾਵਣ ਦੁਖ ਹਰੇ ਹਰ ਭਗਤ ਕੀਆ ਪ੍ਰਵੇਸ਼ ਜਿਓ ਹਰ ਰੰਗ ਰਾਤੇ ਸਹਿਜ ਮਾਤੇ ਤਿਲ ਨਾ ਮਨ ਤੇ ਬਿਸਰੈ ਤਜ ਆਪ ਸਰਣੀ ਪਰੇ ਚਰਣੀ ਸਰਬ ਗੁਣ ਜਗਦੀਸਰੈ ਗੋਬਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ ਆਦ ਕੋ ਆਦੇਸ਼ ਜਿਓ ਬਿਨਵੰਤ ਨਾਨਕ ਮਇਆ ਤਾਰੋ ਜੁਗ ਜੁਗੋ ਇਕ ਵੇਸ ਜਿਓ ਰਾਮ ਕਲੀ ਦਖਣੀ ਓੰਕਾਰ ਇਕ ਓੰਕਾਰ ਸਤਿਗੁਰ ਪ੍ਰਸਾਦ ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਚਿਤ ਓੰਕਾਰ ਸੈਲ ਜੁਗ ਭਏ ਓੰਕਾਰ ਵੇਦ ਨਿਰਮੈ ਓੰਕਾਰ ਸਬਦ ਓਨ ਵਿਅਖਰ ਸੁਣੋ ਵਿਚਾਰ ਓਨ ਵਿਅਖਰ ਤ੍ਰੇ ਭਾਵਨ ਸਾਰੂ ਸੁਣ ਪਾਂਡੀ ਕਿਆ ਲਿਖੋ ਜੰਜਾਲਾ ਲਿਖ ਰਾਮ ਨਾਮ ਗੁਰਮੁਖ ਗੋਪਾਲਾ ਰਹਾਉ ਸੱਸਈ ਸਭ ਜਗ ਸਹਿਜੋ ਪਾਇਆ ਤੀਨ ਭਵਨ ਇਕ ਜੋਤੀ ਗੁਰਮੁਖ ਬਸਤ ਪ੍ਰਾਪਤ ਹੋਵੈ ਚੁਣ ਲਹਿ ਮਾਨਕ ਮੋਤੀ ਸਮਝੀ ਸੂਝੀ ਪਾਪੜ ਬੂਝੀ ਅੰਤ ਨਿਰੰਤਰ ਸਾਚਾ ਗੁਰਮੁਖ ਦੇਖੀ ਸਾਜ ਸਮਾਲੀ ਬਿਨ ਸਾਚੀ ਜਗ ਕਾਚਾ ਤਦੇ ਧਰਮ ਤਰੀ ਕਰ ਧਰਮਾ ਪੁਰੂ ਜਨ ਗੁਣਕਾਰੀ ਮਨ ਧੀਰਾ ਤਦੇ ਧੂਰ ਪੜੇ ਸੁਖ ਮਸਤਕ ਕੰਚਨ ਭੈ ਮਨੂਰਾ ਧਨ ਧਰਨੀ ਤਰ ਆਪ ਜੋਨੀ ਤੂਲ ਪੂਲ ਸਚ ਪੂਰਾ ਕਰਤੀ ਕੀ ਮਿਤ ਕਰਤਾ ਜਾਣੇ ਕਹਿ ਜਾਣੇ ਗੁਰ ਸੂਰਾ ਗਿਆਨ ਗਵਾਇਆ ਤੂਚਾ ਭਾਇਆ ਕਰਬ ਗਲੀ ਬਿਖ ਖਾਇਆ ਗੁਰ ਰਸ ਦੀਤ ਬਾਦ ਨਹੀਂ ਭਾਵੈ ਸੁਣੀਏ ਗਹਿਰ ਗਭੀਰ ਗਵਾਇਆ ਗੁਰ ਸੱਚ ਕੇਹਾ ਅੰਮ੍ਰਿਤ ਲੇਹਾ ਮਨ ਤਨ ਸਾਜ ਸੁਖਾਇਆ ਆਪੇ ਗੁਰਮੁਖ ਆਪੇ ਦੀਵੈ ਆਪੇ ਅੰਮ੍ਰਿਤ ਪਿਆਇਆ ਏਕੋ ਏਕ ਕਹੀ ਸਭ ਕੋਈ ਹਉਮੈ ਕਰਬ ਵਿਆਪੈ ਅੰਤਰ ਬਾਹਰ ਏਕ ਪਛਾਣੇ ਇਉ ਕਰ ਮਹਿਲ ਸੰਜਾਪੈ ਪ੍ਰਭ ਨੇੜੇ ਹਰ ਦੂਰ ਨ ਜਾਣੋ ਏਕੋ ਸੇਠ ਸਵਾਈ ਏਕ ਓੰਕਾਰ ਅਵਰ ਨਹੀਂ ਦੂਜਾ ਨਾਨਕ ਏਕ ਸਮਾਈ
ਇਸ ਕਰਤੇ ਕੋ ਕਿਉ ਗਹਿ ਰਾਖੂ ਅਪਰਿ ਉਤਰਿਓ ਨਾ ਜਾਈ ਮਾਇਆ ਕੀ ਦਵਾਨੇ ਪ੍ਰਾਣੀ ਝੂਠ ਠਗੋਰੀ ਪਾਈ ਲਾਭ ਲੋ ਮੁਹਤਾਜ ਬਗੂਤੀ ਇਸ ਤਬ ਫਿਰ ਪਛਤਾਈ ਏਕ ਸਰੀਵੈ ਤਾਂ ਗਤ ਮਿਤ ਪਾਵੈ ਆਵਣ ਜਾਣ ਰਹਾਈ ਏਕ ਆਚਾਰ ਰੰਗ ਏਕ ਰੂਪ ਪੌਣ ਪਾਣੀ ਅਗਨੀ ਅਸਰੂਪ ਏਕੋ ਪਵਰ ਪਵੀ ਤਹਿ ਲੋਏ ਏਕੋ ਬੂਝੈ ਸੂਝੀ ਪਤ ਹੋਈ ਗਿਆਨ ਧਿਆਨ ਲੈ ਸੰਸਰ ਰਹੈ ਗੁਰਮੁਖ ਏਕ ਬਿਰਲਾ ਕੋ ਲਹੈ ਜਿਸ ਨੂੰ ਦੇ ਕਿਰਪਾ ਤੇ ਸੁਖ ਪਾਏ ਗੁਰੂ ਦੁਆਰੀ ਆਖ ਸੁਣਾਈ ਊਰਮ ਧੂਰਮ ਜੋਤ ਉਜਾਲਾ ਤੀਨ ਭਵਨ ਮੈਂ ਗੁਰੂ ਗੋਪਾਲਾ ਉਗ ਵਿਆਸ ਰੂਪ ਦਿਖਾਵੈ ਕਰ ਕਿਰਪਾ ਆਪਣੇ ਘਰ ਆਵੈ ਊਨਬ ਬਰਸੇ ਨੀਜਰ ਧਾਰਾ ਊਤਮ ਸ਼ਬਦ ਸਵਾਰਨ ਹਾਰਾ ਇਸ ਏਕੇ ਕਾ ਜਾਣੇ ਭੀਉ ਆਪੇ ਕਰਤਾ ਆਪੇ ਦੇਉ ਉਗਵੈ ਸੂਰ ਅਸਰ ਸੰਘਾਰੈ ਊਚੋ ਦੇਖ ਸ਼ਬਦ ਵਿਚਾਰੈ ਊਪਰੇ ਆਦ ਅੰਤ ਤਹਿ ਲੋਈ ਆਪੇ ਕਰੈ ਕਥੈ ਸੁਣੈ ਸੋਈ ਉਹ ਵਿਧਾਤਾ ਮਨ ਤਨ ਦੀ ਉਹ ਵਿਧਾਤਾ ਮਨ ਮੁਖ ਸੋਈ ਪ੍ਰਭ ਜਗ ਜੀਵਨ ਅਵਰ ਨਾ ਕੋਈ ਨਾਨਕ ਨਾਮ ਰਤੇ ਪਤ ਹੋਈ ਰਾਜਨ ਰਾਮ ਰਵੀ ਹਿਤਕਾਰੂ ਰਣ ਮੈਂ ਲੂਜੈ ਮਨੁਆ ਮਾਰੂ ਰਾਤ ਦਿਨ ਅੰਤ ਨਾ ਰਹੀ ਰੰਗ ਰਾਤਾ ਤੀਨ ਭਵਨ ਜੁਗ ਚਾਰੀ ਜਾਤਾ ਜਿਨ ਜਾਤਾ ਸੋ ਤਿਸਹੀ ਜੀਹਾ ਆਤ ਨਿਰਮਾਇਲ ਸੀਜ ਸਦੇਹਾ ਰੈਸੀ ਰਾਮ ਹਿਰਦੇ ਇਕ ਭਾਈ ਅੰਤਰ ਸ਼ਬਦ ਸਾਜ ਲਿਵ ਲਾਈ ਰੋਸ ਨਾ ਕੀਜੈ ਅੰਮ੍ਰਿਤ ਪੀਜੈ ਰਹਿਣ ਨਹੀਂ ਸੰਸਾਰੀ ਰਾਜੀ ਰਾਈ ਰੰਕ ਨਹੀਂ ਰਹਿਣਾ ਆਏ ਜਾਏ ਜੁਗ ਚਾਰੀ ਰਹਿਣ ਕਹਿਣ ਤੀ ਰਹੇ ਨ ਕੋਈ ਕਿਸ ਪੈ ਕਰੂ ਬੇਨੰਤੀ ਏਕ ਸ਼ਬਦ ਰਾਮ ਨਾਮ ਨਿਰੋਤਰ ਗੁਰੂ ਦੀਵੈ ਮਤ ਪਤ ਮਤੀ ਲਾਜ ਮਰੰਤੀ ਮਰ ਗਈ ਘੂੰਗੜ ਖੋਲ ਚਲੀ ਸਾਸ ਦਵਾਨੀ ਬਾਵਰੀ ਸਿਰਤੀ ਸੰਗ ਟਲੀ ਪ੍ਰੇਮ ਬਲਾਈ ਰਲੀ ਸਿਓ ਮਨ ਮੈਂ ਸ਼ਬਦ ਆਨੰਦ ਲਾਲ ਰਤੀ ਲਾਲੀ ਭਈ ਗੁਰਮੁਖ ਭਈ ਨਚਿੰਦ ਲਾਹਾ ਨਾਮ ਰਤਨ ਜਪ ਸਾਰੂ ਲਭ ਲੋ ਬੁਰਾ ਅਹੰਕਾਰੂ ਲਾੜੀ ਚਾੜੀ ਲਾਇ ਤਵਾਰੂ ਮਨਮੁਖ ਅੰਧਾ ਮੁਕਤ ਗਵਾਰੂ ਲਾਹੀ ਕਾ ਨਿਆਇਆ ਜਗ ਹੋਈ ਮਨਜੂਰ ਗਿਆ ਠਗਾਈ ਠਗ ਲਾਹਾ ਨਾ ਪੂੰਜੀ ਬਿਸਾਹੂ ਨਾਨਕ ਸੱਚੀ ਪਤ ਸੱਚਾ ਪਾਤਸ਼ਾਹੁ ਆਏ ਬਗੂਤਾ ਜਗ ਜਮ ਪੰਥ ਆਈ ਨ ਮੀਟਣ ਕੋ ਸਮਰੱਥ ਆਤ ਸਹਿ ਨੀਚ ਕਰ ਹੋਈ ਆਤ ਦੇਖ ਨਿਵੈ ਜਿਸ ਦੋਈ ਆਤ ਹੋਈ ਤਾਂ ਮੁਕਤ ਸਿਆਨਾ ਭਗਤ ਬਿਹੂਨਾ ਜਗ ਬਉਰਾਨਾ ਸਭ ਮੈਂ ਵਰਤੇ ਕੋ ਸੋਏ ਜਿਸ ਨੂੰ ਕਿਰਪਾ ਕਰੀ ਤਿਸ ਪ੍ਰਗਟ ਹੋਈ ਜੁਗ ਜੁਗ ਥਾਪ ਸਦਾ ਨਿਰਵੈਰੂ ਜਨ ਮਨ ਧੰਦਾ ਤੈਰੂ ਜੋ ਦੀਸੈ ਸੋ ਆਪੇ ਆਪ ਪਾਏ ਆਪੇ ਘਟ ਥਾਪ ਆਪ ਗੋਚਰ ਤੰਦੈ ਲੋਈ ਜੋਗ ਜੁਗਤ ਜਗ ਜੀਵਨ ਸੋਈ ਘਰ ਆਚਾਰ ਸਚ ਸੁਖ ਹੋਈ ਨਾ ਬਿਹੂਣਾ ਮੁਕਤ ਕਿਵ ਹੋਈ ਬਿਨ ਨਾਵੈ ਬੋਰੋਧ ਸਰੀਰ ਕਿਉ ਨ ਮਿਲੈ ਕਾਟੈ ਮਨ ਪੀਰ ਬਾਟ ਬਟਾਊ ਆਵੈ ਜਾਈ ਕਿਆ ਲੈ ਆਇਆ ਕਿਆ ਪੱਲੇ ਪਾਈ ਬਿਨ ਨਾਵੈ ਟੂਟਾ ਸਵਥਾਈ ਲਾਹ ਮਿਲੈ ਜਾਂ ਦੇ 부ਝਾਈ ਵਣ ਜਵਾ ਪਾਰੂ ਵਣ ਜੈ ਬਾਪਾਰੀ ਬਿਨ ਨਾਵੈ ਕੈਸੀ ਪਤ ਸਾਰੀ ਗੁਣ ਵਿਚਾਰੇ ਗਿਆਨੀ ਸੋਏ ਗੁਣ ਮੈਂ ਗਿਆਨ ਪ੍ਰਾਪਤ ਹੋਏ ਗੁਣ ਦਾਤਾ ਬਿਰਲਾ ਸੰਸਾਰ ਸਾਚੀ ਕਰਨੀ ਗੁਰ ਵਿਚਾਰ ਅਗਮ ਗੋਚਰ ਕੀਮਤ ਨਹੀਂ ਪਾਏ ਤਾਂ ਮਿਲਿਆ ਜਾਂ ਲਏ ਮਿਲਾਏ ਗੁਣਵੰਤੀ ਗੁਣ ਸਾਰੇ ਨੀਤ ਨਾਨਕ ਗੁਰਮਤਿ ਮਿਲਿਐ ਮੀਤ ਕਾਮ ਕ੍ਰੋਧ ਕਾਇਆ ਕੋ ਗਾਲੈ ਜਿਉ ਕੰਚਨ ਸੁਹਾਗਾ ਢਾਲੈ ਕਸ ਕਸ ਵੱਟੀ ਸਹਿ ਸੁਤਾਓ ਨਦਰ ਸਰਾਬਨੀ ਚੜਾਓ ਜਗਤ ਪਸੂ ਅਹੰਕਾਲ ਕਸਾਈ ਕਰ ਕਰਤੈ ਕਰਨੀ ਕਰ ਪਾਈ ਜਿਨ ਕੀਤੀ ਤਿਨ ਕੀਮਤ ਪਾਈ ਹੋਰ ਕਿਆ ਕਹੀਐ ਕਿਸ ਕਹਿਣ ਨ ਜਾਈ ਖੋਜਿਤ ਅੰਮ੍ਰਿਤ ਪੀਆ ਖਿਮਾ ਗਹੀ ਮਨ ਸਤਿਗੁਰ ਦੀਆ ਖਰਾ ਖਰਾ ਆਖੈ ਸਭ ਖੋਏ ਖਰਾ ਰਤਨ ਜੁਗ ਚਾਰੇ ਹੋਏ ਖਾਦ ਪੀ ਅੰਤ ਮੂਏ ਨਹੀਂ ਜਾਣਿਆ ਖਿਨ ਮੈਂ ਮੂਏ ਜਾਂ ਸ਼ਬਦ ਪਛਾਨਿਆ ਅਸਤਰ ਚੀਤ ਮਰਨ ਮਨ ਮਾਨਿਆ ਗੁਰ ਕਿਰਪਾ ਤੇ ਨਾਮ ਪਛਾਨਿਆ
ਗਗਨ ਗੰਭੀਰ ਗਗਨ ਅੰਤਰਵਾਸ, ਗੁਣ ਗਾਵੈ ਸੁਖ ਸਹਿਜ ਨਿਵਾਸ। ਗਿਆ ਨ ਆਵੈ ਆਏ ਨ ਜਾਏ, ਗੁਰ ਪ੍ਰਸਾਦ ਰਹਿ ਲਿਵ ਲਾਏ। ਗਗਨ ਅਗਮ ਅਨਾਥੋ ਜੂਨੀ, ਅਸਤਰ ਚੀਤ ਸਮਾਲ ਸਗੂਨੀ। ਹਰ ਨਾਮ ਚੇਤ ਫਿਰ ਪਵਹਿ ਨ ਜੂਨੀ, ਗੁਰਮਤਿ ਸਾਰ ਹੋਰ ਨਾਮ ਬਿਹੂਨੀ। ਘਰ ਦਰ ਫਿਰ ਥਾਕੀ ਬਹੁ ਤੇਰੇ, ਜਾਤ ਸੰਖ ਅੰਤ ਨਹੀਂ ਮੇਰੇ। ਕੀਤੇ ਮਾਤ ਪਿਤਾ ਸੁਤ ਧੀਆ, ਕੀਤੇ ਗੁਰ ਚੇਲੇ ਭੁਨ ਹੁਆ। ਕਾਚੇ ਗੁਰ ਤੇ ਮੁਕਤ ਨ ਹੁਆ, ਕੀਤੀ ਨਾਰ ਵਰ ਏਕ ਸਮਾਲ। ਗੁਰਮੁਖ ਮਰਨ ਜੀਵਨ ਪ੍ਰਭ ਨਾਮ, ਦੈ ਦਿਸ ਢੂੜ ਕਰੈ ਮਹਿ ਪਾਇਆ। ਮੇਲ ਪਿਆ ਸਤਿਗੁਰੂ ਮਿਲਾਇਆ, ਗੁਰਮੁਖ ਗਾਵੈ ਗੁਰਮੁਖ ਬੋਲੇ। ਗੁਰਮੁਖ ਤੂਲ ਤਲਾਵੈ ਤੂਲੈ, ਗੁਰਮੁਖ ਆਵੈ ਜਾਇ ਨਿਸੰਗ। ਪਰ ਹਰ ਮਹਿ ਜਾਏ ਕਲੰਕ, ਗੁਰਮੁਖ ਨਾਦ ਵੇਦ ਵਿਚਾਰ। ਗੁਰਮੁਖ ਮੱਜਨ ਚੱਜ ਆਚਾਰ, ਗੁਰਮੁਖ ਸ਼ਬਦ ਅੰਮ੍ਰਿਤ ਹੈ ਸਾਰ। ਨਾਨਕ ਗੁਰਮੁਖ ਪਾਵੈ ਪਾਰ, ਚੰਚਲ ਚੀਤ ਨ ਰਹੀ ਠਾਏ। ਚੋਰੀ ਮਿਰਗ ਅੰਗੂਰੀ ਖਾਏ, ਚਰਨ ਕਮਲ ਔਰ ਧਾਰੇ ਚੀਤ। ਚਿਰ ਜੀਵਨ ਚੇਤਨ ਨਿਤ ਨੀਤ, ਚਿਰ ਜੀਵਨ ਚੇਤਨ ਨਿਤ ਨੀਤ। ਚਿੰਤਤ ਹੀ ਦਿਸੈ ਸਭ ਕੋਇ, ਚੇਤਾ ਏਕ ਤਹੀ ਸੁਖ ਹੋਏ। ਚਿਤ ਵਸੈ ਰਾਚੈ ਹਰਿ ਨਾਏ, ਮੁਕਤ ਪਿਆ ਪਤ ਸਿਉ ਕਰ ਜਾਏ। ਸੀਜੈ ਦੇਹ ਖੁਲੈ ਇਕ ਗੰਢ, ਸਿਆਨਿਤ ਦੇਖੋ ਜਗ ਹੰਡ। ਤੂੰ ਸਾਪ ਜੇ ਸਮ ਕਰ ਜਾਣੈ, ਬੰਧਨ ਕਾਟ ਮੁਕਤ ਕਰ ਆਣੈ। ਸਾਇਆ ਸੂਸ਼ੀ ਜਗਤ ਭੁਲਾਨਾ, ਲਿਖਿਆ ਕਿਰਤ ਤੋਰੇ ਪਰਵਾਨਾ। ਸੀਜੈ ਜੋਵਣ ਜਰੂਆ ਸਿਰ ਕਾਲੋ, ਕਾਇਆ ਸੀਜੈ ਭਈ ਸੇਵਾ। ਜਾਪੈ ਆਪ ਪ੍ਰਭੂ ਤਿਉ ਲੋਏ, ਜੁਗ ਜੁਗ ਦਾਤਾ ਅਵਰ ਨ ਕੋਇ। ਜਿਉ ਭਾਵੈ ਤਿਉ ਰਾਖੈ ਰਾਖੋ, ਜਸ ਜਾਚੋ ਦੇਵੈ ਪਤ ਸਾਖ। ਜਾਗਤ ਜਾਗਉ ਰਾਹ ਤੁਧ ਭਾਵਾ, ਜਾ ਤੂੰ ਮਿਲੈ ਤਾ ਤੁਝੈ ਸਮਾਵਾ। ਜੈ ਜੈਕਾਰ ਜਪੋ ਜਗਦੀਸ਼, ਗੁਰਮਤਿ ਮਿਲਿਆ 20 21। ਚਖ ਬੋਲਣ ਕਿਆ ਜਗ ਸੰਵਾਦ, ਝੂਰ ਮਰੈ ਦੇਖੈ ਪਰਮਾਦ। ਜਨਮ ਹੁਏ ਨਹੀਂ ਜੀਵਨ ਆਸਾ, ਆਏ ਚਲੇ ਭੈ ਆਸ ਨਿਰਾਸਾ। ਝੁਰ ਝੁਰ ਝਖ ਮਾਟੀ ਰਲ ਜਾਏ, ਕਾਲ ਨ ਚਾਪੈ ਹਰ ਗੁਣ ਗਾਏ। ਪਾਈ ਨਮ ਨਿਦਾਰ ਕੈ ਨਾਏ, ਆਪੈ ਦੇਵੈ ਸਹਿ ਸੁਭਾਈ। ਗਿਆਨੋ ਬੋਲੇ ਆਪੇ ਬੂਝੈ, ਆਪੇ ਸਮਝੈ ਆਪੇ ਸੂਝੈ। ਗੁਰ ਕਾ ਕਹਿ ਅੰਕ ਸਮਾਵੈ, ਨਿਰਮਲ ਸੂਚੇ ਸਾਚੋ ਭਾਵੈ। ਗੁਰ ਸਾਗਰ ਰਤਨ ਨਹੀਂ ਤੋਟ, ਲਾਲ ਪਦਾਰਥ ਸਾਚ ਖੋਟ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਇ ਧਾਵ। ਨਾਨਕ ਗੁਰਮਤਿ ਸਾਧ ਸਮਾਵੋ, ਟੂਟੈ ਨਿਹੋ ਕੇ ਬੋਲੇ ਸਹੀ। ਟੂਟੈ ਬਾਹ ਦੋ ਤਿਸ ਗਈ, ਟੂਟ ਪ੍ਰੀਤ ਗਈ ਬੁਰ ਬੋਲ। ਦੁਰਮਤ ਪਰਣੀ ਸਾਡੀ ਢੋਲ, ਟੂਟੈ ਗੰਠ ਪੜੈ ਵਿਚਾਰ। ਗੁਰ ਸਬਦੀ ਕਰ ਕਾਰਜ ਸਾਰ, ਲਾਹਾ ਸਾਚ ਨ ਆਵੈ ਤੋਟਾ। ਤ੍ਰਿਭਵਨ ਠਾਕੁਰ ਪ੍ਰੀਤਮ ਮੋਟਾ, ਠਾਕਹੁ ਮਨੁਆ ਰਾਖੋ ਠਾਏ। ਠਗ ਮੋਈ ਅਵਗਨ ਪਛਤਾਏ, ਠਾਕਰ ਏਕ ਸਵਾਈ ਨਾਰ। ਬਹੁਤੇ ਵੇਸ ਕਰੇ ਕੂੜਿਆ, ਪਰਗਰ ਜਾਤੀ ਠਾਕ ਰਹਾਈ। ਮਹਿਲ ਭਲਾਈ ਠਾਕ ਨ ਪਾਈ, ਸ਼ਬਦ ਸਵਾਰੀ ਸਾਜ ਪਿਆਰੀ। ਸਾਈ ਸੁਹਾਗਣ ਠਾਕੁਰ ਧਾਰੀ, ਡੋਲਤ ਡੋਲਤ ਹੈ ਸਖੀ। ਫਾਟੇ ਚੀਰ ਸਿਗਾਰ, ਡਹਪਨ ਤਨ ਸੁਖ ਨਹੀਂ। ਬਿੰਡਰ ਬਿੰਠੀ ਡਾਰ, ਡਰਬ ਮੋਈ ਕਰੇ ਆਪਣੇ। ਡੀਠੀ ਕੰਤ ਸੁਜਾਨ, ਡਰ ਰਾਖਿਆ ਗੁਰ ਆਪਣੇ। ਨਿਰਭਉ ਨਾ ਬਖਾਨ,
डूगर वास दिखा गणी जब देखा नहीं दूर, तिखा नवारी शब्द मन अमृत पिया भरपूर। देह देह आखा सब कोई जय भावै ता दे, गुरु द्वारा देवसी तिखा नवारा सोए। टंडोलत ढूंढत हूँ फिरी टह टह पवन करार, भारे टहते टह पाए हौले निकसे पार। अमर जाची हर मिले तिनकै हम बल जाओ, तिनकी धूड़ भुली है संगत मेल मिलाओ। मन दिया गुर अपने पाया निर्मल नाओ, जिन नाम दिया तिसो सेव सात सबलहारा जाओ। जो असारे सो ढासी तिस बिन अवर न कोए, गुर प्रसादी तिस संभला ता तन दुख न होए। ना को मेरा किस गणे ना को हुआ न हो गो, आवरण जान विगुचिया दुविधा व्यापारो। ना बिहुणे आदमी कल्लर कंद गिरंत, बिन नाव क्यों छूटिया जाए रसा तल अंत। गणत गणावै अखरी अगंत साचा सोए, अज्ञानी मतहीन है गुर बिन ज्ञान न होए। टूटी तंत्र बाब की वाजा नहीं विजोग, विछड़िया मेले प्रभु नानक कर संजोग। तरवर काया पंख मना तरवर पंखी पंच, तत् चुग है मिल एक से तिनको फासन रंच। उडह तां बेगुल बेगुले ताकै चो घणी, पंख टुटिए भाई पड़ी अवगुण भीड़ बनी। बिन साचे क्यों सूटिया हर गुण करम बणी, आप छड़ाए छुट्टिया वड्डा आप दणी। गुर प्रसादी छुट्टिया कृपा आप करे, अपने हाथ बढ़ाइया जय भवत दे। थर थर कंपै जियड़ा थान बिहूणा होए, थान मान सच एक है काज न फीटै कोए। थिर नारायण थिर गुरु थिर साचा विचार, सुर नर नाथा नाथ तू नितारा आधार। सर्वे थान थनंतरी तू दाता दातार, जय देखाता एक तू अंत न पारावार। थान थनंतर रव रहिया गुर सबदी विचार, अणमग्या दान देवसी वड्डा गम पार। दया दान दयाल तू कर कर देखण हार, दया करै प्रभ मेल लै घिन मैं ढायो सार। दाना तू बीना तू ही दाना कै सरदान, दालद भंजन दुख तलना गुरम ज्ञान ध्यान। धन गया बह झूरिया धन मैं जीत गवारो, धन बिरली सत संचिया निर्मल नाम प्यार। धन गया ता जान दे जे राचा रंग एक, मन दी जै सिर सौंपिया भी करते कीटे। धंधा तावत रह गए मन में शब्द आनंद, दुर्जन ते साजन भय भेटे गुर गोविंद। बन मन फिरती ढूंढती वस्त रही करवार, सदगुर मेली मिल रही जन्म मरण दुख निवार। नाना करत न छूटिया बिन गुर जमपुर जाए, ना तिस ए ना ओ है अवगुण फिर पछताए। ना तिस ज्ञान न ध्यान है ना तिस धर्म ध्यान, बिन नावै निर्भव कहा क्या जाना अभिमान। था कर ही कि अपना हाथ नहीं ना पार, ना साजन से रंग ले किस पै करी पुकार। नानक प्रियो प्रियो जे करी मेले मेलन हारो, जिन विछोड़ी सो मेल सी गुर काहे तपा। पाप बुरा पापी को प्यारा पाप लदे पापे पसारा, पर हर पाप क्षण आप नाथ सोग में जोग संता।
ਨਰਕ ਪੜ੍ਹੰਤੋ ਕਿਉ ਰਹਿ, ਕਿਉ ਬੰਚੈ ਜਮਕਾਲ, ਕਿਉ ਆਵਣ ਜਾਣਾ ਬੀਸਰੈ, ਝੂਠ ਬੁਰਾ ਖੈ ਖਾਲ। ਮਨ ਜੰਜਾਲੀ ਵੇੜਿਆ, ਪੀ ਜੰਜਾਲਾ ਮਾਹੀ, ਬਿਨ ਨਾਵੈ ਕਿਉ ਛੁਟਿਐ, ਪਾਪੈ ਪਚੈ ਪਚਾਹੀ। फिर भाही भाषा कौआ, फिर पछताना अब क्या हुआ, भाता जोग जुगै नहीं बूझै, सतगुर मिले ता की सूझै। जो मछली फाथी जम जाल, बिन गुर दाते मुक्त न पालो। फिर आवे फिर जाए, एक रंग रचै रहल बलाए। ਇਹ ਛੂਟੈ ਫਿਰ ਫਾਸ ਨ ਪਾਏ, ਵੀਰਾ ਵੀਰਾ ਕਰ ਰਹੀ, ਵੀਰ ਪਏ ਬਹਿਰਾਏ। ਵੀਰ ਚੱਲੇ ਕਰੇ ਆਪਣੇ, ਬਹਿਣ ਬਿਰਹਿ ਜਲ ਜਾਏ। ਬਾਬਲ ਕੈ ਕਰ ਬੇਟੜੀ, ਬਾਲੀ ਬਾਲਾ ਨੇਹ। ਜੇ ਲੋੜੈ ਬਣ ਕੰਬਰ ਕਾਮਣੀ, ਸਤਿਗੁਰ ਸੇਵਹਿ ਤੇ। ਬਿਰਲੋ ਗਿਆਨੀ ਬੂਝਣੋ, ਸਤਿਗੁਰ ਸਾਚ ਮਿਲੇ। ਠਾਕੁਰ ਹਾਥ ਬੜਾਈਆ, ਜੈ ਭਾਵੈ ਤਾ ਦੇ। ਬਾਣੀ ਬਿਰਲੋ ਵਿਚਾਰ ਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਂਪੁਰਖ ਕੀ, ਨਿਜ ਕਰ ਵਾਸਾ ਹੋਏ। ਪਨ ਪਨ ਘੜੀਐ, ਘੜ ਘੜ ਭਜੈ, ਢਾਹੇ ਉਸਾਰੈ ਉਸਰੇ ਢਾਹੈ। ਸਰ ਪਰ ਸੋਕੈ, ਪੀ ਪਰ ਭੋਕੈ, ਸਮਰਥ ਵੇ ਪਰਵਾਹੈ। ਪਰਮ ਭੁਲਾਨੇ ਭਏ ਦੀਵਾਨੇ, ਵਿਣ ਭਾਗਾਂ ਕਿਆ ਪਾਈਐ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਿਨ ਖਿੰਚੈ ਤਿਨ ਜਾਈਐ। ਹਰ ਗੁਣ ਗਾਏ ਸਦਾ ਰੰਗ ਰਾਤੇ, ਬਹੁੜ ਨ ਪਛੋਤਾਈਐ। ਭੱਬੈ ਭਾਲੈ ਗੁਰਮੁਖ ਬੂਝੈ, ਤਾ ਨਿਜ ਕਰ ਵਾਸਾ ਪਾਈਐ। ਭੱਬੈ ਭੌਜਲ ਮਾਰਗ ਵਿਖੜਾ, ਆਸ ਨਿਰਾਸਾ ਤਰੀਐ। ਗੁਰ ਪ੍ਰਸਾਦੀ ਆਪੋ ਚੀਨੈ, ਜੀਵ ਤਿਆਂ ਇਵ ਮਰੀਐ। ਮਾਇਆ ਮਾਇਆ ਕਰ ਮੁਏ, ਮਾਇਆ ਕਿਸੇ ਨ ਸਾਥ। ਹੰਸ ਚਲੈ ਉਠ ਡੁਮਣੋ, ਮਾਇਆ ਭੂਲੀ ਆਥ। ਮਨ ਝੂਠਾ ਜਮ ਜੋਹਿਆ, ਅਵਗੁਣ ਚੱਲੈ ਨਾਲ। ਮਨ ਮੈਂ ਮਨ ਉਲਟੋ ਮਰੈ, ਜੀ ਗੁਣ ਹੋਵੈ ਨਾਲ। ਮੇਰੀ ਮੇਰੀ ਕਰ ਮੁਏ, ਵਿਣ ਨਾਵੈ ਦੁਖ ਪਾਲ। ਗੜ ਮੰਦਰ ਮੈਲਾ ਕਾ, ਜੋ ਬਾਜੀ ਦੀ ਬਾਣ। ਨਾਨਕ ਸੱਚੇ ਨਾਮ ਬਿਨ, ਝੂਠਾ ਆਵਣ ਜਾਣ। ਆਪੇ ਚਤੁਰ ਸਰੂਪ ਹੈ, ਆਪੇ ਜਾਣ ਸੁਜਾਨ। ਜੋ ਆਵੈ ਸੇ ਜਾਏ, ਫੁਨ ਆਏ ਗਏ ਪਛਤਾਏ। ਲੱਖ 84 ਮੇਦਨੀ, ਕਟੇ ਨ ਵਧੈ ਉਤਾਹੇ। ਸੇਜਨ ਉਬਰੇ ਜਿਨ ਹਰ ਪਾਇਆ, ਤੰਦਾ ਮੁਆ ਵਿਗੂਤੀ ਮਾਇਆ। ਜੋ ਦਿਸੈ ਸੋ ਚਾਲਸੇ, ਕਿਸ ਕੋ ਮੀਤ ਕਰਿਓ। ਜਿਉ ਸੰਪੋ ਆਪਣਾ, ਤਨ ਮਨ ਆਗੈ ਦਿਓ। ਅਸਥਿਰ ਕਰਤਾ ਤੂ ਤਣੇ, ਤਿਸੀ ਕੀ ਮੈਂ ਓਟ। ਗੁਣ ਕੀ ਮਾਰੀ ਅਮੂਈ, ਸ਼ਬਦ ਰਤੀ ਮਨ ਚੋਟ। ਰਾਣਾ ਰਾਓ ਨ ਕੋ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਤੀਰ। ਰਾਹ ਬੁਰਾ ਪਿਹਾਵਲਾ, ਸਾਰਿਯੁਗ ਡੁਗਰਿ ਸਗਾ। ਮੈਂ ਤਨ ਅਵਗੁਣ ਚੁਰਮੋਈ, ਬਿਨ ਗੁਣ ਕਿਉ ਕਰ ਜਾ। ਗੁਣੀਆਂ ਗੁਣ ਲੈ ਪ੍ਰਭ ਮਿਲੇ, ਕਿਉ ਤਨ ਮਿਲੋ ਪਿਆਰ। ਤਿਨਹੀ ਜੈਸੀ ਧੀਰਾ, ਜਪ ਜਪ ਲੈ ਮੁਰਾਰ। ਅਬ ਗੁਣੀ ਭਰਪੂਰ ਹੈ, ਗੁਣ ਪੀ ਵਸੈ ਨਾਲ। ਵਿਣ ਸਤਿਗੁਰ ਗੁਣ ਨਾ ਜਾਪਣੀ, ਜੇ ਚਿਰ ਸ਼ਬਦ ਨਾ ਕਰੇ ਵਿਚਾਰ। ਲਸ ਕਰੀਆਂ ਕਰ ਸੰਭਲੇ, ਆਏ ਵਜੋ ਲਿਖਾਏ। ਕਾਰ ਕਮਾਵੈ ਸਿਰ ਤਣੀ, ਲਾ ਪੱਲੇ ਪਾਏ। ਲੱਭ ਲੋ ਬੁਰਿਆਈਆਂ, ਚੋਡੇ ਮਨੋ ਵਿਸਾਰ। ਗਰਦੋਈ ਪਾਤਸ਼ਾਹ ਕੀ, ਕਦੇ ਨ ਆਵੈ ਹਾਰ। ਚਾਕਰ ਕਈਐ ਖਸਮ ਕਾ, ਸੋਹੇ ਉਤਰ ਦੇ।
ਵਜੋ ਗਵਾਏ ਆਪਣਾ ਤਖਤ ਨਾ ਬੈਸੈ ਸੇ। ਪ੍ਰੀਤਮ ਹੱਥ ਵਡਿਆਈਆਂ ਜੈ ਪਾਵੈ ਤੈ ਦੇ। ਆਪ ਕਰੇ ਕਿਸ ਆਖੀਐ ਅਵਰ ਨ ਕੋਹੇ ਕਰੇ। ਬੀਜੋ ਸੂਝੈ ਕੋ ਨਹੀਂ ਬਹਿ ਦਲੀਚਾ ਪਾਏ। ਨਰਕ ਨਿਵਾਰਨ ਨਰਹਿ ਨਰ ਸਾਚੋ ਸਾਚੈ ਨਾਏ। ਵਣ ਤ੍ਰਿਣ ਤੂੰਡਤ ਫਿਰ ਰਹੇ ਮਨ ਮੈਂ ਕਰੋ ਵਿਚਾਰ। ਲਾਲ ਰਤਨ ਬਹੁ ਮਾਨ ਕੀ ਸਤਿਗੁਰ ਆਤ ਭੰਡਾਰ। ਊਤਮ ਪ੍ਰਾਹੋ ਵਾ ਪ੍ਰਭ ਮਿਲੈ ਇਕ ਮਨ ਏਕੈ ਪਾਏ। ਨਾਨਕ ਪ੍ਰੀਤਮ ਰਸ ਮਿਲੇ ਲਾਹਾ ਲੈ ਪਰਥਾਏ। ਰਚਨਾ ਰਾਜ ਜਿਨ ਰਚੀ ਜਿਨ ਸਿਰ ਆਇਆ ਕਾਰ। ਗੁਰਮੁਖ ਬੇਅੰਤ ਆਈਐ ਅੰਤ ਨ ਪਾਰਾਵਾਰ। ਟਾੜੈ ਰੂੜਾ ਹਰ ਜਿਉ ਸੋਈ ਤਿਸ ਬਿਨ ਰਾਜਾ ਅਵਰ ਨ ਕੋਈ। ਦਾੜੈ ਗਾਰੜ ਤੁਮ ਸੁਣੋ ਹਰ ਵਸੈ ਮਨ ਮਾਏ। ਗੁਰ ਪ੍ਰਸਾਦੀ ਹਰ ਪਾਈਐ ਮਤ ਕੋ ਭਰਮ ਭੁਲਾਏ। ਸੋ ਸ਼ਾਹੋ ਸਾਚਾ ਜਿਸ ਹਰ ਤਨ ਰਾਸ। ਗੁਰਮੁਖ ਪੂਰਾ ਤਿਸਾ ਵਾਸ। ਰੂੜੀ ਬਾਣੀ ਹਰ ਪਾਇਆ ਗੁਰ ਸ਼ਬਦੀ ਵਿਚਾਰ। ਆਪ ਗਿਆ ਦੁਖ ਕਟਿਆ ਹਰ ਵਰ ਪਾਇਆ ਨਾਰ। ਸੋਇ ਨਾ ਰੂਪਾ ਸੰਚੀਐ ਧਨ ਕਾਚਾ ਬਿਖਸ਼ਾਰ। ਸਾਹੋ ਸਦਾਏ ਸੰਚ ਧਨ ਦੁਬਿਧਾ ਹੋਏ ਖੁਆਰ। ਸਚਿਆਰੀ ਸ ਸੰਚਿਆ ਸਾਚੋ ਨਾਮ ਅਮੋਲ। ਹਰ ਨਿਰਮਲ ਉਜਲੋ ਪਸ ਸਾਚੀ ਸਚ ਬੋਲ। ਸਾਜਨ ਮੀਤ ਸੁਜਾਨ ਤੂੰ ਸਰਵਰ ਤੂੰ ਹੰਸ। ਸਾਚੋ ਠਾਕੁਰ ਮਨ ਵਸੈ ਹਉ ਬਲਿਹਾਰੀ ਤਿਸ। ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ। ਵਿਖਿਆ ਅੰਮ੍ਰਿਤ ਏਕ ਹੈ ਬੂਝੈ ਪੁਰਖ ਸੁਜਾਨ। ਕਿਮਾ ਵਿਹੂਣੇ ਕਬ ਗਏ ਖੂਹਣ ਲੱਖ ਅਸੰਖ। ਗਣਤ ਨ ਆਵੈ ਕਿਉ ਗਣੀ ਕਬ ਕਬ ਮੋਏ ਬਿਸੰਖ। ਖਸਮ ਪਛਾਣੈ ਆਪਣਾ ਕੂਲੇ ਬੰਦ ਨਾ ਪਾਏ। ਸ਼ਬਦ ਮੈਲੇ ਕਰ ਤੂੰ ਕਿਮਾ ਸਚ ਸੁਖ ਪਾਏ। ਕਲਚ ਖਰਾ ਤਨ ਧਿਆਨ ਤੂੰ ਆਪੇ ਵਸੈ ਸਰੀਰ। ਮਨ ਤਨ ਮੁਖ ਜਾਪੈ ਸਦਾ ਗੁਣ ਅੰਤਰ ਮਨ ਧੀਰ। ਹਉ ਮੈਂ ਖਪੈ ਖਪਾਏ ਸੇ ਬੀਜੋ ਵਥ ਵਿਕਾਰ। ਜੰਤੁ ਪਾਏ ਵਿੱਚ ਪਾਏ ਨ ਕਰਤਾ ਲਾਗਿਆ ਪਾਰ। ਸ੍ਰਿਸ਼ਟੇ ਪਿਓ ਨਾ ਜਾਣੈ ਕੋਏ ਸ੍ਰਿਸ਼ਟਾ ਕਰੈ ਸੁਨੇਚੋ ਹੋਏ। ਸੰਪੈ ਕੋਈ ਸਰ ਧਿਆਈਐ ਸੰਪੈ ਪੁਰਬ ਲਿਖੇ ਕੀ ਪਾਈਐ। ਸੰਪੈ ਕਾਰਨ ਚਾਕਰ ਚੋਰ ਸੰਪੈ ਸਾਥ ਨ ਚਾਲੈ ਹੋਰ। ਬਿਨ ਸਾਚੇ ਨਹੀਂ ਦਰਗਹਿ ਮਾਨ ਹਰ ਰਸ ਪੀਵੈ ਛੁਟੈ ਨਿਦਾਨ। ਹੇ ਰਤ ਹੇ ਸਖੀ ਹੋਏ ਰਹੀ ਹੈਰਾਨ। ਹਾਉ ਕਰਤੇ ਮੈਂ ਮੁਈ ਸ਼ਬਦ ਰਵੈ ਮਨ ਗਿਆਨ। ਹਾਰ ਡੋਰ ਕੰਕਨ ਕਣੇ ਕਰਤਾ ਕੀ ਸੀਗਾਰ। ਮਿਲ ਪ੍ਰੀਤਮ ਸੁਖ ਪਾਇਆ ਸਲ ਗੁਣਾ ਗਲਹਾਰ। ਨਾਨਕ ਗੁਰਮੁਖ ਪਾਈਐ ਹਸੋ ਪ੍ਰੀਤ ਪਿਆਰ। ਹਰ ਬਿਨ ਕਿਨ ਸੁਖ ਪਾਇਆ ਦੇਖੋ ਮਨ ਵਿਚਾਰ। ਹਰ ਪੜਨਾ ਹਰ ਬੁੱਝਣਾ ਹਸੋ ਰਖੋ ਪਿਆਰ। ਹਰ ਜਪੀਐ ਹਰ ਧਿਆਈਐ ਹਰ ਕਾ ਨਾਮ ਆਧਾਰ। ਲੇਖ ਨ ਮਿਟਈ ਸਖੇ ਜੋ ਲਿਖਿਆ ਕਰਤਾਰ। ਆਪੇ ਕਾਰਨ ਜਿਨ ਕੀਆ ਕਰ ਕਿਰਪਾ ਭਗਤ ਹਾਰ। ਕਰਤੇ ਹੱਥ ਵਡਿਆਈਆਂ ਬੁੱਝੋ ਗੁਰ ਵਿਚਾਰ। ਲਿਖਿਆ ਫੇਰ ਨ ਸਕੀਐ ਜੋ ਪਾਵੇ ਤਿਉ ਸਾਰ। ਨਦਰ ਤੇਰੀ ਸੁਖ ਪਾਇਆ ਨਾਨਕ ਸ਼ਬਦ ਵਿਚਾਰ। ਮਨ ਮੁਖ ਭੂਲੇ ਪਚ ਮੁਏ ਉਬਰੇ ਗੁਰ ਵਿਚਾਰ। ਜੇ ਪੁਰਖ ਨਦਰ ਨ ਆਵੇ ਤਿਸ ਕਾ ਕਿਆ ਕਰ ਕਹਿਆ ਜਾਏ। ਬਲਿਹਾਰੀ ਗੁਰ ਆਪਣੇ ਜਿਨ ਹਿਰਦੈ ਦਿੱਤਾ ਦਿਖਾਏ। ਸਾਦਾ ਪੜਿਆ ਆਖੀਏ ਵਿਦਿਆ ਵਿਚਰੇ ਸਹਿ ਸਭਾਏ। ਵਿਦਿਆ ਸੋਧੇ ਤਤ ਲਏ ਰਾਮ ਨਾਮ ਲਿਵ ਲਾਏ। ਮਨ ਕ ਵਿਦਿਆ ਬਰਕਦਾ ਭੀਖਾ ਖਟੇ ਬਿਖਾਏ। ਮੁਰਗ ਸਭ ਨਾਚੇ ਨੀ ਸੂਝ ਬਜੇ ਨ ਕਾਏ।
ਵਾਦਾ ਗੁਰਮੁਖ ਆਖਿਆ ਆਖੀਏ ਚਾਟ ਰਿਆਮਤ ਦੇ। ਨਾਮ ਸਵਾਲੋ ਨਾਮ ਸੰਗਰੋ ਲਾਹਾ ਸੰਗ ਮਨ ਲੈ। ਸੱਚੀ ਪੱਟੀ ਸੱਚ ਮਨ ਪੜੀਏ ਸ਼ਬਦ ਸਵਾਰ। ਨਾਨਕ ਸੋ ਪੜਿਆ ਸੋ ਪੰਡਤ ਬੀਨਾ ਜਿਸ ਰਾਮ ਨਾਮ ਗਲਹਾਰ। ਰਾਮ ਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ ਏਕ ਓੰਕਾਰ ਸਤਿਗੁਰ ਪ੍ਰਸਾਦ। ਸਿੱਧ ਸਭਾ ਕਰ ਆਸਣ ਬੈਠੇ ਸਭ ਸੰਤ ਸਭਾ ਜੈਕਾਰੋ। ਤਿਨ ਆਗੇ ਰਹਿ ਰਸ ਮਾਰੀ ਸਾਚਾ ਅਪਰ ਪਾਰੋ। ਮਸਤ ਕਾਟ ਤਰੀ ਤਿਸ ਆਗੇ ਤਨ ਮਨ ਆਗੇ ਦਿਓ। ਨਾਨਕ ਸੰਤ ਮਿਲੇ ਸਚ ਪਾਈਏ ਸਹਿਜ ਪਾਏ ਜਸ ਲਿਓ। ਕਿਆਰ ਪਵੇਸ਼ ਸਚ ਸੁਚਾ ਹੋਏ ਸਾਧ ਸ਼ਬਦ ਮੁਕਤ ਨ ਹੋਏ ਰਹਾਓ। ਕੌਣ ਤੁਮੇ ਕਹਿ ਨਾਉ ਤੁਮਾਰਾ ਕੌਣ ਮਾਰ ਕੌਣ ਸੁਆਓ। ਸੱਚ ਕੋ ਅਰਦਾਸ ਮਹਾਰੀ ਹੋ ਸੰਤ ਜਨਾ ਮਲ ਜਾਓ। ਬੈਸੋ ਕਹਿ ਕਹਿਆ ਰਹੀਏ ਬਾਲੇ ਕਹਿ ਆਓ ਕਹਿ ਜਾਓ। ਨਾਨਕ ਬੋਲੇ ਸੁਣ ਬੈਰਾਗੀ ਕਿਆ ਤੁਮਾਰਾ ਰਾਹੋ। ਘਟ ਘਟ ਬਹਿ ਨਿਰੰਤਰ ਰਹੀਐ ਚਾਲੇ ਸਤਿਗੁਰ ਪਾਏ। ਸਹਿਜੇ ਆਏ ਹੁਕਮ ਸੁਧਾਏ ਨਾਨਕ ਸਦਾ ਰਜਾਏ। ਆਸ ਬੰਤੇ ਨਾਰਾਇਣ ਐਸੀ ਗੁਰਮਤਿ ਪਾਏ। ਗੁਰੂ ਮੁਝੇ ਆਪ ਪਛਾਣੇ ਸੱਚੇ ਸੱਚ ਸਮਾਏ। ਦੁਨੀਆ ਸਾਗਰ ਦੂਤ ਤਰੀਏ ਕਿਉ ਕਰ ਪਾਈਏ ਪਾਰੋ। ਧਰਮਟ ਬੋਲੇ ਔਦੂ ਨਾਨਕ ਦੇ ਸੱਚਾ ਸੱਚਾ ਵਿਚਾਰੋ। ਆਪੇ ਰਾਖੇ ਆਕੇ ਸਮਝੇ ਤਿਸ ਕਿਆ ਉੱਤਰ ਦੀਜੇ। ਸੱਚ ਕਹੋ ਤੁਮ ਪਾਰ ਗਰਾਮੇ ਤੁਝ ਕਿਆ ਬੈਸਣ ਦੀਜੇ। ਜੈਸੇ ਜਨ ਮੈਂ ਕਮਲ ਨਰਾਲਮ ਮੁਰਗਾਈ ਨੇ ਸਾਣੇ। ਸੂਰਜ ਸ਼ਬਦ ਭਾਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਰਹੇ ਕਾਂਤ ਏਕੋ ਮਨ ਵਸਿਆ ਆਸਾ ਮਾਹੇ ਨਰਾਸੋ। ਅਗਮ ਗੋਚੋ ਦੇਖ ਦਿਖਾਏ ਨਾਨਕ ਤਾ ਕਾ ਦਾਸੋ। ਸੁਣ ਸੁਆਮੀ ਸੁਆਮੀ ਅਦਾਸ ਹਮਾਰੀ ਪੁੱਛੋ ਸਾਚ ਵਿਚਾਰੋ। ਰੋਸ ਨ ਕੀਜੇ ਉੱਤਰ ਦੀਜੇ ਕਿਉ ਪਾਈਏ ਗੁਰਦੁਆਰੋ। ਇਹ ਮਨ ਚਲਤੋ ਸੱਚ ਕਰ ਬੈਸੇ ਨਾਨਕ ਨਾਮ ਆਧਾਰੋ। ਆਪੇ ਮੇਨ ਮਨਾਏ ਕਰਤਾ ਲਾਗੇ ਸੱਚ ਪਿਆਰੋ। ਹਾਟੀ ਬਾਟੀ ਰਹੇ ਨਰਾਲੇ ਦੁਖ ਬਿਰਖ ਧਿਆਨੇ। ਕੰਦ ਮੂਲ ਹਾਰੋ ਲਖਾਈਏ ਔਦੂ ਬੋਲ ਗਿਆਨੇ। ਤੀਰਥ ਨਾਏ ਸੁਖ ਫਲ ਪਾਈਏ ਮੈਂ ਨ ਲਾਗੇ ਕਾਈ। ਗੋਰਖ ਪੋਲਾ ਹਾਰੀ ਪਾ ਬੋਲੇ ਜਗ ਜੋਤ ਬਿਦ ਪਸਾਈ। ਹਾਟੀ ਬਾਟੀ ਨੀਂਦ ਨਾ ਆਵੇ ਪਰ ਕਾ ਚੀਤ ਨਾ ਡੁਲਾਈ। ਮੇ ਨਾਵੇ ਮੈਂ ਟੇਕ ਨ ਟਿਕਈ ਨਾਨਕ ਭੁਖੇ ਭੁਖ ਨ ਜਾਈ। ਹਟ ਪਟਨ ਕਰ ਗੁਰੂ ਦਿਖਾਇਆ ਸਹਿਜੇ ਸੱਚ ਵਪਾਰੋ। ਖੰਡ ਨਦਰਾਲ ਆਹਾਰਨ ਨਾਨਕ ਤਤ ਵਿਚਾਰੋ। ਦਰਸ਼ਨ ਪੇਖ ਕਰੋ ਜਗੰਦਰਾ ਮੁੰਦਰਾ ਚੋਲੀ ਖਿੰਥਾ। ਬਾਰੈ ਅੰਤਰ ਏਕ ਸਰਵ ਕਰ ਦਰਸ਼ਨ ਇੱਕ ਪੰਥਾ। ਇਨ ਬਿਦ ਮਨ ਸਮਝਾਈਏ ਪੁਰਖਾਂ ਬੜ ਚੋਟ ਨਾ ਖਾਈਏ। ਨਾਨਕ ਬੋਲੇ ਗੁਰਮੁਖ ਬੂਝੇ ਜੋਗ ਜੋਤਿ ਪਾਈਏ। ਅੰਤਰ ਸੋ ਨਿਰੰਤਰ ਮੁੰਦਰਾ ਹਮੇ ਮਮਤਾ ਦੂਰ ਕਰੀ। ਕਾਮ ਕ੍ਰੋਧ ਹੰਕਾਰ ਨਿਵਾਰੇ ਮੁਕਾ ਸਭ ਤੂ ਸਮਝ ਪਰੀ। ਚਿੰਤਾ ਚੋਲੀ ਭਰਪੁਰ ਨਾਨਕ ਤਾਰੇ ਇਕ ਹਰੀ। ਸਾਚਾ ਸਾਹਿਬ ਸਾਚੀ ਨਾਈ ਪਰਖੇ ਗੁਰ ਕੀ ਬਾਤ ਖਰੀ। ਹੁੰਦੋ ਖੋਪ ਪੰਚੂ ਟੋਪੀ ਕਾਇਆ ਕੜਾਸਨ ਮਨ ਜੋ ਗੋਟੀ। ਸੰਤੋ ਸੰਜਮ ਹੈ ਨਾਲ ਨਾਨਕ ਕਰਮ ਨਾਲ ਸਮਾਲ। ਕਉ ਸੁਤਾ ਕਉ ਸੁਮੁਤਾ ਕਉ ਸੁ ਅੰਤਰ ਬਾਹਰ ਜੁਤਾ। ਕਉ ਸੁ ਆਵੇ ਕਉ ਨ ਸੁਜਾਏ ਕਉ ਸੁ ਤਿਰਪਣ ਰਿਹਾ ਸਮਾਏ। ਘਟ ਘਟ ਗੁਪਤਾ ਗੁਰਮੁਖ ਮੁਕਤਾ ਅੰਤ ਬਾਹਰ ਸਭ ਤੂ ਜੁਤਾ। ਮਨ ਕੋ ਬਿਨਸੇ ਆਵੇ ਨਾ ਜਾਏ ਨਾਨਕ ਗੁਰਮੁਖ ਸਾਚ ਸਮਾਏ। ਕਿਉ ਕਰ ਬਾਧਾ ਸਰਪਣ ਖਾਦਾ ਕਿਉ ਕਰ ਖੋਇਆ ਕਿਉ ਕਰ ਲਾਦਾ। ਕਿਉ ਕਰ ਨਵੇਂ ਕਿਉ ਕਰ ਅੰਧਿਆਰਾ ਇਹੋ ਤਤ ਵਿਚਾਰੇ ਸੋ ਗੁਰੂ ਹਮਾਰਾ। ਗੁਰੂ ਮਾਤਾ ਸਰਪਣ ਖਾਦਾ ਮਨ ਖੋਇਆ ਗੁਰਮੁਖ ਲਾਦਾ। ਸਤਿਗੁਰ ਮੇਰੇ ਅੰਧੇਰਾ ਜਾਏ ਨਾਨਕ ਹਮੇ ਮੇਟ ਮਿਟਾ ਸਮਾਏ। ਸੁਨ ਨਿਰੰਤਰ ਦੀਜੇ ਬਨ ਉਡੇ ਨਾ ਹੰਸਾ ਪੜੇ ਨ ਕੰਦ। ਸਰਬ ਸੁਖਾ ਕਰ ਜਾਣੇ ਸਾਚਾ ਨਾਨਕ ਸਾਚੇ ਪਾਵੇ ਸਾਚਾ। ਕਿਸ ਕਾਰਨ ਗ੍ਰਹਿ ਪਿਓ ਤਜੋ ਦਾਸੀ ਕਿਸ ਕਾਰਨ ਪੇਖ ਨਿਵਾਸੀ। ਕਿਸ ਬਖਲ ਨੇ ਤੁਮ ਵੰਜਾਰੇ ਕਿਉ ਕਾ ਸਾਥ ਲੰਗਾ ਹੋ ਪਾਰੇ। ਗੁਰਮਤਿ ਖੋਜਤ ਪਏ ਦਾਸੀ ਦਰਸ਼ਨ ਕੇ ਭੇਦ ਨਿਵਾਸੀ। ਸੱਚ ਵਖਰ ਕੇ ਹਮ ਵੰਜਾਰੇ ਨਾਨਕ ਗੁਰਮ ਉਤਰ ਸੁਪਾਰੇ। ਕਿਤ ਵਿਦ ਪੁਰਖਾ ਜਨਮ ਬਟਾਇਆ ਕਾਹੇ ਕੋ ਤੁਝ
ਇਹ ਮਨ ਲਾਇਆ ਕਿਤ ਵਿਦਿਆਸਾ ਮਨਸਾ ਖਾਈ ਕਿ ਜੋ ਨਿਰੰਤਰ ਪਾਈ ਵੇਂਦੰਤਾ ਕਿਉ ਖਾਈਏ ਸਾਰ ਨਾਨਕ ਸਾਚਾ ਕਰੋ ਵਿਚਾਰ ਸਤਿਗੁਰ ਕੇ ਜਨਮੇ ਗਵਨ ਮਿਟਾਇਆ ਅਨੰਤ ਰਾਤੇ ਇਹੋ ਮਨ ਲਾਇਆ ਮਨਸਾਇਆ ਸਾ ਸ਼ਬਦ ਜਲਾਈ ਗੁਰਮੁਖ ਜੋ ਨਿਰੰਤਰ ਪਾਈ ਤੈ ਗੁਣ ਮੇਰੇ ਖਾਈਏ ਸਾਰ ਨਾਨਕ ਤਾਰੇ ਤਾਰਨਹਾਰ ਆਦ ਕੋ ਗੁਣ ਵਿੱਚ ਪੱਲੇ ਹੋਏ ਆਪ ਤਰੈ ਤਾਰੇ ਭੀ ਸੋਏ ਸਹਿਜ ਰਤਾ ਬੁਝੈ ਪਤ ਹੋਏ ਤਾਂ ਕੀ ਕੀਮਤ ਕਰੈ ਨ ਕੋਏ ਜਹ ਦੇਖ ਤਹ ਰਹਿਆ ਸਮਾਏ ਨਾਨਕ ਪਾਰ ਪਰੈ ਸਚ ਪਾਏ ਸੋ ਸ਼ਬਦ ਕਾ ਕਹਾ ਵਾਸ ਕਥਿਅਲੇ ਜਿਤ ਤਰੀਐ ਭਵਜਲ ਸੰਸਾਰ ਤ੍ਰੈ ਸਤ ਅੰਗਲ ਵਾਈ ਕਹੀਐ ਤਿਸ ਕਹੋ ਕਵਣ ਆਧਾਰ ਬੋਲੇ ਖੇਲੇ ਅਸਥਿਰ ਹੋਵੇ ਕਿਉ ਕਰ ਅਲਖ ਲਖਾਏ ਸੁਣ ਸੁਆਮੀ ਸਚ ਨਾਨਕ ਪ੍ਰਣਵੈ ਆਪਣੇ ਮਨ ਸਮਝਾਏ ਗੁਰਮੁਖ ਸ਼ਬਦੇ ਸਚ ਲਿਵ ਲਾਗੈ ਕਰ ਨਦਰੀ ਮੇਲ ਮਿਲਾਏ ਆਪੇ ਦਾਨਾ ਆਪੇ ਬੀਨਾ ਪੂਰੇ ਭਾਗ ਸਮਾਏ ਸੋ ਸ਼ਬਦ ਕਉ ਨਿਰੰਤਰ ਵਾਸ ਲਖਮ ਜੈ ਦੇਖਾ ਤਹ ਸੋਈ ਪਵਨ ਕਾ ਵਾਸਾ ਸੁਣ ਨਿਵਾਸਾ ਅਕਲ ਕਲਾ ਤਰ ਸੋਈ ਨਦਰ ਕਰੇ ਸ਼ਬਦ ਘਟ ਮਹਿ ਵਸੈ ਵਿੱਚ ਹਾਂ ਭਰਮ ਗਵਾਏ ਤਨ ਮਨ ਨਿਰਮਲ ਨਿਰਮਲ ਬਾਣੀ ਨਾਮ ਮਨ ਵਸਾਏ ਸ਼ਬਦ ਗੁਰੂ ਭਵ ਸਾਗਰ ਤਰੀਐ ਤੇ ਉਤੇ ਕੋ ਜਾਣੈ ਚਿਹਨ ਵਰਨ ਨਹੀਂ ਛਾਇਆ ਮਾਇਆ ਨਾਨਕ ਸ਼ਬਦ ਪਛਾਣੈ ਤ੍ਰੈ ਸਤ ਅੰਗ ਲਵਾਈ ਔਦੁ ਸੁਨ ਸਚ ਆਹਾਰ ਗੁਰਮੁਖ ਬੋਲੇ ਤਤ ਬਿਰੋਲੇ ਚੀਨਾ ਅਲਖ ਅਪਾਰ ਤ੍ਰੈ ਗੁਣ ਮੇਟੈ ਸ਼ਬਦ ਵਸਾਏ ਤਾ ਮਨ ਝੁਕੈ ਅਹੰਕਾਰੋ ਅੰਤਰ ਬਾਹਰ ਏਕੋ ਜਾਣੈ ਤਾ ਹਰ ਨਾਮ ਲਗੈ ਪਿਆਰ ਸੁਖ ਮਣਾਇਰਾ ਪਿੰਗਲਾ ਬੂਝੈ ਜਾਂ ਆਪੇ ਅਲਖ ਲਖਾਏ ਨਾਨਕ ਤਿਹ ਤੇ ਉਪਰ ਸਾਚਾ ਸਤਿਗੁਰ ਸ਼ਬਦ ਸਮਾਏ ਮਨ ਕਾ ਜੀਉ ਪਵਨ ਕਥਿਅਲੇ ਪਵਨ ਕਹਾਂ ਰਸ ਖਾਈ ਗਿਆਨ ਕੀ ਮੁਦਰਾ ਕਵਨ ਔਦਾ ਸਿਧ ਕੀ ਕਵਨ ਕਮਾਈ ਬਿਨ ਸ਼ਬਦ ਰਸ ਨ ਆਵੈ ਔਦਾ ਹਉਮੈ ਪਿਆਸ ਨ ਜਾਈ ਸ਼ਬਦ ਰਤੇ ਅੰਮ੍ਰਿਤ ਰਸ ਪਾਇਆ ਸਾਚੇ ਰਹਿਆ ਕਾਈ ਕਵਣ ਬੁੱਧ ਜਿਤ ਅਸਥਿਰ ਰਹੀਐ ਕਿਤ ਭੋਜਨ ਤ੍ਰਿਪਤਾਸੈ ਨਾਨਕ ਦੁਖ ਸੁਖ ਸਮ ਕਰ ਜਾਪੈ ਸਤਿਗੁਰ ਤੇ ਕਾਲ ਨ ਗਰਾਸੈ ਰੰਗ ਨਾ ਰਾਤਾ ਰਸ ਨਹੀਂ ਮਾਤਾ ਬਿਨ ਗੁਰ ਸ਼ਬਦੈ ਜਲ ਬਲ ਤਾਤਾ ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ ਭਵਨ ਨਾ ਸਾਧਿਆ ਸਚ ਨਾ ਅਰਾਧਿਆ ਅਕਥ ਕਥਾਲੇ ਸਮ ਕਰ ਰਹੈ ਤਉ ਨਾਨਕ ਆਤਮ ਰਾਮ ਕਉ ਲਹੈ ਗੁਰ ਪ੍ਰਸਾਦੀ ਰੰਗੇ ਰਾਤਾ ਅੰਮ੍ਰਿਤ ਪੀਆ ਸਾਚੇ ਮਾਤਾ ਗੁਰ ਵਿਚਾਰੀ ਅਗਨ ਨਿਵਾਰੀ ਆਪੇ ਪੀਓ ਆਤਮ ਸੁਖ ਧਾਰੀ ਸਾਚੇ ਅਰਾਧਿਆ ਗੁਰਮੁਖ ਤਰ ਤਾਰੀ ਨਾਨਕ ਬੂਝੈ ਕੋ ਵਿਚਾਰੀ ਇਹ ਮਨ ਮੈਗਲਾ ਕਹਾਂ ਬਸਿਅਲੇ ਕਹਾਂ ਬਸੈ ਇਹ ਪਵਨਾ ਕਹਾਂ ਬਸੈ ਸੋ ਸ਼ਬਦ ਔਦੂ ਤਾਂ ਕੋ ਚੁਕੈ ਮਨ ਕਾ ਭਵਨਾ ਨਦਰ ਕਰੇ ਤਾਂ ਸਤਿਗੁਰ ਮੇਲੇ ਤਾਂ ਨਿਜ ਘਰ ਆਸਾ ਇਹ ਮਨ ਪਾਏ ਆਪੇ ਆਪੇ ਖਾਏ ਤਾਂ ਨਿਰਮਲ ਹੋਵੇ ਧਾਵਤ ਵਰਜ ਰਹਾਏ ਕਿਉ ਮੂਲ ਪਛਾਨੈ ਆਤਮ ਜਾਣੈ ਕਿਉ ਸਸ ਘਰ ਸੂਰ ਸਮਾਵੈ
ਗੁਰਮੁਖ ਹੋਮੈ ਵਿੱਚ ਹਉ ਖੋਵੈ, ਤਉ ਨਾਨਕ ਸਹਿਜ ਸਮਾਵੈ। ਇਹ ਮਨ ਨਿਹਚਲ ਹਿਰਦੈ ਵਸਿਆਲੇ, ਗੁਰਮੁਖ ਮੂਲ ਪਛਾਨ ਰਹੈ। ਨਾਭ ਪਵਨ ਘਰ ਆਸਨ ਬੈਸੇ, ਗੁਰਮੁਖ ਖੋਜਤ ਤਤ ਲਹੈ। ਸੋ ਸ਼ਬਦ ਨਿਰੰਤਰ ਨਿਜ ਘਰ ਆਛੈ, ਤ੍ਰਿਭਵਨ ਜੋਤ ਸੋ ਸ਼ਬਦ ਲਹੈ। ਖਾਵੈ ਦੁਖ ਭੂਖ ਸਾਚੇ ਕੀ, ਸਾਚੇ ਹੀ ਤ੍ਰਿਪਤਾਸ ਰਹੈ। ਅਣਹਦ ਬਾਣੀ ਗੁਰਮੁਖ ਜਾਣੀ, ਬਿਰਲੋ ਕੋਈ ਅਰਥਾਵੈ। ਨਾਨਕ ਆਖੈ ਸੱਚ ਸੁਭਾਖੈ, ਸੱਚ ਰਪੈ ਰੰਗ ਕਬਹੂ ਨਾ ਜਾਵੈ। ਨਾਹ ਹਿਰਦਾ ਦੇਹ ਨਾ ਹੋਤੀ, ਤਉ ਮਨ ਕੈ ਠਹਿ ਰਹਤਾ। ਨਭ ਕਮਲ ਅਸਥੰਭ ਨਾ ਹੋਤੋ, ਤਾਂ ਪਵਨੀ ਕਵਨੀ ਕਰ ਸਹਤਾ। ਰੂਪ ਨਾ ਹੋ ਤੋ ਰੇਖ ਨ ਕਾਈ, ਤਾਂ ਸ਼ਬਦ ਕਹਾਂ ਲਿਵ ਲਾਈ। ਰਕਤ ਬਿੰਦ ਕੀ ਮੜੀ ਨਾ ਹੋਤੀ, ਮਿਤ ਕੀਮਤ ਨਹੀਂ ਪਾਈ। ਵਰਨ ਭੇਖ ਅਸ ਰੂਪ ਨ ਜਾਪੀ, ਕਿਉ ਕਰ ਜਾਪਿਸ ਸਾਚਾ। ਨਾਨਕ ਨਾਮ ਰਤੇ ਬੈਰਾਗੀ, ਇਬ ਤਬ ਸਾਚੋ ਸਾਚਾ। ਹਿਰਦਾ ਦੇਹ ਨਾ ਹੋਤੀ, ਔਦਾ ਤੋ ਮਨ ਸੁਨ ਰਹੈ ਬੈਰਾਗੀ। ਨਾਭ ਕਮਲ ਅਸਥੰਭ ਨਾ ਹੋਤੋ, ਤਾਂ ਨਿਜ ਘਰ ਬਸਤੋ ਪਵਨ ਅਨਰਾਗੀ। ਰੂਪ ਨਾ ਰੇਖਿਆ ਜਾਤ ਨਾ ਹੋਤੀ, ਤਉ ਅਕੁਲੀਨ ਰਹਿਤੋ ਸ਼ਬਦੋ ਸੋ ਸਾਰ। ਗਉਣ ਗਗਨ ਜਬ ਤਬਹਿ ਨਾ ਹੋਤੋ, ਤ੍ਰਿਭਵਨ ਜੋਤ ਆਪੇ ਨਿਰੰਕਾਰ। ਵਰਨ ਭੇਖ ਅਸ ਰੂਪ ਸੋ ਏਕੋ ਏਕੋ ਸ਼ਬਦ ਵਿਡਾਣੀ। ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਅਕਥ ਕਹਾਣੀ। ਕਿਤ ਕਿਤ ਬਿਦ ਜਗ ਉਪਜੈ ਪੁਰਖਾ, ਕਿਤ ਕਿਤ ਦੁਖ ਬਿਨ ਸਜਾਈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਆ ਦੁਖ ਪਾਈ। ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ, ਹਉਮੈ ਸ਼ਬਦ ਜਲਾਏ। ਤਨ ਮਨ ਨਿਰਮਲ ਨਿਰਮਲ ਬਾਣੀ, ਸਾਚੈ ਰਹੈ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਹਰਣਾ ਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆ ਨਿੰਦਕਾ ਪਿੱਠ ਦੇ, ਨਾਮਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖਤਾਮ ਨਾ ਹੋਈ। ਤੂੰ ਕਰਤਾ ਕਰੁਣਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ। ਲਖਿਆ ਰਹਾਉ ਜਾਤ ਮਹਿ, ਜੋਤ ਜੋਤ ਮਹਿ ਜਾਤਾ। ਕਲਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ। ਜਿਤ ਵਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਨੇ ਕਸੰਖਾ। ਕੀਤੇ ਤੇਰੇ ਵਾਵਣ ਹਾਰੇ, ਕੀਤੇ ਤੇਰੇ ਰਾਗ ਪਰੀ ਸਿਉ ਕਈਐ ਹੈ। ਕੀਤੇ ਤੇਰੇ ਗਾਵਣ ਹਾਰੇ, ਗਾਵਨ ਤੁਧਨੋ ਪਵਨ ਪਾਣੀ ਵੈ ਸੰਤਰ। ਗਾਵੈ ਰਾਜਾ ਧਰਮ ਦੁਆਰੇ, ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ, ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵ। ਸੋਨ ਤੇਰੇ ਸਦਾ ਸਵਾਰੇ, ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ। ਦੇਵਤਿਆਂ ਦਲ ਨਾਲੇ, ਗਾਵਨ ਤੁਧਨੋ ਸਿੱਧ ਸਮਾਧੀ ਅੰਦਰ। ਗਾਵਨ ਤੁਧਨੋ ਸਾਧ ਵਿਚਾਰੇ, ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਤ ਪੜਨ ਰੱਖੀ। ਸਰ ਜੁਗ ਜੁਗ ਵੇਦਾ ਨਾਲੇ,
ਗਾਵਨ ਤੁਧਨੋ ਮੋਹਣੀਆ ਮਨਮੋਹਨ ਸੁਰਗ ਮਚ ਪਿਆਲੇ। ਗਾਵਨ ਤੁਧਨੋ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਵਲ ਸੂਰਾ। ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੁ ਪਾਈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ ਕੇਵੜ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿ ਆ ਜਾਏ ਕਹਿਣ ਵਾਲੇ ਤੇਰੇ ਰਹਿ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਕੋਇ ਨਾ ਜਾਣੈ ਤੇਰਾ ਕੀਤਾ ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ। ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈ ਆ। ਸਿੱਧਾ ਪੁਰਖਾ ਕੀਆ ਵਡਿਆਈ ਆ। ਤੁਧ ਬਿਨ ਸਿਧੀ ਕਿਨੈ ਨਾ ਪਾਈ ਆ। ਕਰਮ ਮਿਲੈ ਨਾਹੀ ਠਾਕ ਰਹਾਈ ਆ। ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ। ਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਸਰੈ ਮਰ ਜਾਓ। ਆਖਣ ਔਖਾ ਸਾਚਾ ਨਾਮ। ਸਾਚੇ ਨਾਮ ਕੀ ਲਾਗੈ ਭੂਖ। ਉਤ ਭੂਖੈ ਖਾਏ ਚਲੀਐ ਦੁਖ। ਸੋ ਕਿਉ ਵਿਸਰੈ ਮੇਰੀ ਮਾਏ। ਸਾਚਾ ਸਾਹਿਬ ਸਾਚੇ ਨਾਏ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ। ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ। ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ। ਦੇਂਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ। ਨਾ ਕੋ ਹੋਵਾ ਨਾ ਕੋ ਹੋਏ। ਜੇਵੜ ਆਪ ਤੇਵੜ ਤੇਰੀ ਦਾਤ। ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮ ਜਾਤ। ਨਾਨਕ ਨਾਵੈ ਬਾਜ ਸੁਨਾਤ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ। ਬਿਨਉ ਕਰਉ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ। ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕਾਉ। ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇਵੜ ਭਾਗ ਵਡੇਰੇ। ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ। ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ। ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ। ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ। ਤਿਨ ਤੁਰ ਮਸਤਕ ਲਿਖਿਆ ਲਿਖਾਸ। ਤਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ। ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਵੈ ਉਦਮ। ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੂ ਪਾਏ। ਤਾਂ ਕਾਰਜ ਕਾਗੈ ਕਰ ਧਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ ਰਹਾਉ।
ਜਨਨ ਪਿਤਾ ਲੋਕ ਸਤਵੰਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰ ਜਗ ਸੰਬਾਹੇ, ਠਾਕੁਰ ਕਾਹੇ ਮਨ ਭਾਉ ਕਰਿਆ। ਊਡੇ ਊਡ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਣ ਖਿਲਾਵੈ, ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ, ਸਤਿਗੁਰੂ ਪ੍ਰਸਾਦਿ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗਮਾਗਮ ਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਣਹਾਰਾ। ਹਰ ਆਪੇ ਠਾਕੁਰ, ਹਰ ਆਪੇ ਸੇਵਕ ਜੀ। ਕਿਆ ਨਾਨਕ ਜੰਤ ਵਿਚਾਰਾ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਹਰ ਏਕੋ ਪੁਰਖ ਸਮਾਣਾ, ਇਕ ਦਾਤੇ ਇਕ ਭੇਖਾਰੀ ਜੀ। ਸਭ ਤੇਰੇ ਚੋਜ ਵਿਡਾਣਾ, ਤੂੰ ਆਪੇ ਦਾਤਾ ਆਪੇ ਭੁਗਤਾ ਜੀ। ਹਉ ਤੁਧ ਬਿਨ ਅਵਰ ਨਾ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ। ਤੇਰੇ ਕਿਆ ਗੁਣ ਆਖ ਵਖਾਣਾ, ਜੋ ਸੇਵਹਿ ਜੋ ਸੇਵਹਿ ਤੁਧ ਜੀ। ਜਨ ਨਾਨਕ ਤਿਨ ਕੁਰਬਾਣਾ, ਹਰ ਧਿਆਵਹਿ ਹਰ ਧਿਆਵਹਿ ਤੁਧ ਜੀ। ਸੇ ਜਨ ਜੁਗ ਮਹਿ ਸੁਖ ਵਾਸੀ, ਸੇ ਮੁਕਤ ਪਏ ਜਿਨ ਹਰ ਧਿਆਇਆ ਜੀ। ਤਿਨ ਟੂਟੀ ਜਮ ਕੀ ਫਾਸੀ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ। ਤਿਨ ਕਾ ਭਾਉ ਸਭ ਗਵਾਸੀ, ਜਿਨ ਸੇਵਿਆ ਮੇਰਾ ਹਰ ਜੀ। ਤੇ ਹਰ ਹਰ ਰੂਪ ਸਮਾਸੀ, ਸੇ ਧਨ ਜਿਨ ਹਰ ਧਿਆਇਆ ਜੀ। ਜਨ ਨਾਨਕ ਤਿਨ ਬਲ ਜਾਸੀ, ਤੇਰੀ ਭਗਤ ਭੰਡਾਰ ਜੀ। ਭਰੇ ਬੇਅੰਤ ਬੇਅੰਤਾ, ਤੇਰੇ ਭਗਤ ਤੇ ਭਗਤ ਸਲਾਹੰਤ ਜੀ। ਹਰ ਅਨੇਕ ਅਨੇਕ ਅਨੰਤਾ, ਤੇਰੀ ਅਨਕ ਕਰੈ ਹਰ ਪੂਜਾ ਜੀ। ਤਪ ਤਾਪੈ ਜਪੈ ਬੇਅੰਤਾ, ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ। ਕਰ ਕਿਰਿਆ ਖਟ ਕਰਮ ਕਰੰਤਾ, ਸੇ ਭਗਤ ਭਲੇ ਜਨ ਨਾਨਕ ਜੀ। ਜੋ ਭਾਵਹਿ ਮੇਰੇ ਹਰ ਭਗਵੰਤਾ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਤੁਝੇ ਵਡ ਅਵਰ ਨਾ ਕੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ, ਤੁਧ ਆਪੇ ਪਾਵੈ ਸੋਈ ਵਰਤੈ ਜੀ। ਤੂੰ ਆਪੇ ਕਰਹਿ ਸੋ ਹੋਈ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ। ਤੁਧ ਆਪੇ ਸਿਰਜ ਸਭ ਗੋਈ, ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ। ਜੋ ਸਭ ਸਹਿ ਕਾ ਜਾਣੋਈ, ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤਉ ਭਾਵੈ ਸੋਈ ਥਿਸੀ। ਜੋ ਤੂੰ ਦੇਹ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਕੋਏ,
ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਔਰ ਨਾ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗਨੀ ਚਾਲੈ, ਹਮ ਦੇਖਾ ਤਹੈ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਵਿਸਵ ਤੇਰੇ ਗੁਣ ਗਲਿਆ ਰਹਾਉ। ਨਾਹੰ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤਿਰਕ ਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵ ਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਵਾਚ ਬੇਨਤੀ ਚਾਉ ਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚरणन मन रहे हमारा, अपना जान करो प्रतिपारा। हमरे दुष्ट सवै तुम कहाओ, आप हाथ दय मोह बचाओ। सुखी वसै मोरो परवारा, सेवक सिख सवै करतारा। मोर अच्छा निज कर दय करे, सब बैरन को आस संघरे। पूरन होए हमारी आशा, तोर भजन की रह प्यासा। तुम्हें छाड़ कोई अवर ना ध्याऊँ, जो वर चाहूँ सो तुम ते पाऊँ। सेवक सिख हमारे तारी है, चुन चुन सत्र हमारे मारी है। आप हाथ दे मुझे उबरया, मरण काल का त्रास निवरया। हो जो सदा हमारे पच्छा, श्री अस्तु जो करियो रक्षा। राख ले हो मोहि राखन हारे, साहिब संत सहाय प्यारे। दीन बंधु दुष्टन के हंता, तुम हो पुरी चतुर्दश कंता। काल पाए ब्रह्मा अवतरा, काल पाए शिवजू अवतरा। काल पाए कर विष्णु प्रकाशा, सकल काल का किया तमाशा। जवन काल जोगी शिव कियो, वेदराज ब्रह्मा जू थियो। जवन काल सब लोक सवारा, नमस्कार है ताहे हमारा। जवन काल सब जगत बनायो, देव दैत जछन उपजायो। आद अंते कै अवतारा, सोई गुरु समझियो हमारा। नमस्कार तुसी को हमारी, सकल प्रजा जिन्हें आप सवारी। सेवकन को सब गुण सुख दियो, सत्रन को पल मोह कियो। काट काट के अंतर की जानत, भले बुरे की पीर पछानत। चींटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछाना, कट कट के पट पट की जाना। जब कर करा करतारा, पुरजा तह तब दे अपारा। जब आक्रख कर तो कब हूँ, तुम मैं मिलत दे तर सब हूँ। जेते बदन सृष्ट सब तारै, आप अपनी बूझ उचारै। तुम सब ही ते रहत निरालम, जानत भेद भेद हरयालम।
ਨਿਰੰਕਾਰ ਨਿਰਵਿਕਾਰ ਨਿਰਲੰਭ ਆਦਿ ਅਨੀਲ ਅਨਾਦ ਅਸੰਭ। ਤਾਂ ਕਾ ਮੂੜ ਉਚਾਰਤ ਭੇਦਾ ਜਾਂ ਕੋ ਭੇਵ ਨ ਪਾਵਤ ਵੇਦਾ। ਤਾਂ ਕੋ ਕਰਪਾ ਹਨ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨ ਪਿਵ। ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਇ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕੇ ਭੂਪਾ। ਅੰਡਜ ਜੇ ਰਜ ਸੇ ਤਜ ਕੀਨੇ ਉਤੁਜ ਖਾਨ ਬਹੁ ਰਚ ਦੀਨੇ। ਕਾਹੋਂ ਫੂਲ ਰਾਜਾ ਹੋਇ ਬੈਠਾ ਕਹੂੰ ਸਮਿਸ਼ਟ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ ਆਦ ਜੁਗਾ ਸਰੂਪ ਸਵਯੰ ਭਵ। ਅਬ ਰੱਛਾ ਮੇਰੀ ਤੁਮ ਕਰੋ ਸਿੱਖੋ ਵਾਰ ਸਿੱਖ ਸੰਘਰੋ। ਦੁਸ਼ਟ ਜਿਤੇ ਉਡਵਤ ਉਡ ਪਾਤਾ ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਤੁ ਤਵ ਸਰਣੀ ਪਰੇ ਤਿਨਕੇ ਦੁਸ਼ਟ ਦੁਖਤ ਮਰੇ। ਪੁਰਖ ਜੋਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਆਇਆ ਹੈ ਤਾਂ ਕੇ ਕਾਲ ਨਿਕਟ ਨ ਆਇਆ ਹੈ। ਰੱਛਾ ਹੋਏ ਤਾਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟਨ ਜਾਇ ਨਿਹਰ ਹੋ ਤਾਂ ਕੇ ਤਾਪ ਤਨਕ ਮੈਂ ਹਰ ਹੋ। ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਛਾਛ ਉਸਕੇ ਨਾ ਕੋਈ। ਏਕ ਬਾਰ ਜਿਨ ਤੁਮੈ ਸੰਪਾਰਾ ਕਾਲ ਫਾਸਤੇ ਤਾਹੀਂ ਉਬਾਰਾ। ਜਿਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ। ਖੜਗ ਕੇ ਤੁਮੈ ਸਰਣ ਤਿਹਾਰੀ ਆਪ ਹਾਥ ਦੈ ਲਿਹੁ ਬਾਰੀ। ਸਰਬ ਠਾਉਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ। ਖੜਗ ਕੇ ਤੁਮੈ ਸਰਣ ਤਿਹਾਰੀ ਆਪ ਹਾਥ ਦੈ ਲਿਹੁ ਬਾਰੀ। ਸਰਬ ਠਾਉਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ। ਸਵਈਆ ਪਾਏ ਗਹਿ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਦੋਹਰਾ ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹਲਾ ਤੀਜਾ। ਆਨੰਦ ਇਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰੂ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾ ਸਮਰਤ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਹਾਰ ਤੇਰਾ। ਕਹਿਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਹਿਰ ਤੇਰਾ। ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ ਕਰ ਸਾਨ ਸੁਖ ਮਨਾਇ ਵਸਿਆ। ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਇਟਾਹਾਂ।
ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਵਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸਵਤਿਤ ਕਹਰ ਸੁਪਾਗੈ, ਕਰ ਸੁਪਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਝ ਜਿਨ ਕਾਉ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤਹਿ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਿਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣ ਤੇ ਪੁਨੀਤ ਕਹਿਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ। ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖੁਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪੌੜੀ। ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੇ। ਉਥੈ ਤੇਰੀ ਰਖ, ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ ਨਾਇ ਤਰੈ ਛੜ ਜਾਹੇ। ਭਾਉ ਜਲ ਵਿਖਮ ਸਗਾਹ, ਗੁਰ ਸਬਦੀ ਪਾਰ ਪਾਹੇ। ਜਿਨ ਕਾ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਸਭ ਸੈਨੋ ਕਿਰਪਾਲ, ਸੰਭਾਲੇ ਸਾਹੇ ਸਾਹੇ। ਬਿਰਥਾ ਕੋਈ ਨਾ ਜਾਏ, ਜੇ ਆਵੈ ਤੁਧ ਆਹੇ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਮ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਮ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਓ। ਕਹੋ ਨਾਨਕ ਕਿਰਪਾ ਕਰੇ, ਜਿਸਨੋ ਇਹ ਵਤ ਦੇ। ਜਗ ਮਹਿ ਉੱਤਮ ਕਾਢੀਐ, ਵਿਰਲੇ ਕੇਈ ਕੇ। ਮਹੱਲਾ ਪੰਜਵਾ। ਰਖੇ ਰਖਣ ਹਾਰ, ਆਪੂ ਵਾਰੈਨ। ਗੁਰ ਕੀ ਪੈਰੀ ਪਾਏ, ਕਾਜ ਸਵਾਰੈਨ। ਹੋਆ ਆਪ ਦਇਆਲ, ਮਨਹੁ ਨਾ ਵਿਸਾਰੈਨ। ਸਾਧ ਜਨਾ ਕੈ ਸੰਗ, ਭਾਉ ਜਲ ਤਾਰੈਨ। ਸਾਕਤ ਨਿੰਦਕ ਦੁਸ਼ਟ, ਖਿਨ ਮਾਹੇ ਬਿਦਾਰੈਨ। ਤਿਸ ਸਾਹਿਬ ਕੀ ਟੇਕ, ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ, ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तेरे, तुमरी कृपा मैं सुख कनेरे। कोई न जान तुमरा अंत, ऊँचे ते ऊँचा भगवंत। सगल समगरी तुमरै सूतर थारी, तुम ते होए सो आज्ञाकारी। तुमरी गात मित तुम ही जानी, नानक दास सदा कुर्बानी। बोलो जी वाहिगुरु वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती सिमर कै गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंद नो सिमरो श्री हराय। श्री हर कृष्ण ते आइयै, जे डिठै सब दुख जाय। तेग बहादुर सिमरै करनौ निधि आवे धाए, सब थाई होए सहाय। दसवें पातशाह गुरु गोबिंद सिंह साहिब जी सब थाई होए सहाय। दसां पातशाहियां दी जोत श्री गुरु ग्रंथ साहिब जी दे पाठ दीदार का ध्यान करके बोलो जी। पंजां प्यारियां चौं साहिबजादियां, 40 मुक्तियां हाचियां जपियां तपियां। जिन्ना नाम जपिया वंड के छकिया, देख चलाई तेग वाही देख के अंडिठ कीता। तिना प्यारियां सचियारियां दी कमाई का ध्यान करके खालसा जी बोलो जी। जिन्ना ਸਿੰਘਾਂ ਸਿੰਘਣੀਆਂ धर्म हेत सीह दिते, ਬੰਦ ਬੰਦ कटवाए। खोपरियां लोहाइयां चटखड़ियां ते चढ़े तन आरियां नाल चरवाए। गुरद्वारियां दी सेवा लई कुर्बानियां कीतियां, धर्म नहीं हारिया। सिੱਖੀ केसां सवासां संग निभाई। तिना दी कमाई का ध्यान करके खालसा जी बोलो जी। पंजां तख्तां सरबत गुरद्वारियां का ध्यान करके बोलो जी वाहिगुरु। प्रथम सरबत खालसा जी की अरदास है जी। सरबत खालसा जी को वाहिगुरु वाहिगुरु वाहिगुरु। चित आवे, चित आवन का सदका सर्ब सुख होवे। जहाँ जहाँ खालसा जी साहिब, तहाँ तहाँ रछिया रैत। देग तेग फतेह बिरद की पैंज पंथ की जी। श्री साहिब जी सहाय। खालसा जी के बोल बाले बोलो जी। सिखां नूं सिੱਖੀ दान, केस दान, रहत दान, विवेक दान, वसाहा दान, भरोसा दान, दाना सिर दान, नाम दान। श्री अमृतसर जी दे इशनान, चौंकियां झंडे बुंगे जुगो जुगे अटल। धर्म का जयकार बोलो जी। सिखां दा मानीवा मत उची, मत पादे राखे आप अकाल पुरख वाहिगुरु। अपने पंथ दे सदा सहाई दतार पिता जीओ। श्री ननकाना साहिब ते होर गुरद्वारियां गुरधामां तो जिन्हां तो खालसा पंथ नूं विछोड़िया गया जी। खुले दर्शन ददार ते सेवा संभाल दा दान खालसा जी नूं बख्शो। हे नमाणियां दे मान, निताणियां दे तान, नियोटियां दी ओट सतगुरु जीओ। आप जी दे चरण कमलां अंदर अरदास बेनती है जी। आप जी दे हजूर सोदार रहरा साहब दे पाठ कीते गए। बाणी पढ़दियां सेवा करदियां आप जी दे चरण परसदियां होइयां भुलां गलतियां दी खिमा करनी। अगे तो सुमत बख्शिश करनी। सरबत संगत दियां हाजरियां दर ते प्रवान करनियां। कदम कदम लेखे लाउणे। सरबत संगत दियां तिल फुल पटावां दर ते प्रवान करनियां। कारोबारां विच वाधे करने, किरत कमाइयां विच बरकतां पाउणियां। सरबत नूं दे रोगता तंदरुस्ती बख्श के निहाल करना। शुभ भावनावां पूर्ण करनियां जी। आप जी दे दर घर दे सेवक परिवारां वल्लों आप जी दी बाणी दा ओट आसरा लैंदियां होया श्री अखंड पाठ साहिब आरंभ करवाए ਹਨ। गुरबाणी दे प्रवाह चल रहे हैं जी। सेवकां दी सेवा घाल थाए पाउणी। सेवादारां दे सिर ते मेहर भरिया हथ रखना। पाठी ਸਿੰਘਾਂ ਦੇ ਸਿਰ ਤੇ ਮੇਰ ਭਰਿਆ ਹੱਥ ਰੱਖਣਾ।
ਪਾਤਸ਼ਾਹ ਜੀਓ ਕਰੋ ਕਿਰਪਾ, ਆਪ ਜੀ ਦੇ ਹਜੂਰ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਪਾਤਸ਼ਾਹ ਜੀਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦਾ ਪਾਵਨ ਪਵਿੱਤਰ ਗੁਰਗੱਦੀ ਦਿਹਾੜਾ ਮਨਾਉਂਦਿਆਂ ਹੋਇਆਂ, ਗੁਰੂ ਮਾਨਿਓ ਗ੍ਰੰਥ ਦਿਹਾੜਾ ਮਨਾਉਂਦਿਆਂ ਹੋਇਆਂ ਪਾਤਸ਼ਾਹ ਜੀਓ ਜੋ ਲੜੀਵਾਰ ਦੀਵਾਨ ਚੱਲ ਰਹੇ ਹਨ, ਪਾਤਸ਼ਾਹ ਜੀਓ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਆਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੇ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭੂ ਬੇਨਤੀ, ਆਪਣੀ ਭਗਤੀ ਲਾਏ। ਸੋ ਕਹੋ ਟਲ ਗੁਰੂ ਸੇਵੀਐ, ਅਹਨਿਸ ਸਹਿਜ ਸੁਪਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤ ਸ੍ਰੀ ਮਹੱਲਾ ਪੰਜਵਾ। ਕੋਈ ਜਨ ਹਰਸਿਉ ਦੇਵੈ ਜੋਰ, ਚਰਨ ਗਹੁ ਬਕੋ ਸੁਭ ਰਸਨਾ। ਦੀਜਹਿ ਪ੍ਰਾਨ ਅਕੋਰ। ਕੋਈ ਜਨ ਹਰਸਿਉ ਦੇਵੈ ਜੋਰ, ਚਰਨ ਗਹੁ ਬਕੋ ਸੁਭ ਰਸਨਾ। ਦੀਜਹਿ ਪ੍ਰਾਨ ਅਕੋਰ। ਰਹਾਉ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆ ਤੇ ਤੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਵ ਤੁਮਰੀ ਔਰ। ਅਪਹਿ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭੁ ਨਾਨਕ ਬੰਧਨ ਛੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਵ ਤੁਮਰੀ ਔਰ। ਅਪਹਿ ਪਦ ਦਾਨ ਸਿਮਰਨ ਸੁਆਮੀ ਕੋ,
ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾਓ। खेत जो मांड्यो सूरमा, अब जूझन को दाओ। सूरा सो पहचानिए, जो लड़े दीन के हेत। पुरजा पुरजा कट मरे, कबू ना छाड़े खेत। दसां गुरुआं दी जगदी जोत, साहबे कमाल धन धन श्री गुਰੂ ਸਾਹਿਬ ਜੀ ਮਹਾਰਾਜ ਦੀ ਨਿੱਘੀ ਗੋਦ ਦੇ ਵਿੱਚ ਅੱਜ ਸੰਧਿਆ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਰ ਕਿਰਪਾ ਸਦਕਾ ਆਪ ਸਾਰੀਆਂ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਨੂੰ ਸਮਰਪਿਤ ਜੋ 44ਵਾਂ ਮਹਾਨਗਰ ਕੀਰਤਨ 5 ਨਵੰਬਰ ਦਿਨ ਐਤਵਾਰ ਨੂੰ ਇਸ ਗੁਰੂ ਘਰ ਦੇ ਵਿੱਚ ਜੁਬਾ ਸਿਟੀ ਦੀ ਧਰਤੀ 'ਤੇ ਮਨਾਉਣ ਜਾ ਰਹੇ ਹੋ, ਉਸ ਦੇ ਸੰਬੰਧ ਦੇ ਵਿੱਚ ਅੱਜ ਆਪ ਸਾਰੀਆਂ ਸੰਗਤਾਂ ਨੇ ਜੋ ਢਾਡੀ ਦਰਬਾਰ ਉਸ ਦਾ ਦੀਵਾਨ ਉਲੀਕਿਆ ਹੈ, ਉਸ ਦੀਵਾਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੋਂ ਉਹਨਾਂ ਦਾ ਜਥਾ 5:35 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਮੀਤ ਸਿੰਘ ਜੀ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। 6 ਵਜੇ ਤੋਂ ਢਾਡੀ ਦਰਬਾਰ ਆਰੰਭ ਹੋਵੇਗਾ ਜੋ ਰਾਤ ਦੇ 9 ਵਜੇ ਤੱਕ ਚੱਲੇਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦੇ ਢਾਡੀ ਦਰਬਾਰ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। YouTube ਚੈਨਲ ਦੇ ਉੱਤੇ ਜਿਹੜੀਆਂ ਵੀ ਸੰਗਤਾਂ ਦਾਸ ਦੀ ਆਵਾਜ਼ ਸੁਣਦੀਆਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੀ ਜੁਬਾ ਸਿਟੀ ਜਾਂ ਇਸ ਲਾਗੇ ਛਾਗੇ ਇਲਾਕੇ ਦੇ ਵਿੱਚ ਸੰਗਤਾਂ ਵੱਸਦੀਆਂ ਨੇ, ਆਪਣੇ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਅੱਜ ਦੇ ਵਿਸ਼ੇਸ਼ ਢਾਡੀ ਦਰਬਾਰ ਦੇ ਵਿੱਚ ਜ਼ਰੂਰ ਪਹੁੰਚੋ ਜੀ। ਆਓ ਜਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਿਲਾ ਪਹਿਲਾ। ਆਰਤੀ ਏਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨੁਤਾ ਸ਼ਬਦ ਵਾਜੰਤ ਫੇਰੀ। ਸੈਸ ਤਵ ਨੈਨ ਨਨ ਨੈਨ ਹੈ ਤੋਹੇ ਕੋ। ਸੈਸ ਮੂਰਤ ਨਨਾ ਏਕ ਤੋਹੀ। ਸੈਸ ਪਦ ਬੇਮਲ ਨਨ ਏਕ ਪਦ ਗੰਧ ਬਿਨ। ਸੈਸ ਤਵ ਗੰਧ ਏਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ ਤਿਸਦੈ। ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਤਿਸ ਪਾਵੇ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ। ਕਿਰਪਾ ਜਲ ਦੇ ਨਾਨਕ ਸਾਰੰਗ ਕੋ। ਜਾਤੇ ਤੇਰੇ ਨਾਮ ਵਾਸਾ। ਨਾਮ
तेरो आरती मजन मुरारे हर के नाम बिन झूठे सगल पसारे। नाम तेरो आसनो नाम तेरो रसा नाम तेरा केसरो ले चिपकारे। नाम तेरा अम्बुला नाम तेरो चंदनो कस जपे नाम दे तुझ है गुजारे। नाम तेरो दीवा नाम तेरो बाती नाम तेरो तेल ले बाहें पसारे। नाम तेरे की जोत लगाई जियारो पवन सगलारे। नाम तेरो तागा नाम फूल माला पार 18 सगल जुठारे। तेरो किया तुझे क्या अरपो नाम तेरा तू ही जबर टोलारे। 10 8 सटे चारे खानी है बर्तन है सगल संसारे। कह रविदास नाम तेरो आरती सतनाम है हर भोग तुहारे। धूप दीप कृत साज आरती वार ने जाओ कमलापति। मंगला हर मंगला नित मंगल राजा राम रहे को। उत्तम दियरा निर्मल बाते तू ही निरंजन कमलापति। रामा भगत रामानंद जाने पूरन परमानंद बखाने। मदन मूरत भय तार गोबिंदे सैन पढ़े पज परमानंदे। सुन संध्या तेरी देव देवा कर फत्याद सबाई। सिद्ध समाध अंत नहीं पाया लाग रहे शरणाई। ले हो आरती हो पुरख निरंजन सतगुरु पूजो पाई। आडा ब्रह्मा निगम विचारे अलख नलख आ जाई। तत तेल नाम किया बाती दीपक देह उजियारा। जोत लाए जगदीश जगाया जय बूजनहारा। पंचे शब्द अनाहत बाजे सारंग पाने। कबीर दास तेरी आरती कीनी निरंकार निर्वाणी। गोपाल तेरा आरता गोपाल तेरा आरता। जो जन तुमरे भगत करन ते तिनके काज सवारता सीधा मांगो दियो हमरा खुशी करे नित जियो। पनिया छादन निकाय नाज मंगू सत सीका पैस मंगो लावेरी इकता जन तुरी चंगेरी। कर की हन चंगी जन धन्ना लेवे मंगी सोरठ भगत न की जय माला अपने लीजे। हो मांगो संतन रहना मैं नाही किसी का देना बाधो। ऐसे बने तुम संगे आप न देहो तले वो मंगे। सिर मांगो चूना पाओ कियो संग लूना से मांगो दाले मोको दोनों वक्त जिवाले। खाट मांगो चौपाई सिरहाना अवरत लाई। को मांगो खींदा तेरी भगत करे जन थींदा। मैं नाही
ਨਹੀਂ ਕੀਤਾ ਲੱਭੋ ਇੱਕ ਨਾਉ ਤੇਰਾ ਮੈਂ ਫਬੋ ਕਬੀਰ ਮਨ ਮਾਨਿਆ ਤੂੰ ਹਰ ਜਾਣਿਆ ਬਾਦੂ कैसी बने तुम संगे संगे अपना ਤਾਲੇ ਉਹ ਮੰਗੇ सवैया ते प्रसन्न भय है महामुन देवन के तप में सुख पावे जगे करे एक भेद रे पाव तप हरे मिल तने लावे झालर ताल मृदंग पंग रबा बुली सुर साज मिलावे गंधर्व गान करे गन जाचे पचर निरत दिखावे शंखन की धुन घंटन की कर फूलन की बरखा बरखावे आरती कोट करे सुर सुंदर पेख पुरंदर के बल जावे दानत दचन दे के प्रदचन पाल में कुंकम अचत लावे उत कुलाल देवपुरी मिल देवन के कुल मंगल गावे हे रब हे सस हे करुणा निध मेरी अब बिनती सुन लीजै मांगत हो तुम ते कछ चाहत हो चित में सोई कीजै शस्त्रन सोवत हिरण पीतर जूझ मरो तो सच पति जय सहाय सदा जग माए कृपा कर श्याम है वर दीजै पाए गहे जब ते तुमरे तब ते को आंख तर नहीं आने ओ रहीम पुराण कुरान अनेक कहे बत एक न बने सिमरत शास्त्र वेद सब बहु भेद कहे हम एक न जाने श्रीयस पान कृपा तुमरी कर मैं न कहो सब तू बखानी दोहरा सगल द्वार को छाड़ के गयो तुहारो द्वार बाहि गहे के जय सो गोविंद दास तुहार ऐसे चंड प्रताप ते देवन बड़ो प्रताप लोक जय जय करे हृदय नाम सत जाप छत्र चक्रवर्ती छत्र चक्र भुगते शुभं सर्वदा सर्व जुगते दुकालं प्रणासी दयालं स्वरूपे सदायंग संगे पंगं निपूते वाहे गुरु राजन के राजा महाराजन के महाराजा ऐसो राज छोड़ और दूजा कौन त्याइए तुम हो सब राजन के राजा आपे आप गरीब निवाजा साच कहो सुन ले हो सबे
साच कहो सुन ले हो सबे, जिन प्रेम कियो तिन ही प्रभ पायो। जिन प्रेम कियो तिन ही प्रभ पायो। साच कहो सुन ले हो सबे, साच कहो सुन ले हो सबे, जिन प्रेम कियो तिन ही प्रभ पायो। जिन प्रेम कियो तिन ही प्रभ पायो। साच कहो सुन ले हो सबे, साच कहो सुन ले हो सबे, जिन प्रेम कियो तिन ही प्रभ पायो। जिन प्रेम कियो तिन ही प्रभ पायो। कहाँ भयो जो दो लोचन मूंद के, बैठ रहो बक ध्यान लगायो। कहाँ भयो जो दो लोचन मूंद के, साच कहो सुन ले हो सबे, साच कहो सुन ले हो सबे, जिन प्रेम कियो तिन ही प्रभ पायो। जिन प्रेम कियो तिन ही प्रभ पायो। नाथ प्रियो लिए सात समुद्रन, लोक गयो पर लोक गवायो। नाथ प्रियो लिए सात समुद्रन, लोक गयो लोक गवायो। साच कहो सुन ले हो सबे, साच कहो सुन ले हो सबे, जिन प्रेम कियो तिन ही प्रभ पायो। जिन प्रेम कियो तिन ही प्रभ पायो। बास कियो बिज्ञान सो बैठ के,
ਬੈਸ ਬਿਤਾ ਬਾਸ ਕਿਓ ਬਿਖਿਆਨ ਸੋ ਬੈਠ ਕੇ ऐसे ही ऐसे सो बैस बताओ साच कहो सुन ले हो सबे सुन ले हो सबे जिन प्रेम कियो तिन ही प्रभु पायो साच कहो सुन ले हो सबे जिन प्रेम कियो तिन ही प्रभु पायो प्रभु पायो बास कियो बिख्यान सो बैठ के ऐसे ही ऐसे सो बैस बिता साच कहो सुन ले हो सबे साच कहो सुन ले हो सबे जिन प्रेम कियो तिन ही प्रभु पायो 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 साच कहो सुन ले हो सबे साच कहो सुन ले हो सबे जिन प्रेम कियो तिन ही प्रभु पायो जिन प्रेम कियो तिन ही प्रभु पायो जिन प्रेम कियो तिन ही प्रभु पायो तिन ही प्रभु पायो साच कहो सुन ले हो सबे साच कहो सुन ले हो सबे जिन प्रेम कियो तिन ही प्रभु पायो जिन प्रेम कियो तिन ही प्रभु पायो। ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨਾ ਆਪ ਸਮੂਹ ਸੰਗਤ ਬਖਸ਼ਣਿਓ ਕੋ ਬਖਸ਼ ਲੈਣਾ ਐਨੀ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਚ ਕਹੋ ਸੁਨ ਲੈ ਸਭੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਪਾਇਓ। ਬਹੁਤ ਰਸ ਪਿਨਾ ਕੀਰਤਨ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਉਹਨਾਂ ਦਾ ਜਥਾਬ ਸੰਗਤਾਂ ਸਰਵਣ ਕਰਾ ਰਹੇ ਸੀ। ਸਮੂਹ ਜਥੇ ਦਾ ਸਮੂਹ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ
ਅਤੇ ਉਹਨਾਂ ਦਾ ਜਥਾ 6 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਵਾਰਾਂ ਸਰਵਣ ਕਰਾਉਣਗੇ। ਸੋ ਆਪ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੋ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਆਪ ਸਾਰੀਆਂ ਸੰਗਤਾਂ ਹਰ ਰੋਜ਼ ਗੁਰੂ ਘਰ ਹਾਜ਼ਰੀ ਭਰਦੇ ਹੋ, ਸੋ ਕੱਲ੍ਹ ਤੋਂ ਗੁਰੂ ਕੇ ਲੰਗਰ ਗੁਰੂ ਘਰ ਦੇ ਵਿੱਚ ਹੋਰ ਆਰੰਭ ਹੋ ਜਾਣਗੇ। ਉਸ ਦੇ ਸੰਬੰਧ ਵਿੱਚ ਆਪ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕੱਲ੍ਹ ਤੋਂ ਗੁਰੂ ਘਰ ਦੇ ਵਿੱਚ ਗੱਡੀਆਂ ਆਉਣੀਆਂ ਥੋੜ੍ਹੀਆਂ ਮੁਸ਼ਕਲ ਹੋ ਜਾਣਗੀਆਂ। ਇਸ ਕਰਕੇ ਜਿਹੜੇ ਗੁਰੂ ਘਰ ਦੇ ਬਾਹਰਲੇ ਪਾਸੇ ਵਾਲਾ ਪਾਰਕਿੰਗ ਲਾਟ ਹੈ, ਆਪਾਂ ਉੱਥੇ ਗੱਡੀਆਂ ਖੜੀਆਂ ਕਰਕੇ ਆਉਣਾ ਹੈ। ਹਾਂ, ਕਈ ਸਾਡੇ ਬਜ਼ੁਰਗ ਜੋ ਚੱਲ ਨਹੀਂ ਸਕਦੇ, ਉਹਨਾਂ ਦੇ ਲਈ ਖਾਸ ਸਹੂਲਤ ਹੈ ਕਿ ਤੁਸੀਂ ਉਹਨਾਂ ਨੂੰ ਗੁਰੂ ਘਰ ਦੇ ਅੱਗੇ ਉਤਾਰ ਕੇ ਦੁਬਾਰਾ ਗੱਡੀਆਂ ਲਿਜਾ ਕੇ ਪਾਰਕਿੰਗ ਲਾਟ ਦੇ ਵਿੱਚ ਲਾ ਸਕਦੇ ਹੋ। ਦੁਬਾਰਾ ਉਹਨਾਂ ਨੂੰ ਉਸੇ ਹੀ ਥਾਂ ਤੋਂ ਦੁਬਾਰਾ ਫਿਰ ਦੀਵਾਨ ਤੋਂ ਸਮਾਪਤੀ ਪਿੱਛੋਂ ਚੱਕ ਸਕਦੇ ਹੋ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਤੋਂ ਗੁਰੂ ਘਰ ਦੇ ਚਾਰ ਦੀਵਾਰੀ ਦੇ ਅੰਦਰ ਗੱਡੀਆਂ ਜਿਹੜੀਆਂ ਆਉਣੀਆਂ ਉਹ ਬੰਦ ਹੋ ਜਾਣਗੀਆਂ। ਸੋ ਇਸ ਕਰਕੇ ਜਿਹੜੀਆਂ ਸੰਗਤਾਂ ਕੱਲ੍ਹ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਛੇਤੀ ਪਹੁੰਚ ਸਕਦੇ ਪਹੁੰਚੋ, ਤਾਂ ਜੋ ਤੁਹਾਨੂੰ ਪਾਰਕਿੰਗ ਜਿਹੜੀ ਆ ਉਹ ਲਾਗੇ ਮਿਲ ਸਕੇ। ਸੋ ਇਹ ਬੇਨਤੀਆਂ ਅੰਦਰ ਪ੍ਰਵਾਨ ਕਰਨੀਆਂ। ਉਹ ਜਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਡੀ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀ ਹਰ ਨਾਮ ਮੰਤਰ ਦਿਰੜਾਇਂਦਾ ਕੱਟੇ ਹੋ ਮੈਂ ਰੋਗ ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ ਸਰਧਾ ਲਾਗੀ ਸੰਗ ਪ੍ਰੇਤ ਮੈਂ ਸਰਧਾ ਲਾਗੀ ਸੰਗ ਪ੍ਰੇਤ ਮੈਂ ਸਰਧਾ ਲਾਗੀ ਸੰਗ ਪ੍ਰੇਤ ਮੈਂ
ਸਰਧਾ ਲਾਗੀ ਸੰਗ ਪ੍ਰੇਤ ਮੈਂ, ਇਕ ਤਿਲ ਰਹਿਣ ਨਾ ਜਾਏ, ਇਕ ਤਿਲ ਰਹਿਣ ਨਾ ਜਾਏ। ਸਰਧਾ ਲਾਗੀ ਸੰਗ ਪ੍ਰੇਤ ਮੈਂ, ਸਰਧਾ ਲਾਗੀ ਸੰਗ ਪ੍ਰੇਤ ਮੈਂ, ਇਕ ਤਿਲ ਰਹਿਣ ਨਾ ਜਾਏ, ਇਕ ਤਿਲ ਰਹਿਣ ਨਾ ਜਾਏ। ਸਰਧਾ ਲਾਗੀ ਸੰਗ ਪ੍ਰੇਤ ਮੈਂ, ਸਰਧਾ ਲਾਗੀ ਸੰਗ ਪ੍ਰੇਤ ਮੈਂ। ਮਨ ਤਨ ਅੰਤਰ ਰਵ ਰਹੇ, ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਮਨ ਤਨ ਅੰਤਰ ਰਵ ਰਹੇ, ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ, ਨਾਨਕ ਸਹਿਜ ਸੁਭਾਏ। ਸਰਧਾ ਲਾਗੀ ਸੰਗ ਪ੍ਰੇਤ ਮੈਂ, ਸਰਧਾ ਲਾਗੀ ਸੰਗ ਪ੍ਰੇਤ ਮੈਂ, ਇਕ ਤਿਲ ਰਹਿਣ ਨਾ ਜਾਏ, ਇਕ ਤਿਲ ਰਹਿਣ ਨਾ ਜਾਏ। ਸਰਧਾ ਲਾਗੀ ਸੰਗ ਪ੍ਰੇਤ ਮੈਂ, ਸਰਧਾ ਲਾਗੀ ਸੰਗ ਪ੍ਰੇਤ ਮੈਂ। ਕਰ ਗਲੀਨੀ ਸਾਜਨੈ, ਕਰ ਗਲੀਨੀ ਸਾਜਨੈ, ਜਨਮ ਜਨਮ ਕੇ ਮੀਤ। ਕਰ ਗਲੀਨੀ ਸਾਜਨੈ, ਕਰ ਗਲੀਨੀ ਸਾਜਨੈ, ਜਨਮ ਜਨਮ ਕੇ ਮੀਤ, ਜਨਮ ਜਨਮ ਕੇ ਮੀਤ। ਚਰਨ ਦਾਸੀ ਕਰ ਲਈ, ਚਰਨ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੇਤ। ਨਾਨਕ ਪ੍ਰਭ ਹਿਤ ਚੇਤ। ਸਰਧਾ ਲਾਗੀ ਸੰਗ ਪ੍ਰੇਤ ਮੈਂ, ਸਰਧਾ ਲਾਗੀ ਸੰਗ ਪ੍ਰੇਤ ਮੈਂ, ਇਕ ਤਿਲ ਰਹਿਣ ਨਾ ਜਾਏ, ਇਕ ਤਿਲ ਰਹਿਣ ਨਾ ਜਾਏ। ਸਰਧਾ ਲਾਗੀ ਸੰਗ ਪ੍ਰੇਤ ਮੈਂ, ਸਰਧਾ ਲਾਗੀ ਸੰਗ ਪ੍ਰੇਤ ਮੈਂ, ਇਕ ਤਿਲ ਰਹਿਣ ਨਾ ਜਾਏ, ਇਕ ਤਿਲ ਰਹਿਣ ਨਾ ਜਾਏ। ਸਰਧਾ ਲਾਗੀ ਸੰਗ ਪ੍ਰੇਤ ਮੈਂ, ਸਰਧਾ ਲਾਗੀ ਸੰਗ ਪ੍ਰੇਤ ਮੈਂ, ਇਕ ਤਿਲ ਰਹਿਣ ਨਾ ਜਾਏ, ਇਕ ਤਿਲ ਰਹਿਣ ਨਾ ਜਾਏ। ਸਰਧਾ ਲਾਗੀ, ਸਰਧਾ ਲਾਗੀ, ਸਰਧਾ ਲਾਗੀ ਸੰਗ ਪ੍ਰੇਤ ਮੈਂ, ਇਕ ਤਿਲ ਰਹਿਣ ਨਾ ਜਾਏ, ਇਕ ਤਿਲ ਰਹਿਣ ਨਾ ਜਾਏ।
ਗੁਰ ਸਿੱਖ ਜੋਗੀ ਜਾਗਦੇ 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 ਮਾਇਆ ਅੰਦਰ ਕਰਨ ਉਦਾਸੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਕੰਨੀ ਮੁੰਦਰਾ ਮੰਤਰ ਗੁਰ ਕੰਨੀ ਮੁੰਦਰਾ ਮੰਤਰ ਗੁਰ ਸੰਤਾ ਧੂੜ ਵਿਭੂਤ ਸੁਲਾਸੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਖਿੰਤਾ ਖਿਮਾ ਹੰਡਾਵਣੀ ਖਿੰਤਾ ਖਿਮਾ ਹੰਡਾਵਣੀ ਪ੍ਰੇਮ ਪਤਰ ਭਾਓ ਪ੍ਰੇਮ ਪਤਰ ਭਾਓ ਭੁਗਤ ਬਿਲਾਸੇ ਸਬਦ ਸੁਰਤ ਸਿੰਘੀ ਵਜੈ ਸਬਦ ਸੁਰਤ
सबद सुरत सिंगी वजह सिंगी वजह डंडा ज्ञान डंडा ज्ञान ध्यान गुरदासी खिंता खिमा हंडावनी प्रेम पतर भाव प्रेम पतर भाव भुगत बिलासे सबद सुरत सिंगी वजह डंडा ज्ञान ध्यान गुरदासी गुर सिख जोगी जाग दे गुर सिख जोगी जाग दे माया अंदर करन उदासी गुर सिख जोगी जाग दे गुर सिख जोगी जाग दे गुर सिख जोगी साध संगत गुर गुफे बह साध संगत गुर गुफे बह सहज समाद अगाध निवासी हो मैं रोग अरोग होए हो मैं रोग अरोग होए अरोग होए कर संजोग विजोग खलासी विजोग खलासी हो मैं रोग अरोग हो
ਕਰ ਸੰਜੋਗ ਵਿਜੋਗ ਖਲਾਸੇ ਸਾਧ ਸੰਗਤ ਗੁਰਮਤਿ ਸਾਬਾਸੀ ਸਾਧ ਸੰਗਤ ਗੁਰਮਤਿ ਸਾਬਾਸੀ ਸਾਧ ਸੰਗਤ ਗੁਰਮਤਿ ਸਾਬਾਸੀ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਗੁਰ ਸਿੱਖ ਜੋਗੀ ਜਾਗਦੇ ਵਾਹਿਗੁਰੂ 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 ਵਾਹਿਗੁਰੂ। ਆਓ ਗੁਰੂ ਸਾਧ ਸੰਗਤ ਜੀ ਇਤਨੇ ਕੋਈ ਹਾਜ਼ਰੀ ਪ੍ਰਵਾਨ ਕਰਨਾ। ਕੀਰਤਨ ਕਰਦਿਆਂ ਬਾਣੀ ਪੜ੍ਹਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾ ਹੋ ਗਈਆਂ ਹੋਣਗੀਆਂ। ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਮੇਰ ਸਿੰਘ ਜੀ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਸੋ ਆਓ, ਅੱਜ 31 ਅਕਤੂਬਰ ਹੈ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਕੌਮ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਅੱਜ। ਅੱਜ ਦੇ ਦਿਨ ਉਹ ਕੌਮ ਦਾ ਸੂਰਮਾ, ਕੌਮ ਦਾ ਜਰਨੈਲ, ਜਿਸ ਨੇ ਆਪਣੀ ਜ਼ਿੰਦਗੀ ਭਰ ਜਵਾਨੀ ਦੇ ਵਿੱਚ ਆਪਣੇ ਬੱਚਿਆਂ ਦਾ ਮੋਹ ਨਹੀਂ ਕੀਤਾ, ਆਪਣੇ ਘਰ ਦਾ ਮੋਹ ਨਹੀਂ ਕੀਤਾ, ਐਡੀ ਵੱਡੀ ਪੋਸਟ ਦੇ ਉੱਤੇ ਜੌਬ ਕਰਦਾ ਸੀ, ਉਹਨੇ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ। ਜਦੋਂ ਹਿੰਦੁਸਤਾਨ ਦੀ ਹਕੂਮਤ ਨੇ ਵਾਹਿਗੁਰੂ
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਪਾਵਨ ਸਥਾਨ ਸ੍ਰੀ ਹਰਿਮੰਦਰ ਸਾਹਿਬ ਜੂਨ ਦੇ ਮਹੀਨੇ ਵਿੱਚ ਹਮਲਾ ਕੀਤਾ, ਅਕਾਲ ਤਖਤ ਸਾਹਿਬ ਢਾਹ ਢੇਰੀ ਕਰ ਦਿੱਤਾ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਹੋਰ ਅਨੇਕਾਂ ਹੀ ਸਿੰਘਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ। ਉਸ ਯੋਧੇ ਨੇ ਸਰਕਾਰਾਂ ਵੱਲੋਂ ਕੀਤੇ ਹੋਏ ਇਸ ਜ਼ੁਲਮ ਦਾ ਬਦਲਾ ਲੈਣ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਅੱਜ ਦੇ ਦਿਨ ਉਸ ਯੋਧੇ ਨੇ ਉਸ ਪਾਪਣ ਇੰਦਰਾਂ ਦਾ ਸੋਧਾ ਲਾ ਕੇ ਸ਼ਹਾਦਤ ਦਾ ਜਾਮ ਪੀਤਾ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਕੁਝ ਦਿਨ ਪਹਿਲਾਂ ਸਾਡੇ ਸਤਿਕਾਰਯੋਗ ਢਾਡੀ ਸੁਖਵਿੰਦਰ ਸਿੰਘ ਅਨਮੋਲ ਵੀ ਗੱਲ ਕਰਦੇ ਸੀ ਕਿ ਕਲਗੀਧਰ ਪਾਤਸ਼ਾਹ ਜੋ ਇਤਿਹਾਸ ਸੁਣਾਉਂਦੇ ਸੀ ਨਾ, ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕਰਾਮਾਤ ਕਾਜੀ ਵੱਲੋਂ ਪੁੱਛਿਆ ਗਿਆ ਕਿ ਕਰਾਮਾਤ ਕੋਈ ਦਿਖਾਲ ਤੋਂ ਨਹੀਂ, ਆਪਣੀ ਤਲਵਾਰ ਕੱਢ ਕੇ ਦੱਸਿਆ ਕਿ ਸਭ ਤੋਂ ਵੱਡੀ ਕਰਾਮਾਤ ਇਹ ਹੈ। ਇਸ ਤੋਂ ਵੱਡੀ ਕੀ ਕਰਾਮਾਤ ਹੋ ਸਕਦੀ ਹੈ ਕਿ ਇੱਕ ਹਿੰਦੁਸਤਾਨ ਦੀ ਰਾਣੀ ਜਿਹੜੀ ਸਮਝਦੀ ਸੀ ਕਿ ਆਪਣੇ ਆਪ ਨੂੰ ਪੂਰੇ ਹਿੰਦੁਸਤਾਨ ਦੀ ਮਾਲਕਣ ਸਮਝਦੀ ਸੀ, ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਜਿਹਦੇ ਕੋਲ ਫੋਰਸਾਂ ਸੀਗੀਆਂ, ਪੁਲਿਸ ਸੀਗੀ, ਹਥਿਆਰ ਸੀ, ਟੈਂਕ ਸੀ, ਪਰ ਕਲਗੀਧਰ ਪਾਤਸ਼ਾਹ ਦੇ ਸਿੰਘਾਂ ਨੇ ਕਰਾਮਾਤ ਕਰਕੇ ਦਿਖਾਈ। ਉਸ ਪਾਪਣ ਨੂੰ ਉਸਦੇ ਘਰ ਦੇ ਵਿੱਚ ਸੋਧਾ ਲਾਇਆ ਗਿਆ। ਅੱਜ ਪੂਰਾ ਦੀਵਾਨ ਉਸ ਮਹਾਨ ਸ਼ਹੀਦ, ਉਸ ਯੋਧੇ ਨੂੰ ਸਮਰਪਿਤ ਹੈ। ਸੋ ਆਓ ਦਾਸ ਤੁਹਾਨੂੰ ਕੀ ਦੱਸ ਸਕਦਾ, ਸਾਡੇ ਕੋਲ ਪੰਥ ਦੇ ਬੜੇ ਸਤਿਕਾਰਯੋਗ ਢਾਡੀ ਸਿੰਘ ਪਹੁੰਚੇ ਨੇ, ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦਾ ਜਥਾ 7 ਵਜੇ ਤੱਕ ਤੁਹਾਨੂੰ ਉਸ ਯੋਧੇ ਦਾ ਇਤਿਹਾਸ ਸਰਵਣ ਕਰਾਉਣਗੇ। ਉਸ ਉਪਰੰਤ ਕਵੀਸ਼ਰ ਭਾਈ ਮਹਿਲ ਸਿੰਘ ਜੀ ਦਾ ਕਵੀਸ਼ਰੀ ਜਥਾ ਆਪ ਸੰਗਤਾਂ ਨੂੰ ਕਵੀਸ਼ਰੀ ਸਰਵਣ ਕਰਾਉਣਗੇ। ਸੋ ਅੱਜ ਦਾ ਸਾਰਾ ਢਾਡੀ ਦੀਵਾਨ ਉਹਨਾਂ ਯੋਧਿਆਂ ਨੂੰ ਯਾਦ ਕਰਦੇ ਹੋਏ ਆਪਾਂ ਮਨਾਉਣਾ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਇਸੇ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਸੱਜ ਕੇ ਬੈਠੇ ਰਹੋ, ਸਮੇਂ ਸਿਰ ਉਹਨਾਂ ਯੋਧਿਆਂ ਦੀਆਂ ਬਾਤਾਂ ਪਾਉਂਦੇ ਰਵਾਂਗੇ। ਆਓ ਢਾਡੀ ਜਥੇ ਦੇ ਪਾਸੋਂ ਢਾਡੀ ਵਾਰਾਂ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
घुट अमृत जिसने पीता कलगियां वाले दा गिदड़ो शेर बन गया, गिदड़ो शेर बन गया, मथे पड़ गई लाली। खूनी हाथी दे नाल जंगो सिंगा ने लाई। सवा लाख नाल लड़िया बिच मैदान दे, सवा लाख नाल लड़िया बिच मैदान दे। 10 लाख वैरी उधर, 10 लाख वैरी उधर, गिनती देश विचारी। सिखी अणख उन्होंने सीरज रज के पाई। लाती पर लो जिसने फूला संगे डाली, लाती पर लो जिसने फूला संगे डाली, लाती पर लो जिसने फूला संगे डाली। कबीर मरता मरता जग मुआ,
ਮਰ ਭੇ ਨਾ ਜਾਣਿਆ ਕੋਈ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਬਾਬਾ ਕਬੀਰ ਸਾਹਿਬ ਦੇ ਪਿਆਰੇ ਫਰਮਾਨ ਨੇ, ਪਿਆਰੇ ਗੁਰਸਿੱਖੋ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਦੀਨ ਕਹਿੰਦੇ ਨੇ ਧਰਮ ਨੂੰ, ਹੇਤ ਕਹਿੰਦੇ ਨੇ ਵਾਸਤੇ, ਧਰਮ ਦੀ ਖਾਤਰ ਉਹਨੂੰ ਸੂਰਾ ਕਿਹਾ ਜਾਂਦਾ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੁ ਨਾ ਛਾੜੈ ਖੇਤ। ਤੋ ਐਸੇ ਸੂਰਬੀਰ ਬਹਾਦਰ ਯੋਧਿਆਂ ਦੀ ਗਾਥਾ ਅੱਜ ਦੇ ਦੀਵਾਨ ਵਿੱਚ ਸੰਗਤ ਦੀ ਸੇਵਾ ਵਿੱਚ ਬੇਨਤੀਆਂ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਢਾਡੀ ਦਰਬਾਰ, ਕਵੀਸ਼ਰ ਦਰਬਾਰ ਸਜਾਇਆ ਜਾ ਰਿਹਾ ਹੈ, ਜਿਸ ਅੰਦਰ ਮੇਰੀ ਕੌਮ ਦੇ ਮਹਾਨ ਵਿਦਵਾਨ ਕਵੀਸ਼ਰ ਜਥੇ ਤੇ ਢਾਡੀ ਜਥਿਆਂ ਨੇ ਹਾਜ਼ਰੀ ਭਰਨੀ ਹੈ। ਇਸ ਢਾਡੀ ਦਰਬਾਰ ਦਾ ਆਗਾਜ਼, ਇਸ ਦੀ ਆਰੰਭਤਾ ਤੁਸਾਂ ਨੇ ਨਿਮਾਣੇ ਜਿਹੇ ਦਾਸਰਿਆਂ ਦੀ ਝੋਲੀ ਵਿੱਚ ਪਾਈ ਹੈ। ਮੈਂ ਆਪਣੇ ਜਥੇ ਨਾਲ ਮਿਲ ਕੇ ਉਹਨਾਂ ਵੀਰ ਬਹਾਦਰ ਯੋਧਿਆਂ ਦੀ, ਉਹਨਾਂ ਸ਼ਹੀਦਾਂ ਦੀ ਸਤਿਕਾਰਤ, ਉਹਨਾਂ ਦੀ ਹਸਈਅਤ, ਉਹਨਾਂ ਦੀ ਮਹਾਨ ਕੁਰਬਾਨੀ ਨੂੰ ਪ੍ਰਣਾਮ ਕਰਨ ਵਾਸਤੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਹੈ। ਇਤਿਹਾਸ ਦੀ ਕੋਈ ਵਿਚਾਰ ਆਰੰਭ ਕਰ ਸਕੀਏ ਉਸ ਤੋਂ ਪਹਿਲਾਂ ਜੋ ਸਿੱਖੀ ਦਾ ਮੁੱਢਲਾ ਸਿਧਾਂਤ ਹੈ, ਉਸ ਅਨੁਸਾਰ ਆਪਾਂ ਸਾਰੇ ਰਲ ਕੇ ਗੁਰੂ ਬਖਸ਼ੀ ਫਤਿਹ ਬੁਲਾਈਏ। ਜਿੰਨੇ ਮਾਈ ਭਾਈ ਗੁਰੂ ਹਜ਼ੂਰੀ ਵਿੱਚ ਗੁਰਦੁਆਰਾ ਸਾਹਿਬ ਯੂਬਾ ਸਿਟੀ ਵਿਖੇ ਜੁੜ ਬੈਠੇ ਹੋ, ਜਾਂ ਗੁਰਦੁਆਰਾ ਸਾਹਿਬ ਦੇ YouTube ਚੈਨਲ ਜਾਂ Facebook ਪੇਜ ਦੇ ਰਾਹੀਂ ਆਪ ਆਪੋ ਆਪਣੇ ਘਰਾਂ ਦੇ ਅੰਦਰ, ਕੰਮਾਂ ਕਾਰਾਂ ਤੇ ਦੇਸ਼ ਵਿਦੇਸ਼ਾਂ ਦੇ ਅੰਦਰ ਹੋ, ਔਰ ਮਨ ਕਰਕੇ ਗੁਰੂ ਚਰਨਾਂ ਨਾਲ ਨੇੜਤਾ ਬਣਾ ਕੇ ਬੈਠੇ ਹੋ, ਹਾਜ਼ਰੀ ਗੁਰੂ ਦਰ ਪ੍ਰਵਾਨ ਹੋ ਜਾਏ। ਸਾਰੀ ਸੰਗਤ ਆਦਬ ਸਹਿਤ ਗੁਰੂ ਚਰਨਾਂ ਵਿੱਚ ਸੀਸ ਝੁਕਾਓ ਤੇ ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਜਥੇ ਤੋਂ ਪਹਿਲਾਂ ਇਲਾਹੀ ਬਾਣੀ ਦੇ ਕੀਰਤਨ ਆਪ ਜੀ ਸਰਵਣ ਕਰ ਰਹੇ ਸੀ। ਮੈਂ ਇਤਿਹਾਸ ਦੀ ਉਹ ਵਾਰਤਾ, ਜਿਹੜਾ ਅੱਜ ਦਾ ਦਿਹਾੜਾ ਹੈ ਔਰ ਅੱਜ ਤੋਂ 39 ਸਾਲ ਪਿੱਛੇ ਆਪਣੇ ਧਿਆਨ ਨੂੰ ਆਪਾਂ ਲੈ ਕੇ ਚੱਲਣਾ ਹੈ, ਪਰ ਜਿੱਥੇ 39 ਸਾਲ ਪਹਿਲਾਂ ਦੀ ਗਾਥਾ ਅੱਜ ਦੇ ਦਿਨ ਦੀ 31 ਅਕਤੂਬਰ 1984 ਦੀ ਵਾਰਤਾ ਕਹਿਣੀ ਹੈ, ਉਸ ਤੋਂ ਪਹਿਲਾਂ ਸਾਨੂੰ ਆਪਣੇ ਹਿਰਦੇ ਦੇ ਅੰਦਰ ਦ੍ਰਿੜਤਾ ਲੈ ਆਉਣੀ ਚਾਹੀਦੀ ਹੈ ਕਿ ਉਸ ਤੋਂ ਪਹਿਲਾਂ ਵੀ ਕਿਤੇ ਐਸਾ ਹੋਇਆ ਜਿਸ ਲਈ ਉਹਨਾਂ ਸੂਰਬੀਰ ਯੋਧਿਆਂ ਨੇ ਕੁਰਬਾਨੀ ਦਿੱਤੀ, ਬਹਾਦਰਾਂ ਤੇ ਮਰਦਾਂ ਵਾਂਗ ਆਪਣੇ ਪਰਿਵਾਰਾਂ ਦਾ ਮੋਹ ਤਿਆਗ ਕੇ ਕੌਮ ਦੀ ਲੱਥੀ ਹੋਈ ਪੱਗ ਸਿਰ ਤੇ ਰੱਖੀ। ਗੁਰਸਿੱਖੋ, ਇਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਦੀ ਪੁੱਤਰਾਂ ਦੀ ਵਾਰਤਾ ਵਿੱਚੋਂ ਸਾਨੂੰ ਕੁਝ ਨਾ ਕੁਝ ਵੇਖ ਲੈਣਾ ਚਾਹੀਦਾ। ਤੋ ਇਸ ਲਈ ਜ਼ਰੂਰੀ ਹੈ ਸਭ ਤੋਂ ਪਹਿਲਾਂ ਆਪਣਾ ਧਿਆਨ ਸਿੱਖੀ ਦੇ ਉਸ ਕਾਬੇ, ਸਾਡੇ ਉਹ ਮਹਾਨ ਕੇਂਦਰ, ਜਿਸ ਅਸਥਾਨ ਦੀ ਯਾਦ ਆਪਾਂ ਕੱਲ ਦੇ ਦੀਵਾਨ ਵਿੱਚ ਵੀ ਵਿਸ਼ੇਸ਼ ਤੌਰ ਤੇ ਕੀਤੀ ਹੈ, ਕਿਉਂਕਿ ਕੱਲ ਦਾ ਦਿਨ ਜਿਹੜਾ ਗੁਜ਼ਰਿਆ ਹੈ, ਸੋਢੀ ਸੁਲਤਾਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਅਵਤਾਰ ਪੁਰਬ ਦਾ ਦਿਹਾੜਾ ਸੀ। ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਆਉਂਦਾ ਹੈ, ਉੱਥੇ ਹਰਮੰਦਰ ਸਾਹਿਬ ਦੇ ਦੀਦਾਰੇ ਸਭ ਤੋਂ ਪਹਿਲਾਂ ਹੁੰਦੇ ਨੇ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, ਬਦੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸਿੱਖ ਦੀ ਜ਼ਿੰਦਗੀ ਜਿੱਥੇ ਗੁਰੂ ਦੇ ਨਾਲ ਤੇ ਗੁਰੂ ਦੇ ਘਰ ਦੇ ਨਾਲ ਅਟੈਚ ਹੈ, ਦੇਸ਼ ਦੁਨੀਆ ਦੇ ਅੰਦਰ ਕਿਤੇ ਵੀ ਗੁਰੂ ਘਰ ਦੇ ਅੰਦਰ ਕੋਈ ਅਪਮਾਨਜਨਕ ਗੱਲ ਸੁਣੀ ਜਾਏ, ਮਰਿਆਦਾ ਭੰਗ ਹੋਈ ਦੀ ਗੱਲ ਸੁਣੀ ਜਾਏ, ਨਰਾਦਰੀ ਦੀ ਗੱਲ ਕੰਨਾਂ ਵਿੱਚ ਪਵੇ, ਸਿੱਖ ਦੁਨੀਆ ਦੇ ਕਿਸੇ ਵੀ ਦੇਸ਼ ਅੰਦਰ ਬੈਠਾ, ਦੇਸ਼ ਦੇ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਬੈਠਾ ਹੈ, ਉਹਦਾ ਹਿਰਦਾ ਬਲੂੰਦਰਿਆ ਜਾਂਦਾ ਹੈ। ਤੋ ਗੁਰਮੁਖੋ, ਐਸੀ ਹੀ ਇਹ ਵਾਰਤਾ ਹੈ ਕਿ ਸਿੱਖ ਦੀ ਜ਼ਿੰਦਗੀ ਗੁਰੂ ਘਰ ਦੇ ਨਾਲ ਜੁੜੀ ਹੋਈ ਹੈ। ਆਓ ਆਪਾਂ ਇੱਕ ਵਾਰ ਦੀਦਾਰ ਕਰੀਏ, ਹਰਮੰਦਰ ਸਾਹਿਬ ਆਪਣੇ ਖਿਆਲਾਂ ਦੀ ਉਡਾਰੀ ਲਾ ਕੇ ਦਰਸ਼ਨ ਕਰੀਏ। ਘੰਟਾ ਘਰ ਵਾਲੇ ਪਾਸਿਓਂ ਆਪਾਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਦਰਸ਼ਨੀ ਡਿਉੜੀ ਤੋਂ ਪੌੜੀਆਂ ਥੱਲੇ ਨੂੰ ਉਤਰਦੇ ਹਾਂ। ਸਾਹਮਣੇ ਹਰਮੰਦਰ ਸਾਹਿਬ ਦੇ ਦੀਦਾਰ ਹੁੰਦੇ ਨੇ। ਦੁਨੀਆ ਦਾ ਹਰ ਭਾਵਨਾ ਵਾਲਾ ਇਨਸਾਨ ਪੌੜੀਆਂ ਉਤਰ ਕੇ ਸਰੋਵਰ ਤੋਂ ਪਹਿਲਾਂ
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਅਸਥਾਨ ਦੇ ਦੀਦਾਰੇ ਕਰਦਿਆਂ ਸਿਰ ਝੁਕਾਉਂਦਾ ਤੇ ਮੱਥਾ ਟੇਕਦਾ। ਆਪਾਂ ਪਰਿਕਰਮਾ ਕਰਨੀ ਹੈ ਉਸ ਪਾਵਨ ਦਰਬਾਰ ਹਰਿਮੰਦਰ ਸਾਹਿਬ ਦੀ 4 ਚੁਫੇਰੇ, ਨਾਲ ਨਾਲ ਤੁਰੇ ਚੱਲਿਓ। ਔਰ 3 ਰਚਨਾਵਾਂ ਵੀ ਮੈਂ ਆਪਣੇ ਸਾਥੀ ਵੀਰਾਂ ਕੋਲੋਂ ਤੁਹਾਡੀ ਸੇਵਾ ਵਿੱਚ ਕਹਾਉਣੀਆਂ ਨੇ। ਗੁਰਮੁਖੋ ਉਤਰਦਿਆਂ ਪੌੜੀਆਂ ਸਾਹਮਣੇ ਹਰਿਮੰਦਰ ਸਾਹਿਬ ਦੇ ਦੀਦਾਰੇ ਤੇ ਸਿੱਖ ਦਾ ਸ਼ਰਧਾ ਨਾਲ ਸਿਰ ਝੁਕਦਾ ਹੈ। ਸੱਜੇ ਪਾਸੇ ਧਿਆਨ ਮਾਰੀਏ, ਧਿਆਨ ਕਰਕੇ ਆਪਾਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਖਿਆਲ ਰੱਖਿਓ, ਜਦੋਂ ਪੌੜੀਆਂ ਤੋਂ ਉਤਰੇ ਸਾਹਮਣੇ ਹਰਿਮੰਦਰ ਸਾਹਿਬ ਦੇ ਦਰਸ਼ਨ, ਸੱਜੇ ਪਾਸੇ ਧਿਆਨ ਜਾਂਦਾ ਤੇ ਇੱਕ ਬੇਰੀ ਸਾਡੀਆਂ ਨਜ਼ਰਾਂ ਦੇ ਸਾਹਮਣੇ ਆਉਂਦੀ ਹੈ। ਖਿਆਲ ਰੱਖਿਓ, 3 ਬੇਰੀਆਂ ਹਰਿਮੰਦਰ ਸਾਹਿਬ ਦੇ ਪਰਿਕਰਮਾ ਦੇ ਅੰਦਰ 4 ਚੁਫੇਰੇ ਅੱਜ ਵੀ ਸੁਭਾਏਮਾਨ ਨੇ। ਪਹਿਲੀ ਉਹ ਬੇਰ ਸੱਜੇ ਪਾਸੇ ਦਿਸੇਗੀ, ਜਿਸ ਨੂੰ ਅਸੀਂ ਬੇਰ ਬਾਬਾ ਬੁੱਢਾ ਸਾਹਿਬ ਕਹਿੰਦੇ ਆ। ਜਿਸ ਸਥਾਨ ਤੇ ਬਾਬਾ ਬੁੱਢਾ ਸਾਹਿਬ ਜੀ ਬੈਠ ਕੇ ਸੇਵਾ ਕਰਵਾਇਆ ਕਰਦੇ ਸਨ, ਮਨ ਅੰਦਰ ਉਸੇ ਵਕਤ ਖਿਆਲ ਆ ਜਾਂਦਾ ਹੈ, ਮਨਾ ਗੁਰੂ ਦੇ ਘਰ ਦੇ ਅੰਦਰ ਸੇਵਾ ਕਰਨ ਵਾਲਿਆਂ ਦਾ ਸੰਸਾਰ ਦੇ ਅੰਦਰ ਕਿੱਡਾ ਉੱਚਾ ਰੁਤਬਾ ਹੈ। ਉਹ ਰਹਿੰਦੀ ਦੁਨੀਆ ਤੱਕ ਸਤਿਕਾਰੇ ਜਾਣ ਕੇ ਉਹਨਾਂ ਨੂੰ ਸੱਜੇ ਹੱਥ ਰੱਖ ਕੇ ਮਾਣ ਤੇ ਸਨਮਾਨ ਦਿੱਤਾ ਜਾਂਦਾ ਹੈ। ਖੱਬੇ ਹੱਥ ਚੱਲੀਏ, ਚੱਲਦਿਆਂ ਚੱਲਦਿਆਂ ਜਿਸ ਪਾਸੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਲੰਗਰ ਵਰਤਦਾ ਹੈ, ਉਸ ਦਰਵਾਜ਼ੇ ਦੇ ਦਰਸ਼ਨ ਕਰੀਏ। ਉੱਥੇ ਵੀ ਇੱਕ ਬੇਰੀ ਹੈ, ਜਿਸ ਬੇਰੀ ਨੂੰ ਅਸੀਂ ਦੁੱਖ ਭੰਜਨੀ ਬੇਰੀ ਦੇ ਨਾਮ ਨਾਲ ਯਾਦ ਕਰਦੇ ਹਾਂ। ਜਿੱਥੇ ਰਜਨੀ ਦਾ ਪਿੰਗਲਾ ਪਤੀ ਰਾਜੀ ਹੋਇਆ, ਗੁਰਮੁਖੋ ਉੱਥੇ ਜਾਂਦਿਆਂ ਹੀ ਸਿੱਖ ਦੇ ਮਨ ਵਿੱਚ ਆਵਾਜ਼ ਆਉਂਦੀ ਹੈ, ਆਉਣ ਵਾਲਿਆ ਇਹ ਪਾਵਨ ਅਸਥਾਨ ਹੈ ਜਿੱਥੇ ਪਿੰਗਲੇ ਵੀ ਰਾਜੀ ਹੁੰਦੇ ਨੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਰੋਵਰ ਵਿੱਚ ਇਸ਼ਨਾਨ ਕਰ, ਸਵੱਛਤਾ ਤੇਰਾ ਤਨ ਦਿਸੇ। ਤੇ ਉੱਥੇ ਭਾਵਨਾ ਦੇ ਨਾਲ ਜਾ ਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੇਗਾ, ਬਾਣੀ ਸੁਣੇਗਾ, ਤੇਰੇ ਤਨ ਤੇ ਮਨ ਦੇ ਸਾਰੇ ਦੁੱਖ ਕੱਟੇ ਜਾਣਗੇ। ਇਸ ਤੋਂ ਅੱਗੇ ਚੱਲੀਏ, ਗੁਰਮੁਖੋ ਉਹ ਸਮਾਧਾ ਸਾਡੀਆਂ ਨਜ਼ਰਾਂ ਵਿੱਚ ਪੈਂਦਾ ਹੈ, ਜਿਸ ਨੂੰ ਅਸੀਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸਮਾਧਾ ਕਹਿੰਦੇ ਹਾਂ। ਗੁਰਮੁਖੋ ਜਿਸ ਸਥਾਨ ਤੇ ਅਸੀਂ ਮੱਥਾ ਟੇਕਦੇ ਹਾਂ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਸੀਸ ਤਲੀ ਤੇ ਧਰ ਕੇ ਵਕਤ ਦੀ ਆਈ ਉਸ ਜਹਾਨ ਖਾਨ ਦੀ ਫੌਜ ਦੇ ਨਾਲ ਟੱਕਰਾ ਲਿਆ, ਲੋਹੇ ਤੇ ਲੋਹਾ ਖੜਕਿਆ, ਆਪਣਾ ਸੀਸ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਆਣ ਕੇ ਰੱਖਿਆ ਸੀ। ਗਿਆਨ ਸਿੰਘ ਜੀ ਲਿਖਦੇ ਨੇ, ਨਿਜ ਸੀਸ ਨਿਜ ਸਰਦਲ ਪੈ ਧਰਾ। ਗੁਰਮੁਖ ਪਿਆਰੇ, ਉੱਥੇ ਲੰਘਦਿਆਂ ਆਵਾਜ਼ਾਂ ਆਉਂਦਾ ਹੈ, ਓਏ ਆਉਣ ਵਾਲਿਆ ਇਹ ਗੁਰੂ ਨਾਨਕ ਦਾ ਘਰ ਹੈ, ਸਾਰਿਆਂ ਦਾ ਸਾਂਝਾ ਦਰਬਾਰ ਹੈ, ਪਰ ਯਾਦ ਰੱਖੀ ਇੱਥੇ ਭਾਵਨਾ ਬਣਾ ਕੇ ਆਈ, ਜੇ ਇਸ ਅਸਥਾਨ ਦੇ ਉੱਤੇ ਆਣ ਕੇ ਇੱਥੋਂ ਦੀ ਮਾਣ ਮਰਿਆਦਾ ਨੂੰ ਭੰਗ ਕਰੇਗਾ ਤੇ ਯਾਦ ਰੱਖੀ ਫਿਰ ਸਿੱਖ ਇਹਦਾ ਪਹਿਰੇਦਾਰ ਬਣ ਕੇ ਖਲੋਤਾ ਹੈ। ਜੇ ਇੱਥੋਂ ਦੀ ਮਾਣ ਮਰਿਆਦਾ ਨੂੰ ਭੰਗ ਕਰੇਗਾ, ਨਿਰਦਈਪੁਣਾ ਵਰਤੇਗਾ ਨਾ, ਤੇ ਯਾਦ ਰੱਖੀ ਸਿੱਖ ਦੁਸ਼ਮਣ ਦਾ ਸਿਰ ਲੈਣਾ ਵੀ ਜਾਣਦਾ ਹੈ ਤੇ ਆਪਣਾ ਸਿਰ ਦੇਣਾ ਵੀ ਜਾਣਦਾ ਹੈ। ਆਵਾਜ਼ ਆਏਗੀ, ਲੰਘ ਚੱਲੀਏ ਅਗਲੇ ਪਾਸੇ। ਗੁਰਮੁਖੋ ਦਰਸ਼ਨੀ ਦਰਵਾਜ਼ੇ ਤੋਂ ਆਪਾਂ ਐਂਟਰ ਹੋਣ ਲੱਗਦੇ ਹਾਂ, ਉੱਥੇ ਬੇਰੀ ਹੈ, ਜਿਸ ਬੇਰੀ ਨੂੰ ਅਸੀਂ ਲਾਚੀ ਬੇਰੀ ਕਹਿੰਦੇ ਆ। ਜਿਸ ਲਾਚੀ ਬੇਰੀ ਦੇ ਨਾਲ ਗੁਰਮੁਖੋ ਬੁੱਢਾ ਜੋੜ ਤੋਂ ਚੱਲ ਕੇ ਆਏ 2 ਮਹਾਨ ਮਰਦ, ਆ ਬੁੱਢਾ ਜੋੜ ਵਾਲੀ ਸੰਗਤ ਜਿਨ੍ਹਾਂ ਵੱਲੋਂ ਬੇਅੰਤ ਕਈਆਂ ਦਿਨਾਂ ਤੋਂ ਗੁਰਤਾਰਾ ਲੰਗਰ ਚੱਲ ਰਿਹਾ ਤੇ ਬੇਅੰਤ ਸੇਵਾ ਕਮਾਈਆਂ ਜਾ ਰਹੀਆਂ ਨੇ। ਉਹ 2 ਸੂਰਮੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਉਹ ਚੱਲ ਕੇ ਆਉਂਦੇ ਨੇ ਨੰਬਰਦਾਰਾਂ ਦਾ ਭੇਸ ਬਣਾ ਕੇ, ਥੈਲੀ ਠੀਕਰੀਆਂ ਦੀ ਮੋਢੇ ਤੇ ਰੱਖ ਕੇ। ਸਭਰਾਵਾਂ ਪਿੰਡ 2 ਸਭਰਾ ਨੇ, ਇੱਕ ਸਭਰਾ ਦਾ ਜ਼ਿਕਰ ਭਾਈ ਸਾਹਿਬ ਜੀ ਗਿਆਨੀ ਰਣਜੀਤ ਸਿੰਘ ਉਹਨਾਂ ਨੇ ਕੀਤਾ ਹੈ। ਜੇ ਵਕਤ ਮਿਲਿਆ ਛੋਟੇ ਸਭਰਾਵਾਂ ਦੀ ਗੱਲ ਵੀ ਕਰਾਂਗੇ, ਪਰ ਮੈਂ ਅੱਜ ਵੱਡੇ ਸਭਰਾਵਾਂ ਦੀ ਗੱਲ ਕਰ ਰਿਹਾ। ਬਾਹਰਲੇ ਪਾਸੇ ਥੇ ਦਾ ਅਸਥਾਨ ਉਹ ਗੁਰਦੁਆਰਾ ਸਾਹਿਬ ਬਣਿਆ। ਗੁਰਮੁਖੋ ਉੱਥੋਂ ਚੱਲ ਕੇ ਦੋਵੇਂ ਬਹਾਦਰ ਸੂਰਮੇ ਇੱਥੋਂ ਨੰਬਰਦਾਰਾਂ ਦਾ ਭੇਸ ਬਣਾ ਕੇ ਉਸ ਲਾਚੀ ਬੇਰੀ ਦੇ ਨਾਲ ਆਪਣੇ ਘੋੜੇ ਬੰਨ੍ਹਦੇ ਨੇ। ਉੱਥੋਂ ਆਪਾਂ ਲੰਘਦੇ ਹਾਂ ਦਰਸ਼ਨ ਕਰਨ ਵਾਸਤੇ। ਆਵਾਜ਼ਾਂ ਆਉਂਦਾ ਹੈ, ਉਹ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਦਰਸ਼ਨ ਕਰਨ ਵਾਸਤੇ ਆਉਣ ਵਾਲਿਆ, ਇਸ ਪੁਲ ਤੋਂ ਲੰਘ ਕੇ ਜਾਣਾ, ਇੱਥੇ ਨਿਮਰਤਾ ਤੇ ਸ਼ਰਧਾ ਦੇ ਨਾਲ ਸਿਰ ਝੁਕਾ ਕੇ ਜਾਈ। ਜੇ ਸ਼ਰਧਾ ਦੇ ਨਾਲ ਸਿਰ ਝੁਕਾ ਕੇ ਜਾ ਕੇ ਮੱਥਾ ਟੇਕੇਗਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇਰੀਆਂ ਝੋਲੀਆਂ ਬਰਕਤਾਂ ਨਾਲ ਭਰ ਦੇਣਗੇ। ਤੇ ਯਾਦ ਰੱਖੀ, ਜੇ ਇੱਥੋਂ ਦੀ ਆਕੜੀ ਹੋਈ ਧੌਣ ਲੈ ਕੇ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਕਰੇਗਾ ਨਾ, ਤੇ ਫਿਰ ਹੰਕਾਰੇ ਹੋਏ ਮਨੁੱਖ ਦਾ ਸਿਰ ਨਹੀਂ ਉਹ ਲੱਭਦਾ। ਸੁੱਖਾ ਸਿੰਘ ਤੇ ਮਹਿਤਾਬ ਸਿੰਘ ਬੀਕਾਨੇਰ ਦੀ ਧਰਤੀ ਤੇ ਜਾ ਕੇ ਸੁੱਟਦੇ ਨੇ, ਕੱਲਾ ਧਾੜੀ ਰਹਿ ਜਾਂਦਾ ਹੈ। ਗੁਰਮੁਖੋ 1740 ਵਿੱਚ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸੇ ਦਾ ਸਿਰ ਕਲਮ ਕਰਕੇ ਲੈ ਕੇ ਜਾਂਦੇ ਨੇ। 1757 ਈਸਵੀ ਦੇ ਅੰਦਰ ਬਾਬਾ ਦੀਪ ਸਿੰਘ ਸਾਹਿਬ 75 ਸਾਲ ਦੀ ਉਮਰ, ਹੱਥ ਵਿੱਚ 2 ਧਾਰਾ ਖੰਡਾ ਪਕੜ ਕੇ ਦਮਦਮਾ ਸਾਹਿਬ ਦੀ ਧਰਤੀ ਤੋਂ ਚੱਲਦੇ ਨੇ।
ਦੁਸ਼ਮਣ ਦੇ ਨਾਲ ਲੋਹਾ ਲੈਂਦੇ ਹਰਮੰਦਰ ਸਾਹਿਬ ਦੀ ਮਰਿਆਦਾ ਨੂੰ ਬਹਾਲ ਕਰਾਉਂਦੇ ਨੇ। ਸਮੇਂ ਅਨੁਸਾਰ ਗੁਰੂ ਕੇ ਲਾਲ ਨਿਤਰਦੇ ਰਹੇ। ਜੂਨ 1984 ਦੇ ਘੱਲੂਘਾਰੇ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਰਿਲੇਟਡ ਹੈ, ਜਦੋਂ ਕਿ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨੇ ਆਪਣੀ ਹਕੂਮਤ ਦੇ ਨਸ਼ੇ ਦੇ ਅੰਦਰ ਆਪਣੇ ਹੀ ਦੇਸ਼ ਦੀ 6 ਲੱਖ ਮਿਲਟਰੀ ਨੂੰ ਚਾੜਿਆ। ਕਾਹਦੇ ਲਈ? ਹਰਮੰਦਰ ਸਾਹਿਬ ਤੇ ਸਿੱਖ ਕੌਮ ਨੂੰ ਸਦਾ ਵਾਸਤੇ ਸਬਕ ਸਿਖਾਉਣ ਵਾਸਤੇ ਔਰ ਹਰਮੰਦਰ ਸਾਹਿਬ ਨੂੰ ਨੇਸਤੋ ਨਾਬੂਦ ਕਰਨ ਵਾਸਤੇ, ਕੌਮ ਨੂੰ ਜਲੀਲ ਕਰਨ ਵਾਸਤੇ 6 ਲੱਖ ਮਿਲਟਰੀ ਆਪਣੇ ਹੀ ਦੇਸ਼ ਦੀ ਪੰਜਾਬ ਦੀ ਧਰਤੀ ਤੇ ਚੜ ਕੇ ਆਈ। ਇਹ ਲੰਬਾ ਇਤਿਹਾਸ ਹੈ। ਅਕਾਲ ਤਖਤ ਸਾਹਿਬ ਤੇ ਹਮਲਾ ਕਿਵੇਂ ਹੋਇਆ, ਪਰ ਮੈਂ ਇਸ ਤੋਂ ਅਗੇਰੇ ਜਾਣਾ ਚਾਹੁੰਦਾ ਹਾਂ। ਗੁਰਮੁਖੋ, ਇਸ ਪਾਵਨ ਦਰਬਾਰ ਹਰਮੰਦਰ ਸਾਹਿਬ ਦੇ ਅੰਦਰ ਬਾਬਾ ਏ ਕੌਮ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਰਣ ਮੈਦਾਨ ਵਿੱਚ ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਦੇਸ਼ ਦੀ ਆਈ ਮਿਲਟਰੀ ਦੇ ਨਾਲ ਲੋਹਾ ਲੈਂਦੇ ਸ਼ਹਾਦਤ ਦਾ ਜਾਮ ਪੀਂਦੇ ਨੇ। ਔਰ ਉਹਨਾਂ ਦੇ ਨਾਲ ਭਾਈ ਮਹਿਤਾਬ ਸਿੰਘ, ਜਿਨ੍ਹਾਂ ਦਾ ਜ਼ਿਕਰ ਮੈਂ ਪਹਿਲਾਂ ਕੀਤਾ ਨਾ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਗੁਰਮੁਖੋ ਉਹਨਾਂ ਦੇ ਵਾਰਸ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਨਾਲ ਮੋਢਾ ਲਾ ਕੇ ਆਈ ਫੌਜ ਨੂੰ ਲੋਹੇ ਦੇ ਚਣੇ ਚਮਾਉਂਦੇ ਤੇ। ਤੁਸੀਂ ਆਖੋਗੇ ਉਹ ਕੌਣ? ਜਿਹਦਾ ਨਾਂ ਹੈ ਜਰਨਲ ਸ਼ੁਬੇਗ ਸਿੰਘ। ਗੁਰਮੁਖੋ, ਇਹ ਭਾਈ ਮਹਿਤਾਬ ਸਿੰਘ ਦੇ ਵਾਰਸਾਂ ਦੇ ਵਿੱਚੋਂ ਹੈ। ਧਿਆਨ ਦਿਓ ਜੇ, ਭਾਈ ਮਹਿਤਾਬ ਸਿੰਘ ਜਿਹੜਾ ਮੱਸੇ ਦਾ ਸਿਰ ਵੱਢ ਕੇ ਲੈ ਕੇ ਗਏ ਸੁੱਖਾ ਸਿੰਘ ਦੇ ਨਾਲ, ਉਸ ਭਾਈ ਮਹਿਤਾਬ ਸਿੰਘ ਦਾ ਪੁੱਤਰ ਹੋਇਆ ਰਾਏ ਸਿੰਘ। ਗੁਰਮੁਖੋ, ਰਾਏ ਸਿੰਘ ਦੀ ਰੱਖਿਆ ਜਦੋਂ ਨੱਥੇ ਖਹਿਰੇ ਨੇ ਕੀਤੀ, ਉਹ ਬਚ ਗਿਆ। ਰਾਏ ਸਿੰਘ ਦਾ ਪੁੱਤਰ ਹੋਇਆ ਰਤਨ ਸਿੰਘ ਭੰਗੂ, ਜਿਨ੍ਹਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ ਹੈ। ਰਤਨ ਸਿੰਘ ਭੰਗੂ ਦਾ ਪੁੱਤਰ ਹੋਇਆ ਗੁਰਮੁਖ ਸਿੰਘ, ਗੁਰਮੁਖ ਸਿੰਘ ਦਾ ਪੁੱਤਰ ਹੋਇਆ ਨੰਦ ਸਿੰਘ, ਨੰਦ ਸਿੰਘ ਦਾ ਬੇਟਾ ਹੋਇਆ ਭਗਵਾਨ ਸਿੰਘ, ਤੇ ਭਗਵਾਨ ਸਿੰਘ ਦਾ ਪੁੱਤਰ ਹੋਇਆ ਜਰਨਲ ਸ਼ੁਬੇਗ ਸਿੰਘ, ਜਿਨ੍ਹਾਂ ਨੇ ਇਸੇ ਹਰਮੰਦਰ ਸਾਹਿਬ ਦੀ ਰਖਵਾਲੀ ਕਰਦਿਆਂ ਸੇਵਾ ਦੇ ਅੰਦਰ ਸ਼ਹਾਦਤਾਂ ਦੇ ਜਾਮ ਪੀਤੇ। ਖੈਰ, ਇਹਨਾਂ ਦੀਆਂ ਸ਼ਹਾਦਤਾਂ ਹੋ ਗਈਆਂ। ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਅੰਦਰ ਗੋਲੀਆਂ ਵੱਜੀਆਂ, ਢਾਇਆ ਗਿਆ, ਕੌਮ ਨੂੰ ਜਲੀਲ ਕੀਤਾ ਗਿਆ। ਵਾਪਸ ਚਲੀ ਗਈ ਫੌਜ, ਪਰ ਯਾਦ ਰੱਖਿਓ ਸਿੱਖ ਕੌਮ ਉਸ ਦਿਨ ਤੋਂ ਮਾਯੂਸ ਹੋਈ ਤੇ ਨੀਵੀਂ ਧੌਣ ਕਰਕੇ ਨਿਗਾਹ ਥੱਲੇ ਨੂੰ ਤਰਕੇ ਕਰਦੀ ਹੈ। ਇੰਜ ਪ੍ਰਤੀਤ ਹੁੰਦਾ ਜਿਵੇਂ ਸਨਾਟਾ ਛਾ ਗਿਆ ਹੋਵੇ ਪੰਜਾਬ ਦੀ ਧਰਤੀ ਤੇ। ਉਹ ਦੁਨੀਆ ਦੇ ਅੰਦਰ ਜਿਉਂਦਾ ਕੋਈ ਨਾ ਰਹਿ ਗਿਆ ਹੋਵੇ ਜਦੋਂ ਸਾਡੇ ਧਰਮ ਅਸਥਾਨਾਂ ਦੀ ਬੇਪੱਤੀ ਹੋ ਜਾਏ, ਅਕਾਲ ਤਖਤ ਸਾਹਿਬ ਢਹਿ ਜਾਏ, ਹਰਮੰਦਰ ਸਾਹਿਬ ਵਿੱਚ ਗੋਲੀਆਂ ਵੱਜ ਜਾਣ, ਹਰਮੰਦਰ ਸਾਹਿਬ ਵਿੱਚ ਬੈਠੇ ਰਾਗੀ ਸਿੰਘਾਂ ਨੂੰ ਉਹਨਾਂ ਦੀ ਛਾਤੀ ਵਿੱਚ ਗੋਲੀਆਂ ਵੱਜ ਜਾਣ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਆਣ ਕੇ ਗੋਲੀਆਂ ਵੱਜ ਜਾਣ। ਕੌਮ ਆਪਣੇ ਆਪ ਨੂੰ ਮੁਰਦਾ ਮਹਿਸੂਸ ਕਰ ਰਹੀ ਸੀ ਵੀ ਅਸੀਂ ਜਿਉਂਦੇ ਆ ਜਾਂ ਮਰ ਗਏ ਆ। ਗੁਰਮੁਖੋ, ਚਲਦਿਆਂ ਉਹ ਸਮਾਂ ਆ ਗਿਆ ਜਦੋਂ ਕਿ ਅਕਤੂਬਰ ਦਾ ਮਹੀਨਾ ਆ ਗਿਆ। ਇਸੇ ਦੇਸ਼ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਅੰਗ ਰੱਖਿਅਕਾਂ ਵਿੱਚੋਂ ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਤੇ ਸਰਦਾਰ ਕੇਰ ਸਿੰਘ, ਇਹਨਾਂ ਤਿੰਨਾਂ ਦਾ ਜ਼ਿਕਰ ਵਿਸ਼ੇਸ਼ ਤੌਰ ਤੇ ਅੱਜ ਕਰਾਂਗੇ। ਆਓ ਸਰਵਣ ਕਰਿਓ। ਅੱਜ ਸਰਦਾਰ ਕੇਰ ਸਿੰਘ, ਜਿਸ ਦਾ ਪਿੰਡ ਹੈ ਮੁਸਤਫਾਬਾਦ, ਇਹ ਧਿਆਨ ਵਿੱਚ ਰੱਖਿਓ, ਸਰਦਾਰ ਆਤਮਾ ਸਿੰਘ ਤੇ ਮਾਤਾ ਸ਼ਾਮ ਕੌਰ ਦਾ ਪੁੱਤਰ ਹੈ। ਇਹ ਸਰਦਾਰ ਕੇਰ ਸਿੰਘ ਨੇ ਮਾਯੂਸੀ ਵਿੱਚ ਬੈਠਿਆਂ ਭਾਈ ਬੇਅੰਤ ਸਿੰਘ ਦੇ ਨਾਲ ਗੱਲ ਕੀਤੀ। ਕਹਿਣ ਲੱਗਾ, ਬੇਅੰਤ ਸਿੰਘ, ਯਾਦ ਰੱਖਿਓ ਇਹ ਸਰਦਾਰ ਕੇਰ ਸਿੰਘ ਅੰਮ੍ਰਿਤਧਾਰੀ ਹੈ, ਗੁਰੂ ਕੀ ਬਾਣੀ ਪੜ੍ਹਨ ਵਾਲਾ ਹੈ, ਗੁਰੂ ਨਾਲ ਅੰਤਾਂ ਦੀ ਮੁਹੱਬਤ ਰੱਖਦਾ ਹੈ। ਜਿਸ ਦਿਨ ਤੋਂ ਲੈ ਕੇ ਇਸ ਦੇਸ਼ ਦੀ ਸਾਰੀ ਫੋਰਸ ਨੇ ਚੜ ਕੇ ਅਕਾਲ ਤਖਤ ਸਾਹਿਬ ਨੂੰ ਢਾਇਆ ਸੀ, ਉਸ ਦਿਨ ਤੋਂ ਬੇਚੈਨੀ ਦੀ ਜ਼ਿੰਦਗੀ ਜਿਉ ਰਿਹਾ ਸੀ। ਸਰਦਾਰ ਕੇਰ ਸਿੰਘ ਨੇ ਬੇਅੰਤ ਸਿੰਘ ਨੂੰ ਕੋਲ ਬਿਠਾ ਕੇ ਇੱਕ ਗੱਲ ਕਹੀ, ਉਹ ਬੇਅੰਤ ਸਿੰਘ, ਜਰਾ ਧਿਆਨ ਮਾਰ ਕੇ ਵੇਖ, ਅਸੀਂ ਜਾਗਦੀ ਜ਼ਮੀਰ ਵਾਲੇ ਆ ਕਿ ਮਰਗੀ ਜ਼ਮੀਰ ਵਾਲੇ ਆ। ਜਿਹੜੀ ਗਊ ਸ਼ੇਰ ਦੇ ਹੱਥ ਆ ਗਈ, ਉਹਦਾ ਮਾਸ ਵੀ ਨਹੀਂ ਤੇ ਖੱਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜਾਏ, ਉਹ ਘੜੀ ਵੀ ਨਹੀਂ, ਉਹ ਪਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਓਏ ਉਹਦੇ ਪੱਤੇ ਵੀ ਨਹੀਂ, ਉਹਦੇ ਫਲ ਵੀ ਨਹੀਂ। ਜਿਹੜੀਆਂ ਕੌਮਾਂ ਦੇ ਖੂਨ ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ, ਉਹ ਕੱਲ ਵੀ ਨਹੀਂ। ਸਰਦਾਰ ਕੇਰ ਸਿੰਘ ਨੇ ਬਿਠਾ ਕੇ ਭਾਈ ਬੇਅੰਤ ਸਿੰਘ ਨੂੰ ਜੋ ਗੱਲਾਂ ਕਹੀਆਂ, ਉਹਨਾਂ ਬੋਲਿਆ ਦਾ ਵਰਣਨ ਢਾਡੀ ਜੱਥਾ ਇਹਨਾਂ ਅੱਖਰਾਂ ਵਿੱਚ ਗਾ ਕੇ
ने आखिया सुन ले बेअंत सिंह सरदार इंदिरा रानी भारत देश दी सुखमनी साहब ते रोक लगी कदे आशा दी वार ते वार होया हो कदे साडी तलवार ते रोक लगी ते कदे साडी दस्तार ते वार होया हो जिथों रोशनी लेंदी सी कुल दुनिया रोशन मनार थे
ਸਾਰੀ ਸੰਗਤ ਗੁਰੂ ਚਰਨਾਂ ਵਿੱਚ ਸੀਸ ਝੁਕਾ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਨੌਜਵਾਨ ਸਾਥੀ ਸਾਰੰਗੀ ਵਾਦਕ ਭਾਈ ਹਰਪਾਲ ਸਿੰਘ ਜੀ ਜੋਸਨ, ਰਣਜੀਤ ਸਿੰਘ ਜੀ ਰਾਣਾ ਜੰਡਿਆਲਾ ਮੰਜਕੀ, ਰਾਜਵਿੰਦਰ ਸਿੰਘ ਮਹੇ ਪਿੰਡ ਲਿੱਦੜਾ ਜਲੰਧਰ, ਬਹੁਤ ਅੱਛੇ ਗਵਈਏ ਔਰ ਸਾਜੀ ਨੇ। ਪਰ ਗੁਰਮੁਖੋ ਜਦੋਂ ਨੌਜਵਾਨ ਗਾਉਂਦੇ ਹੋਣ ਕਿਤੇ ਕਿਤੇ ਮੇਰੇ ਵਰਗੇ ਬਜ਼ੁਰਗ ਨੂੰ ਵੀ ਚਾਹ ਚੜੀ ਜਾਂਦਾ ਵੀ ਚੱਲ ਅੱਛਾ ਆਪਾਂ ਵੀ ਕੋਈ ਨਾ ਕੋਈ ਇੱਕ ਅੱਧੀ ਪੰਕਤੀ ਬੋਲ ਦਈਏ। ਗੁਰੂ ਕਿਰਪਾ ਕਰੇ ਇਹਨਾਂ ਤੇ ਆਪਣੇ ਮਿਹਰਮਤ ਬਣਾ ਕੇ ਰੱਖੇ। ਆਓ ਭਾਵਨਾ ਤੇ ਪਿਆਰ ਦੇ ਨਾਲ ਸਰਵਣ ਕਰੀਏ ਗੁਰਸਿੱਖੋ। ਬਾਬਾ ਏ ਕੌਮ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਅਕਸਰ ਇੱਕ ਗੱਲ ਕਿਹਾ ਕਰਦੇ ਸਨ, ਉਹ ਕਹਿੰਦੇ ਮੈਂ ਸਰੀਰ ਦੀ ਮੌਤ ਨੂੰ ਮੌਤ ਨਹੀਂ ਮੰਨਦਾ, ਅਸਲ ਵਿੱਚ ਜ਼ਮੀਰ ਦਾ ਮਰ ਜਾਣਾ ਮੌਤ ਹੈ। ਮੇਰੇ ਸੱਚੇ ਪਾਤਸ਼ਾਹ ਦਾ ਪਾਵਨ ਬਚਨ ਹੈ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਗੁਰਮੁਖੋ ਸਰਦਾਰ ਕੇਰ ਸਿੰਘ ਮੁਸਤਫਾਬਾਦ ਵਾਸੀ ਦਿੱਲੀ ਵਿੱਚ ਰਹਿੰਦੇ ਨੇ ਔਰ ਸਰਦਾਰ ਬੇਅੰਤ ਸਿੰਘ ਨੂੰ ਕੋਲ ਬਿਠਾ ਲਿਆ। ਯਾਦ ਰੱਖਿਓ ਸਰਦਾਰ ਬੇਅੰਤ ਸਿੰਘ ਦੇ ਰਿਸ਼ਤੇ ਵਿੱਚੋਂ ਇਹ ਫੁੱਫੜ ਲੱਗਦੇ ਨੇ। ਸਰਦਾਰ ਕੇਰ ਸਿੰਘ ਜੀ ਕੋਲ ਬਿਠਾ ਕੇ ਬੇਅੰਤ ਸਿੰਘ ਨੂੰ ਕੁਝ ਕਹਿ ਰਹੇ ਨੇ। ਨੋਟ ਰੱਖਿਓ, ਭਾਈ ਬੇਅੰਤ ਸਿੰਘ ਦਾ ਪਿੰਡ ਹੈ ਮਲੋਆ ਚੰਡੀਗੜ੍ਹ ਦੇ ਕੋਲ। ਸਰਦਾਰ ਸੁੱਚਾ ਸਿੰਘ ਤੇ ਮਾਤਾ ਕਰਤਾਰ ਕੌਰ ਦਾ ਇਹ ਬੇਟਾ ਹੈ ਸਰਦਾਰ ਬੇਅੰਤ ਸਿੰਘ। ਔਰ ਸਰਦਾਰ ਬੇਅੰਤ ਸਿੰਘ ਦਾ ਦਾਦਾ ਸਰਦਾਰ ਪ੍ਰਤਾਪ ਸਿੰਘ ਬੜਾ ਧਰਮੀ ਇਨਸਾਨ ਹੋਇਆ। ਗੁਰਮੁਖੋ ਸਰਦਾਰ ਪ੍ਰਤਾਪ ਸਿੰਘ ਨੇ 1905 ਈਸਵੀ ਦੇ ਅੰਦਰ ਇੱਕ ਆਏ ਸਿੱਖ ਪ੍ਰਚਾਰਕ ਤੋਂ ਇੰਨਾ ਪ੍ਰਭਾਵਿਤ ਹੋ ਕੇ ਗੁਰਸਿੱਖੀ ਧਾਰਨ ਕਰ ਲਈ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਤੇ ਗੁਰਸਿੱਖੋ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ, ਜਿਹਦਾ ਜ਼ਿਕਰ ਮੈਂ ਰਾਤ ਦੇ ਦੀਵਾਨ ਵਿੱਚ ਕੀਤਾ ਸੀ, ਗੁਰਮੁਖ ਪਿਆਰਿਓ, ਜਦੋਂ ਸਾਕਾ ਨਨਕਾਣਾ ਸਾਹਿਬ ਦਾ ਵਾਪਰਿਆ ਨਰਾਇਣੂ ਮਹੰਤ ਦੇ ਨਾਲ, ਗੁਰਮੁਖੋ ਜਦੋਂ ਉਹ ਸ਼ਹੀਦ ਹੋਣ ਵਾਲੇ, ਉਹ ਜਥਿਆਂ ਵਿੱਚ ਜਾਣ ਵਾਲੇ, ਇਹ ਸਰਦਾਰ ਬੇਅੰਤ ਸਿੰਘ ਦੇ ਦਾਦਾ ਸਰਦਾਰ ਪ੍ਰਤਾਪ ਸਿੰਘ ਜੀ ਉਹਨਾਂ ਦੇ ਵਿੱਚ ਨਾਲ ਸਨ। ਬੜਾ ਧਰਮੀ ਪੁਰਖਿਆਂ ਦਾ ਇਹ ਪਰਿਵਾਰ ਸੀ। 1970 ਈਸਵੀ ਦੇ ਅੰਦਰ ਸਰਦਾਰ ਬੇਅੰਤ ਸਿੰਘ ਦਿੱਲੀ ਵਿੱਚ ਚਲਿਆ ਗਿਆ ਸੀ। ਖੈਰ ਲੰਬੀ ਕਹਾਣੀ ਨਾ ਕਰਕੇ ਮੈਂ ਦੋ ਰਚਨਾਵਾਂ ਵੀ ਕਹਾਵਾਂ। ਸਰਦਾਰ ਬੇਅੰਤ ਸਿੰਘ ਨੂੰ ਸਰਦਾਰ ਕੇਰ ਸਿੰਘ ਨੇ ਆਖਿਆ, ਉਹ ਪੁੱਤਰਾ, ਘਰਾਂ ਬਾਰਾਂ ਤੇ ਪਰਿਵਾਰਾਂ ਦਾ ਮੋਹ ਵੀ ਬੜੀ ਵੱਡੀ ਚੀਜ਼ ਹੈ, ਕਿਉਂਕਿ ਉਸ ਪ੍ਰਭੂ ਪਰਮੇਸ਼ਰ ਪਰਮਾਤਮਾ ਦੀਆਂ ਇਹ ਬਖਸ਼ੀਆਂ ਹੋਈਆਂ ਦਾਤਾਂ ਨੇ ਤੇ ਸਾਡੀਆਂ ਜ਼ਿੰਮੇਵਾਰੀਆਂ ਨੇ। ਪਰ ਯਾਦ ਰੱਖ, ਜਿੱਥੇ ਪਰਿਵਾਰਕ ਜ਼ਿੰਮੇਵਾਰੀਆਂ ਨੇ ਨਾ, ਉਹਦੇ ਨਾਲ ਨਾਲ ਸਾਡੀਆਂ ਕੁਝ ਕੌਮੀ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ। ਜੇਕਰ ਕੌਮ ਦੀ ਜ਼ਿੰਮੇਵਾਰੀ ਨੂੰ ਕੌਮ ਭੁੱਲ ਜਾਏ, ਆਪਣੀ ਜ਼ਿੰਮੇਵਾਰੀ ਨੂੰ, ਫਿਰ ਉਹ ਜਿਉਂਦਾ ਨਹੀਂ, ਉਹ ਫਿਰ ਮੁਰਦਾ ਹੀ ਸਮਝੀਆਂ ਜਾ ਸਕਦੀਆਂ ਨੇ। ਕੌਮੀ ਅਣਖ ਨੂੰ ਮਾਰੇ ਜਾਂ ਛੱਡ ਦੁਸ਼ਮਣ, ਓਏ ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ ਹੈ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ ਹੈ। ਉਹ ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ ਹੈ। ਉਹ ਜ਼ੁਲਮ ਕਰਨਾ ਹੁੰਦਾ ਹੈ ਪਾਪ, ਜੇਕਰ ਤੇ ਜ਼ੁਲਮ ਝੱਲਣਾ ਮਹਾ ਪਾਪ ਹੁੰਦਾ ਹੈ। ਬੇਅੰਤ ਸਿੰਘ ਕੁਝ ਕਰਨਾ ਚਾਹੀਦਾ ਹੈ, ਜਿਹਦੀ ਰਖਵਾਲੀ 24 ਘੰਟੇ ਕਰਦੇ ਆ, ਜਿਸ ਦੀ ਜ਼ਿੰਮੇਵਾਰੀ ਹੈ ਆਪਣੇ ਦੇਸ਼ ਦੀ ਰੱਖਿਆ ਕਰਨੀ ਔਰ ਆਪਣੀ ਪਰਜਾ ਦੀ ਰਖਵਾਲੀ ਕਰਨੀ। ਉਹਨੇ ਇੱਕ ਵਾਰ ਨਹੀਂ ਸੋਚਿਆ, ਉਹਨੇ ਸਿੱਖ ਕੌਮ ਨੂੰ ਸਦਾ ਲਈ ਸਬਕ ਸਿਖਾਉਣ ਦਾ ਤਹੱਈਆ ਕਰ ਲਿਆ। ਉਹਨੇ ਅਕਾਲ ਤਖਤ ਢਾਹ ਢੇਰੀ ਕਰ ਦਿੱਤਾ। ਨਿਰਦੋਸ਼ ਮਾਸੂਮ ਬੱਚੇ ਤੱਕ ਮਾਰੇ ਗਏ। ਗੁਰਮੁਖ ਪਿਆਰਿਓ, ਇਤਿਹਾਸ ਕਹਿੰਦਾ ਹੈ ਜਦੋਂ ਅਕਾਲ ਤਖਤ ਸਾਹਿਬ ਦਾ ਹਮਲਾ ਹੋ ਗਿਆ, ਉਸ ਤੋਂ ਬਾਅਦ ਸਫਾਈ ਕੀਤੀ ਗਈ। 1300 ਤੋਂ ਵਧੇਰੇ ਛੋਟੇ ਛੋਟੇ ਦੁੱਧ ਚੁਗਣ ਵਾਲੇ ਬੱਚਿਆਂ ਦੀਆਂ ਨਿਪਲਾਂ ਦੁੱਧ ਪੀਣ ਵਾਲੀਆਂ ਨਿਕਲੀਆਂ। ਉਹ ਕਿਹੜੇ ਖਾੜਕੂ ਸਨ, ਉਹ ਕਿਹੜੇ ਬਾਗੀ ਸਨ ਸਰਕਾਰ ਦੇ। ਗੁਰਮੁਖੋ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਉਹਨਾਂ ਦੇ ਪੀਏ ਭਾਈ ਰਛਪਾਲ ਸਿੰਘ, ਜਿਨ੍ਹਾਂ ਦਾ ਬੇਟਾ ਜਿਹਦਾ ਨਾਮ ਮਨਪ੍ਰੀਤ ਸਿੰਘ ਹੈ, 18 ਦਿਨ ਦਾ ਸੀ, ਉਹਨੂੰ ਗੋਲੀ ਵੱਜੀ ਤੇ ਉਹ ਵੀ ਸ਼ਹੀਦ ਹੋਇਆ। ਖੈਰ ਵਾਰਤਾ ਲੰਬੀ ਹੋ ਰਹੀ ਹੈ। ਸਰਦਾਰ ਬੇਅੰਤ ਸਿੰਘ ਨੂੰ ਕੋਲ ਬਿਠਾ ਕੇ ਗੱਲਾਂ ਕਰਦਿਆਂ ਕਰਦਿਆਂ ਅੱਖਾਂ ਭਰ ਆਈਆਂ, ਜ਼ੁਬਾਨ ਥੜਕਣ ਲੱਗ ਪਈ ਸਰਦਾਰ ਕੇਰ ਸਿੰਘ ਦੀ। ਕਹਿਣ ਲੱਗਾ, ਉਹ ਅਸੀਂ ਜਿਉਂਦੇ ਨਹੀਂ, ਕੁਝ ਕਰਨਾ ਚਾਹੀਦਾ। ਬੇਅੰਤ ਸਿੰਘ ਵੀ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋ ਗਏ। ਠੀਕ ਹੈ, ਉਸ ਇੱਕ ਪਾਸੇ ਪਰਿਵਾਰ ਹੈ, ਸਾਰਾ ਸੰਸਾਰ ਹੈ, ਪਰ ਦੂਜੇ ਪਾਸੇ ਨਿਰੰਕਾਰ ਦੇ ਮਾਰਗ ਵੀ ਹੈ। ਸੋਚਦਾ ਇਹ ਕੰਮ ਇਕੱਲੇ ਦਾ ਨਹੀਂ, ਕਿਸੇ ਨੂੰ ਸਾਥੀ ਚੁਣਨਾ ਚਾਹੀਦਾ, ਪਰ ਸਾਥੀ ਵੀ ਉਹ ਹੋਵੇ। ਡਰ ਬਣਿਆ ਰਹਿੰਦਾ ਹੈ। ਅਸਲ ਵਿੱਚ ਦੇਸ਼ ਦੀ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਹੈ। ਜਰਾ ਜਿੰਨੀ ਵੀ ਕਿਸੇ ਕੋਲ ਗੱਲ ਦਿਲ ਦੀ ਕੀਤੀ ਲੀਕ ਹੋ ਗਈ ਤੇ ਬਣੇਗਾ ਕੀ, ਇਸ ਗੱਲ ਨੂੰ ਪਹਿਲਾਂ ਧਿਆਨ ਵਿੱਚ ਵਿਚਾਰਨਾ ਚਾਹੀਦਾ ਹੈ। ਵੇਖਦਿਆਂ ਵੇਖਦਿਆਂ ਨੌਜਵਾਨ ਗੱਭਰੂ ਸਤਵੰਤ ਸਿੰਘ ਦੀਆਂ ਨਜ਼ਰਾਂ ਵਿੱਚ ਪਿਆ, ਪਰ ਗੱਲ ਬੜੇ ਢੰਗ ਦੇ ਨਾਲ ਤੋਰੀ।
ਸਤਵੰਤ ਸਿੰਘ, ਦੀਵਾਲੀ ਆਉਣ ਵਾਲੀ ਆ, ਫਿਰ ਇਸ ਵਾਰ ਦੀਵਾਲੀ ਕਿਸ ਤਰ੍ਹਾਂ ਮਨਾਉਣੀ ਹੈ? ਜਦੋਂ ਇਹ ਗੱਲ ਸਰਦਾਰ ਬੇਅੰਤ ਸਿੰਘ ਨੇ ਕਹੀ ਤੇ ਭਾਈ ਸਤਵੰਤ ਸਿੰਘ ਗੁਰਮੁਖੋ ਸਰਦਾਰ ਤਰਲੋਕ ਸਿੰਘ ਤੇ ਮਾਤਾ ਪਿਆਰ ਕੌਰ ਦਾ ਪੁੱਤਰ, ਪਿੰਡ ਅਗਵਾਨ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦਾ ਵਸਨੀਕ ਹੈ। ਇਹ 1981 ਵਿੱਚ ਬਰੇਲੀ ਤੋਂ ਭਰਤੀ ਹੋਇਆ ਸੀ ਤੇ ਸਿੱਧਾ ਇੱਥੇ ਦਿੱਲੀ ਆ ਗਿਆ ਸੀ। ਗੁਰਮੁਖੋ ਸਰਦਾਰ ਸਤਵੰਤ ਸਿੰਘ ਨੇ ਆਖਿਆ ਸਰ, ਕਿਉਂਕਿ ਉਹਦੇ ਵਿੱਚ ਬੜੇ ਸੀਨੀਅਰ ਸਨ ਸਰਦਾਰ ਬੇਅੰਤ ਸਿੰਘ ਸਤਵੰਤ ਸਿੰਘ ਦੇ ਨਾਲੋਂ, ਕਹਿੰਦਾ ਸਰ ਕਾਹਦੀ ਦੀਵਾਲੀ? ਦੀਵਾਲੀ ਤਾਂ ਖੁਸ਼ੀਆਂ ਦੀ ਹੁੰਦੀ ਹੈ, ਸਾਡੇ ਘਰ ਦੀ ਦੀਵਾਲੀ ਕਾਹਦੀ ਖੁਸ਼ੀਆਂ ਦੀ ਰਹਿ ਗਈ ਜਦੋਂ ਸਾਡਾ ਘਰ ਹੀ ਉਜੜ ਗਿਆ, ਸਾਡਾ ਘਰ ਹੀ ਤਬਾਹ ਹੋ ਗਿਆ। ਬੇਅੰਤ ਸਿੰਘ ਨੇ ਨਿਗਾਹ ਸੁੱਟ ਕੇ ਉਹਦੇ ਚਿਹਰੇ ਦੇ ਉੱਤੇ ਆਖਿਆ, ਉਹ ਕਿਹੜਾ ਘਰ? ਅਸਲ ਵਿੱਚ ਬੇਅੰਤ ਸਿੰਘ ਉਹਦੇ ਦਿਲ ਦੀ ਜਾਣਨਾ ਚਾਹੁੰਦਾ ਸੀ। ਸਤਵੰਤ ਸਿੰਘ ਨੇ ਆਖਿਆ, ਅਸਲ ਵਿੱਚ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਹੀ ਸਾਡਾ ਘਰ ਹੈ ਨਾ, ਜਦੋਂ ਸਾਡਾ ਘਰ ਹੀ ਉਜੜ ਗਿਆ ਤੇ ਕਾਹਦੀਆਂ ਖੁਸ਼ੀਆਂ ਰਹਿ ਗਈਆਂ, ਤੇ ਕਾਲੀ ਦੀਵਾਲੀ ਹੈ। ਬੇਅੰਤ ਸਿੰਘ ਦੇ ਦਿਲ ਹੀ ਦਿਲ, ਮਨ ਦੇ ਅੰਦਰ ਚਾਅ ਪੈਦਾ ਹੋਇਆ ਵੀ ਸੱਚਮੁੱਚ ਮੈਂ ਜੋ ਕੁਝ ਚਾਹੁੰਦਾ ਸੀ ਨਾ, ਉਹ ਕੁਝ ਇਸ ਨੌਜਵਾਨ ਦੇ ਦਿਲ ਵਿੱਚ ਹੈ। ਸਰਦਾਰ ਬੇਅੰਤ ਸਿੰਘ ਨੇ ਆਖਿਆ, ਸਤਵੰਤ ਸਿੰਘ ਤੂੰ ਅਕਾਲ ਤਖਤ ਸਾਹਿਬ ਦੇ ਦਰਸ਼ਨ ਕੀਤੇ ਨੇ ਹਮਲਾ ਹੋਣ ਤੋਂ ਬਾਅਦ? ਆਪ ਜਾ ਕੇ ਆਏ? ਇਹਨੇ ਨਾ ਵਿੱਚ ਸਿਰ ਫੇਰਿਆ। ਸਰਦਾਰ ਬੇਅੰਤ ਸਿੰਘ ਨੇ ਆਖਿਆ, ਫਿਰ ਸਾਨੂੰ ਇੱਕ ਵਾਰੀ ਦਰਸ਼ਨ ਕਰਨੇ ਤਾਂ ਚਾਹੀਦੇ ਨੇ, ਚੱਲ ਮੈਂ ਵੀ ਤੇਰੇ ਨਾਲ ਚੱਲਦਾ। ਗੁਰਸਿੱਖੋ, ਇੱਕੋ ਰਾਹ ਦੇ ਦੋਵੇਂ ਮੁਸਾਫਰ ਇਕੱਠੇ ਹੋ ਗਏ। ਸਰਦਾਰ ਬੇਅੰਤ ਸਿੰਘ ਤੇ ਸਰਦਾਰ ਸਤਵੰਤ ਸਿੰਘ ਦਿੱਲੀ ਤੋਂ ਚੱਲੇ, ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ। ਗੁਰਮੁਖੋ ਜਦੋਂ ਪਰਿਕਰਮਾ ਦੇ ਵਿੱਚ ਪੌੜੀਆਂ ਤੋਂ ਥੱਲੇ ਉਤਰੇ, ਸਾਹਮਣੇ ਹਰਮੰਦਰ ਸਾਹਿਬ ਦਾ ਦ੍ਰਿਸ਼ ਨਜ਼ਰੀ ਆਇਆ। ਅਕਾਲ ਤਖਤ ਸਾਹਿਬ ਤੇ ਨਿਗਾਹ ਪਈ, ਢੱਠਾ ਹੋਇਆ ਅਕਾਲ ਤਖਤ ਸਾਹਿਬ ਨਜ਼ਰੀ ਪਿਆ। ਸੱਚਮੁੱਚ ਜਾਣਿਓ, ਇੱਕ ਖੂਨ ਦੇ ਹੰਝੂ ਇਹਨਾਂ ਦੀਆਂ ਅੱਖਾਂ ਦੇ ਵਿੱਚੋਂ ਆ ਗਏ। ਚੱਲਦੇ ਚੱਲਦੇ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੇ ਦੀਦਾਰੇ ਕਰਦੇ ਨੇ। ਮਨ ਹੀ ਮਨ, ਇਸ ਗੱਲ ਨੂੰ ਅੱਖਰਾਂ ਵਿੱਚ ਨਹੀਂ ਕਿਹਾ ਜਾ ਸਕਦਾ, ਮਹਿਸੂਸ ਕੀਤਾ ਜਾ ਸਕਦਾ ਹੈ। ਗੁਰਸਿੱਖੋ, ਜਦੋਂ ਇਹਨਾਂ ਨੇ ਦਰਸ਼ਨ ਦੀਦਾਰੇ ਕੀਤੇ, ਮਾਂ ਮੋਠ ਦਿਲ ਉੱਤੇ ਦਲੇ ਗਏ। ਇਕੱਠੇ ਬੈਠੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਆਪਣੇ ਦਿਲ ਦੇ ਅੰਦਰ ਵਿਚਾਰ ਕਰਦੇ ਨੇ। ਯਾਦ ਰੱਖਿਓ, ਜੋ ਕੁਝ ਬੰਦਾ ਕਰਨ ਵਾਸਤੇ ਸੋਚਦਾ ਹੈ, ਉਹਨੂੰ ਪਹਿਲਾਂ ਆਪਣੇ ਦਿਲ ਦੇ ਅੰਦਰ ਉਹਦੀ ਤਸਵੀਰ ਬਣਾ ਲੈਂਦਾ ਹੈ। ਆਓ ਸਰਵਣ ਕਰਿਓ, ਇੱਕ ਪਾਸੇ ਢੱਠਾ ਹੋਇਆ ਅਕਾਲ ਤਖਤ ਸਾਹਿਬ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਦਰਬਾਰ ਹਰਮੰਦਰ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲੱਗੀਆਂ ਗੋਲੀਆਂ, ਨਿਰਦੋਸ਼ਾਂ ਦਾ ਡੁੱਲਿਆ ਹੋਇਆ ਖੂਨ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਸੀ। ਕੀਤਾ ਕਿਹਨੇ? ਜਿਹਦੇ ਅਸੀਂ ਅੰਗ ਰੱਖਿਆ, ਜਿਹਦੀ ਰਖਵਾਲੀ ਅਸੀਂ ਕਰਦੇ ਆ। ਇਹਨਾਂ ਨੇ ਆਪਣੇ ਮਨ ਵਿੱਚ ਜਿਹੜੀ ਤਸਵੀਰ ਚਿਤਰੀ ਦੇਸ਼ ਦੀ ਰਾਣੀਏ, ਯਾਦ ਰੱਖੀ, ਹੁਣ ਅੱਜ ਰੱਖਿਆ ਦੀ ਗੱਲ ਨਹੀਂ, ਅੱਜ ਸਾਡੀ ਸਵੈਮਾਨ, ਸਾਡੇ ਅਣਖ ਤੇ ਗੈਰਤ ਦੀ ਗੱਲ ਹੈ। ਇਹਨਾਂ ਦੋਵਾਂ ਨੇ ਗੁਰੂ ਦੇ ਚਰਨਾਂ ਵਿੱਚ ਖਲੋ ਕੇ ਜੋ ਮਨ ਹੀ ਮਨ ਉਸ ਤਸਵੀਰ ਨੂੰ ਚਿਤਰਿਆ, ਉਹਨਾਂ ਬੋਲਾਂ ਦਾ ਵਰਣਨ ਢਾਡੀ ਜੱਥਾ ਗਾ ਕੇ ਇਹੋ
ਬਣ ਕੇ ਤੇਰੀ ਮੌਤ ਰਾਣੀਏ ਆਉਣਾ ਸਿੰਘਾਂ ਨੇ, ਰਾਣੀਏ ਆਉਣਾ ਸਿੰਘਾਂ ਨੇ, ਰਾਣੀਏ ਆਉਣਾ ਸਿੰਘਾਂ ਨੇ। ਸਿੰਘਾਂ ਨੇ ਧੋਦੀ ਟਿਕਟ ਤੇਰੀ ਰੇਲ ਚੜਾਉਣਾ ਸਿੰਘਾਂ ਨੇ, ਬਣ ਕੇ ਤੇਰੀ ਮੌਤ ਰਾਣੀਏ ਆਉਣਾ ਸਿੰਘਾਂ ਨੇ, ਬਣ ਕੇ ਤੇਰੀ ਮੌਤ ਰਾਣੀਏ ਆਉਣਾ ਸਿੰਘਾਂ ਨੇ, ਰਾਣੀਏ ਆਉਣਾ ਸਿੰਘਾਂ ਨੇ, ਰਾਣੀਏ ਆਉਣਾ ਸਿੰਘਾਂ ਨੇ। ਦੱਸਾਂ ਤੈਨੂੰ ਰਾਣਾ ਸਭ ਸਮਝਾਵੇਗਾ, ਪਿੰਡਰਾਂ ਵਾਲੇ ਦਾ ਢੇਲਾ ਵਾਰਸ ਬਣ ਕੇ ਆਵੇਗਾ, ਉਹ ਪਿੰਡਰਾਂ ਵਾਲੇ ਦਾ ਢੇਲਾ ਵਾਰਸ ਬਣ ਕੇ ਆਵੇਗਾ। ਬਣ ਜਾਣਾ ਇਤਿਹਾਸਾਂ ਨਾਲ ਗੌਰਾ ਸਿੰਘਾਂ ਨੇ, ਬਣ ਜਾਣਾ ਇਤਿਹਾਸਾਂ ਨਾਲ ਗੌਰਾ ਸਿੰਘਾਂ ਨੇ, ਬਣ ਕੇ ਤੇਰੀ ਮੌਤ ਰਾਣੀਏ ਆਉਣਾ ਸਿੰਘਾਂ ਨੇ, ਬਣ ਕੇ ਤੇਰੀ ਮੌਤ ਰਾਣੀਏ ਆਉਣਾ ਸਿੰਘਾਂ ਨੇ, ਰਾਣੀਏ ਆਉਣਾ ਸਿੰਘਾਂ ਨੇ, ਰਾਣੀਏ ਆਉਣਾ ਸਿੰਘਾਂ ਨੇ। ਇੱਕ ਵਾਰ ਸਾਰੀ ਸੰਗਤ ਗੁਰੂ ਚਰਨਾਂ ਵਿੱਚ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਕੌਮ ਦੇ ਮਹਾਨ ਵਿਦਵਾਨ ਸਨਮਾਨਯੋਗ ਜਥੇਦਾਰ ਗਿਆਨੀ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ, ਕੌਮ ਦੇ ਹੀਰੇ ਮੇਰੇ ਵੀਰ ਦੋਵੇਂ ਵੀਰ ਗੁਰਲਾਲ ਸਿੰਘ ਤੇ ਜੁਗਰਾਜ ਸਿੰਘ ਕਵੀਸ਼ਰ ਜਥਾ ਪਹੁੰਚ ਚੁੱਕਾ ਹੈ। ਜੀ ਆਇਆ ਕਹਿਣਾ ਮੇਰੀ ਕੌਮ ਦੇ ਮਹਾਨ ਵਿਦਵਾਨ ਕਵੀਸ਼ਰ ਜਥੇ, ਗੁਰੂ ਕੇ ਵਜ਼ੀਰ ਸਾਹਿਬਾਨ, ਗੁਰੂ ਘਰ ਦੇ ਪ੍ਰਬੰਧਕ, ਸਾਰੀ ਸੰਗਤ, ਵੀਰ ਭੈਣਾਂ, ਬਜ਼ੁਰਗ ਮਾਤਾਵਾਂ, ਪਿਆਰ ਸਹਿਤ ਜੁੜ ਕੇ ਉਹਨਾਂ ਬਹਾਦਰਾਂ ਦੀ, ਆਪਣੇ ਵੱਡ ਵਡੇਰਿਆਂ ਦੀ ਗੱਲ ਸੁਣ ਰਹੇ ਹੋ। ਇੱਕ ਵਿਦਵਾਨ ਕਹਿੰਦਾ ਜਿਹੜੇ ਭੁੱਲ ਜਾਂਦੇ ਕਾਰਨਾਮੇ ਪਿਓ ਦਾਦਿਆਂ ਦੇ, ਕੌਣ ਫਿਟਕਾਰਾ ਲੋਕ ਉਹਨਾਂ ਦੀ ਔਲਾਦ ਨੂੰ। ਇਹ ਸਾਡੇ ਵੱਡ ਵਡੇਰਿਆਂ ਦੀਆਂ ਬਾਤਾਂ ਨੇ। ਯਾਦ ਰੱਖਿਓ ਇਤਿਹਾਸ
ਇੱਕ ਮੀਲ ਪੱਥਰ ਦਾ ਕੰਮ ਕਰਦਾ ਹੈ। ਰੋਡ ਤੇ ਤੁਰਿਆ ਜਾਂਦਿਆਂ ਮੀਲ ਪੱਥਰ ਲੱਗਾ, ਸਾਹਮਣੇ ਨਜ਼ਰੀ ਪਵੇ, ਉਹ ਇਸ ਗੱਲ ਦੀ ਗਵਾਹੀ ਭਰਦਾ, ਸੱਜਣਾ ਜਿੱਥੇ ਤੂੰ ਜਾਣਾ ਇੰਨੇ ਕਿਲੋਮੀਟਰ ਇੰਨੇ ਮੀਲ ਦੂਰ ਰਹਿ ਗਿਆ, ਅਗਲੇ ਪਾਸੇ ਲੰਘ ਕੇ ਉਸੇ ਮੀਲ ਪੱਥਰ ਨੂੰ ਮੁੜ ਕੇ ਵੇਖੋਗੇ, ਉਹ ਆਵਾਜ਼ ਦੇ ਕੇ ਆਖੇਗਾ ਜਿੱਥੋਂ ਤੂੰ ਤੁਰਿਆ ਸੀ ਉਹ ਇੰਨਾ ਪਿੱਛੇ ਰਹਿ ਗਿਆ। ਇਹ ਕੌਮ ਦਾ ਇਤਿਹਾਸ ਹੈ, ਜਿਉਂਦੀਆਂ ਜਾਗਦੀਆਂ ਕੌਮਾਂ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ, ਆਪਣੇ ਵੱਡ ਵਡੇਰਿਆਂ ਦੀ ਜ਼ਿੰਦਗੀ ਨੂੰ ਭੁੱਲ ਜਾਂਦੀਆਂ ਨੇ, ਉਹ ਨੇਸ ਤੋਂ ਨਾਬੂਦ ਹੋ ਜਾਂਦੀਆਂ ਨੇ। ਅੱਜ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਦਰਸ਼ਨ ਕੀਤੇ ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ ਦੇ। ਆਪਣੇ ਦਿਲ ਅੰਦਰ ਪੱਕਾ ਨਿਸ਼ਚਾ ਧਾਰ ਲਿਆ, ਨਹੀਂ ਬਖਸ਼ਿਆ ਜਾਵੇਗਾ। ਭਾਵੇਂ ਸਾਡੀ ਜ਼ਿੰਮੇਵਾਰੀ ਉਹਦੀ ਰਖਵਾਲੀ ਕਰਨ ਦੀ ਹੈ, ਪਰ ਜਿਹੜਾ ਸਾਰੀ ਦੁਨੀਆ ਦਾ ਜ਼ਿੰਮੇਵਾਰ ਹੈ, ਜੇ ਉਸੇ ਦੇ ਉੱਤੇ ਹਮਲਾ ਕਰਦਾ ਹੈ ਤੇ ਫਿਰ ਇਹਦੀ ਜ਼ਿੰਮੇਵਾਰੀ ਤੇ ਅਸੀਂ ਲੈਣਾ ਵੀ ਕੀ ਹੈ। ਦੁੱਖ ਹੈ ਗੁਰਮੁਖੋ, ਅਕਾਲ ਤਖਤ ਸਾਹਿਬ ਤੇ ਹਮਲਾ ਬੜੀ ਸਾਜ਼ਿਸ਼ ਦੇ ਨਾਲ ਕੀਤਾ ਗਿਆ ਹੈ। ਇਹ ਕੋਈ ਇੰਨੀ ਕੋਈ ਗੱਲ ਨਹੀਂ ਸੀ ਵੀ ਅਸੀਂ ਬਾਬਾ ਇਹ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਪਕੜ ਕੇ ਲਿਆਉਣਾ ਹੈ। ਮੰਨ ਲਿਆ ਜਾਏ ਜੇ ਉਹਨਾਂ ਨੂੰ ਫੜਨਾ ਸੀ ਤੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਹਮਲੇ ਕਰਕੇ ਤੇ ਫਿਰ ਉਹਨਾਂ ਨੂੰ ਪਕੜਿਆ ਜਾ ਸਕਦਾ ਸੀ। ਸਵਾਲ ਉੱਠਦੇ ਨੇ ਸਰਕਾਰ ਦੇ ਉੱਤੇ। ਗੁਜਰਾਤ ਦੇ ਅੰਦਰ ਅਕਸ਼ਰਧਾਮ ਇੱਕ ਮੰਦਿਰ ਹੈ, ਜਿੱਥੇ ਅਸਲ ਉੱਥੇ ਬਾਗੀ ਤੇ ਅੱਤਵਾਦੀ ਵੜੇ। ਗੁਰਮੁਖੋ ਘੇਰਾ ਪਿਆ, ਪਰ ਇੱਕ ਵੀ ਇੱਟ ਨਹੀਂ ਕਿਤੇ ਡਿੱਗੀ ਗਈ, ਸੁੱਟੀ ਗਈ। ਧਿਆਨ ਵਿੱਚ ਰੱਖਿਓ ਇਹ ਗੱਲ। ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕਰਦਾ, ਭਾਵੇਂ ਮੰਦਿਰ ਹੈ, ਮਸਜਿਦ ਹੈ, ਗਿਰਜਾ ਘਰ ਹੈ, ਗੁਰੂ ਘਰ ਹੈ, ਕਿਤੇ ਵੀ ਹਮਲਾ ਨਹੀਂ ਹੋਣਾ ਚਾਹੀਦਾ, ਇੱਟ ਨਹੀਂ ਡਿੱਗਣੀ ਚਾਹੀਦੀ। ਪਰ ਸਵਾਲ ਉੱਠਦਾ ਹੈ ਇਹ ਹਰਮੰਦਰ ਸਾਹਿਬ ਦੇ ਉੱਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕੇ ਇੱਥੋਂ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਲਿਜਾਣਾ ਤੇ ਅਕਸ਼ਰਧਾਮ ਦੀ ਇੱਕ ਵੀ ਇੱਟ ਨਹੀਂ ਡਿੱਗੀ। ਬੰਬੇ ਦੇ ਅੰਦਰ ਤਾਜ ਹੋਟਲ ਹੈ, ਉਹਦੇ ਅੰਦਰ ਅੱਤਵਾਦੀ ਪਹੁੰਚੇ, ਆਵਾਜ਼ਾਂ ਦਿੱਤੀਆਂ ਗਈਆਂ ਕਿ ਉਸ ਤਾਜ ਹੋਟਲ ਨੂੰ ਢਾਇਆ ਗਿਆ, ਇੱਕ ਵੀ ਇੱਟ ਨਹੀਂ ਡਿੱਗਣ ਦਿੱਤੀ ਸਰਕਾਰ ਨੇ। ਪਰ ਪਿਆਰੇ ਗੁਰਸਿੱਖੋ, ਅਸਲ ਵਿੱਚ ਸਮਝਦਿਆਂ ਦੇਰ ਨਹੀਂ ਲੱਗੇਗੀ। ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੋਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਹੀ ਨਹੀਂ ਫੜਿਆ ਜਾਣਾ ਸੀ। ਅਸਲ ਵਿੱਚ ਇਹ ਕੌਮ ਦੀ ਅਣਖ ਨੂੰ ਮਲੀਆ ਮੇਟ ਕਰਨ ਦਾ ਤਹਈਆ ਕੀਤਾ ਸੀ ਬੀਬੀ ਇੰਦਰਾ ਨੇ। ਗੁਰਸਿੱਖੋ, ਜੇ ਅਕਾਲ ਤਖਤ ਸਾਹਿਬ ਤੋਂ ਸੰਤਾਂ ਨੂੰ ਪਕੜਨਾ ਸੀ ਤੇ ਅੱਜ ਤੱਕ ਸਰਕਾਰ ਜਵਾਬ ਦੇਵੇਗੀ ਕਿ ਬਾਕੀ ਦੇ ਪੰਜਾਬ ਵਿੱਚ 37 ਗੁਰਦੁਆਰੇ, ਉੱਥੇ ਕਿਹੜਾ ਭਿੰਡਰਾਂ ਵਾਲਾ ਸੀ? ਇੱਥੇ ਤਾਂ ਮੰਨ ਲਿਆ ਵੀ ਉਹ ਸਨ, ਬਾਕੀ ਦੇ ਗੁਰਦੁਆਰਿਆਂ ਵਿੱਚ ਕੌਣ ਸੀ? ਕਿ ਉਹਨਾਂ ਦੇ ਵਿੱਚ ਨਿਰਦੋਸ਼ਾਂ ਦਾ ਖੂਨ ਨਹੀਂ ਡੁੱਲਿਆ, ਨਰਾਦਰੀ ਨਹੀਂ ਕੀਤੀ ਗਈ। ਗੁਰਮੁਖੋ, ਜਿਹਨੂੰ ਪਕੜਨ ਦਾ ਬਹਾਨਾ ਲਾਇਆ ਗਿਆ ਸੰਤਾਂ ਮਹਾਂਪੁਰਖਾਂ ਨੂੰ, 14ਵੇਂ ਮੁਖੀ ਦਮਦਮੀ ਟਕਸਾਲ ਦੇ ਪਿਆਰੇ ਗੁਰਸਿੱਖੋ, ਅੱਜ ਤੱਕ ਕੋਈ ਇਸ ਗੱਲ ਨੂੰ ਸਾਬਤ ਨਹੀਂ ਕਰ ਸਕਿਆ ਕਿਹੜੇ ਥਾਣੇ ਵਿੱਚ ਉਹਨਾਂ ਦੇ ਨਾਂ ਦੀ ਕੋਈ ਇੱਕ FIR ਵੀ ਅੱਜ ਤੱਕ ਦਰਜ ਹੋਈ ਹੋਵੇ। ਖੈਰ, ਮੈਂ ਆਪਣੇ ਮਿੱਥੇ ਨਿਸ਼ਾਨੇ ਵੱਲੇ ਵੱਧ ਕੇ ਵਾਰ ਦੇ ਅੱਖਰ ਕਹਾਉਣ ਲੱਗਾ। ਲਓ ਜੀ, 20 ਅਕਤੂਬਰ 1984 ਨੂੰ ਸੂਰਮੇ ਸੋਧ ਕੇ ਅਰਦਾਸਾ ਪਹੁੰਚ ਗਏ ਦਿੱਲੀ। 24 ਅਕਤੂਬਰ ਨੂੰ ਇਹਨਾਂ ਨੇ ਦਿੱਲੀ ਦੇ ਗੁਰਦੁਆਰਾ ਸਾਹਿਬ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਬਾਜੇ ਵਾਲੇ ਪਾਤਸ਼ਾਹ ਮਹਾਰਾਜ ਦੇ ਨਾਦੀ ਪੁੱਤਰ ਤਿਆਰ ਪਰ ਤਿਆਰ ਹੋ ਕੇ ਗੁਰਸਿੱਖੋ, ਅੱਜ 31 ਅਕਤੂਬਰ ਦੀ ਸਵੇਰ ਹੋਈ, ਬਣਾਈ ਤੇ ਮਿੱਥੀ ਹੋਈ ਵਿਉਂਤਬੰਦੀ ਅਨੁਸਾਰ ਬੇਅੰਤ ਸਿੰਘ ਮੋਹਰਲੀਆਂ ਕਤਾਰਾਂ ਦੇ ਅੰਦਰ ਹੈ। ਸਤਵੰਤ ਸਿੰਘ ਦੀ ਡਿਊਟੀ ਕੁਝ ਦੂਰੀ ਦੇ ਉੱਤੇ ਹੈ। ਭਾਈ ਸਤਵੰਤ ਸਿੰਘ ਨੇ ਬਣਾ ਕੇ ਬਹਾਨਾ ਡਿਊਟੀ ਨੇੜੇ ਲਿਆਂਦੀ ਵੀ ਅੱਜ ਮੇਰਾ ਪੇਟ ਖਰਾਬ ਹੈ, ਪਰ ਅਸਲ ਵਿੱਚ ਇਹ ਗੱਲ ਨਹੀਂ ਸੀ, ਗੱਲ ਤਾਂ ਕੁਝ ਹੋਰ ਸੀ। ਨੇੜੇ ਆ ਗਏ, 9 ਵਜੇ ਦਾ ਟਾਈਮ ਹੋਇਆ। ਬੀਬੀ ਇੰਦਰਾ ਨੇ ਕੁਝ ਐਕਟਰਾਂ ਦੇ ਨਾਲ ਕਰਨੀ ਸੀ ਮੁਲਾਕਾਤ। ਸੱਜ ਧੱਜ ਕੇ ਲਾ ਕੇ ਸਾੜੀ ਆਪਣੇ ਨਾਲ ਕੁਝ ਬਾਡੀਗਾਰਡਾਂ ਨੂੰ ਲੈ ਕੇ ਨਿਕਲੀ ਹੈ ਕੋਠੀ ਦੇ ਵਿੱਚੋਂ। ਸਾਹਮਣੇ ਸਰਦਾਰ ਬੇਅੰਤ ਸਿੰਘ ਖਲੋਤਾ ਹੈ, ਉਹਨੇ ਸਲੂਟ ਮਾਰਿਆ, ਪਰ ਨਾਲ ਹੀ ਅੱਗੇ ਗੇਟ ਖੋਲਣ ਦੀ ਗੱਲ ਨਾ ਕੀਤੀ, ਉਹਦਾ ਹੱਥ ਪਿਸਟਲ ਦੇ ਉੱਤੇ ਚਲਿਆ ਗਿਆ। ਆਹ ਤੱਕਿਓ, 31 ਅਕਤੂਬਰ ਸਵੇਰ ਦੇ ਵਜੇ 9 1984 ਈਸਵੀ ਨੂੰ ਇਹ ਦੋਵੇਂ ਬਹਾਦਰ ਸੂਰਮੇ ਸਰਦਾਰ ਬੇਅੰਤ ਸਿੰਘ ਤੇ ਸਰਦਾਰ ਸਤਵੰਤ ਸਿੰਘ ਨੇ ਸਿੱਖ ਕੌਮ ਦੀ ਲੱਥੀ ਹੋਈ ਪੱਗ ਨੂੰ ਸਿਰ ਤੇ ਧਰਦਿਆਂ ਇਸ ਦੇਸ਼ ਦੀ ਪ੍ਰਾਈਮ ਮਿਨਿਸਟਰ ਬੀਬੀ ਇੰਦਰਾ ਗਾਂਧੀ ਦਾ ਸੋਹਣਾ ਜਿਸ ਕਦਮ ਪੜਿਆ, ਉਹਨਾਂ ਬੋਲਾਂ ਦਾ ਵੇਰਵਾ ਵਾਰ ਦੇ ਅੱਖਰਾਂ ਵਿੱਚ ਢਾਡੀ ਜੱਥਾ ਗਾ ਕੇ
ਸ਼ੇਰ ਨੇ ਮੌਕਾ ਦੇ ਕੇ ਬੇਅੰਤ ਸੀ ਸ਼ੇਰ ਨੇ ਕਿਹੜਾ ਕੀਤਾ ਸੀ ਨਿਸ਼ਾਨੇ ਉੱਤੇ ਵਾਰ ਪੰਜਾਂ ਗੋਲੀਆਂ ਦਾ ਦਿੱਤਾ ਬਰਸ਼ਾਦ ਸੀ ਦਾ ਦਿੱਤਾ ਪਰਸ਼ਾਨ ਸੀ ਉਹਦੇ ਸਿੰਘਾਂ ਨੇ ਮਚਾਈ ਹਾਹਾਕਾਰ ਬਾਈ ਮੂਹਰਾਂ ਲਗਾਈਆਂ ਸਤਵੰਤ ਨੇ ਹਬੀਰ ਨਾ ਮੇਰਿਓ ਸਭ ਵੀ ਮੇਲੇ ਹੋਣਗੇ ਬਿਆਨ ਸਜਾਵਾਂਗੇ ਪੈਰਾਂ ਘੋੜੀਆਂ ਸਤਵੰਤ ਨੇ ਭਜਨਾ ਦੇ ਖੜੇ ਜੋ ਪਹਿਰੇਦਾਰ ਜਿਵੇਂ ਉਸ ਨੇ ਸੀ ਤਖਤ ਖਿਲਾਰਿਆ ਸੀ ਤਖਤ ਖਿਲਾਰਿਆ ਅੱਜ ਬੋਲੀ ਲੋਕੀ ਦਿੱਤੀ ਹੈ ਖਲਾਰ ਬਦਲਾ ਲੈ ਲਿਆ ਗੁਰੂ ਦਰਬਾਰ ਦਾ ਸਤਿ ਸ੍ਰੀ ਅਕਾਲ। ਸਿੱਖ ਕੌਮ ਸਰਬੱਤ ਦਾ ਭਲਾ ਮੰਗੇ, ਮੰਗਦੇ ਉਦੋਂ ਵੀ ਸੀ, ਮੰਗਦੇ ਹੁਣ ਵੀ ਆ। ਸੀਸ ਤਲੀ ਤਰ ਯਾਰ ਦੀ ਗਲੀ ਵਿੱਚੋਂ ਲੰਘਦੇ ਉਦੋਂ ਵੀ ਸੀ, ਲੰਘਦੇ ਹੁਣ ਵੀ ਆ। ਉਹ ਐਸੇ ਖੂਨ ਖਰਾਬੇ ਦੇ ਕੰਮ ਕੋਲੋਂ ਸੰਗਦੇ ਉਦੋਂ ਵੀ ਸੀ, ਸੰਗਦੇ ਹੁਣ ਵੀ ਆ। ਸੂਫੀ ਸਿੱਖੀ ਦੇ ਦੋਖੀ ਨੂੰ ਸੂਲੀ ਉੱਤੇ ਟੰਗਦੇ ਉਦੋਂ ਵੀ ਸੀ ਤੇ ਟੰਗਦੇ ਹੁਣ ਵੀ ਆ। ਭਾਈ ਬੇਅੰਤ ਸਿੰਘ ਨੇ ਆਪਣੇ ਪਿਸਟਲ ਵਿੱਚੋਂ 5 ਗੋਲੀਆਂ ਮਾਰੀਆਂ। ਵੇਖਦਿਆਂ ਸਾਰ ਪਹਿਲਾਂ ਆਵਾਜ਼ ਦੇ ਕੇ ਕਹਿੰਦੀ ਬੇਅੰਤ ਸਿੰਘ ਇਹ ਕਿਹਾ। ਸਰਦਾਰ ਬੇਅੰਤ ਸਿੰਘ ਨੇ ਆਖਿਆ ਅਕਾਲ ਤਖਤ ਸਾਹਿਬ ਦਾ ਬੋਦਲਾ। 5 ਗੋਲੀਆਂ ਠਾ ਠਾ ਕਰਦੀਆਂ ਇੱਕ ਵਿੱਚ ਮਾਰੀਆਂ। ਥੋੜੀ ਜੀ ਦੂਰੀ ਤੇ ਉਹ ਬਾਜ ਵਰਗੀ ਝਪਟ ਸਰਦਾਰ ਸਤਵੰਤ ਸਿੰਘ ਆਇਆ। ਗੁਰਸਿੱਖੋ ਉਹਨੇ ਵੀ ਆਉਂਦਿਆਂ ਬਾਛੜ ਕਰ ਦਿੱਤੀ। 33 ਕਰੋੜ ਦੇਵੀ ਦੇਵਤਿਆਂ ਦੀ ਪੁਜਾਰਨ ਦੀ ਇੱਕ ਵਿੱਚ
33 ਗੋਲੀਆਂ ਮਾਰ ਕੇ ਛਾਨਣੀ ਕਰਕੇ 31 ਅਕਤੂਬਰ 1984 ਨੂੰ ਸੂਰਮਿਆਂ ਨੇ ਅਕਾਲ ਦੇ ਜਕਾਰੇ ਛੱਡੇ ਤੇ ਕੌਮ ਦੀ ਲੱਥੀ ਹੋਈ ਪੱਗ ਫਿਰ ਸਿਰ ਦੇ ਉੱਤੇ ਰੱਖ ਦਿੱਤੀ। ਇਹ ਉਹਨਾਂ ਸੂਰਮਿਆਂ ਦੀ ਸ਼ਹਾਦਤ, ਉਹਨਾਂ ਦੀ ਬਹਾਦਰੀ, ਉਹਨਾਂ ਦੀ ਕੁਰਬਾਨੀ ਹੈ। ਗੁਰਸਿੱਖੋ, ਭਾਈ ਬੇਅੰਤ ਸਿੰਘ ਇਸੇ ਅਸਥਾਨ ਤੇ ਸ਼ਹੀਦ ਹੋ ਗਏ ਕਿਉਂਕਿ ਉਹ ਗੋਲੀਆਂ ਵਰਸਾਈਆਂ ਗਈਆਂ ਸਨ। ਬਾਤ ਲੰਬੇਰੀ ਹੈ, ਮੈਂ ਫਤਿਹ ਅਰਜ ਕਰਨ ਲੱਗਾ। ਗੁਰਮੁਖ ਪਿਆਰਿਓ, ਭਾਈ ਸਤਵੰਤ ਸਿੰਘ ਜਿਸ ਨੂੰ ਜੇਰੇ ਇਲਾਜ ਲਿਆਂਦਾ ਗਿਆ, ਉਹ 6 ਜਨਵਰੀ 1999 ਦੇ ਅੰਦਰ ਉਹ ਫਾਂਸੀ ਦਾ ਫੰਦਾ ਗਲ ਵਿੱਚ ਪਾਉਂਦੇ ਨੇ। ਉਹਨਾਂ ਦੇ ਨਾਲ ਸਰਦਾਰ ਕੇਰ ਸਿੰਘ ਵੀ ਸ਼ਹਾਦਤ ਦਾ ਜਾਮ ਪੀਂਦਾ ਹੈ। ਇਹ ਉਹਨਾਂ ਕੌਮ ਦੇ ਮਹਾਨ ਮਰਦਾਂ ਦੀ ਵਾਰਤਾ ਹੈ। ਲੰਡਨ ਵਿੱਚ ਅਡਵੈਰ ਨੂੰ ਮਾਰ ਕੇ ਤੇ ਊਧਮ ਸਿੰਘ ਦਲੇਰੀ ਦਾ ਅੰਤ ਕਰ ਗਿਆ। ਲక్ష్మణ ਸਿੰਘ ਨੇ ਲਹੂ ਦੇ ਨਾਲ ਧੋਤੇ, ਜਿਹੜੇ ਪਾਪ ਨਰੈਣੂ ਮਹੰਤ ਕਰ ਗਿਆ। ਓਏ ਐਸੀ ਕਰਨੀ ਦੀ ਦੁਨੀਆ ਤੇ ਕਰ ਸਕਦਾ ਜਿਹੜਾ ਭਿੰਡਰਾਂ ਵਾਲਾ ਸੰਤ ਕਰ ਗਿਆ। ਰਹਿੰਦੀ ਦੁਨੀਆ ਤੱਕ ਰਹੂਗਾ ਯਾਦ ਦਿਲਬਰ ਜਿਹੜਾ ਕ੍ਰਿਸ਼ਮਾ ਸਤਵੰਤ ਬੇਅੰਤ ਕਰ ਗਿਆ। ਉਹਨਾਂ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਵਿਚਾਰ ਸਾਂਝੇ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਸਾਡੀਆਂ। ਵਡਿਆਈ ਸਤਿਗੁਰੂ ਦੀ, ਉਹਨਾਂ ਵੀਰ ਬਹਾਦਰ ਸੂਰਮਿਆਂ ਦੀ, ਉਹਨਾਂ ਦੀ ਬਹਾਦਰੀ ਨੂੰ ਸਿਜਦਾ ਕਰਦੇ ਹੋਏ ਤੁਹਾਡੇ ਕੋਲੋਂ ਆਗਿਆ ਲੈਂਦੇ ਆ। ਪ੍ਰਬੰਧਕਾਂ ਨੇ ਬਹੁਤ ਵੱਡੇ ਵਿਸ਼ੇਸ਼ ਤੌਰ ਤੇ ਉਦਮ ਉਪਰਾਲੇ ਦਾ ਸਦਕਾ ਅੱਜ ਉਹਨਾਂ ਬਹਾਦਰੀ ਭਰੇ ਕਾਰਨਾਮੇ ਨੂੰ ਯਾਦ ਕਰਾਉਣ ਵਾਸਤੇ ਢਾਡੀ ਦਰਬਾਰ ਰੱਖਿਆ। ਕਵੀਸ਼ਰ ਜਥੇ ਢਾਡੀ ਜਥੇ ਪਹੁੰਚ ਰਹੇ ਨੇ। ਆਉਣ ਵਾਲੇ ਜਥਿਆਂ ਨੂੰ ਮੈਂ ਜੀ ਆਇਆ ਕਹਿਣਾ, ਜਿੱਥੇ ਸਨਮਾਨਯੋਗ ਜਥੇਦਾਰ ਗਿਆਨੀ ਮਹਿਲ ਸਿੰਘ ਜੀ, ਕਵੀਸ਼ਰ ਜਥਾ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਸਤਿਕਾਰਯੋਗ ਭਾਈ ਮਨਿੰਦਰ ਸਿੰਘ ਜੀ ਖਾਲਸਾ, ਬੀਬੀ ਚੰਚਲਦੀਪ ਕੌਰ, ਜਿਨ੍ਹਾਂ ਦਾ ਮੈਨੂੰ ਪਤਾ ਲੱਗਾ ਸੀ, ਬਾਕੀ ਸਾਰੀ ਡਿਟੇਲ ਭਾਈ ਅਜੈਬ ਸਿੰਘ ਜੀ ਆਪ ਜੀ ਨੂੰ ਦੱਸਣਗੇ। ਗੁਰੂ ਘਰ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸੈਕਟਰੀ ਸਾਹਿਬ, ਖਜ਼ਾਨਚੀ ਸਾਹਿਬ, ਦਰਜਾ ਬਦਰਜਾ ਸਾਰੇ ਪ੍ਰਬੰਧਕ ਔਰ ਗੁਰੂ ਕੀ ਸਾਰੀ ਸੰਗਤ, ਬੜੇ ਸਤਿਕਾਰਤ ਨੌਜਵਾਨ ਵੀਰ ਬਜ਼ੁਰਗ ਭੈਣਾਂ ਮਾਤਾਵਾਂ, ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲਾ ਪ੍ਰੋਗਰਾਮ ਭਾਈ ਅਜੈਬ ਸਿੰਘ ਜੀ ਤੋਂ ਸਰਵਣ ਕਰੋ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਉਸ ਪਾਪਣ ਇੰਦਰਾ ਨੂੰ ਸੋਧਾ ਲਾਉਣ ਵਾਲੇ ਯੋਧੇ ਸ਼ਹੀਦ ਭਾਈ ਬੇਅੰਤ ਸਿੰਘ ਜੀ, ਸ਼ਹੀਦ ਭਾਈ ਸਤਵੰਤ ਸਿੰਘ ਜੀ, ਸ਼ਹੀਦ ਭਾਈ ਕੇਰ ਸਿੰਘ ਜੀ ਦਾ ਇਤਿਹਾਸ ਸਰਵਣ ਕਰਾਇਆ। ਵਾਹਿਗੁਰੂ ਚਰਨ ਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਸਦਾ ਇਹਨਾਂ ਵੀਰਾਂ ਦੇ ਸਿਰ 'ਤੇ ਆਪਣਾ ਇਸੇ ਤਰ੍ਹਾਂ ਮਿਹਰ ਭਰੇ ਹੱਥ ਬਣਾਈ ਰੱਖਣੇ। ਇਸੇ ਤਰ੍ਹਾਂ ਕੌਮ ਦੀ ਗਾਥਾ ਸੰਗਤਾਂ ਤੱਕ ਢਾਡੀ 12 ਰਾਹ ਪਹੁੰਚਾਉਂਦੇ ਰਹਿਣ। ਸੋ ਇਤਿਹਾਸ ਕਹਿੰਦਾ ਹੈ ਕਿ ਜਦੋਂ ਯੋਧਿਆਂ ਨੇ ਅਕਾਲ ਤਖਤ ਸਾਹਿਬ ਢੱਠਾ ਦੱਸਿਆ ਤੇ ਉਹਨਾਂ ਦੇ ਸੀਨੇ ਵਿੱਚੋਂ ਹੂਕ ਨਿਕਲੀ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰਾਂ ਦੀ ਪਰਵਾਹ ਨਹੀਂ ਕੀਤੀ, ਆਪਣੀਆਂ ਨੌਕਰੀਆਂ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਉਸ ਪਾਪਣ ਦਾ ਸੋਧਾ ਲਾਇਆ, ਸਿੰਘਾਂ ਦੀ, ਸਿੱਖਾਂ ਦੀ ਲਿੱਥੀ ਹੋਈ ਪੱਗ ਨੂੰ ਦੁਬਾਰਾ ਸਿਰ ਤੇ ਰੱਖਿਆ, ਅਕਾਲ ਸਾਹਿਬ ਦਾ ਬਦਲਾ ਲਿਆ। ਪਰ ਬੜੇ ਸ਼ਰਮ ਨਾਲ ਕਹਿਣਾ ਪੈਂਦਾ ਕਿ ਉਹ ਵੀ ਸਿੱਖਾਂ ਦੇ ਪੁੱਤ ਸਨ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢੱਠਾ ਦਾ ਦੇਖਿਆ, ਪਰ ਉਸ ਤੋਂ ਬਾਅਦ ਆਪਣੀਆਂ ਨੌਕਰੀਆਂ ਕਰਕੇ, ਆਪਣੇ ਲੱਗੇ ਮੋਢਿਆਂ ਦੇ ਸਟਾਰਾਂ ਕਰਕੇ ਹਜ਼ਾਰਾਂ ਨਹੀਂ ਲੱਖਾਂ ਹੀ ਬੇਦੋਸ਼ ਸਿੰਘਾਂ ਦਾ ਸ਼ਿਕਾਰ ਖੇਡਿਆ। ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹ ਵੀ ਸਿੱਖਾਂ ਦੇ ਘਰਾਂ ਵਿੱਚ ਹੀ ਜੰਮੇ ਸੀ ਤੇ ਇਹ ਵੀ ਸਿੱਖਾਂ ਦੇ ਘਰਾਂ ਵਿੱਚ ਹੀ ਜੰਮੇ ਸੀ। ਇਸ ਚੀਜ਼ ਦੇ ਨਾਲ ਸਾਨੂੰ ਵੀ ਸਾਰਿਆਂ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਜਦੋਂ ਅਸੀਂ ਆਪਣੇ ਬੱਚੇ ਪਾਲਦੇ ਹਾਂ, ਇਹਨਾਂ ਨੂੰ ਸਦਾ ਸਿੱਖੀ ਦੀ ਗੁਰਤੀ ਦਈਏ, ਉਹਨਾਂ ਨੂੰ ਗੁਰ ਇਤਿਹਾਸ ਸੁਣਾਈਏ, ਉਹਨਾਂ ਨੂੰ ਗੁਰੂ ਘਰਾਂ ਵਿੱਚ ਲੈ ਕੇ ਆਈਏ, ਉਹਨੂੰ ਆਪਣੇ ਇਤਿਹਾਸ ਦੇ ਨਾਲ ਜੋੜੀਏ, ਤਾਂ ਜੋ ਕਿਤੇ ਵੱਡੇ ਹੋ ਕੇ ਉਹ ਜਿਹੜੇ ਉਸ ਪੰਜਾਬ ਦੇ ਵਿੱਚ ਜੰਮੇ ਸਿੱਖਾਂ ਦੇ ਘਰਾਂ ਦੇ ਵਿੱਚ ਪੁਲਿਸ ਅਫਸਰ ਸੀ, ਟਾਊਟ ਸੀ, ਗਦਾਰ ਸੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢੱਠਿਆ ਦਾ ਦੇਖਿਆ ਪਰ ਆਪਣੇ ਹੀ ਭਰਾਵਾਂ ਦਾ ਸ਼ਿਕਾਰ ਕੀਤਾ, ਕਿਤੇ ਸਾਡੇ ਨਿਆਣੇ ਉਸ ਰਸਤੇ ਦੇ ਨਾਲ ਕਦੀ ਤੁਰ ਜਾਣ। ਤਾਂ ਸਦਾ ਆਪਣੇ ਬੱਚਿਆਂ ਨੂੰ ਸਿੱਖੀ ਦੀ ਗੁਰਤੀ ਦਈਏ, ਉਹਨਾਂ ਨੂੰ ਗੁਰੂ ਘਰਾਂ ਨਾਲ ਜੋੜੀਏ, ਗੁਰੂ ਘਰਾਂ ਦੇ ਵਿੱਚ ਲੈ ਕੇ ਆਈਏ, ਤਾਂ ਜੋ ਜਦੋਂ ਵੀ ਕੌਮ ਨੂੰ ਸਿੰਘਾਂ ਦੀ ਲੋੜ ਪਵੇ, ਕਿਤੇ ਵੀ ਹੱਕਾਂ ਦੀ ਗੱਲ ਕਰਨੀ ਪਵੇ, ਤਾਂ ਉਹ ਸਾਡੇ ਬੱਚੇ ਵੱਧ ਚੜ੍ਹ ਕੇ ਗੱਲ ਕਰ ਸਕਣ। ਚਾਹੇ ਉਹ ਪੋਲੀਟੀਕਲ ਸਟੇਜਾਂ ਹੋਣ, ਚਾਹੇ ਉਹ ਕੋਈ ਸਰਕਾਰੀ ਅਦਾਰੇ ਹੋਣ। ਆ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਆ, ਇੱਕ ਸਾਡੀ ਭੈਣ ਮਨਪ੍ਰੀਤ ਜੋ ਸਿਟੀ ਕਾਉਂਸਲ ਆ ਬੇਕਰਸਫੀਲਡ ਦੇ ਵਿੱਚ, ਉਸ ਦੀ ਮੈਂ ਕਲਿੱਪ ਦੇਖ ਰਿਹਾ ਸੀ। ਉਸ ਸਾਡੀ ਭੈਣ ਨੇ ਆਵਾਜ਼ ਉਠਾਈ, ਜਿਹੜਾ ਸਾਡਾ ਵੀਰ ਹਰਦੀਪ ਸਿੰਘ ਨਿੱਜਰ ਕੈਨੇਡਾ ਦੇ ਵਿੱਚ ਹਿੰਦੁਸਤਾਨ ਦੀਆਂ ਏਜੰਸੀਆਂ ਵੱਲੋਂ ਸ਼ਹੀਦ ਕਰ ਦਿੱਤਾ ਗਿਆ, ਉਸ ਦੇ ਹੱਕ ਦੇ ਵਿੱਚ ਉਸਨੇ ਆਵਾਜ਼ ਉਠਾਈ। ਉਸ ਕੁੜੀ ਦੀ ਗੱਲ ਸੀ, ਕਹਿੰਦੀ ਅਸੀਂ ਇਹਨਾਂ ਕੁਰਸੀਆਂ 'ਤੇ ਬੈਠ ਕੇ ਕੀ ਕਰਨਾ ਜੇ ਅਸੀਂ ਆਪਣੀ ਕੌਮ ਦੀ ਗੱਲ ਹੀ ਨਹੀਂ ਕਰ ਸਕਦੇ। ਸਲਾਮ ਆ ਉਸ ਸਾਡੀ ਧੀ ਨੂੰ, ਸਲਾਮ ਆ ਉਸ ਸਾਡੀ ਭੈਣ ਨੂੰ। ਸਦਾ ਆਪਣੇ ਬੱਚਿਆਂ ਨੂੰ ਦੱਸੋ
ਕਿ ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਤੁਸੀਂ ਆਪਣੀ ਕੌਮ ਦੀ ਗੱਲ ਜ਼ਰੂਰ ਕਰਨੀ ਆ। ਉਸ ਬੱਚੀ ਨੇ ਸਾਡੀ ਕੌਮ ਨੂੰ ਰੀਪ੍ਰੈਜ਼ੈਂਟ ਕੀਤਾ, ਨਹੀਂ ਤਾਂ ਬਹੁਤ ਸਾਰੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਬਥੇਰੇ ਵੱਡੀਆਂ ਕੁਰਸੀਆਂ 'ਤੇ ਤੁਸੀਂ ਸਿੱਖ ਚਿਹਰੇ ਦੇਖ ਕੇ ਪਹੁੰਚਾਉਂਦੇ ਆ। ਕੋਈ ਸੁਪਰਵਾਈਜ਼ਰ ਬਣਿਆ ਫਿਰਦਾ, ਕੋਈ ਕੁਛ ਬਣਿਆ ਫਿਰਦਾ, ਪਰ ਉਹਨੇ ਅੱਜ ਤੱਕ ਕਦੀ ਕੌਮ ਦੀ ਗੱਲ ਨਹੀਂ ਕਰਦੇ। ਅਸੀਂ ਉਹਨਾਂ ਨੂੰ ਵੋਟਾਂ ਦਾ ਪਾ ਦਿੰਦੇ ਆ ਕਿ ਸਿੱਖ ਚਿਹਰੇ ਆ, ਸਾਡੇ ਸਿੱਖਾਂ ਦੇ ਘਰਾਂ ਵਿੱਚ ਜੰਮਿਆ, ਪਰ ਨਹੀਂ, ਇਹੋ ਜਿਹੇ ਚਿਹਰਿਆਂ ਦੀ ਸਾਨੂੰ ਲੋੜ ਨਹੀਂ। ਸਦਾ ਸੋਚਿਆ ਕਰੋ ਜਿਹੜੇ ਸਿੱਖੀ ਦੇ ਲਈ ਖੜਨ ਵਾਲੇ ਨੇ, ਜਿਹੜੇ ਸਿੱਖੀ ਦੀ ਬਾਤ ਪਾਉਣ ਵਾਲੇ ਨੇ, ਜਿਹੜੇ ਕੌਮ ਦੀ ਗੱਲ ਕਰਨ ਵਾਲੇ ਨੇ, ਉਹਨਾਂ ਨੂੰ ਪਛਾਣੋ, ਉਹਨਾਂ ਦਾ ਸਾਥ ਦਿਓ। ਇਹਨਾਂ ਮੁਲਕਾਂ ਦੇ ਵਿੱਚ ਵੀ ਸਾਨੂੰ ਉਹਨਾਂ ਬੰਦਿਆਂ ਦੀ ਲੋੜ ਨਹੀਂ ਜਿਹੜੇ ਸਾਡੀਆਂ ਵੋਟਾਂ ਲੈ ਕੇ, ਸਾਡੀ ਸਪੋਰਟ ਲੈ ਕੇ, ਸਾਡੇ ਪੈਸੇ ਇਕੱਠੇ ਕੀਤੇ ਹੋਏ ਦੇ ਉੱਤੇ ਕੁਰਸੀਆਂ 'ਤੇ ਤਾਂ ਪਹੁੰਚ ਜਾਂਦੇ ਆ, ਪਰ ਕੌਮ ਦੀ ਗੱਲ ਕਰਨ ਤੋਂ ਸਦਾ ਡਰਦੇ ਨੇ, ਝਿਜਕਦੇ ਨੇ। ਇਹੋ ਜਿਹੇ ਲੀਡਰਾਂ ਦੀ ਸਾਨੂੰ ਲੋੜ ਨਹੀਂ। ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ, ਪਰ ਉਹਨਾਂ ਨੂੰ ਨਾਲ ਨਾਲ ਸਿੱਖੀ ਦੀ ਗੁਰਤੀ ਜ਼ਰੂਰ ਦਿਓ, ਸਿੱਖ ਇਤਿਹਾਸ ਜ਼ਰੂਰ ਸੁਣਾਓ। ਜਦੋਂ ਵੀ ਉਹ ਕਿਤੇ ਵੱਡੀਆਂ ਪੋਸਟਾਂ 'ਤੇ ਪਹੁੰਚਣ, ਸਿੱਖ ਕੌਮ ਦੀ ਗੱਲ ਕਰ ਸਕਣ। ਸੋ ਆਓ, ਸਾਡੇ ਸਿੰਘ ਸਾਹਿਬ ਗਿਆਨੀ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਦਾ ਜਥਾ ਇੱਥੇ ਪਹੁੰਚ ਚੁੱਕੇ ਨੇ। ਇੱਥੇ ਆਉਣ 'ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬੇਨਤੀ ਕਰਦੇ ਹਾਂ ਕਿ 8 ਵਜੇ ਤੱਕ ਆਪ ਸੰਗਤਾਂ ਨੂੰ ਕਵਿਸ਼ਰੀ ਸਰਵਣ ਕਰਾਉਣਗੇ। ਸੋ ਆਓ ਕਵਿਸ਼ਰੀ ਸਰਵਣ ਕਰਦੇ ਹਾਂ। ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਦੇ ਜਥੇ ਪਾਸੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ। ਜਿਹੜੇ ਹੱਕ ਹਕੀਕਤ ਨੂੰ ਜਾਣਦੇ ਨਾ, ਤੇ ਨਾ ਮੁਰਸ਼ਿਦ ਤੇ ਨਾ ਮਰੀ,